Palestine. Palestine. Whenever we do any demonstrations, everything has to remain on that side. For now, I'm trying to keep people off the road. As you can see, it's very busy. Palestine. ਬਗੈਰਤਾਂ ਦੇ ਦਰਾਂ ਮੋਰੇ ਆ ਕੇ ਫੇਰ ਗੜਗੜਾਈਏ ਕਿ ਸਾਨੂੰ ਸਾਡੇ ਹੱਕ ਦੇ ਦਿਓ। ਸਾਡੀਆਂ ਸਾਰੀਆਂ ਬਿਮਾਰੀਆਂ ਜਿਹੜੀਆਂ ਪੰਥ ਨੂੰ ਚੁੰਮੜੀਆਂ ਉਹਦਾ ਇੱਕੋ ਹੀ ਇਲਾਜ ਹੈ, ਉਹ ਆ ਆਜ਼ਾਦੀ। ਕੌਮੀ ਕਰ ਖਾਲਿਸਤਾਨ ਦੀ ਆਜ਼ਾਦੀ, ਜਿਹਦਾ ਨਾਂ ਅਸੀਂ ਨਹੀਂ ਰੱਖਿਆ ਤੇ ਨਾ ਕੋਈ ਇਹ ਸਮਝੇ ਕਿ ਇਹਦਾ ਨਾਂ ਕੋਈ ਚੇਂਜ ਕਰ ਸਕਦਾ। ਇਹ ਜਿਹੜਾ ਖਾਲਿਸਤਾਨ ਨਾਂ ਹੈ ਇਹ ਰੱਖਿਆ ਉਹਨਾਂ ਸਿੰਘਾਂ ਨੇ 2 ਲੱਖ ਤੋਂ ਵੱਧ ਜਿਹੜੇ ਸਿੰਘ ਸਿੰਘਣੀਆਂ ਨੇ ਆਪਣੇ ਸਿਰਾਂ ਦੇ ਜਿਹੜੇ ਠੀਕਰੇ ਆ ਇਸ ਗੰਦੀ ਸਰਕਾਰ ਦੇ ਸਿਰ ਤੇ ਭੰਨੇ ਆ। ਇਹ ਜਿਹੜਾ ਨਾਂ ਰੱਖਿਆ ਉਹਨਾਂ ਸ਼ੂਰਵੀਰ ਯੋਧਿਆਂ ਨੇ, ਜਿਨ੍ਹਾਂ ਨੇ ਇਹ ਕਿਹਾ ਸੀ ਕਿ ਖਾਲਸਾ ਜੀ ਅਸੀਂ ਹਿੰਦੁਸਤਾਨ ਦੇ ਨਾਲ ਰਹਿਣਾ ਚਾਹੁੰਦੇ ਆ ਪਰ ਬਰਾਬਰ ਦੇ ਸ਼ਹਿਰੀ ਬਣ ਕੇ। ਜੇ ਸਾਨੂੰ 2 ਨੰਬਰ ਦੇ ਸ਼ਹਿਰੀ ਬਣਾ ਕੇ ਇਹਨਾਂ ਨੇ ਰੱਖਣਾ ਤੇ ਅਸੀਂ 47 ਵਾਲੀ ਗਲਤੀ ਨਹੀਂ ਕਰਦੇ। ਜੇ ਸਾਨੂੰ ਇਹਨਾਂ ਨੇ ਖਾਲਿਸਤਾਨ ਦੇਣਾ ਹੈ ਤਾਂ ਅਸੀਂ ਜ਼ਰੂਰ ਲਵਾਂਗੇ, ਪਰ ਜੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਉੱਤੇ ਇਸ ਗੰਦੀ ਹਕੂਮਤ ਦੇ ਨਾਪਾਕ ਪੈਰ ਪਏ ਤੇ ਖਾਲਸਾ ਜੀ ਖਾਲਿਸਤਾਨ ਦੀ ਨਹੀਂ ਰੱਖੀ ਜਾਏਗੀ ਤੇ ਇਹਨਾਂ ਦੇ ਨਾਪਾਕ ਪੈਰ ਜਿਹੜੇ 1 ਜੂਨ 1984 ਨੂੰ ਪਏ, 3 ਤਰੀਕ ਨੂੰ ਜਦੋਂ ਇਹਨਾਂ ਨੇ ਗੋਲੀ ਖੋਲੀ 2 ਤਰੀਕ ਨੂੰ, ਤੇ ਸੰਤਾਂ ਦੇ ਇਹ ਆਖਰੀ ਲਫ਼ਜ਼ ਸੀ ਕਿ ਖਾਲਸਾ ਜੀ ਹੁਣ ਇਹਨਾਂ ਦੇ ਨਾਲ ਅਸੀਂ ਨਹੀਂ ਰਹਿ ਸਕਦੇ। ਇਹ ਮਤ ਸਮਝਿਓ ਕਿ ਅਸੀਂ ਕਿਸੇ ਦੇਸ਼ ਨੂੰ ਤੋੜ ਕੇ ਆਪਣੀ ਆਜ਼ਾਦੀ ਲੈਣਾ ਚਾਹੁੰਦੇ ਆ, ਨਹੀਂ, ਅਸੀਂ ਛਡਾਉਣਾ ਚਾਹੁੰਦੇ ਆ ਉਸ ਮੁਲਕ ਨੂੰ ਜਿਸ ਦੇ ਉੱਤੇ ਇਹਨਾਂ ਨੇ ਬਦਨੀਤੀ ਦੇ ਨਾਲ ਕਬਜ਼ਾ ਕੀਤਾ ਹੋਇਆ। ਸਾਨੂੰ ਮਾਣ ਆ ਉਸ ਪੰਜਾਬ ਤੇ, ਉਹਦੇ ਮਾਲਕ ਇੱਥੇ ਖੜੇ ਆ। ਇਹ ਨਾ ਸਮਝਿਓ ਕਿ ਪ੍ਰੋਟੈਸਟ ਕਰਨ ਆਏ ਆ, ਇਹ ਗਰੀਬ ਲੋਕ ਆ, ਇਹਨਾਂ ਨੂੰ ਪੇਪਰ ਚਾਹੀਦੇ ਨਹੀਂ। ਅਸੀਂ ਉਸ ਪੰਜਾਬ ਦੀ ਵੰਗਾਰ ਲੈ ਕੇ ਆਏ ਆ ਜਿਹਦੀਆਂ ਹੱਦਾਂ ਦਿੱਲੀ ਤੋਂ ਲੈ ਕੇ ਦਰਾਏ ਖੈਬਰ ਤੱਕ ਜਿਹੜੀਆਂ ਪਹੁੰਚੀਆਂ ਹੋਈਆਂ ਸੀ। ਅਸੀਂ ਉਸ ਖਿੱਤੇ ਦੇ ਮਾਲਕ ਆ ਜਿਹਦੀ ਕਰੰਸੀ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਦੇ ਉੱਤੇ ਜਿਹੜਾ ਰਾਜ ਚੱਲ ਰਿਹਾ ਸੀ ਸਰਕਾਰੇ ਖਾਲਸਾ, ਉਹਦਾ 1 ਰੁਪਈਆ ਅਮਰੀਕਾ ਦੇ 17 ਡਾਲਰਾਂ ਦੇ ਬਰਾਬਰ ਸੀ। ਅਸੀਂ ਉਸ ਸਲਤਨਤ ਦੇ ਮਾਲਕ ਖੜੇ ਆ। ਅਸੀਂ ਇੱਥੇ ਤਾਂ ਖੜੇ ਆ ਕਿਉਂਕਿ ਤੁਹਾਡੇ ਮਕਾਰੀ ਭਰੇ ਵਾਅਦਿਆਂ ਨੇ ਸਾਨੂੰ ਧੋਖਾ ਦਿੱਤਾ ਤੇ ਸਾਡਾ ਜਿਹੜਾ ਹੱਸਦਾ ਵਸਦਾ ਰਾਜ ਹੈ ਉਹਨੂੰ ਖੋਹ ਕੇ ਸਾਨੂੰ ਘਸਿਆਰੇ ਬਣਾ ਦਿੱਤਾ। ਪਰ ਅਸੀਂ ਜ਼ਿਆਦਾ ਦੇਰ ਤੁਹਾਡੀ ਹੈ ਜਿਹੜੇ ਜ਼ਾਲਮ ਮਨਸੂਬੇ ਨੇ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ। ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਪੰਜਾਬ ਦੇ ਵਿੱਚ, ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਹਿੰਦੁਸਤਾਨ ਦੇ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਲਗਾਤਾਰਤਾ ਦੇ ਨਾਲ ਚੱਲ ਰਹੀ ਹੈ। ਉਹਦੇ ਚੱਲਦਿਆਂ ਜਿਹੜੀ ਇੰਟਰਨੈਸ਼ਨਲ ਹਮਾਇਤ ਸਾਨੂੰ ਮਿਲੀ ਹੈ ਉਹਦੇ ਨਾਲ ਤੇ ਨਾਲ ਜਿਹੜੀ ਯੂਐਨ ਦੇ ਵਿੱਚ ਸਾਡੀ ਗੱਲ ਹੋਣੀ ਸ਼ੁਰੂ ਹੋਈ ਹੈ ਉਹਦੇ ਨਾਲ ਅਸੀਂ ਤੁਹਾਡੇ ਨਾਪਾਕ ਪੈਰ ਜਿਹੜੇ ਆ ਉਸ ਤੁਫਾਏ ਹਸਤੀ ਤੋਂ ਉੱਥੋਂ ਮਿਟਾ ਕੇ ਦਮ ਲਵਾਂਗੇ। ਉਹਦੇ ਲਈ ਕਿਤੇ ਇਹ ਨਾ ਸੋਚਿਓ ਕਿ ਸ਼ਾਂਤਮਈ ਕਰਦਿਆਂ ਨੇ ਇਹ ਪਤਾ ਨਹੀਂ ਅਸੀਂ ਗਾਂਧੀ ਦੇ ਪੁਜਾਰੀ ਬਣਾ ਦੇਣੇ ਆ। ਸ਼ਾਂਤਮਈ ਸਾਡੀ ਉਦੋਂ ਤੱਕ ਹੈ ਜਦੋਂ ਤੱਕ ਇਹ ਸਾਰੇ ਵਰਲਡ ਨੂੰ ਅਸੀਂ ਆਪਣੇ ਨਾਲ ਖੜਾ ਨਹੀਂ ਕਰ ਲੈਂਦੇ। ਤੇ ਜਿੱਦਣ ਸਰਕਾਰਾਂ ਜਿਵੇਂ ਕੈਨੇਡਾ ਦੀ ਸਾਡੇ ਨਾਲ ਖੜੀ ਹੋਈ ਹੈ, ਅਮਰੀਕਾ ਦੀ ਸਰਕਾਰ ਸਾਡੇ ਨਾਲ ਖੜੀ ਹੋਈ ਹੈ, ਯੂਐਨ ਦੀਆਂ ਕੁਝ ਜਥੇਬੰਦੀਆਂ ਯੂਐਨ ਦੇ ਅੰਡਰ ਚੱਲਣ ਵਾਲੀਆਂ ਸਾਡੇ ਨਾਲ ਖੜੀਆਂ ਹੋਈਆਂ, ਜਦੋਂ ਇਸੇ ਤਰ੍ਹਾਂ ਸਾਰਾ ਵਰਲਡ ਭਾਰਤ ਤੋਂ ਬਾਅਦ ਭਾਰਤ ਦੀਆਂ ਦੁਸ਼ਮਣ ਤਾਕਤਾਂ, ਅਸੀਂ ਕੋਈ ਲੋਕੇ ਨਹੀਂ ਕਹਿੰਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ਆਈਐਸਆਈ ਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ਕਿ ਇਹ ਵਿਦੇਸ਼ੀ ਏਜੰਟ ਨੇ, ਅਸੀਂ ਏਜੰਟ ਨਹੀਂ। ਅਸੀਂ ਇਹ ਗੱਲ ਲਲਕਾਰ ਕੇ ਕਹਿੰਦੇ ਆ, ਅਸੀਂ ਹਰ ਉਸ ਬਾਹਰਲੀ ਸਰਕਾਰ ਦੇ ਨਾਲ ਕੰਮ ਕਰਾਂਗੇ, ਹਰ ਉਸ ਬਾਹਰਲੀ ਸਰਕਾਰ ਦੇ ਨਾਲ ਰਲ ਕੇ ਚੱਲਾਂਗੇ ਜਿਹੜੀ ਸਾਨੂੰ ਡੈਮੋਕ੍ਰੈਟਿਕ ਪੋਲੀਟੀਕਲ ਜਿਹੜੀ ਹੈ ਡਿਪਲੋਮੈਟਿਕ ਹਮਾਇਤ ਸਾਡੀ ਸਰਕਾਰੇ ਖਾਲਸਾ ਨੂੰ ਦਊਗੀ। ਸਾਨੂੰ ਕੋਈ ਸੰਗ ਸ਼ਰਮ ਨਹੀਂ ਹੈ, ਅਸੀਂ ਹਰ ਉਸ ਸਰਕਾਰ ਦੇ ਨਾਲ, ਇਹ ਸਾਡੇ ਲਈ ਕੋਈ ਮਿਹਣਾ ਨਹੀਂ। ਜਦੋਂ ਸਾਰੀ ਦੁਨੀਆ ਜਾਪਾਨ ਤੇ
ਜਿਹੜਾ ਜਰਮਨ ਦੇ ਖਿਲਾਫ ਲੜ ਰਹੀ ਸੀ, ਹਿਟਲਰ ਦੇ ਖਿਲਾਫ ਲੜ ਰਹੀ ਸੀ, ਤੇ ਤੁਹਾਡੇ ਸੁਭਾਸ਼ ਚੰਦਰ ਬੋਸ ਦੀ ਆਜ਼ਾਦ ਹਿੰਦ ਫੌਜ ਜਾਪਾਨ ਦੇ ਹੱਕ ਦੇ ਵਿੱਚ ਲੜ ਰਹੀ ਸੀ, ਕਿਉਂਕਿ ਤੁਹਾਨੂੰ ਆਜ਼ਾਦੀ ਚਾਹੀਦੀ ਸੀ। ਤੁਹਾਨੂੰ ਆਜ਼ਾਦੀ ਕਿਹਨੂੰ ਚਾਹੀਦੀ ਸੀ ਜਦੋਂ ਤੁਹਾਡਾ ਕੋਈ ਮੁਲਕ ਹੀ ਨਹੀਂ ਸੀ। ਇਹ ਵੱਖ-ਵੱਖ ਹਿੰਦੁਸਤਾਨ ਦੀਆਂ ਰਿਆਸਤਾਂ ਨੂੰ ਤੁਸੀਂ ਟਾਂਕੇ ਲਾ ਕੇ ਇੱਕ ਮੁਲਕ ਬਣਾਇਆ, ਤੇ ਜਦੋਂ ਤੁਸੀਂ ਬਾਹਰਲੀਆਂ ਸਰਕਾਰਾਂ ਦੀ ਮਦਦ ਲੈ ਸਕਦੇ ਸੀ ਉਸ ਵੇਲੇ ਸਾਡਾ ਤਾਂ ਹੱਸਦਾ ਜਿਹੜਾ ਰਾਜ ਹੈ ਉਹ ਤੁਸੀਂ ਉਜਾੜਿਆ, ਅਸੀਂ ਕਿਉਂ ਨਹੀਂ ਲੈ ਸਕਦੇ? ਸਾਡੇ ਤੇ ਕੀ ਪਾਬੰਦੀ ਆ? ਤੇ ਇੱਕ ਗੱਲ ਮੈਂ ਫੇਰ ਆਪਣੀ ਗੱਲ ਤੇ ਆਵਾਂ, ਜਿਸ ਦਿਨ ਸਾਨੂੰ ਲੱਗਿਆ ਕਿ ਅਸੀਂ ਉਹ ਹਮਾਇਤ ਹੈ ਜਿਹੜੀ ਇੰਟਰਨੈਸ਼ਨਲੀ ਜੁਟਾ ਲਈ ਹੈ, ਫਿਰ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨਾਂ ਅਨੁਸਾਰ ਕਿ ਚੂਕਰ ਅਜ਼ਮਾ ਹੀਲ ਤੇ ਦਰਗੁਜਸ਼ਤ ਹਲਾਲ ਅਸਤ ਹੁਰਦਨ ਵਾ ਸ਼ਮਸ਼ੀਰ ਦੱਸਦੇ ਮਹਾਵਾਕਾਂ ਦੇ ਪਹਿਰਾ ਦਿੰਦੇ ਹੋਏ ਤੁਹਾਨੂੰ ਉਸ ਧਰਤੀ ਤੋਂ ਮਿਟਾ ਦੇਵਾਂਗੇ। ਇਹ ਵਾਅਦਾ ਸਾਡਾ ਤੁਹਾਡੇ ਨਾਲ, ਇਹ ਵਾਅਦਾ ਸਾਡਾ ਆਪਣੇ ਉਹਨਾਂ ਸ਼ਹੀਦਾਂ ਦੇ ਨਾਲ ਜਿਨ੍ਹਾਂ ਦਾ ਕਤਲ ਤੁਸੀਂ ਕੈਨੇਡਾ ਦੀ ਧਰਤੀ ਤੇ ਆ ਕੇ ਵੀ ਕੀਤਾ। ਇਹ ਵਾਅਦਾ ਕਿ ਉਹ ਉਹਦੇ ਮਨੁੱਖੀ ਹੱਕਾਂ ਦੀ ਰਾਖੀ ਕਰੇ, ਪਰ ਤੁਸੀਂ ਸਾਡੇ ਮਨੁੱਖੀ ਹੱਕਾਂ ਦਾ ਜਿਹੜਾ ਘਾਣ ਆ ਕੱਲਾ ਪੰਜਾਬ 'ਚ ਨਹੀਂ ਕਰਦੇ, ਤੁਸੀਂ ਪਾਕਿਸਤਾਨ ਦੇ ਵਿੱਚ ਬੈਠੇ ਸਿੰਘਾਂ ਦੇ ਉੱਤੇ ਗੋਲੀ ਚਲਾ ਕੇ ਵੀ ਕਰਦੇ ਹੋ। ਤੁਸੀਂ ਅਵਤਾਰ ਸਿੰਘ ਖੰਡੇ ਨੂੰ ਇੰਗਲੈਂਡ ਦੇ ਵਿੱਚ ਆਪਣੀਆਂ ਸਪਾਈ ਏਜੰਸੀਆਂ ਰਾਹੀਂ ਗੋਲੀਆਂ ਦੇ ਕੇ ਮਰਵਾ ਰਹੇ ਹੋ। ਤੁਸੀਂ ਗੁਰਪਤਵੰਤ ਸਿੰਘ ਪੰਨੂ ਦੀ ਸਪਾਰੀ FBI ਦੇ ਅੰਡਰਕਵਰ ਏਜੰਟ ਨੂੰ ਦੇ ਕੇ ਕਹਿੰਦੇ ਹੋ ਕਿ ਇਹ ਬੰਦਾ ਮਾਰਨਾ, ਤੇ ਜੇ ਤੂੰ ਇਹ ਬੰਦਾ ਮਾਰਤਾ ਤੈਨੂੰ ਹਰ ਮਹੀਨੇ ਦੇ 3 ਜਾਂ 4 ਟਾਰਗੇਟ ਦੇਵਾਂਗੇ। ਤੁਹਾਡੇ ਇਹ ਜਿਹੜੇ ਜ਼ਾਲਮਾਨਾ ਮਨਸੂਬੇ ਆ, ਤੁਸੀਂ ਸਰਦਾਰ ਹਰਦੀਪ ਸਿੰਘ ਨਿੱਜਰ ਨੂੰ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਸ਼ਹੀਦ ਕੀਤਾ। ਤੁਸੀਂ ਹੋਰ ਸਿੱਖ ਕਾਰਕੁਨਾਂ ਨੂੰ ਡਰਾ ਰਹੇ ਹੋ, ਉਹਨਾਂ ਦੀਆਂ ਪਿੱਛੇ ਬਸਦੀਆਂ ਜਿਹੜੀਆਂ ਫੈਮਲੀਆਂ ਉਹਨਾਂ ਨੂੰ ਡਰਾ ਰਹੇ ਹੋ, ਪਰ ਆ ਸਿੱਖ ਅੱਜ ਫੇਰ ਵੀ ਖੜੇ ਆ। ਸਾਨੂੰ ਕੋਈ ਡਰ ਨਹੀਂ ਤੁਹਾਡੀਆਂ ਗਿੱਦੜ ਧਮਕੀਆਂ ਦਾ। ਔਰ ਮੇਰੀ ਰਿਕਾਰਡਿੰਗ ਤੁਸੀਂ ਕਰ ਰਹੇ ਹੋ, ਮੈਨੂੰ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ, ਦੱਸ ਦਿਓ ਆਪਣੇ ਉਸ ਜਮੂਰੇ ਨੂੰ। ਉਹਦਾ ਮੈਂ ਹਜੇ ਨਾਂ ਨਹੀਂ ਲੈਣਾ, ਬਹੁਤ ਜਲਦੀ ਦੱਸੂਗਾ ਮੈਂ ਆਨਲਾਈਨ ਆ ਕੇ। ਹਜੇ ਨਾਂ ਨਹੀਂ ਲੈਣਾ, ਉਹਨੂੰ ਦੱਸ ਦਿਓ ਮਨਵੀਰ ਸਿੰਘ ਇੱਥੇ ਹੀ ਖੜਾ, ਤੇ ਉਸੇ ਤਰ੍ਹਾਂ ਉਹਦੀ ਆਵਾਜ਼ ਦੇ ਵਿੱਚ ਦਮ ਹੈ। ਤੇਰੇ 'ਚ ਜਿੰਨਾ ਦਮ ਹੈ ਤੂੰ ਲਾ ਲਾ, ਤੇ ਜਿੱਦਣ ਮੇਰੇ ਅੜਿੱਕੇ ਆਇਆ ਤੇ ਤੇਰੀ ਜੰਮਣ ਵਾਲੀ ਤੈਨੂੰ ਪਛਤਾਊਗੀ, ਉਹਨੂੰ ਦੱਸ ਦਿਓ। ਇਹ ਜਿਹੜਾ ਮੇਰੇ ਖਿਲਾਫ ਤੁਸੀਂ ਕੰਮ ਸ਼ੁਰੂ ਕੀਤਾ, ਮੈਂ ਨਹੀਂ ਟਲਦਾ, ਇੱਥੇ ਹੀ ਖੜਾ ਤੇ ਏਦਾਂ ਹੀ ਜਾਊਂਗਾ। ਜਿੱਥੋਂ ਤੁਹਾਡੀ ਜਿਹੜੀ ਗੋਲੀ ਇੱਧਰ ਨੂੰ ਆਣੀ ਆ, ਕੱਲ ਆਉਂਦੀ ਆ, ਅੱਜ ਆਵੇ, ਇਹ ਏਦਾਂ ਹੀ ਆਵਾਜ਼ ਜਿਹੜੀ ਆ ਏਦਾਂ ਹੀ ਗੂੰਜਦੀ ਰਹੂਗੀ। ਤੇ ਮੈਨੂੰ ਇੰਤਜ਼ਾਰ ਆ ਤੁਹਾਡੀ ਉਸ ਗੋਲੀ ਦਾ। ਕੱਲ ਮਾਰਦੇ ਆ, ਅੱਜ ਮਾਰ ਲਓ, ਕੋਈ ਫਰਕ ਨਹੀਂ ਪੈਂਦਾ ਇਹ ਜਾਨ ਦਾ ਜਿਹੜੀ ਸਿਰ ਝੁਕਾ ਕੇ ਨਿਕਲੇ। ਔਰ ਮੈਂ ਵਾਅਦਾ ਕਰਦਾ ਆਪਣੀ ਕੌਮ ਦੇ ਨਾਲ, ਤੁਸੀਂ ਇਸੇ ਤਰ੍ਹਾਂ, ਤੁਹਾਨੂੰ ਕੋਈ ਕੁਝ ਕਰਨ ਨੂੰ ਨਹੀਂ ਕਹਿੰਦਾ, ਸ਼ਾਂਤਮਈ ਢੰਗ ਦੇ ਨਾਲ ਆਪਣੀ ਕੌਮ ਦਾ ਸਾਥ ਦਿਓ। ਤੇ ਇਹ ਜਿਹੜੀ ਸਾਡੀ ਦੁਰਦਸ਼ਾ ਹੋ ਰਹੀ ਹੈ, ਸਾਨੂੰ ਅਸਾਈਲਮ ਲੈਣੇ ਪੈ ਰਹੇ ਆ ਇਹਨਾਂ ਮੁਲਕਾਂ ਦੇ ਵਿੱਚ। ਸਾਡਾ ਆਪਣਾ ਪੰਜਾਬ ਇਹੋ ਜਿਹਾ ਹੋਏਗਾ, ਸਾਡਾ ਆਪਣਾ ਖਾਲਿਸਤਾਨ ਖਾਲਸਾ ਰਾਜ ਇਹੋ ਜਿਹਾ ਹੋਏਗਾ, ਜਿਹੜੀ ਤਾਰ ਅਸੀਂ ਹੁਣ ਇਹਨਾਂ ਨੇ ਆ ਪੰਜਾਬ ਦੇ ਵੱਢ ਜਾਓ, ਸਾਡੇ ਨਕਸ਼ੇ ਦੇ ਵਿੱਚ ਦਿੱਲੀ ਤੋਂ ਲੈ ਕੇ ਜਿਹੜੀ ਆ ਉਹ ਵਾਘਾ ਬਾਰਡਰ ਤੱਕ ਆ ਜਿਹੜਾ ਸਾਡਾ ਰਾਜ ਆ, ਅਸੀਂ ਉਹਨੂੰ ਛਡਾਵਾਂਗੇ। ਤੇ ਉਹਦੇ ਵਿੱਚੋਂ ਅਸੀਂ ਪ੍ਰੋਸਪੈਰਿਟੀ ਦਾ ਜਿਹੜਾ ਮੈਸੇਜ ਆ ਉਹ ਦੇਵਾਂਗੇ। ਅਸੀਂ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਦਾ ਜਿਹੜਾ ਦੇਵਾਂਗੇ। ਸਾਡੇ ਕਨਸਟੀਟਿਊਸ਼ਨ ਦੇ ਵਿੱਚ ਜਿਹੜੀ ਤੁਹਾਡੀ ਮੰਨੂ ਵਰਤੀ ਜਿਹੜੀਆਂ ਜਾਤ ਪਾਤ ਦੀਆਂ ਨੀਤੀਆਂ ਉਹਦਾ ਬਿਲਕੁਲ ਸਫਾਇਆ ਹੋਏਗਾ। ਉਹ ਬੇਗਮਪੁਰਾ ਖਾਲਸਾ ਰਾਜ ਹੋਏਗਾ, ਉਹ ਹਲੀਮੀ ਰਾਜ ਹੋਏਗਾ, ਜਿੱਥੇ ਸਾਡੇ ਵਸਿੰਦਿਆਂ ਨੂੰ, ਉਹ ਚਾਹੇ ਸਿੱਖ ਹੋਣ, ਚਾਹੇ ਹਿੰਦੂ ਹੋਣ, ਚਾਹੇ ਮੁਸਲਮਾਨ ਹੋਣ, ਚਾਹੇ ਕ੍ਰਿਸਚੀਅਨ ਹੋਣ, ਤੇ ਚਾਹੇ ਕਿਸੇ ਵੀ ਧਰਮ ਨੂੰ ਨਾ ਮੰਨਣ ਵਾਲੇ ਹੋਣ, ਉਹਨਾਂ ਸਾਰਿਆਂ ਦੀ ਜਿਹੜੀ ਸੁਣਵਾਈ ਹੈ ਇਕਸਾਰਤਾ ਦੇ ਨਾਲ ਹੋਊਗੀ, ਤੇ ਉਹਨਾਂ ਸਾਰਿਆਂ ਨੂੰ ਰਾਤ ਨੂੰ ਰੱਜ ਕੇ ਰੋਟੀ ਖਾਣ ਦਾ ਜਿਹੜਾ ਮੌਕਾ ਉਹ ਮਿਲੂਗਾ। ਅਸੀਂ ਕਿਸੇ ਦੀ ਤਰੱਕੀ ਦੇ ਉੱਤੇ ਕੋਈ ਪਾਬੰਦੀ ਨਹੀਂ ਲਾਵਾਂਗੇ, ਪਰ ਉਸ ਤੋਂ ਪਹਿਲਾਂ ਸਾਨੂੰ ਲੋੜ ਆ ਅਸੀਂ ਰਲ ਮਿਲ ਕੇ ਇਸ ਗੰਦੇ ਰਜੀਮ ਨੂੰ ਜਿਹੜਾ ਉਸ ਧਰਤੀ ਦੇ ਉੱਤੋਂ ਮਿਟਾਈਏ, ਕਿਉਂਕਿ ਸਿੱਖਾਂ ਨੇ 900 ਸਾਲ ਦੀ ਗੁਲਾਮੀ ਤੋਂ ਬਾਅਦ ਇਹਨਾਂ ਨੂੰ ਆਜ਼ਾਦੀ ਦਾ ਮੂੰਹ ਦਿਖਾਇਆ। ਇਹਨਾਂ ਨੂੰ ਸੋਚ ਲੈਣਾ ਚਾਹੀਦਾ। ਜਦੋਂ ਮੁਗਲ ਕਹਿੰਦੇ ਹੁੰਦੇ ਸੀ ਕਿ ਸਾਡੀ ਸਲਤਨਤ ਦਾ ਕੋਈ ਤੋੜ ਨਹੀਂ, ਤੇ ਗੁਰੂ ਸਾਹਿਬ ਨੇ ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਮੈਸੇਜ
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਲਿਆ ਸੀ। ਉਹਨਾਂ ਨੇ ਤੀਰ ਦੇ ਨਾਲ ਜਿਹੜੀ ਇੱਕ ਘਾਹ ਦੇ ਬੂਟੇ ਦੀ ਜੜ ਪੱਟ ਕੇ ਕਿਹਾ ਸੀ ਕਿ ਮੁਗਲ ਹਕੂਮਤ ਦੀ ਜੜ ਪੱਟੀ ਗਈ ਆ। ਅਸੀਂ ਬਚਾਇਆ ਤੁਹਾਨੂੰ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ। ਅਸੀਂ ਲੜੇ ਆ ਉਹਨਾਂ ਇਰਾਨੀਆਂ ਦੇ ਨਾਲ, ਦਰਾਨੀਆਂ ਦੇ ਨਾਲ, ਅਸੀਂ ਲੜੇ ਆ ਅਫਗਾਨੀਆਂ ਦੇ ਨਾਲ, ਤੇ ਅਸੀਂ ਲੜੇ ਆ ਅੰਗਰੇਜ਼ਾਂ ਦੇ ਨਾਲ, ਤਾਂ ਜਾ ਕੇ ਤੁਹਾਨੂੰ ਉੱਥੇ ਕੋਈ ਮਾੜਾ ਮੋਟਾ ਸਿਰ ਚੱਕ ਕੇ ਗਊ ਮੂਤਰ ਪੀਣ ਦੀ ਇਜਾਜ਼ਤ ਉਸ ਧਰਤੀ ਦੇ ਉੱਤੇ ਮਿਲੀ ਹੈ। ਤੁਸੀਂ ਸਾਨੂੰ ਇਹ ਧਮਕੀਆਂ ਦਿੰਦੇ ਹੋ ਕਿ ਤੁਹਾਨੂੰ ਮਾਰ ਦਿਆਂਗੇ, ਤੁਹਾਡੀਆਂ ਫੈਮਲੀਆਂ ਜਿਹੜੀਆਂ ਖਤਮ ਕਰ ਦਿਆਂਗੇ, ਤੁਹਾਡੀਆਂ ਜਾਇਦਾਦਾਂ ਕੁਰਕ ਕਰ ਦਿਆਂਗੇ। ਉਹ ਸਾਡੀ ਲੜਾਈ ਕੋਈ 5-7 ਕਿੱਲੇ ਬਚਾਉਣ ਦੀ ਨਹੀਂ। ਅਸੀਂ ਵਾਰਸ ਹਾਂ ਖਾਲਸਾ ਰਾਜ ਦੇ। ਅਸੀਂ ਉਸ ਧਰਤੀ ਦੇ ਉੱਤੇ ਇਹਨਾਂ ਸਿੱਖਾਂ ਨੂੰ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਵਾਅਦਾ ਕੀਤਾ ਹੈ, ਦਸ਼ਮੇਸ਼ ਪਿਤਾ ਕਲਗੀਧਰ ਨੇ ਵਾਅਦਾ ਕੀਤਾ कि इन गरीब सिखन को द्यूं पातशाही, ये याद करें हमारी बुराई। साडी लड़ाई अपने गुरु दे उन्हां वचनां दे उत्ते पहरा देण दी आ। ਅਸੀਂ ਉਸ ਧਰਤੀ ਦੇ ਰਾਜੇ ਨਹੀਂ ਬਣਨਾ। ਅਸੀਂ ਉੱਥੇ ਹੱਕ, ਸੱਚ, ਇਨਸਾਫ ਦਾ ਰਾਜ ਕਾਇਮ ਕਰਕੇ ਉਹਦੇ ਪਹਿਰੇਦਾਰ ਬਣਨਾ। ਤੇ ਤੁਹਾਨੂੰ ਅਸੀਂ ਉਸ ਖਿੱਤੇ ਦੇ ਵਿੱਚ ਕਿਤੇ ਵੀ ਨਹੀਂ, ਜਿੱਦਣ ਖਾਲਿਸਤਾਨ ਦਾ ਰਾਜ ਉੱਥੇ ਕਾਇਮ ਹੋ ਗਿਆ, ਅਸੀਂ ਯਾਦ ਕਰਾ ਲਿਆ। ਤੇ ਮਨੂਵਾਦ ਦੀਆਂ ਜੜ੍ਹਾਂ ਜਿਹੜੀਆਂ ਅਸੀਂ ਸਾਰੇ ਸਾਊਥ ਇੰਡੀਆ ਸਬ ਕੰਟੀਨੈਂਟ ਤੋਂ ਪੱਟਣੀਆਂ। ਜਿਵੇਂ ਤੁਹਾਨੂੰ ਜੁਰੇਸ਼ੀਆ ਤੋਂ ਧੱਕੇ ਮਾਰ ਕੇ ਤੁਹਾਨੂੰ ਚੋਰਾਂ ਨੂੰ ਇੰਡੀਆ ਨੂੰ ਭੇਜਿਆ ਸੀ, ਉੱਥੇ ਤੁਸੀਂ ਕਬਜ਼ਾ ਕਰ ਲਿਆ ਆਦੀਵਾਸੀਆਂ ਤੇ। ਤੁਹਾਡਾ ਉਹ ਜਿਹੜਾ ਮਨਸੂਬਾ ਉਹ ਵੀ ਅਸੀਂ ਖਤਮ ਕਰਨਾ। ਅੱਜ ਇਹ ਸਿੱਖਾਂ ਨੇ ਜਿਹੜੀ ਵੰਗਾਰ, ਜਿਹੜੀ ਜਲਗਾਰ 1984 ਦੇ ਵਿੱਚ ਸ਼ੁਰੂ ਕੀਤੀ ਆ, ਉਹਦੇ ਚੱਲਦਿਆਂ ਸਾਊਥ ਦੀਆਂ ਸਟੇਟਾਂ ਦੇ ਐਮਪੀ, ਭਾਵੇਂ ਉਹ ਕਾਂਗਰਸ ਦੇ ਨਾਲ ਸੰਬੰਧਿਤ ਆ, ਤੁਹਾਡੀ ਪਾਰਲੀਮੈਂਟ ਦੇ ਵਿੱਚ ਖੜ ਕੇ ਅੱਜ ਇਹ ਗੱਲ ਕਹਿੰਦੇ ਆ ਕਿ ਅਸੀਂ ਸਾਊਥ ਇੰਡੀਆ ਦੀਆਂ ਜਿਹੜੀਆਂ 6 ਸਟੇਟਾਂ ਆ ਉਹਨਾਂ ਨੂੰ ਵੱਖਰੀਆਂ ਕਰਕੇ ਆਪਣਾ ਰਾਜ ਕਾਇਮ ਕਰਨਾ। ਅੱਜ ਕਸ਼ਮੀਰ ਵਾਲੇ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਵੱਖਰਾ ਰਾਜ ਕਾਇਮ ਕਰਨਾ। ਅੱਜ 7 ਸਿਸਟਰਸ ਜਿਹੜੀਆਂ ਅਸਾਮ, ਅਰੁਣਾਚਲ, ਉਹ ਸਾਰੀਆਂ 7 ਸਟੇਟਾਂ ਤੁਹਾਡੇ ਖਿਲਾਫ ਲੜ ਰਹੀਆਂ ਕਿ ਸਾਨੂੰ ਸਾਡਾ ਆਪਣਾ ਰਾਜ ਚਾਹੀਦਾ। ਅੱਜ ਛੱਤੀਸਗੜ੍ਹ, ਬਿਹਾਰ, ਝਾਰਖੰਡ, ਮੱਧ ਪ੍ਰਦੇਸ਼ ਤੇ ਉਹ तमाम ਜਿਹੜੀਆਂ ਮੱਧ ਭਾਰਤ ਦੀਆਂ ਸਟੇਟਾਂ, ਉਹਨਾਂ 'ਚ ਮੌਲਵਾਦ ਦੇ ਤੌਰ ਦੇ ਉੱਤੇ ਲੋਕ ਆਦੀਵਾਸੀ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਰਾਜ ਕਾਇਮ ਕਰਨਾ। ਤੇ ਤੁਹਾਡਾ ਇਹ ਜਿਹੜਾ ਰਾਜ ਆ, ਇਹਦੇ ਕੀਥੜੇ ਉੜਦੇ ਤੁਸੀਂ ਹਵਾ ਦੇ ਵਿੱਚ ਦੇਖਿਓ। ਤੇ ਇਹ ਕੰਮ ਜਿਹੜਾ ਅਸੀਂ ਵਿਦਿਨ ਯੂਐਨ ਦੇ ਜਿਹੜੇ ਲਾ ਆ ਉਹਨਾਂ ਦੇ ਅੰਡਰ ਰਹਿ ਕੇ ਕਰਾਂਗੇ ਤੇ ਤੁਹਾਡਾ ਨਾਮੋ ਨਿਸ਼ਾਨ ਉਸ ਧਰਤੀ ਤੋਂ ਮਿਟਾਵਾਂਗੇ। ਸੋ ਇੰਨੀ ਬੇਨਤੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਔਰ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ, ਇਹ ਜਿਹੜੇ ਸਿੱਖਾਂ ਦੀਆਂ ਅਸੀਂ ਤਸਵੀਰਾਂ ਲੈ ਕੇ ਆਏ ਆ, ਇਹਨਾਂ ਲਈ ਤੁਹਾਡੇ ਕੋਲ ਭੀਖ ਮੰਗਣ ਨਹੀਂ ਆਏ। ਅਸੀਂ ਤੁਹਾਨੂੰ ਦੱਸਣ ਆਏ ਆ ਕਿ ਇਹ ਇਕੱਲੇ ਨਹੀਂ, ਇਹਨਾਂ ਤੇ ਜ਼ੁਲਮ ਢਾਉਣ ਵਾਲਾ ਹਰ ਇੱਕ ਬੰਦਾ ਜਿਹੜਾ, ਅਸੀਂ ਉਹਦੀ ਲਿਸਟ ਬਣਾਵਾਂਗੇ। ਤੇ ਸਰਕਾਰੇ ਖਾਲਸਾ ਹੋਣ ਦੇ ਵਿੱਚ ਆਉਂਦਿਆਂ ਹੀ ਅਸੀਂ ਜਿਹੜੇ ਜਿਉਂਦੇ ਹੋਏ ਉਹਨਾਂ ਨੂੰ ਬੋਰੀਆਂ 'ਚ ਪਾ ਕੇ ਲਿਆ ਕੇ ਸਜ਼ਾ ਯਾਫਤਾ ਕਰਾਂਗੇ। ਜਿਨ੍ਹਾਂ ਦੀਆਂ ਅਸਥੀਆਂ ਉਸ ਟਾਈਮ ਗੰਗਾ ਦੇ ਵਿੱਚ ਹੋਈਆਂ, ਉਹ ਅਸੀਂ ਗੰਗਾ ਦੇ ਵਿੱਚੋਂ ਕੱਢ ਕੇ ਉਹਨਾਂ ਦੇ ਮੁਕੱਦਮੇ ਕਰਾ ਕੇ ਉਹਨਾਂ ਦੇ ਬੁੱਤ ਬਣਾ ਕੇ ਉਹਨਾਂ ਨੂੰ ਫਾਂਸੀਆਂ ਦੇਵਾਂਗੇ। ਇਹ ਸਾਡਾ ਵਾਅਦਾ ਤੁਹਾਡੇ ਨਾਲ ਕਿਤੇ ਨਹੀਂ ਹੋਣੀ। ਅਸੀਂ ਜਿੰਨੇ ਵੀ ਪੁਲਿਸ ਆਫੀਸਰ ਜਿਨ੍ਹਾਂ ਨੇ ਗੋਲੀ ਮਾਰੀ ਆ ਸ਼ੁਭਕਰਨ ਸਿੰਘ ਦੇ, ਉਹਨਾਂ ਦੀਆਂ ਲਿਸਟਾਂ ਵੀ ਅਸੀਂ ਬਣਾਵਾਂਗੇ। ਤੇ ਜੇ ਕੋਈ ਸਾਡੇ ਡਿੱਕੇ ਇੱਥੇ ਅਮਰੀਕਾ, ਕੈਨੇਡਾ ਜਾਂ ਹੋਰ ਵਿਦੇਸ਼ਾਂ ਦੀਆਂ ਧਰਤੀਆਂ ਤੇ ਚੜ ਗਿਆ, ਉਹਨਾਂ ਨੂੰ ਦੱਸਾਂਗੇ ਕਿ ਕਿਸੇ ਸਿੱਖ ਦੇ ਕਤਲ ਦਾ ਇਲਜ਼ਾਮ ਕੀ ਹੁੰਦਾ। ਕਿਤੇ ਇਹ ਨਾ ਸੋਚੋ ਅਸੀਂ ਤੁਹਾਡੇ ਮੋਹਰੇ ਇੱਥੇ ਕੋਈ ਮਿੰਨਤਾਂ ਕਰਨ ਆਏ ਆ ਜਾਂ ਗੜਗੜਾਣ ਆਏ ਆ। ਅਸੀਂ ਵੰਗਾਰਨ ਆਏ ਆ ਤੁਹਾਨੂੰ। ਅਸੀਂ ਤੁਹਾਨੂੰ ਇਹ ਦੱਸਣ ਆਏ ਆ ਕਿ ਜਿੱਥੇ ਤੱਕ ਤੁਹਾਡੀ ਜ਼ਾਲਮ ਹਕੂਮਤ ਦੇ ਹੱਥ ਪੈਰ ਚੱਲਦੇ ਆ ਤੁਸੀਂ ਚਲਾ ਲਓ, ਪਰ ਅਸੀਂ ਇਹਨਾਂ ਕਤਲਾਂ ਦੇ, ਇਹਨਾਂ ਚੱਲ ਰਹੀਆਂ ਕੈਦਾਂ ਦੇ, ਇਹਨਾਂ ਭੁੱਖ ਹੜਤਾਲਾਂ ਦੇ ਜਿਹੜੇ ਸਾਰੇ ਹਿਸਾਬ ਆ ਤੁਹਾਡੇ ਨਾਲ ਕਰਨੇ ਆ। ਉਹਦੇ ਲਈ ਸਾਨੂੰ ਜਿਹੜਾ ਮਰਜ਼ੀ ਰਾਹ ਤਿਆਰ ਕਰਨਾ ਪਵੇ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਦਾ ਸਰਦਾਰ ਸਤਨਾਮ ਸਿੰਘ ਲੱਖੋਵਾਲ ਜਿਹੜੇ 2 ਸ਼ਬਦ ਕਹਿਣ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ।
ਗੁਰੂ ਪਿਆਰਿਓ, ਜਿੰਨੇ ਵੀ ਤੁਸੀਂ ਅੱਜ ਇੰਨੀ ਠੰਡ ਦੇ ਵਿੱਚ ਪਹੁੰਚੇ ਹੋ, ਆਪਣੀਆਂ ਹਾਜ਼ਰੀਆਂ ਇੱਕ ਫਤਿਹ ਦਾ ਜਵਾਬ ਜੋ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਕਿ ਜਦੋਂ ਵੀ ਸਿੱਖ ਨੂੰ ਮਿਲਦਾ ਉਹ ਇੱਕ ਫਤਿਹ ਦੇ ਨਾਲ ਆਪਣੀ ਹਾਜ਼ਰੀ ਲਵਾਉਂਦਾ। ਤਾਂ ਸਾਰੇ ਇੱਕ ਵਾਰੀ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਦੀ ਨੀਂਹ ਰੱਖੀ, ਪਾਂਦੇ ਦੀ ਫੱਟੀ ਤੇ ਇੱਕ ਓੰਕਾਰ ਲਿਖ ਕੇ ਨਾਨਕ ਨਿਰਮਲ ਪੰਥ ਚਲਾਇਆ ਦੇ ਮਹਾਵਾਕ ਅਨੁਸਾਰ ਉਹਨਾਂ ਨੇ ਉਸ ਪੰਥ ਦੀ ਸਿਰਜਣਾ ਕੀਤੀ ਜਿਹੜਾ ਦੁਨੀਆ ਦੇ ਉੱਤੇ तमाम ਵਸਦੇ ਧਰਮਾਂ ਅਤੇ तमाम ਚਲਦੀਆਂ ਸੰਪਰਦਾਵਾਂ ਤੋਂ ਪਰੇ ਹਟ ਕੇ ਇੱਕ ਅਕਾਲ ਪੁਰਖ ਦੀ ਸੇਵਾ ਕਰਨ ਦੇ ਲਈ ਇੱਕ ਵੱਡੀ ਸੋਚ, ਜਿਸ ਸੋਚ ਨੂੰ ਪੂਰਾ ਕਰਨ ਦੇ ਲਈ 239 ਸਾਲ ਦਾ ਸਮਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ 239 ਸਾਲਾਂ ਦੇ ਵਿੱਚ ਇੱਕ ਖਾਲਸੇ ਦਾ ਸਿਰਜਣਾ ਕੀਤੀ। ਪੰਜਾਬ ਦੇ ਵਿੱਚ ਹੋ ਰਹੀਆਂ ਵਧੀਕੀਆਂ ਤੇ ਸਾਡੇ ਬੜੇ ਸਤਿਕਾਰਤ ਸ਼ਹੀਦਾਂ ਨੂੰ ਸ਼ਹੀਦ ਕਰਨ ਵਾਲਿਓ, ਇਸ ਦੁਨੀਆ ਦੇ ਕੋਨੇ ਦੇ ਜਿੱਥੇ ਵੀ ਤੁਸੀਂ ਨਿਗਾਹ ਮਾਰ ਕੇ ਦੇਖੋ, ਜਿਨ੍ਹਾਂ ਨੇ ਵੀ ਸਿੱਖਾਂ ਨੂੰ ਭਾਜੀਆਂ ਪਾਈਆਂ, ਸਿੱਖਾਂ ਨੇ ਉਹ ਭਾਜੀਆਂ ਸਿਰ ਤੇ ਨਹੀਂ ਰੱਖੀਆਂ। ਸਮੇਂ ਦੇ ਨਾਲ ਸਿੱਖਾਂ ਨੇ ਉਹ ਭਾਜੀਆਂ ਮੋੜੀਆਂ। ਸਮਾਂ ਆਏਗਾ ਜਦੋਂ ਤੁਹਾਨੂੰ ਸਿੱਖ ਤੁਹਾਡੇ ਘਰਾਂ ਚੋਂ ਬਾਹਰ ਉਸ ਸਿਧਾਂਤ, ਉਸ ਸੰਵਿਧਾਨ ਨੂੰ ਵੀ ਤੁਸੀਂ ਮੰਨਦੇ ਨਹੀਂ, ਇੱਕ ਅਖੌਤੀ ਸੰਵਿਧਾਨ ਜਿਸ ਸੰਵਿਧਾਨ ਦੇ ਵਿੱਚ ਸਿੱਖਾਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ ਤੇ ਹਿੰਦੂਆਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ। ਜੇ ਤੁਸੀਂ ਇਤਿਹਾਸ ਤੇ ਨਜ਼ਰ ਮਾਰਦੇ ਜਾਂ ਇਤਿਹਾਸ ਪੜ੍ਹਿਆ ਹੁੰਦਾ ਤੇ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਮੰਦਿਰਾਂ ਦੇ ਵਿੱਚ ਜੋ ਅੱਜ ਟੱਲ ਖੜਕਦੇ ਹਨ, ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ ਕੀਤੀ ਹੋਈ ਕੁਰਬਾਨੀ ਦਾ ਤੁਸੀਂ ਇਹ ਅਹਿਸਾਨ ਕੀਤਾ, ਇਹ ਮੁੱਲ ਮੋੜਿਆ ਕਿ ਤੁਸੀਂ ਅਹਿਸਾਨ ਫਰਾਮੋਸ਼ ਹੋ ਗਏ। ਕਿਉਂਕਿ ਇਸ ਧਰਤੀ ਤੇ ਭਾਈ ਗੁਰਦਾਸ ਨੇ ਕਿਹਾ, ਅਕਿਰਤ ਘਣ ਦਾ ਭਾਰ ਇਹ ਧਰਤੀ ਵੀ ਨਹੀਂ ਚੱਲਦੀ, ਕਿਉਂਕਿ ਭਾਰੀ ਭੋਏ ਅਕਿਰਤ ਘਣ ਮੰਦੀ ਹੂੰ ਮੰਦੇ। ਇੱਕ ਸਮਾਂ ਆਏਗਾ ਜਦੋਂ ਤੁਹਾਨੂੰ ਇਹਦਾ ਅਹਿਸਾਸ ਹੋਏਗਾ ਕਿ ਤੁਸੀਂ ਇਸ ਪੰਥ ਦੇ ਨਾਲ ਜਿਹੜਾ ਵੈਰ ਵਿੱਢਿਆ ਆ, ਤੁਹਾਨੂੰ ਆਪਣੀ ਸਹੀ ਔਕਾਤ ਦੇ ਵਿੱਚ ਇਹ ਸਿੱਖ ਲੈ ਕੇ ਆਉਣਗੇ। ਸਮਾਂ ਕਿਸੇ ਦਾ ਮਿੱਤ ਨਹੀਂ ਹੁੰਦਾ। ਤੁਹਾਡੇ ਤੋਂ ਪਹਿਲਾਂ ਬੜੇ ਬਾਦਸ਼ਾਹ ਆਏ, ਬੜੇ ਔਰੰਗੇ ਆਏ, ਜਿਨ੍ਹਾਂ ਨੂੰ 90 ਸਾਲ ਤੱਕ ਕੋਈ ਹਥਿਆਰ ਨਹੀਂ ਕੱਢ ਸਕਿਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਲਿਖ ਕੇ ਜ਼ਫਰਨਾਮਾ ਉਸ ਔਰੰਗੇ ਨੂੰ ਆਪਣੇ ਪਲੰਗ ਤੋਂ ਉੱਠਣ ਦੀ ਹਿੰਮਤ ਹੀ ਨਾ ਰਹੀ, ਕਿਉਂਕਿ ਚੂਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ ਹਲਾਲ ਅਸਤ ਬਰਦਨ ਬਾ ਸ਼ਮਸ਼ੀਰ ਦਸ। ਇਹ ਉਹ ਖਾਲਸਾ ਜਿਹੜਾ ਤੇਗਾਂ ਚੋਂ ਪੈਦਾ ਹੋਇਆ, ਇਹ ਉਹ ਖਾਲਸਾ ਜਿਹਨੂੰ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੇ ਤੇਰਾ ਕੀਆ ਮਿੱਠਾ ਲੱਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਇਹ ਧੋਖ ਮਾ ਕੇ ਦੱਸ ਦਿੱਤਾ ਕਿ ਤੁਸੀਂ ਕਿਸੇ ਦੇ ਸਕੇ ਨਹੀਂ। ਪਰ ਮੈਂ ਆਪਣੇ ਹਿੰਦੂ ਵੀਰਾਂ ਨੂੰ ਇੱਕ ਬੇਨਤੀ ਕਰਦਾ, ਜਿਸ ਦਿਨ ਇਹ ਹਿੰਦੁਸਤਾਨ ਡਿਕਟੇਟਰਸ਼ਿਪ ਤੇ ਉਤਰੇਗਾ, ਗਰੀਬ ਹਿੰਦੂਆਂ ਨੂੰ ਵੀ ਇਹ ਨਸਤੋਂ ਨਬੂਦ ਕਰ ਦੇਵੇਗਾ। ਇਹ ਕਿਸੇ ਦੇ ਸਕੇ ਨਹੀਂ। ਜਿਸ ਕੌਮ ਦੇ ਵਿੱਚ ਇਹਨਾਂ ਨੇ ਆਪਣੇ ਸੰਵਿਧਾਨ ਨੂੰ ਵੀ ਵੰਡੀਆਂ ਪਾ ਕੇ ਰੱਖਿਆ, ਇਹਨਾਂ ਦਾ ਸੰਵਿਧਾਨ ਕਿਸੇ ਨੀਚ ਜਾਤ ਨੂੰ ਆਪਣੇ ਬਰਾਬਰ ਬਿਠਾਉਣ ਦੀ, ਆਪਣੇ ਬਰਾਬਰ ਸੋਭਤ ਦੇ ਵਿੱਚ ਬੈਠਣ ਦੀ ਸ਼ਕਤੀ ਨਹੀਂ ਰੱਖਦਾ। ਇਹ ਗਰੀਬ ਜਾਤਾਂ ਨੂੰ ਕੁਤਲ ਕੇ ਮਸਲ ਕੇ ਖਤਮ ਕਰ ਦੇਣਾ ਚਾਹੁੰਦੇ ਹਨ ਤੇ ਆਪਣੀ ਉੱਚ ਜਾਤੀ ਦਾ ਹੰਕਾਰ ਲੈ ਕੇ ਇਹ ਹਿੰਦੁਸਤਾਨ ਨੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹਨ। ਪਰ ਅਸੀਂ ਦੱਸ ਦਈਏ, ਜਿੰਨੀ ਦੇਰ ਇਸ ਦੁਨੀਆ ਤੇ ਇੱਕ ਵੀ ਸਿੱਖ ਬਚਦਾ, ਪੂਰੀ ਦੁਨੀਆ ਤੇ ਇੱਕ ਵੀ ਸਿੱਖ ਬਚਿਆ, ਤੁਹਾਡੇ ਇਹ ਜਿਹੜੇ ਨਾਕਾਮ ਮਨਸੂਬੇ ਹੈ ਉਹ ਪੂਰੇ ਨਹੀਂ ਹੋਣ ਦੇਣਗੇ। ਦੁਨੀਆ ਦੇ ਵਿੱਚ ਸਿੱਖਾਂ ਦੀਆਂ ਐਗਜ਼ਾਮਪਲਾਂ ਦਿੱਤੀਆਂ ਜਾਂਦੀਆਂ, ਦੁਨੀਆ ਦੇ ਵਿੱਚ ਸਿੱਖਾਂ ਨੂੰ ਸਿੱਖਾਂ ਦੀਆਂ ਕੁਰਬਾਨੀਆਂ ਕਰਕੇ ਯਾਦ ਕੀਤਾ ਜਾਂਦਾ ਤੇ ਸਿੱਖਾਂ ਨੂੰ ਸਿੱਖਾਂ ਦੇ ਕਿਰਦਾਰਾਂ ਕਰਕੇ ਯਾਦ ਕੀਤਾ ਜਾਂਦਾ। ਤੇ ਜੇ ਭਾਈ ਦੀਪ ਸਿੰਘ ਸਿੱਧੂ ਜਿਹਨੂੰ ਤੁਸੀਂ ਸ਼ਹੀਦ ਕੀਤਾ, ਭਾਈ ਹਰਦੀਪ ਸਿੰਘ ਨਿੱਜਰ ਜਿਹਨੂੰ ਤੁਸੀਂ ਸ਼ਹੀਦ ਕੀਤਾ, ਭਾਈ ਪਰਮਜੀਤ ਸਿੰਘ ਪੰਜਵੜ ਜਿਹਨੂੰ ਤੁਸੀਂ ਸ਼ਹੀਦ ਕੀਤਾ, ਮਤਾ ਸੋਚਿਓ ਕਿ ਇਹ ਲਾਈਨਾਂ ਛੋਟੀਆਂ ਹੋਣੀਆਂ,
ਇਹ ਲਾਈਨਾਂ ਵੱਡੀਆਂ ਹੋਣੀਆਂ, ਕਿਉਂਕਿ ਸਾਨੂੰ ਸ਼ਹੀਦਾਂ ਨੇ ਉਹ ਸਾਨੂੰ ਝੰਜੋੜਾ ਦੇ ਕੇ ਦੁਬਾਰਾ ਫਿਰ ਲੜ ਕੇ ਮਰ ਕੇ ਮਿਟਣ ਕਰਕੇ ਇਸ ਦੁਨੀਆ ਤੇ ਆਪਣੇ ਸਿੱਖਾਂ ਦੀ ਗੱਲ, ਆਪਣੇ ਪੰਜਾਬ ਦੀ ਗੱਲ, ਆਪਣੇ ਪੰਥ ਦੀ ਗੱਲ ਇਦਾਂ ਹੀ ਕਰਦੇ ਰਵਾਂਗੇ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਪੈਦਾ ਹੀ ਇਦਾਂ ਕੀਤਾ ਕਿ ਖਾਲਸਾ ਮੇਰੋ रूप है खास, खालसे मैं हूं करो निवास। इन गरीब सिखन को दू पातशाही, ਉਹਨੇ ਸਾਨੂੰ ਪਾਤਸ਼ਾਹੀਆਂ ਦਿੱਤੀਆਂ, ਪਰ ਅਸੀਂ ਤੁਹਾਡੇ ਭੁਲੇਖਿਆਂ ਦੇ ਵਿੱਚ ਜੋ 1947 ਵਿੱਚ ਗਲਤੀ ਕੀਤੀ, ਜਦੋਂ ਤੁਸੀਂ ਦਰਬਾਰ ਸਾਹਿਬ ਤੇ ਅਟੈਕ ਕੀਤਾ, ਉਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾ ਵਾਲਿਆਂ ਨੇ ਕੌਮ ਨੂੰ ਨਾਰਾ ਦਿੱਤਾ ਸੀ ਕਿ ਜੇ ਇਸ ਹਿੰਦੁਸਤਾਨ ਦੀ ਸਰਕਾਰ ਤੇ ਫੌਜ ਦੇ ਨਾਪਾਕ, ਦੇਖੋ ਤੁਹਾਡੀ ਕਰਤੂਤ, ਤੁਹਾਨੂੰ ਅਸੀਂ ਨਾਪਾਕ ਗਿਣਦੇ ਆ, ਅਸੀਂ ਤੁਹਾਡੀ ਫੌਜ ਨੂੰ ਨਾਪਾਕ ਕਹਿੰਦੇ ਆ। ਸੋ ਉਸ ਨਾਪਾਕ ਫੌਜ ਦੇ ਪੈਰ ਗੁਰੂ ਸਾਹਿਬ ਦੀ ਹਦੂਦ ਅੰਦਰ, ਦਰਬਾਰ ਸਾਹਿਬ ਦੀ ਹਦੂਦ ਅੰਦਰ ਪਏ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਗਈ ਹੈ। ਸੋ ਉਹ ਨੀਂਹ ਨੂੰ ਮਜ਼ਬੂਤ ਕਰਨ ਦੇ ਲਈ ਸਾਡੇ ਸਿਰ, ਸਾਡੀਆਂ ਸ਼ਹਾਦਤਾਂ ਦਿਨ ਬਰ ਦਿਨ ਵਧਣ ਗਈਆਂ, ਇਹ ਕਦੇ ਘਟਣੀਆਂ ਨਹੀਂ। ਸੋ ਆਪਣੇ ਸਿਧਾਂਤ ਨੂੰ, ਆਪਣੇ ਸੰਵਿਧਾਨ ਨੂੰ ਲਾਗੂ ਕਰੋ ਤੇ ਸ਼ਰਮ ਕਰੋ ਜਿਨ੍ਹਾਂ ਨੇ ਤੁਹਾਨੂੰ ਇਸ ਜੋਗੇ ਕੀਤਾ, ਨਹੀਂ ਤਾਂ ਤੁਸੀਂ ਕਦੇ ਵੀ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਆਪਣੀਆਂ ਇੱਜ਼ਤਾਂ ਨਾ ਬਚਾ ਸਕਦੇ ਜੇ ਸਿੱਖ ਤੁਹਾਡੀਆਂ ਟਕੇ ਟਕੇ ਦੇ ਵਿੱਚ ਦੀਆਂ ਹਿੰਦੂ ਕੁੜੀਆਂ ਨੂੰ ਨਾ ਬਚਾਉਂਦੇ, ਕਿਉਂਕਿ ਸਿੱਖਾਂ ਦੇ ਕੋਲ ਜੋ ਸਿਧਾਂਤ ਹੈ ਉਹ ਹੈ ਸਗਲੀ ਧਰਤੀ ਦੇ ਉੱਤੇ, ਉਹ ਬ੍ਰਹਿਮੰਡ ਦੇ ਵਿੱਚ ਜੋ ਖਾਲਸਾ ਰਾਜ ਦੀ ਅਸੀਂ ਗੱਲ ਕਰਦੇ ਹਾਂ, ਜੋ ਬੇਗਮਪੁਰਾ ਸ਼ਹਿਰ ਕੋ ਨਾਉ, ਅਸੀਂ ਕਿਸੇ ਨੂੰ ਉਹਦੀ ਜਾਤ ਕਰਕੇ ਸਤਿਕਾਰ ਨਹੀਂ ਦਿੰਦੇ, ਅਸੀਂ ਹਰ ਕਿਸੇ ਨੂੰ ਉਸ ਦੇ ਕਿਰਦਾਰ ਕਰਕੇ ਸਤਿਕਾਰ ਦਿੰਦੇ ਹਾਂ। ਸਾਡੇ ਵਿੱਚ ਬਹੁਤ ਹਿੰਦੂ ਲੋਕ ਹਨ ਜਿਨ੍ਹਾਂ ਨੇ ਸਮੇਂ-ਸਮੇਂ ਸਿੱਖਾਂ ਦੇ ਨਾਲ ਬਹੁਤ ਵਧੀਆ ਨੀਤੀ ਅਪਣਾਈ, ਬਹੁਤ ਕੁਰਬਾਨੀਆਂ ਕੀਤੀਆਂ। ਸੋ ਉਹਨਾਂ ਹਿੰਦੂਆਂ ਨਾਲ ਸਾਡਾ ਕੋਈ ਵੈਰ ਨਹੀਂ, ਸਾਡਾ ਵੈਰ ਖਾਲਿਸਤਾਨ ਜਿੰਦਾਬਾਦ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੇਵਲ ਤੇ ਕੇਵਲ ਅਤਿਆਚਾਰ ਤੇ ਜਿਹੜੇ ਜੁਰਮਾਨੇ ਇਸ ਧਰਤੀ ਦੇ ਉੱਤੇ ਵਸਦੇ ਲੋਕਾਂ ਦੇ ਨਾਲ ਧੱਕੇਸ਼ਾਹੀ ਕਰਨਗੇ, ਡਿਕਟੇਟਰ ਬਣਨਗੇ, ਖਾਲਸਾ ਹਮੇਸ਼ਾ ਉਹਨਾਂ ਤੋਂ ਬਦਲੇ ਲਵੇਗਾ, ਜਿੱਦਾਂ ਪਿਛਲੇ ਇਤਿਹਾਸ ਦੇ ਵਿੱਚ। ਈਵਨ ਕਿ ਤੁਸੀਂ ਜਿਹੜਾ ਸਾਡਾ ਮੌਜੂਦਾ ਇਤਿਹਾਸ ਹੈ ਉਹਨੂੰ ਵੀ ਪੜ੍ਹ ਕੇ ਦੇਖਿਓ, ਕਿਉਂਕਿ ਤੁਸੀਂ ਪੁਰਾਤਨ ਇਤਿਹਾਸ ਤਾਂ ਪੜ੍ਹਿਆ ਹੀ ਨਹੀਂ। ਜੇ ਤੁਸੀਂ ਪੜ੍ਹਿਆ ਹੁੰਦਾ ਤੇ ਤੁਸੀਂ ਸਿੱਖਾਂ ਦੇ ਨਾਲ ਇਦਾਂ ਦੇ ਧੋਖੇ ਨਹੀਂ ਕਰਨੇ ਸੀ। ਸਿੱਖਾਂ ਦੇ ਨਾਲ ਕੀਤੀਆਂ ਤੁਹਾਡੀਆਂ ਦੁਸ਼ਵਾਰੀਆਂ ਤੁਹਾਨੂੰ ਇੱਕ ਦਿਨ ਉੱਥੇ ਖੜਾ ਕਰਨਗੀਆਂ ਜਿੱਥੇ ਤੁਹਾਨੂੰ ਮੰਗਿਆ ਭੀਖ ਵੀ ਨਹੀਂ ਮਿਲਣੀ। ਸੋ ਆਓ, ਸਮਾਂ ਬਹੁਤ ਹੋ ਗਿਆ ਤੁਹਾਡੇ ਇਹ ਹਰ ਸਾਲ ਜਦੋਂ ਵੀ ਸਾਨੂੰ ਮੌਕਾ ਮਿਲਦਾ ਸੀ ਤੁਹਾਨੂੰ ਲਾਹਨਤਾਂ ਪਾਉਣ ਲਈ ਪਹੁੰਚਦੇ ਆ ਤੇ ਪਹੁੰਚਦੇ ਰਵਾਂਗੇ। ਪੂਰੀ ਦੁਨੀਆ ਦੇ ਵਿੱਚ ਸਿੱਖ ਫਾਰ ਜਸਟਿਸ ਲੱਖ ਬੰਦਾ UNO ਦੇ ਵਿੱਚ ਇਹ ਗੱਲ ਪ੍ਰੂਵ ਕਰਦਾ ਆ ਕਿ ਸਿੱਖ ਕੋਈ ਗਿਣਤੀ ਦੇ 5 7 10 ਸਿੰਘ ਨਹੀਂ, ਜਿਹੜੇ ਅੱਜ ਤੱਕ ਤੁਸੀਂ ਲੋਕਾਂ ਨੂੰ ਕਹਿੰਦੇ ਰਹੇ ਕਿ 10 ਖਾਲਿਸਤਾਨੀ ਹਨ। ਇਹ ਹਰ ਸਿੱਖ ਜੋ ਸਿੱਖਾਂ ਦੇ ਘਰੇ ਜਨਮਿਆ ਉਹ ਖਾਲਿਸਤਾਨੀ ਹੈ। ਪਤਾ ਨਹੀਂ ਕਿੰਨੇ ਹਿੰਦੂ ਵੀਰ ਇਸ ਅੰਮ੍ਰਿਤ ਨੂੰ ਛਕ ਕੇ ਸਾਡੇ ਨਾਲ ਸ਼ਹਾਦਤਾਂ ਪ੍ਰਾਪਤ ਕੀਤੀਆਂ। ਸੋ ਸਮਾਂ ਬੜਾ ਬਲਵਾਨ ਹੈ, ਰਹੇ ਵਾਸਤੇ ਘੱਟ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਇਹ ਠਹਿਰਨ ਜਾਂਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਸੋ ਅਜੇ ਵੀ ਸਮਾਂ ਆ, ਆਪਣੀ ਸ਼ਰਮ ਕਰੋ ਔਰ ਆਪਣੇ ਸੰਵਿਧਾਨ ਨੂੰ ਇੰਨਾ ਨੀਚੇ ਨਾ ਲੈ ਕੇ ਆਓ ਕਿ ਹਰ ਬੰਦਾ ਤੁਹਾਡੇ ਸੰਵਿਧਾਨ ਤੇ, ਤੁਹਾਡੇ ਕਾਨੂੰਨ ਤੇ, ਤੁਹਾਡੀਆਂ ਕੋਰਟਾਂ ਤੇ, ਤੁਹਾਡੀਆਂ ਕਚਹਿਰੀਆਂ ਤੇ, ਤੁਹਾਡੇ ਇਨਸਾਫ ਖਾਨਿਆਂ ਤੇ ਉਂਗਲੀਆਂ ਕਰਨ। ਸੋ ਆਓ, ਸਮਾਂ ਫਿਰ ਵੀ ਬਲਵਾਨ ਹੈ, ਆਪਣੇ ਆਪ ਨੂੰ ਉਸ ਗੁਰੂ ਦੇ ਦਰ ਤੇ ਜਾ ਕੇ ਨਤਮਸਤਕ ਹੋ ਕੇ ਮਾਫੀਆਂ ਮੰਗ ਕੇ ਤੁਸੀਂ ਸਿੱਖਾਂ ਦੇ ਨਾਲ ਇਨਸਾਫ ਕਰੋ, ਨਹੀਂ ਤੇ ਆਉਣ ਵਾਲਾ ਸਮਾਂ ਸਿੱਖ ਤੁਹਾਡੇ ਤੋਂ ਇਨਸਾਫ ਆਪ ਲੈਣਗੇ। ਆਓ ਸਾਰੇ। ਇਸ ਤੋਂ ਬਾਅਦ ਭਾਈ ਚਰਨਜੀਤ ਸਿੰਘ ਜੀ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੁਸਤਾਨ ਦੀ ਹਕੂਮਤ 47 ਤੋਂ ਲੈ ਕੇ ਅੱਜ ਤੱਕ ਜੋ ਸਿੱਖਾਂ ਦੇ ਨਾਲ ਦੂਜੇ ਦਰਜੇ ਦੇ ਸ਼ਹਿਰੀ ਦਾ ਜ਼ੁਲਮ ਕਰ ਰਹੀ ਆ, ਇਹ ਆਪਣਾ ਹੀ ਕਾਨੂੰਨ ਨੂੰ ਨਹੀਂ ਮੰਨਦੇ ਹੈਗੇ। ਉੱਥੇ ਕੋਈ ਡੈਮੋਕ੍ਰੇਸੀ ਨਹੀਂ, ਡਿਕਟੇਟਰਸ਼ਿਪ ਆ।
ਜਿਸ ਤਰ੍ਹਾਂ ਤੁਸੀਂ 47 ਤੋਂ ਲੈ ਕੇ ਅੱਜ ਤੱਕ ਦੇਖਦੇ ਆ ਸਿੱਖਾਂ ਨਾਲ ਧੱਕਾ ਹੁੰਦਾ ਆ, ਜੋ ਸਿੱਖ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦੇ ਹਨ। ਜੇ ਅਸੀਂ ਭਾਈ ਜਸਵੰਤ ਸਿੰਘ ਖਲੜਾ ਦੀ ਗੱਲ ਕਰੀਏ, ਉਹਨਾਂ ਨੇ ਕਲਮ ਚੱਕੀ ਸੀ, ਕੋਈ ਅੱਤਵਾਦੀ ਨਹੀਂ ਸੀ। ਉਹਨਾਂ ਨੂੰ ਦੱਸਿਆ ਸੀ ਪੰਜਾਬ ਦੀ ਹਕੂਮਤ ਨੂੰ ਤੇ ਸੈਂਟਰ ਦੀ ਹਕੂਮਤ ਨੂੰ, ਤੁਸੀਂ ਸਿੱਖਾਂ ਦੇ ਨਿਆਣੇ ਜੋ ਸਿਰ ਤੇ ਜਿਹਨਾਂ ਦੇ ਪੱਗ ਬੰਨੀ ਇਹਨਾਂ ਨੂੰ ਚੱਕ ਚੱਕ ਕੇ ਜੋ ਕਿ ਝੂਠੇ ਮੁਕਾਬਲੇ ਬਣਾ ਕੇ ਨਹਿਰਾਂ 'ਚ ਸੱਟ ਦਿੱਤਾ ਤੇ ਮਾਪਿਆਂ ਨੂੰ ਲਾਸ਼ਾਂ ਵੀ ਨਹੀਂ ਮਿਲੀਆਂ। ਤੇ ਆਖਰ ਜਦੋਂ ਉਹ ਸੱਚ ਲੋਕਾਂ ਦੇ ਸਾਹਮਣੇ ਆਇਆ ਤੇ ਹਿੰਦੁਸਤਾਨ ਦੀ ਹਕੂਮਤ ਤੋਂ ਸੱਚ ਉਹ ਜਿਹੜਾ ਬਰਦਾਸ਼ਤ ਨਹੀਂ ਹੋਇਆ ਤੇ ਖਾਲੜਾ ਸਾਹਿਬ ਨੂੰ ਵੀ ਦਿਨ ਦਿਹਾੜੇ ਘਰੋਂ ਚੱਕ ਕੇ ਤਸੀਹੇ ਦੇ ਕੇ ਟੁਕੜੇ ਟੁਕੜੇ ਕਰਕੇ ਨਹਿਰ 'ਚ ਬਹਾਤਾ, ਸ਼ਹੀਦ ਕਰ ਦਿੱਤਾ। ਤੇ ਉਹਨਾਂ ਨੇ ਸਿਰਫ ਕਲਮ ਚੱਕੀ ਸੀ ਕਿ ਅੱਤਵਾਦੀ ਨਹੀਂ ਸਨ। ਇਸੇ ਤਰ੍ਹਾਂ ਜਥੇਦਾਰ ਗੁਰਦੇਵ ਸਿੰਘ ਕੌਂਕੇ, ਜਿਨ੍ਹਾਂ ਦੀ ਅੱਜ ਤੱਕ ਹਲੇ FIR ਨਹੀਂ ਹੋਈ, ਉਹਨਾਂ ਨੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਸੀ, ਮਾਈਕ ਚੱਕਿਆ ਸੀ। ਉਹ ਕੌਮ ਦੇ ਜਥੇਦਾਰ ਸਨ ਤੇ ਉਹਨਾਂ ਨੂੰ ਵੀ ਚੱਕ ਕੇ ਉਹ ਪੰਥਕ ਸਰਕਾਰ ਨੇ ਹਿੰਦੁਸਤਾਨ ਦੇ ਕਹਿਣੇ ਤੇ ਸ਼ਹੀਦ ਕਰ ਦਿੱਤਾ। ਤੇ ਇਹ ਜਿਹੜੇ ਸਾਡੇ ਸੂਰਵੀਰ ਯੋਧੇ ਆ, ਇਹਨਾਂ ਨੇ ਕਿਸੇ ਨੇ ਕਲਮ ਚੱਕੀ, ਕਿਸੇ ਨੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਔਰ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ। ਇਸ ਗੱਲ ਨੂੰ ਵੀ ਉਹ ਜੁਰਮ ਸਮਝਦੇ ਸੀ, ਇਹਨਾਂ ਦੇ ਅੱਤਵਾਦੀ ਦਾ ਸਾਫ਼ ਨਹੀਂ ਬਣਿਆ। ਉਸੇ ਹੀ ਲੜੀ ਦੇ ਵਿੱਚ ਸਾਡੇ ਹੋਰ ਸੂਰਵੀਰ ਯੋਧੇ ਜੋ ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ ਜਦੋਂ ਪੰਜਾਬ ਦੇ ਵਿੱਚ ਏਦਾਂ ਜ਼ੁਲਮ ਹੋ ਰਿਹਾ ਸੀ, ਬੇਅੰਤਾ ਬੁੱਚੜ ਕਰ ਰਿਹਾ ਸੀ ਤੇ ਉਹਨੂੰ ਬਣਦੇ ਕਰਮਾਂ ਦੀ ਸਜ਼ਾ ਦਿੱਤੀ, ਕਿਉਂਕਿ ਡਿਕਟੇਟਰਸ਼ਿਪ ਸੀ, ਕੋਈ ਕਾਨੂੰਨ ਨਾਂ ਦੀ ਚੀਜ਼ ਹੀ ਨਹੀਂ ਸੀਗੀ। ਘਰ ਘਰ ਚੱਕ ਕੇ ਮੁੰਡੇ ਮਾਰ ਦਿੱਤੇ ਤੇ ਉਹਨਾਂ ਨੇ ਇਹਨੂੰ ਸਜ਼ਾ ਦਿੱਤੀ ਤੇ ਉਹ ਜੇਲ੍ਹਾਂ 'ਚ ਬੈਠੇ। ਅੱਜ ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ ਪਰ ਬਾਹਰ ਨਹੀਂ ਆ ਰਿਹਾ। ਬਾਹਰ ਕਿਉਂ ਨਹੀਂ ਆ ਰਿਹਾ? ਹਕੂਮਤ ਕਹਿ ਰਹੀ ਆ ਵੀ ਸਾਡੀ ਈਨ ਮੰਨ ਲਓ ਤੇ ਬਾਹਰ ਕੱਢ ਦਿੰਦੇ ਆ, ਕਿਉਂਕਿ ਖਾਲਸਾ ਜਾਂ ਬਾਗੀ ਜਾਂ ਬਾਦਸ਼ਾਹ ਈਨ ਨਹੀਂ ਕਿਸੇ ਦੀ ਮੰਨਦਾ। ਇਹ ਤੁਸੀਂ ਦੇਖਦੇ ਆ ਬੱਬਰ ਖਾਲਸਾ ਦੀ ਲਹਿਰ ਚੱਲੀ ਆ ਪੂਰੇ ਵਰਲਡ ਦੇ ਵਿੱਚ ਤੇ ਉਹਨਾਂ ਨੇ ਇੱਥੋਂ ਜਾ ਕੇ ਵੀ ਜਥੇਦਾਰ ਤਰਵਿੰਦਰ ਸਿੰਘ ਪਰਮਾਰ, ਜੋ ਕਿ ਇੱਥੇ ਸਾਡੇ ਸਿੰਘ ਖੜੇ ਆ, ਸਰਦਾਰ ਸੰਤੋਖ ਸਿੰਘ ਖੇਲਾ, ਇਹਨਾਂ ਦੇ ਨਜ਼ਦੀਕੀ ਸਾਥੀ ਸਨ, ਉਹਨਾਂ ਨੇ ਜਾ ਕੇ ਤੋਂ ਸ਼ਹੀਦੀਆਂ ਦਿੱਤੀਆਂ। ਫਿਰ ਬੰਬੇ ਤੋਂ ਭਾਈ ਸੰਦੀਪ ਸਿੰਘ ਦੀਪ ਸਿੱਧੂ, ਜੋ ਕੋਵਿਡ ਦੁਆਰਾ ਪੰਜਾਬ ਦੇ ਹੱਕਾਂ ਦੀ ਗੱਲ ਲੱਗਾ, ਪੰਜਾਬ ਦੀ ਧਰਤੀ ਤੇ ਆ ਗਿਆ ਸਾਰਾ ਕੁਝ ਛੱਡ ਕੇ, ਔਰ ਉਹ ਸਮਝ ਚੁੱਕਾ ਸੀਗਾ ਵੀ ਸਿੱਖਾਂ ਨੂੰ ਮਾਰ ਮੁਕਾਉਣ ਲਈ ਬੀਜੇਪੀ ਕਿੱਦਾਂ ਤਤਪਰ ਹੋਈ ਆ। ਤੇ ਉਹਨੇ ਲਗਜ਼ਰੀ ਲਾਈਫ ਛੱਡ ਕੇ ਜੇ MP ਜਾਂ ਮੁੱਖ ਮੰਤਰੀ ਵੀ ਬਣਨਾ ਚਾਹੁੰਦਾ ਸੀ, ਉਹ ਬਣ ਸਕਦਾ ਸੀ। ਇੱਕ ਵਰਲਡ ਲੈਵਲ ਦਾ ਵਕੀਲ ਖੜਾ ਛੱਡ ਕੇ ਉਹਦੇ ਅੰਦਰੋਂ ਅਣਖ ਜਾਗ ਗਈ ਵੀ ਭਾਈ ਇਹ ਤਾਂ ਸਾਡੀ ਕੌਮ ਨੂੰ ਮਿਟਾਉਣਾ ਚਾਹੁੰਦੇ ਆ। ਤੇ ਉਸ ਦਾ ਵੀ ਝੂਠਾ ਉਹਨੇ ਕੌਮ ਨੂੰ ਜਾਗਰੂਕ ਕੀਤਾ ਤੇ ਉਸ ਦਾ ਵੀ ਝੂਠਾ ਐਕਸੀਡੈਂਟ ਕਰਾ ਕੇ ਉਹਨੂੰ ਸ਼ਹੀਦ ਕਰ ਦਿੱਤਾ, ਉਹਨੂੰ ਕਤਲ ਕਰ ਦਿੱਤਾ। ਇਹ ਜੋ ਬਾਹਰਲੇ ਮੁਲਕਾਂ 'ਚ ਬੈਠੇ ਜਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਜਥੇਬੰਦੀ ਦੇ ਸਿੰਘ, ਭਾਈ ਅਮਰਪਾਲ ਸਿੰਘ ਜਦੋਂ ਦੁਬਈ ਤੋਂ ਜਾ ਕੇ ਉੱਥੇ ਜਾ ਕੇ ਪ੍ਰਚਾਰ ਕੀਤਾ, ਪ੍ਰਚਾਰ ਕੀ ਕੀਤਾ, ਸਿੱਖਾਂ ਦੇ ਪੁੱਤਾਂ ਨੂੰ ਸਿੱਖੀ ਨਾਲ ਜੋੜਿਆ ਤੇ ਨਾਲ ਦੀ ਨਾਲ ਜੋ ਚਿੱਟੇ ਦਾ ਵਪਾਰ ਹੋ ਰਿਹਾ ਸੀ ਉਹ ਲੀਡਰਾਂ ਦਾ ਜਾਂ ਹਿੰਦੁਸਤਾਨ ਦੀਆਂ ਏਜੰਸੀਆਂ ਦਾ ਘਟਦਾ ਜਾ ਰਿਹਾ ਸੀ, ਜੋ ਮੌਤਾਂ ਹੋ ਰਹੀਆਂ ਸੀ ਉਹ ਬੰਦ ਹੋਈਆਂ ਸੀ। ਤੇ ਹਕੂਮਤ ਨੂੰ ਇਹ ਗੱਲ ਜਿਹੜੀ ਆ ਉਹ ਬਰਦਾਸ਼ਤ ਨਹੀਂ ਹੋਈ ਵੀ ਇਹ ਬੰਦਾ ਜਿਹੜਾ ਇੱਕ 28 ਸਾਲ ਦਾ ਨੌਜਵਾਨ ਬਾਹਰੋਂ ਆ ਕੇ ਇਹ ਕਿੰਨੀ ਪਪੂਲਰ ਹੋ ਗਿਆ ਆ ਔਰ ਸਿੱਖਾਂ ਦੇ ਬੱਚਿਆਂ ਨੂੰ ਇਹ ਜਾਗਰੂਕ ਕਰ ਰਿਹਾ ਆ, ਅਸੀਂ ਆਜ਼ਾਦੀ ਕਿੱਦਾਂ ਲੜਨੀ ਆ। ਤੇ ਹਕੂਮਤ ਨੇ ਉਹੀ ਕੁਝ ਕੀਤਾ ਜੋ ਸਾਡੇ ਅੱਗੇ ਜੁਝਾਰੂਆਂ ਨੇ ਕੀਤਾ, ਚਾਹੇ ਉਹ ਜਸਵੰਤ ਸਿੰਘ ਖਲੜਾ ਹੋਣ, ਚਾਹੇ ਗੁਰਦੇਵ ਸਿੰਘ ਕੌਂਕੇ ਹੋਣ, ਚਾਹੇ ਜਥੇਦਾਰ ਜਗਤਾਰ ਸਿੰਘ ਹਵਾਰਾ ਉਹਨਾਂ ਦੇ ਸਾਥੀ ਹੋਣ, ਤੇ ਚਾਹੇ ਦੀਪ ਸਿੰਘ ਸਿੱਧੂ ਹੋਵੇ ਤੇ ਚਾਹੇ ਅਮਰਤਪਾਲ ਹੋਵੇ। ਹਕੂਮਤ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਕਰਦੀ ਵੀ ਜੋ ਸਿੱਖਾਂ ਦੇ ਹੱਕਾਂ ਦੀ ਗੱਲ ਕਰਦਾ ਆ। ਉੱਥੇ ਡਿਕਟੇਟਰਸ਼ਿਪ, ਉੱਥੇ ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ। ਅੱਜ ਜਿਹੜੇ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਸਿੰਘ ਉੱਥੇ ਭੁੱਖ ਹੜਤਾਲ ਰੱਖੀ ਆ, ਉਹਨਾਂ ਤੇ NSA ਲਾਈ ਆ, ਉਹਨਾਂ ਦਾ ਜ਼ੁਲਮ ਕੀ ਸੀਗਾ? ਉਹਨਾਂ ਦਾ ਇੰਨੇ ਜ਼ੁਲਮ ਸੀਗਾ ਵੀ ਸਿੱਖਾਂ ਨੂੰ, ਸਿੱਖੀ ਦੇ ਬੱਚਿਆਂ ਨੂੰ ਸਿੱਖੀ ਸੁਣਾਉਂਦੇ ਸੀਗੇ, ਇਹ ਤੋਂ ਜ਼ਿਆਦਾ ਉਹਨਾਂ ਦਾ ਕੋਈ ਜ਼ੁਲਮ ਨਹੀਂ ਸੀਗਾ। ਤੋਂ ਜਿਹੜੀ ਸਾਡੀ ਪੰਜਾਬ ਸਰਕਾਰ ਵਾ, ਜਿਹੜੇ ਲੋਕਾਂ ਨੇ ਇੱਥੋਂ ਵੀ ਆਮ ਆਦਮੀ ਨੂੰ ਜਿਹੜੇ ਘਰਾਂ 'ਚ ਬਾੜ-ਬਾੜ ਕੇ ਸਨਮਾਨਿਤ ਕਰਦੇ ਆ ਤੇ ਕੁਛ ਸਾਡੇ ਇਹ ਗੁਰੂ ਘਰ ਦੇ ਕਮੇਟੀਆਂ ਦੇ ਵੀ ਬੰਦੇ ਆ, ਇਹਨਾਂ ਨੂੰ ਸਨਮਾਨਿਤ ਕਰਦੇ ਇੱਥੇ ਆਇਆ ਨੂੰ। ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਆ ਵੀ ਭਾਈ ਤੁਸੀਂ ਉਹਨਾਂ ਨੂੰ ਪੁੱਛੋ, ਹੁਣ ਉਹ ਸਰਕਾਰ ਦੇ ਵਿੱਚ ਆ ਵੀ ਤੁਸੀਂ ਸਾਡੇ ਗੱਭਰੂ ਨੌਜਵਾਨ ਮੁੰਡੇ ਜਿਹੜੇ ਆ ਆਪਣੇ ਆਪਣੇ ਇਲਾਕਿਆਂ ਦੇ 92 ਤੁਸੀਂ MLA ਆ, ਆਵਾਜ਼ ਕਿਉਂ ਨਹੀਂ ਉਠਾਉਂਦੇ ਉਹਨਾਂ ਬਾਰੇ? ਸਾਡਾ ਹੱਕ ਬਣਦਾ ਤੁਸੀਂ ਆਪਣੇ ਇਲਾਕੇ ਦੇ
ਜਿਹੜੀ ਆ ਤੁਹਾਡੀ ਲੋਕਾਂ ਨੇ ਵੋਟਾਂ ਪਾਈਆਂ ਪੰਜਾਬ ਦੇ, ਪੰਜਾਬ ਨਾਲ ਖੜਨ ਦਾ ਅੱਜ ਕੋਈ ਨਹੀਂ ਬੋਲ ਰਿਹਾ ਹੈਗਾ। ਸੋ ਸਾਡਾ ਬਾਹਰਲੇ ਸਿੱਖਾਂ ਦਾ ਹਮੇਸ਼ਾ ਇਹੀ ਰਿਹਾ ਆ ਬਈ ਜੋ ਪੰਜਾਬ ਦੇ ਵਿੱਚ ਧਿਰਾਂ ਕੰਮ ਕਰ ਰਹੀਆਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਬਾਸਪਾਲ ਪੰਜਾਬ ਦੇ ਜਾਂ ਹੋਰ ਪੰਥਕ ਧਿਰਾਂ, ਅਸੀਂ ਤਨੋਂ ਮਨੋਂ ਤੁਹਾਨੂੰ ਉਹਨਾਂ ਦਾ ਸਾਥ ਦਿੰਦੇ ਆ। ਜੇ ਰੈਫਰੈਂਡਮ ਦੀ ਗੱਲ ਹੁੰਦੀ ਆ ਦੁਨੀਆ ਭਰ, ਅਸੀਂ ਉਹਦਾ ਵੀ ਸਾਥ ਦਿੰਦੇ ਆ ਔਰ ਸਾਡਾ ਫਰਜ਼ ਬਣਦਾ ਸਾਥ ਦੇਣ ਦਾ, ਆਵਾਜ਼ ਨੂੰ ਬੁਲੰਦ ਰੱਖਣਾ। ਕਿਉਂਕਿ ਇਹ ਜਿਹੜੀ ਆਵਾਜ਼ ਤੁਸੀਂ ਇੱਥੇ ਆ ਕੇ ਇਹਨਾਂ ਦੇ ਹਾਈ ਕਮਿਸ਼ਨ ਸਾਹਮਣੇ ਇਹ ਆਪਾਂ ਬੁਲੰਦ ਕਰਦੇ ਨਾ ਤਾਂ ਜਰੀ ਨਹੀਂ ਜਾਂਦੀ, ਚਾਹੇ ਆਪਾਂ ਗੁਰੂ ਘਰਾਂ ਦੀਆਂ ਸਟੇਜਾਂ ਤੋਂ ਕਰਦੇ ਆ ਉਹ ਵੀ ਨਾ ਤੋਂ ਜਰੀ ਨਹੀਂ ਜਾਂਦੀ। ਅਸੀਂ ਨਗਰ ਕੀਰਤਨ ਦੇ ਖਾਲਸਾ ਦੇ ਝੰਡੇ ਲਾਉਂਦੇ ਨਾ ਤੋਂ ਜਰੀ ਨਹੀਂ ਜਾਂਦੀ ਹੈਗੀ। ਸੋ ਇਹ ਕਹਿੰਦੇ ਆ ਜੀ ਪੰਜਾਬ ਜਾ ਕੇ ਗੱਲ ਕਰੋ, ਤੁਸੀਂ ਵੀ ਉੱਥੇ ਹੀ ਤੁਹਾਨੂੰ ਫੜ ਕੇ ਜੇਲ੍ਹਾਂ 'ਚ ਛੱਡ ਦਈਏ, ਝੂਠੇ ਕੇਸ ਪਾ ਕੇ, ਬਾਅਦ ਤੁਹਾਡੀ ਬਾਤ ਨਾ ਪੁੱਛੇ। ਅਮਰਤਪਾਲ ਸਿੰਘ ਗਿਆ ਸੀ, ਦੱਸੋ ਕੀ ਕੀਤਾ ਇਹਨਾਂ ਨੇ? ਕੋਈ ਉਹਨਾਂ ਨੇ ਕਤਲ ਕੀਤਾ ਸੀ, ਕੋਈ ਚੋਰੀ ਕੀਤੀ, ਡਕੈਤੀ ਕੀਤੀ, ਕੌਮ ਦੀ ਗੱਲ ਕੀਤੀ ਸੀ। ਕਿਉਂਕਿ ਉੱਥੇ ਕੋਈ ਕਾਨੂੰਨਾਂ ਦੀ ਨੇਮ ਨਹੀਂ, ਡਿਕਟੇਟਰਸ਼ਿਪ ਆ, ਦੁਨੀਆ ਭਰ ਜਾਣ ਚੁੱਕੀ ਹੋਈ ਆ ਕਿਸ ਤਰ੍ਹਾਂ ਇਹਨਾਂ ਨੇ ਸਿੱਖਾਂ ਦੇ ਕਤਲ ਕੀਤੇ। ਇੰਨੀ ਠੰਡ ਦੇ ਵਿੱਚ ਪਹੁੰਚੇ ਹਨ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਅੱਜ ਅਸੀਂ ਆਪਣੇ ਸਿੱਖ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਸਾਥੀਆਂ ਦੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਤੇ ਅਣਮਨੁੱਖੀ ਤਸ਼ੱਦਦ ਕੀਤਾ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ, ਉਸ ਦੇ ਵਿਰੋਧ ਵਿੱਚ ਆਪਾਂ ਇੱਥੇ ਇਕੱਤਰ ਹੋਏ ਹਾਂ। ਸੋ ਸਾਡਾ ਇੱਥੇ ਇਕੱਤਰ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕੋਈ ਭੀਖ ਜਾਂ ਖੈਰਾਤ ਮੰਗ ਰਹੇ ਹਾਂ ਸਰਕਾਰ ਤੋਂ। ਸੋ ਅਸੀਂ ਆਪਣੀ ਜੁਰਤ ਨਾਲ ਆਪਣੇ ਹੱਕ ਇਨਸਾਫ ਲੈਣ ਲਈ, ਧੌਣ ਤੇ ਗੋਡਾ ਰੱਖਣ ਲਈ ਅਸੀਂ ਇੱਥੇ ਪਹੁੰਚੇ ਹਾਂ। ਇੱਕ ਸਮਾਂ ਹੁੰਦਾ ਸੀ ਜਦੋਂ ਮੁਗਲ ਸਾਡੇ ਤੇ ਜ਼ਬਰ ਜ਼ੁਲਮ ਕਰਦੇ ਸੀ, ਇਹ ਅਸੀਂ ਕਹਿੰਦੇ ਸੀ ਮੰਨੂ ਸਾਡੀ ਦਾਤਰੀ। ਸੋ ਅੱਜ ਅਸੀਂ ਕਹਾਂਗੇ ਹਿੰਦੂ ਤਵੀ ਹਕੂਮਤ ਸਾਡੀ ਦਾਤਰੀ, ਅਸੀਂ ਹਿੰਦੂ ਤਵੀ ਹਕੂਮਤ ਤੇ ਸੋਏ, ਜਿਉਂ-ਜਿਉਂ ਹਿੰਦੂ ਤਵੀ ਹਕੂਮਤ ਸਾਨੂੰ ਵੱਢਦੀ ਅਸੀਂ ਦੂਣ ਸਵਾਏ ਹੋਏ। ਸੋ ਇੱਕ ਸਮਾਂ ਸੀਗਾ ਕਿ ਜਦੋਂ ਦੁਨੀਆ ਤੇ ਯੂਐਨਓ ਵਰਗੀ ਸੰਸਥਾ, ਰਾਸ਼ਟਰੀ ਸੰਯੁਕਤ ਸੰਗਠਨ ਅਜੇ ਨਹੀਂ ਬਣਿਆ ਸੀ। ਉਹ ਸਮਾਂ ਸੀ ਜਦੋਂ ਸਾਡੇ ਗੁਰੂ ਸਾਹਿਬਾਨਾਂ ਦਾ ਬੰਦ ਕੱਟਿਆ ਗਿਆ, ਚਰਖੜੇ ਤੇ ਚੜੇ ਗਏ, ਆਰਿਆਂ ਨਾਲ ਚਰਾਏ ਗਏ। ਤੇ ਉਹ ਸਮਾਂ ਹੁੰਦਾ ਸੀ ਜਦੋਂ ਰਾਜੇ ਦੇ ਹੁਕਮ ਨੂੰ ਕਾਨੂੰਨ ਮੰਨਿਆ ਜਾਂਦਾ ਸੀ ਤੇ ਰਾਜਾ ਜਿਹਨੂੰ ਚਾਹੇ ਜਦੋਂ ਚਾਹੇ ਉਹਦਾ ਕਤਲ ਕਰ ਦੇਵੇ, ਉਹਨੂੰ ਫਾਂਸੀ ਚਾੜ ਦੇਵੇ ਤੇ ਉਹਨੂੰ ਕੋਈ ਪੁੱਛਣ ਵਾਲਾ ਨਹੀਂ ਸੀਗਾ। ਰਾਸ਼ਟਰੀ ਸੰਯੁਕਤ ਸੰਗਠਨ ਸੰਸਥਾ ਜਿਹੜੀ ਆ ਉਹ ਵੀ ਦੁਨੀਆ ਤੇ ਲਾਗੂ ਹੋ ਗਈ, ਉਹਨਾਂ ਦੇ ਕਾਨੂੰਨ। ਤੇ ਅੱਜ ਜ਼ਿਲ੍ਹਿਆਂ ਦੇ ਵਿੱਚ ਵੀ ਹਿਊਮਨ ਰਾਈਟ ਲਈ ਕਿੰਨੀਆਂ ਜਥੇਬੰਦੀਆਂ ਸੰਸਥਾਵਾਂ ਬਣੀਆਂ ਹਨ। ਹੋਣ ਦੇ ਬਾਵਜੂਦ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਰਗਿਆਂ ਦੇ ਉਹਨਾਂ ਦੇ ਸਾਥੀਆਂ ਦੇ ਕਮਰਿਆਂ ਦੇ ਵਿੱਚ ਕੈਮਰੇ ਲਗਾਏ ਜਾਣ, ਉਹਨਾਂ ਦੇ ਬਾਥਰੂਮਾਂ ਦੇ ਵਿੱਚ ਕੈਮਰੇ ਲਗਾਏ ਜਾਣ। ਉਸ ਦਾ ਕਾਰਨ ਸਿਰਫ ਇਹੀ ਹੈ ਕਿ ਜਦੋਂ ਜਿਹੜੀ ਭਾਰਤੀ ਹਕੂਮਤ ਆ ਪਹਿਲਾਂ ਇਹ ਲਾਲਚ ਦਿੰਦੀ ਹੈ, ਨਹੀਂ ਬਸ ਚਾਹੁੰਦੇ, ਫਿਰ ਇਹ ਉਹਨਾਂ ਨੂੰ ਡਰਾਉਂਦੀ ਆ, ਧਮਕਾਉਂਦੀ ਆ, ਲਾਸਟ ਹੁੰਦਾ ਵੀ ਅਸੀਂ ਕਿਸੇ ਤਰੀਕੇ ਨਾਲ ਇਹਨਾਂ ਨੂੰ ਬਲੈਕਮੇਲ ਕਰੀਏ। ਸੋ ਬਾਥਰੂਮਾਂ 'ਚ ਕੈਮਰੇ ਫਿੱਟ ਕਰਨ ਦਾ ਮਤਲਬ ਸਿਰਫ ਇੱਕੋ ਹੀ ਆ ਕਿ ਉਹਨਾਂ ਦੀ ਅਸੀਂ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰੀਏ। ਸੋ ਜਿਸ ਦੇ ਵਿਰੋਧ ਵਿੱਚ ਆਪਾਂ ਇਕੱਠੇ ਹੋਏ ਆ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਾਡੇ ਵੀਰ ਭੈਣਾਂ, ਬਜ਼ੁਰਗ, ਮਾਤਾਵਾਂ, ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਅਤੇ ਹੋਰ ਬੰਦੀ ਸਿੰਘ ਜਿਨ੍ਹਾਂ ਨੇ ਉੱਥੇ ਮੋਰਚਾ ਲਾਇਆ, ਅਸੀਂ ਵੀ ਆਪਣੇ ਪਰਿਵਾਰਾਂ, ਰਿਸ਼ਤੇਦਾਰਾਂ ਨੂੰ ਫੋਨ ਕਰਕੇ ਉਸ ਦੀ ਸਹਿਯੋਗ ਕਰੀਏ ਤਾਂ ਕਿ ਅਸੀਂ ਜਿੰਨੇ ਵੀ ਸਾਡੇ ਸਿੱਖ ਉੱਥੇ ਭੁੱਖ ਹੜਤਾਲ ਤੇ ਬੈਠੇ ਹਨ ਤੇ ਜਿਨ੍ਹਾਂ ਦੇ ਵਿੱਚੋਂ ਭਾਈ ਬਸੰਤ ਸਿੰਘ ਜਿਨ੍ਹਾਂ ਨੇ ਪਾਣੀ ਦਾ ਵੀ ਤਿਆਗ ਕੀਤਾ ਹੋਇਆ ਹੈ। ਸੋ ਅਸੀਂ ਖਾਦਸਾ ਜ਼ਾਹਰ ਕਰਦੇ ਹਾਂ ਕਿ ਹੋ ਸਕਦਾ ਕਿ ਉਹਨਾਂ ਦੀ ਜਾਨ ਜਿਹੜੀ ਆ ਖਤਮ ਹੋ ਜਾਵੇ, ਜਿਹਦੇ ਕਰਕੇ ਅਸੀਂ ਭਾਰਤੀ ਹਕੂਮਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਜੇਕਰ ਸਾਡੇ ਕਿਸੇ ਵੀ ਸਿੱਖ ਤੇ ਉਸ ਦੀ ਜਾਨ ਚਲੀ ਗਈ, ਇਸ ਦੀ ਜ਼ਿੰਮੇਵਾਰ ਪੰਜਾਬ ਅਤੇ ਭਾਰਤ ਸਰਕਾਰ ਹੋਵੇਗੀ। ਅੱਜ ਤੁਸੀਂ ਦੇਖੋ ਹਰਿਆਣਾ ਸਰਕਾਰ ਪੰਜਾਬ ਦੇ ਵਿੱਚ ਸਾਡੇ ਕਿਸਾਨਾਂ ਤੇ ਗੋਲੀਆਂ ਚਲਾ ਰਹੀ ਹੈ ਔਰ ਪੰਜਾਬ ਦਾ ਮੁੱਖ ਮੰਤਰੀ ਜਿਸ ਦੇ ਹੱਥਾਂ 'ਚ ਚੂੜੀਆਂ ਤੇ ਮੂੰਹ 'ਚ ਘੁੰਗੜੀਆਂ ਪਾਈਆਂ ਹੋਣ, ਉਹ ਇੱਕ ਵਾਰ ਵੀ ਉਹਦੇ ਜ਼ਮਾਨ 'ਚੋਂ ਨਹੀਂ ਨਿਕਲਿਆ ਕਿ ਦੂਸਰੀ ਸਟੇਟ ਦੀ ਜਿਹੜੀ ਪੁਲਿਸ ਆ ਸਾਡੇ ਪੰਜਾਬ ਦੇ ਵਿੱਚ ਐਂਟਰ ਕਿਵੇਂ ਹੋਈ ਆ। ਸੋ ਪੰਜਾਬ ਤੇ ਦਿੱਲੀ ਇਹ ਦੋਵੇਂ ਇਕੱਠੇ ਹਨ ਔਰ ਇਹਨਾਂ ਦੀ ਰਖੇਲ ਬਣ ਕੇ ਉਹ ਵਿਚਰ ਰਿਹਾ ਹੈ ਭਗਵੰਤ ਮਾਨ। ਸੋ ਦੂਸਰੀ ਗੱਲ ਮੈਂ ਦੱਸਣਾ ਚਾਹੁੰਦਾ ਹਾਂ, ਜੇਕਰ ਸਿੱਖ ਕੁਰਬਾਨੀਆਂ ਕਰਕੇ ਇਸ ਹਿੰਦੁਸਤਾਨ ਨੂੰ ਆਜ਼ਾਦ ਨਾ ਕਰਵਾਉਂਦੇ ਤਾਂ ਅੱਜ ਅਮਿਤ ਸ਼ਾਹ, ਨਰਿੰਦਰ ਮੋਦੀ ਔਰ ਜਿੰਨੇ ਵੀ ਕੌਂਸਲਰ ਆ ਤੇ ਇਹਨਾਂ ਨੇ ਅੱਜ ਧੋਤੀਆਂ ਦੀ ਜਗ੍ਹਾ
ਸਲਵਾਰਾਂ ਪਾਈਆਂ ਹੋਣੀਆਂ ਸੀ, ਇਹਨਾਂ ਦੇ ਸਿਰਾਂ ਤੇ ਬੋਦੀਆਂ ਜਗ੍ਹਾ ਇਹਨਾਂ ਨੇ ਗੰਜਾ ਕਢਾਈਆਂ ਹੋਣੀਆਂ ਸੀ, ਔਰ ਇਹਨਾਂ ਦੀਆਂ ਧੀਆਂ ਭੈਣਾਂ ਨੇ ਸਾੜੀਆਂ ਦੀ ਜਗ੍ਹਾ ਬੁਰਕਿਆਂ ਵਿੱਚ ਹੋਣਾ ਸੀ, ਤੇ ਇਹਨਾਂ ਨੇ ਰਾਮ ਰਾਮ ਕਹਿਣ ਦੀ ਬਜਾਏ ਅੱਲਾ ਅੱਲਾ ਕਰਦੇ ਹੋਣਾ ਸੀਗਾ। ਸੋ ਜਿੰਨੇ ਵੀ ਸਾਡੇ ਵੀਰ ਇੱਥੇ ਪਹੁੰਚੇ ਹਨ, ਸੋ ਸਮਾਂ ਬਹੁਤ ਘੱਟ ਹੋਣ ਕਰਕੇ ਮੈਂ ਇੱਥੇ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਟ੍ਰੇਲੀਆ, ਨਿਊਜ਼ੀਲੈਂਡ, ਯੂਰਪ, ਸਾਰਾ ਇੰਗਲੈਂਡ, ਸਾਰੀਆਂ ਦੁਨੀਆ ਦੀਆਂ ਸੁਪਰ ਪਾਵਰ ਤੁਹਾਡੇ ਨਾਲ ਆ ਕੇ ਖੜੀਆਂ। ਨੇਟੋ ਨੇ ਦੁਬਾਰਾ ਖਾਲਿਸਤਾਨ ਦਾ ਨਕਸ਼ਾ ਰਿਲੀਜ਼ ਕਰ ਦਿੱਤਾ ਹੈ। ਖਾਲਸਾ ਜੀ ਹੁਣ ਸਾਡੇ ਹੱਥ ਵਸ ਹੈ, ਅਸੀਂ ਕੀ ਕਰਨਾ ਹੈ। ਸਾਡਾ ਫਰਜ਼ ਬਣਦਾ ਜਿਸ ਵੀ ਤਰੀਕੇ ਨਾਲ ਕੋਈ ਵੀ ਜਥੇਬੰਦੀ ਖਾਲਿਸਤਾਨ ਦੀ ਮੁਹਿੰਮ ਵਿੱਚ ਆਪਣਾ ਹਿੱਸਾ ਪਾਉਂਦੀ ਹੈ, ਯੋਗਦਾਨ ਪਾਉਂਦੀ ਹੈ, ਅਸੀਂ ਉਹਦਾ ਸਹਿਯੋਗ ਦਈਏ। ਸਾਰੀਆਂ ਜਥੇਬੰਦੀਆਂ ਜੋ ਖਾਲਿਸਤਾਨ ਲਈ ਲੜ ਰਹੀਆਂ ਉਹ ਸਾਡੀਆਂ ਨੇ। ਹਰ ਇੱਕ ਜਥੇਬੰਦੀ ਆਪਣੇ ਤਰੀਕੇ ਨਾਲ ਆਪਣੀ ਸੇਵਾ ਵਿੱਚ ਯੋਗਦਾਨ ਪਾ ਰਹੀ ਆ। ਕਿਸੇ ਦੀਆਂ ਲੱਤਾਂ ਨਾ ਖਿੱਚੋ, ਉਹ ਦਿਨ ਦੂਰ ਨਹੀਂ ਜਦੋਂ ਖਾਲਿਸਤਾਨ ਆਜ਼ਾਦ ਹੋ ਜਾਣਾ। ਖਾਲਸਾ ਜੀ ਇਕਮੁੱਠ ਹੋ ਕੇ ਅੱਜ ਚੱਲ ਰਹੇ ਰੈਫਰੈਂਡਮ ਦੇ ਵਿੱਚ ਆਪਣਾ ਯੋਗਦਾਨ ਪਾਈਏ। ਅਮਰੀਕਾ ਦੇ ਵਿੱਚ 30 ਮਾਰਚ ਨੂੰ ਵੋਟਾਂ ਪੈਣੀਆਂ ਨੇ, ਉੱਥੇ ਆਪਾਂ ਵੱਧ ਤੋਂ ਵੱਧ ਦਸੀਏ ਤੇ ਲੋਕਾਂ ਨੂੰ ਅਵੇਅਰਨੈਸ ਕਰੀਏ, ਆਪਣੇ ਮਿੱਤਰਾਂ ਰਿਸ਼ਤੇਦਾਰਾਂ ਨੂੰ ਦਸੀਏ ਵੀ ਵੱਧ ਤੋਂ ਵੱਧ ਵੋਟਾਂ ਵਿੱਚ ਹਿੱਸਾ ਪਾਓ। ਉਹ ਤੋਂ ਬਾਅਦ ਅਲਬਰਟਾ ਵਿੱਚ, ਉਹ ਤੋਂ ਬਾਅਦ ਕਿਵਕ ਦੇ ਵਿੱਚ ਵੋਟਾਂ ਪੈਣੀਆਂ, ਉੱਥੇ ਕਿਵਕ ਦੇ ਮੌਂਟਰੀਅਲ ਵਿੱਚ ਵੋਟਾਂ ਪੈਣਗੀਆਂ। ਆਪਾਂ ਸਾਰਿਆਂ ਨੇ ਵੱਧ ਚੜ ਕੇ ਹਿੱਸਾ ਲੈਣਾ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਕਮੁੱਠ ਹੋ ਕੇ ਉਸ ਚੱਲ ਰਹੇ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾਈਏ। ਮੈਂ ਕਹਾਂਗਾ ਕਿ ਇਹਨਾਂ ਨੇ ਕਿੰਨੇ ਸਿੰਘ ਸ਼ਹੀਦ ਕੀਤੇ ਨੇ। ਖਾਲਸਾ ਜੀ ਸਾਡੇ ਸਿੰਘ ਸ਼ਹੀਦ ਕੀਤਿਆਂ ਨਹੀਂ ਮੁੱਕਣੇ। ਅਸੀਂ ਉਹਨਾਂ ਚਿਰ ਤੱਕ ਜੰਗ ਨੂੰ ਜਾਰੀ ਰੱਖਣਾ ਜਿੰਨਾ ਚਿਰ ਤੱਕ ਖਾਲਿਸਤਾਨ ਆਜ਼ਾਦ ਨਹੀਂ ਹੋ ਜਾਂਦਾ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਮੈਂ ਨਾਲ ਦੀ ਨਾਲ ਇੱਕ ਗੱਲ ਹੋਰ ਕਹਿ ਦੇਣੀ ਚਾਹੁੰਦਾ ਕਿ ਰਾਤ ਨੂੰ USM ਮੀਡੀਆ ਜੋ ਚੱਲਦਾ ਹੈ ਨਾ, ਉਹ ਬਹੁਤ ਵਧੀਆ ਜਾਣਕਾਰੀ ਦਿੰਦਾ ਹੈ। ਉਹ ਜ਼ਰੂਰ ਦੇਖਿਆ ਕਰੋ, ਸੁਣਿਆ ਕਰੋ। ਐਵਰੀ ਡੇ ਜੋ ਵੀ ਅਪਡੇਟ ਹੁੰਦੀ ਆ ਉੱਥੇ ਉਹ ਦੱਸਿਆ ਕਰਦੇ ਨੇ। ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ। ਮੈਂ ਭਾਈ ਚਤਰ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ 2 ਮਿੰਟ ਵਾਸਤੇ ਉਹ ਆਉਣ ਤੇ ਉਹ ਤੋਂ ਬਾਅਦ ਆਪਾਂ ਸਮਾਪਤੀ ਵੱਲ ਨੂੰ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਰਾਜ ਚਲੇਗਾ, ਖਾਲਸਾ ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਅਸਲੀ ਕਾਰੇ ਤੇ ਸ਼ਹੀਦ ਕੀਤਾ। ਉਸ ਤੋਂ ਬਾਅਦ ਹੋਰ ਸਿੰਘਾਂ ਨੂੰ ਵੀ ਇਹਨਾਂ ਨੇ ਸ਼ਹੀਦ ਕਰਨ ਦੀ ਕੋਸ਼ਿਸ਼ ਕੀਤੀ ਆ ਜੋ ਫੜੇ ਗਏ ਆ। ਤੋ ਇਹ ਦੁਨੀਆ ਭਰ ਦੇ ਵਿੱਚ ਇਸ ਵੇਲੇ ਹਿੰਦੁਸਤਾਨ ਨੰਗਾ ਹੋ ਚੁੱਕਿਆ। ਉਹ ਦਿਨ ਦੂਰ ਨਹੀਂ ਜਦੋਂ ਹਿੰਦੁਸਤਾਨ ਦੇ ਕਈ ਟੁਕੜੇ ਹੋਣੇ ਆ। ਤੋ ਖਾਲਸਾ ਜੀ ਆਪਾਂ ਇਸੇ ਤਰ੍ਹਾਂ ਹੀ ਸਿੰਘਾਂ ਦੀ ਆਵਾਜ਼ ਨੂੰ ਬਾਹਰਲੇ ਮੁਲਕਾਂ 'ਚ ਬੁਲੰਦ ਕਰਦੇ ਰਹਿਣਾ ਤੇ ਏਦਾਂ ਹੀ ਆਪਾਂ ਸਾਥ ਦੇਣਾ ਆ। ਅੱਜ ਜਿੰਨੀਆਂ ਵੀ ਸੰਗਤਾਂ ਵੱਧ ਚੜ ਕੇ ਇੱਥੇ ਆਈਆਂ ਠੰਡ ਦੇ ਵਿੱਚ ਵੀ, ਕਿਉਂਕਿ ਜਜ਼ਬਾ ਹੁੰਦਾ ਆ, ਕੋਈ ਬਿਮਾਰ ਵੀ ਆ ਜਾਂ ਕਿਸੇ ਦੇ ਵੀ ਕੰਮ ਵੀ ਆ, ਪਰ ਜਦੋਂ ਅਸੀਂ ਦੇਖੀਦਾ ਵੀ ਸਾਡੇ ਸਿੰਘ ਭੁੱਖਣ ਪਾਣੇ 25-25 30 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਆ ਜਾਂ ਅੱਜ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਦੇ ਮਾਪੇ ਸੜਕਾਂ ਤੇ ਰੌਂਦੇ ਆ। ਸੋ ਇਸ ਚੀਜ਼ ਨੂੰ ਦੇਖ ਕੇ ਬੰਦਿਆਂ ਦੇ ਅੰਦਰ ਜਜ਼ਬਾ ਹੁੰਦਾ ਆ ਤੇ ਉਹ ਆਉਂਦੇ ਆ। ਸੋ ਇਹ ਜਜ਼ਬਾ ਹੀ ਸਿੱਖ ਕੌਮ ਨੂੰ ਅੱਜ ਤੱਕ ਦੁਨੀਆ ਦੇ ਨਕਸ਼ੇ ਤੋਂ ਜਿਹਦਾ ਰੱਖਿਆ ਆ, ਔਰ ਦੁਸ਼ਮਣ ਨੂੰ ਇਹ ਜਜ਼ਬਾ ਜਿਹੜਾ ਦੁਸ਼ਮਣ ਸਾਡਾ ਭੰਨ ਨਹੀਂ ਸਕਿਆ। ਖਾਲਿਸਤਾਨ, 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 Okay, good, ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ। Whenever we do any demonstrations, everything has to remain on that side. For now, I'm trying to keep people off the road. As you can see, it's very busy. ਖਾਲਿਸਤਾਨ, ਖਾਲਿਸਤਾਨ ਖਾਲਿਸਤਾਨ। ਬਗੈਰਤਾਂ ਦੇ ਦਰਾਂ ਮੋਰੇ ਆ ਕੇ ਫੇਰ ਗਲਗਲਾਈਏ ਕਿ ਸਾਨੂੰ ਸਾਡੇ ਹੱਕ ਦੇ ਦਿਓ। ਸਾਡੀਆਂ ਸਾਰੀਆਂ ਬਿਮਾਰੀਆਂ ਜਿਹੜੀਆਂ ਪੰਥ ਨੂੰ ਚੁੰਮੜੀਆਂ, ਉਹਦਾ ਇੱਕੋ ਹੀ ਇਲਾਜ ਆ, ਉਹ ਆ ਆਜ਼ਾਦੀ। ਕੌਮੀ ਕਰ ਖਾਲਿਸਤਾਨ ਦੀ ਆਜ਼ਾਦੀ, ਜਿਹਦਾ ਨਾਂ ਅਸੀਂ ਨਹੀਂ ਰੱਖਿਆ ਤੇ ਨਾ ਕੋਈ ਇਹ ਸਮਝੇ ਕਿ ਇਹਦਾ ਨਾਂ ਕੋਈ ਚੇਂਜ ਕਰ ਸਕਦਾ। ਇਹ ਜਿਹੜਾ ਖਾਲਿਸਤਾਨ ਨਾਂ ਹੈ, ਇਹ ਰੱਖਿਆ ਉਹਨਾਂ ਸਿੰਘਾਂ ਨੇ 2 ਲੱਖ ਤੋਂ ਵੱਧ ਜਿਹੜੇ ਸਿੰਘ ਸਿੰਘਣੀਆਂ ਨੇ ਆਪਣੇ ਸਿਰਾਂ ਦੇ ਜਿਹੜੇ ਠੀਕਰੇ ਆ ਇਸ ਗੰਦੀ ਸਰਕਾਰ ਦੇ ਸਿਰ ਤੇ ਭੰਨੇ ਆ। ਇਹ ਜਿਹੜਾ ਨਾਂ ਰੱਖਿਆ ਉਹਨਾਂ ਸ਼ੂਰਵੀਰ ਯੋਧਿਆਂ ਨੇ
ਜਿਨ੍ਹਾਂ ਨੇ ਇਹ ਕਿਹਾ ਸੀ ਕਿ ਖਾਲਸਾ ਜੀ ਅਸੀਂ ਹਿੰਦੁਸਤਾਨ ਦੇ ਨਾਲ ਰਹਿਣਾ ਚਾਹੁੰਦੇ ਆ ਪਰ ਬਰਾਬਰ ਦੇ ਸ਼ਹਿਰੀ ਬਣ ਕੇ। ਜੇ ਸਾਨੂੰ 2 ਨੰਬਰ ਦੇ ਸ਼ਹਿਰੀ ਬਣਾ ਕੇ ਇਹਨਾਂ ਨੇ ਰੱਖਣਾ ਤੇ ਅਸੀਂ 47 ਵਾਲੀ ਗਲਤੀ ਨਹੀਂ ਕਰਦੇ। ਜੇ ਸਾਨੂੰ ਇਹਨਾਂ ਨੇ ਖਾਲਿਸਤਾਨ ਦੇਣਾ ਹੈ ਤਾਂ ਅਸੀਂ ਜ਼ਰੂਰ ਲਵਾਂਗੇ, ਪਰ ਜੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਉੱਤੇ ਇਸ ਗੰਦੀ ਹਕੂਮਤ ਦੇ ਨਾਪਾਕ ਪੈਰ ਪਏ ਤੇ ਖਾਲਸਾ ਜੀ ਖਾਲਿਸਤਾਨ ਦੀ ਨਹੀਂ ਰੱਖੀ ਜਾਏਗੀ ਤੇ ਇਹਨਾਂ ਦੇ ਨਾਪਾਕ ਪੈਰ ਜਿਹੜੇ 1 ਜੂਨ 1984 ਨੂੰ ਪਏ, 3 ਤਰੀਕ ਨੂੰ ਜਦੋਂ ਇਹਨਾਂ ਨੇ ਗੋਲੀ ਖੋਲੀ, 2 ਤਰੀਕ ਨੂੰ, ਤੇ ਸੰਤਾਂ ਦੇ ਇਹ ਆਖਰੀ ਲਫ਼ਜ਼ ਸੀ ਕਿ ਖਾਲਸਾ ਜੀ ਹੁਣ ਇਹਨਾਂ ਦੇ ਨਾਲ ਅਸੀਂ ਨਹੀਂ ਰਹਿ ਸਕਦੇ। ਇਹ ਮਤ ਸਮਝਿਓ ਕਿ ਅਸੀਂ ਕਿਸੇ ਦੇਸ਼ ਨੂੰ ਤੋੜ ਕੇ ਆਪਣੀ ਆਜ਼ਾਦੀ ਲੈਣਾ ਚਾਹੁੰਦੇ ਆ, ਨਹੀਂ, ਅਸੀਂ ਛਡਾਉਣਾ ਚਾਹੁੰਦੇ ਆ ਉਸ ਮੁਲਕ ਨੂੰ ਜਿਸ ਦੇ ਉੱਤੇ ਇਹਨਾਂ ਨੇ ਬਦਨੀਤੀ ਦੇ ਨਾਲ ਕਬਜ਼ਾ ਕੀਤਾ ਹੋਇਆ। ਸਾਨੂੰ ਮਾਣ ਆ ਉਸ ਪੰਜਾਬ ਤੇ, ਉਹਦੇ ਮਾਲਕ ਇੱਥੇ ਖੜੇ ਆ। ਇਹ ਨਾ ਸਮਝਿਓ ਕਿ ਪ੍ਰੋਟੈਸਟ ਕਰਨ ਆਏ ਆ, ਇਹ ਗਰੀਬ ਲੋਕ ਆ, ਇਹਨਾਂ ਨੂੰ ਪੇਪਰ ਚਾਹੀਦੇ ਨਹੀਂ। ਅਸੀਂ ਉਸ ਪੰਜਾਬ ਦੀ ਵੰਗਾਰ ਲੈ ਕੇ ਆਏ ਆ ਜਿਹਦੀਆਂ ਹੱਦਾਂ ਦਿੱਲੀ ਤੋਂ ਲੈ ਕੇ ਦਰਾਏ ਖੈਬਰ ਤੱਕ ਜਿਹੜੀਆਂ ਪਹੁੰਚੀਆਂ ਹੋਈਆਂ ਸੀ। ਅਸੀਂ ਉਸ ਖਿੱਤੇ ਦੇ ਮਾਲਕ ਆ ਜਿਹਦੀ ਕਰੰਸੀ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਦੇ ਉੱਤੇ ਜਿਹੜਾ ਰਾਜ ਚੱਲ ਰਿਹਾ ਸੀ ਸਰਕਾਰੇ ਖਾਲਸਾ, ਉਹਦਾ 1 ਰੁਪਈਆ ਅਮਰੀਕਾ ਦੇ 17 ਡਾਲਰਾਂ ਦੇ ਬਰਾਬਰ ਸੀ। ਅਸੀਂ ਉਸ ਸਲਤਨਤ ਦੇ ਮਾਲਕ ਖੜੇ ਆ। ਅਸੀਂ ਇੱਥੇ ਤਾਂ ਖੜੇ ਆ ਕਿਉਂਕਿ ਤੁਹਾਡੇ ਮਕਾਰੀ ਭਰੇ ਵਾਅਦਿਆਂ ਨੇ ਸਾਨੂੰ ਧੋਖਾ ਦਿੱਤਾ ਤੇ ਸਾਡਾ ਜਿਹੜਾ ਹੱਸਦਾ ਵਸਦਾ ਰਾਜ ਹੈ ਉਹਨੂੰ ਖੋਹ ਕੇ ਸਾਨੂੰ ਘਸਿਆਰੇ ਬਣਾ ਦਿੱਤਾ। ਪਰ ਅਸੀਂ ਜ਼ਿਆਦਾ ਦੇਰ ਤੁਹਾਡੀ ਹੈ ਜਿਹੜੇ ਜ਼ਾਲਮ ਮਨਸੂਬੇ ਨੇ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ। ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਪੰਜਾਬ ਦੇ ਵਿੱਚ, ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਹਿੰਦੁਸਤਾਨ ਦੇ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਲਗਾਤਾਰਤਾ ਦੇ ਨਾਲ ਚੱਲ ਰਹੀ ਹੈ। ਉਹਦੇ ਚੱਲਦਿਆਂ ਜਿਹੜੀ ਇੰਟਰਨੈਸ਼ਨਲ ਹਮਾਇਤ ਸਾਨੂੰ ਮਿਲੀ ਹੈ ਉਹਦੇ ਨਾਲ ਤੇ ਨਾਲ ਜਿਹੜੀ ਯੂਐਨ ਦੇ ਵਿੱਚ ਸਾਡੀ ਗੱਲ ਹੋਣੀ ਸ਼ੁਰੂ ਹੋਈ ਹੈ ਉਹਦੇ ਨਾਲ ਅਸੀਂ ਤੁਹਾਡੇ ਨਾਪਾਕ ਪੈਰ ਜਿਹੜੇ ਆ ਉਸ ਤੁਫਾਏ ਹਸਤੀ ਤੋਂ ਉੱਥੋਂ ਮਿਟਾ ਕੇ ਦਮ ਲਵਾਂਗੇ। ਉਹਦੇ ਲਈ ਕਿਤੇ ਇਹ ਨਾ ਸੋਚਿਓ ਕਿ ਸ਼ਾਂਤਮਈ ਕਰਦਿਆਂ ਨੇ ਇਹ ਪਤਾ ਨਹੀਂ ਅਸੀਂ ਗਾਂਧੀ ਦੇ ਪੁਜਾਰੀ ਬਣਾ ਦੇਣੇ ਆ। ਸ਼ਾਂਤਮਈ ਸਾਡੀ ਉਦੋਂ ਤੱਕ ਹੈ ਜਦੋਂ ਤੱਕ ਇਹ ਸਾਰੇ ਵਰਲਡ ਨੂੰ ਅਸੀਂ ਆਪਣੇ ਨਾਲ ਖੜਾ ਨਹੀਂ ਕਰ ਲੈਂਦੇ। ਤੇ ਜਿੱਦਣ ਸਰਕਾਰਾਂ ਜਿਵੇਂ ਕੈਨੇਡਾ ਦੀ ਸਾਡੇ ਨਾਲ ਖੜੀ ਹੋਈ ਹੈ, ਅਮਰੀਕਾ ਦੀ ਸਰਕਾਰ ਸਾਡੇ ਨਾਲ ਖੜੀ ਹੋਈ ਹੈ, ਯੂਐਨ ਦੀਆਂ ਕੁਝ ਜਥੇਬੰਦੀਆਂ ਯੂਐਨ ਦੇ ਅੰਡਰ ਚੱਲਣ ਵਾਲੀਆਂ ਸਾਡੇ ਨਾਲ ਖੜੀਆਂ ਹੋਈਆਂ, ਜਦੋਂ ਇਸੇ ਤਰ੍ਹਾਂ ਸਾਰਾ ਵਰਲਡ ਭਾਰਤ ਤੋਂ ਬਾਅਦ ਭਾਰਤ ਦੀਆਂ ਦੁਸ਼ਮਣ ਤਾਕਤਾਂ, ਅਸੀਂ ਕੋਈ ਲੋਕੇ ਨਹੀਂ ਕਹਿੰਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ISI ਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ਕਿ ਇਹ ਵਿਦੇਸ਼ੀ ਏਜੰਟ ਨੇ, ਅਸੀਂ ਏਜੰਟ ਨਹੀਂ। ਅਸੀਂ ਇਹ ਗੱਲ ਲਲਕਾਰ ਕੇ ਕਹਿੰਦੇ ਆ, ਅਸੀਂ ਹਰ ਉਸ ਬਾਹਰਲੀ ਸਰਕਾਰ ਦੇ ਨਾਲ ਕੰਮ ਕਰਾਂਗੇ, ਹਰ ਉਸ ਬਾਹਰਲੀ ਸਰਕਾਰ ਦੇ ਨਾਲ ਰਲ ਕੇ ਚੱਲਾਂਗੇ ਜਿਹੜੀ ਸਾਨੂੰ ਡੈਮੋਕ੍ਰੈਟਿਕ ਪੋਲੀਟੀਕਲ ਜਿਹੜੀ ਆ ਡਿਪਲੋਮੈਟਿਕ ਹਮਾਇਤ ਸਾਡੀ ਸਰਕਾਰੇ ਖਾਲਸਾ ਨੂੰ ਦਊਗੀ। ਸਾਨੂੰ ਕੋਈ ਸੰਗ ਸ਼ਰਮ ਨਹੀਂ ਹੈ, ਅਸੀਂ ਹਰ ਉਸ ਸਰਕਾਰ ਦੇ ਨਾਲ, ਇਹ ਸਾਡੇ ਲਈ ਕੋਈ ਮਿਹਣਾ ਨਹੀਂ। ਜਦੋਂ ਸਾਰੀ ਦੁਨੀਆ ਜਾਪਾਨ ਤੇ ਜਿਹੜਾ ਜਰਮਨ ਦੇ ਖਿਲਾਫ ਲੜ ਰਹੀ ਸੀ, ਹਿਟਲਰ ਦੇ ਖਿਲਾਫ ਲੜ ਰਹੀ ਸੀ, ਤੇ ਤੁਹਾਡੇ ਸੁਭਾਸ਼ ਚੰਦਰ ਬੋਸ ਦੀ ਆਜ਼ਾਦ ਹਿੰਦ ਫੌਜ ਜਾਪਾਨ ਦੇ ਹੱਕ ਦੇ ਵਿੱਚ ਲੜ ਰਹੀ ਸੀ ਕਿਉਂਕਿ ਤੁਹਾਨੂੰ ਆਜ਼ਾਦੀ ਚਾਹੀਦੀ ਸੀ। ਤੁਹਾਨੂੰ ਆਜ਼ਾਦੀ ਕਿਹਨੂੰ ਚਾਹੀਦੀ ਸੀ ਜਦੋਂ ਤੁਹਾਡਾ ਕੋਈ ਮੁਲਕ ਹੀ ਨਹੀਂ ਸੀ। ਇਹ ਵੱਖ-ਵੱਖ ਹਿੰਦੁਸਤਾਨ ਦੀਆਂ ਰਿਆਸਤਾਂ ਨੂੰ ਤੁਸੀਂ ਟਾਂਕੇ ਲਾ ਕੇ ਇੱਕ ਮੁਲਕ ਬਣਾਇਆ, ਤੇ ਜਦੋਂ ਤੁਸੀਂ ਬਾਹਰਲੀਆਂ ਸਰਕਾਰਾਂ ਦੀ ਮਦਦ ਲੈ ਸਕਦੇ ਸੀ ਉਸ ਵੇਲੇ ਸਾਡਾ ਤਾਂ ਹੱਸਦਾ ਜਿਹੜਾ ਰਾਜ ਹੈ ਉਹ ਤੁਸੀਂ ਉਜਾੜਿਆ, ਅਸੀਂ ਕਿਉਂ ਨਹੀਂ ਲੈ ਸਕਦੇ? ਸਾਡੇ ਤੇ ਕੀ ਪਾਬੰਦੀ ਆ? ਤੇ ਇੱਕ ਗੱਲ ਮੈਂ ਫੇਰ ਆਪਣੀ ਗੱਲ ਤੇ ਆਵਾਂ, ਜਿਸ ਦਿਨ ਸਾਨੂੰ ਲੱਗਿਆ ਕਿ ਅਸੀਂ ਉਹ ਹਮਾਇਤ ਆ ਜਿਹੜੀ ਇੰਟਰਨੈਸ਼ਨਲੀ ਜੁਟਾ ਲਈ ਹੈ, ਫਿਰ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨਾਂ ਅਨੁਸਾਰ ਕਿ ਚੂਕਰ ਅਜ਼ਹਮਾ ਹੀਲ ਤੇ ਦਰਗੁਜਸ਼ਤ ਹਲਾਲ ਅਸਤ
ਹੁਰਦਨ ਵਾ ਸ਼ਮਸ਼ੀਰ ਦੱਸਦੇ ਮਹਾਵਾਕਾਂ ਦੇ ਪਹਿਰਾ ਦਿੰਦੇ ਹੋਏ ਤੁਹਾਨੂੰ ਉਸ ਧਰਤੀ ਤੋਂ ਮਿਟਾ ਦਿਆਂਗੇ। ਇਹ ਵਾਅਦਾ ਸਾਡਾ ਤੁਹਾਡੇ ਨਾਲ, ਇਹ ਵਾਅਦਾ ਸਾਡਾ ਆਪਣੇ ਉਹਨਾਂ ਸ਼ਹੀਦਾਂ ਦੇ ਨਾਲ ਜਿਨ੍ਹਾਂ ਦਾ ਕਤਲ ਤੁਸੀਂ ਕੈਨੇਡਾ ਦੀ ਧਰਤੀ ਤੇ ਆ ਕੇ ਵੀ ਕੀਤਾ। ਇਹ ਵਾਅਦਾ ਕਿ ਉਹ ਉਹਦੇ ਮਨੁੱਖੀ ਹੱਕਾਂ ਦੀ ਰਾਖੀ ਕਰੇ। ਪਰ ਤੁਸੀਂ ਸਾਡੇ ਮਨੁੱਖੀ ਹੱਕਾਂ ਦਾ ਜਿਹੜਾ ਘਾਣ ਆ ਕੱਲਾ ਪੰਜਾਬ 'ਚ ਨਹੀਂ ਕਰਦੇ, ਤੁਸੀਂ ਪਾਕਿਸਤਾਨ ਦੇ ਵਿੱਚ ਬੈਠੇ ਸਿੰਘਾਂ ਦੇ ਉੱਤੇ ਗੋਲੀ ਚਲਾ ਕੇ ਵੀ ਕਰਦੇ ਹੋ। ਤੁਸੀਂ ਅਵਤਾਰ ਸਿੰਘ ਖੰਡੇ ਨੂੰ ਇੰਗਲੈਂਡ ਦੇ ਵਿੱਚ ਆਪਣੀਆਂ ਸਪਾਈ ਏਜੰਸੀਆਂ ਰਾਹੀਂ ਗੋਲੀਆਂ ਦੇ ਕੇ ਮਰਵਾ ਰਹੇ ਹੋ। ਤੁਸੀਂ ਗੁਰਪਤਵੰਤ ਸਿੰਘ ਪੰਨੂ ਦੀ ਸਪਾਰੀ FBI ਦੇ ਅੰਡਰਕਵਰ ਏਜੰਟ ਨੂੰ ਦੇ ਕੇ ਕਹਿੰਦੇ ਹੋ ਕਿ ਇਹ ਬੰਦਾ ਮਾਰਨਾ, ਤੇ ਜੇ ਤੂੰ ਇਹ ਬੰਦਾ ਮਾਰਤਾ ਤੈਨੂੰ ਹਰ ਮਹੀਨੇ ਦੇ 3 ਜਾਂ 4 ਟਾਰਗੇਟ ਦੇਵਾਂਗੇ। ਤੁਹਾਡੇ ਇਹ ਜਿਹੜੇ ਜ਼ਾਲਮਾਨਾ ਮਨਸੂਬੇ ਆ, ਤੁਸੀਂ ਸਰਦਾਰ ਹਰਦੀਪ ਸਿੰਘ ਨਿੱਜਰ ਨੂੰ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਸ਼ਹੀਦ ਕੀਤਾ। ਤੁਸੀਂ ਹੋਰ ਸਿੱਖ ਕਾਰਕੁਨਾਂ ਨੂੰ ਡਰਾ ਰਹੇ ਹੋ, ਉਹਨਾਂ ਦੀਆਂ ਪਿੱਛੇ ਬਸਦੀਆਂ ਜਿਹੜੀਆਂ ਫੈਮਲੀਆਂ ਉਹਨਾਂ ਨੂੰ ਡਰਾ ਰਹੇ ਹੋ, ਪਰ ਆ ਸਿੱਖ ਅੱਜ ਫੇਰ ਵੀ ਖੜੇ ਆ। ਸਾਨੂੰ ਕੋਈ ਡਰ ਨਹੀਂ ਤੁਹਾਡੀਆਂ ਗਿੱਦੜ ਧਮਕੀਆਂ ਦਾ। ਔਰ ਮੇਰੀ ਰਿਕਾਰਡਿੰਗ ਤੁਸੀਂ ਕਰ ਰਹੇ ਹੋ, ਮੈਨੂੰ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ। ਦੱਸ ਦਿਓ ਆਪਣੇ ਉਸ ਜਮੂਰੇ ਨੂੰ, ਉਹਦਾ ਮੈਂ ਹਜੇ ਨਾਂ ਨਹੀਂ ਲੈਣਾ, ਬਹੁਤ ਜਲਦੀ ਦੱਸੂਗਾ ਮੈਂ ਆਨਲਾਈਨ ਆ ਕੇ। ਹਜੇ ਨਾਂ ਨਹੀਂ ਲੈਣਾ, ਉਹਨੂੰ ਦੱਸ ਦਿਓ ਮਨਵੀਰ ਸਿੰਘ ਇੱਥੇ ਹੀ ਖੜਾ, ਤੇ ਉਸੇ ਤਰ੍ਹਾਂ ਉਹਦੀ ਆਵਾਜ਼ ਦੇ ਵਿੱਚ ਦਮ ਹੈ। ਤੇਰੇ 'ਚ ਜਿੰਨਾ ਦਮ ਹੈ ਤੂੰ ਲਾ ਲਾ, ਤੇ ਜਿੱਦਣ ਮੇਰੇ ਅੜਿੱਕੇ ਆਇਆ ਤੇ ਤੇਰੀ ਜੰਮਣ ਵਾਲੀ ਤੈਨੂੰ ਪਛਤਾਊਗੀ, ਉਹਨੂੰ ਦੱਸ ਦਿਓ। ਇਹ ਜਿਹੜਾ ਮੇਰੇ ਖਿਲਾਫ ਤੁਸੀਂ ਕੰਮ ਸ਼ੁਰੂ ਕੀਤਾ, ਮੈਂ ਨਹੀਂ ਟਲਦਾ, ਇੱਥੇ ਹੀ ਖੜਾ ਤੇ ਏਦਾਂ ਹੀ ਜਾਊਂਗਾ। ਜਿੱਥੋਂ ਤੁਹਾਡੀ ਜਿਹੜੀ ਗੋਲੀ ਇੱਧਰ ਨੂੰ ਆਉਣੀ ਆ, ਕੱਲ ਆਉਂਦੀ ਆ, ਅੱਜ ਆਵੇ, ਇਹ ਏਦਾਂ ਹੀ ਆਵਾਜ਼ ਜਿਹੜੀ ਆ ਏਦਾਂ ਹੀ ਗੂੰਜਦੀ ਰਹੂਗੀ। ਤੇ ਮੈਨੂੰ ਇੰਤਜ਼ਾਰ ਹੈ ਤੁਹਾਡੀ ਉਸ ਗੋਲੀ ਦਾ। ਕੱਲ ਮਾਰਦੇ ਆ, ਅੱਜ ਮਾਰ ਲਓ, ਕੋਈ ਫਰਕ ਨਹੀਂ ਪੈਂਦਾ ਇਹ ਜਾਨ ਦਾ ਜਿਹੜੀ ਸਿਰ ਝੁਕਾ ਕੇ ਨਿਕਲੇ। ਔਰ ਮੈਂ ਵਾਅਦਾ ਕਰਦਾ ਆਪਣੀ ਕੌਮ ਦੇ ਨਾਲ, ਤੁਸੀਂ ਇਸੇ ਤਰ੍ਹਾਂ, ਤੁਹਾਨੂੰ ਕੋਈ ਕੁਝ ਕਰਨ ਨੂੰ ਨਹੀਂ ਕਹਿੰਦਾ, ਸ਼ਾਂਤਮਈ ਢੰਗ ਦੇ ਨਾਲ ਆਪਣੀ ਕੌਮ ਦਾ ਸਾਥ ਦਿਓ। ਤੇ ਇਹ ਜਿਹੜੀ ਸਾਡੀ ਦੁਰਦਸ਼ਾ ਹੋ ਰਹੀ ਹੈ, ਸਾਨੂੰ ਅਸਾਈਲਮ ਲੈਣੇ ਪੈ ਰਹੇ ਆ ਇਹਨਾਂ ਮੁਲਕਾਂ ਦੇ ਵਿੱਚ। ਸਾਡਾ ਆਪਣਾ ਪੰਜਾਬ ਇਹੋ ਜਿਹਾ ਹੋਏਗਾ, ਸਾਡਾ ਆਪਣਾ ਖਾਲਿਸਤਾਨ ਖਾਲਸਾ ਰਾਜ ਇਹੋ ਜਿਹਾ ਹੋਏਗਾ, ਜਿਹੜੀ ਤਾਰ ਅਸੀਂ ਹੁਣ ਇਹਨਾਂ ਨੇ ਆ ਪੰਜਾਬ ਦੇ ਵੱਢ ਜਾਓ, ਸਾਡੇ ਨਕਸ਼ੇ ਦੇ ਵਿੱਚ ਦਿੱਲੀ ਤੋਂ ਲੈ ਕੇ ਜਿਹੜੀ ਆ ਉਹ ਵਾਘਾ ਬਾਰਡਰ ਤੱਕ ਆ ਜਿਹੜਾ ਸਾਡਾ ਰਾਜ ਆ, ਅਸੀਂ ਉਹਨੂੰ ਛਡਾਵਾਂਗੇ। ਤੇ ਉਹਦੇ ਵਿੱਚੋਂ ਅਸੀਂ ਪ੍ਰੋਸਪੈਰਿਟੀ ਦਾ ਜਿਹੜਾ ਮੈਸੇਜ ਆ ਉਹ ਦੇਵਾਂਗੇ। ਅਸੀਂ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੋ ਦਾ ਜਿਹੜਾ ਦੇਵਾਂਗੇ। ਸਾਡੇ ਕਨਸਟੀਟਿਊਸ਼ਨ ਦੇ ਵਿੱਚ ਜਿਹੜੀ ਤੁਹਾਡੀ ਮੰਨੂ ਵਰਤੀ ਜਿਹੜੀਆਂ ਜਾਤ ਪਾਤ ਦੀਆਂ ਨੀਤੀਆਂ, ਉਹਦਾ ਬਿਲਕੁਲ ਸਫਾਇਆ ਹੋਏਗਾ। ਉਹ ਬੇਗਮਪੁਰਾ ਖਾਲਸਾ ਰਾਜ ਹੋਏਗਾ, ਉਹ ਹਲੀਮੀ ਰਾਜ ਹੋਏਗਾ, ਜਿੱਥੇ ਸਾਡੇ ਵਸਿੰਦਿਆਂ ਨੂੰ, ਉਹ ਚਾਹੇ ਸਿੱਖ ਹੋਣ, ਚਾਹੇ ਹਿੰਦੂ ਹੋਣ, ਚਾਹੇ ਮੁਸਲਮਾਨ ਹੋਣ, ਚਾਹੇ ਕ੍ਰਿਸਚੀਅਨ ਹੋਣ, ਤੇ ਚਾਹੇ ਕਿਸੇ ਵੀ ਧਰਮ ਨੂੰ ਨਾ ਮੰਨਣ ਵਾਲੇ ਹੋਣ, ਉਹਨਾਂ ਸਾਰਿਆਂ ਦੀ ਜਿਹੜੀ ਸੁਣਵਾਈ ਹੈ ਇਕਸਾਰਤਾ ਦੇ ਨਾਲ ਹੋਊਗੀ। ਤੇ ਉਹਨਾਂ ਸਾਰਿਆਂ ਨੂੰ ਰਾਤ ਨੂੰ ਰੱਜ ਕੇ ਰੋਟੀ ਖਾਣ ਦਾ ਜਿਹੜਾ ਮੌਕਾ ਉਹ ਮਿਲੂਗਾ। ਅਸੀਂ ਕਿਸੇ ਦੀ ਤਰੱਕੀ ਦੇ ਉੱਤੇ ਕੋਈ ਪਾਬੰਦੀ ਨਹੀਂ ਲਾਵਾਂਗੇ, ਪਰ ਉਸ ਤੋਂ ਪਹਿਲਾਂ ਸਾਨੂੰ ਲੋੜ ਆ ਅਸੀਂ ਰਲ ਮਿਲ ਕੇ ਇਸ ਗੰਦੇ ਰਜੀਮ ਨੂੰ ਜਿਹੜਾ ਉਸ ਧਰਤੀ ਦੇ ਉੱਤੋਂ ਮਿਟਾਈਏ। ਕਿਉਂਕਿ ਸਿੱਖਾਂ ਨੇ 900 ਸਾਲ ਦੀ ਗੁਲਾਮੀ ਤੋਂ ਬਾਅਦ ਇਹਨਾਂ ਨੂੰ ਆਜ਼ਾਦੀ ਦਾ ਮੂੰਹ ਦਿਖਾਇਆ। ਇਹਨਾਂ ਨੂੰ ਸੋਚ ਲੈਣਾ ਚਾਹੀਦਾ। ਜਦੋਂ ਮੁਗਲ ਕਹਿੰਦੇ ਹੁੰਦੇ ਸੀ ਕਿ ਸਾਡੀ ਸਲਤਨਤ ਦਾ ਕੋਈ ਤੋੜ ਨਹੀਂ, ਤੇ ਗੁਰੂ ਸਾਹਿਬ ਨੇ ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਮੈਸੇਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਲਿਆ ਸੀ, ਉਹਨਾਂ ਨੇ ਤੀਰ ਦੇ ਨਾਲ ਜਿਹੜੀ ਇੱਕ ਘਾਹ ਦੇ ਬੂਟੇ ਦੀ ਜੜ ਪੱਟ ਕੇ ਕਿਹਾ ਸੀ ਕਿ ਮੁਗਲ ਹਕੂਮਤ ਦੀ ਜੜ ਪੱਟੀ ਗਈ ਆ। ਅਸੀਂ ਬਚਾਇਆ ਤੁਹਾਨੂੰ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ। ਅਸੀਂ ਲੜੇ ਆ ਉਹਨਾਂ ਇਰਾਨੀਆਂ ਦੇ ਨਾਲ, ਦਰਾਨੀਆਂ ਦੇ ਨਾਲ, ਅਸੀਂ ਲੜੇ ਆ ਅਫਗਾਨੀਆਂ ਦੇ ਨਾਲ, ਤੇ ਅਸੀਂ ਲੜੇ ਆ ਅੰਗਰੇਜ਼ਾਂ ਦੇ ਨਾਲ, ਤਾਂ ਜਾ ਕੇ ਤੁਹਾਨੂੰ ਉੱਥੇ ਕੋਈ ਮਾੜਾ ਮੋਟਾ ਸਿਰ ਚੱਕ ਕੇ ਗਊ ਮੂਤਰ ਪੀਣ ਦੀ ਇਜਾਜ਼ਤ ਉਸ ਧਰਤੀ ਦੇ ਉੱਤੇ ਮਿਲੀ ਹੈ। ਤੁਸੀਂ ਸਾਨੂੰ ਇਹ ਧਮਕੀਆਂ ਦਿੰਦੇ ਹੋ ਕਿ ਤੁਹਾਨੂੰ ਮਾਰ ਦਿਆਂਗੇ, ਤੁਹਾਡੀਆਂ ਫੈਮਲੀਆਂ ਜਿਹੜੀਆਂ ਖਤਮ ਕਰ ਦਿਆਂਗੇ, ਤੁਹਾਡੀਆਂ ਜਾਇਦਾਦਾਂ ਕੁਰਕ ਕਰ ਦਿਆਂਗੇ। ਉਹ ਸਾਡੀ ਲੜਾਈ ਕੋਈ 5-7 ਕਿੱਲੇ ਬਚਾਉਣ ਦੀ ਨਹੀਂ। ਅਸੀਂ ਵਾਰਿਸ ਹਾਂ ਖਾਲਸਾ ਰਾਜ ਦੇ। ਅਸੀਂ ਉਸ ਧਰਤੀ ਦੇ ਉੱਤੇ ਇਹਨਾਂ ਸਿੱਖਾਂ ਨੂੰ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਵਾਅਦਾ ਕੀਤਾ ਹੈ
दशमेश पिता कलगीधर ने वादा किया कि इन गरीब सिखन को द्यूं पातशाही, ये याद करें हमारी बुराई। साडी लड़ाई अपने गुरु दे उन्हां वचनां दे उत्ते पहरा देण दी आ। असीं उस धरती दे राजे नहीं बनना, असीं उत्थे हक सच इंसाफ दा राज कायम करके ओदे पहरेदार बनना है। ते तुहानू असीं उस खिते दे विच किते भी नहीं, जिदन खालिस्तान दा राज उत्थे कायम हो गया असीं याद करा लिया ते मनुवाद दीयां जड़ां जड़ियां असीं सारे साउथ इंडिया सब कंटीनेंट तो कट्टणीਆਂ। जिवें तुहानू जरेशिया तो धक्के मार के तुहानू चोरां नू इंडिया नू भेजिया सी, उत्थे तुसीं कब्जा कर लिया आदिवासियों ते, तुहाडा ਉਹ ਜਿਹੜਾ ਮਨਸੂਬਾ ਉਹ ਵੀ ਅਸੀਂ ਖਤਮ ਕਰਨਾ। ਅੱਜ ਇਹ ਸਿੱਖਾਂ ਨੇ ਜਿਹੜੀ ਵੰਗਾਰ ਜਿਹੜੀ ਜਲਗਾਰ 1984 ਦੇ ਵਿੱਚ ਸ਼ੁਰੂ ਕੀਤੀ ਆ, ਉਹਦੇ ਚੱਲਦਿਆਂ ਸਾਊਥ ਦੀਆਂ ਸਟੇਟਾਂ ਦੇ ਐਮਪੀ ਭਾਵੇਂ ਉਹ ਕਾਂਗਰਸ ਦੇ ਨਾਲ ਸੰਬੰਧਿਤ ਆ, ਤੁਹਾਡੀ ਪਾਰਲੀਮੈਂਟ ਦੇ ਵਿੱਚ ਖੜ ਕੇ ਅੱਜ ਇਹ ਗੱਲ ਕਹਿੰਦੇ ਆ ਕਿ ਅਸੀਂ ਸਾਊਥ ਇੰਡੀਆ ਦੀਆਂ ਜਿਹੜੀਆਂ 6 ਸਟੇਟਾਂ ਆ ਉਹਨਾਂ ਨੂੰ ਵੱਖਰੀਆਂ ਕਰਕੇ ਆਪਣਾ ਰਾਜ ਕਾਇਮ ਕਰਨਾ। ਅੱਜ ਕਸ਼ਮੀਰ ਵਾਲੇ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਵੱਖਰਾ ਰਾਜ ਕਾਇਮ ਕਰਨਾ। ਅੱਜ 7 ਸਿਸਟਰਸ ਜਿਹੜੀਆਂ ਅਸਾਮ, ਅਰੁਣਾਚਲ, ਉਹ ਸਾਰੀਆਂ 7 ਸਟੇਟਾਂ ਤੁਹਾਡੇ ਖਿਲਾਫ ਲੜ ਰਹੀਆਂ ਕਿ ਸਾਨੂੰ ਸਾਡਾ ਆਪਣਾ ਰਾਜ ਚਾਹੀਦਾ। ਅੱਜ ਛੱਤੀਸਗੜ੍ਹ, ਬਿਹਾਰ, ਝਾਰਖੰਡ, ਮੱਧ ਪ੍ਰਦੇਸ਼ ਤੇ ਉਹ तमाम ਜਿਹੜੀਆਂ ਮੱਧ ਭਾਰਤ ਦੀਆਂ ਸਟੇਟਾਂ ਉਹਨਾਂ 'ਚ ਮੌਤ ਦੇ ਤੌਰ ਦੇ ਉੱਤੇ ਲੋਕ ਆਦੀਵਾਸੀ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਰਾਜ ਕਾਇਮ ਕਰਨਾ। ਤੇ ਤੁਹਾਡਾ ਇਹ ਜਿਹੜਾ ਰਾਜ ਆ ਇਹਦੇ ਪੀਠੜੇ ਉੜਦੇ ਤੁਸੀਂ ਹਵਾ ਦੇ ਵਿੱਚ ਦੇਖਿਓ। ਤੇ ਇਹ ਕੰਮ ਜਿਹੜਾ ਅਸੀਂ ਵਿਦਿਨ ਯੂਐਨ ਦੇ ਜਿਹੜੇ ਲਾ ਆ ਉਹਨਾਂ ਦੇ ਅੰਡਰ ਰਹਿ ਕੇ ਕਰਾਂਗੇ ਤੇ ਤੁਹਾਡਾ ਨਾਮੋ ਨਿਸ਼ਾਨ ਉਸ ਧਰਤੀ ਤੋਂ ਮਿਟਾਵਾਂਗੇ। ਸੋ ਇੰਨੀ ਬੇਨਤੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਔਰ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ, ਇਹ ਜਿਹੜੇ ਸਿੱਖਾਂ ਦੀਆਂ ਅਸੀਂ ਤਸਵੀਰਾਂ ਲੈ ਕੇ ਆਏ ਆ, ਇਹਨਾਂ ਲਈ ਤੁਹਾਡੇ ਕੋਲ ਕੋਈ ਭੀਖ ਮੰਗਣ ਨਹੀਂ ਆਏ। ਅਸੀਂ ਤੁਹਾਨੂੰ ਦੱਸਣ ਆਏ ਆ ਕਿ ਇਹ ਇਕੱਲੇ ਨਹੀਂ, ਇਹਨਾਂ ਤੇ ਜ਼ੁਲਮ ਢਾਉਣ ਵਾਲਾ ਹਰ ਇੱਕ ਬੰਦਾ ਜਿਹੜਾ ਅਸੀਂ ਉਹਦੀ ਲਿਸਟ ਬਣਾਵਾਂਗੇ ਤੇ ਸਰਕਾਰੇ ਖਾਲਸਾ ਹੋਣ ਦੇ ਵਿੱਚ ਆਉਂਦਿਆਂ ਹੀ ਅਸੀਂ ਜਿਹੜੇ ਜਿਉਂਦੇ ਹੋਏ ਉਹਨਾਂ ਨੂੰ ਬੋਰੀਆਂ 'ਚ ਪਾ ਕੇ ਲਿਆ ਕੇ ਸਜ਼ਾ ਯਾਫਤਾ ਕਰਾਂਗੇ। ਜਿਨ੍ਹਾਂ ਦੀਆਂ ਆਸਤੀਆਂ ਉਸ ਟਾਈਮ ਗੰਗਾ ਦੇ ਵਿੱਚ ਹੋਈਆਂ, ਉਹ ਅਸੀਂ ਗੰਗਾ ਦੇ ਵਿੱਚੋਂ ਕੱਢ ਕੇ ਉਹਨਾਂ ਦੇ ਮੁਕੱਦਮੇ ਕਰਾ ਕੇ ਉਹਨਾਂ ਦੇ ਬੁੱਤ ਬਣਾ ਕੇ ਉਹਨਾਂ ਨੂੰ ਫਾਂਸੀਆਂ ਦੇਵਾਂਗੇ। ਇਹ ਸਾਡਾ ਵਾਅਦਾ ਤੁਹਾਡੇ ਨਾਲ ਕਿਤੇ ਨਹੀਂ ਹੋਣੀ। ਅਸੀਂ ਜਿੰਨੇ ਵੀ ਪੁਲਿਸ ਆਫੀਸਰ ਜਿਨ੍ਹਾਂ ਨੇ ਗੋਲੀ ਮਾਰੀ ਆ ਸ਼ੁਭਕਰਨ ਸਿੰਘ ਦੇ, ਉਹਨਾਂ ਦੀਆਂ ਲਿਸਟਾਂ ਵੀ ਅਸੀਂ ਬਣਾਵਾਂਗੇ। ਤੇ ਜੇ ਕੋਈ ਸਾਡੇ ਡਿੱਕੇ ਇੱਥੇ ਅਮਰੀਕਾ, ਕੈਨੇਡਾ ਜਾਂ ਹੋਰ ਵਿਦੇਸ਼ਾਂ ਦੀਆਂ ਧਰਤੀਆਂ ਤੇ ਚੜ ਗਿਆ, ਉਹਨਾਂ ਨੂੰ ਦੱਸਾਂਗੇ ਕਿ ਕਿਸੇ ਸਿੱਖ ਦੇ ਕਤਲ ਦਾ ਇਲਜ਼ਾਮ ਕੀ ਹੁੰਦਾ। ਕਿਤੇ ਇਹ ਨਾ ਸੋਚੋ ਅਸੀਂ ਤੁਹਾਡੇ ਮੂਹਰੇ ਇੱਥੇ ਕੋਈ ਮਿੰਨਤਾਂ ਕਰਨ ਆਏ ਆ ਜਾਂ ਗੜਗੜਾਣ ਆਏ ਆ, ਅਸੀਂ ਵੰਗਾਰਨ ਆਏ ਆ ਤੁਹਾਨੂੰ। ਅਸੀਂ ਤੁਹਾਨੂੰ ਇਹ ਦੱਸਣ ਆਏ ਆ ਕਿ ਜਿੱਥੇ ਤੱਕ ਤੁਹਾਡੀ ਜ਼ਾਲਮ ਹਕੂਮਤ ਦੇ ਹੱਥ ਪੈਰ ਚੱਲਦੇ ਆ ਤੁਸੀਂ ਚਲਾ ਲਓ, ਪਰ ਅਸੀਂ ਇਹਨਾਂ ਕਤਲਾਂ ਦੇ, ਇਹਨਾਂ ਚੱਲ ਰਹੀਆਂ ਕੈਦਾਂ ਦੇ, ਇਹਨਾਂ ਭੁੱਖ ਹੜਤਾਲਾਂ ਦੇ ਜਿਹੜੇ ਸਾਰੇ ਹਿਸਾਬ ਆ ਤੁਹਾਡੇ ਨਾਲ ਕਰਨੇ ਆ। ਉਹਦੇ ਲਈ ਸਾਨੂੰ ਜਿਹੜਾ ਮਰਜ਼ੀ ਰਾਹ ਤਿਆਰ ਕਰਨਾ ਪਵੇ। ਬੋਲੇ ਸੋਨਿਹਾ। ਹੁਣ ਮੈਂ ਬੇਨਤੀ ਕਰਦਾ ਸਰਦਾਰ ਸਤਨਾਮ ਸਿੰਘ ਲੱਖੋਵਾਲ ਜਿਹੜੇ 2 ਸ਼ਬਦ ਕਹਿਣ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਗੁਰੂ ਪਿਆਰਿਓ, ਜਿੰਨੇ ਵੀ ਤੁਸੀਂ ਅੱਜ ਇੰਨੀ ਠੰਡ ਦੇ ਵਿੱਚ ਪਹੁੰਚੇ ਹੋ, ਆਪਣੀਆਂ ਹਾਜ਼ਰੀਆਂ ਇੱਕ ਫਤਿਹ ਦਾ ਜਵਾਬ ਜੋ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਕਿ ਜਦੋਂ ਵੀ ਸਿੱਖ ਨੂੰ ਮਿਲਦਾ ਉਹ ਇੱਕ ਫਤਿਹ ਦੇ ਨਾਲ ਆਪਣੀ ਹਾਜ਼ਰੀ ਲਵਾਉਂਦਾ। ਤਾਂ ਸਾਰੇ ਇੱਕ ਵਾਰੀ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਦੀ ਨੀਂਹ ਰੱਖੀ, ਪਾਂਦੇ ਦੀ ਫੱਟੀ ਤੇ ਇੱਕ ਓੰਕਾਰ ਲਿਖ ਕੇ ਨਾਨਕ ਨਿਰਮਲ ਪੰਥ ਚਲਾਇਆ ਦੇ ਮਹਾਵਾਕ ਅਨੁਸਾਰ ਉਹਨਾਂ ਨੇ ਉਸ ਪੰਥ ਦੀ ਸਿਰਜਣਾ ਕੀਤੀ ਜਿਹੜਾ ਦੁਨੀਆ ਦੇ ਉੱਤੇ तमाम ਵਸਦੇ ਧਰਮਾਂ
ਅਤੇ तमाम ਚਲਦੀਆਂ ਸੰਪਰਦਾਵਾਂ ਤੋਂ ਪਰੇ ਹਟ ਕੇ ਇੱਕ ਅਕਾਲ ਪੁਰਖ ਦੀ ਸੇਵਾ ਕਰਨ ਦੇ ਲਈ ਇੱਕ ਵੱਡੀ ਸੋਚ, ਜਿਸ ਸੋਚ ਨੂੰ ਪੂਰਾ ਕਰਨ ਦੇ ਲਈ 239 ਸਾਲ ਦਾ ਸਮਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ 239 ਸਾਲਾਂ ਦੇ ਵਿੱਚ ਇੱਕ ਖਾਲਸੇ ਦਾ ਸਿਰਜਣਾ ਕੀਤੀ। ਪੰਜਾਬ ਦੇ ਵਿੱਚ ਹੋ ਰਹੀਆਂ ਵਧੀਕੀਆਂ ਤੇ ਸਾਡੇ ਬੜੇ ਸਤਿਕਾਰਤ ਸ਼ਹੀਦਾਂ ਨੂੰ ਸ਼ਹੀਦ ਕਰਨ ਵਾਲਿਓ, ਇਸ ਦੁਨੀਆ ਦੇ ਕੋਨੇ ਦੇ ਜਿੱਥੇ ਵੀ ਤੁਸੀਂ ਨਿਗਾਹ ਮਾਰ ਕੇ ਦੇਖੋ, ਜਿਨ੍ਹਾਂ ਨੇ ਵੀ ਸਿੱਖਾਂ ਨੂੰ ਭਾਜੀਆਂ ਪਾਈਆਂ, ਸਿੱਖਾਂ ਨੇ ਉਹ ਭਾਜੀਆਂ ਸਿਰ ਤੇ ਨਹੀਂ ਰੱਖੀਆਂ। ਸਮੇਂ ਦੇ ਨਾਲ ਸਿੱਖਾਂ ਨੇ ਉਹ ਭਾਜੀਆਂ ਮੋੜੀਆਂ। ਸਮਾਂ ਆਏਗਾ ਜਦੋਂ ਤੁਹਾਨੂੰ ਸਿੱਖ ਤੁਹਾਡੇ ਘਰਾਂ ਚੋਂ ਬਾਹਰ ਉਸ ਸਿਧਾਂਤ, ਉਸ ਸੰਵਿਧਾਨ ਨੂੰ ਵੀ ਤੁਸੀਂ ਮੰਨਦੇ ਨਹੀਂ। ਇੱਕ ਅਖੌਤੀ ਸੰਵਿਧਾਨ, ਜਿਸ ਸੰਵਿਧਾਨ ਦੇ ਵਿੱਚ ਸਿੱਖਾਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ ਤੇ ਹਿੰਦੂਆਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ। ਜੇ ਤੁਸੀਂ ਇਤਿਹਾਸ ਤੇ ਨਜ਼ਰ ਮਾਰਦੇ ਜਾਂ ਇਤਿਹਾਸ ਪੜ੍ਹਿਆ ਹੁੰਦਾ ਤੇ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਮੰਦਿਰਾਂ ਦੇ ਵਿੱਚ ਜੋ ਅੱਜ ਟੱਲ ਖੜਕਦੇ ਹਨ, ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ ਕੀਤੀ ਹੋਈ ਕੁਰਬਾਨੀ ਦਾ ਤੁਸੀਂ ਇਹ ਅਹਿਸਾਨ ਕੀਤਾ, ਇਹ ਮੁੱਲ ਮੋੜਿਆ ਕਿ ਤੁਸੀਂ ਅਹਿਸਾਨ ਫਰਾਮੋਸ਼ ਹੋ ਗਏ। ਕਿਉਂਕਿ ਇਸ ਧਰਤੀ ਤੇ ਭਾਈ ਗੁਰਦਾਸ ਨੇ ਕਿਹਾ, ਅਕਿਰਤ ਘਣ ਦਾ ਭਾਰ ਇਹ ਧਰਤੀ ਵੀ ਨਹੀਂ ਚੱਲਦੀ, ਕਿਉਂਕਿ ਭਾਰੀ ਭੋਏ ਅਕਿਰਤ ਘਣ ਮੰਦੀ ਹੂੰ ਮੰਦੇ। ਇੱਕ ਸਮਾਂ ਆਏਗਾ ਜਦੋਂ ਤੁਹਾਨੂੰ ਇਹਦਾ ਅਹਿਸਾਸ ਹੋਏਗਾ ਕਿ ਤੁਸੀਂ ਇਸ ਪੰਥ ਦੇ ਨਾਲ ਜਿਹੜਾ ਵੈਰ ਵਿੱਢਿਆ ਆ, ਤੁਹਾਨੂੰ ਆਪਣੀ ਸਹੀ ਔਕਾਤ ਦੇ ਵਿੱਚ ਇਹ ਸਿੱਖ ਲੈ ਕੇ ਆਉਣਗੇ। ਸਮਾਂ ਕਿਸੇ ਦਾ ਮਿੱਤ ਨਹੀਂ ਹੁੰਦਾ। ਤੁਹਾਡੇ ਤੋਂ ਪਹਿਲਾਂ ਬੜੇ ਬਾਦਸ਼ਾਹ ਆਏ, ਬੜੇ ਔਰੰਗੇ ਆਏ, ਜਿਨ੍ਹਾਂ ਨੂੰ 90 ਸਾਲ ਤੱਕ ਕੋਈ ਹਥਿਆਰ ਨਹੀਂ ਕੱਢ ਸਕਿਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਲਿਖ ਕੇ ਜ਼ਫਰਨਾਮਾ ਉਸ ਔਰੰਗੇ ਨੂੰ ਆਪਣੇ ਪਲੰਗ ਤੋਂ ਉੱਠਣ ਦੀ ਹਿੰਮਤ ਹੀ ਨਾ ਰਹੀ, ਕਿਉਂਕਿ ਚੂਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬਰਦਨ ਬਾ ਸ਼ਮਸ਼ੀਰ ਦਸ। ਇਹ ਉਹ ਖਾਲਸਾ ਜਿਹੜਾ ਤੇਗਾ ਚੋਂ ਪੈਦਾ ਹੋਇਆ, ਇਹ ਉਹ ਖਾਲਸਾ ਜਿਹਨੂੰ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੇ ਤੇਰਾ ਕੀਆ ਮਿੱਠਾ ਲੱਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਇਹ ਧਰੋਕ ਮਾ ਕੇ ਦੱਸ ਦਿੱਤਾ ਕਿ ਤੁਸੀਂ ਕਿਸੇ ਦੇ ਸਕੇ ਨਹੀਂ। ਪਰ ਮੈਂ ਆਪਣੇ ਹਿੰਦੂ ਵੀਰਾਂ ਨੂੰ ਇੱਕ ਬੇਨਤੀ ਕਰਦਾ, ਜਿਸ ਦਿਨ ਇਹ ਹਿੰਦੁਸਤਾਨ ਡਿਕਟੇਟਰਸ਼ਿਪ ਤੇ ਉਤਰੇਗਾ, ਗਰੀਬ ਹਿੰਦੂਆਂ ਨੂੰ ਵੀ ਇਹ ਨਾਸਤੋਂ ਨਬੂਦ ਕਰ ਦੇਵੇਗਾ। ਇਹ ਕਿਸੇ ਦੇ ਸਕੇ ਨਹੀਂ। ਜਿਸ ਕੌਮ ਦੇ ਵਿੱਚ ਇਹਨਾਂ ਨੇ ਆਪਣੇ ਸੰਵਿਧਾਨ ਨੂੰ ਵੀ ਵੰਡੀਆਂ ਪਾ ਕੇ ਰੱਖਿਆ, ਇਹਨਾਂ ਦਾ ਸੰਵਿਧਾਨ ਕਿਸੇ ਨੀਚ ਜਾਤ ਨੂੰ ਆਪਣੇ ਬਰਾਬਰ ਬਿਠਾਉਣ ਦੀ, ਆਪਣੇ ਬਰਾਬਰ ਸੋਭਤ ਦੇ ਵਿੱਚ ਬੈਠਣ ਦੀ ਸ਼ਕਤੀ ਨਹੀਂ ਰੱਖਦਾ। ਇਹ ਗਰੀਬ ਜਾਤਾਂ ਨੂੰ ਕੁਤਲ ਕੇ, ਮਸਲ ਕੇ ਖਤਮ ਕਰ ਦੇਣਾ ਚਾਹੁੰਦੇ ਹਨ ਤੇ ਆਪਣੀ ਉੱਚ ਜਾਤੀ ਦਾ ਹੰਕਾਰ ਲੈ ਕੇ ਇਹ ਹਿੰਦੁਸਤਾਨ ਨੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹਨ। ਪਰ ਅਸੀਂ ਦੱਸ ਦਈਏ, ਜਿੰਨੀ ਦੇਰ ਇਸ ਦੁਨੀਆ ਤੇ ਇੱਕ ਵੀ ਸਿੱਖ ਬਚਦਾ, ਪੂਰੀ ਦੁਨੀਆ ਤੇ ਇੱਕ ਵੀ ਸਿੱਖ ਬਚਿਆ, ਤੁਹਾਡੇ ਇਹ ਜਿਹੜੇ ਨਾਕਾਮ ਮਨਸੂਬੇ ਹੈ ਉਹ ਪੂਰੇ ਨਹੀਂ ਹੋਣ ਦੇਣਗੇ। ਦੁਨੀਆ ਦੇ ਵਿੱਚ ਸਿੱਖਾਂ ਦੀਆਂ ਐਗਜ਼ਾਮਪਲਾਂ ਦਿੱਤੀਆਂ ਜਾਂਦੀਆਂ, ਦੁਨੀਆ ਦੇ ਵਿੱਚ ਸਿੱਖਾਂ ਨੂੰ ਸਿੱਖਾਂ ਦੀਆਂ ਕੁਰਬਾਨੀਆਂ ਕਰਕੇ ਯਾਦ ਕੀਤਾ ਜਾਂਦਾ ਤੇ ਸਿੱਖਾਂ ਨੂੰ ਸਿੱਖਾਂ ਦੇ ਕਿਰਦਾਰਾਂ ਕਰਕੇ ਯਾਦ ਕੀਤਾ ਜਾਂਦਾ। ਤੇ ਜੇ ਭਾਈ ਦੀਪ ਸਿੰਘ ਸਿੱਧੂ ਜਿਹਨੂੰ ਤੁਸੀਂ ਸ਼ਹੀਦ ਕੀਤਾ, ਭਾਈ ਹਰਦੀਪ ਸਿੰਘ ਨਿੱਜਰ ਜਿਹਨੂੰ ਤੁਸੀਂ ਸ਼ਹੀਦ ਕੀਤਾ, ਭਾਈ ਪਰਮਜੀਤ ਸਿੰਘ ਪੰਜਵੜ ਜਿਹਨੂੰ ਤੁਸੀਂ ਸ਼ਹੀਦ ਕੀਤਾ, ਮਤਾ ਸੋਚਿਓ ਕਿ ਇਹ ਲਾਈਨਾਂ ਛੋਟੀਆਂ ਹੋਣੀਆਂ, ਇਹ ਲਾਈਨਾਂ ਵੱਡੀਆਂ ਹੋਣੀਆਂ, ਕਿਉਂਕਿ ਸਾਨੂੰ ਸ਼ਹੀਦਾਂ ਨੂੰ ਸਾਨੂੰ ਝੰਜੋੜਾ ਦੇ ਕੇ ਦੁਬਾਰਾ ਫਿਰ ਲੜ ਕੇ ਮਰ ਕੇ ਮਿਟਣ ਕਰਕੇ ਇਸ ਦੁਨੀਆ ਤੇ ਆਪਣੇ ਸਿੱਖਾਂ ਦੀ ਗੱਲ, ਆਪਣੇ ਪੰਜਾਬ ਦੀ ਗੱਲ, ਆਪਣੇ ਪੰਥ ਦੀ ਗੱਲ ਇਦਾਂ ਹੀ ਕਰਦੇ ਰਵਾਂਗੇ। ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਪੈਦਾ ਹੀ ਇਦਾਂ ਕੀਤਾ ਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਇਨ ਗਰੀਬ ਸਿੱਖਣ ਕੋ ਦੂ ਪਾਤਸ਼ਾਹੀ, ਉਹਨੇ ਸਾਨੂੰ ਪਾਤਸ਼ਾਹੀਆਂ ਦਿੱਤੀਆਂ, ਪਰ ਅਸੀਂ ਤੁਹਾਡੇ ਭੁਲੇਖਿਆਂ ਦੇ ਵਿੱਚ ਜੋ 1947 ਵਿੱਚ ਗਲਤੀ ਕੀਤੀ, ਜਦੋਂ ਤੁਸੀਂ ਦਰਬਾਰ ਸਾਹਿਬ ਤੇ ਅਟੈਕ ਕੀਤਾ, ਉਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾ ਵਾਲਿਆਂ ਨੇ ਕੌਮ ਨੂੰ ਨਾਰਾ ਦਿੱਤਾ ਸੀ ਕਿ ਜੇ ਇਸ ਹਿੰਦੁਸਤਾਨ ਦੀ ਸਰਕਾਰ ਤੇ ਫੌਜ ਦੇ ਨਾਪਾਕ, ਦੇਖੋ ਤੁਹਾਡੀ ਕਰਤੂਤ
ਤੁਹਾਨੂੰ ਅਸੀਂ ਨਾਪਾਕ ਗਿਣਦੇ ਆ, ਅਸੀਂ ਤੁਹਾਡੀ ਫੌਜ ਨੂੰ ਨਾਪਾਕ ਕਹਿੰਦੇ ਆ। ਸੋ ਉਸ ਨਾਪਾਕ ਫੌਜ ਦੇ ਪੈਰ ਗੁਰੂ ਸਾਹਿਬ ਦੀ ਹਦੂਦ ਅੰਦਰ, ਦਰਬਾਰ ਸਾਹਿਬ ਦੀ ਹਦੂਦ ਅੰਦਰ ਪਏ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਗਈ ਹੈ। ਸੋ ਉਹ ਨੀਂਹ ਨੂੰ ਮਜ਼ਬੂਤ ਕਰਨ ਦੇ ਲਈ ਸਾਡੇ ਸਿਰ, ਸਾਡੀਆਂ ਸ਼ਹਾਦਤਾਂ ਦਿਨ ਬਰ ਦਿਨ ਵਧਣ ਗਈਆਂ, ਇਹ ਕਦੇ ਘਟਣੀਆਂ ਨਹੀਂ। ਸੋ ਆਪਣੇ ਸਿਧਾਂਤ ਨੂੰ, ਆਪਣੇ ਸੰਵਿਧਾਨ ਨੂੰ ਲਾਗੂ ਕਰੋ ਤੇ ਸ਼ਰਮ ਕਰੋ ਜਿਨ੍ਹਾਂ ਨੇ ਤੁਹਾਨੂੰ ਇਸ ਜੋਗੇ ਕੀਤਾ। ਨਹੀਂ ਤਾਂ ਤੁਸੀਂ ਕਦੇ ਵੀ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਆਪਣੀਆਂ ਇੱਜ਼ਤਾਂ ਨਾ ਬਚਾ ਸਕਦੇ ਜੇ ਸਿੱਖ ਤੁਹਾਡੀਆਂ ਟਕੇ ਟਕੇ ਦੇ ਵਿੱਚ ਦੀਆਂ ਹਿੰਦੂ ਕੁੜੀਆਂ ਨੂੰ ਨਾ ਬਚਾਉਂਦੇ। ਕਿਉਂਕਿ ਸਿੱਖਾਂ ਦੇ ਕੋਲ ਜੋ ਸਿਧਾਂਤ ਹੈ ਉਹ ਹੈ ਸਗਲੀ ਧਰਤੀ ਦੇ ਉੱਤੇ, ਉਹ ਬ੍ਰਹਿਮੰਡ ਦੇ ਵਿੱਚ ਜੋ ਖਾਲਸਾ ਰਾਜ ਦੀ ਅਸੀਂ ਗੱਲ ਕਰਦੇ ਹਾਂ, ਜੋ ਬੇਗਮਪੁਰਾ ਸ਼ਹਿਰ ਕੋ ਨਾਉ, ਅਸੀਂ ਕਿਸੇ ਨੂੰ ਉਹਦੀ ਜਾਤ ਕਰਕੇ ਸਤਿਕਾਰ ਨਹੀਂ ਦਿੰਦੇ, ਅਸੀਂ ਹਰ ਕਿਸੇ ਨੂੰ ਉਸ ਦੇ ਕਿਰਦਾਰ ਕਰਕੇ ਸਤਿਕਾਰ ਦਿੰਦੇ ਹਾਂ। ਸਾਡੇ ਵਿੱਚ ਬਹੁਤ ਹਿੰਦੂ ਲੋਕ ਹਨ ਜਿਨ੍ਹਾਂ ਨੇ ਸਮੇਂ-ਸਮੇਂ ਸਿੱਖਾਂ ਦੇ ਨਾਲ ਬਹੁਤ ਵਧੀਆ ਨੀਤੀ ਅਪਣਾਈ, ਬਹੁਤ ਕੁਰਬਾਨੀਆਂ ਕੀਤੀਆਂ। ਸੋ ਉਹਨਾਂ ਹਿੰਦੂਆਂ ਨਾਲ ਸਾਡਾ ਕੋਈ ਵੈਰ ਨਹੀਂ, ਸਾਡਾ ਵੈਰ ਖਾਲਿਸਤਾਨ ਜਿੰਦਾਬਾਦ ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੇਵਲ ਤੇ ਕੇਵਲ ਅਤਿਆਚਾਰ ਤੇ ਜਿਹੜੇ ਜਰਵਾਣੇ ਇਸ ਧਰਤੀ ਦੇ ਉੱਤੇ ਵਸਦੇ ਲੋਕਾਂ ਦੇ ਨਾਲ ਧੱਕੇਸ਼ਾਹੀ ਕਰਨਗੇ, ਡਿਕਟੇਟਰ ਬਣਨਗੇ, ਖਾਲਸਾ ਹਮੇਸ਼ਾ ਉਹਨਾਂ ਤੋਂ ਬਦਲੇ ਲਵੇਗਾ। ਜਿੱਦਾਂ ਪਿਛਲੇ ਇਤਿਹਾਸ ਦੇ ਵਿੱਚ, ਈਵਨ ਕਿ ਤੁਸੀਂ ਜਿਹੜਾ ਸਾਡਾ ਮੌਜੂਦਾ ਇਤਿਹਾਸ ਹੈ ਉਹਨੂੰ ਵੀ ਪੜ੍ਹ ਕੇ ਦੇਖਿਓ, ਕਿਉਂਕਿ ਤੁਸੀਂ ਪੁਰਾਤਨ ਇਤਿਹਾਸ ਤਾਂ ਪੜ੍ਹਿਆ ਹੀ ਨਹੀਂ। ਜੇ ਤੁਸੀਂ ਪੜ੍ਹਿਆ ਹੁੰਦਾ ਤੇ ਤੁਸੀਂ ਸਿੱਖਾਂ ਦੇ ਨਾਲ ਇਦਾਂ ਦੇ ਧੋਖੇ ਨਹੀਂ ਕਰਨੇ ਸੀ। ਸਿੱਖਾਂ ਦੇ ਨਾਲ ਕੀਤੀਆਂ ਤੁਹਾਡੀਆਂ ਦੁਸ਼ਵਾਰੀਆਂ ਤੁਹਾਨੂੰ ਇੱਕ ਦਿਨ ਉੱਥੇ ਖੜਾ ਕਰਨਗੀਆਂ ਜਿੱਥੇ ਤੁਹਾਨੂੰ ਮੰਗਿਆ ਭੀਖ ਵੀ ਨਹੀਂ ਮਿਲਣੀ। ਸੋ ਆਓ, ਸਮਾਂ ਬਹੁਤ ਹੋ ਗਿਆ ਤੁਹਾਡੇ ਇਹ ਹਰ ਸਾਲ ਜਦੋਂ ਵੀ ਸਾਨੂੰ ਮੌਕਾ ਮਿਲਦਾ ਅਸੀਂ ਤੁਹਾਨੂੰ ਲਾਹਨਤਾਂ ਪਾਉਣ ਲਈ ਪਹੁੰਚਦੇ ਆ ਤੇ ਪਹੁੰਚਦੇ ਰਵਾਂਗੇ। ਪੂਰੀ ਦੁਨੀਆ ਦੇ ਵਿੱਚ ਸਿੱਖ ਫਾਰ ਜਸਟਿਸ ਲੱਖ ਬੰਦਾ UNO ਦੇ ਵਿੱਚ ਇਹ ਗੱਲ ਪ੍ਰੂਵ ਕਰਦਾ ਆ ਕਿ ਸਿੱਖ ਕੋਈ ਗਿਣਤੀ ਦੇ 5 7 10 ਸਿੰਘ ਨਹੀਂ ਜਿਹੜੇ ਅੱਜ ਤੱਕ ਤੁਸੀਂ ਲੋਕਾਂ ਨੂੰ ਕਹਿੰਦੇ ਰਹੇ ਕਿ 10 ਖਾਲਿਸਤਾਨੀ ਹਨ। ਇਹ ਹਰ ਸਿੱਖ ਜੋ ਸਿੱਖਾਂ ਦੇ ਘਰੇ ਜਨਮਿਆ ਉਹ ਖਾਲਿਸਤਾਨੀ ਹੈ। ਪਤਾ ਨਹੀਂ ਕਿੰਨੇ ਹਿੰਦੂ ਵੀਰ ਇਸ ਅੰਮ੍ਰਿਤ ਨੂੰ ਛਕ ਕੇ ਸਾਡੇ ਨਾਲ ਸ਼ਹਾਦਤਾਂ ਪ੍ਰਾਪਤ ਕੀਤੀਆਂ। ਸੋ ਸਮਾਂ ਬੜਾ ਬਲਵਾਨ ਹੈ, ਰਹੇ ਵਾਸਤੇ ਘੱਟ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਇਹ ਠਹਿਰਨ ਜਾਂਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਮਦਾ। ਸੋ ਅਜੇ ਵੀ ਸਮਾਂ ਆ, ਆਪਣੀ ਸ਼ਰਮ ਕਰੋ ਔਰ ਆਪਣੇ ਸੰਵਿਧਾਨ ਨੂੰ ਇੰਨਾ ਨੀਚੇ ਨਾ ਲੈ ਕੇ ਆਓ ਕਿ ਹਰ ਬੰਦਾ ਤੁਹਾਡੇ ਸੰਵਿਧਾਨ ਤੇ, ਤੁਹਾਡੇ ਕਾਨੂੰਨ ਤੇ, ਤੁਹਾਡੀਆਂ ਕੋਰਟਾਂ ਤੇ, ਤੁਹਾਡੀਆਂ ਕਚਹਿਰੀਆਂ ਤੇ, ਤੁਹਾਡੇ ਇਨਸਾਫ ਖਾਨਿਆਂ ਤੇ ਉਂਗਲੀਆਂ ਕਰਨ। ਸੋ ਆਓ, ਸਮਾਂ ਫਿਰ ਵੀ ਬਲਵਾਨ ਹੈ, ਆਪਣੇ ਆਪ ਨੂੰ ਉਸ ਗੁਰੂ ਦੇ ਦਰ ਤੇ ਜਾ ਕੇ ਨਤਮਸਤਕ ਹੋ ਕੇ ਮਾਫੀਆਂ ਮੰਗ ਕੇ ਤੁਸੀਂ ਸਿੱਖਾਂ ਦੇ ਨਾਲ ਇਨਸਾਫ ਕਰੋ, ਨਹੀਂ ਤੇ ਆਉਣ ਵਾਲਾ ਸਮਾਂ ਸਿੱਖ ਤੁਹਾਡੇ ਤੋਂ ਇਨਸਾਫ ਆਪ ਲੈਣਗੇ। ਆਓ ਸਾਰੇ। ਇਸ ਤੋਂ ਬਾਅਦ ਭਾਈ ਚਰਨਜੀਤ ਸਿੰਘ ਜੀ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੁਸਤਾਨ ਦੀ ਹਕੂਮਤ 47 ਤੋਂ ਲੈ ਕੇ ਅੱਜ ਤੱਕ ਜੋ ਸਿੱਖਾਂ ਦੇ ਨਾਲ ਦੂਜੇ ਦਰਜੇ ਦੇ ਸ਼ਹਿਰੀ ਦਾ ਜ਼ੁਲਮ ਕਰ ਰਹੀ ਆ, ਇਹ ਆਪਣਾ ਹੀ ਕਾਨੂੰਨ ਨੂੰ ਨਹੀਂ ਮੰਨਦੇ ਹੈਗੇ। ਉੱਥੇ ਕੋਈ ਡੈਮੋਕ੍ਰੇਸੀ ਨਹੀਂ, ਡਿਕਟੇਟਰਸ਼ਿਪ ਆ। ਜਿਸ ਤਰ੍ਹਾਂ ਤੁਸੀਂ 47 ਤੋਂ ਲੈ ਕੇ ਅੱਜ ਤੱਕ ਦੇਖਦੇ ਆ ਸਿੱਖਾਂ ਨਾਲ ਧੱਕਾ ਹੁੰਦਾ ਆ। ਜੋ ਸਿੱਖ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦੇ ਹਨ, ਜੇ ਅਸੀਂ ਭਾਈ ਜਸਵੰਤ ਸਿੰਘ ਖਾਲੜਾ ਦੀ ਗੱਲ ਕਰੀਏ, ਉਹਨਾਂ ਨੇ ਕਲਮ ਚੱਕੀ ਸੀ, ਕੋਈ ਅੱਤਵਾਦੀ ਨਹੀਂ ਸੀ। ਉਹਨਾਂ ਨੂੰ ਦੱਸਿਆ ਸੀ ਪੰਜਾਬ ਦੀ ਹਕੂਮਤ ਨੂੰ ਤੇ ਸੈਂਟਰ ਦੀ ਹਕੂਮਤ ਨੂੰ, ਤੁਸੀਂ ਸਿੱਖਾਂ ਦੇ ਨਿਆਣੇ ਜੋ ਸਿਰ ਤੇ ਜਿਹਨਾਂ ਦੇ ਪੱਗ ਬੰਨੀ ਇਹਨਾਂ ਨੂੰ ਚੱਕ ਚੱਕ ਕੇ ਜੋ ਕਿ ਝੂਠੇ ਮੁਕਾਬਲੇ ਬਣਾ ਕੇ ਨਹਿਰਾਂ 'ਚ ਸੱਟ ਦਿੱਤਾ ਤੇ ਮਾਪਿਆਂ ਨੂੰ ਲਾਸ਼ਾਂ ਵੀ ਨਹੀਂ ਮਿਲੀਆਂ। ਤੇ ਆਖਰ ਜਦੋਂ ਉਹ ਸੱਚ ਲੋਕਾਂ ਦੇ ਸਾਹਮਣੇ ਆਇਆ ਤੇ ਹਿੰਦੁਸਤਾਨ ਦੀ ਹਕੂਮਤ ਸੱਚ ਉਹ ਜਿਹੜਾ ਬਰਦਾਸ਼ਤ ਨਹੀਂ ਹੋਇਆ ਤੇ ਖਾਲੜਾ ਸਾਹਿਬ ਨੂੰ ਵੀ ਦਿਨ ਦਿਹਾੜੇ ਘਰੋਂ ਚੱਕ ਕੇ ਤਸੀਹੇ ਦੇ ਕੇ ਟੁਕੜੇ ਟੁਕੜੇ ਕਰਕੇ ਨਹਿਰ 'ਚ ਬਹਾਤਾ, ਸ਼ਹੀਦ ਕਰ ਦਿੱਤਾ।
ਤੇ ਉਹਨਾਂ ਨੇ ਸਿਰਫ ਕਲਮ ਚੱਕੀ ਸੀ ਕਿ ਅੱਤਵਾਦੀ ਨਹੀਂ ਸਨ। ਇਸੇ ਤਰ੍ਹਾਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਜਿਨ੍ਹਾਂ ਦੀ ਅੱਜ ਤੱਕ ਹਲੇ FIR ਨਹੀਂ ਹੋਈ, ਉਹਨਾਂ ਨੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਸੀ, ਮਾਈਕ ਟੱਕਿਆ ਸੀ। ਉਹ ਕੌਮ ਦੇ ਜਥੇਦਾਰ ਸਨ ਤੇ ਉਹਨਾਂ ਨੂੰ ਵੀ ਚੱਕ ਕੇ ਉਹ ਪੰਥਕ ਸਰਕਾਰ ਨੇ ਹਿੰਦੁਸਤਾਨ ਦੇ ਕਹਿਣੇ ਤੇ ਸ਼ਹੀਦ ਕਰ ਦਿੱਤਾ। ਤੇ ਇਹ ਜਿਹੜੇ ਸਾਡੇ ਸੂਰਵੀਰ ਯੋਧੇ ਆ, ਇਹਨਾਂ ਨੇ ਕਿਸੇ ਨੇ ਕਲਮ ਚੱਕੀ, ਕਿਸੇ ਨੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਔਰ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ। ਇਸ ਗੱਲ ਨੂੰ ਵੀ ਉਹ ਜੁਰਮ ਸਮਝਦੇ ਸੀ। ਇਹਨਾਂ ਦੇ ਅੱਤਵਾਦੀ ਦਾ ਟੈਰ ਸਾਫ਼ ਨਹੀਂ ਬਣਿਆ। ਉਸੇ ਹੀ ਲੜੀ ਦੇ ਵਿੱਚ ਸਾਡੇ ਹੋਰ ਸੂਰਬੀਰ ਯੋਧੇ ਜੋ ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ ਜਦੋਂ ਪੰਜਾਬ ਦੇ ਵਿੱਚ ਏਦਾਂ ਜ਼ੁਲਮ ਹੋ ਰਿਹਾ ਸੀ, ਬੇਅੰਤਾ ਬੁੱਚੜ ਕਰ ਰਿਹਾ ਸੀ ਤੇ ਉਹਨੂੰ ਬਣਦੇ ਕਰਮਾਂ ਦੀ ਸਜ਼ਾ ਦਿੱਤੀ, ਕਿਉਂਕਿ ਡਿਕਟੇਟਰਸ਼ਿਪ ਸੀ, ਕੋਈ ਕਾਨੂੰਨ ਨਾਂ ਦੀ ਚੀਜ਼ ਹੀ ਨਹੀਂ ਸੀਗੀ। ਘਰ ਘਰ ਚੱਕ ਕੇ ਮੁੰਡੇ ਮਾਰ ਦਿੱਤੇ ਤੇ ਉਹਨਾਂ ਨੇ ਇਹਨੂੰ ਸਜ਼ਾ ਦਿੱਤੀ ਤੇ ਉਹ ਜੇਲ੍ਹਾਂ 'ਚ ਬੈਠੇ। ਅੱਜ ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ ਪਰ ਬਾਹਰ ਨਹੀਂ ਆ ਰਿਹਾ। ਬਾਹਰ ਕਿਉਂ ਨਹੀਂ ਆ ਰਿਹਾ? ਹਕੂਮਤ ਕਹਿ ਰਹੀ ਆ ਵੀ ਸਾਡੀ ਈਨ ਮੰਨ ਲਓ ਤੇ ਹੀ ਬਾਹਰ ਕੱਢ ਦਿੰਦੇ ਆ, ਕਿਉਂਕਿ ਖਾਲਸਾ ਜਾਂ ਬਾਗੀ ਜਾਂ ਬਾਦਸ਼ਾਹ ਈਨ ਨਹੀਂ ਕਿਸੇ ਦੀ ਮੰਨਦਾ। ਇਹ ਤੁਸੀਂ ਦੇਖਦੇ ਆ ਬੱਬਰ ਖਾਲਸਾ ਦੀ ਲਹਿਰ ਚੱਲੀ ਆ ਪੂਰੇ ਵਰਲਡ ਦੇ ਵਿੱਚ ਤੇ ਉਹਨਾਂ ਨੇ ਇੱਥੋਂ ਜਾ ਕੇ ਵੀ ਜਥੇਦਾਰ ਤਰਵਿੰਦਰ ਸਿੰਘ ਪਰਮਾਰ ਜੋ ਕਿ ਇੱਥੇ ਸਾਡੇ ਸਿੰਘ ਖੜੇ ਆ, ਸਰਦਾਰ ਸੰਤੋਖ ਸਿੰਘ ਖੇਲਾ ਇਹਨਾਂ ਦੇ ਨਜ਼ਦੀਕੀ ਸਾਥੀ ਸਨ, ਉਹਨਾਂ ਨੇ ਜਾ ਕੇ ਤੋਂ ਸ਼ਹੀਦੀਆਂ ਦਿੱਤੀਆਂ। ਫਿਰ ਬੰਬੇ ਤੋਂ ਭਾਈ ਸੰਦੀਪ ਸਿੰਘ ਦੀਪ ਸਿੱਧੂ ਜੋ ਕੋਵਿਡ ਦੁਆਰਾ ਪੰਜਾਬ ਦੇ ਹੱਕਾਂ ਦੀ ਗੱਲ ਲੱਗਾ, ਪੰਜਾਬ ਦੀ ਧਰਤੀ ਤੇ ਆ ਗਿਆ ਸਾਰਾ ਕੁਝ ਛੱਡ ਕੇ, ਔਰ ਉਹ ਸਮਝ ਚੁੱਕਾ ਸੀਗਾ ਵੀ ਸਿੱਖਾਂ ਨੂੰ ਮਾਰ ਮੁਕਾਉਣ ਲਈ ਬੀਜੇਪੀ ਕਿੱਦਾਂ ਤਤਪਰ ਹੋਈ ਆ ਤੇ ਉਹਨੇ ਲਗਜ਼ਰੀ ਲਾਈਫ ਛੱਡ ਕੇ ਜੇ MP ਜਾਂ ਮੁੱਖ ਮੰਤਰੀ ਬਣਨਾ ਚਾਹੁੰਦਾ ਸੀ ਉਹ ਬਣ ਸਕਦਾ ਸੀ। ਇੱਕ ਵਰਲਡ ਲੈਵਲ ਦਾ ਵਕੀਲ ਖੜਾ ਛੱਡ ਕੇ ਉਹਦੇ ਅੰਦਰੋਂ ਅਣਖ ਜਾਗ ਗਈ ਵੀ ਭਾਈ ਇਹ ਤਾਂ ਸਾਡੀ ਕੌਮ ਨੂੰ ਮਿਟਾਉਣਾ ਚਾਹੁੰਦੇ ਆ ਤੇ ਉਸ ਦਾ ਵੀ ਝੂਠਾ ਉਹਨੇ ਕੌਮ ਨੂੰ ਜਾਗਰੂਕ ਕੀਤਾ ਤੇ ਉਸ ਦਾ ਵੀ ਝੂਠਾ ਐਕਸੀਡੈਂਟ ਕਰਾ ਕੇ ਉਹਨੂੰ ਸ਼ਹੀਦ ਕਰ ਦਿੱਤਾ, ਉਹਨੂੰ ਕਤਲ ਕਰ ਦਿੱਤਾ। ਇਹ ਜੋ ਬਾਹਰਲੇ ਮੁਲਕਾਂ 'ਚ ਬੈਠੇ ਜਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਜਥੇਬੰਦੀ ਦੇ ਸਿੰਘ ਭਾਈ ਅਮਰਪਾਲ ਸਿੰਘ ਜਦੋਂ ਦੁਬਈ ਤੋਂ ਜਾ ਕੇ ਉੱਥੇ ਜਾ ਕੇ ਪ੍ਰਚਾਰ ਕੀ ਕੀਤਾ, ਸਿੱਖਾਂ ਦੇ ਪੁੱਤਾਂ ਨੂੰ ਸਿੱਖੀ ਨਾਲ ਜੋੜਿਆ ਤੇ ਨਾਲ ਦੀ ਨਾਲ ਜੋ ਚਿੱਟੇ ਦਾ ਵਪਾਰ ਹੋ ਰਿਹਾ ਸੀ ਉਹ ਲੀਡਰਾਂ ਦਾ ਜਾਂ ਹਿੰਦੁਸਤਾਨ ਦੀਆਂ ਏਜੰਸੀਆਂ ਦਾ ਘਟਦਾ ਜਾ ਰਿਹਾ ਸੀ, ਜੋ ਮੌਤਾਂ ਹੋ ਰਹੀਆਂ ਸੀ ਉਹ ਬੰਦ ਹੋਈਆਂ ਸੀ ਤੇ ਹਕੂਮਤ ਨੂੰ ਇਹ ਗੱਲ ਜਿਹੜੀ ਆ ਉਹ ਬਰਦਾਸ਼ਤ ਨਹੀਂ ਹੋਈ ਵੀ ਇਹ ਬੰਦਾ ਜਿਹੜਾ ਇੱਕ 28 ਸਾਲ ਦਾ ਨੌਜਵਾਨ ਬਾਹਰੋਂ ਆ ਕੇ ਇਹ ਕਿੰਨੀ ਪਪੂਲਰ ਹੋ ਗਿਆ ਆ ਔਰ ਸਿੱਖਾਂ ਦੇ ਬੱਚਿਆਂ ਨੂੰ ਇਹ ਜਾਗਰੂਕ ਕਰ ਰਿਹਾ ਆ ਅਸੀਂ ਆਜ਼ਾਦੀ ਕਿੱਦਾਂ ਲੜਨੀ ਆ। ਤੇ ਹਕੂਮਤ ਨੇ ਉਹੀ ਕੁਝ ਕੀਤਾ ਜੋ ਸਾਡੇ ਅੱਗੇ ਜੁਝਾਰੂਆਂ ਨੇ ਕੀਤਾ, ਚਾਹੇ ਉਹ ਜਸਵੰਤ ਸਿੰਘ ਖਾਲੜਾ ਹੋਣ, ਚਾਹੇ ਗੁਰਦੇਵ ਸਿੰਘ ਕੌਂਕੇ ਹੋਣ, ਚਾਹੇ ਜਥੇਦਾਰ ਜਗਤਾਰ ਸਿੰਘ ਹਵਾਰਾ ਉਹਨਾਂ ਦੇ ਸਾਥੀ ਹੋਣ ਤੇ ਚਾਹੇ ਦੀਪ ਸਿੰਘ ਸਿੱਧੂ ਹੋਵੇ ਤੇ ਚਾਹੇ ਅੰਮ੍ਰਿਤਪਾਲ ਹੋਵੇ। ਹਕੂਮਤ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਕਰਦੀ ਵੀ ਜੋ ਸਿੱਖਾਂ ਦੇ ਹੱਕਾਂ ਦੀ ਗੱਲ ਕਰਦਾ ਆ। ਉੱਥੇ ਡਿਕਟੇਟਰਸ਼ਿਪ, ਉੱਥੇ ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ। ਅੱਜ ਜਿਹੜੇ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਸਿੰਘ ਉੱਥੇ ਭੁੱਖ ਹੜਤਾਲ ਰੱਖੀ ਆ, ਉਹਨਾਂ ਤੇ NSA ਲਾਈ ਆ, ਉਹਨਾਂ ਦਾ ਜ਼ੁਲਮ ਕੀ ਸੀਗਾ? ਉਹਨਾਂ ਦਾ ਇੰਨੇ ਜ਼ੁਲਮ ਸੀਗਾ ਵੀ ਸਿੱਖਾਂ ਨੂੰ, ਸਿੱਖੀ ਦੇ ਬੱਚਿਆਂ ਨੂੰ ਸਿੱਖੀ ਸੁਣਾਉਂਦੇ ਸੀਗੇ, ਇਹ ਤੋਂ ਜ਼ਿਆਦਾ ਉਹਨਾਂ ਦਾ ਕੋਈ ਜ਼ੁਲਮ ਨਹੀਂ ਸੀਗਾ। ਤੋ ਜਿਹੜੀ ਸਾਡੀ ਪੰਜਾਬ ਸਰਕਾਰ ਵਾ, ਜਿਹੜੇ ਲੋਕਾਂ ਨੇ ਇੱਥੋਂ ਵੀ ਆਮ ਆਦਮੀ ਨੂੰ ਜਿਹੜੇ ਘਰਾਂ 'ਚ ਬਾੜ-ਬਾੜ ਕੇ ਸਨਮਾਨਿਤ ਕਰਦੇ ਆ ਤੇ ਕੁਛ ਸਾਡੇ ਇਹ ਗੁਰੂ ਘਰ ਦੇ ਕਮੇਟੀਆਂ ਦੇ ਵੀ ਬੰਦੇ ਆ ਇਹਨਾਂ ਨੂੰ ਸਨਮਾਨਿਤ ਕਰਦੇ ਇੱਥੇ ਆਇਆ ਨੂੰ। ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਆ ਵੀ ਭਾਈ ਤੁਸੀਂ ਉਹਨਾਂ ਨੂੰ ਪੁੱਛੋ ਹੁਣ ਉਹ ਸਰਕਾਰ ਦੇ ਵਿੱਚ ਆ ਵੀ ਤੁਸੀਂ ਸਾਡੇ ਗੱਭਰੂ ਨੌਜਵਾਨ ਮੁੰਡੇ ਜਿਹੜੇ ਆ ਆਪਣੇ ਇਲਾਕਿਆਂ ਦੇ 92 ਤੁਸੀਂ MLA ਆ, ਆਵਾਜ਼ ਕਿਉਂ ਨਹੀਂ ਉਠਾਉਂਦੇ ਉਹਨਾਂ ਬਾਰੇ? ਤੁਹਾਡਾ ਹੱਕ ਬਣਦਾ ਤੁਸੀਂ ਆਪਣੇ ਇਲਾਕੇ ਦੇ ਜਿਹੜੀ ਆ ਤੁਹਾਡੀ ਲੋਕਾਂ ਨੇ ਵੋਟਾਂ ਪਾਈਆਂ ਪੰਜਾਬ ਨਾਲ ਖੜਨ ਦਾ, ਅੱਜ ਕੋਈ ਨਹੀਂ ਬੋਲ ਰਿਹਾ ਹੈਗਾ। ਸੋ ਸਾਡਾ ਬਾਹਰਲੇ ਸਿੱਖਾਂ ਦਾ ਹਮੇਸ਼ਾ ਇਹੀ ਰਿਹਾ ਆ ਵੀ ਜੋ ਪੰਜਾਬ ਦੇ ਵਿੱਚ ਧਿਰਾਂ ਕੰਮ ਕਰ ਰਹੀਆਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਬਾਸਪਾਲ ਪੰਜਾਬ ਦੇ ਜਾਂ ਹੋਰ ਪੰਥਕ ਧਿਰਾਂ, ਅਸੀਂ ਤਨੋਂ ਮਨੋਂ ਤੁਹਾਨੂੰ ਉਹਨਾਂ ਦਾ ਸਾਥ ਦਿੰਦੇ ਆ। ਜੇ ਰੈਫਰੈਂਡਮ ਦੀ ਗੱਲ ਹੁੰਦੀ ਆ ਦੁਨੀਆ ਭਰ, ਅਸੀਂ ਉਹਦਾ ਵੀ ਸਾਥ ਦਿੰਦੇ ਆ ਔਰ ਸਾਡਾ ਫਰਜ਼ ਬਣਦਾ ਸਾਥ ਦੇਣ ਦਾ, ਆਵਾਜ਼ ਨੂੰ ਬੁਲੰਦ ਰੱਖਣਾ। ਕਿਉਂਕਿ ਇਹ ਜਿਹੜੀ ਆਵਾਜ਼ ਤੁਸੀਂ ਇੱਥੇ ਆ ਕੇ ਇਹਨਾਂ ਦੇ ਹਾਈ ਕਮਿਸ਼ਨ ਸਾਹਮਣੇ ਇਹ ਆਪਾਂ ਬੁਲੰਦ ਕਰਦੇ ਨਾ ਤਾਂ ਜਰੀ ਨਹੀਂ ਜਾਂਦੀ, ਚਾਹੇ ਆਪਾਂ ਗੁਰੂ ਘਰਾਂ ਦੀਆਂ ਸਟੇਜਾਂ 'ਚੋਂ ਕਰਦੇ ਆ ਉਹ ਵੀ ਨਾ ਤੋਂ ਜਰੀ ਨਹੀਂ ਜਾਂਦੀ, ਅਸੀਂ ਨਗਰ ਕੀਰਤਨਾਂ 'ਚ ਖਾਲਸਾ ਦੇ ਝੰਡੇ ਲਾਉਂਦੇ ਨਾ ਤੋਂ ਜਰੀ ਨਹੀਂ ਜਾਂਦੀ ਹੈਗੀ। ਸੋ
ਇਹ ਕਹਿੰਦੇ ਆ ਜੀ ਪੰਜਾਬ ਜਾ ਕੇ ਗੱਲ ਕਰੋ, ਤੁਸੀਂ ਵੀ ਉੱਥੇ ਹੀ ਤੁਹਾਨੂੰ ਫੜ ਕੇ ਜੇਲ੍ਹਾਂ 'ਚ ਛੱਡ ਦਈਏ, ਝੂਠੇ ਕੇਸ ਪਾ ਕੇ ਬਾਅਦ ਤੁਹਾਡੀ ਬਾਤ ਨਾ ਪੁੱਛੇ। ਅਮਰਤਪਾਲ ਸਿੰਘ ਗਿਆ ਸੀ, ਦੱਸੋ ਕੀ ਕੀਤਾ ਇਹਨਾਂ ਨੇ? ਕੋਈ ਉਹਨਾਂ ਕਤਲ ਕੀਤਾ ਸੀ, ਕੋਈ ਚੋਰੀ ਕੀਤੀ, ਡਕੈਤੀ ਕੀਤੀ, ਕੌਮ ਦੀ ਗੱਲ ਕੀਤੀ ਸੀ। ਕਿਉਂਕਿ ਉੱਥੇ ਕੋਈ ਕਾਨੂੰਨਾਂ ਦੀ ਨੇਮ ਨਹੀਂ, ਡਿਕਟੇਟਰਸ਼ਿਪ ਆ, ਦੁਨੀਆ ਭਰ ਜਾਣ ਚੁੱਕੀ ਹੋਈ ਆ ਕਿਸ ਤਰ੍ਹਾਂ ਇਹਨਾਂ ਨੇ ਸਿੱਖਾਂ ਦੇ ਕਤਲ ਕੀਤੇ। ਇੰਨੀ ਠੰਡ ਦੇ ਵਿੱਚ ਪਹੁੰਚੇ ਹਨ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਅੱਜ ਅਸੀਂ ਆਪਣੇ ਸਿੱਖ ਨੌਜਵਾਨ ਭਾਈ ਅਮਰਤਪਾਲ ਸਿੰਘ ਖਾਲਸਾ ਅਤੇ ਸਾਥੀਆਂ ਦੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਤੇ ਅਣਮਨੁੱਖੀ ਤਸ਼ੱਦਦ ਕੀਤਾ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ, ਉਸ ਦੇ ਵਿਰੋਧ ਵਿੱਚ ਆਪਾਂ ਇੱਥੇ ਇਕੱਤਰ ਹੋਏ ਹਾਂ। ਸੋ ਸਾਡਾ ਇੱਥੇ ਇਕੱਤਰ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕੋਈ ਭੀਖ ਜਾਂ ਖੈਰਾਤ ਮੰਗ ਰਹੇ ਹਾਂ ਸਰਕਾਰ ਤੋਂ। ਸੋ ਅਸੀਂ ਆਪਣੀ ਜੁਰਤ ਨਾਲ ਆਪਣੇ ਹੱਕ ਇਨਸਾਫ ਲੈਣ ਲਈ, ਧੌਣ ਤੇ ਗੋਡਾ ਰੱਖਣ ਲਈ ਅਸੀਂ ਇੱਥੇ ਪਹੁੰਚੇ ਹਾਂ। ਇੱਕ ਸਮਾਂ ਹੁੰਦਾ ਸੀ ਜਦੋਂ ਮੁਗਲ ਸਾਡੇ ਤੇ ਜ਼ਬਰ ਜ਼ੁਲਮ ਕਰਦੇ ਸੀ ਤੇ ਅਸੀਂ ਕਹਿੰਦੇ ਸੀ ਮੰਨੂ ਸਾਡੀ ਦਾਤਰੀ। ਸੋ ਅੱਜ ਅਸੀਂ ਕਹਾਂਗੇ ਹਿੰਦੂ ਤਵੀ ਹਕੂਮਤ ਸਾਡੀ ਦਾਤਰੀ। ਅਸੀਂ ਹਿੰਦੂ ਤਵੀ ਹਕੂਮਤ ਤੇ ਸੋਏ, ਜਿਉਂ-ਜਿਉਂ ਹਿੰਦੂ ਤਵੀ ਹਕੂਮਤ ਸਾਨੂੰ ਵੱਢਦੀ ਅਸੀਂ ਦੂਣ ਸਵਾਏ ਹੋਏ। ਸੋ ਇੱਕ ਸਮਾਂ ਸੀਗਾ ਕਿ ਜਦੋਂ ਦੁਨੀਆ ਤੇ ਯੂਐਨਓ ਵਰਗੀ ਸੰਸਥਾ, ਰਾਸ਼ਟਰੀ ਸੰਯੁਕਤ ਸੰਗਠਨ ਅਜੇ ਨਹੀਂ ਬਣਿਆ ਸੀ। ਉਹ ਸਮਾਂ ਸੀ ਜਦੋਂ ਸਾਡੇ ਗੁਰੂ ਸਾਹਿਬਾਨਾਂ ਦਾ ਬੰਦ ਕੱਟਿਆ ਗਿਆ, ਚਰਖੜੇ ਤੇ ਚੜੇ ਗਏ, ਆਰਿਆਂ ਨਾਲ ਚਰਾਏ ਗਏ। ਤੇ ਉਹ ਸਮਾਂ ਹੁੰਦਾ ਸੀ ਜਦੋਂ ਰਾਜੇ ਦੇ ਹੁਕਮ ਨੂੰ ਕਾਨੂੰਨ ਮੰਨਿਆ ਜਾਂਦਾ ਸੀ ਤੇ ਰਾਜਾ ਜਿਹਨੂੰ ਚਾਹੇ ਜਦੋਂ ਚਾਹੇ ਉਹਦਾ ਕਤਲ ਕਰ ਦੇਵੇ, ਉਹਨੂੰ ਫਾਂਸੀ ਚਾੜ ਦੇਵੇ ਤੇ ਉਹਨੂੰ ਕੋਈ ਪੁੱਛਣ ਵਾਲਾ ਨਹੀਂ ਸੀਗਾ। ਰਾਸ਼ਟਰੀ ਸੰਯੁਕਤ ਸੰਗਠਨ ਸੰਸਥਾ ਜਿਹੜੀ ਆ ਉਹ ਵੀ ਦੁਨੀਆ ਤੇ ਲਾਗੂ ਹੋ ਗਈ, ਉਹਨਾਂ ਦੇ ਕਾਨੂੰਨ। ਤੇ ਅੱਜ ਜ਼ਿਲ੍ਹਿਆਂ ਦੇ ਵਿੱਚ ਵੀ ਹਿਊਮਨ ਰਾਈਟ ਲਈ ਕਿੰਨੀਆਂ ਜਥੇਬੰਦੀਆਂ ਸੰਸਥਾਵਾਂ ਬਣੀਆਂ ਹਨ। ਹੋਣ ਦੇ ਬਾਵਜੂਦ ਵੀ ਭਾਈ ਅਮਰਤਪਾਲ ਸਿੰਘ ਖਾਲਸਾ ਵਰਗਿਆਂ ਦੇ ਉਹਨਾਂ ਦੇ ਸਾਥੀਆਂ ਦੇ ਕਮਰਿਆਂ ਦੇ ਵਿੱਚ ਕੈਮਰੇ ਲਗਾਏ ਜਾਣ, ਉਹਨਾਂ ਦੇ ਬਾਥਰੂਮਾਂ ਦੇ ਵਿੱਚ ਕੈਮਰੇ ਲਗਾਏ ਜਾਣ। ਉਸ ਦਾ ਕਾਰਨ ਸਿਰਫ ਇਹੀ ਹੈ ਕਿ ਜਦੋਂ ਜਿਹੜੀ ਭਾਰਤੀ ਹਕੂਮਤ ਆ ਪਹਿਲਾਂ ਇਹ ਲਾਲਚ ਦਿੰਦੀ ਹੈ, ਨਹੀਂ ਬਸ ਚਾਹੁੰਦੇ, ਫਿਰ ਇਹ ਉਹਨਾਂ ਨੂੰ ਡਰਾਉਂਦੀ ਆ, ਧਮਕਾਉਂਦੀ ਆ। ਲਾਸਟ ਹੁੰਦਾ ਵੀ ਅਸੀਂ ਕਿਸੇ ਤਰੀਕੇ ਨਾਲ ਇਹਨੂੰ ਬਲੈਕਮੇਲ ਕਰੀਏ। ਸੋ ਬਾਥਰੂਮਾਂ 'ਚ ਕੈਮਰੇ ਫਿੱਟ ਕਰਨ ਦਾ ਮਤਲਬ ਸਿਰਫ ਇੱਕੋ ਹੀ ਆ ਕਿ ਉਹਨਾਂ ਦੀ ਅਸੀਂ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰੀਏ। ਸੋ ਜਿਸ ਦੇ ਵਿਰੋਧ ਵਿੱਚ ਆਪਾਂ ਇਕੱਠੇ ਹੋਏ ਆ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਾਡੇ ਵੀਰ ਭੈਣਾਂ, ਬਜ਼ੁਰਗ, ਮਾਤਾਵਾਂ, ਭਾਈ ਅਮਰਤਪਾਲ ਸਿੰਘ ਦੇ ਪਰਿਵਾਰ ਅਤੇ ਹੋਰ ਬੰਦੀ ਸਿੰਘ ਜਿਨ੍ਹਾਂ ਨੇ ਉੱਥੇ ਮੋਰਚਾ ਲਾਇਆ, ਅਸੀਂ ਵੀ ਆਪਣੇ ਪਰਿਵਾਰਾਂ, ਰਿਸ਼ਤੇਦਾਰਾਂ ਨੂੰ ਫੋਨ ਕਰਕੇ ਉਸ ਦੀ ਸਹਿਯੋਗ ਕਰੀਏ ਤਾਂ ਕਿ ਅਸੀਂ ਜਿੰਨੇ ਵੀ ਸਾਡੇ ਸਿੱਖ ਉੱਥੇ ਭੁੱਖ ਹੜਤਾਲ ਤੇ ਬੈਠੇ ਹਨ ਤੇ ਜਿਨ੍ਹਾਂ ਦੇ ਵਿੱਚੋਂ ਭਾਈ ਬਸੰਤ ਸਿੰਘ ਜਿਨ੍ਹਾਂ ਨੇ ਪਾਣੀ ਦਾ ਵੀ ਤਿਆਗ ਕੀਤਾ ਹੋਇਆ ਹੈ। ਸੋ ਅਸੀਂ ਖਾਦਸਾ ਜ਼ਾਹਰ ਕਰਦੇ ਹਾਂ ਕਿ ਹੋ ਸਕਦਾ ਕਿ ਉਹਨਾਂ ਦੀ ਜਾਨ ਜਿਹੜੀ ਆ ਖਤਮ ਹੋ ਜਾਵੇ, ਜਿਹਦੇ ਕਰਕੇ ਅਸੀਂ ਭਾਰਤੀ ਹਕੂਮਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਜੇਕਰ ਸਾਡੇ ਕਿਸੇ ਵੀ ਸਿੱਖ ਤੇ ਉਸ ਦੀ ਜਾਨ ਚਲੀ ਗਈ, ਇਸ ਦੀ ਜ਼ਿੰਮੇਵਾਰ ਪੰਜਾਬ ਅਤੇ ਭਾਰਤ ਸਰਕਾਰ ਹੋਵੇਗੀ। ਅੱਜ ਤੁਸੀਂ ਦੇਖੋ ਹਰਿਆਣਾ ਸਰਕਾਰ ਪੰਜਾਬ ਦੇ ਵਿੱਚ ਸਾਡੇ ਕਿਸਾਨਾਂ ਤੇ ਗੋਲੀਆਂ ਚਲਾ ਰਹੀ ਹੈ ਔਰ ਪੰਜਾਬ ਦਾ ਮੁੱਖ ਮੰਤਰੀ ਜਿਸ ਦੇ ਹੱਥਾਂ 'ਚ ਚੂੜੀਆਂ ਤੇ ਮੂੰਹ 'ਚ ਘੁੰਗੜੀਆਂ ਪਾਈਆਂ ਹੋਣ, ਉਹ ਇੱਕ ਵਾਰ ਵੀ ਉਹਦੇ ਜ਼ਮਾਨਤ 'ਚੋਂ ਨਹੀਂ ਨਿਕਲਿਆ ਕਿ ਦੂਸਰੀ ਸਟੇਟ ਦੀ ਜਿਹੜੀ ਪੁਲਿਸ ਆ ਸਾਡੇ ਪੰਜਾਬ ਦੇ ਵਿੱਚ ਐਂਟਰ ਕਿਵੇਂ ਹੋਈ ਆ। ਸੋ ਪੰਜਾਬ ਤੇ ਦਿੱਲੀ ਇਹ ਦੋਵੇਂ ਇਕੱਠੇ ਹਨ ਔਰ ਇਹਨਾਂ ਦੀ ਰਖੇਲ ਬਣ ਕੇ ਉਹ ਵਿਚਰ ਰਿਹਾ ਹੈ ਭਗਵੰਤ ਮਾਨ। ਸੋ ਦੂਸਰੀ ਗੱਲ ਮੈਂ ਦੱਸਣਾ ਚਾਹੁੰਦਾ ਹਾਂ, ਜੇਕਰ ਸਿੱਖ ਕੁਰਬਾਨੀਆਂ ਕਰਕੇ ਇਸ ਹਿੰਦੁਸਤਾਨ ਨੂੰ ਆਜ਼ਾਦ ਨਾ ਕਰਵਾਉਂਦੇ ਤਾਂ ਅੱਜ ਅਮਿਤ ਸ਼ਾਹ, ਨਰਿੰਦਰ ਮੋਦੀ ਔਰ ਜਿੰਨੇ ਵੀ ਕੌਂਸਲਰ ਆ ਤੇ ਇਹਨਾਂ ਨੇ ਅੱਜ ਧੋਤੀਆਂ ਦੀ ਜਗ੍ਹਾ ਸਲਵਾਰਾਂ ਪਾਈਆਂ ਹੋਣੀਆਂ ਸੀ, ਇਹਨਾਂ ਦੇ ਸਿਰਾਂ ਤੇ ਬੋਦੀਆਂ ਜਗ੍ਹਾ ਇਹਨਾਂ ਨੇ ਗੰਜਾ ਕਢਾਈਆਂ ਹੋਣੀਆਂ ਸੀ ਔਰ ਇਹਨਾਂ ਦੀਆਂ ਧੀਆਂ ਭੈਣਾਂ ਨੇ ਸਾੜੀਆਂ ਦੀ ਜਗ੍ਹਾ ਬੁਰਕਿਆਂ ਵਿੱਚ ਹੋਣਾ ਸੀ ਤੇ ਇਹਨਾਂ ਨੇ ਰਾਮ ਰਾਮ ਕਹਿਣ ਦੀ ਬਜਾਏ ਅੱਲਾ ਅੱਲਾ ਕਰਦੇ ਹੋਣਾ ਸੀਗਾ। ਸੋ ਜਿੰਨੇ ਵੀ ਸਾਡੇ ਵੀਰ ਇੱਥੇ ਪਹੁੰਚੇ ਹਨ, ਸੋ ਸਮਾਂ ਬਹੁਤ ਘੱਟ ਹੋਣ ਕਰਕੇ ਮੈਂ ਇੱਥੇ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਟ੍ਰੇਲੀਆ, ਨਿਊਜ਼ੀਲੈਂਡ, ਯੂਰਪ ਸਾਰਾ, ਇੰਗਲੈਂਡ, ਸਾਰੀਆਂ ਦੁਨੀਆ ਦੀਆਂ ਸੁਪਰ ਪਾਵਰ ਤੁਹਾਡੇ ਨਾਲ ਆ ਕੇ ਖੜੀਆਂ। ਨੇਟੋ ਨੇ ਦੁਬਾਰਾ ਖਾਲਿਸਤਾਨ ਦਾ ਨਕਸ਼ਾ ਰਿਲੀਜ਼ ਕਰ ਦਿੱਤਾ ਹੈ। ਖਾਲਸਾ ਜੀ ਹੁਣ ਸਾਡੇ ਹੱਥ ਵਸ ਹੈ, ਅਸੀਂ ਕੀ ਕਰਨਾ ਹੈ। ਸਾਡਾ ਫਰਜ਼ ਬਣਦਾ ਜਿਸ ਵੀ ਤਰੀਕੇ ਨਾਲ
ਕੋਈ ਵੀ ਜਥੇਬੰਦੀ ਖਾਲਿਸਤਾਨ ਦੀ ਮੁਹਿੰਮ ਵਿੱਚ ਆਪਣਾ ਹਿੱਸਾ ਪਾਉਂਦੀ ਹੈ, ਯੋਗਦਾਨ ਪਾਉਂਦੀ ਹੈ, ਅਸੀਂ ਉਹਦਾ ਸਹਿਯੋਗ ਦਈਏ। ਸਾਰੀਆਂ ਜਥੇਬੰਦੀਆਂ ਜੋ ਖਾਲਿਸਤਾਨ ਲਈ ਲੜ ਰਹੀਆਂ ਉਹ ਸਾਡੀਆਂ ਨੇ। ਹਰ ਇੱਕ ਜਥੇਬੰਦੀ ਆਪਣੇ ਤਰੀਕੇ ਨਾਲ ਆਪਣੀ ਸੇਵਾ ਵਿੱਚ ਯੋਗਦਾਨ ਪਾ ਰਹੀ ਆ। ਕਿਸੇ ਦੀਆਂ ਲੱਤਾਂ ਨਾ ਖਿੱਚੋ, ਉਹ ਦਿਨ ਦੂਰ ਨਹੀਂ ਜਦੋਂ ਖਾਲਿਸਤਾਨ ਆਜ਼ਾਦ ਹੋ ਜਾਣਾ। ਖਾਲਸਾ ਜੀ ਇਕਮੁੱਠ ਹੋ ਕੇ ਅੱਜ ਚੱਲ ਰਹੇ ਰੈਫਰੈਂਡਮ ਦੇ ਵਿੱਚ ਆਪਣਾ ਯੋਗਦਾਨ ਪਾਈਏ। ਅਮਰੀਕਾ ਦੇ ਵਿੱਚ 30 ਮਾਰਚ ਨੂੰ ਵੋਟਾਂ ਪੈਣੀਆਂ ਨੇ, ਉੱਥੇ ਆਪਾਂ ਵੱਧ ਤੋਂ ਵੱਧ ਦਸੀਏ ਤੇ ਲੋਕਾਂ ਨੂੰ ਅਵੇਅਰਨੈਸ ਕਰੀਏ, ਆਪਣੇ ਮਿੱਤਰਾਂ ਰਿਸ਼ਤੇਦਾਰਾਂ ਨੂੰ ਦਸੀਏ ਵੀ ਵੱਧ ਤੋਂ ਵੱਧ ਵੋਟਾਂ ਵਿੱਚ ਹਿੱਸਾ ਪਾਓ। ਉਹ ਤੋਂ ਬਾਅਦ ਅਲਬਰਟਾ ਵਿੱਚ, ਉਹ ਤੋਂ ਬਾਅਦ ਕਿਵਕ ਦੇ ਵਿੱਚ ਵੋਟਾਂ ਪੈਣੀਆਂ, ਉੱਥੇ ਕਿਵਕ ਦੇ ਮੌਂਟਰੀਅਲ ਵਿੱਚ ਵੋਟਾਂ ਪੈਣਗੀਆਂ। ਆਪਾਂ ਸਾਰਿਆਂ ਨੇ ਵੱਧ ਚੜ ਕੇ ਉੱਥੇ ਹਿੱਸਾ ਲੈਣਾ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਕਮੁੱਠ ਹੋ ਕੇ ਉਸ ਚੱਲ ਰਹੇ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾਈਏ। ਮੈਂ ਕਹਾਂਗਾ ਕਿ ਇਹਨਾਂ ਨੇ ਕਿੰਨੇ ਸਿੰਘ ਸ਼ਹੀਦ ਕੀਤੇ ਨੇ। ਖਾਲਸਾ ਜੀ ਸਾਡੇ ਸਿੰਘ ਸ਼ਹੀਦ ਕੀਤਿਆਂ ਨਹੀਂ ਮੁੱਕਣੇ। ਅਸੀਂ ਉਹਨਾਂ ਚਿਰ ਤੱਕ ਜੰਗ ਨੂੰ ਜਾਰੀ ਰੱਖਣਾ ਜਿੰਨਾ ਚਿਰ ਤੱਕ ਖਾਲਿਸਤਾਨ ਆਜ਼ਾਦ ਨਹੀਂ ਹੋ ਜਾਂਦਾ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਮੈਂ ਨਾਲ ਦੀ ਨਾਲ ਇੱਕ ਗੱਲ ਹੋਰ ਕਹਿ ਦੇਣੀ ਚਾਹੁੰਦਾ ਕਿ ਰਾਤ ਨੂੰ USM ਮੀਡੀਆ ਜੋ ਚੱਲਦਾ ਹੈ ਨਾ, ਉਹ ਬਹੁਤ ਵਧੀਆ ਜਾਣਕਾਰੀ ਦਿੰਦਾ ਹੈ। ਉਹ ਜ਼ਰੂਰ ਦੇਖਿਆ ਕਰੋ, ਸੁਣਿਆ ਕਰੋ। ਐਵਰੀ ਡੇ ਜੋ ਵੀ ਅਪਡੇਟ ਹੁੰਦੀ ਆ ਉੱਤੇ ਉਹ ਦੱਸਿਆ ਕਰਦੇ ਨੇ। ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ। ਮੈਂ ਭਾਈ ਚੇਤਰ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ 2 ਮਿੰਟ ਵਾਸਤੇ ਉਹ ਆਉਣ ਤੇ ਉਹ ਤੋਂ ਬਾਅਦ ਆਪਾਂ ਸਮਾਪਤੀ ਵੱਲ ਨੂੰ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਰਾਜ ਕਰੇਗਾ, ਖਾਲਸਾ ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਅਸਲੀ ਕਾਰੇ ਤੇ ਸ਼ਹੀਦ ਕੀਤਾ। ਉਸ ਤੋਂ ਬਾਅਦ ਹੋਰ ਸਿੰਘਾਂ ਨੂੰ ਵੀ ਇਹਨਾਂ ਨੇ ਸ਼ਹੀਦ ਕਰਨ ਦੀ ਕੋਸ਼ਿਸ਼ ਕੀਤੀ ਆ ਜੋ ਫੜੇ ਗਏ ਆ। ਤੋ ਇਹ ਦੁਨੀਆ ਭਰ ਦੇ ਵਿੱਚ ਇਸ ਵੇਲੇ ਹਿੰਦੁਸਤਾਨ ਨੰਗਾ ਹੋ ਚੁੱਕਿਆ। ਉਹ ਦਿਨ ਦੂਰ ਨਹੀਂ ਜਦੋਂ ਹਿੰਦੁਸਤਾਨ ਦੇ ਕਈ ਟੁਕੜੇ ਹੋਣੇ ਆ। ਤੋ ਖਾਲਸਾ ਜੀ ਆਪਾਂ ਇਸੇ ਤਰ੍ਹਾਂ ਹੀ ਸਿੰਘਾਂ ਦੀ ਆਵਾਜ਼ ਨੂੰ ਬਾਹਰਲੇ ਮੁਲਕਾਂ 'ਚ ਬੁਲੰਦ ਕਰਦੇ ਰਹਿਣਾ ਤੇ ਏਦਾਂ ਹੀ ਆਪਾਂ ਸਾਥ ਦੇਣਾ ਆ। ਅੱਜ ਜਿੰਨੀਆਂ ਵੀ ਸੰਗਤਾਂ ਵੱਧ ਚੜ ਕੇ ਇੱਥੇ ਆਈਆਂ ਠੰਡ ਦੇ ਵਿੱਚ ਵੀ, ਕਿਉਂਕਿ ਜਜ਼ਬਾ ਹੁੰਦਾ ਆ, ਕੋਈ ਬਿਮਾਰ ਵੀ ਆ ਜਾਂ ਕਿਸੇ ਨੇ ਵੀ ਕੰਮ ਵੀ ਆ, ਪਰ ਜਦੋਂ ਅਸੀਂ ਦੇਖੀਦਾ ਵੀ ਸਾਡੇ ਸਿੰਘ ਭੁੱਖਣ ਪਾਣੇ 25-25 30 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਆ ਜਾਂ ਅੱਜ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਦੇ ਮਾਪੇ ਸੜਕਾਂ ਤੇ ਰੌਂਦੇ ਆ। ਸੋ ਇਸ ਚੀਜ਼ ਨੂੰ ਦੇਖ ਕੇ ਬੰਦਿਆਂ ਦੇ ਅੰਦਰ ਜਜ਼ਬਾ ਹੁੰਦਾ ਆ ਤੇ ਉਹ ਆਉਂਦੇ ਆ। ਸੋ ਇਹ ਜਜ਼ਬਾ ਹੀ ਸਿੱਖ ਕੌਮ ਨੂੰ ਅੱਜ ਤੱਕ ਦੁਨੀਆ ਦੇ ਨਕਸ਼ੇ ਤੋਂ ਜਿਹਦਾ ਰੱਖਿਆ ਆ, ਔਰ ਦੁਸ਼ਮਣ ਨੂੰ ਇਹ ਜਜ਼ਬਾ ਜਿਹੜਾ ਦੁਸ਼ਮਣ ਸਾਡਾ ਭੰਨ ਨਹੀਂ ਸਕਿਆ। ਖਾਲਿਸਤਾਨ, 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 Okay, good, ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ। Whenever we do any demonstrations, everything has to remain on that side. For now, I'm trying to keep people off the road. As you can see, it's very busy. We're trying to get people here to help. ਬਗੈਰਤਾਂ ਦੇ ਦਰਾਂ ਮੋਰੇ ਆ ਕੇ ਫੇਰ ਗਲਗਲਾਈਏ ਕਿ ਸਾਨੂੰ ਸਾਡੇ ਹੱਕ ਦੇ ਦਿਓ। ਸਾਡੀਆਂ ਸਾਰੀਆਂ ਬਿਮਾਰੀਆਂ ਜਿਹੜੀਆਂ ਪੰਥ ਨੂੰ ਚੁੰਮੜੀਆਂ, ਉਹਦਾ ਇੱਕੋ ਹੀ ਇਲਾਜ ਆ, ਉਹ ਆ ਆਜ਼ਾਦੀ। ਕੌਮੀ ਕਰ ਖਾਲਿਸਤਾਨ ਦੀ ਆਜ਼ਾਦੀ, ਜਿਹਦਾ ਨਾਂ ਅਸੀਂ ਨਹੀਂ ਰੱਖਿਆ ਤੇ ਨਾ ਕੋਈ ਇਹ ਸਮਝੇ ਕਿ ਇਹਦਾ ਨਾਂ ਕੋਈ ਚੇਂਜ ਕਰ ਸਕਦਾ। ਇਹ ਜਿਹੜਾ ਖਾਲਿਸਤਾਨ ਨਾਂ ਹੈ, ਇਹ ਰੱਖਿਆ ਉਹਨਾਂ ਸਿੰਘਾਂ ਨੇ 2 ਲੱਖ ਤੋਂ ਵੱਧ ਜਿਹੜੇ ਸਿੰਘ ਸਿੰਘਣੀਆਂ ਨੇ ਆਪਣੇ ਸਿਰਾਂ ਦੇ ਜਿਹੜੇ ਠੀਕਰੇ ਆ ਇਸ ਗੰਦੀ ਸਰਕਾਰ ਦੇ ਸਿਰ ਤੇ ਭੰਨੇ ਆ। ਇਹ ਜਿਹੜਾ ਨਾਂ ਰੱਖਿਆ ਉਹਨਾਂ ਸ਼ੂਰਵੀਰ ਯੋਧਿਆਂ ਨੇ, ਜਿਨ੍ਹਾਂ ਨੇ ਇਹ ਕਿਹਾ ਸੀ ਕਿ ਖਾਲਸਾ ਜੀ ਅਸੀਂ ਹਿੰਦੁਸਤਾਨ ਦੇ ਨਾਲ ਰਹਿਣਾ ਚਾਹੁੰਦੇ ਆ ਪਰ ਬਰਾਬਰ ਦੇ ਸ਼ਹਿਰੀ ਬਣ ਕੇ। ਜੇ ਸਾਨੂੰ 2 ਨੰਬਰ ਦੇ ਸ਼ਹਿਰੀ ਬਣਾ ਕੇ ਇਹਨਾਂ ਨੇ ਰੱਖਣਾ ਤੇ ਅਸੀਂ 47 ਵਾਲੀ ਗਲਤੀ ਨਹੀਂ ਕਰਦੇ। ਜੇ ਸਾਨੂੰ ਇਹਨਾਂ ਨੇ ਖਾਲਿਸਤਾਨ ਦਿਆ ਤਾਂ ਅਸੀਂ ਜ਼ਰੂਰ ਲਵਾਂਗੇ, ਪਰ ਜੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਉੱਤੇ ਇਸ ਗੰਦੀ ਹਕੂਮਤ ਦੇ ਨਾਪਾਕ ਪੈਰ ਪਏ ਤੇ ਖਾਲਸਾ ਜੀ ਖਾਲਿਸਤਾਨ ਦੀ ਨਹੀਂ ਰੱਖੀ ਜਾਏਗੀ ਤੇ ਇਹਨਾਂ ਦੇ ਨਾਪਾਕ ਪੈਰ ਜਿਹੜੇ 1 ਜੂਨ 1984 ਨੂੰ ਪਏ, 3 ਤਰੀਕ ਨੂੰ ਜਦੋਂ ਇਹਨਾਂ ਨੇ ਗੋਲੀ ਖੋਲੀ, 2 ਤਰੀਕ ਨੂੰ
ਤੇ ਸੰਤਾਂ ਦੇ ਇਹ ਆਖਰੀ ਲਫ਼ਜ਼ ਸੀ ਕਿ ਖਾਲਸਾ ਜੀ ਹੁਣ ਇਹਨਾਂ ਦੇ ਨਾਲ ਅਸੀਂ ਨਹੀਂ ਰਹਿ ਸਕਦੇ। ਇਹ ਮਤ ਸਮਝੋ ਕਿ ਅਸੀਂ ਕਿਸੇ ਦੇਸ਼ ਨੂੰ ਤੋੜ ਕੇ ਆਪਣੀ ਆਜ਼ਾਦੀ ਲੈਣਾ ਚਾਹੁੰਦੇ ਹਾਂ, ਨਹੀਂ, ਅਸੀਂ ਛਡਾਉਣਾ ਚਾਹੁੰਦੇ ਹਾਂ ਉਸ ਮੁਲਕ ਨੂੰ ਜਿਸ ਦੇ ਉੱਤੇ ਇਹਨਾਂ ਨੇ ਬਦਨੀਤੀ ਦੇ ਨਾਲ ਕਬਜ਼ਾ ਕੀਤਾ ਹੋਇਆ। ਸਾਨੂੰ ਮਾਣ ਆ ਉਸ ਪੰਜਾਬ ਤੇ, ਉਹਦੇ ਮਾਲਕ ਇੱਥੇ ਖੜੇ ਆ। ਇਹ ਨਾ ਸਮਝਿਓ ਕਿ ਪ੍ਰੋਟੈਸਟ ਕਰਨ ਆਏ ਆ, ਇਹ ਗਰੀਬ ਲੋਕ ਆ, ਇਹਨਾਂ ਨੂੰ ਪੇਪਰ ਚਾਹੀਦੇ ਨਹੀਂ। ਅਸੀਂ ਉਸ ਪੰਜਾਬ ਦੀ ਵੰਗਾਰ ਲੈ ਕੇ ਆਏ ਆ ਜਿਹਦੀਆਂ ਹੱਦਾਂ ਦਿੱਲੀ ਤੋਂ ਲੈ ਕੇ ਦਰਾਏ ਖੈਬਰ ਤੱਕ ਜਿਹੜੀਆਂ ਪਹੁੰਚੀਆਂ ਹੋਈਆਂ ਸੀ। ਅਸੀਂ ਉਸ ਖਿੱਤੇ ਦੇ ਮਾਲਕ ਆ ਜਿਹਦੀ ਕਰੰਸੀ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਦੇ ਉੱਤੇ ਜਿਹੜਾ ਰਾਜ ਚੱਲ ਰਿਹਾ ਸੀ ਸਰਕਾਰੇ ਖਾਲਸਾ, ਉਹਦਾ 1 ਰੁਪਈਆ ਅਮਰੀਕਾ ਦੇ 17 ਡਾਲਰਾਂ ਦੇ ਬਰਾਬਰ ਸੀ। ਅਸੀਂ ਉਸ ਸਲਤਨਤ ਦੇ ਮਾਲਕ ਖੜੇ ਆ। ਅਸੀਂ ਇੱਥੇ ਤਾਂ ਖੜੇ ਆ ਕਿਉਂਕਿ ਤੁਹਾਡੇ ਮਕਾਰੀ ਭਰੇ ਵਾਅਦਿਆਂ ਨੇ ਸਾਨੂੰ ਧੋਖਾ ਦਿੱਤਾ ਤੇ ਸਾਡਾ ਜਿਹੜਾ ਹੱਸਦਾ ਵਸਦਾ ਰਾਜ ਹੈ ਉਹਨੂੰ ਖੋਹ ਕੇ ਸਾਨੂੰ ਘਸਿਆਰੇ ਬਣਾ ਦਿੱਤਾ। ਪਰ ਅਸੀਂ ਜ਼ਿਆਦਾ ਦੇਰ ਤੁਹਾਡੀ ਇਹ ਜਿਹੜੇ ਜ਼ਾਲਮ ਮਨਸੂਬੇ ਨੇ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ। ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਪੰਜਾਬ ਦੇ ਵਿੱਚ, ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਹਿੰਦੁਸਤਾਨ ਦੇ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਲਗਾਤਾਰਤਾ ਦੇ ਨਾਲ ਚੱਲ ਰਹੀ ਹੈ। ਉਹਦੇ ਚੱਲਦਿਆਂ ਜਿਹੜੀ ਇੰਟਰਨੈਸ਼ਨਲ ਹਮਾਇਤ ਸਾਨੂੰ ਮਿਲੀ ਹੈ ਉਹਦੇ ਨਾਲ ਤੇ ਨਾਲ ਜਿਹੜੀ ਯੂਐਨ ਦੇ ਵਿੱਚ ਸਾਡੀ ਗੱਲ ਹੋਣੀ ਸ਼ੁਰੂ ਹੋਈ ਹੈ ਉਹਦੇ ਨਾਲ ਅਸੀਂ ਤੁਹਾਡੇ ਨਾਪਾਕ ਪੈਰ ਜਿਹੜੇ ਆ ਉਸ ਤੁਫਾਏ ਹਸਤੀ ਤੋਂ ਉੱਥੋਂ ਮਿਟਾ ਕੇ ਦਮ ਲਵਾਂਗੇ। ਉਹਦੇ ਲਈ ਕਿਤੇ ਇਹ ਨਾ ਸੋਚਿਓ ਕਿ ਸ਼ਾਂਤਮਈ ਕਰਦਿਆਂ ਨੇ ਇਹ ਪਤਾ ਨਹੀਂ ਅਸੀਂ ਗਾਂਧੀ ਦੇ ਪੁਜਾਰੀ ਬਣਾ ਦੇਣੇ ਆ। ਸ਼ਾਂਤਮਈ ਸਾਡੀ ਉਦੋਂ ਤੱਕ ਹੈ ਜਦੋਂ ਤੱਕ ਇਹ ਸਾਰੇ ਵਰਲਡ ਨੂੰ ਅਸੀਂ ਆਪਣੇ ਨਾਲ ਖੜਾ ਨਹੀਂ ਕਰ ਲੈਂਦੇ। ਤੇ ਜਿੱਦਣ ਸਰਕਾਰਾਂ ਜਿਵੇਂ ਕੈਨੇਡਾ ਦੀ ਸਾਡੇ ਨਾਲ ਖੜੀ ਹੋਈ ਹੈ, ਅਮਰੀਕਾ ਦੀ ਸਰਕਾਰ ਸਾਡੇ ਨਾਲ ਖੜੀ ਹੋਈ ਹੈ, ਯੂਐਨ ਦੀਆਂ ਕੁਝ ਜਥੇਬੰਦੀਆਂ ਯੂਐਨ ਦੇ ਅੰਡਰ ਚੱਲਣ ਵਾਲੀਆਂ ਸਾਡੇ ਨਾਲ ਖੜੀਆਂ ਹੋਈਆਂ। ਜਦੋਂ ਇਸੇ ਤਰ੍ਹਾਂ ਸਾਰਾ ਵਰਲਡ ਭਾਰਤ ਤੋਂ ਬਾਅਦ ਭਾਰਤ ਦੀਆਂ ਦੁਸ਼ਮਣ ਤਾਕਤਾਂ, ਅਸੀਂ ਕੋਈ ਲੋਕੇ ਨਹੀਂ ਕਹਿੰਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ਆਈਐਸਆਈ ਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ਕਿ ਇਹ ਵਿਦੇਸ਼ੀ ਏਜੰਟ ਨੇ, ਅਸੀਂ ਏਜੰਟ ਨਹੀਂ। ਅਸੀਂ ਇਹ ਗੱਲ ਲਲਕਾਰ ਕੇ ਕਹਿੰਦੇ ਆ, ਅਸੀਂ ਹਰ ਉਸ ਬਾਹਰਲੀ ਸਰਕਾਰ ਦੇ ਨਾਲ ਕੰਮ ਕਰਾਂਗੇ, ਹਰ ਉਸ ਬਾਹਰਲੀ ਸਰਕਾਰ ਦੇ ਨਾਲ ਰਲ ਕੇ ਚੱਲਾਂਗੇ ਜਿਹੜੀ ਸਾਨੂੰ ਡੈਮੋਕ੍ਰੈਟਿਕ ਪੋਲੀਟੀਕਲ ਜਿਹੜੀ ਆ ਡਿਪਲੋਮੈਟਿਕ ਹਮਾਇਤ ਸਾਡੀ ਸਰਕਾਰੇ ਖਾਲਸਾ ਨੂੰ ਦਊਗੀ। ਸਾਨੂੰ ਕੋਈ ਸੰਗ ਸ਼ਰਮ ਨਹੀਂ ਹੈ, ਅਸੀਂ ਹਰ ਉਸ ਸਰਕਾਰ ਦੇ ਨਾਲ, ਇਹ ਸਾਡੇ ਲਈ ਕੋਈ ਮਿਹਣਾ ਨਹੀਂ। ਜਦੋਂ ਸਾਰੀ ਦੁਨੀਆ ਜਾਪਾਨ ਤੇ ਜਿਹੜਾ ਜਰਮਨ ਦੇ ਖਿਲਾਫ ਲੜ ਰਹੀ ਸੀ, ਹਿਟਲਰ ਦੇ ਖਿਲਾਫ ਲੜ ਰਹੀ ਸੀ, ਤੇ ਤੁਹਾਡੇ ਸੁਭਾਸ਼ ਚੰਦਰ ਬੋਸ ਦੀ ਆਜ਼ਾਦ ਹਿੰਦ ਫੌਜ ਜਾਪਾਨ ਦੇ ਹੱਕ ਦੇ ਵਿੱਚ ਲੜ ਰਹੀ ਸੀ ਕਿਉਂਕਿ ਤੁਹਾਨੂੰ ਆਜ਼ਾਦੀ ਚਾਹੀਦੀ ਸੀ। ਤੁਹਾਨੂੰ ਆਜ਼ਾਦੀ ਕਿਹਨੂੰ ਚਾਹੀਦੀ ਸੀ ਜਦੋਂ ਤੁਹਾਡਾ ਕੋਈ ਮੁਲਕ ਹੀ ਨਹੀਂ ਸੀ। ਇਹ ਵੱਖ-ਵੱਖ ਹਿੰਦੁਸਤਾਨ ਦੀਆਂ ਰਿਆਸਤਾਂ ਨੂੰ ਤੁਸੀਂ ਟਾਂਕੇ ਲਾ ਕੇ ਇੱਕ ਮੁਲਕ ਬਣਾਇਆ ਤੇ ਜਦੋਂ ਤੁਸੀਂ ਬਾਹਰਲੀਆਂ ਸਰਕਾਰਾਂ ਦੀ ਮਦਦ ਲੈ ਸਕਦੇ ਸੀ ਉਸ ਵੇਲੇ ਸਾਡਾ ਤਾਂ ਹੱਸਦਾ ਜਿਹੜਾ ਰਾਜ ਹੈ ਉਹ ਤੁਸੀਂ ਉਜਾੜਿਆ, ਅਸੀਂ ਕਿਉਂ ਨਹੀਂ ਲੈ ਸਕਦੇ? ਸਾਡੇ ਤੇ ਕੀ ਪਾਬੰਦੀ ਆ? ਤੇ ਇੱਕ ਗੱਲ ਮੈਂ ਫੇਰ ਆਪਣੀ ਗੱਲ ਤੇ ਆਵਾਂ, ਜਿਸ ਦਿਨ ਸਾਨੂੰ ਲੱਗਿਆ ਕਿ ਅਸੀਂ ਉਹ ਹਮਾਇਤ ਹੈ ਜਿਹੜੀ ਇੰਟਰਨੈਸ਼ਨਲੀ ਜੁਟਾ ਲਈ ਹੈ, ਫਿਰ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨਾਂ ਅਨੁਸਾਰ ਕਿ ਚੂਕਰ ਅਜ਼ਮਾ ਹੀਲ ਤੇ ਦਰਗੁਜਸ਼ਤ ਹਲਾਲ ਅਸਤ ਹੁਰਦਨ ਵਾ ਸ਼ਮਸ਼ੀਰ ਦੱਸਦੇ ਮਹਾਵਾਕਾਂ ਦੇ ਪਹਿਰਾ ਦਿੰਦੇ ਹੋਏ ਤੁਹਾਨੂੰ ਉਸ ਧਰਤੀ ਤੋਂ ਮਿਟਾ ਦੇਵਾਂਗੇ। ਇਹ ਵਾਅਦਾ ਸਾਡਾ ਤੁਹਾਡੇ ਨਾਲ, ਇਹ ਵਾਅਦਾ ਸਾਡਾ ਆਪਣੇ ਉਹਨਾਂ ਸ਼ਹੀਦਾਂ ਦੇ ਨਾਲ ਜਿਨ੍ਹਾਂ ਦਾ ਕਤਲ ਤੁਸੀਂ ਕੈਨੇਡਾ ਦੀ ਧਰਤੀ ਤੇ ਆ ਕੇ ਵੀ ਕੀਤਾ। ਇਹ ਵਾਅਦਾ ਕਿ ਉਹ ਉਹਦੇ ਮਨੁੱਖੀ ਹੱਕਾਂ ਦੀ ਰਾਖੀ ਕਰੇ। ਪਰ ਤੁਸੀਂ ਸਾਡੇ ਮਨੁੱਖੀ ਹੱਕਾਂ ਦਾ ਜਿਹੜਾ ਘਾਣ ਆ ਕੱਲਾ ਪੰਜਾਬ 'ਚ ਨਹੀਂ ਕਰਦੇ, ਤੁਸੀਂ ਪਾਕਿਸਤਾਨ ਦੇ ਵਿੱਚ ਬੈਠੇ ਸਿੰਘਾਂ ਦੇ ਉੱਤੇ ਗੋਲੀ ਚਲਾ ਕੇ ਵੀ ਕਰਦੇ ਹੋ। ਤੁਸੀਂ ਅਵਤਾਰ ਸਿੰਘ ਖੰਡੇ ਨੂੰ ਇੰਗਲੈਂਡ ਦੇ ਵਿੱਚ ਆਪਣੀਆਂ ਸਪਾਈ ਏਜੰਸੀਆਂ ਰਾਹੀਂ ਗੋਲੀਆਂ ਦੇ ਕੇ ਮਰਵਾ ਰਹੇ ਹੋ। ਤੁਸੀਂ ਗੁਰਪਤਵੰਤ ਸਿੰਘ ਪੰਨੂ
ਦੀ ਸਪਾਰੀ FBI ਦੇ ਅੰਡਰਕਵਰ ਏਜੰਟ ਨੂੰ ਦੇ ਕੇ ਕਹਿੰਦੇ ਹੋ ਕਿ ਇਹ ਬੰਦਾ ਮਾਰਨਾ ਹੈ, ਤੇ ਜੇ ਤੂੰ ਇਹ ਬੰਦਾ ਮਾਰਤਾ ਤੈਨੂੰ ਹਰ ਮਹੀਨੇ ਦੇ 3 ਜਾਂ 4 ਟਾਰਗੇਟ ਦੇਾਂਗੇ। ਤੁਹਾਡੇ ਇਹ ਜਿਹੜੇ ਜ਼ਾਲਮਾਨਾ ਮਨਸੂਬੇ ਆ, ਤੁਸੀਂ ਸਰਦਾਰ ਹਰਦੀਪ ਸਿੰਘ ਨਿੱਜਰ ਨੂੰ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਸ਼ਹੀਦ ਕੀਤਾ। ਤੁਸੀਂ ਹੋਰ ਸਿੱਖ ਕਾਰਕੁਨਾਂ ਨੂੰ ਡਰਾ ਰਹੇ ਹੋ, ਉਹਨਾਂ ਦੀਆਂ ਪਿੱਛੇ ਬਸਦੀਆਂ ਜਿਹੜੀਆਂ ਫੈਮਲੀਆਂ ਉਹਨਾਂ ਨੂੰ ਡਰਾ ਰਹੇ ਹੋ, ਪਰ ਆ ਸਿੱਖ ਅੱਜ ਫੇਰ ਵੀ ਖੜੇ ਆ। ਸਾਨੂੰ ਕੋਈ ਡਰ ਨਹੀਂ ਤੁਹਾਡੀਆਂ ਗਿੱਦੜ ਧਮਕੀਆਂ ਦਾ। ਔਰ ਮੇਰੀ ਰਿਕਾਰਡਿੰਗ ਤੁਸੀਂ ਕਰ ਰਹੇ ਹੋ, ਮੈਨੂੰ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ। ਦੱਸ ਦਿਓ ਆਪਣੇ ਉਸ ਜਮੂਰੇ ਨੂੰ, ਉਹਦਾ ਮੈਂ ਹਜੇ ਨਾਂ ਨਹੀਂ ਲੈਣਾ, ਬਹੁਤ ਜਲਦੀ ਦੱਸੂਗਾ ਮੈਂ ਆਨਲਾਈਨ ਆ ਕੇ। ਹਜੇ ਨਾਂ ਨਹੀਂ ਲੈਣਾ, ਉਹਨੂੰ ਦੱਸ ਦਿਓ ਮਨਵੀਰ ਸਿੰਘ ਇੱਥੇ ਹੀ ਖੜਾ, ਤੇ ਉਸੇ ਤਰ੍ਹਾਂ ਉਹਦੀ ਆਵਾਜ਼ ਦੇ ਵਿੱਚ ਦਮ ਹੈ। ਤੇਰੇ 'ਚ ਜਿੰਨਾ ਦਮ ਹੈ ਤੂੰ ਲਾ ਲਾ, ਤੇ ਜਿੱਦਣ ਮੇਰੇ ਅੜਿੱਕੇ ਆਇਆ ਤੇ ਤੇਰੀ ਜੰਮਣ ਵਾਲੀ ਤੈਨੂੰ ਪਛਤਾਊਗੀ, ਉਹਨੂੰ ਦੱਸ ਦਿਓ। ਇਹ ਜਿਹੜਾ ਮੇਰੇ ਖਿਲਾਫ ਤੁਸੀਂ ਕੰਮ ਸ਼ੁਰੂ ਕੀਤਾ, ਮੈਂ ਨਹੀਂ ਟਲਦਾ, ਇੱਥੇ ਹੀ ਖੜਾ ਤੇ ਏਦਾਂ ਹੀ ਜਾਊਂਗਾ। ਜਿੱਥੋਂ ਤੁਹਾਡੀ ਜਿਹੜੀ ਗੋਲੀ ਇੱਧਰ ਨੂੰ ਆਉਣੀ ਆ, ਕੱਲ ਆਉਂਦੀ ਆ, ਅੱਜ ਆਵੇ, ਇਹ ਏਦਾਂ ਹੀ ਆਵਾਜ਼ ਜਿਹੜੀ ਆ ਏਦਾਂ ਹੀ ਗੂੰਜਦੀ ਰਹੂਗੀ। ਤੇ ਮੈਨੂੰ ਇੰਤਜ਼ਾਰ ਆ ਤੁਹਾਡੀ ਉਸ ਗੋਲੀ ਦਾ। ਕੱਲ ਮਾਰਦੇ ਆ, ਅੱਜ ਮਾਰ ਲਓ, ਕੋਈ ਫਰਕ ਨਹੀਂ ਪੈਂਦਾ ਇਹ ਜਾਨ ਦਾ ਜਿਹੜੀ ਸਿਰ ਝੁਕਾ ਕੇ ਨਿਕਲੇ। ਇੱਧਰ ਹੋ ਜਾਓ, ਮਾਰਾਂਗੇ ਹੀ ਸਪਰੈਡ ਹੋ ਜਾਓ, ਤੁਰ ਤੱਕ ਆਪਣੇ ਕੋਲ ਸਭ ਆਏਗਾ। ਔਰ ਮੈਂ ਵਾਅਦਾ ਕਰਦਾ ਆਪਣੀ ਕੌਮ ਦੇ ਨਾਲ, ਤੁਸੀਂ ਇਸੇ ਤਰ੍ਹਾਂ, ਤੁਹਾਨੂੰ ਕੋਈ ਕੁਝ ਕਰਨ ਨੂੰ ਨਹੀਂ ਕਹਿੰਦਾ, ਸ਼ਾਂਤਮਈ ਢੰਗ ਦੇ ਨਾਲ ਆਪਣੀ ਕੌਮ ਦਾ ਸਾਥ ਦਿਓ। ਤੇ ਇਹ ਜਿਹੜੀ ਸਾਡੀ ਦੁਰਦਸ਼ਾ ਹੋ ਰਹੀ ਹੈ, ਸਾਨੂੰ ਅਸਾਈਲਮ ਲੈਣੇ ਪੈ ਰਹੇ ਆ ਇਹਨਾਂ ਮੁਲਕਾਂ ਦੇ ਵਿੱਚ। ਸਾਡਾ ਆਪਣਾ ਪੰਜਾਬ ਇਹੋ ਜਿਹਾ ਹੋਏਗਾ, ਸਾਡਾ ਆਪਣਾ ਖਾਲਿਸਤਾਨ ਖਾਲਸਾ ਰਾਜ ਇਹੋ ਜਿਹਾ ਹੋਏਗਾ, ਜਿਹੜੀ ਤਾਰ ਅਸੀਂ ਹੁਣ ਇਹਨਾਂ ਨੇ ਆ ਪੰਜਾਬ ਦੇ ਵੱਢ ਜਾਓ, ਸਾਡੇ ਨਕਸ਼ੇ ਦੇ ਵਿੱਚ ਦਿੱਲੀ ਤੋਂ ਲੈ ਕੇ ਜਿਹੜੀ ਆ ਉਹ ਵਾਘਾ ਬਾਰਡਰ ਤੱਕ ਆ ਜਿਹੜਾ ਸਾਡਾ ਰਾਜ ਆ, ਅਸੀਂ ਉਹਨੂੰ ਛਡਾਵਾਂਗੇ। ਤੇ ਉਹਦੇ ਵਿੱਚੋਂ ਅਸੀਂ ਪ੍ਰੋਸਪੈਰਿਟੀ ਦਾ ਜਿਹੜਾ ਮੈਸੇਜ ਆ ਉਹ ਦੇਵਾਂਗੇ। ਅਸੀਂ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਦਾ ਜਿਹੜਾ ਦੇਵਾਂਗੇ। ਸਾਡੇ ਕਨਸਟੀਟਿਊਸ਼ਨ ਦੇ ਵਿੱਚ ਜਿਹੜੀ ਤੁਹਾਡੀ ਮੰਨੂ ਵਰਤੀ ਜਿਹੜੀਆਂ ਜਾਤ ਪਾਤ ਦੀਆਂ ਨੀਤੀਆਂ, ਉਹਦਾ ਬਿਲਕੁਲ ਸਫਾਇਆ ਹੋਏਗਾ। ਉਹ ਬੇਗਮਪੁਰਾ ਖਾਲਸਾ ਰਾਜ ਹੋਏਗਾ, ਉਹ ਹਲੀਮੀ ਰਾਜ ਹੋਏਗਾ, ਜਿੱਥੇ ਸਾਡੇ ਵਸਿੰਦਿਆਂ ਨੂੰ, ਉਹ ਚਾਹੇ ਸਿੱਖ ਹੋਣ, ਚਾਹੇ ਹਿੰਦੂ ਹੋਣ, ਚਾਹੇ ਮੁਸਲਮਾਨ ਹੋਣ, ਚਾਹੇ ਕ੍ਰਿਸਚੀਅਨ ਹੋਣ, ਤੇ ਚਾਹੇ ਕਿਸੇ ਵੀ ਧਰਮ ਨੂੰ ਨਾ ਮੰਨਣ ਵਾਲੇ ਹੋਣ, ਉਹਨਾਂ ਸਾਰਿਆਂ ਦੀ ਜਿਹੜੀ ਸੁਣਵਾਈ ਹੈ ਇਕਸਾਰਤਾ ਦੇ ਨਾਲ ਹੋਊਗੀ। ਤੇ ਉਹਨਾਂ ਸਾਰਿਆਂ ਨੂੰ ਰਾਤ ਨੂੰ ਰੱਜ ਕੇ ਰੋਟੀ ਖਾਣ ਦਾ ਜਿਹੜਾ ਮੌਕਾ ਉਹ ਮਿਲੂਗਾ। ਅਸੀਂ ਕਿਸੇ ਦੀ ਤਰੱਕੀ ਦੇ ਉੱਤੇ ਕੋਈ ਪਾਬੰਦੀ ਨਹੀਂ ਲਾਵਾਂਗੇ, ਪਰ ਉਸ ਤੋਂ ਪਹਿਲਾਂ ਸਾਨੂੰ ਲੋੜ ਆ ਅਸੀਂ ਰਲ ਮਿਲ ਕੇ ਇਸ ਗੰਦੇ ਰਜੀਮ ਨੂੰ ਜਿਹੜਾ ਉਸ ਧਰਤੀ ਦੇ ਉੱਤੋਂ ਮਿਟਾਈਏ। ਕਿਉਂਕਿ ਸਿੱਖਾਂ ਨੇ 900 ਸਾਲ ਦੀ ਗੁਲਾਮੀ ਤੋਂ ਬਾਅਦ ਇਹਨਾਂ ਨੂੰ ਆਜ਼ਾਦੀ ਦਾ ਮੂੰਹ ਦਿਖਾਇਆ। ਇਹਨਾਂ ਨੂੰ ਸੋਚ ਲੈਣਾ ਚਾਹੀਦਾ। ਜਦੋਂ ਮੁਗਲ ਕਹਿੰਦੇ ਹੁੰਦੇ ਸੀ ਕਿ ਸਾਡੀ ਸਲਤਨਤ ਦਾ ਕੋਈ ਤੋੜ ਨਹੀਂ, ਤੇ ਗੁਰੂ ਸਾਹਿਬ ਨੇ ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਮੈਸੇਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਲਿਆ ਸੀ, ਉਹਨਾਂ ਨੇ ਤੀਰ ਦੇ ਨਾਲ ਜਿਹੜੀ ਇੱਕ ਘਾਹ ਦੇ ਬੂਟੇ ਦੀ ਜੜ ਪੱਟ ਕੇ ਕਿਹਾ ਸੀ ਕਿ ਮੁਗਲ ਹਕੂਮਤ ਦੀ ਜੜ ਪੱਟੀ ਗਈ ਆ। ਅਸੀਂ ਬਚਾਇਆ ਤੁਹਾਨੂੰ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ। ਅਸੀਂ ਲੜੇ ਆ ਉਹਨਾਂ ਇਰਾਨੀਆਂ ਦੇ ਨਾਲ, ਦਰਾਨੀਆਂ ਦੇ ਨਾਲ, ਅਸੀਂ ਲੜੇ ਆ ਅਫਗਾਨੀਆਂ ਦੇ ਨਾਲ, ਤੇ ਅਸੀਂ ਲੜੇ ਆ ਅੰਗਰੇਜ਼ਾਂ ਦੇ ਨਾਲ, ਤਾਂ ਜਾ ਕੇ ਤੁਹਾਨੂੰ ਉੱਥੇ ਕੋਈ ਮਾੜਾ ਮੋਟਾ ਸਿਰ ਚੱਕ ਕੇ ਗਊ ਮੂਤਰ ਪੀਣ ਦੀ ਇਜਾਜ਼ਤ ਉਸ ਧਰਤੀ ਦੇ ਉੱਤੇ ਮਿਲੀ ਹੈ। ਤੁਸੀਂ ਸਾਨੂੰ ਇਹ ਧਮਕੀਆਂ ਦਿੰਦੇ ਹੋ ਕਿ ਤੁਹਾਨੂੰ ਮਾਰ ਦਿਆਂਗੇ, ਤੁਹਾਡੀਆਂ ਫੈਮਲੀਆਂ ਜਿਹੜੀਆਂ ਖਤਮ ਕਰ ਦਿਆਂਗੇ, ਤੁਹਾਡੀਆਂ ਜਾਇਦਾਦਾਂ ਕੁਰਕ ਕਰ ਦਿਆਂਗੇ। ਉਹ ਸਾਡੀ ਲੜਾਈ ਕੋਈ 5-7 ਕਿੱਲੇ ਬਚਾਉਣ ਦੀ ਨਹੀਂ। ਅਸੀਂ ਵਾਰਸ ਹਾਂ ਖਾਲਸਾ ਰਾਜ ਦੇ। ਅਸੀਂ ਉਸ ਧਰਤੀ ਦੇ ਉੱਤੇ ਇਹਨਾਂ ਸਿੱਖਾਂ ਨੂੰ ਜਿਹਨਾਂ ਨੂੰ ਗੁਰੂ ਸਾਹਿਬ ਨੇ ਵਾਅਦਾ ਕੀਤਾ ਹੈ, ਦਸ਼ਮੇਸ਼ ਪਿਤਾ ਕਲਗੀਧਰ ਨੇ ਵਾਅਦਾ ਕੀਤਾ ਕਿ इन गरीब सिखन को द्यूं पातशाही, ये याद करें हमारी बुराई। साडी लड़ाई अपने गुरु दे उन्हां वचनां दे उत्ते पहरा देण दी आ। ਅਸੀਂ ਉਸ ਧਰਤੀ ਦੇ ਰਾਜੇ ਨਹੀਂ ਬਣਨਾ, ਅਸੀਂ ਉੱਥੇ ਹੱਕ ਸੱਚ ਇਨਸਾਫ ਦਾ ਰਾਜ ਕਾਇਮ ਕਰਕੇ ਉਹਦੇ ਪਹਿਰੇਦਾਰ ਬਣਨਾ। ਤੇ ਤੁਹਾਨੂੰ ਅਸੀਂ ਉਸ ਖਿੱਤੇ ਦੇ ਵਿੱਚ ਕਿਤੇ ਵੀ ਨਹੀਂ, ਜਿੱਦਣ ਖਾਲਿਸਤਾਨ ਦਾ ਰਾਜ ਉੱਥੇ ਕਾਇਮ ਹੋ ਗਿਆ, ਅਸੀਂ ਯਾਦ ਕਰਾ ਲਿਆ। ਤੇ ਮਨੂਵਾਦ ਦੀਆਂ ਜੜ੍ਹਾਂ ਜਿਹੜੀਆਂ ਅਸੀਂ ਸਾਰੇ ਸਾਊਥ ਇੰਡੀਆ ਸਬ ਕੰਟੀਨੈਂਟ ਤੋਂ ਕੱਟਣੀਆਂ। ਜਿਵੇਂ ਤੁਹਾਨੂੰ ਜੁਰੇਸ਼ੀਆ ਤੋਂ ਧੱਕੇ ਮਾਰ ਕੇ ਤੁਹਾਨੂੰ ਚੋਰਾਂ ਨੂੰ ਇੰਡੀਆ ਨੂੰ ਭੇਜਿਆ ਸੀ, ਉੱਥੇ ਤੁਸੀਂ ਕਬਜ਼ਾ ਕਰ ਲਿਆ ਆਦੀਵਾਸੀਆਂ ਤੇ, ਤੁਹਾਡਾ ਉਹ ਜਿਹੜਾ ਮਨਸੂਬਾ ਉਹ ਵੀ ਅਸੀਂ ਖਤਮ ਕਰਨਾ। ਅੱਜ
ਇਹ ਸਿੱਖਾਂ ਨੇ ਜਿਹੜੀ ਵੰਗਾਰ ਜਿਹੜੀ ਜਲਗਾਰ 1984 ਦੇ ਵਿੱਚ ਸ਼ੁਰੂ ਕੀਤੀ ਆ, ਉਹਦੇ ਚੱਲਦਿਆਂ ਸਾਊਥ ਦੀਆਂ ਸਟੇਟਾਂ ਦੇ ਐਮਪੀ ਭਾਵੇਂ ਉਹ ਕਾਂਗਰਸ ਦੇ ਨਾਲ ਸੰਬੰਧਿਤ ਆ, ਤੁਹਾਡੀ ਪਾਰਲੀਮੈਂਟ ਦੇ ਵਿੱਚ ਖੜ ਕੇ ਅੱਜ ਇਹ ਗੱਲ ਕਹਿੰਦੇ ਆ ਕਿ ਅਸੀਂ ਸਾਊਥ ਇੰਡੀਆ ਦੀਆਂ ਜਿਹੜੀਆਂ 6 ਸਟੇਟਾਂ ਆ ਉਹਨਾਂ ਨੂੰ ਵੱਖਰੀਆਂ ਕਰਕੇ ਆਪਣਾ ਰਾਜ ਕਾਇਮ ਕਰਨਾ। ਅੱਜ ਕਸ਼ਮੀਰ ਵਾਲੇ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਵੱਖਰਾ ਰਾਜ ਕਾਇਮ ਕਰਨਾ। ਅੱਜ 7 ਸਿਸਟਰਸ ਜਿਹੜੀਆਂ ਅਸਾਮ, ਅਰੁਣਾਚਲ, ਉਹ ਸਾਰੀਆਂ 7 ਸਟੇਟਾਂ ਤੁਹਾਡੇ ਖਿਲਾਫ ਲੜ ਰਹੀਆਂ ਕਿ ਸਾਨੂੰ ਸਾਡਾ ਆਪਣਾ ਰਾਜ ਚਾਹੀਦਾ। ਅੱਜ ਛੱਤੀਸਗੜ੍ਹ, ਬਿਹਾਰ, ਝਾਰਖੰਡ, ਮੱਧ ਪ੍ਰਦੇਸ਼ ਤੇ ਉਹ तमाम ਜਿਹੜੀਆਂ ਮੱਧ ਭਾਰਤ ਦੀਆਂ ਸਟੇਟਾਂ, ਉਹਨਾਂ 'ਚ ਮਾਓਵਾਦ ਦੇ ਤੌਰ ਦੇ ਉੱਤੇ ਲੋਕ ਆਦੀਵਾਸੀ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਰਾਜ ਕਾਇਮ ਕਰਨਾ। ਤੇ ਤੁਹਾਡਾ ਇਹ ਜਿਹੜਾ ਰਾਜ ਆ, ਇਹਦੇ ਕੀਥੜੇ ਉੜਦੇ ਤੁਸੀਂ ਹਵਾ ਦੇ ਵਿੱਚ ਦੇਖਿਓ। ਤੇ ਇਹ ਕੰਮ ਜਿਹੜਾ ਅਸੀਂ ਵਿਦਿਨ ਯੂਐਨ ਦੇ ਜਿਹੜੇ ਲਾ ਆ ਉਹਨਾਂ ਦੇ ਅੰਡਰ ਰਹਿ ਕੇ ਕਰਾਂਗੇ ਤੇ ਤੁਹਾਡਾ ਨਾਮੋ ਨਿਸ਼ਾਨ ਉਸ ਧਰਤੀ ਤੋਂ ਮਿਟਾਵਾਂਗੇ। ਸੋ ਇੰਨੀ ਬੇਨਤੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਔਰ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ, ਇਹ ਜਿਹੜੇ ਸਿੱਖਾਂ ਦੀਆਂ ਅਸੀਂ ਤਸਵੀਰਾਂ ਲੈ ਕੇ ਆਏ ਆ, ਇਹਨਾਂ ਲਈ ਤੁਹਾਡੇ ਕੋਲ ਭੀਖ ਮੰਗਣ ਨਹੀਂ ਆਏ। ਅਸੀਂ ਤੁਹਾਨੂੰ ਦੱਸਣ ਆਏ ਆ ਕਿ ਇਹ ਇਕੱਲੇ ਨਹੀਂ, ਇਹਨਾਂ ਤੇ ਜ਼ੁਲਮ ਢਾਉਣ ਵਾਲਾ ਹਰ ਇੱਕ ਬੰਦਾ ਜਿਹੜਾ, ਅਸੀਂ ਉਹਦੀ ਲਿਸਟ ਬਣਾਵਾਂਗੇ ਤੇ ਸਰਕਾਰੇ ਖਾਲਸਾ ਹੋਣ ਦੇ ਵਿੱਚ ਆਉਂਦੇ ਹੀ ਅਸੀਂ ਜਿਹੜੇ ਜਿਉਂਦੇ ਹੋਏ ਉਹਨਾਂ ਨੂੰ ਬੋਰੀਆਂ 'ਚ ਪਾ ਕੇ ਲਿਆ ਕੇ ਸਜ਼ਾ ਯਾਫਤਾ ਕਰਾਂਗੇ। ਜਿਨ੍ਹਾਂ ਦੀਆਂ ਆਸਤੀਆਂ ਉਸ ਟਾਈਮ ਗੰਗਾ ਦੇ ਵਿੱਚ ਹੋਈਆਂ, ਉਹ ਅਸੀਂ ਗੰਗਾ ਦੇ ਵਿੱਚੋਂ ਕੱਢ ਕੇ ਉਹਨਾਂ ਦੇ ਮੁਕੱਦਮੇ ਕਰਾ ਕੇ ਉਹਨਾਂ ਦੇ ਬੁੱਤ ਬਣਾ ਕੇ ਉਹਨਾਂ ਨੂੰ ਫਾਂਸੀਆਂ ਦੇਵਾਂਗੇ। ਇਹ ਸਾਡਾ ਵਾਅਦਾ ਤੁਹਾਡੇ ਨਾਲ ਕਿਤੇ ਨਹੀਂ ਹੋਣੀ। ਅਸੀਂ ਜਿੰਨੇ ਵੀ ਪੁਲਿਸ ਆਫੀਸਰ ਜਿਨ੍ਹਾਂ ਨੇ ਗੋਲੀ ਮਾਰੀ ਆ ਸ਼ੁਭਕਰਨ ਸਿੰਘ ਦੇ, ਉਹਨਾਂ ਦੀਆਂ ਲਿਸਟਾਂ ਵੀ ਅਸੀਂ ਬਣਾਵਾਂਗੇ। ਤੇ ਜੇ ਕੋਈ ਸਾਡੇ ਡਿੱਕੇ ਇੱਥੇ ਅਮਰੀਕਾ, ਕੈਨੇਡਾ ਜਾਂ ਹੋਰ ਵਿਦੇਸ਼ਾਂ ਦੀਆਂ ਧਰਤੀਆਂ ਤੇ ਚੜ ਗਿਆ, ਉਹਨਾਂ ਨੂੰ ਦੱਸਾਂਗੇ ਕਿ ਕਿਸੇ ਸਿੱਖ ਦੇ ਕਤਲ ਦਾ ਇਲਜ਼ਾਮ ਕੀ ਹੁੰਦਾ। ਕਿਤੇ ਇਹ ਨਾ ਸੋਚੋ ਅਸੀਂ ਤੁਹਾਡੇ ਮੂਹਰੇ ਇੱਥੇ ਕੋਈ ਮਿੰਨਤਾਂ ਕਰਨ ਆਏ ਆ ਜਾਂ ਗੜਗੜਾਣ ਆਏ ਆ। ਅਸੀਂ ਵੰਗਾਰਨ ਆਏ ਆ ਤੁਹਾਨੂੰ। ਅਸੀਂ ਤੁਹਾਨੂੰ ਇਹ ਦੱਸਣ ਆਏ ਆ ਕਿ ਜਿੱਥੇ ਤੱਕ ਤੁਹਾਡੀ ਜ਼ਾਲਮ ਹਕੂਮਤ ਦੇ ਹੱਥ ਪੈਰ ਚੱਲਦੇ ਆ ਤੁਸੀਂ ਚਲਾ ਲਓ, ਪਰ ਅਸੀਂ ਇਹਨਾਂ ਕਤਲਾਂ ਦੇ, ਇਹਨਾਂ ਚੱਲ ਰਹੀਆਂ ਕੈਦਾਂ ਦੇ, ਇਹਨਾਂ ਭੁੱਖ ਹੜਤਾਲਾਂ ਦੇ ਜਿਹੜੇ ਸਾਰੇ ਹਿਸਾਬ ਆ ਤੁਹਾਡੇ ਨਾਲ ਕਰਨੇ ਆ। ਉਹਦੇ ਲਈ ਸਾਨੂੰ ਜਿਹੜਾ ਮਰਜ਼ੀ ਰਾਹ ਤਿਆਰ ਕਰਨਾ ਪਵੇ। ਬੋਲੇ ਸੋਨਿਹਾ। ਹੁਣ ਮੈਂ ਬੇਨਤੀ ਕਰਦਾ ਸਰਦਾਰ ਸਤਨਾਮ ਸਿੰਘ ਲੱਖੋਵਾਲ ਜਿਹੜੇ 2 ਸ਼ਬਦ ਕਹਿਣ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਗੁਰੂ ਪਿਆਰਿਓ, ਜਿੰਨੇ ਵੀ ਤੁਸੀਂ ਅੱਜ ਇੰਨੀ ਠੰਡ ਦੇ ਵਿੱਚ ਪਹੁੰਚੇ ਹੋ, ਆਪਣੀਆਂ ਹਾਜ਼ਰੀਆਂ ਇੱਕ ਫਤਿਹ ਦਾ ਜਵਾਬ ਜੋ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਕਿ ਜਦੋਂ ਵੀ ਸਿੱਖ ਨੂੰ ਮਿਲਦਾ ਉਹ ਇੱਕ ਫਤਿਹ ਦੇ ਨਾਲ ਆਪਣੀ ਹਾਜ਼ਰੀ ਲਵਾਉਂਦਾ। ਤਾਂ ਸਾਰੇ ਇੱਕ ਵਾਰੀ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਦੀ ਨੀਂਹ ਰੱਖੀ, ਪਾਂਦੇ ਦੀ ਫੱਟੀ ਤੇ ਇੱਕ ਓੰਕਾਰ ਲਿਖ ਕੇ ਨਾਨਕ ਨਿਰਮਲ ਪੰਥ ਚਲਾਇਆ ਦੇ ਮਹਾਵਾਕ ਅਨੁਸਾਰ ਉਹਨਾਂ ਨੇ ਉਸ ਪੰਥ ਦੀ ਸਿਰਜਣਾ ਕੀਤੀ ਜਿਹੜਾ ਦੁਨੀਆ ਦੇ ਉੱਤੇ तमाम ਵਸਦੇ ਧਰਮਾਂ ਅਤੇ तमाम ਚਲਦੀਆਂ ਸੰਪਰਦਾਵਾਂ ਤੋਂ ਪਰੇ ਹਟ ਕੇ ਇੱਕ ਅਕਾਲ ਪੁਰਖ ਦੀ ਸੇਵਾ ਕਰਨ ਦੇ ਲਈ ਇੱਕ ਵੱਡੀ ਸੋਚ, ਜਿਸ ਸੋਚ ਨੂੰ ਪੂਰਾ ਕਰਨ ਦੇ ਲਈ 239 ਸਾਲ ਦਾ ਸਮਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ 239 ਸਾਲਾਂ ਦੇ ਵਿੱਚ ਇੱਕ ਖਾਲਸੇ ਦਾ ਸਿਰਜਣਾ ਕੀਤੀ। ਪੰਜਾਬ ਦੇ ਵਿੱਚ ਹੋ ਰਹੀਆਂ ਵਧੀਕੀਆਂ ਤੇ ਸਾਡੇ ਬੜੇ ਸਤਿਕਾਰਤ ਸ਼ਹੀਦਾਂ ਨੂੰ ਸ਼ਹੀਦ ਕਰਨ ਵਾਲਿਓ, ਇਸ ਦੁਨੀਆ ਦੇ ਕੋਨੇ ਦੇ ਜਿੱਥੇ ਵੀ ਤੁਸੀਂ ਨਿਗਾਹ ਮਾਰ ਕੇ ਦੇਖੋ, ਜਿਨ੍ਹਾਂ ਨੇ ਵੀ ਸਿੱਖਾਂ ਨੂੰ ਭਾਜੀਆਂ ਪਾਈਆਂ, ਸਿੱਖਾਂ ਨੇ ਉਹ ਭਾਜੀਆਂ ਸਿਰ ਤੇ ਨਹੀਂ ਰੱਖੀਆਂ। ਸਮੇਂ ਦੇ ਨਾਲ
ਸਿੱਖਾਂ ਨੇ ਉਹ ਭਾਜੀਆਂ ਮੋੜੀਆਂ। ਸਮਾਂ ਆਏਗਾ ਜਦੋਂ ਤੁਹਾਨੂੰ ਸਿੱਖ ਤੁਹਾਡੇ ਘਰਾਂ ਚੋਂ ਬਾਹਰ ਉਸ ਸਿਧਾਂਤ ਉਸ ਸੰਵਿਧਾਨ ਨੂੰ ਵੀ ਤੁਸੀਂ ਮੰਨਦੇ ਨਹੀਂ। ਇੱਕ ਅਖੌਤੀ ਸੰਵਿਧਾਨ ਜਿਸ ਸੰਵਿਧਾਨ ਦੇ ਵਿੱਚ ਸਿੱਖਾਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ ਤੇ ਹਿੰਦੂਆਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ। ਜੇ ਤੁਸੀਂ ਇਤਿਹਾਸ ਤੇ ਨਜ਼ਰ ਮਾਰਦੇ ਜਾਂ ਇਤਿਹਾਸ ਪੜ੍ਹਿਆ ਹੁੰਦਾ ਤੇ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਮੰਦਿਰਾਂ ਦੇ ਵਿੱਚ ਜੋ ਅੱਜ ਟੱਲ ਖੜਕਦੇ ਹਨ ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ ਕੀਤੀ ਹੋਈ ਕੁਰਬਾਨੀ ਦਾ ਤੁਸੀਂ ਇਹ ਅਹਿਸਾਨ ਕੀਤਾ, ਇਹ ਮੁੱਲ ਮੋੜਿਆ ਕਿ ਤੁਸੀਂ ਅਹਿਸਾਨ ਫਰਾਮੋਸ਼ ਹੋ ਗਏ। ਕਿਉਂਕਿ ਇਸ ਧਰਤੀ ਤੇ ਭਾਈ ਗੁਰਦਾਸ ਨੇ ਕਿਹਾ ਅਕਿਰਤ ਘਣ ਦਾ ਭਾਰ ਇਹ ਧਰਤੀ ਵੀ ਨਹੀਂ ਚੱਲਦੀ, ਕਿਉਂਕਿ ਭਾਰੀ ਭੋਏ ਅਕਿਰਤ ਘਣ ਮੰਦੀ ਹੂੰ ਮੰਦੇ। ਇੱਕ ਸਮਾਂ ਆਏਗਾ ਜਦੋਂ ਤੁਹਾਨੂੰ ਇਹਦਾ ਅਹਿਸਾਸ ਹੋਏਗਾ ਕਿ ਤੁਸੀਂ ਇਸ ਪੰਥ ਦੇ ਨਾਲ ਜਿਹੜਾ ਵੈਰ ਵਿੱਢਿਆ ਆ ਤੁਹਾਨੂੰ ਆਪਣੀ ਸਹੀ ਔਕਾਤ ਦੇ ਵਿੱਚ ਇਹ ਸਿੱਖ ਲੈ ਕੇ ਆਉਣਗੇ। ਸਮਾਂ ਕਿਸੇ ਦਾ ਮਿੱਤ ਨਹੀਂ ਹੁੰਦਾ। ਤੁਹਾਡੇ ਤੋਂ ਪਹਿਲਾਂ ਬੜੇ ਬਾਦਸ਼ਾਹ ਆਏ, ਬੜੇ ਔਰੰਗੇ ਆਏ ਜਿਨ੍ਹਾਂ ਨੂੰ 90 ਸਾਲ ਤੱਕ ਕੋਈ ਹਥਿਆਰ ਨਹੀਂ ਕੱਟ ਸਕਿਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਲਿਖ ਕੇ ਜ਼ਫਰਨਾਮਾ ਉਸ ਔਰੰਗੇ ਨੂੰ ਆਪਣੇ ਪਲੰਗ ਤੋਂ ਉੱਠਣ ਦੀ ਹਿੰਮਤ ਹੀ ਨਾ ਰਹੀ, ਕਿਉਂਕਿ ਚੂਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ ਹਲਾਲ ਅਸਤ ਬਰਦਨ ਬਾ ਸ਼ਮਸ਼ੀਰ ਦਸ। ਇਹ ਉਹ ਖਾਲਸਾ ਜਿਹੜਾ ਤੇਗਾ ਚੋਂ ਪੈਦਾ ਹੋਇਆ, ਇਹ ਉਹ ਖਾਲਸਾ ਜਿਹਨੂੰ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੇ ਤੇਰਾ ਕੀਆ ਮਿੱਠਾ ਲੱਗੈ ਹਰ ਨਾਮ ਪਦਾਰਥ ਨਾਨਕ ਮੰਗੈ। ਇਹ ਧੋਖ ਮਾ ਕੇ ਦੱਸ ਦਿੱਤਾ ਕਿ ਤੁਸੀਂ ਕਿਸੇ ਦੇ ਸਕੇ ਨਹੀਂ। ਪਰ ਮੈਂ ਆਪਣੇ ਹਿੰਦੂ ਵੀਰਾਂ ਨੂੰ ਇੱਕ ਬੇਨਤੀ ਕਰਦਾ, ਜਿਸ ਦਿਨ ਇਹ ਹਿੰਦੁਸਤਾਨ ਡਿਕਟੇਟਰਸ਼ਿਪ ਤੇ ਉਤਰੇਗਾ ਗਰੀਬ ਹਿੰਦੂਆਂ ਨੂੰ ਵੀ ਇਹ ਨਸਤੋਂ ਨਬੂਦ ਕਰ ਦੇਵੇਗਾ। ਇਹ ਕਿਸੇ ਦੇ ਸਕੇ ਨਹੀਂ। ਜਿਸ ਕੌਮ ਦੇ ਵਿੱਚ ਇਹਨਾਂ ਨੇ ਆਪਣੇ ਸੰਵਿਧਾਨ ਨੂੰ ਵੀ ਵੰਡੀਆਂ ਪਾ ਕੇ ਰੱਖਿਆ, ਇਹਨਾਂ ਦਾ ਸੰਵਿਧਾਨ ਕਿਸੇ ਨੀਚ ਜਾਤ ਨੂੰ ਆਪਣੇ ਬਰਾਬਰ ਬਿਠਾਉਣ ਦੀ, ਆਪਣੇ ਬਰਾਬਰ ਸੋਭਤ ਦੇ ਵਿੱਚ ਬੈਠਣ ਦੀ ਸ਼ਕਤੀ ਨਹੀਂ ਰੱਖਦਾ। ਇਹ ਗਰੀਬ ਜਾਤਾਂ ਨੂੰ ਕੁਤਲ ਕੇ ਮਸਲ ਕੇ ਖਤਮ ਕਰ ਦੇਣਾ ਚਾਹੁੰਦੇ ਹਨ ਤੇ ਆਪਣੀ ਉੱਚ ਜਾਤੀ ਦਾ ਹੰਕਾਰ ਲੈ ਕੇ ਇਹ ਹਿੰਦੁਸਤਾਨ ਨੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹਨ। ਪਰ ਅਸੀਂ ਦੱਸ ਦਈਏ, ਜਿੰਨੀ ਦੇਰ ਇਸ ਦੁਨੀਆ ਤੇ ਇੱਕ ਵੀ ਸਿੱਖ ਬਚਦਾ, ਪੂਰੀ ਦੁਨੀਆ ਤੇ ਇੱਕ ਵੀ ਸਿੱਖ ਬਚਿਆ, ਤੁਹਾਡੇ ਇਹ ਜਿਹੜੇ ਨਾਕਾਮ ਮਨਸੂਬੇ ਹੈ ਉਹ ਪੂਰੇ ਨਹੀਂ ਹੋਣ ਦੇਣਗੇ। ਦੁਨੀਆ ਦੇ ਵਿੱਚ ਸਿੱਖਾਂ ਦੀਆਂ ਐਗਜ਼ਾਮਪਲਾਂ ਦਿੱਤੀਆਂ ਜਾਂਦੀਆਂ, ਦੁਨੀਆ ਦੇ ਵਿੱਚ ਸਿੱਖਾਂ ਨੂੰ ਸਿੱਖਾਂ ਦੀਆਂ ਕੁਰਬਾਨੀਆਂ ਕਰਕੇ ਯਾਦ ਕੀਤਾ ਜਾਂਦਾ ਤੇ ਸਿੱਖਾਂ ਨੂੰ ਸਿੱਖਾਂ ਦੇ ਕਿਰਦਾਰਾਂ ਕਰਕੇ ਯਾਦ ਕੀਤਾ ਜਾਂਦਾ। ਤੇ ਜੇ ਭਾਈ ਦੀਪ ਸਿੰਘ ਸਿੱਧੂ ਜਿਹਨੂੰ ਤੁਸੀਂ ਸ਼ਹੀਦ ਕੀਤਾ, ਭਾਈ ਹਰਦੀਪ ਸਿੰਘ ਨਿੱਜਰ ਜਿਹਨੂੰ ਤੁਸੀਂ ਸ਼ਹੀਦ ਕੀਤਾ, ਭਾਈ ਪਰਮਜੀਤ ਸਿੰਘ ਪੰਜਵੜ ਜਿਹਨੂੰ ਤੁਸੀਂ ਸ਼ਹੀਦ ਕੀਤਾ, ਮਤਾ ਸੋਚਿਓ ਕਿ ਇਹ ਲਾਈਨਾਂ ਛੋਟੀਆਂ ਹੋਣੀਆਂ, ਇਹ ਲਾਈਨਾਂ ਵੱਡੀਆਂ ਹੋਣੀਆਂ, ਕਿਉਂਕਿ ਸਾਨੂੰ ਸ਼ਹੀਦਾਂ ਨੇ ਸਾਨੂੰ ਝੰਜੋੜਾ ਦੇ ਕੇ ਦੁਬਾਰਾ ਫਿਰ ਲੜ ਕੇ ਮਰ ਕੇ ਮਿਟਣ ਕਰਕੇ ਇਸ ਦੁਨੀਆ ਤੇ ਆਪਣੇ ਸਿੱਖਾਂ ਦੀ ਗੱਲ, ਆਪਣੇ ਪੰਜਾਬ ਦੀ ਗੱਲ, ਆਪਣੇ ਪੰਥ ਦੀ ਗੱਲ ਇਦਾਂ ਹੀ ਕਰਦੇ ਰਵਾਂਗੇ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਪੈਦਾ ਹੀ ਇਦਾਂ ਕੀਤਾ ਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਇਨ ਗਰੀਬ ਸਿੱਖਣ ਕੋ ਦੂ ਪਾਤਸ਼ਾਹੀ, ਉਹਨੇ ਸਾਨੂੰ ਪਾਤਸ਼ਾਹੀਆਂ ਦਿੱਤੀਆਂ, ਪਰ ਅਸੀਂ ਤੁਹਾਡੇ ਭੁਲੇਖਿਆਂ ਦੇ ਵਿੱਚ ਜੋ 1947 ਵਿੱਚ ਗਲਤੀ ਕੀਤੀ, ਜਦੋਂ ਤੁਸੀਂ ਦਰਬਾਰ ਸਾਹਿਬ ਤੇ ਅਟੈਕ ਕੀਤਾ, ਉਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾ ਵਾਲਿਆਂ ਨੇ ਕੌਮ ਨੂੰ ਨਾਅਰਾ ਦਿੱਤਾ ਸੀ ਕਿ ਜੇ ਇਸ ਹਿੰਦੁਸਤਾਨ ਦੀ ਸਰਕਾਰ ਤੇ ਫੌਜ ਦੇ ਨਾਪਾਕ, ਦੇਖੋ ਤੁਹਾਡੀ ਕਰਤੂਤ, ਤੁਹਾਨੂੰ ਅਸੀਂ ਨਾਪਾਕ ਗਿਣਦੇ ਆ, ਅਸੀਂ ਤੁਹਾਡੀ ਫੌਜ ਨੂੰ ਨਾਪਾਕ ਕਹਿੰਦੇ ਆ। ਸੋ ਉਸ ਨਾਪਾਕ ਫੌਜ ਦੇ ਪੈਰ ਗੁਰੂ ਸਾਹਿਬ ਦੀ ਹਦੂਦ ਅੰਦਰ, ਦਰਬਾਰ ਸਾਹਿਬ ਦੀ ਹਦੂਦ ਅੰਦਰ ਪਏ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਗਈ ਹੈ। ਸੋ ਉਹ ਨੀਂਹ ਨੂੰ ਮਜ਼ਬੂਤ ਕਰਨ ਦੇ ਲਈ ਸਾਡੇ ਸਿਰ, ਸਾਡੀਆਂ ਸ਼ਹਾਦਤਾਂ ਦਿਨ ਬਰ ਦਿਨ ਵਧਣ ਗਈਆਂ, ਇਹ ਕਦੇ ਘਟਣੀਆਂ ਨਹੀਂ। ਸੋ ਆਪਣੇ ਸਿਧਾਂਤ ਨੂੰ, ਆਪਣੇ ਸੰਵਿਧਾਨ ਨੂੰ ਲਾਗੂ ਕਰੋ ਤੇ ਸ਼ਰਮ ਕਰੋ ਜਿਨ੍ਹਾਂ ਨੇ ਤੁਹਾਨੂੰ ਇਸ ਜੋਗੇ ਕੀਤਾ, ਨਹੀਂ ਤਾਂ ਤੁਸੀਂ ਕਦੇ ਵੀ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਆਪਣੀਆਂ ਇੱਜ਼ਤਾਂ ਨਾ ਬਚਾ ਸਕਦੇ। ਜੇ ਸਿੱਖ ਤੁਹਾਡੀਆਂ ਟਕੇ ਟਕੇ ਦੇ ਵਿੱਚ ਦੀਆਂ ਹਿੰਦੂ ਕੁੜੀਆਂ ਨੂੰ ਨਾ ਬਚਾਉਂਦੇ, ਕਿਉਂਕਿ ਸਿੱਖਾਂ ਦੇ ਕੋਲ ਜੋ ਸਿਧਾਂਤ ਹੈ ਉਹ ਹੈ ਸਗਲੀ ਧਰਤੀ ਦੇ ਉੱਤੇ, ਉਹ ਬ੍ਰਹਿਮੰਡ ਦੇ ਵਿੱਚ
ਜੋ ਖਾਲਸਾ ਰਾਜ ਦੀ ਅਸੀਂ ਗੱਲ ਕਰਦੇ ਹਾਂ, ਜੋ ਬੇਗਮਪੁਰਾ ਸ਼ਹਿਰ ਕੋ ਨਾਉ, ਅਸੀਂ ਕਿਸੇ ਨੂੰ ਉਹਦੀ ਜਾਤ ਕਰਕੇ ਸਤਿਕਾਰ ਨਹੀਂ ਦਿੰਦੇ, ਅਸੀਂ ਹਰ ਕਿਸੇ ਨੂੰ ਉਸ ਦੇ ਕਿਰਦਾਰ ਕਰਕੇ ਸਤਿਕਾਰ ਦਿੰਦੇ ਹਾਂ। ਸਾਡੇ ਵਿੱਚ ਬਹੁਤ ਹਿੰਦੂ ਲੋਕ ਹਨ ਜਿਨ੍ਹਾਂ ਨੇ ਸਮੇਂ-ਸਮੇਂ ਸਿੱਖਾਂ ਦੇ ਨਾਲ ਬਹੁਤ ਵਧੀਆ ਨੀਤੀ ਅਪਣਾਈ, ਬਹੁਤ ਕੁਰਬਾਨੀਆਂ ਕੀਤੀਆਂ। ਸੋ ਉਹਨਾਂ ਹਿੰਦੂਆਂ ਨਾਲ ਸਾਡਾ ਕੋਈ ਵੈਰ ਨਹੀਂ, ਸਾਡਾ ਵੈਰ ਖਾਲਿਸਤਾਨ ਜਿੰਦਾਬਾਦ ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੇਵਲ ਤੇ ਕੇਵਲ ਅਤਿਆਚਾਰ ਤੇ ਜਿਹੜੇ ਜੁਰਮਾਨੇ ਇਸ ਧਰਤੀ ਦੇ ਉੱਤੇ ਵਸਦੇ ਲੋਕਾਂ ਦੇ ਨਾਲ ਧੱਕੇਸ਼ਾਹੀ ਕਰਨਗੇ, ਡਿਕਟੇਟਰ ਬਣਨਗੇ, ਖਾਲਸਾ ਹਮੇਸ਼ਾ ਉਹਨਾਂ ਤੋਂ ਬਦਲੇ ਲਵੇਗਾ। ਜਿੱਦਾਂ ਪਿਛਲੇ ਇਤਿਹਾਸ ਦੇ ਵਿੱਚ ਈਵਨ ਕਿ ਤੁਸੀਂ ਜਿਹੜਾ ਸਾਡਾ ਮੌਜੂਦਾ ਇਤਿਹਾਸ ਹੈ ਉਹਨੂੰ ਵੀ ਪੜ੍ਹ ਕੇ ਦੇਖਿਓ, ਕਿਉਂਕਿ ਤੁਸੀਂ ਪੁਰਾਤਨ ਇਤਿਹਾਸ ਤਾਂ ਪੜ੍ਹਿਆ ਹੀ ਨਹੀਂ। ਜੇ ਤੁਸੀਂ ਪੜ੍ਹਿਆ ਹੁੰਦਾ ਤੇ ਤੁਸੀਂ ਸਿੱਖਾਂ ਦੇ ਨਾਲ ਇਦਾਂ ਦੇ ਧੋਖੇ ਨਹੀਂ ਕਰਨੇ ਸੀ। ਸਿੱਖਾਂ ਦੇ ਨਾਲ ਕੀਤੀਆਂ ਤੁਹਾਡੀਆਂ ਦੁਸ਼ਵਾਰੀਆਂ ਤੁਹਾਨੂੰ ਇੱਕ ਦਿਨ ਉੱਥੇ ਖੜਾ ਕਰਨਗੀਆਂ ਜਿੱਥੇ ਤੁਹਾਨੂੰ ਮੰਗਿਆ ਭੀਖ ਵੀ ਨਹੀਂ ਮਿਲਣੀ। ਸੋ ਆਓ, ਸਮਾਂ ਬਹੁਤ ਹੋ ਗਿਆ ਤੁਹਾਡੇ ਇਹ ਹਰ ਸਾਲ ਜਦੋਂ ਵੀ ਸਾਨੂੰ ਮੌਕਾ ਮਿਲਦਾ ਸੀ ਤੁਹਾਨੂੰ ਲਾਹਨਤਾਂ ਪਾਉਣ ਲਈ ਪਹੁੰਚਦੇ ਆ ਤੇ ਪਹੁੰਚਦੇ ਰਵਾਂਗੇ। ਪੂਰੀ ਦੁਨੀਆ ਦੇ ਵਿੱਚ ਸਿੱਖ ਫਾਰ ਜਸਟਿਸ ਲੱਖ ਬੰਦਾ UNO ਦੇ ਵਿੱਚ ਇਹ ਗੱਲ ਪ੍ਰੂਵ ਕਰਦਾ ਆ ਕਿ ਸਿੱਖ ਕੋਈ ਗਿਣਤੀ ਦੇ 5 7 10 ਸਿੰਘ ਨਹੀਂ ਜਿਹੜੇ ਅੱਜ ਤੱਕ ਤੁਸੀਂ ਲੋਕਾਂ ਨੂੰ ਕਹਿੰਦੇ ਰਹੇ ਕਿ 10 ਖਾਲਿਸਤਾਨੀ ਹਨ। ਇਹ ਹਰ ਸਿੱਖ ਜੋ ਸਿੱਖਾਂ ਦੇ ਘਰੇ ਜਨਮਿਆ ਉਹ ਖਾਲਿਸਤਾਨੀ ਹੈ। ਪਤਾ ਨਹੀਂ ਕਿੰਨੇ ਹਿੰਦੂ ਵੀਰ ਇਸ ਅੰਮ੍ਰਿਤ ਨੂੰ ਛਕ ਕੇ ਸਾਡੇ ਨਾਲ ਸ਼ਹਾਦਤਾਂ ਪ੍ਰਾਪਤ ਕੀਤੀਆਂ। ਸੋ ਸਮਾਂ ਬੜਾ ਬਲਵਾਨ ਹੈ, ਰਹੇ ਵਾਸਤੇ ਘੱਟ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਇਹ ਠਹਿਰਨ ਜਾਂਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਮਦਾ। ਸੋ ਅਜੇ ਵੀ ਸਮਾਂ ਆ, ਆਪਣੀ ਸ਼ਰਮ ਕਰੋ ਔਰ ਆਪਣੇ ਸੰਵਿਧਾਨ ਨੂੰ ਇੰਨਾ ਨੀਚੇ ਨਾ ਲੈ ਕੇ ਆਓ ਕਿ ਹਰ ਬੰਦਾ ਤੁਹਾਡੇ ਸੰਵਿਧਾਨ ਤੇ, ਤੁਹਾਡੇ ਕਾਨੂੰਨ ਤੇ, ਤੁਹਾਡੀਆਂ ਕੋਰਟਾਂ ਤੇ, ਤੁਹਾਡੀਆਂ ਕਚਹਿਰੀਆਂ ਤੇ, ਤੁਹਾਡੇ ਇਨਸਾਫ ਖਾਨਿਆਂ ਤੇ ਉਂਗਲੀਆਂ ਕਰਨ। ਸੋ ਆਓ, ਸਮਾਂ ਫਿਰ ਵੀ ਬਲਵਾਨ ਹੈ। ਆਪਣੇ ਆਪ ਨੂੰ ਉਸ ਗੁਰੂ ਦੇ ਦਰ ਤੇ ਜਾ ਕੇ ਨਤਮਸਤਕ ਹੋ ਕੇ ਮਾਫੀਆਂ ਮੰਗ ਕੇ ਤੁਸੀਂ ਸਿੱਖਾਂ ਦੇ ਨਾਲ ਇਨਸਾਫ ਕਰੋ, ਨਹੀਂ ਤੇ ਆਉਣ ਵਾਲਾ ਸਮਾਂ ਸਿੱਖ ਤੁਹਾਡੇ ਤੋਂ ਇਨਸਾਫ ਆਪ ਲੈਣਗੇ। ਆਓ ਸਾਰੇ। ਇਸ ਤੋਂ ਬਾਅਦ ਭਾਈ ਚਰਨਜੀਤ ਸਿੰਘ ਜੀ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੁਸਤਾਨ ਦੀ ਹਕੂਮਤ 47 ਤੋਂ ਲੈ ਕੇ ਅੱਜ ਤੱਕ ਜੋ ਸਿੱਖਾਂ ਦੇ ਨਾਲ ਦੂਜੇ ਦਰਜੇ ਦੇ ਸ਼ਹਿਰੀ ਦਾ ਜ਼ੁਲਮ ਕਰ ਰਹੀ ਆ, ਇਹ ਆਪਣਾ ਹੀ ਕਾਨੂੰਨ ਨੂੰ ਨਹੀਂ ਮੰਨਦੇ ਹੈਗੇ। ਉੱਥੇ ਕੋਈ ਡੈਮੋਕ੍ਰੇਸੀ ਨਹੀਂ, ਡਿਕਟੇਟਰਸ਼ਿਪ ਆ। ਜਿਸ ਤਰ੍ਹਾਂ ਤੁਸੀਂ 47 ਤੋਂ ਲੈ ਕੇ ਅੱਜ ਤੱਕ ਦੇਖਦੇ ਆ ਸਿੱਖਾਂ ਨਾਲ ਧੱਕਾ ਹੁੰਦਾ ਆ। ਜੋ ਸਿੱਖ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦੇ ਹਨ, ਜੇ ਅਸੀਂ ਭਾਈ ਜਸਵੰਤ ਸਿੰਘ ਖਾਲੜਾ ਦੀ ਗੱਲ ਕਰੀਏ, ਉਹਨਾਂ ਨੇ ਕਲਮ ਚੱਕੀ ਸੀ, ਕੋਈ ਅੱਤਵਾਦੀ ਨਹੀਂ ਸੀ। ਉਹਨਾਂ ਨੂੰ ਦੱਸਿਆ ਸੀ ਪੰਜਾਬ ਦੀ ਹਕੂਮਤ ਨੂੰ ਤੇ ਸੈਂਟਰ ਦੀ ਹਕੂਮਤ ਨੂੰ, ਤੁਸੀਂ ਸਿੱਖਾਂ ਦੇ ਨਿਆਣੇ ਜੋ ਸਿਰ ਤੇ ਜਿਹਨਾਂ ਦੇ ਪੱਗ ਬੰਨੀ ਇਹਨਾਂ ਨੂੰ ਚੱਕ ਚੱਕ ਕੇ ਜੋ ਕਿ ਝੂਠੇ ਮੁਕਾਬਲੇ ਬਣਾ ਕੇ ਨਹਿਰਾਂ 'ਚ ਸੱਟ ਦਿੱਤਾ ਤੇ ਮਾਪਿਆਂ ਨੂੰ ਲਾਸ਼ਾਂ ਵੀ ਨਹੀਂ ਮਿਲੀਆਂ। ਤੇ ਆਖਰ ਜਦੋਂ ਉਹ ਸੱਚ ਲੋਕਾਂ ਦੇ ਸਾਹਮਣੇ ਆਇਆ ਤੇ ਹਿੰਦੁਸਤਾਨ ਦੀ ਹਕੂਮਤ ਤੋਂ ਸੱਚ ਉਹ ਜਿਹੜਾ ਬਰਦਾਸ਼ਤ ਨਹੀਂ ਹੋਇਆ ਤੇ ਖਾਲੜਾ ਸਾਹਿਬ ਨੂੰ ਵੀ ਦਿਨ ਦਿਹਾੜੇ ਘਰੋਂ ਚੱਕ ਕੇ ਤਸੀਹੇ ਦੇ ਕੇ ਟੁਕੜੇ ਟੁਕੜੇ ਕਰਕੇ ਨਹਿਰ 'ਚ ਬਹਾਤਾ, ਸ਼ਹੀਦ ਕਰ ਦਿੱਤਾ। ਤੇ ਉਹਨਾਂ ਨੇ ਸਿਰਫ ਕਲਮ ਚੱਕੀ ਸੀ ਕਿ ਅੱਤਵਾਦੀ ਨਹੀਂ ਸਨ। ਇਸੇ ਤਰ੍ਹਾਂ ਜਥੇਦਾਰ ਗੁਰਦੇਵ ਸਿੰਘ ਕੌਂਕੇ, ਜਿਨ੍ਹਾਂ ਦੀ ਅੱਜ ਤੱਕ ਹਲੇ FIR ਨਹੀਂ ਹੋਈ, ਉਹਨਾਂ ਨੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਸੀ, ਮਾਈਕ ਚੱਕਿਆ ਸੀ। ਉਹ ਕੌਮ ਦੇ ਜਥੇਦਾਰ ਸਨ ਤੇ ਉਹਨਾਂ ਨੂੰ ਵੀ ਚੱਕ ਕੇ ਉਹ ਪੰਥਕ ਸਰਕਾਰ ਨੇ ਹਿੰਦੁਸਤਾਨ ਦੇ ਕਹਿਣੇ ਤੇ ਸ਼ਹੀਦ ਕਰ ਦਿੱਤਾ। ਤੇ ਇਹ ਜਿਹੜੇ ਸਾਡੇ ਸੂਰਵੀਰ ਯੋਧੇ ਆ, ਇਹਨਾਂ ਨੇ ਕਿਸੇ ਨੇ ਕਲਮ ਚੱਕੀ, ਕਿਸੇ ਨੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਔਰ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ। ਇਹ ਇਸ ਗੱਲ ਨੂੰ ਵੀ ਉਹ ਜੁਰਮ ਸਮਝਦੇ ਸੀ, ਇਹਨਾਂ ਦੇ ਅੱਤਵਾਦੀ ਦਾ ਸਾਫ਼ ਨਹੀਂ ਬਣਿਆ। ਉਸੇ ਹੀ ਲੜੀ ਦੇ ਵਿੱਚ ਸਾਡੇ ਹੋਰ ਸੂਰਵੀਰ ਯੋਧੇ ਜੋ ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ
ਜਦੋਂ ਪੰਜਾਬ ਦੇ ਵਿੱਚ ਏਦਾਂ ਜ਼ੁਲਮ ਹੋ ਰਿਹਾ ਸੀ, ਬੇਅੰਤਾ ਮੁੱਤੜ ਕਰ ਰਿਹਾ ਸੀ ਤੇ ਉਹਨੇ ਬਣਦੇ ਕਰਮਾਂ ਦੀ ਸਜ਼ਾ ਦਿੱਤੀ, ਕਿਉਂਕਿ ਡਿਕਟੇਟਰਸ਼ਿਪ ਸੀ, ਕਿ ਕਾਨੂੰਨ ਨਾਂ ਦੀ ਚੀਜ਼ ਹੀ ਨਹੀਂ ਸੀਗੀ। ਘਰ ਘਰ ਚੱਕ ਕੇ ਮੁੰਡੇ ਮਾਰ ਦਿੱਤੇ ਤੇ ਉਹਨਾਂ ਨੇ ਇਹਨੂੰ ਸਜ਼ਾ ਦਿੱਤੀ ਤੇ ਉਹ ਜੇਲ੍ਹਾਂ 'ਚ ਬੈਠੇ। ਅੱਜ ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ, ਪਰ ਬਾਹਰ ਨਹੀਂ ਆ ਰਿਹਾ। ਬਾਹਰ ਕਿਉਂ ਨਹੀਂ ਆ ਰਿਹਾ? ਹਕੂਮਤ ਕਹਿ ਰਹੀ ਆ ਵੀ ਸਾਡੀ ਹੀਨ ਮੰਨ ਲਓ ਤੇ ਬਾਹਰ ਕੱਢ ਦਿੰਦੇ ਆ, ਕਿਉਂਕਿ ਖਾਲਸਾ ਜਾਂ ਬਾਗੀ ਜਾਂ ਬਾਦਸ਼ਾਹ ਇਹ ਨਹੀਂ ਕਿਸੇ ਦੀ ਮੰਨਦਾ। ਇਹ ਤੁਸੀਂ ਦੇਖਦੇ ਆ ਬੱਬਰ ਖਾਲਸਾ ਦੀ ਲਹਿਰ ਚੱਲੀ ਆ ਪੂਰੇ ਵਰਲਡ ਦੇ ਵਿੱਚ, ਤੇ ਉਹਨਾਂ ਨੇ ਇੱਥੋਂ ਜਾ ਕੇ ਵੀ ਜਥੇਦਾਰ ਤਰਵਿੰਦਰ ਸਿੰਘ ਪਰਮਾਰ, ਜੋ ਕਿ ਇੱਥੇ ਸਾਡੇ ਸਿੰਘ ਖੜੇ ਆ, ਸਰਦਾਰ ਸੰਤੋਖ ਸਿੰਘ ਖੇਲਾ, ਇਹਨਾਂ ਦੇ ਨਜ਼ਦੀਕੀ ਸਾਥੀ ਸਨ, ਉਹਨਾਂ ਨੇ ਜਾ ਕੇ ਤੋਂ ਸ਼ਹੀਦੀਆਂ ਦਿੱਤੀਆਂ। ਫਿਰ ਬੰਬੇ ਤੋਂ ਭਾਈ ਸੰਦੀਪ ਸਿੰਘ ਦੀਪ ਸਿੱਧੂ, ਜੋ ਕੋਵਿਡ ਦੁਆਰਾ ਪੰਜਾਬ ਦੇ ਹੱਕਾਂ ਦੀ ਗੱਲ ਲੱਗਾ, ਪੰਜਾਬ ਦੀ ਧਰਤੀ ਤੇ ਆ ਗਿਆ ਸਾਰਾ ਕੁਝ ਛੱਡ ਕੇ, ਔਰ ਉਹ ਸਮਝ ਚੁੱਕਾ ਸੀਗਾ ਵੀ ਸਿੱਖਾਂ ਨੂੰ ਮਾਰ ਮੁਕਾਉਣ ਲਈ ਬੀਜੇਪੀ ਕਿੱਦਾਂ ਤਤਪਰ ਹੋਈ ਆ, ਤੇ ਉਹਨੇ ਲਗਜ਼ਰੀ ਲਾਈਫ ਛੱਡ ਕੇ ਜੇ ਐਮਪੀ ਜਾਂ ਮੁੱਖ ਮੰਤਰੀ ਵੀ ਬਣਨਾ ਚਾਹੁੰਦਾ ਸੀ, ਉਹ ਬਣ ਸਕਦਾ ਸੀ। ਇੱਕ ਵਰਲਡ ਲੈਵਲ ਦਾ ਵਕੀਲ ਖੜਾ ਛੱਡ ਕੇ ਉਹਦੇ ਅੰਦਰੋਂ ਅਣਖ ਜਾਗ ਗਈ ਵੀ ਭਾਈ ਇਹ ਤਾਂ ਸਾਡੀ ਕੌਮ ਨੂੰ ਮਿਟਾਉਣਾ ਚਾਹੁੰਦੇ ਆ, ਤੇ ਉਸ ਦਾ ਵੀ ਝੂਠਾ ਉਹਨੇ ਕੌਮ ਨੂੰ ਜਾਗਰੂਕ ਕੀਤਾ ਤੇ ਉਸ ਦਾ ਵੀ ਝੂਠਾ ਐਕਸੀਡੈਂਟ ਕਰਾ ਕੇ ਉਹਨੂੰ ਸ਼ਹੀਦ ਕਰ ਦਿੱਤਾ, ਉਹਨੂੰ ਕਤਲ ਕਰ ਦਿੱਤਾ। ਇਹ ਜੋ ਬਾਹਰਲੇ ਮੁਲਕਾਂ 'ਚ ਬੈਠੇ ਜਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਜਥੇਬੰਦੀ ਦੇ ਸਿੰਘ, ਭਾਈ ਅਮਰਪਾਲ ਸਿੰਘ ਜਦੋਂ ਦੁਬਈ ਤੋਂ ਜਾ ਕੇ ਉੱਥੇ ਜਾ ਕੇ ਪ੍ਰਚਾਰ ਕੀ ਕੀਤਾ, ਸਿੱਖਾਂ ਦੇ ਪੁੱਤਾਂ ਨੂੰ ਸਿੱਖੀ ਨਾਲ ਜੋੜਿਆ, ਤੇ ਨਾਲ ਦੀ ਨਾਲ ਜੋ ਚਿੱਟੇ ਦਾ ਵਪਾਰ ਹੋ ਰਿਹਾ ਸੀ ਉਹ ਲੀਡਰਾਂ ਦਾ ਜਾਂ ਹਿੰਦੁਸਤਾਨ ਦੀਆਂ ਏਜੰਸੀਆਂ ਦਾ ਘਟਦਾ ਜਾ ਰਿਹਾ ਸੀ, ਜੋ ਮੌਤਾਂ ਹੋ ਰਹੀਆਂ ਸੀ ਉਹ ਬੰਦ ਹੋਈਆਂ ਸੀ, ਤੇ ਹਕੂਮਤ ਨੂੰ ਇਹ ਗੱਲ ਜਿਹੜੀ ਆ ਉਹ ਬਰਦਾਸ਼ਤ ਨਹੀਂ ਹੋਈ ਵੀ ਇਹ ਬੰਦਾ ਜਿਹੜਾ ਇੱਕ 28 ਸਾਲ ਦਾ ਨੌਜਵਾਨ ਬਾਹਰੋਂ ਆ ਕੇ ਇਹ ਕਿੰਨੀ ਪਪੂਲਰ ਹੋ ਗਿਆ ਆ, ਔਰ ਸਿੱਖਾਂ ਦੇ ਬੱਚਿਆਂ ਨੂੰ ਇਹ ਜਾਗਰੂਕ ਕਰ ਰਿਹਾ ਆ ਅਸੀਂ ਆਜ਼ਾਦੀ ਕਿੱਦਾਂ ਲੜਨੀ ਆ। ਤੇ ਹਕੂਮਤ ਨੇ ਉਹੀ ਕੁਝ ਕੀਤਾ ਜੋ ਸਾਡੇ ਅੱਗੇ ਜੁਝਾਰੂਆਂ ਨੇ ਕੀਤਾ, ਚਾਹੇ ਉਹ ਜਸਵੰਤ ਸਿੰਘ ਖਾਲੜਾ ਹੋਣ, ਚਾਹੇ ਗੁਰਦੇਵ ਸਿੰਘ ਕੌਂਕੇ ਹੋਣ, ਚਾਹੇ ਜਥੇਦਾਰ ਜਗਤਾਰ ਸਿੰਘ ਹਵਾਰਾ ਉਹਨਾਂ ਦੇ ਸਾਥੀ ਹੋਣ, ਤੇ ਚਾਹੇ ਦੀਪ ਸਿੰਘ ਸਿੱਧੂ ਹੋਵੇ, ਤੇ ਚਾਹੇ ਅਮਰਤਪਾਲ ਹੋਵੇ। ਹਕੂਮਤ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਕਰਦੀ ਵੀ ਜੋ ਸਿੱਖਾਂ ਦੇ ਹੱਕਾਂ ਦੀ ਗੱਲ ਕਰਦਾ ਆ। ਉੱਥੇ ਡਿਕਟੇਟਰਸ਼ਿਪ, ਉੱਥੇ ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ। ਅੱਜ ਜਿਹੜੇ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਸਿੰਘ ਉੱਥੇ ਭੁੱਖ ਹੜਤਾਲ ਰੱਖੀ ਆ, ਉਹਨਾਂ ਤੇ NSA ਲਾਈ ਆ, ਉਹਨਾਂ ਦਾ ਜ਼ੁਲਮ ਕੀ ਸੀਗਾ? ਉਹਨਾਂ ਦਾ ਇੰਨੇ ਜ਼ੁਲਮ ਸੀਗਾ ਵੀ ਸਿੱਖਾਂ ਨੂੰ, ਸਿੱਖੀ ਦੇ ਬੱਚਿਆਂ ਨੂੰ ਸਿੱਖੀ ਸੁਣਾਉਂਦੇ ਸੀਗੇ, ਇਹ ਤੋਂ ਜ਼ਿਆਦਾ ਉਹਨਾਂ ਦਾ ਕੋਈ ਜ਼ੁਲਮ ਨਹੀਂ ਸੀਗਾ। ਤੋਂ ਜਿਹੜੀ ਸਾਡੀ ਪੰਜਾਬ ਸਰਕਾਰ ਵਾ, ਜਿਹੜੇ ਲੋਕਾਂ ਨੇ ਇੱਥੋਂ ਵੀ ਆਮ ਆਦਮੀ ਨੂੰ ਜਿਹੜੇ ਘਰਾਂ 'ਚ ਬਾੜ ਕੇ ਸਨਮਾਨਿਤ ਕਰਦੇ ਆ, ਤੇ ਕੁਛ ਸਾਡੇ ਇਹ ਗੁਰੂ ਘਰ ਦੇ ਕਮੇਟੀਆਂ ਦੇ ਵੀ ਬੰਦੇ ਆ, ਇਹਨਾਂ ਨੂੰ ਸਨਮਾਨਿਤ ਕਰਦੇ ਇੱਥੇ ਆਇਆ ਨੂੰ। ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਆ ਵੀ ਭਾਈ ਤੁਸੀਂ ਉਹਨਾਂ ਨੂੰ ਪੁੱਛੋ, ਹੁਣ ਉਹ ਸਰਕਾਰ ਦੇ ਵਿੱਚ ਆ ਵੀ ਤੁਸੀਂ ਸਾਡੇ ਗੱਭਰੂ ਨੌਜਵਾਨ ਮੁੰਡੇ ਜਿਹੜੇ ਆ ਆਪਣੇ ਇਲਾਕਿਆਂ ਦੇ 92 ਤੁਸੀਂ MLA ਆ, ਆਵਾਜ਼ ਕਿਉਂ ਨਹੀਂ ਉਠਾਉਂਦੇ ਉਹਨਾਂ ਬਾਰੇ? ਤੁਹਾਡਾ ਹੱਕ ਬਣਦਾ, ਤੁਸੀਂ ਆਪਣੇ ਇਲਾਕੇ ਦੇ ਜਿਹੜੀ ਆ ਤੁਹਾਡੀ ਲੋਕਾਂ ਨੇ ਵੋਟਾਂ ਪਾਈਆਂ ਪੰਜਾਬ ਦੇ, ਪੰਜਾਬ ਨਾਲ ਖੜਨ ਦਾ ਅੱਜ ਕੋਈ ਨਹੀਂ ਬੋਲ ਰਿਹਾ ਹੈਗਾ। ਸੋ ਸਾਡਾ ਬਾਹਰਲੇ ਸਿੱਖਾਂ ਦਾ ਹਮੇਸ਼ਾ ਇਹੀ ਰਿਹਾ ਆ ਵੀ ਜੋ ਪੰਜਾਬ ਦੇ ਵਿੱਚ ਧਿਰਾਂ ਕੰਮ ਕਰ ਰਹੀਆਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਬਾਸਪਾਲ ਪੰਜਾਬ ਦੇ ਜਾਂ ਹੋਰ ਪੰਥਕ ਧਿਰਾਂ, ਅਸੀਂ ਤਨੋਂ ਮਨੋਂ ਤੁਹਾਨੂੰ ਉਹਨਾਂ ਦਾ ਸਾਥ ਦਿੰਦੇ ਆ। ਜੇ ਰੈਫਰੈਂਡਮ ਦੀ ਗੱਲ ਹੁੰਦੀ ਆ ਦੁਨੀਆ ਭਰ, ਅਸੀਂ ਉਹਦਾ ਵੀ ਸਾਥ ਦਿੰਦੇ ਆ, ਔਰ ਸਾਡਾ ਫਰਜ਼ ਬਣਦਾ ਸਾਥ ਦੇਣ ਦਾ, ਆਵਾਜ਼ ਨੂੰ ਬੁਲੰਦ ਰੱਖਣਾ, ਕਿਉਂਕਿ ਇਹ ਜਿਹੜੀ ਆਵਾਜ਼ ਤੁਸੀਂ ਇੱਥੇ ਆ ਕੇ ਇਹਨਾਂ ਦੇ ਹਾਈ ਕਮਿਸ਼ਨ ਸਾਹਮਣੇ ਇਹ ਆਪਾਂ ਬੁਲੰਦ ਕਰਦੇ ਨਾ ਤਾਂ ਜਰੀ ਨਹੀਂ ਜਾਂਦੀ, ਚਾਹੇ ਆਪਾਂ ਗੁਰੂ ਘਰਾਂ ਦੀਆਂ ਸਟੇਜਾਂ 'ਤੇ ਕਰਦੇ ਆ ਉਹ ਵੀ ਨਾ ਤੋਂ ਜਰੀ ਨਹੀਂ ਜਾਂਦੀ, ਅਸੀਂ ਨਗਰ ਕੀਰਤਨਾਂ 'ਚ ਖਾਲਸਾ ਦੇ ਝੰਡੇ ਲਾਉਂਦੇ ਨਾ ਤੋਂ ਜਰੀ ਨਹੀਂ ਜਾਂਦੀ ਹੈਗੀ। ਸੋ ਇਹ ਕਹਿੰਦੇ ਆ ਜੀ ਪੰਜਾਬ ਜਾ ਕੇ ਗੱਲ ਕਰੋ, ਤੁਸੀਂ ਵੀ ਉੱਥੇ ਹੀ ਤੁਹਾਨੂੰ ਫੜ ਕੇ ਜੇਲ੍ਹਾਂ 'ਚ ਛੱਡ ਦਈਏ, ਝੂਠੇ ਕੇਸ ਪਾ ਕੇ, ਬਾਅਦ ਤੁਹਾਡੀ ਬਾਤ ਨਾ ਪੁੱਛੇ। ਅਮਰਤਪਾਲ ਸਿੰਘ ਗਿਆ ਸੀ, ਦੱਸੋ ਕੀ ਕੀਤਾ ਇਹਨਾਂ ਨੇ? ਕੋਈ ਉਹਨਾਂ ਕਤਲ ਕੀਤਾ ਸੀ, ਕੋਈ ਚੋਰੀ ਕੀਤੀ, ਡਕੈਤੀ ਕੀਤੀ, ਕੌਮ ਦੀ ਗੱਲ ਕੀਤੀ ਸੀ, ਕਿਉਂਕਿ ਉੱਥੇ ਕੋਈ ਕਾਨੂੰਨਾਂ ਦੀ ਨੇਮ ਨਹੀਂ, ਡਿਕਟੇਟਰਸ਼ਿਪ ਆ, ਦੁਨੀਆ ਭਰ ਜਾਣ ਚੁੱਕੀ ਹੋਈ ਆ ਕਿਸ ਤਰ੍ਹਾਂ ਇਹਨਾਂ ਨੇ ਸਿੱਖਾਂ ਦੇ ਕਤਲ ਕੀਤੇ। ਇੰਨੀ ਠੰਡ ਦੇ ਵਿੱਚ ਪਹੁੰਚੇ ਹਨ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਅੱਜ ਅਸੀਂ ਆਪਣੇ ਸਿੱਖ ਨੌਜਵਾਨ ਭਾਈ ਅਮਰਪਾਲ ਸਿੰਘ ਖਾਲਸਾ ਅਤੇ ਸਾਥੀਆਂ ਦੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਤੇ ਅਣਮਨੁੱਖੀ ਤਸ਼ੱਦਦ ਕੀਤਾ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ, ਉਸ ਦੇ ਵਿਰੋਧ ਵਿੱਚ ਆਪਾਂ ਇੱਥੇ ਇਕੱਤਰ ਹੋਏ ਹਾਂ।
ਸੋ ਸਾਡਾ ਇੱਥੇ ਇਕੱਤਰ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕੋਈ ਭੀਖ ਜਾਂ ਖੈਰਾਤ ਮੰਗ ਰਹੇ ਹਾਂ ਸਰਕਾਰ ਤੋਂ। ਸੋ ਅਸੀਂ ਆਪਣੀ ਜੁਰਤ ਨਾਲ ਆਪਣੇ ਹੱਕ ਇਨਸਾਫ ਲੈਣ ਲਈ ਧੌਣ ਤੇ ਗੋਡਾ ਰੱਖਣ ਲਈ ਅਸੀਂ ਇੱਥੇ ਪਹੁੰਚੇ ਹਾਂ। ਇੱਕ ਸਮਾਂ ਹੁੰਦਾ ਸੀ ਜਦੋਂ ਮੁਗਲ ਸਾਡੇ ਤੇ ਜ਼ਬਰ ਜ਼ੁਲਮ ਕਰਦੇ ਸੀ, ਇਹ ਅਸੀਂ ਕਹਿੰਦੇ ਸੀ ਮੰਨੂ ਸਾਡੀ ਦਾਤਰੀ। ਸੋ ਅੱਜ ਅਸੀਂ ਕਹਾਂਗੇ ਹਿੰਦੂ ਤਵੀ ਹਕੂਮਤ ਸਾਡੀ ਦਾਤਰੀ। ਅਸੀਂ ਹਿੰਦੂ ਤਵੀ ਹਕੂਮਤ ਤੇ ਸੋਏ, ਜਿਉਂ-ਜਿਉਂ ਹਿੰਦੂ ਤਵੀ ਹਕੂਮਤ ਸਾਨੂੰ ਵੱਢਦੀ ਅਸੀਂ ਦੂਣ ਸਵਾਏ ਹੋਏ। ਸੋ ਇੱਕ ਸਮਾਂ ਸੀਗਾ ਕਿ ਜਦੋਂ ਦੁਨੀਆ ਤੇ ਯੂਐਨਓ ਵਰਗੀ ਸੰਸਥਾ, ਰਾਸ਼ਟਰੀ ਸੰਯੁਕਤ ਸੰਗਠਨ ਅਜੇ ਨਹੀਂ ਬਣਿਆ ਸੀ। ਉਹ ਸਮਾਂ ਸੀ ਜਦੋਂ ਸਾਡੇ ਗੁਰੂ ਸਾਹਿਬਾਨਾਂ ਦਾ ਬੰਦ ਕੱਟਿਆ ਗਿਆ, ਚਰਖੜੇ ਤੇ ਚੜੇ ਗਏ, ਆਰਿਆਂ ਨਾਲ ਚਲਾਏ ਗਏ। ਤੇ ਉਹ ਸਮਾਂ ਹੁੰਦਾ ਸੀ ਜਦੋਂ ਰਾਜੇ ਦੇ ਹੁਕਮ ਨੂੰ ਕਾਨੂੰਨ ਮੰਨਿਆ ਜਾਂਦਾ ਸੀ ਤੇ ਰਾਜਾ ਜਿਹਨੂੰ ਚਾਹੇ ਜਦੋਂ ਚਾਹੇ ਉਹਦਾ ਕਤਲ ਕਰ ਦੇਵੇ, ਉਹਨੂੰ ਫਾਂਸੀ ਚਾੜ ਦੇਵੇ ਤੇ ਉਹਨੂੰ ਕੋਈ ਪੁੱਛਣ ਵਾਲਾ ਨਹੀਂ ਸੀਗਾ। ਰਾਸ਼ਟਰੀ ਸੰਯੁਕਤ ਸੰਗਠਨ ਸੰਸਥਾ ਜਿਹੜੀ ਆ ਉਹ ਵੀ ਦੁਨੀਆ ਤੇ ਲਾਗੂ ਹੋ ਗਈ, ਉਹਨਾਂ ਦੇ ਕਾਨੂੰਨ। ਤੇ ਅੱਜ ਜ਼ਿਲ੍ਹਿਆਂ ਦੇ ਵਿੱਚ ਵੀ ਹਿਊਮਨ ਰਾਈਟ ਲਈ ਕਿੰਨੀਆਂ ਜਥੇਬੰਦੀਆਂ ਸੰਸਥਾਵਾਂ ਬਣੀਆਂ ਹਨ। ਹੋਣ ਦੇ ਬਾਵਜੂਦ ਵੀ ਭਾਈ ਅਮਰਤਪਾਲ ਸਿੰਘ ਖਾਲਸਾ ਵਰਗਿਆਂ ਦੇ ਉਹਨਾਂ ਦੇ ਸਾਥੀਆਂ ਦੇ ਕਮਰਿਆਂ ਦੇ ਵਿੱਚ ਕੈਮਰੇ ਲਗਾਏ ਜਾਣ, ਉਹਨਾਂ ਦੇ ਬਾਥਰੂਮਾਂ ਦੇ ਵਿੱਚ ਕੈਮਰੇ ਲਗਾਏ ਜਾਣ। ਉਸ ਦਾ ਕਾਰਨ ਸਿਰਫ ਇਹੀ ਹੈ ਕਿ ਜਦੋਂ ਜਿਹੜੀ ਭਾਰਤੀ ਹਕੂਮਤ ਆ ਪਹਿਲਾਂ ਇਹ ਲਾਲਚ ਦਿੰਦੀ ਹੈ, ਨਹੀਂ ਬਸ ਚਾਹੁੰਦੇ, ਫਿਰ ਇਹ ਉਹਨਾਂ ਨੂੰ ਡਰਾਉਂਦੀ ਆ, ਧਮਕਾਉਂਦੀ ਆ। ਲਾਸਟ ਹੁੰਦਾ ਵੀ ਅਸੀਂ ਕਿਸੇ ਤਰੀਕੇ ਨਾਲ ਇਹਨਾਂ ਨੂੰ ਬਲੈਕਮੇਲ ਕਰੀਏ। ਸੋ ਬਾਥਰੂਮਾਂ 'ਚ ਕੈਮਰੇ ਫਿੱਟ ਕਰਨ ਦਾ ਮਤਲਬ ਸਿਰਫ ਇੱਕੋ ਹੀ ਆ ਕਿ ਉਹਨਾਂ ਦੀ ਅਸੀਂ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰੀਏ। ਸੋ ਜਿਸ ਦੇ ਵਿਰੋਧ ਵਿੱਚ ਆਪਾਂ ਇਕੱਠੇ ਹੋਏ ਆ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਾਡੇ ਵੀਰ ਭੈਣਾਂ, ਬਜ਼ੁਰਗ, ਮਾਤਾਵਾਂ, ਭਾਈ ਅਮਰਤਪਾਲ ਸਿੰਘ ਦੇ ਪਰਿਵਾਰ ਅਤੇ ਹੋਰ ਬੰਦੀ ਸਿੰਘ ਜਿਨ੍ਹਾਂ ਨੇ ਉੱਥੇ ਮੋਰਚਾ ਲਾਇਆ, ਅਸੀਂ ਵੀ ਆਪਣੇ ਪਰਿਵਾਰਾਂ, ਰਿਸ਼ਤੇਦਾਰਾਂ ਨੂੰ ਫੋਨ ਕਰਕੇ ਉਸ ਦੀ ਸਹਿਯੋਗ ਕਰੀਏ ਤਾਂ ਕਿ ਅਸੀਂ ਜਿੰਨੇ ਵੀ ਸਾਡੇ ਸਿੱਖ ਉੱਥੇ ਭੁੱਖ ਹੜਤਾਲ ਤੇ ਬੈਠੇ ਹਨ ਤੇ ਜਿਨ੍ਹਾਂ ਦੇ ਵਿੱਚੋਂ ਭਾਈ ਬਸੰਤ ਸਿੰਘ ਜਿਨ੍ਹਾਂ ਨੇ ਪਾਣੀ ਦਾ ਵੀ ਤਿਆਗ ਕੀਤਾ ਹੋਇਆ ਹੈ। ਸੋ ਅਸੀਂ ਖਾਦਸਾ ਜ਼ਾਹਰ ਕਰਦੇ ਹਾਂ ਕਿ ਹੋ ਸਕਦਾ ਕਿ ਉਹਨਾਂ ਦੀ ਜਾਨ ਜਿਹੜੀ ਆ ਖਤਮ ਹੋ ਜਾਵੇ, ਜਿਹਦੇ ਕਰਕੇ ਅਸੀਂ ਭਾਰਤੀ ਹਕੂਮਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਜੇਕਰ ਸਾਡੇ ਕਿਸੇ ਵੀ ਸਿੱਖ ਤੇ ਉਸ ਦੀ ਜਾਨ ਚਲੀ ਗਈ, ਇਸ ਦੀ ਜ਼ਿੰਮੇਵਾਰ ਪੰਜਾਬ ਅਤੇ ਭਾਰਤ ਸਰਕਾਰ ਹੋਵੇਗੀ। ਅੱਜ ਤੁਸੀਂ ਦੇਖੋ ਹਰਿਆਣਾ ਸਰਕਾਰ ਪੰਜਾਬ ਦੇ ਵਿੱਚ ਸਾਡੇ ਕਿਸਾਨਾਂ ਤੇ ਗੋਲੀਆਂ ਚਲਾ ਰਹੀ ਹੈ ਔਰ ਪੰਜਾਬ ਦਾ ਮੁੱਖ ਮੰਤਰੀ ਜਿਸ ਦੇ ਹੱਥਾਂ 'ਚ ਚੂੜੀਆਂ ਤੇ ਮੂੰਹ 'ਚ ਘੁੰਗੜੀਆਂ ਪਾਈਆਂ ਹੋਣ, ਉਹ ਇੱਕ ਵਾਰ ਵੀ ਉਹਦੇ ਜ਼ਮਾਨ 'ਚੋਂ ਨਹੀਂ ਨਿਕਲਿਆ ਕਿ ਦੂਸਰੀ ਸਟੇਟ ਦੀ ਜਿਹੜੀ ਪੁਲਿਸ ਆ ਸਾਡੇ ਪੰਜਾਬ ਦੇ ਵਿੱਚ ਐਂਟਰ ਕਿਵੇਂ ਹੋਈ ਆ। ਸੋ ਪੰਜਾਬ ਤੇ ਦਿੱਲੀ ਇਹ ਦੋਵੇਂ ਇਕੱਠੇ ਹਨ ਔਰ ਇਹਨਾਂ ਦੀ ਰਖੇਲ ਬਣ ਕੇ ਉਹ ਵਿਚਰ ਰਿਹਾ ਹੈ ਭਗਵੰਤ ਮਾਨ। ਸੋ ਦੂਸਰੀ ਗੱਲ ਮੈਂ ਦੱਸਣਾ ਚਾਹੁੰਦਾ ਹਾਂ, ਜੇਕਰ ਸਿੱਖ ਕੁਰਬਾਨੀਆਂ ਕਰਕੇ ਇਸ ਹਿੰਦੁਸਤਾਨ ਨੂੰ ਆਜ਼ਾਦ ਨਾ ਕਰਵਾਉਂਦੇ ਤਾਂ ਅੱਜ ਅਮਿਤ ਸ਼ਾਹ, ਨਰਿੰਦਰ ਮੋਦੀ ਔਰ ਜਿੰਨੇ ਵੀ ਕੌਂਸਲਰ ਆ ਤੇ ਇਹਨਾਂ ਨੇ ਅੱਜ ਧੋਤੀਆਂ ਦੀ ਜਗ੍ਹਾ ਸਲਵਾਰਾਂ ਪਾਈਆਂ ਹੋਣੀਆਂ ਸੀ, ਇਹਨਾਂ ਦੇ ਸਿਰਾਂ ਤੇ ਬੋਦੀਆਂ ਜਗ੍ਹਾ ਇਹਨਾਂ ਨੇ ਗੰਜਾ ਕਢਾਈਆਂ ਹੋਣੀਆਂ ਸੀ ਔਰ ਇਹਨਾਂ ਦੀਆਂ ਧੀਆਂ ਭੈਣਾਂ ਨੇ ਸਾੜੀਆਂ ਦੀ ਜਗ੍ਹਾ ਬੋਰਤੀਆਂ ਵਿੱਚ ਹੋਣਾ ਸੀ ਤੇ ਇਹਨਾਂ ਨੇ ਰਾਮ ਰਾਮ ਕਹਿਣ ਦੀ ਬਜਾਏ ਅੱਲਾ ਅੱਲਾ ਕਰਦੇ ਹੋਣਾ ਸੀਗਾ। ਸੋ ਜਿੰਨੇ ਵੀ ਸਾਡੇ ਵੀਰ ਇੱਥੇ ਪਹੁੰਚੇ ਹਨ, ਸੋ ਸਮਾਂ ਬਹੁਤ ਘੱਟ ਹੋਣ ਕਰਕੇ ਮੈਂ ਇੱਥੇ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਟ੍ਰੇਲੀਆ, ਨਿਊਜ਼ੀਲੈਂਡ, ਯੂਰਪ ਸਾਰਾ, ਇੰਗਲੈਂਡ, ਸਾਰੀਆਂ ਦੁਨੀਆ ਦੀਆਂ ਸੁਪਰ ਪਾਵਰ ਤੁਹਾਡੇ ਨਾਲ ਆ ਕੇ ਖੜੀਆਂ। ਨੇਟੋ ਨੇ ਦੁਬਾਰਾ ਖਾਲਿਸਤਾਨ ਦਾ ਨਕਸ਼ਾ ਰਿਲੀਜ਼ ਕਰ ਦਿੱਤਾ ਹੈ। ਖਾਲਸਾ ਜੀ ਹੁਣ ਸਾਡੇ ਹੱਥ ਵਸ ਹੈ, ਅਸੀਂ ਕੀ ਕਰਨਾ ਹੈ। ਸਾਡਾ ਫਰਜ਼ ਬਣਦਾ ਜਿਸ ਵੀ ਤਰੀਕੇ ਨਾਲ ਕੋਈ ਵੀ ਜਥੇਬੰਦੀ ਖਾਲਿਸਤਾਨ ਦੀ ਮੁਹਿੰਮ ਵਿੱਚ ਆਪਣਾ ਹਿੱਸਾ ਪਾਉਂਦੀ ਹੈ, ਯੋਗਦਾਨ ਪਾਉਂਦੀ ਹੈ, ਅਸੀਂ ਉਹਦਾ ਸਹਿਯੋਗ ਦਈਏ। ਸਾਰੀਆਂ ਜਥੇਬੰਦੀਆਂ ਜੋ ਖਾਲਿਸਤਾਨ ਲਈ ਲੜ ਰਹੀਆਂ ਉਹ ਸਾਡੀਆਂ ਨੇ। ਹਰ ਇੱਕ ਜਥੇਬੰਦੀ ਆਪਣੇ ਤਰੀਕੇ ਨਾਲ ਆਪਣੀ ਸੇਵਾ ਵਿੱਚ ਯੋਗਦਾਨ ਪਾ ਰਹੀ ਆ। ਕਿਸੇ ਦੀਆਂ ਲੱਤਾਂ ਨਾ ਖਿੱਚੋ, ਉਹ ਦਿਨ ਦੂਰ ਨਹੀਂ ਜਦੋਂ ਖਾਲਿਸਤਾਨ ਆਜ਼ਾਦ ਹੋ ਜਾਣਾ। ਖਾਲਸਾ ਜੀ ਇਕਮੁੱਠ ਹੋ ਕੇ ਅੱਜ ਚੱਲ ਰਹੇ ਰੈਫਰੈਂਡਮ ਦੇ ਵਿੱਚ ਆਪਣਾ ਯੋਗਦਾਨ ਪਾਈਏ। ਅਮਰੀਕਾ ਦੇ ਵਿੱਚ 30 ਮਾਰਚ ਨੂੰ ਵੋਟਾਂ ਪੈਣੀਆਂ ਨੇ, ਉੱਥੇ ਆਪਾਂ ਵੱਧ ਤੋਂ ਵੱਧ ਦਸੀਏ ਤੇ ਲੋਕਾਂ ਨੂੰ ਅਵੇਅਰਨੈਸ ਕਰੀਏ, ਆਪਣੇ ਮਿੱਤਰਾਂ ਰਿਸ਼ਤੇਦਾਰਾਂ ਨੂੰ ਦਸੀਏ ਵੀ ਵੱਧ ਤੋਂ ਵੱਧ ਵੋਟਾਂ ਵਿੱਚ ਹਿੱਸਾ ਪਾਓ। ਉਹ ਤੋਂ ਬਾਅਦ
ਅਲਬਰਟਾ ਵਿੱਚ, ਉਹ ਤੋਂ ਬਾਅਦ ਕਿਵਕ ਦੇ ਵਿੱਚ ਵੋਟਾਂ ਪੈਣੀਆਂ, ਉੱਥੇ ਕਿਵਕ ਦੇ ਮੌਂਟਰੀਅਲ ਵਿੱਚ ਵੋਟਾਂ ਪੈਣਗੀਆਂ। ਆਪਾਂ ਸਾਰਿਆਂ ਨੇ ਵੱਧ ਚੜ ਕੇ ਹਿੱਸਾ ਲੈਣਾ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਕਮੁੱਠ ਹੋ ਕੇ ਉਸ ਚੱਲ ਰਹੇ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾਈਏ। ਮੈਂ ਕਹਾਂਗਾ ਕਿ ਇਹਨਾਂ ਨੇ ਕਿੰਨੇ ਸਿੰਘ ਸ਼ਹੀਦ ਕੀਤੇ ਨੇ, ਖਾਲਸਾ ਜੀ ਸਾਡੇ ਸਿੰਘ ਸ਼ਹੀਦ ਕੀਤਿਆਂ ਨਹੀਂ ਮੁੱਕਣੇ। ਅਸੀਂ ਉਹਨਾਂ ਚਿਰ ਤੱਕ ਜੰਗ ਨੂੰ ਜਾਰੀ ਰੱਖਣਾ ਜਿੰਨਾ ਚਿਰ ਤੱਕ ਖਾਲਿਸਤਾਨ ਆਜ਼ਾਦ ਨਹੀਂ ਹੋ ਜਾਂਦਾ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਮੈਂ ਨਾਲ ਦੀ ਨਾਲ ਇੱਕ ਗੱਲ ਹੋਰ ਕਹਿ ਦੇਣੀ ਚਾਹੁੰਦਾ ਕਿ ਰਾਤ ਨੂੰ USM ਮੀਡੀਆ ਜੋ ਚੱਲਦਾ ਹੈ ਨਾ, ਉਹ ਬਹੁਤ ਵਧੀਆ ਜਾਣਕਾਰੀ ਦਿੰਦਾ ਹੈ। ਉਹ ਜ਼ਰੂਰ ਦੇਖਿਆ ਕਰੋ, ਸੁਣਿਆ ਕਰੋ। ਐਵਰੀ ਡੇ ਜੋ ਵੀ ਅਪਡੇਟ ਹੁੰਦੀ ਆ ਉੱਤੇ ਉਹ ਦੱਸਿਆ ਕਰਦੇ ਨੇ। ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ। ਮੈਂ ਭਾਈ ਚਤਰ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ 2 ਮਿੰਟ ਵਾਸਤੇ ਉਹ ਆਉਣ ਤੇ ਉਹ ਤੋਂ ਬਾਅਦ ਆਪਾਂ ਸਮਾਪਤੀ ਵੱਲ ਨੂੰ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਰਾਜ ਚਲੇਗਾ, ਖਾਲਸਾ ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਅਸਲੀ ਕਾਰੇ ਤੇ ਸ਼ਹੀਦ ਕੀਤਾ। ਉਸ ਤੋਂ ਬਾਅਦ ਹੋਰ ਸਿੰਘਾਂ ਨੂੰ ਵੀ ਇਹਨਾਂ ਨੇ ਸ਼ਹੀਦ ਕਰਨ ਦੀ ਕੋਸ਼ਿਸ਼ ਕੀਤੀ ਹੈ ਜੋ ਫੜੇ ਗਏ ਆ। ਤੋ ਇਹ ਦੁਨੀਆ ਭਰ ਦੇ ਵਿੱਚ ਇਸ ਵੇਲੇ ਹਿੰਦੁਸਤਾਨ ਨੰਗਾ ਹੋ ਚੁੱਕਿਆ। ਉਹ ਦਿਨ ਦੂਰ ਨਹੀਂ ਜਦੋਂ ਹਿੰਦੁਸਤਾਨ ਦੇ ਕਈ ਟੁਕੜੇ ਹੋਣੇ ਆ। ਤੋ ਖਾਲਸਾ ਜੀ ਆਪਾਂ ਇਸੇ ਤਰ੍ਹਾਂ ਹੀ ਸਿੰਘਾਂ ਦੀ ਆਵਾਜ਼ ਨੂੰ ਬਾਹਰਲੇ ਮੁਲਕਾਂ 'ਚ ਬੁਲੰਦ ਕਰਦੇ ਰਹਿਣਾ ਤੇ ਏਦਾਂ ਹੀ ਆਪਾਂ ਸਾਥ ਦੇਣਾ ਆ। ਅੱਜ ਜਿੰਨੀਆਂ ਵੀ ਸੰਗਤਾਂ ਵੱਧ ਚੜ ਕੇ ਇੱਥੇ ਆਈਆਂ ਠੰਡ ਦੇ ਵਿੱਚ ਵੀ, ਕਿਉਂਕਿ ਜਜ਼ਬਾ ਹੁੰਦਾ ਆ, ਕੋਈ ਬਿਮਾਰ ਵੀ ਆ ਜਾਂ ਕਿਸੇ ਨੇ ਵੀ ਕੰਮ ਵੀ ਆ, ਪਰ ਜਦੋਂ ਅਸੀਂ ਦੇਖੀਦਾ ਵੀ ਸਾਡੇ ਸਿੰਘ ਭੁੱਖਣ ਪਾਣੇ 25-25 30 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਆ ਜਾਂ ਅੱਜ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਦੇ ਮਾਪੇ ਸੜਕਾਂ ਤੇ ਰੌਂਦੇ ਆ। ਸੋ ਇਸ ਚੀਜ਼ ਨੂੰ ਦੇਖ ਕੇ ਬੰਦਿਆਂ ਦੇ ਅੰਦਰ ਜਜ਼ਬਾ ਹੁੰਦਾ ਆ ਤੇ ਉਹ ਆਉਂਦੇ ਆ। ਸੋ ਇਹ ਜਜ਼ਬਾ ਹੀ ਸਿੱਖ ਕੌਮ ਨੂੰ ਅੱਜ ਤੱਕ ਦੁਨੀਆ ਦੇ ਨਕਸ਼ੇ ਤੋਂ ਜਿਹਦਾ ਰੱਖਿਆ ਆ ਔਰ ਦੁਸ਼ਮਣ ਨੂੰ ਇਹ ਜਜ਼ਬਾ ਜਿਹੜਾ ਦੁਸ਼ਮਣ ਸਾਡਾ ਭੰਨ ਨਹੀਂ ਸਕਿਆ। ਖਾਲਿਸਤਾਨ, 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 Okay, good, ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ। good. Whenever we do any demonstrations, everything has to remain on that side. For now, I'm trying to keep people off the road. As you can see, it's very busy. We're trying to get people here to help us out. ਬਗੈਰਤਾਂ ਦੇ ਦਰਾਂ ਮੋਰੇ ਆ ਕੇ ਫੇਰ ਗੜਗੜਾਈਏ ਕਿ ਸਾਨੂੰ ਸਾਡੇ ਹੱਕ ਦੇ ਦਿਓ। ਸਾਡੀਆਂ ਸਾਰੀਆਂ ਬਿਮਾਰੀਆਂ ਜਿਹੜੀਆਂ ਪੰਥ ਨੂੰ ਚੁੰਮੜੀਆਂ ਉਹਦਾ ਇੱਕੋ ਹੀ ਇਲਾਜ ਆ, ਉਹ ਆ ਆਜ਼ਾਦੀ। ਕੌਮੀ ਕਰ ਖਾਲਿਸਤਾਨ ਦੀ ਆਜ਼ਾਦੀ, ਜਿਹਦਾ ਨਾਂ ਅਸੀਂ ਨਹੀਂ ਰੱਖਿਆ ਤੇ ਨਾ ਕੋਈ ਇਹ ਸਮਝੇ ਕਿ ਇਹਦਾ ਨਾਂ ਕੋਈ ਚੇਂਜ ਕਰ ਸਕਦਾ। ਇਹ ਜਿਹੜਾ ਖਾਲਿਸਤਾਨ ਨਾਂ ਹੈ ਇਹ ਰੱਖਿਆ ਉਹਨਾਂ ਸਿੰਘਾਂ ਨੇ। 2 ਲੱਖ ਤੋਂ ਵੱਧ ਜਿਹੜੇ ਸਿੰਘ ਸਿੰਘਣੀਆਂ ਨੇ ਆਪਣੇ ਸਿਰਾਂ ਦੇ ਜਿਹੜੇ ਠੀਕਰੇ ਆ ਇਸ ਗੰਦੀ ਸਰਕਾਰ ਦੇ ਸਿਰ ਤੇ ਭੰਨੇ ਆ। ਇਹ ਜਿਹੜਾ ਨਾਂ ਰੱਖਿਆ ਉਹਨਾਂ ਸ਼ੂਰਵੀਰ ਯੋਧਿਆਂ ਨੇ ਜਿਨ੍ਹਾਂ ਨੇ ਇਹ ਕਿਹਾ ਸੀ ਕਿ ਖਾਲਸਾ ਜੀ ਅਸੀਂ ਹਿੰਦੁਸਤਾਨ ਦੇ ਨਾਲ ਰਹਿਣਾ ਚਾਹੁੰਦੇ ਆ ਪਰ ਬਰਾਬਰ ਦੇ ਸ਼ਹਿਰੀ ਬਣ ਕੇ। ਜੇ ਸਾਨੂੰ 2 ਨੰਬਰ ਦੇ ਸ਼ਹਿਰੀ ਬਣਾ ਕੇ ਇਹਨਾਂ ਨੇ ਰੱਖਣਾ ਤੇ ਅਸੀਂ 47 ਵਾਲੀ ਗਲਤੀ ਨਹੀਂ ਕਰਦੇ। ਜੇ ਸਾਨੂੰ ਇਹਨਾਂ ਨੇ ਖਾਲਿਸਤਾਨ ਦੇਣਾ ਹੈ ਤਾਂ ਅਸੀਂ ਜ਼ਰੂਰ ਲਵਾਂਗੇ, ਪਰ ਜੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਉੱਤੇ ਇਸ ਗੰਦੀ ਹਕੂਮਤ ਦੇ ਨਾਪਾਕ ਪੈਰ ਪਏ ਤੇ ਖਾਲਸਾ ਜੀ ਖਾਲਿਸਤਾਨ ਦੀ ਨਹੀਂ ਰੱਖੀ ਜਾਏਗੀ ਤੇ ਇਹਨਾਂ ਦੇ ਨਾਪਾਕ ਪੈਰ ਜਿਹੜੇ 1 ਜੂਨ 1984 ਨੂੰ ਪਏ, 3 ਤਰੀਕ ਨੂੰ ਜਦੋਂ ਇਹਨਾਂ ਨੇ ਗੋਲੀ ਖੋਲੀ 2 ਤਰੀਕ ਨੂੰ, ਤੇ ਸੰਤਾਂ ਦੇ ਇਹ ਆਖਰੀ ਲਫ਼ਜ਼ ਸੀ ਕਿ ਖਾਲਸਾ ਜੀ ਹੁਣ ਇਹਨਾਂ ਦੇ ਨਾਲ ਅਸੀਂ ਨਹੀਂ ਰਹਿ ਸਕਦੇ। ਇਹ ਮਤ ਸਮਝੋ ਕਿ ਅਸੀਂ ਕਿਸੇ ਦੇਸ਼ ਨੂੰ ਤੋੜ ਕੇ ਆਪਣੀ ਆਜ਼ਾਦੀ ਲੈਣਾ ਚਾਹੁੰਦੇ ਆ, ਨਹੀਂ। ਅਸੀਂ ਛਡਾਉਣਾ ਚਾਹੁੰਦੇ ਆ ਉਸ ਮੁਲਕ ਨੂੰ ਜਿਸ ਦੇ ਉੱਤੇ ਇਹਨਾਂ ਨੇ ਬਦਨੀਤੀ ਦੇ ਨਾਲ ਕਬਜ਼ਾ ਕੀਤਾ ਹੋਇਆ। ਸਾਨੂੰ ਮਾਣ ਆ ਉਸ ਪੰਜਾਬ ਤੇ, ਉਹਦੇ ਮਾਲਕ ਇੱਥੇ ਖੜੇ ਆ। ਇਹ ਨਾ ਸਮਝਿਓ ਕਿ ਪ੍ਰੋਟੈਸਟ ਕਰਨ ਆਏ ਆ। ਇਹ ਗਰੀਬ ਲੋਕ ਆ, ਇਹਨਾਂ ਨੂੰ ਪੇਪਰ ਚਾਹੀਦੇ ਨਹੀਂ। ਅਸੀਂ ਉਸ ਪੰਜਾਬ ਦੀ ਵੰਗਾਰ ਲੈ ਕੇ ਆਏ ਆ ਜਿਹਦੀਆਂ ਹੱਦਾਂ ਦਿੱਲੀ ਤੋਂ ਲੈ ਕੇ ਦਰਾਏ ਖੈਬਰ ਤੱਕ ਜਿਹੜੀਆਂ ਪਹੁੰਚੀਆਂ ਹੋਈਆਂ ਸੀ। ਅਸੀਂ ਉਸ ਖਿੱਤੇ ਦੇ ਮਾਲਕ ਆ
ਜਿਹਦੀ ਕਰੰਸੀ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਦੇ ਉੱਤੇ ਜਿਹੜਾ ਰਾਜ ਚੱਲ ਰਿਹਾ ਸੀ ਸਰਕਾਰੇ ਖਾਲਸਾ, ਉਹਦਾ 1 ਰੁਪਈਆ ਅਮਰੀਕਾ ਦੇ 17 ਡਾਲਰਾਂ ਦੇ ਬਰਾਬਰ ਸੀ। ਅਸੀਂ ਉਸ ਸਲਤਨਤ ਦੇ ਮਾਲਕ ਖੜੇ ਆ। ਅਸੀਂ ਇੱਥੇ ਤਾਂ ਖੜੇ ਆ ਕਿਉਂਕਿ ਤੁਹਾਡੇ ਮਕਾਰੀ ਭਰੇ ਵਾਅਦਿਆਂ ਨੇ ਸਾਨੂੰ ਧੋਖਾ ਦਿੱਤਾ ਤੇ ਸਾਡਾ ਜਿਹੜਾ ਹੱਸਦਾ ਵਸਦਾ ਰਾਜ ਹੈ ਉਹਨੂੰ ਖੋਹ ਕੇ ਸਾਨੂੰ ਘਸਿਆਰੇ ਬਣਾ ਦਿੱਤਾ। ਪਰ ਅਸੀਂ ਜ਼ਿਆਦਾ ਦੇਰ ਤੁਹਾਡੀ ਇਹ ਜਿਹੜੇ ਜ਼ਾਲਮ ਮਨਸੂਬੇ ਨੇ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ। ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਪੰਜਾਬ ਦੇ ਵਿੱਚ, ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਹਿੰਦੁਸਤਾਨ ਦੇ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਲਗਾਤਾਰਤਾ ਦੇ ਨਾਲ ਚੱਲ ਰਹੀ ਹੈ। ਉਹਦੇ ਚੱਲਦਿਆਂ ਜਿਹੜੀ ਇੰਟਰਨੈਸ਼ਨਲ ਹਮਾਇਤ ਸਾਨੂੰ ਮਿਲੀ ਹੈ ਉਹਦੇ ਨਾਲ ਤੇ ਨਾਲ ਜਿਹੜੀ ਯੂਐਨ ਦੇ ਵਿੱਚ ਸਾਡੀ ਗੱਲ ਹੋਣੀ ਸ਼ੁਰੂ ਹੋਈ ਹੈ ਉਹਦੇ ਨਾਲ ਅਸੀਂ ਤੁਹਾਡੇ ਨਾਪਾਕ ਪੈਰ ਜਿਹੜੇ ਆ ਉਸ ਤੁਫਾਏ ਹਸਤੀ ਤੋਂ ਉੱਥੋਂ ਮਿਟਾ ਕੇ ਦਮ ਲਵਾਂਗੇ। ਉਹਦੇ ਲਈ ਕਿਤੇ ਇਹ ਨਾ ਸੋਚਿਓ ਕਿ ਸ਼ਾਂਤਮਈ ਕਰਦਿਆਂ ਨੇ ਇਹ ਪਤਾ ਨਹੀਂ ਅਸੀਂ ਗਾਂਧੀ ਦੇ ਪੁਜਾਰੀ ਬਣਾ ਦੇਣੇ ਆ। ਸ਼ਾਂਤਮਈ ਸਾਡੀ ਉਦੋਂ ਤੱਕ ਹੈ ਜਦੋਂ ਤੱਕ ਇਹ ਸਾਰੇ ਵਰਲਡ ਨੂੰ ਅਸੀਂ ਆਪਣੇ ਨਾਲ ਖੜਾ ਨਹੀਂ ਕਰ ਲੈਂਦੇ। ਤੇ ਜਿੱਦਣ ਸਰਕਾਰਾਂ ਜਿਵੇਂ ਕੈਨੇਡਾ ਦੀ ਸਾਡੇ ਨਾਲ ਖੜੀ ਹੋਈ ਹੈ, ਅਮਰੀਕਾ ਦੀ ਸਰਕਾਰ ਸਾਡੇ ਨਾਲ ਖੜੀ ਹੋਈ ਹੈ, ਯੂਐਨ ਦੀਆਂ ਕੁਝ ਜਥੇਬੰਦੀਆਂ ਯੂਐਨ ਦੇ ਅੰਡਰ ਚੱਲਣ ਵਾਲੀਆਂ ਸਾਡੇ ਨਾਲ ਖੜੀਆਂ ਹੋਈਆਂ, ਜਦੋਂ ਇਸੇ ਤਰ੍ਹਾਂ ਸਾਰਾ ਵਰਲਡ ਭਾਰਤ ਤੋਂ ਬਾਅਦ ਭਾਰਤ ਦੀਆਂ ਦੁਸ਼ਮਣ ਤਾਕਤਾਂ ਅਸੀਂ ਕੋਈ ਲੋਕੇ ਨਹੀਂ ਕਹਿੰਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ISI ਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ਕਿ ਇਹ ਵਿਦੇਸ਼ੀ ਏਜੰਟ ਨੇ, ਅਸੀਂ ਏਜੰਟ ਨਹੀਂ। ਅਸੀਂ ਇਹ ਗੱਲ ਲਲਕਾਰ ਕੇ ਕਹਿੰਦੇ ਆ ਅਸੀਂ ਹਰ ਉਸ ਬਾਹਰਲੀ ਸਰਕਾਰ ਦੇ ਨਾਲ ਕੰਮ ਕਰਾਂਗੇ, ਹਰ ਉਸ ਬਾਹਰਲੀ ਸਰਕਾਰ ਦੇ ਨਾਲ ਰਲ ਕੇ ਚੱਲਾਂਗੇ ਜਿਹੜੀ ਸਾਨੂੰ ਡੈਮੋਕ੍ਰੈਟਿਕ ਪੋਲੀਟੀਕਲ ਜਿਹੜੀ ਹੈ ਡਿਪਲੋਮੈਟਿਕ ਹਮਾਇਤ ਸਾਡੀ ਸਰਕਾਰੇ ਖਾਲਸਾ ਨੂੰ ਦਊਗੀ। ਸਾਨੂੰ ਕੋਈ ਸੰਗ ਸ਼ਰਮ ਨਹੀਂ ਹੈ, ਅਸੀਂ ਹਰ ਉਸ ਸਰਕਾਰ ਦੇ ਨਾਲ, ਇਹ ਸਾਡੇ ਲਈ ਕੋਈ ਮਿਹਣਾ ਨਹੀਂ। ਜਦੋਂ ਸਾਰੀ ਦੁਨੀਆ ਜਾਪਾਨ ਤੇ ਜਿਹੜਾ ਜਰਮਨ ਦੇ ਖਿਲਾਫ ਲੜ ਰਹੀ ਸੀ, ਹਿਟਲਰ ਦੇ ਖਿਲਾਫ ਲੜ ਰਹੀ ਸੀ, ਤੇ ਤੁਹਾਡੇ ਸੁਭਾਸ਼ ਚੰਦਰ ਬੋਸ ਦੀ ਆਜ਼ਾਦ ਹਿੰਦ ਫੌਜ ਜਾਪਾਨ ਦੇ ਹੱਕ ਦੇ ਵਿੱਚ ਲੜ ਰਹੀ ਸੀ ਕਿਉਂਕਿ ਤੁਹਾਨੂੰ ਆਜ਼ਾਦੀ ਚਾਹੀਦੀ ਸੀ। ਤੁਹਾਨੂੰ ਆਜ਼ਾਦੀ ਕਿਹਨੂੰ ਚਾਹੀਦੀ ਸੀ ਜਦੋਂ ਤੁਹਾਡਾ ਕੋਈ ਮੁਲਕ ਹੀ ਨਹੀਂ ਸੀ। ਇਹ ਵੱਖ-ਵੱਖ ਹਿੰਦੁਸਤਾਨ ਦੀਆਂ ਰਿਆਸਤਾਂ ਨੂੰ ਤੁਸੀਂ ਟਾਂਕੇ ਲਾ ਕੇ ਇੱਕ ਮੁਲਕ ਬਣਾਇਆ ਤੇ ਜਦੋਂ ਤੁਸੀਂ ਬਾਹਰਲੀਆਂ ਸਰਕਾਰਾਂ ਦੀ ਮਦਦ ਲੈ ਸਕਦੇ ਸੀ ਉਸ ਵੇਲੇ ਸਾਡਾ ਤਾਂ ਹੱਸਦਾ ਵਸਦਾ ਜਿਹੜਾ ਰਾਜ ਹੈ ਉਹ ਤੁਸੀਂ ਉਜਾੜਿਆ, ਅਸੀਂ ਕਿਉਂ ਨਹੀਂ ਲੈ ਸਕਦੇ? ਸਾਡੇ ਤੇ ਕੀ ਪਾਬੰਦੀ ਆ? ਤੇ ਇੱਕ ਗੱਲ ਮੈਂ ਫੇਰ ਆਪਣੀ ਗੱਲ ਤੇ ਆਵਾਂ, ਜਿਸ ਦਿਨ ਸਾਨੂੰ ਲੱਗਿਆ ਕਿ ਅਸੀਂ ਉਹ ਹਮਾਇਤ ਹੈ ਜਿਹੜੀ ਇੰਟਰਨੈਸ਼ਨਲੀ ਜੁਟਾ ਲਈ ਹੈ, ਫਿਰ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨਾਂ ਅਨੁਸਾਰ ਕਿ ਚੂਕਰ ਅਜ਼ਮਾ ਹੀਲਤੇ ਦਰਗੁਜਸ਼ਤ ਹਲਾਲ ਅਸਤ ਹੁਰਦਨ ਵਾ ਸ਼ਮਸ਼ੀਰ ਦੱਸਦੇ ਮਹਾਵਾਕਾਂ ਦੇ ਪਹਿਰਾ ਦਿੰਦੇ ਹੋਏ ਤੁਹਾਨੂੰ ਉਸ ਧਰਤੀ ਤੋਂ ਮਿਟਾ ਦੇਵਾਂਗੇ। ਇਹ ਵਾਅਦਾ ਸਾਡਾ ਤੁਹਾਡੇ ਨਾਲ, ਇਹ ਵਾਅਦਾ ਸਾਡਾ ਆਪਣੇ ਉਹਨਾਂ ਸ਼ਹੀਦਾਂ ਦੇ ਨਾਲ ਜਿਨ੍ਹਾਂ ਦਾ ਕਤਲ ਤੁਸੀਂ ਕੈਨੇਡਾ ਦੀ ਧਰਤੀ ਤੇ ਆ ਕੇ ਵੀ ਕੀਤਾ। ਇਹ ਵਾਅਦਾ ਕਿ ਉਹ ਉਹਦੇ ਮਨੁੱਖੀ ਹੱਕਾਂ ਦੀ ਰਾਖੀ ਕਰੇ। ਪਰ ਤੁਸੀਂ ਸਾਡੇ ਮਨੁੱਖੀ ਹੱਕਾਂ ਦਾ ਜਿਹੜਾ ਘਾਣ ਆ ਕੱਲਾ ਪੰਜਾਬ 'ਚ ਨਹੀਂ ਕਰਦੇ, ਤੁਸੀਂ ਪਾਕਿਸਤਾਨ ਦੇ ਵਿੱਚ ਬੈਠੇ ਸਿੰਘਾਂ ਦੇ ਉੱਤੇ ਗੋਲੀ ਚਲਾ ਕੇ ਵੀ ਕਰਦੇ ਹੋ। ਤੁਸੀਂ ਅਵਤਾਰ ਸਿੰਘ ਖੰਡੇ ਨੂੰ ਇੰਗਲੈਂਡ ਦੇ ਵਿੱਚ ਆਪਣੀਆਂ ਸਪਾਈ ਏਜੰਸੀਆਂ ਰਾਹੀਂ ਗੋਲੀਆਂ ਦੇ ਕੇ ਮਰਵਾ ਰਹੇ ਹੋ। ਤੁਸੀਂ ਗੁਰਪਤਵੰਤ ਸਿੰਘ ਪੰਨੂ ਦੀ ਸਪਾਰੀ FBI ਦੇ ਅੰਡਰਕਵਰ ਏਜੰਟ ਨੂੰ ਦੇ ਕੇ ਕਹਿੰਦੇ ਹੋ ਕਿ ਇਹ ਬੰਦਾ ਮਾਰਨਾ, ਤੇ ਜੇ ਤੂੰ ਇਹ ਬੰਦਾ ਮਾਰਤਾ ਤੈਨੂੰ ਹਰ ਮਹੀਨੇ ਦੇ 3 ਜਾਂ 4 ਟਾਰਗੇਟ ਦੇਵਾਂਗੇ। ਤੁਹਾਡੇ ਇਹ ਜਿਹੜੇ ਜ਼ਾਲਮਾਨਾ ਮਨਸੂਬੇ ਆ, ਤੁਸੀਂ ਸਰਦਾਰ ਹਰਦੀਪ ਸਿੰਘ ਨਿੱਜਰ ਨੂੰ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਸ਼ਹੀਦ ਕੀਤਾ। ਤੁਸੀਂ ਹੋਰ ਸਿੱਖ ਕਾਰਕੁਨਾਂ ਨੂੰ ਡਰਾ ਰਹੇ ਹੋ, ਉਹਨਾਂ ਦੀਆਂ ਪਿੱਛੇ ਬਸਦੀਆਂ ਜਿਹੜੀਆਂ ਫੈਮਲੀਆਂ ਉਹਨਾਂ ਨੂੰ ਡਰਾ ਰਹੇ ਹੋ, ਪਰ ਆ ਸਿੱਖ ਅੱਜ ਫੇਰ ਵੀ ਖੜੇ ਆ। ਸਾਨੂੰ ਕੋਈ ਡਰ ਨਹੀਂ ਤੁਹਾਡੀਆਂ ਗਿੱਦੜ ਧਮਕੀਆਂ ਦਾ। ਔਰ ਮੇਰੀ ਰਿਕਾਰਡਿੰਗ ਤੁਸੀਂ ਕਰ ਰਹੇ ਹੋ, ਮੈਨੂੰ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ, ਦੱਸ ਦਿਓ ਆਪਣੇ ਉਸ ਜਮੂਰੇ ਨੂੰ। ਉਹਦਾ ਮੈਂ ਹਜੇ ਨਾਂ ਨਹੀਂ ਲੈਣਾ, ਬਹੁਤ ਜਲਦੀ ਦੱਸੂਗਾ ਮੈਂ ਆਨਲਾਈਨ ਆ ਕੇ, ਹਜੇ ਨਾਂ ਨਹੀਂ ਲੈਣਾ। ਉਹਨੂੰ ਦੱਸ ਦਿਓ ਮਨਵੀਰ ਸਿੰਘ ਇੱਥੇ ਹੀ ਖੜਾ, ਤੇ ਉਸੇ ਤਰ੍ਹਾਂ ਉਹਦੀ ਆਵਾਜ਼ ਦੇ ਵਿੱਚ ਦਮ ਹੈ।
तेरे च जिन्ना दम है तू ला ला ते जिद्दण मेरे अड़िके आया ते तेरी जम्मण वाली तेनू पछताऊगी ओनू दस दिओ ਇਹ ਜਿਹੜਾ ਮੇਰੇ ਖਿਲਾਫ ਤੁਸੀਂ ਕੰਮ ਸ਼ੁਰੂ ਕੀਤਾ ਮੈਂ ਨਹੀਂ ਟਲਦਾ ਇੱਥੇ ਹੀ ਖੜਾ ਤੇ ਏਦਾਂ ਹੀ ਜਾਊਂਗਾ ਜਿੱਥੋਂ ਤੁਹਾਡੀ ਜਿਹੜੀ ਗੋਲੀ ਇੱਧਰ ਨੂੰ ਆਉਣੀ ਆ ਕੱਲ ਆਉਂਦੀ ਆ ਅੱਜ ਆਵੇ ਇਹ ਏਦਾਂ ਹੀ ਆਵਾਜ਼ ਜਿਹੜੀ ਆ ਏਦਾਂ ਹੀ ਗੂੰਜਦੀ ਰਹੂਗੀ ਤੇ ਮੈਨੂੰ ਇੰਤਜ਼ਾਰ ਆ ਤੁਹਾਡੀ ਉਸ ਗੋਲੀ ਦਾ ਕੱਲ ਮਾਰਦੇ ਆ ਅੱਜ ਮਾਰ ਲਓ ਕੋਈ ਫਰਕ ਨਹੀਂ ਪੈਂਦਾ ਇਹ ਜਾਨ ਦਾ ਜਿਹੜੀ ਸਿਰ ਝੁਕਾ ਕੇ ਨਿਕਲੇ ਇੱਦਾਂ ਹੋਇਓ ਥੋੜੇ ਇੱਧਰ ਹੋ ਜਾਓ ਯਾਰ ਸਪਰੈਂਟ ਹੋ ਜਾਓ ਤੁਰ ਤੱਕ ਆਪਣੇ ਕੋਲ ਸੰਭਾ ਹੈਗਾ ਔਰ ਮੈਂ ਵਾਅਦਾ ਕਰਦਾ ਆਪਣੀ ਕੌਮ ਦੇ ਨਾਲ ਤੁਸੀਂ ਐਸੇ ਤਰ੍ਹਾਂ ਤੁਹਾਨੂੰ ਕੋਈ ਕੁਝ ਕਰਨ ਨੂੰ ਨਹੀਂ ਕਹਿੰਦਾ ਸ਼ਾਂਤਮਈ ਢੰਗ ਦੇ ਨਾਲ ਆਪਣੀ ਕੌਮ ਦਾ ਸਾਥ ਦਿਓ ਤੇ ਇਹ ਜਿਹੜੀ ਸਾਡੀ ਦੁਰਦਸ਼ਾ ਹੋ ਰਹੀ ਹੈ ਸਾਨੂੰ ਅਸਾਈਲਮ ਲੈਣੇ ਪੈ ਰਹੇ ਆ ਇਹਨਾਂ ਮੁਲਕਾਂ ਦੇ ਵਿੱਚ ਸਾਡਾ ਆਪਣਾ ਪੰਜਾਬ ਇਹੋ ਜਿਹਾ ਹੋਏਗਾ ਸਾਡਾ ਆਪਣਾ ਖਾਲਿਸਤਾਨ ਖਾਲਸਾ ਰਾਜ ਇਹੋ ਜਿਹਾ ਹੋਏਗਾ ਜਿਹੜੀ ਤਾਰ ਅਸੀਂ ਹੁਣ ਇਹਨਾਂ ਨੇ ਆ ਪੰਜਾਬ ਦੇ ਵੱਡ ਜਾਓ ਸਾਡੇ ਨਕਸ਼ੇ ਦੇ ਵਿੱਚ ਦਿੱਲੀ ਤੋਂ ਲੈ ਕੇ ਜਿਹੜੀ ਆ ਉਹ ਵਾਘਾ ਬਾਰਡਰ ਤੱਕ ਆ ਜਿਹੜਾ ਸਾਡਾ ਰਾਜ ਆ ਅਸੀਂ ਉਹਨੂੰ ਛਡਾਵਾਂਗੇ ਤੇ ਉਹਦੇ ਵਿੱਚੋਂ ਅਸੀਂ ਪ੍ਰੋਸਪੈਰਿਟੀ ਦਾ ਜਿਹੜਾ ਮੈਸੇਜ ਆ ਉਹ ਦੇਵਾਂਗੇ ਅਸੀਂ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੋ ਦਾ ਜਿਹੜਾ ਦੇਵਾਂਗੇ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਜਿਹੜੀ ਤੁਹਾਡੀ ਮੰਨੂ ਵਰਤੀ ਜਿਹੜੀਆਂ ਜਾਤ ਪਾਤ ਦੀਆਂ ਨੀਤੀਆਂ ਉਹਦਾ ਬਿਲਕੁਲ ਸਫਾਇਆ ਹੋਏਗਾ ਉਹ ਬੇਗਮਪੁਰਾ ਖਾਲਸਾ ਰਾਜ ਹੋਏਗਾ ਉਹ ਹਲੀਮੀ ਰਾਜ ਹੋਏਗਾ ਜਿੱਥੇ ਸਾਡੇ ਵਸਿੰਦਿਆਂ ਨੂੰ ਉਹ ਚਾਹੇ ਸਿੱਖ ਹੋਣ ਚਾਹੇ ਹਿੰਦੂ ਹੋਣ ਚਾਹੇ ਮੁਸਲਮਾਨ ਹੋਣ ਚਾਹੇ ਕ੍ਰਿਸਚੀਅਨ ਹੋਣ ਤੇ ਚਾਹੇ ਕਿਸੇ ਵੀ ਧਰਮ ਨੂੰ ਨਾ ਮੰਨਣ ਵਾਲੇ ਹੋਣ ਉਹਨਾਂ ਸਾਰਿਆਂ ਦੀ ਜਿਹੜੀ ਸੁਣਵਾਈ ਹੈ ਇਕਸਾਰਤਾ ਦੇ ਨਾਲ ਹੋਊਗੀ ਤੇ ਉਹਨਾਂ ਸਾਰਿਆਂ ਨੂੰ ਰਾਤ ਨੂੰ ਰੱਜ ਕੇ ਰੋਟੀ ਖਾਣ ਦਾ ਜਿਹੜਾ ਮੌਕਾ ਉਹ ਮਿਲੂਗਾ ਅਸੀਂ ਕਿਸੇ ਦੀ ਤਰੱਕੀ ਦੇ ਉੱਤੇ ਕੋਈ ਪਾਬੰਦੀ ਨਹੀਂ ਲਾਵਾਂਗੇ ਪਰ ਉਸ ਤੋਂ ਪਹਿਲਾਂ ਸਾਨੂੰ ਲੋੜ ਆ ਅਸੀਂ ਰਲ ਮਿਲ ਕੇ ਇਸ ਗੰਦੇ ਰਜੀਮ ਨੂੰ ਜਿਹੜਾ ਉਸ ਧਰਤੀ ਦੇ ਉੱਤੋਂ ਮਿਟਾਈਏ ਕਿਉਂਕਿ ਸਿੱਖਾਂ ਨੇ 900 ਸਾਲ ਦੀ ਗੁਲਾਮੀ ਤੋਂ ਬਾਅਦ ਇਹਨਾਂ ਨੂੰ ਆਜ਼ਾਦੀ ਦਾ ਮੂੰਹ ਦਿਖਾਇਆ ਇਹਨਾਂ ਨੂੰ ਸੋਚ ਲੈਣਾ ਚਾਹੀਦਾ ਜਦੋਂ ਮੁਗਲ ਕਹਿੰਦੇ ਹੁੰਦੇ ਸੀ ਕਿ ਸਾਡੀ ਸਲਤਨਤ ਦਾ ਕੋਈ ਤੋੜ ਨਹੀਂ ਤੇ ਗੁਰੂ ਸਾਹਿਬ ਨੇ ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਮੈਸੇਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਲਿਆ ਸੀ ਉਹਨਾਂ ਨੇ ਤੀਰ ਦੇ ਨਾਲ ਜਿਹੜੀ ਇੱਕ ਘਾਹ ਦੇ ਬੂਟੇ ਦੀ ਜੜ ਪੱਟ ਕੇ ਕਿਹਾ ਸੀ ਕਿ ਮੁਗਲ ਹਕੂਮਤ ਦੀ ਜੜ ਪੱਟੀ ਗਈ ਆ ਅਸੀਂ ਬਚਾਇਆ ਤੁਹਾਨੂੰ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਅਸੀਂ ਲੜੇ ਆ ਉਹਨਾਂ ਇਰਾਨੀਆਂ ਦੇ ਨਾਲ ਦਰਾਨੀਆਂ ਦੇ ਨਾਲ ਅਸੀਂ ਲੜੇ ਆ ਅਫਗਾਨੀਆਂ ਦੇ ਨਾਲ ਤੇ ਅਸੀਂ ਲੜੇ ਆ ਅੰਗਰੇਜ਼ਾਂ ਦੇ ਨਾਲ ਤਾਂ ਜਾ ਕੇ ਤੁਹਾਨੂੰ ਉੱਥੇ ਕੋਈ ਮਾੜਾ ਮੋਟਾ ਸਿਰ ਚੱਕ ਕੇ ਗਊ ਮੂਤਰ ਪੀਣ ਦੀ ਇਜਾਜ਼ਤ ਉਸ ਧਰਤੀ ਦੇ ਉੱਤੇ ਮਿਲੀ ਹੈ ਤੁਸੀਂ ਸਾਨੂੰ ਇਹ ਧਮਕੀਆਂ ਦਿੰਦੇ ਹੋ ਕਿ ਤੁਹਾਨੂੰ ਮਾਰ ਦਿਆਂਗੇ ਤੁਹਾਡੀਆਂ ਫੈਮਲੀਆਂ ਜਿਹੜੀਆਂ ਖਤਮ ਕਰ ਦਿਆਂਗੇ ਤੁਹਾਡੀਆਂ ਜਾਇਦਾਦਾਂ ਕੁਰਕ ਕਰ ਦਿਆਂਗੇ ਉਹ ਸਾਡੀ ਲੜਾਈ ਕੋਈ 5-7 ਕਿੱਲੇ ਬਚਾਉਣ ਦੀ ਨਹੀਂ ਅਸੀਂ ਵਾਰਿਸ ਹਾਂ ਖਾਲਸਾ ਰਾਜ ਦੇ ਅਸੀਂ ਉਸ ਧਰਤੀ ਦੇ ਉੱਤੇ ਇਹਨਾਂ ਸਿੱਖਾਂ ਨੂੰ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਵਾਅਦਾ ਕੀਤਾ दशमेश पिता कलगीधर ने वादा किया कि इन गरीब सिखन को द्यूं पातशाही ये याद करें हमारी बुराई साडी लड़ाई अपने गुरु दे उन्हां वचनां दे उत्ते पहरा देण दी आ असीं उस धरती दे राजे नहीं बनना असीं उत्थे हक सच इंसाफ दा राज कायम करके ओदे पहरेदार बनना ते तुहानूं असीं उस खिते दे विच किते भी नहीं जिदन खालिस्तान दा राज ਉੱਥੇ ਕਾਇਮ ਹੋ ਗਿਆ ਅਸੀਂ ਯਾਦ ਕਰਾ ਲਿਆ ਤੇ ਮਨੂਵਾਦ ਦੀਆਂ ਜੜ੍ਹਾਂ ਜਿਹੜੀਆਂ ਅਸੀਂ ਸਾਰੇ ਸਾਊਥ ਇੰਡੀਆ ਸਬ ਕੰਟੀਨੈਂਟ ਤੋਂ ਕੱਟਣੀਆਂ ਜਿਵੇਂ ਤੁਹਾਨੂੰ ਜਰੇਸ਼ੀਆ ਤੋਂ ਧੱਕੇ ਮਾਰ ਕੇ ਤੁਹਾਨੂੰ ਚੋਰਾਂ ਨੂੰ ਇੰਡੀਆ ਨੂੰ ਭੇਜਿਆ ਸੀ ਉੱਥੇ ਤੁਸੀਂ ਕਬਜ਼ਾ ਕਰ ਲਿਆ ਆਦੀਵਾਸੀਆਂ ਤੇ ਤੁਹਾਡਾ ਉਹ ਜਿਹੜਾ ਮਨਸੂਬਾ ਉਹ ਵੀ ਅਸੀਂ ਖਤਮ ਕਰਨਾ ਅੱਜ ਇਹ ਸਿੱਖਾਂ ਨੇ ਜਿਹੜੀ ਵੰਗਾਰ ਜਿਹੜੀ ਜਲਗਾਰ 1984 ਦੇ ਵਿੱਚ ਸ਼ੁਰੂ ਕੀਤੀ ਆ ਉਹਦੇ ਚੱਲਦਿਆਂ ਸਾਊਥ ਦੀਆਂ ਸਟੇਟਾਂ ਦੇ ਐਮਪੀ ਭਾਵੇਂ ਉਹ ਕਾਂਗਰਸ ਦੇ ਨਾਲ ਸੰਬੰਧਿਤ ਆ ਤੁਹਾਡੀ ਪਾਰਲੀਮੈਂਟ ਦੇ ਵਿੱਚ ਖੜ ਕੇ ਅੱਜ ਇਹ ਗੱਲ ਕਹਿੰਦੇ ਆ ਕਿ ਅਸੀਂ ਸਾਊਥ ਇੰਡੀਆ ਦੀਆਂ ਜਿਹੜੀਆਂ 6 ਸਟੇਟਾਂ ਆ ਉਹਨਾਂ ਨੂੰ ਵੱਖਰੀਆਂ ਕਰਕੇ ਆਪਣਾ ਰਾਜ ਕਾਇਮ ਕਰਨਾ ਅੱਜ ਕਸ਼ਮੀਰ ਵਾਲੇ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਵੱਖਰਾ ਰਾਜ ਕਾਇਮ ਕਰਨਾ ਅੱਜ 7 ਸਿਸਟਰਸ ਜਿਹੜੀਆਂ ਅਸਾਮ ਅਰੁਣਾਚਲ ਉਹ ਸਾਰੀਆਂ 7 ਸਟੇਟਾਂ ਤੁਹਾਡੇ ਖਿਲਾਫ ਲੜ ਰਹੀਆਂ ਕਿ ਸਾਨੂੰ ਸਾਡਾ ਆਪਣਾ ਰਾਜ ਚਾਹੀਦਾ ਅੱਜ
ਛੱਤੀਸਗੜ੍ਹ, ਬਿਹਾਰ, ਝਾਰਖੰਡ, ਮੱਧ ਪ੍ਰਦੇਸ਼ ਤੇ ਉਹ तमाम ਜਿਹੜੀਆਂ ਮੱਧ ਭਾਰਤ ਦੀਆਂ ਸਟੇਟਾਂ, ਉਹਨਾਂ 'ਚ ਮਾਓਵਾਦ ਦੇ ਤੌਰ ਦੇ ਉੱਤੇ ਲੋਕ ਆਦੀਵਾਸੀ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਰਾਜ ਕਾਇਮ ਕਰਨਾ। ਤੇ ਤੁਹਾਡਾ ਇਹ ਜਿਹੜਾ ਰਾਜ ਆ, ਇਹਦੇ ਪੀਠੜੇ ਉੜਦੇ ਤੁਸੀਂ ਹਵਾ ਦੇ ਵਿੱਚ ਦੇਖਿਓ। ਤੇ ਇਹ ਕੰਮ ਜਿਹੜਾ ਅਸੀਂ ਵਿਦਿਨ ਯੂਐਨ ਦੇ ਜਿਹੜੇ ਲਾ ਆ, ਉਹਨਾਂ ਦੇ ਅੰਡਰ ਰਹਿ ਕੇ ਕਰਾਂਗੇ ਤੇ ਤੁਹਾਡਾ ਨਾਮੋ ਨਿਸ਼ਾਨ ਉਸ ਧਰਤੀ ਤੋਂ ਮਿਟਾਵਾਂਗੇ। ਸੋ ਇੰਨੀ ਬੇਨਤੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਔਰ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ, ਇਹ ਜਿਹੜੇ ਸਿੱਖਾਂ ਦੀਆਂ ਅਸੀਂ ਤਸਵੀਰਾਂ ਲੈ ਕੇ ਆਏ ਆ, ਇਹਨਾਂ ਲਈ ਤੁਹਾਡੇ ਕੋਲ ਕੋਈ ਭੀਖ ਮੰਗਣ ਨਹੀਂ ਆਏ। ਅਸੀਂ ਤੁਹਾਨੂੰ ਦੱਸਣ ਆਏ ਆ ਕਿ ਇਹ ਇਕੱਲੇ ਨਹੀਂ, ਇਹਨਾਂ ਤੇ ਜ਼ੁਲਮ ਢਾਉਣ ਵਾਲਾ ਹਰ ਇੱਕ ਬੰਦਾ ਜਿਹੜਾ, ਅਸੀਂ ਉਹਦੀ ਲਿਸਟ ਬਣਾਵਾਂਗੇ ਤੇ ਸਰਕਾਰੇ ਖਾਲਸਾ ਹੋਣ ਦੇ ਵਿੱਚ ਆਉਂਦਿਆਂ ਹੀ ਅਸੀਂ ਜਿਹੜੇ ਜਿਉਂਦੇ ਹੋਏ ਉਹਨਾਂ ਨੂੰ ਬੋਰੀਆਂ 'ਚ ਪਾ ਕੇ ਲਿਆ ਕੇ ਸਜ਼ਾ ਯਾਫਤਾ ਕਰਾਂਗੇ। ਜਿਨ੍ਹਾਂ ਦੀਆਂ ਆਸਤੀਆਂ ਉਸ ਟਾਈਮ ਗੰਗਾ ਦੇ ਵਿੱਚ ਹੋਈਆਂ, ਉਹ ਅਸੀਂ ਗੰਗਾ ਦੇ ਵਿੱਚੋਂ ਕੱਢ ਕੇ ਉਹਨਾਂ ਦੇ ਮੁਕੱਦਮੇ ਕਰਾ ਕੇ ਉਹਨਾਂ ਦੇ ਬੁੱਤ ਬਣਾ ਕੇ ਉਹਨਾਂ ਨੂੰ ਫਾਂਸੀਆਂ ਦੇਵਾਂਗੇ। ਇਹ ਸਾਡਾ ਵਾਅਦਾ ਤੁਹਾਡੇ ਨਾਲ ਕਿਤੇ ਨਹੀਂ ਹੋਣੀ। ਅਸੀਂ ਜਿੰਨੇ ਵੀ ਪੁਲਿਸ ਆਫੀਸਰ ਜਿਨ੍ਹਾਂ ਨੇ ਗੋਲੀ ਮਾਰੀ ਆ ਸ਼ੁਭਕਰਨ ਸਿੰਘ ਦੇ, ਉਹਨਾਂ ਦੀਆਂ ਲਿਸਟਾਂ ਵੀ ਅਸੀਂ ਬਣਾਵਾਂਗੇ। ਤੇ ਜੇ ਕੋਈ ਸਾਡੇ ਡਿੱਕੇ ਇੱਥੇ ਅਮਰੀਕਾ, ਕੈਨੇਡਾ ਜਾਂ ਹੋਰ ਵਿਦੇਸ਼ਾਂ ਦੀਆਂ ਧਰਤੀਆਂ ਤੇ ਚੜ ਗਿਆ, ਉਹਨਾਂ ਨੂੰ ਦੱਸਾਂਗੇ ਕਿ ਕਿਸੇ ਸਿੱਖ ਦੇ ਕਤਲ ਦਾ ਇਲਜ਼ਾਮ ਕੀ ਹੁੰਦਾ। ਕਿਤੇ ਇਹ ਨਾ ਸੋਚੋ ਅਸੀਂ ਤੁਹਾਡੇ ਮੂਹਰੇ ਇੱਥੇ ਕੋਈ ਮਿੰਨਤਾਂ ਕਰਨ ਆਏ ਆ ਜਾਂ ਗੜਗੜਾਣ ਆਏ ਆ, ਅਸੀਂ ਵੰਗਾਰਨ ਆਏ ਆ ਤੁਹਾਨੂੰ। ਅਸੀਂ ਤੁਹਾਨੂੰ ਇਹ ਦੱਸਣ ਆਏ ਆ ਕਿ ਜਿੱਥੇ ਤੱਕ ਤੁਹਾਡੀ ਜ਼ਾਲਮ ਹਕੂਮਤ ਦੇ ਹੱਥ ਪੈਰ ਚੱਲਦੇ ਆ ਤੁਸੀਂ ਚਲਾ ਲਓ, ਪਰ ਅਸੀਂ ਇਹਨਾਂ ਕਤਲਾਂ ਦੇ, ਇਹਨਾਂ ਚੱਲ ਰਹੀਆਂ ਕੈਦਾਂ ਦੇ, ਇਹਨਾਂ ਭੁੱਖ ਹੜਤਾਲਾਂ ਦੇ ਜਿਹੜੇ ਸਾਰੇ ਹਿਸਾਬ ਆ ਤੁਹਾਡੇ ਨਾਲ ਕਰਨੇ ਆ। ਉਹਦੇ ਲਈ ਸਾਨੂੰ ਜਿਹੜਾ ਮਰਜ਼ੀ ਰਾਹ ਤਿਆਰ ਕਰਨਾ ਪਵੇ। ਬੋਲੇ ਸੋਨਿਹਾ। ਹੁਣ ਮੈਂ ਬੇਨਤੀ ਕਰਦਾ ਸਰਦਾਰ ਸਤਨਾਮ ਸਿੰਘ ਲੱਖੋਵਾਲ ਜਿਹੜੇ ਦੋ ਸ਼ਬਦ ਕਹਿਣ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਗੁਰੂ ਪਿਆਰਿਓ, ਜਿੰਨੇ ਵੀ ਤੁਸੀਂ ਅੱਜ ਇੰਨੀ ਠੰਡ ਦੇ ਵਿੱਚ ਪਹੁੰਚੇ ਹੋ, ਆਪਣੀਆਂ ਹਾਜ਼ਰੀਆਂ ਇੱਕ ਫਤਿਹ ਦਾ ਜਵਾਬ ਜੋ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਕਿ ਜਦੋਂ ਵੀ ਸਿੱਖ ਨੂੰ ਮਿਲਦਾ ਉਹ ਇੱਕ ਫਤਿਹ ਦੇ ਨਾਲ ਆਪਣੀ ਹਾਜ਼ਰੀ ਲਵਾਉਂਦਾ, ਤਾਂ ਸਾਰੇ ਇੱਕ ਵਾਰੀ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਦੀ ਨੀਂਹ ਰੱਖੀ, ਪਾਂਦੇ ਦੀ ਫੱਟੀ ਤੇ ਇੱਕ ਓੰਕਾਰ ਲਿਖ ਕੇ ਨਾਨਕ ਨਿਰਮਲ ਪੰਥ ਚਲਾਇਆ ਦੇ ਮਹਾਵਾਕ ਅਨੁਸਾਰ ਉਹਨਾਂ ਨੇ ਉਸ ਪੰਥ ਦੀ ਸਿਰਜਣਾ ਕੀਤੀ ਜਿਹੜਾ ਦੁਨੀਆ ਦੇ ਉੱਤੇ तमाम ਵਸਦੇ ਧਰਮਾਂ ਅਤੇ तमाम ਚਲਦੀਆਂ ਸੰਪਰਦਾਵਾਂ ਤੋਂ ਪਰੇ ਹਟ ਕੇ ਇੱਕ ਅਕਾਲ ਪੁਰਖ ਦੀ ਸੇਵਾ ਕਰਨ ਦੇ ਲਈ ਇੱਕ ਵੱਡੀ ਸੋਚ, ਜਿਸ ਸੋਚ ਨੂੰ ਪੂਰਾ ਕਰਨ ਦੇ ਲਈ 239 ਸਾਲ ਦਾ ਸਮਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ 239 ਸਾਲਾਂ ਦੇ ਵਿੱਚ ਇੱਕ ਖਾਲਸੇ ਦਾ ਸਿਰਜਣਾ ਕੀਤੀ। ਪੰਜਾਬ ਦੇ ਵਿੱਚ ਹੋ ਰਹੀਆਂ ਵਧੀਕੀਆਂ ਤੇ ਸਾਡੇ ਬੜੇ ਸਤਿਕਾਰਤ ਸ਼ਹੀਦਾਂ ਨੂੰ ਸ਼ਹੀਦ ਕਰਨ ਵਾਲਿਓ, ਇਸ ਦੁਨੀਆ ਦੇ ਕੋਨੇ ਦੇ ਜਿੱਥੇ ਵੀ ਤੁਸੀਂ ਨਿਗਾਹ ਮਾਰ ਕੇ ਦੇਖੋ, ਜਿਨ੍ਹਾਂ ਨੇ ਵੀ ਸਿੱਖਾਂ ਨੂੰ ਭਾਜੀਆਂ ਪਾਈਆਂ, ਸਿੱਖਾਂ ਨੇ ਉਹ ਭਾਜੀਆਂ ਸਿਰ ਤੇ ਨਹੀਂ ਰੱਖੀਆਂ। ਸਮੇਂ ਦੇ ਨਾਲ ਸਿੱਖਾਂ ਨੇ ਉਹ ਭਾਜੀਆਂ ਮੋੜੀਆਂ। ਸਮਾਂ ਆਏਗਾ ਜਦੋਂ ਤੁਹਾਨੂੰ ਸਿੱਖ ਤੁਹਾਡੇ ਘਰਾਂ ਚੋਂ ਬਾਹਰ ਉਸ ਸਿਧਾਂਤ, ਉਸ ਸੰਵਿਧਾਨ ਨੂੰ ਵੀ ਤੁਸੀਂ ਮੰਨਦੇ ਨਹੀਂ, ਇੱਕ ਅਖੌਤੀ ਸੰਵਿਧਾਨ ਜਿਸ ਸੰਵਿਧਾਨ ਦੇ ਵਿੱਚ ਸਿੱਖਾਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ ਤੇ ਹਿੰਦੂਆਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ। ਜੇ ਤੁਸੀਂ ਇਤਿਹਾਸ ਤੇ ਨਜ਼ਰ ਮਾਰਦੇ ਜਾਂ ਇਤਿਹਾਸ ਪੜ੍ਹਿਆ ਹੁੰਦਾ ਤੇ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਮੰਦਿਰਾਂ ਦੇ ਵਿੱਚ ਜੋ ਅੱਜ ਟੱਲ ਖੜਕਦੇ ਹਨ, ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ
ਕੀਤੀ ਹੋਈ ਕੁਰਬਾਨੀ ਦਾ ਤੁਸੀਂ ਇਹ एहसान किया, ये मुल मोड़िया कि तुसी एहसान फरामोश हो गए। क्योंकि इस धरती ते भाई गुरदास ने कहा अकिरत घन दा भार ये धरती भी नहीं चलती, क्योंकि भारी भोए अकिरत घन मंदी हूं मंदे। एक समा आएगा जदों तुहानू इहदा एहसास होएगा कि तुसी इस पंथ दे नाल जिहड़ा वैर विढ़िया आ तुहानू अपनी सही औकात दे विच सिख लैके आउणगे। समा किसे दा मित नहीं हुंदा। ਤੁਹਾਡੇ ਤੋਂ ਪਹਿਲਾਂ ਬੜੇ ਬਾਦਸ਼ਾਹ ਆਏ, ਬੜੇ ਔਰੰਗੇ ਆਏ, ਜਿਨ੍ਹਾਂ ਨੂੰ 90 ਸਾਲ ਤੱਕ ਕੋਈ ਹਥਿਆਰ ਨਹੀਂ ਕੱਟ ਸਕਿਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਲਿਖ ਕੇ ਜ਼ਫਰਨਾਮਾ ਉਸ ਔਰੰਗੇ ਨੂੰ ਆਪਣੇ ਪਲੰਗ ਤੋਂ ਉੱਠਣ ਦੀ ਹਿੰਮਤ ਹੀ ਨਾ ਰਹੀ, ਕਿਉਂਕਿ ਚੂਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬਰਦਨ ਬਾ ਸ਼ਮਸ਼ੀਰ ਦਸ। ਇਹ ਉਹ ਖਾਲਸਾ ਜਿਹੜਾ ਤੇਗਾ ਚੋਂ ਪੈਦਾ ਹੋਇਆ, ਇਹ ਉਹ ਖਾਲਸਾ जिन्हों गुरु अर्जन साहिब जी की शहादत ते तेरा किया मीठा लागै हर नाम पदार्थ नानक मांगै। ये ध्रुव कमा के दस दिता कि तुसी किसे दे सके नहीं। पर मैं अपने हिंदू वीरां नूं एक बेनती करदा, जिस दिन ये हिंदुस्तान डिक्टेटरशिप ते उतरेगा गरीब हिंदुआं नूं भी ये नास्तो नबूद कर देवेगा। ये किसे दे सके नहीं। जिस कौम दे विच इन्हां ने अपने संविधान नूं भी वंडियां पा के रखिया, इन्हां दा संविधान किसे नीच जात नूं अपने बराबर बिठाउण दी, अपने बराबर सोहबत दे विच बैठण दी शक्ति नहीं रखदा। ये गरीब जातां नूं कुतल के मसल के खत्म कर देना चाहुंदे हन ते अपनी उच्च जाति दा हंकार लैके ये हिंदुस्तान नूं हिंदू राष्ट्र बनाउणा चाहुंदे हन। पर असीं दस दईए जिन्नी देर इस दुनिया ते एक भी सिख बचदा, पूरी दुनिया ते एक भी सिख बचिया, तुहाडे ये जेड़े नाकाम मनसूबे है वो पूरे नहीं होण देणगे। दुनिया दे विच सिखां दीयां एग्जाम्पलां दित्तियां जांदियां, दुनिया दे विच सिखां नूं सिखां दीयां कुर्बानियां करके याद कीता जांदा ते सिखां नूं सिखां दे किरदारां करके याद कीता जांदा। ते जे भाई दीप सिंह सिद्धू जिन्हों तुसीं शहीद कीता, भाई हरदीप सिंह निज्जर जिन्हों तुसी शहीद किया, भाई परमजीत सिंह पंजवड़ जिन्हों तुसी शहीद किया, मता सोचो कि ये लाइनां छोटियां होणियां, ये लाइनां वड्डियां होणियां, क्योंकि सानू शहीदां ने सानू झंझोड़ा दे के दोबारा फिर लड़ के मर के मिटन करके इस दुनिया ते अपने सिखां दी गल, अपने पंजाब दी गल, अपने पंथ दी गल इदां ही करदे रवांगे। क्योंकि गुरु साहब ने सानू पैदा ही इदां कीता कि खालसा मेरो रूप है खास, खालसे मैं हूं करो निवास। इन गरीब सिखन को दू पातशाही, उन्हें सानू पातशाहियां दित्तियां, पर असीं तुहाडे भुलेखियां दे विच जो 1947 विच गलती कीती, जदों तुसीं दरबार साहब ते अटैक कीता, उदों संत जरनैल सिंह जी खालसा पिंडरा वालियां ने कौम नूं नारा दित्ता सी कि जे इस हिंदुस्तान दी सरकार ते फौज दे नापाक, देखो तुहाडी करतूत, तुहानू असीं नापाक गिणदे आ, असीं तुहाडी फौज नूं नापाक कहने आ। सो उस नापाक फौज दे पैर गुरु साहब दी हदूद अंदर, दरबार साहब दी हदूद अंदर पए, उस दिन खालिस्तान दी नींह रखी गई है। सो ਉਹ ਨੀਂਹ ਨੂੰ ਮਜ਼ਬੂਤ ਕਰਨ ਦੇ ਲਈ ਸਾਡੇ ਸਿਰ ਸਾਡੀਆਂ ਸ਼ਹਾਦਤਾਂ दिन बर दिन ਵਧਣ ਗਈਆਂ, ਇਹ ਕਦੇ ਘਟਣੀਆਂ ਨਹੀਂ। ਸੋ ਆਪਣੇ ਸਿਧਾਂਤ ਨੂੰ, ਆਪਣੇ ਸੰਵਿਧਾਨ ਨੂੰ ਲਾਗੂ ਕਰੋ ਤੇ ਸ਼ਰਮ ਕਰੋ ਜਿਨ੍ਹਾਂ ਨੇ ਤੁਹਾਨੂੰ ਇਸ ਜੋਗੇ ਕੀਤਾ। ਨਹੀਂ ਤਾਂ ਤੁਸੀਂ ਕਦੇ ਵੀ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਆਪਣੀਆਂ ਇੱਜ਼ਤਾਂ ਨਾ ਬਚਾ ਸਕਦੇ ਜੇ ਸਿੱਖ ਤੁਹਾਡੀਆਂ ਟਕੇ ਟਕੇ ਦੇ ਵਿੱਚ ਦੀਆਂ हिंदू कुड़ियां नूं ना बचाउंदे। क्योंकि सिखां दे कोल जो सिद्धांत है वो है सगली धरती दे उत्ते ओ ब्रह्मंड दे विच जो खालसा राज दी असीं गल करदे हां, जो बेगमपुरा शहर को ना हो, असीं किसे नूं ओदी जात करके सत्कार नहीं दिंदे, असीं हर किसे नूं उस दे किरदार करके सत्कार दिंदे हां। साडे विच बहुत हिंदू लोग हन जिन्हां ने समय समय सिखां दे नाल बहुत वधिया नीति अपनाई, बहुत कुर्बानियां कीतियां। सो उन्हां हिंदुआं नाल साडा कोई वैर नहीं, साडा वैर खालिस्तान जिंदाबाद राज करेगा, राज करेगा, राज करेगा। बोले सो निहाल।
ਕਾ ਖਾਲਸਾ ਵਾਹਿਗੁਰੂ। ਕੇਵਲ ਤੇ ਕੇਵਲ ਅਤਿਆਚਾਰ ਤੇ ਜਿਹੜੇ ਜੁਰਮਾਨੇ ਇਸ ਧਰਤੀ ਦੇ ਉੱਤੇ ਵਸਦੇ ਲੋਕਾਂ ਦੇ ਨਾਲ ਧੱਕੇਸ਼ਾਹੀ ਕਰਨਗੇ, ਡਿਕਟੇਟਰ ਬਣਨਗੇ, ਖਾਲਸਾ ਹਮੇਸ਼ਾ ਉਹਨਾਂ ਤੋਂ ਬਦਲੇ ਲਵੇਗਾ। ਜਿੱਦਾਂ ਪਿਛਲੇ ਇਤਿਹਾਸ ਦੇ ਵਿੱਚ ਈਵਨ ਕਿ ਤੁਸੀਂ ਜਿਹੜਾ ਸਾਡਾ ਮੌਜੂਦਾ ਇਤਿਹਾਸ ਹੈ ਉਹਨੂੰ ਵੀ ਪੜ੍ਹ ਕੇ ਦੇਖਿਓ, ਕਿਉਂਕਿ ਤੁਸੀਂ ਪੁਰਾਤਨ ਇਤਿਹਾਸ ਤਾਂ ਪੜ੍ਹਿਆ ਹੀ ਨਹੀਂ। ਜੇ ਤੁਸੀਂ ਪੜ੍ਹਿਆ ਹੁੰਦਾ ਤੇ ਤੁਸੀਂ ਸਿੱਖਾਂ ਦੇ ਨਾਲ ਇਦਾਂ ਦੇ ਧੋਖੇ ਨਹੀਂ ਕਰਨੇ ਸੀ। ਸਿੱਖਾਂ ਦੇ ਨਾਲ ਕੀਤੀਆਂ ਤੁਹਾਡੀਆਂ ਦੁਸ਼ਵਾਰੀਆਂ ਤੁਹਾਨੂੰ ਇੱਕ ਦਿਨ ਉੱਥੇ ਖੜਾ ਕਰਨਗੀਆਂ ਜਿੱਥੇ ਤੁਹਾਨੂੰ ਮੰਗਿਆ ਭੀਖ ਵੀ ਨਹੀਂ ਮਿਲਣੀ। ਸੋ ਆਓ, ਸਮਾਂ ਬਹੁਤ ਹੋ ਗਿਆ ਤੁਹਾਡੇ ਇਹ ਹਰ ਸਾਲ ਜਦੋਂ ਵੀ ਸਾਨੂੰ ਮੌਕਾ ਮਿਲਦਾ ਸੀ ਤੁਹਾਨੂੰ ਲਾਹਨਤਾਂ ਪਾਉਣ ਲਈ ਪਹੁੰਚਦੇ ਆ ਤੇ ਪਹੁੰਚਦੇ ਰਵਾਂਗੇ। ਪੂਰੀ ਦੁਨੀਆ ਦੇ ਵਿੱਚ ਸਿੱਖ ਫਾਰ ਜਸਟਿਸ ਲੱਖ ਬੰਦਾ UNO ਦੇ ਵਿੱਚ ਇਹ ਗੱਲ ਪ੍ਰੂਵ ਕਰਦਾ ਆ ਕਿ ਸਿੱਖ ਕੋਈ ਗਿਣਤੀ ਦੇ 5 7 10 ਸਿੰਘ ਨਹੀਂ ਜਿਹੜੇ ਅੱਜ ਤੱਕ ਤੁਸੀਂ ਲੋਕਾਂ ਨੂੰ ਕਹਿੰਦੇ ਰਹੇ ਕਿ 10 ਖਾਲਿਸਤਾਨੀ ਹਨ। ਇਹ ਹਰ ਸਿੱਖ ਜੋ ਸਿੱਖਾਂ ਦੇ ਘਰੇ ਜਨਮਿਆ ਉਹ ਖਾਲਿਸਤਾਨੀ ਹੈ। ਪਤਾ ਨਹੀਂ ਕਿੰਨੇ ਹਿੰਦੂ ਵੀਰ ਇਸ ਅੰਮ੍ਰਿਤ ਨੂੰ ਛਕ ਕੇ ਸਾਡੇ ਨਾਲ ਸ਼ਹਾਦਤਾਂ ਪ੍ਰਾਪਤ ਕੀਤੀਆਂ। ਸੋ ਸਮਾਂ ਬੜਾ ਬਲਵਾਨ ਹੈ, ਰਹੇ ਵਾਸਤੇ ਘੱਟ ਸਮੇਂ ਨੇ ਇੱਕ ਨਾ ਮੰਨੀ, ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਇਹ ਠਹਿਰਨ ਜਾਂਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਸੋ ਅਜੇ ਵੀ ਸਮਾਂ ਆ, ਆਪਣੀ ਸ਼ਰਮ ਕਰੋ ਔਰ ਆਪਣੇ ਸੰਵਿਧਾਨ ਨੂੰ ਇੰਨਾ ਨੀਚੇ ਨਾ ਲੈ ਕੇ ਆਓ ਕਿ ਹਰ ਬੰਦਾ ਤੁਹਾਡੇ ਸੰਵਿਧਾਨ ਤੇ, ਤੁਹਾਡੇ ਕਾਨੂੰਨ ਤੇ, ਤੁਹਾਡੀਆਂ ਕੋਰਟਾਂ ਤੇ, ਤੁਹਾਡੀਆਂ ਕਚਹਿਰੀਆਂ ਤੇ, ਤੁਹਾਡੇ ਇਨਸਾਫ ਖਾਨਿਆਂ ਤੇ ਉਂਗਲੀਆਂ ਕਰਨ। ਸੋ ਆਓ, ਸਮਾਂ ਫਿਰ ਵੀ ਬਲਵਾਨ ਹੈ। ਆਪਣੇ ਆਪ ਨੂੰ ਉਸ ਗੁਰੂ ਦੇ ਦਰ ਤੇ ਜਾ ਕੇ ਨਤਮਸਤਕ ਹੋ ਕੇ ਮਾਫੀਆਂ ਮੰਗ ਕੇ ਤੁਸੀਂ ਸਿੱਖਾਂ ਦੇ ਨਾਲ ਇਨਸਾਫ ਕਰੋ, ਨਹੀਂ ਤੇ ਆਉਣ ਵਾਲਾ ਸਮਾਂ ਸਿੱਖ ਤੁਹਾਡੇ ਤੋਂ ਇਨਸਾਫ ਆਪ ਲੈਣਗੇ। ਆਓ ਸਾਰੇ। ਇਸ ਤੋਂ ਬਾਅਦ ਭਾਈ ਚਰਨਜੀਤ ਸਿੰਘ ਜੀ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੁਸਤਾਨ ਦੀ ਹਕੂਮਤ 47 ਤੋਂ ਲੈ ਕੇ ਅੱਜ ਤੱਕ ਜੋ ਸਿੱਖਾਂ ਦੇ ਨਾਲ ਦੂਜੇ ਦਰਜੇ ਦੇ ਸ਼ਹਿਰੀ ਦਾ ਜ਼ੁਲਮ ਕਰ ਰਹੀ ਆ, ਇਹ ਆਪਣਾ ਹੀ ਕਾਨੂੰਨ ਨੂੰ ਨਹੀਂ ਮੰਨਦੇ ਹੈਗੇ। ਉੱਥੇ ਕੋਈ ਡੈਮੋਕ੍ਰੇਸੀ ਨਹੀਂ, ਡਿਕਟੇਟਰਸ਼ਿਪ ਆ। ਜਿਸ ਤਰ੍ਹਾਂ ਤੁਸੀਂ 47 ਤੋਂ ਲੈ ਕੇ ਅੱਜ ਤੱਕ ਦੇਖਦੇ ਆ ਸਿੱਖਾਂ ਨਾਲ ਧੱਕਾ ਹੁੰਦਾ ਆ। ਜੋ ਸਿੱਖ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦੇ ਹਨ, ਜੇ ਅਸੀਂ ਭਾਈ ਜਸਵੰਤ ਸਿੰਘ ਖਾਲੜਾ ਦੀ ਗੱਲ ਕਰੀਏ, ਉਹਨਾਂ ਨੇ ਕਲਮ ਚੱਕੀ ਸੀ, ਕੋਈ ਅੱਤਵਾਦੀ ਨਹੀਂ ਸੀ। ਉਹਨਾਂ ਨੂੰ ਦੱਸਿਆ ਸੀ ਪੰਜਾਬ ਦੀ ਹਕੂਮਤ ਨੂੰ ਤੇ ਸੈਂਟਰ ਦੀ ਹਕੂਮਤ ਨੂੰ, ਤੁਸੀਂ ਸਿੱਖਾਂ ਦੇ ਨਿਆਣੇ ਜੋ ਸਿਰ ਤੇ ਜਿਹਨਾਂ ਦੇ ਪੱਗ ਬੰਨੀ ਇਹਨਾਂ ਨੂੰ ਚੱਕ ਕੇ ਜੋ ਕਿ ਝੂਠੇ ਮੁਕਾਬਲੇ ਬਣਾ ਕੇ ਨਹਿਰਾਂ 'ਚ ਸੱਟ ਦਿੱਤਾ ਤੇ ਮਾਪਿਆਂ ਨੂੰ ਲਾਸ਼ਾਂ ਵੀ ਨਹੀਂ ਮਿਲੀਆਂ। ਤੇ ਆਖਰ ਜਦੋਂ ਉਹ ਸੱਚ ਲੋਕਾਂ ਦੇ ਸਾਹਮਣੇ ਆਇਆ ਤੇ ਹਿੰਦੁਸਤਾਨ ਦੀ ਹਕੂਮਤ ਤੋਂ ਸੱਚ ਉਹ ਜਿਹੜਾ ਆ ਬਰਦਾਸ਼ਤ ਨਹੀਂ ਹੋਇਆ ਤੇ ਖਾਲੜਾ ਸਾਹਿਬ ਨੂੰ ਵੀ ਦਿਨ ਦਿਹਾੜੇ ਘਰੋਂ ਚੱਕ ਕੇ ਤਸੀਹੇ ਦੇ ਕੇ ਟੁਕੜੇ ਕਰਕੇ ਨਹਿਰ 'ਚ ਬਹਾਤਾ, ਸ਼ਹੀਦ ਕਰ ਦਿੱਤਾ। ਤੇ ਉਹਨਾਂ ਨੇ ਸਿਰਫ ਕਲਮ ਚੱਕੀ ਸੀ, ਕਿ ਅੱਤਵਾਦੀ ਨਹੀਂ ਸਨ। ਇਸੇ ਤਰ੍ਹਾਂ ਜਥੇਦਾਰ ਗੁਰਦੇਵ ਸਿੰਘ ਕੌਂਕੇ, ਜਿਨ੍ਹਾਂ ਦੀ ਅੱਜ ਤੱਕ ਹਲੇ FIR ਨਹੀਂ ਹੋਈ, ਉਹਨਾਂ ਨੇ ਪਿੰਡ ਜਾ ਕੇ ਪ੍ਰਚਾਰ ਕੀਤਾ ਸੀ, ਮਾਈਕ ਟੱਕਿਆ ਸੀ। ਉਹ ਕੌਮ ਦੇ ਜਥੇਦਾਰ ਸਨ ਤੇ ਉਹਨਾਂ ਨੂੰ ਵੀ ਚੱਕ ਕੇ ਉਹ ਪੰਥਕ ਸਰਕਾਰ ਨੇ ਹਿੰਦੁਸਤਾਨ ਦੇ ਕਹਿਣੇ ਤੇ ਸ਼ਹੀਦ ਕਰ ਦਿੱਤਾ। ਤੇ ਇਹ ਜਿਹੜੇ ਸਾਡੇ ਸੂਰਵੀਰ ਯੋਧੇ ਆ, ਇਹਨਾਂ ਨੇ ਕਿਸੇ ਨੇ ਕਲਮ ਚੱਕੀ, ਕਿਸੇ ਨੇ ਪਿੰਡ ਜਾ ਕੇ ਪ੍ਰਚਾਰ ਕੀਤਾ ਔਰ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ। ਇਹ ਇਸ ਗੱਲ ਨੂੰ ਵੀ ਉਹ ਜੁਰਮ ਸਮਝਦੇ ਸੀ, ਇਹਨਾਂ ਦੇ ਅੱਤਵਾਦੀ ਦਾ ਟੈਮ ਸਾਫ਼ ਨਹੀਂ ਬਣਿਆ। ਉਸੇ ਹੀ ਲੜੀ ਦੇ ਵਿੱਚ ਸਾਡੇ ਹੋਰ ਸੂਰਵੀਰ ਯੋਧੇ ਜੋ ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ ਜਦੋਂ ਪੰਜਾਬ ਦੇ ਵਿੱਚ ਏਦਾਂ ਜ਼ੁਲਮ ਹੋ ਰਿਹਾ ਸੀ, ਬੇਅੰਤਾ ਬੁੱਚੜ ਕਰ ਰਿਹਾ ਸੀ ਤੇ ਉਹਨੂੰ ਬਣਦੇ ਕਰਮਾਂ ਦੀ ਸਜ਼ਾ ਦਿੱਤੀ, ਕਿਉਂਕਿ ਡਿਕਟੇਟਰਸ਼ਿਪ ਸੀ, ਕਿ ਕਾਨੂੰਨ ਨਾਂ ਦੀ ਚੀਜ਼ ਹੀ ਨਹੀਂ ਸੀਗੀ। ਘਰ ਚੱਕ ਕੇ ਮੁੰਡੇ ਮਾਰ ਦਿੱਤੇ ਤੇ ਉਹਨਾਂ ਨੇ ਇਹਨੂੰ ਸਜ਼ਾ ਦਿੱਤੀ ਤੇ ਉਹ ਜੇਲ੍ਹਾਂ 'ਚ ਬੈਠੇ। ਅੱਜ ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ, ਪਰ ਬਾਹਰ ਨਹੀਂ ਆ ਰਿਹਾ। ਬਾਹਰ ਕਿਉਂ ਨਹੀਂ ਆ ਰਿਹਾ? ਹਕੂਮਤ ਕਹਿ ਰਹੀ ਆ ਵੀ ਸਾਡੀ ਈਨ ਮੰਨ ਲਓ ਤੇ ਅਸੀਂ ਬਾਹਰ ਕਰ ਦਿੰਦੇ ਆ, ਕਿਉਂਕਿ ਖਾਲਸਾ ਜਾਂ ਬਾਗੀ ਜਾਂ ਬਾਦਸ਼ਾਹ ਈਨ ਨਹੀਂ ਕਿਸੇ ਦੀ ਮੰਨਦਾ। ਇਹ ਤੁਸੀਂ ਦੇਖਦੇ ਆ ਬੱਬਰ ਖਾਲਸਾ ਦੀ ਲਹਿਰ ਚੱਲੀ ਆ ਪੂਰੇ ਵਰਲਡ ਦੇ ਵਿੱਚ, ਤੇ ਉਹਨਾਂ ਨੇ ਇੱਥੋਂ ਜਾ ਕੇ ਵੀ ਜਥੇਦਾਰ ਤਰਵਿੰਦਰ ਸਿੰਘ ਪਰਮਾਰ, ਜੋ ਕਿ ਇੱਥੇ ਸਾਡੇ ਸਿੰਘ ਖੜੇ ਆ, ਸਰਦਾਰ ਸੰਤੋਖ ਸਿੰਘ ਖੇਲਾ, ਇਹਨਾਂ ਦੇ ਨਜ਼ਦੀਕੀ ਸਾਥੀ ਸਨ, ਉਹਨਾਂ ਨੇ ਜਾ ਕੇ ਤੋਂ ਸ਼ਹੀਦੀਆਂ ਦਿੱਤੀਆਂ।
ਫਿਰ ਬੰਬੇ ਤੋਂ ਭਾਈ ਸੰਦੀਪ ਸਿੰਘ ਦੀਪ ਸਿੱਧੂ ਜੋ ਕੋਵਿਡ ਦੁਆਰਾ ਪੰਜਾਬ ਦੇ ਹੱਕਾਂ ਦੀ ਗੱਲ ਲੱਗਾ, ਪੰਜਾਬ ਦੀ ਧਰਤੀ ਤੇ ਆ ਗਿਆ ਸਾਰਾ ਕੁਝ ਛੱਡ ਕੇ, ਔਰ ਉਹ ਸਮਝ ਚੁੱਕਾ ਸੀਗਾ ਵੀ ਸਿੱਖਾਂ ਨੂੰ ਮਾਰ ਮੁਕਾਉਣ ਲਈ ਬੀਜੇਪੀ ਕਿੱਦਾਂ ਤਤਪਰ ਹੋਈ ਆ, ਤੇ ਉਹਨੇ ਲਗਜ਼ਰੀ ਲਾਈਫ ਛੱਡ ਕੇ ਜੇ ਐਮਪੀ ਜਾਂ ਮੁੱਖ ਮੰਤਰੀ ਬਣਨਾ ਚਾਹੁੰਦਾ ਸੀ ਉਹ ਬਣ ਸਕਦਾ ਸੀ। ਇੱਕ ਵਰਲਡ ਲੈਵਲ ਦਾ ਵਕੀਲ ਖੜਾ ਛੱਡ ਕੇ ਉਹਦੇ ਅੰਦਰੋਂ ਅਣਖ ਜਾਗ ਗਈ ਵੀ ਭਾਈ ਇਹ ਤਾਂ ਸਾਡੀ ਕੌਮ ਨੂੰ ਮਿਟਾਉਣਾ ਚਾਹੁੰਦੇ ਆ, ਤੇ ਉਸ ਦਾ ਵੀ ਝੂਠਾ ਉਹਨੇ ਕੌਮ ਨੂੰ ਜਾਗਰੂਕ ਕੀਤਾ ਤੇ ਉਸ ਦਾ ਵੀ ਝੂਠਾ ਐਕਸੀਡੈਂਟ ਕਰਾ ਕੇ ਉਹਨੂੰ ਸ਼ਹੀਦ ਕਰ ਦਿੱਤਾ, ਉਹਨੂੰ ਕਤਲ ਕਰ ਦਿੱਤਾ। ਇਹ ਜੋ ਬਾਹਰਲੇ ਮੁਲਕਾਂ 'ਚ ਬੈਠੇ ਜਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਜਥੇਬੰਦੀ ਦੇ ਸਿੰਘ ਭਾਈ ਅਮਰਪਾਲ ਸਿੰਘ ਜਦੋਂ ਦੁਬਈ ਤੋਂ ਜਾ ਕੇ ਉੱਥੇ ਜਾ ਕੇ ਪ੍ਰਚਾਰ ਕੀ ਕੀਤਾ, ਸਿੱਖਾਂ ਦੇ ਪੁੱਤਾਂ ਨੂੰ ਸਿੱਖੀ ਨਾਲ ਜੋੜਿਆ, ਤੇ ਨਾਲ ਦੀ ਨਾਲ ਜੋ ਚਿੱਟੇ ਦਾ ਵਪਾਰ ਹੋ ਰਿਹਾ ਸੀ ਉਹ ਲੀਡਰਾਂ ਦਾ ਜਾਂ ਹਿੰਦੁਸਤਾਨ ਦੀਆਂ ਏਜੰਸੀਆਂ ਦਾ ਘਟਦਾ ਜਾ ਰਿਹਾ ਸੀ, ਜੋ ਮੌਤਾਂ ਹੋ ਰਹੀਆਂ ਸੀ ਉਹ ਬੰਦ ਹੋਈਆਂ ਸੀ, ਤੇ ਹਕੂਮਤ ਨੂੰ ਇਹ ਗੱਲ ਜਿਹੜੀ ਆ ਉਹ ਬਰਦਾਸ਼ਤ ਨਹੀਂ ਹੋਈ ਵੀ ਇਹ ਬੰਦਾ ਜਿਹੜਾ ਇੱਕ 28 ਸਾਲ ਦਾ ਨੌਜਵਾਨ ਬਾਹਰੋਂ ਆ ਕੇ ਇਹ ਕਿੰਨੀ ਪਪੂਲਰ ਹੋ ਗਿਆ ਆ ਔਰ ਸਿੱਖਾਂ ਦੇ ਬੱਚਿਆਂ ਨੂੰ ਇਹ ਜਾਗਰੂਕ ਕਰ ਰਿਹਾ ਆ ਅਸੀਂ ਆਜ਼ਾਦੀ ਕਿੱਦਾਂ ਲੜਨੀ ਆ। ਤੇ ਹਕੂਮਤ ਨੇ ਉਹੀ ਕੁਝ ਕੀਤਾ ਜੋ ਸਾਡੇ ਅੱਗੇ ਜੁਝਾਰੂਆਂ ਨੇ ਕੀਤਾ, ਚਾਹੇ ਉਹ ਜਸਵੰਤ ਸਿੰਘ ਖਾਲੜਾ ਹੋਣ, ਚਾਹੇ ਗੁਰਦੇਵ ਸਿੰਘ ਕੌਂਕੇ ਹੋਣ, ਚਾਹੇ ਜਥੇਦਾਰ ਜਗਤਾਰ ਸਿੰਘ ਹਵਾਰਾ ਉਹਨਾਂ ਦੇ ਸਾਥੀ ਹੋਣ, ਤੇ ਚਾਹੇ ਦੀਪ ਸਿੰਘ ਸਿੱਧੂ ਹੋਵੇ, ਤੇ ਚਾਹੇ ਅੰਮ੍ਰਿਤਪਾਲ ਹੋਵੇ। ਹਕੂਮਤ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਕਰਦੀ ਵੀ ਜੋ ਸਿੱਖਾਂ ਦੇ ਹੱਕਾਂ ਦੀ ਗੱਲ ਕਰਦਾ ਆ। ਉੱਥੇ ਡਿਕਟੇਟਰਸ਼ਿਪ, ਉੱਥੇ ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ। ਅੱਜ ਜਿਹੜੇ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਸਿੰਘ ਉੱਥੇ ਭੁੱਖ ਹੜਤਾਲ ਰੱਖੀ ਆ, ਉਹਨਾਂ ਤੇ NSA ਲਾਈ ਆ, ਉਹਨਾਂ ਦਾ ਜ਼ੁਲਮ ਕੀ ਸੀਗਾ? ਉਹਨਾਂ ਦਾ ਇੰਨੇ ਜ਼ੁਲਮ ਸੀਗਾ ਵੀ ਸਿੱਖਾਂ ਨੂੰ, ਸਿੱਖੀ ਦੇ ਬੱਚਿਆਂ ਨੂੰ ਸਿੱਖੀ ਸੁਣਾਉਂਦੇ ਸੀਗੇ, ਇਹ ਤੋਂ ਜ਼ਿਆਦਾ ਉਹਨਾਂ ਦਾ ਕੋਈ ਜ਼ੁਲਮ ਨਹੀਂ ਸੀਗਾ। ਤੋਂ ਜਿਹੜੀ ਸਾਡੀ ਪੰਜਾਬ ਸਰਕਾਰ ਵਾ, ਜਿਹੜੇ ਲੋਕਾਂ ਨੇ ਇੱਥੋਂ ਵੀ ਆਮ ਆਦਮੀ ਨੂੰ ਜਿਹੜੇ ਘਰਾਂ 'ਚ ਬਾੜ ਕੇ ਸਨਮਾਨਿਤ ਕਰਦੇ ਆ, ਤੇ ਕੁਛ ਸਾਡੇ ਇਹ ਗੁਰੂ ਘਰ ਦੇ ਕਮੇਟੀਆਂ ਦੇ ਵੀ ਬੰਦੇ ਆ ਇਹਨਾਂ ਨੂੰ ਸਨਮਾਨਿਤ ਕਰਦੇ ਇੱਥੇ ਆਇਆ ਨੂੰ। ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਆ ਵੀ ਭਾਈ ਤੁਸੀਂ ਉਹਨਾਂ ਨੂੰ ਪੁੱਛੋ, ਹੁਣ ਉਹ ਸਰਕਾਰ ਦੇ ਵਿੱਚ ਆ ਵੀ ਤੁਸੀਂ ਸਾਡੇ ਗੱਭਰੂ ਨੌਜਵਾਨ ਮੁੰਡੇ ਜਿਹੜੇ ਆ ਆਪਣੇ ਇਲਾਕਿਆਂ ਦੇ 92 ਤੁਸੀਂ MLA ਆ, ਆਵਾਜ਼ ਕਿਉਂ ਨਹੀਂ ਉਠਾਉਂਦੇ ਉਹਨਾਂ ਬਾਰੇ? ਤੁਹਾਡਾ ਹੱਕ ਬਣਦਾ, ਤੁਸੀਂ ਆਪਣੇ ਇਲਾਕੇ ਦੇ ਜਿਹੜੀ ਆ ਤੁਹਾਡੀ ਲੋਕਾਂ ਨੇ ਵੋਟਾਂ ਪਾਈਆਂ ਪੰਜਾਬ ਦੇ, ਪੰਜਾਬ ਨਾਲ ਖੜਨ ਦਾ ਅੱਜ ਕੋਈ ਨਹੀਂ ਬੋਲ ਰਿਹਾ ਹੈਗਾ। ਸੋ ਸਾਡਾ ਬਾਹਰਲੇ ਸਿੱਖਾਂ ਦਾ ਹਮੇਸ਼ਾ ਇਹੀ ਰਿਹਾ ਆ ਬਈ ਜੋ ਪੰਜਾਬ ਦੇ ਵਿੱਚ ਧਿਰਾਂ ਕੰਮ ਕਰ ਰਹੀਆਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਬਾਸਪਾਲ ਪੰਜਾਬ ਦੇ ਜਾਂ ਹੋਰ ਪੰਥਕ ਧਿਰਾਂ, ਅਸੀਂ ਤਨੋਂ ਮਨੋਂ ਤੁਹਾਨੂੰ ਉਹਨਾਂ ਦਾ ਸਾਥ ਦਿੰਦੇ ਆ। ਜੇ ਰੈਫਰੈਂਡਮ ਦੀ ਗੱਲ ਹੁੰਦੀ ਆ ਦੁਨੀਆ ਭਰ, ਅਸੀਂ ਉਹਦਾ ਵੀ ਸਾਥ ਦਿੰਦੇ ਆ, ਔਰ ਸਾਡਾ ਫਰਜ਼ ਬਣਦਾ ਸਾਥ ਦੇਣ ਦਾ, ਆਵਾਜ਼ ਨੂੰ ਬੁਲੰਦ ਰੱਖਣਾ, ਕਿਉਂਕਿ ਇਹ ਜਿਹੜੀ ਆਵਾਜ਼ ਤੁਸੀਂ ਇੱਥੇ ਆ ਕੇ ਇਹਨਾਂ ਦੇ ਹਾਈ ਕਮਿਸ਼ਨ ਸਾਹਮਣੇ ਇਹ ਆਪਾਂ ਬੁਲੰਦ ਕਰਦੇ ਨਾ ਤਾਂ ਜਰੀ ਨਹੀਂ ਜਾਂਦੀ, ਚਾਹੇ ਆਪਾਂ ਗੁਰੂ ਘਰਾਂ ਦੀਆਂ ਸਟੇਜਾਂ 'ਚੋਂ ਕਰਦੇ ਆ ਉਹ ਵੀ ਨਾ ਤੋਂ ਜਰੀ ਨਹੀਂ ਜਾਂਦੀ, ਅਸੀਂ ਨਗਰ ਕੀਰਤਨਾਂ 'ਚ ਖਾਲਸਤਾਨ ਦੇ ਝੰਡੇ ਲਾਉਂਦੇ ਨਾ ਤੋਂ ਜਰੀ ਨਹੀਂ ਜਾਂਦੀ ਹੈਗੀ। ਸੋ ਇਹ ਕਹਿੰਦੇ ਆ ਜੀ ਪੰਜਾਬ ਜਾ ਕੇ ਗੱਲ ਕਰੋ, ਤੁਸੀਂ ਵੀ ਉੱਥੇ ਹੀ ਤੁਹਾਨੂੰ ਫੜ ਕੇ ਜੇਲ੍ਹਾਂ 'ਚ ਛੱਡ ਦਈਏ, ਝੂਠੇ ਕੇਸ ਪਾ ਕੇ, ਬਾਅਦ ਤੁਹਾਡੀ ਬਾਤ ਨਾ ਪੁੱਛੇ। ਅਮਰਤਪਾਲ ਸਿੰਘ ਗਿਆ ਸੀ, ਦੱਸੋ ਕੀ ਕੀਤਾ ਇਹਨਾਂ ਨੇ? ਕੋਈ ਉਹਨਾਂ ਕਤਲ ਕੀਤਾ ਸੀ, ਕੋਈ ਚੋਰੀ ਕੀਤੀ, ਡਕੈਤੀ ਕੀਤੀ, ਕੌਮ ਦੀ ਗੱਲ ਕੀਤੀ ਸੀ, ਕਿਉਂਕਿ ਉੱਥੇ ਕੋਈ ਕਾਨੂੰਨ ਨਾਂ ਦੀ ਨੇਮ ਨਹੀਂ, ਡਿਕਟੇਟਰਸ਼ਿਪ ਆ, ਦੁਨੀਆ ਭਰ ਜਾਣ ਚੁੱਕੀ ਹੋਈ ਆ ਕਿਸ ਤਰ੍ਹਾਂ ਇਹਨਾਂ ਨੇ ਸਿੱਖਾਂ ਦੇ ਕਤਲ ਕੀਤੇ। ਇੰਨੀ ਠੰਡ ਦੇ ਵਿੱਚ ਪਹੁੰਚੇ ਹਨ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਅੱਜ ਅਸੀਂ ਆਪਣੇ ਸਿੱਖ ਨੌਜਵਾਨ ਭਾਈ ਅਮਰਪਾਲ ਸਿੰਘ ਖਾਲਸਾ ਅਤੇ ਸਾਥੀਆਂ ਦੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਤੇ ਅਣਮਨੁੱਖੀ ਤਸ਼ੱਦਦ ਕੀਤਾ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ, ਉਸ ਦੇ ਵਿਰੋਧ ਵਿੱਚ ਆਪਾਂ ਇੱਥੇ ਇਕੱਤਰ ਹੋਏ ਹਾਂ। ਸੋ ਸਾਡਾ ਇੱਥੇ ਇਕੱਤਰ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕੋਈ ਭੀਖ ਜਾਂ ਖੈਰਾਤ ਮੰਗ ਰਹੇ ਹਾਂ ਸਰਕਾਰ ਤੋਂ। ਸੋ ਅਸੀਂ ਆਪਣੀ ਜੁਰਤ ਨਾਲ ਆਪਣੇ ਹੱਕ ਇਨਸਾਫ ਲੈਣ ਲਈ, ਧੌਣ ਤੇ ਗੋਡਾ ਰੱਖਣ ਲਈ ਅਸੀਂ ਇੱਥੇ ਪਹੁੰਚੇ ਹਾਂ। ਇੱਕ ਸਮਾਂ ਹੁੰਦਾ ਸੀ ਜਦੋਂ ਮੁਗਲ ਸਾਡੇ ਤੇ ਜ਼ਬਰ ਜ਼ੁਲਮ ਕਰਦੇ ਸੀ, ਇਹ ਅਸੀਂ ਕਹਿੰਦੇ ਸੀ ਮੰਨੂ ਸਾਡੀ ਦਾਤਰੀ। ਸੋ ਅੱਜ ਅਸੀਂ ਕਹਾਂਗੇ ਹਿੰਦੂ ਤਵੀ ਹਕੂਮਤ ਸਾਡੀ ਦਾਤਰੀ, ਅਸੀਂ ਹਿੰਦੂ ਤਵੀ ਹਕੂਮਤ ਤੇ ਸੋਏ, ਜਿਉਂ-ਜਿਉਂ ਹਿੰਦੂ ਤਵੀ ਹਕੂਮਤ ਸਾਨੂੰ ਵੱਢਦੀ ਅਸੀਂ ਗੂਣ ਸਵਾਏ ਹੋਏ। ਸੋ ਇੱਕ ਸਮਾਂ ਸੀਗਾ ਕਿ ਜਦੋਂ ਦੁਨੀਆ ਤੇ UNO ਵਰਗੀ ਸੰਸਥਾ, ਰਾਸ਼ਟਰੀ ਸੰਯੁਕਤ ਸੰਗਠਨ ਅਜੇ ਨਹੀਂ ਬਣਿਆ ਸੀ। ਉਹ ਸਮਾਂ ਸੀ ਜਦੋਂ ਸਾਡੇ ਗੁਰੂ ਸਾਹਿਬਾਨਾਂ ਦਾ ਬੰਦ ਕੱਟਿਆ ਗਿਆ, ਚਰਖੜੇ ਤੇ ਚੜੇ ਗਏ,
ਆਰਿਆਂ ਨਾਲ ਚਲਾਏ ਗਏ। ਤੇ ਉਹ ਸਮਾਂ ਹੁੰਦਾ ਸੀ ਜਦੋਂ ਰਾਜੇ ਦੇ ਹੁਕਮ ਨੂੰ ਕਾਨੂੰਨ ਮੰਨਿਆ ਜਾਂਦਾ ਸੀ ਤੇ ਰਾਜਾ ਜਿਹਨੂੰ ਚਾਹੇ ਜਦੋਂ ਚਾਹੇ ਉਹਦਾ ਕਤਲ ਕਰ ਦੇਵੇ, ਉਹਨੂੰ ਫਾਂਸੀ ਚਾੜ ਦੇਵੇ ਤੇ ਉਹਨੂੰ ਕੋਈ ਪੁੱਛਣ ਵਾਲਾ ਨਹੀਂ ਸੀਗਾ। ਰਾਸ਼ਟਰੀ ਸੰਯੁਕਤ ਸੰਗਠਨ ਸੰਸਥਾ ਜਿਹੜੀ ਆ ਉਹ ਵੀ ਦੁਨੀਆ ਤੇ ਲਾਗੂ ਹੋ ਗਈ, ਉਹਨਾਂ ਦੇ ਕਾਨੂੰਨ। ਤੇ ਅੱਜ ਜ਼ਿਲ੍ਹਿਆਂ ਦੇ ਵਿੱਚ ਵੀ ਹਿਊਮਨ ਰਾਈਟ ਲਈ ਕਿੰਨੀਆਂ ਜਥੇਬੰਦੀਆਂ ਸੰਸਥਾਵਾਂ ਬਣੀਆਂ ਹਨ। ਹੋਣ ਦੇ ਬਾਵਜੂਦ ਵੀ ਭਾਈ ਅਮਰਤਪਾਲ ਸਿੰਘ ਖਾਲਸਾ ਵਰਗਿਆਂ ਦੇ ਉਹਨਾਂ ਦੇ ਸਾਥੀਆਂ ਦੇ ਕਮਰਿਆਂ ਦੇ ਵਿੱਚ ਕੈਮਰੇ ਲਗਾਏ ਜਾਣ, ਉਹਨਾਂ ਦੇ ਬਾਥਰੂਮਾਂ ਦੇ ਵਿੱਚ ਕੈਮਰੇ ਲਗਾਏ ਜਾਣ। ਉਸ ਦਾ ਕਾਰਨ ਸਿਰਫ ਇਹੀ ਹੈ ਕਿ ਜਦੋਂ ਜਿਹੜੀ ਭਾਰਤੀ ਹਕੂਮਤ ਆ ਪਹਿਲਾਂ ਇਹ ਲਾਲਚ ਦਿੰਦੀ ਹੈ, ਨਹੀਂ ਬਸ ਚਾਹੁੰਦੇ, ਫਿਰ ਇਹ ਉਹਨਾਂ ਨੂੰ ਡਰਾਉਂਦੀ ਆ, ਧਮਕਾਉਂਦੀ ਆ। ਲਾਸਟ ਹੁੰਦਾ ਵੀ ਅਸੀਂ ਕਿਸੇ ਤਰੀਕੇ ਨਾਲ ਇਹਨੂੰ ਬਲੈਕਮੇਲ ਕਰੀਏ। ਸੋ ਬਾਥਰੂਮਾਂ 'ਚ ਕੈਮਰੇ ਫਿੱਟ ਕਰਨ ਦਾ ਮਤਲਬ ਸਿਰਫ ਇੱਕੋ ਹੀ ਆ ਕਿ ਉਹਨਾਂ ਦੀ ਅਸੀਂ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰੀਏ। ਸੋ ਜਿਸ ਦੇ ਵਿਰੋਧ ਵਿੱਚ ਆਪਾਂ ਇਕੱਠੇ ਹੋਏ ਆ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਾਡੇ ਵੀਰ ਭੈਣਾਂ, ਬਜ਼ੁਰਗ, ਮਾਤਾਵਾਂ, ਭਾਈ ਅਮਰਤਪਾਲ ਸਿੰਘ ਦੇ ਪਰਿਵਾਰ ਅਤੇ ਹੋਰ ਬੰਦੀ ਸਿੰਘ ਜਿਨ੍ਹਾਂ ਨੇ ਉੱਥੇ ਮੋਰਚਾ ਲਾਇਆ, ਅਸੀਂ ਵੀ ਆਪਣੇ ਪਰਿਵਾਰਾਂ, ਰਿਸ਼ਤੇਦਾਰਾਂ ਨੂੰ ਫੋਨ ਕਰਕੇ ਉਸ ਦੀ ਸਹਿਯੋਗ ਕਰੀਏ ਤਾਂ ਕਿ ਅਸੀਂ ਜਿੰਨੇ ਵੀ ਸਾਡੇ ਸਿੱਖ ਉੱਥੇ ਭੁੱਖ ਹੜਤਾਲ ਤੇ ਬੈਠੇ ਹਨ ਤੇ ਜਿਨ੍ਹਾਂ ਦੇ ਵਿੱਚੋਂ ਭਾਈ ਬਸੰਤ ਸਿੰਘ ਜਿਨ੍ਹਾਂ ਨੇ ਪਾਣੀ ਦਾ ਵੀ ਤਿਆਗ ਕੀਤਾ ਹੋਇਆ ਹੈ। ਸੋ ਅਸੀਂ ਖਾਦਸਾ ਜ਼ਾਹਰ ਕਰਦੇ ਹਾਂ ਕਿ ਹੋ ਸਕਦਾ ਕਿ ਉਹਨਾਂ ਦੀ ਜਾਨ ਜਿਹੜੀ ਆ ਖਤਮ ਹੋ ਜਾਵੇ, ਜਿਹਦੇ ਕਰਕੇ ਅਸੀਂ ਭਾਰਤੀ ਹਕੂਮਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਜੇਕਰ ਸਾਡੇ ਕਿਸੇ ਵੀ ਸਿੱਖ ਤੇ ਉਸ ਦੀ ਜਾਨ ਚਲੀ ਗਈ, ਇਸ ਦੀ ਜ਼ਿੰਮੇਵਾਰ ਪੰਜਾਬ ਅਤੇ ਭਾਰਤ ਸਰਕਾਰ ਹੋਵੇਗੀ। ਅੱਜ ਤੁਸੀਂ ਦੇਖੋ ਹਰਿਆਣਾ ਸਰਕਾਰ ਪੰਜਾਬ ਦੇ ਵਿੱਚ ਸਾਡੇ ਕਿਸਾਨਾਂ ਤੇ ਗੋਲੀਆਂ ਚਲਾ ਰਹੀ ਹੈ ਔਰ ਪੰਜਾਬ ਦਾ ਮੁੱਖ ਮੰਤਰੀ ਜਿਸ ਦੇ ਹੱਥਾਂ 'ਚ ਚੂੜੀਆਂ ਤੇ ਮੂੰਹ 'ਚ ਘੁੰਗੜੀਆਂ ਪਾਈਆਂ ਹੋਣ, ਉਹ ਇੱਕ ਵਾਰ ਵੀ ਉਹਦੇ ਜ਼ਮਾਨਤ 'ਚੋਂ ਨਹੀਂ ਨਿਕਲਿਆ ਕਿ ਦੂਸਰੀ ਸਟੇਟ ਦੀ ਜਿਹੜੀ ਪੁਲਿਸ ਆ ਸਾਡੇ ਪੰਜਾਬ ਦੇ ਵਿੱਚ ਐਂਟਰ ਕਿਵੇਂ ਹੋਈ ਆ। ਸੋ ਪੰਜਾਬ ਤੇ ਦਿੱਲੀ ਇਹ ਦੋਵੇਂ ਇਕੱਠੇ ਹਨ ਔਰ ਇਹਨਾਂ ਦੀ ਰਖੇਲ ਬਣ ਕੇ ਉਹ ਵਿਚਰ ਰਿਹਾ ਹੈ ਭਗਵੰਤ ਮਾਨ। ਸੋ ਦੂਸਰੀ ਗੱਲ ਮੈਂ ਦੱਸਣਾ ਚਾਹੁੰਦਾ ਹਾਂ, ਜੇਕਰ ਸਿੱਖ ਕੁਰਬਾਨੀਆਂ ਕਰਕੇ ਇਸ ਹਿੰਦੁਸਤਾਨ ਨੂੰ ਆਜ਼ਾਦ ਨਾ ਕਰਵਾਉਂਦੇ ਤਾਂ ਅੱਜ ਅਮਿਤ ਸ਼ਾਹ, ਨਰਿੰਦਰ ਮੋਦੀ ਔਰ ਜਿੰਨੇ ਵੀ ਕੌਂਸਲਰ ਆ ਤੇ ਇਹਨਾਂ ਨੇ ਅੱਜ ਧੋਤੀਆਂ ਦੀ ਜਗ੍ਹਾ ਸਲਵਾਰਾਂ ਪਾਈਆਂ ਹੋਣੀਆਂ ਸੀ, ਇਹਨਾਂ ਦੇ ਸਿਰਾਂ ਤੇ ਬੋਦੀਆਂ ਜਗ੍ਹਾ ਇਹਨਾਂ ਨੇ ਗੰਜਾ ਕਢਾਈਆਂ ਹੋਣੀਆਂ ਸੀ ਔਰ ਇਹਨਾਂ ਦੀਆਂ ਧੀਆਂ ਭੈਣਾਂ ਨੇ ਸਾੜੀਆਂ ਦੀ ਜਗ੍ਹਾ ਬੋਟਿਆਂ ਵਿੱਚ ਹੋਣਾ ਸੀ ਤੇ ਇਹਨਾਂ ਨੇ ਰਾਮ ਰਾਮ ਕਹਿਣ ਦੀ ਬਜਾਏ ਅੱਲਾ ਅੱਲਾ ਕਰਦੇ ਹੋਣਾ ਸੀਗਾ। ਸੋ ਜਿੰਨੇ ਵੀ ਸਾਡੇ ਵੀਰ ਇੱਥੇ ਪਹੁੰਚੇ ਹਨ, ਸੋ ਸਮਾਂ ਬਹੁਤ ਘੱਟ ਹੋਣ ਕਰਕੇ ਮੈਂ ਇੱਥੇ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਟ੍ਰੇਲੀਆ, ਨਿਊਜ਼ੀਲੈਂਡ, ਯੂਰਪ ਸਾਰਾ, ਇੰਗਲੈਂਡ, ਸਾਰੀਆਂ ਦੁਨੀਆ ਦੀਆਂ ਸੁਪਰ ਪਾਵਰ ਤੁਹਾਡੇ ਨਾਲ ਆ ਕੇ ਖੜੀਆਂ। ਨੇਟੋ ਨੇ ਦੁਬਾਰਾ ਖਾਲਿਸਤਾਨ ਦਾ ਨਕਸ਼ਾ ਰਿਲੀਜ਼ ਕਰ ਦਿੱਤਾ ਹੈ। ਖਾਲਸਾ ਜੀ ਹੁਣ ਸਾਡੇ ਹੱਥ ਵਸ ਹੈ, ਅਸੀਂ ਕੀ ਕਰਨਾ ਹੈ। ਸਾਡਾ ਫਰਜ਼ ਬਣਦਾ ਜਿਸ ਵੀ ਤਰੀਕੇ ਨਾਲ ਕੋਈ ਵੀ ਜਥੇਬੰਦੀ ਖਾਲਿਸਤਾਨ ਦੀ ਮੁਹਿੰਮ ਵਿੱਚ ਆਪਣਾ ਹਿੱਸਾ ਪਾਉਂਦੀ ਹੈ, ਯੋਗਦਾਨ ਪਾਉਂਦੀ ਹੈ, ਅਸੀਂ ਉਹਦਾ ਸਹਿਯੋਗ ਦਈਏ। ਸਾਰੀਆਂ ਜਥੇਬੰਦੀਆਂ ਜੋ ਖਾਲਿਸਤਾਨ ਲਈ ਲੜ ਰਹੀਆਂ ਉਹ ਸਾਡੀਆਂ ਨੇ। ਹਰ ਇੱਕ ਜਥੇਬੰਦੀ ਆਪਣੇ ਤਰੀਕੇ ਨਾਲ ਆਪਣੀ ਸੇਵਾ ਵਿੱਚ ਯੋਗਦਾਨ ਪਾ ਰਹੀ ਆ। ਕਿਸੇ ਦੀਆਂ ਲੱਤਾਂ ਨਾ ਖਿੱਚੋ, ਉਹ ਦਿਨ ਦੂਰ ਨਹੀਂ ਜਦੋਂ ਖਾਲਿਸਤਾਨ ਆਜ਼ਾਦ ਹੋ ਜਾਣਾ। ਖਾਲਸਾ ਜੀ ਇਕਮੁੱਠ ਹੋ ਕੇ ਅੱਜ ਚੱਲ ਰਹੇ ਰੈਫਰੈਂਡਮ ਦੇ ਵਿੱਚ ਆਪਣਾ ਯੋਗਦਾਨ ਪਾਈਏ। ਅਮਰੀਕਾ ਦੇ ਵਿੱਚ 30 ਮਾਰਚ ਨੂੰ ਵੋਟਾਂ ਪੈਣੀਆਂ ਨੇ, ਉੱਥੇ ਆਪਾਂ ਵੱਧ ਤੋਂ ਵੱਧ ਦਸੀਏ ਤੇ ਲੋਕਾਂ ਨੂੰ ਅਵੇਅਰਨੈਸ ਕਰੀਏ, ਆਪਣੇ ਮਿੱਤਰਾਂ ਰਿਸ਼ਤੇਦਾਰਾਂ ਨੂੰ ਦਸੀਏ ਵੀ ਵੱਧ ਤੋਂ ਵੱਧ ਵੋਟਾਂ ਵਿੱਚ ਹਿੱਸਾ ਪਾਓ। ਉਹ ਤੋਂ ਬਾਅਦ ਅਲਬਰਟਾ ਵਿੱਚ, ਉਹ ਤੋਂ ਬਾਅਦ ਕਿਵਕ ਦੇ ਵਿੱਚ ਵੋਟਾਂ ਪੈਣੀਆਂ, ਉੱਥੇ ਕਿਵਕ ਦੇ ਮੌਂਟਰੀਅਲ ਵਿੱਚ ਵੋਟਾਂ ਪੈਣਗੀਆਂ। ਆਪਾਂ ਸਾਰਿਆਂ ਨੇ ਵੱਧ ਚੜ ਕੇ ਉੱਥੇ ਹਿੱਸਾ ਲੈਣਾ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਕਮੁੱਠ ਹੋ ਕੇ ਉਸ ਚੱਲ ਰਹੇ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾਈਏ। ਮੈਂ ਕਹਾਂਗਾ ਕਿ ਇਹਨਾਂ ਨੇ ਕਿੰਨੇ ਸਿੰਘ ਸ਼ਹੀਦ ਕੀਤੇ ਨੇ। ਖਾਲਸਾ ਜੀ ਸਾਡੇ ਸਿੰਘ ਸ਼ਹੀਦ ਕੀਤਿਆਂ ਨਹੀਂ ਮੁੱਕਣੇ। ਅਸੀਂ ਉਹਨਾਂ ਚਿਰ ਤੱਕ ਜੰਗ ਨੂੰ ਜਾਰੀ ਰੱਖਣਾ ਜਿੰਨਾ ਚਿਰ ਤੱਕ ਖਾਲਿਸਤਾਨ ਆਜ਼ਾਦ ਨਹੀਂ ਹੋ ਜਾਂਦਾ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਮੈਂ ਨਾਲ ਦੀ ਨਾਲ ਇੱਕ ਗੱਲ ਹੋਰ ਕਹਿ ਦੇਣੀ ਚਾਹੁੰਦਾ ਕਿ ਰਾਤ ਨੂੰ USM ਮੀਡੀਆ ਜੋ ਚੱਲਦਾ ਹੈ ਨਾ, ਉਹ ਬਹੁਤ ਵਧੀਆ ਜਾਣਕਾਰੀ ਦਿੰਦਾ ਹੈ। ਉਹ ਜ਼ਰੂਰ ਦੇਖਿਆ ਕਰੋ, ਸੁਣਿਆ ਕਰੋ। ਐਵਰੀ ਡੇ ਜੋ ਵੀ ਅਪਡੇਟ ਹੁੰਦੀ ਆ ਉਹ ਦੱਸਿਆ ਕਰਦੇ ਨੇ। ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ।
ਮੈਂ ਭਾਈ ਚਤਰ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ 2 ਮਿੰਟ ਵਾਸਤੇ ਉਹ ਆਉਣ ਤੇ ਉਹ ਤੋਂ ਬਾਅਦ ਆਪਾਂ ਸਮਾਪਤੀ ਵੱਲ ਨੂੰ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜ ਕਰੇਗਾ ਖਾਲਸਾ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਅਸਲੀ ਕਾਰੇ ਤੇ ਸ਼ਹੀਦ ਕੀਤਾ। ਉਸ ਤੋਂ ਬਾਅਦ ਹੋਰ ਸਿੰਘਾਂ ਨੂੰ ਵੀ ਇਹਨਾਂ ਨੇ ਸ਼ਹੀਦ ਕਰਨ ਦੀ ਕੋਸ਼ਿਸ਼ ਕੀਤੀ ਹੈ ਜੋ ਫੜੇ ਗਏ ਆ। ਤੋ ਇਹ ਦੁਨੀਆ ਭਰ ਦੇ ਵਿੱਚ ਇਸ ਵੇਲੇ ਹਿੰਦੁਸਤਾਨ ਨੰਗਾ ਹੋ ਚੁੱਕਿਆ। ਉਹ ਦਿਨ ਦੂਰ ਨਹੀਂ ਜਦੋਂ ਹਿੰਦੁਸਤਾਨ ਦੇ ਕਈ ਟੁਕੜੇ ਹੋਣੇ ਆ। ਤੋ ਖਾਲਸਾ ਜੀ ਆਪਾਂ ਇਸੇ ਤਰ੍ਹਾਂ ਹੀ ਸਿੰਘਾਂ ਦੀ ਆਵਾਜ਼ ਨੂੰ ਬਾਹਰਲੇ ਮੁਲਕਾਂ 'ਚ ਬੁਲੰਦ ਕਰਦੇ ਰਹਿਣਾ ਤੇ ਏਦਾਂ ਹੀ ਆਪਾਂ ਸਾਥ ਦੇਣਾ ਆ। ਅੱਜ ਜਿੰਨੀਆਂ ਵੀ ਸੰਗਤਾਂ ਵੱਧ ਚੜ ਕੇ ਇੱਥੇ ਆਈਆਂ ਠੰਡ ਦੇ ਵਿੱਚ ਵੀ, ਕਿਉਂਕਿ ਜਜ਼ਬਾ ਹੁੰਦਾ ਆ, ਕੋਈ ਬਿਮਾਰ ਵੀ ਆ ਜਾਂ ਕਿਸੇ ਨੇ ਵੀ ਕੰਮ ਵੀ ਆ, ਪਰ ਜਦੋਂ ਅਸੀਂ ਦੇਖੀਦਾ ਵੀ ਸਾਡੇ ਸਿੰਘ ਭੁੱਖਣ ਪਾਣੇ 25-25 30 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਆ ਜਾਂ ਅੱਜ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਦੇ ਮਾਪੇ ਸੜਕਾਂ ਤੇ ਰੌਂਦੇ ਆ। ਸੋ ਇਸ ਚੀਜ਼ ਨੂੰ ਦੇਖ ਕੇ ਬੰਦਿਆਂ ਦੇ ਅੰਦਰ ਜਜ਼ਬਾ ਹੁੰਦਾ ਆ ਤੇ ਉਹ ਆਉਂਦੇ ਆ। ਸੋ ਇਹ ਜਜ਼ਬਾ ਹੀ ਸਿੱਖ ਕੌਮ ਨੂੰ ਅੱਜ ਤੱਕ ਦੁਨੀਆ ਦੇ ਨਕਸ਼ੇ ਤੋਂ ਜਿਹਦਾ ਰੱਖਿਆ ਆ ਔਰ ਦੁਸ਼ਮਣ ਨੂੰ ਇਹ ਜਜ਼ਬਾ ਜਿਹੜਾ ਦੁਸ਼ਮਣ ਸਾਡਾ ਭੰਨ ਨਹੀਂ ਸਕਿਆ। ਖਾਲਿਸਤਾਨ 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 Okay, good, good. ਖਾਲਿਸਤਾਨ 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 Whenever we do any demonstrations, everything has to remain on that side. For now, I'm trying to keep people off the road. As you can see, it's very busy. We're trying to get people here to help us out. ਖਾਲਿਸਤਾਨ ਬਗੈਰਤਾਂ ਦੇ ਦਰਾਂ ਮੋਰੇ ਆ ਕੇ ਫੇਰ ਗੜਗੜਾਈਏ ਕਿ ਸਾਨੂੰ ਸਾਡੇ ਹੱਕ ਦੇ ਦਿਓ। ਸਾਡੀਆਂ ਸਾਰੀਆਂ ਬਿਮਾਰੀਆਂ ਜਿਹੜੀਆਂ ਪੰਥ ਨੂੰ ਚੁੰਮੜੀਆਂ ਉਹਦਾ ਇੱਕੋ ਹੀ ਇਲਾਜ ਆ, ਉਹ ਆ ਆਜ਼ਾਦੀ। ਕੌਮੀ ਕਰ ਖਾਲਿਸਤਾਨ ਦੀ ਆਜ਼ਾਦੀ, ਜਿਹਦਾ ਨਾਂ ਅਸੀਂ ਨਹੀਂ ਰੱਖਿਆ ਤੇ ਨਾ ਕੋਈ ਇਹ ਸਮਝੇ ਕਿ ਇਹਦਾ ਨਾਂ ਕੋਈ ਚੇਂਜ ਕਰ ਸਕਦਾ। ਇਹ ਜਿਹੜਾ ਖਾਲਿਸਤਾਨ ਨਾਂ ਹੈ ਇਹ ਰੱਖਿਆ ਉਹਨਾਂ ਸਿੰਘਾਂ ਨੇ 2 ਲੱਖ ਤੋਂ ਵੱਧ ਜਿਹੜੇ ਸਿੰਘ ਸਿੰਘਣੀਆਂ ਨੇ ਆਪਣੇ ਸਿਰਾਂ ਦੇ ਜਿਹੜੇ ਠੀਕਰੇ ਆ ਇਸ ਗੰਦੀ ਸਰਕਾਰ ਦੇ ਸਿਰ ਤੇ ਭੰਨੇ ਆ। ਇਹ ਜਿਹੜਾ ਨਾਂ ਰੱਖਿਆ ਉਹਨਾਂ ਸ਼ੂਰਵੀਰ ਯੋਧਿਆਂ ਨੇ ਜਿਨ੍ਹਾਂ ਨੇ ਇਹ ਕਿਹਾ ਸੀ ਕਿ ਖਾਲਸਾ ਜੀ ਅਸੀਂ ਹਿੰਦੁਸਤਾਨ ਦੇ ਨਾਲ ਰਹਿਣਾ ਚਾਹੁੰਦੇ ਆ ਪਰ ਬਰਾਬਰ ਦੇ ਸ਼ਹਿਰੀ ਬਣ ਕੇ। ਜੇ ਸਾਨੂੰ 2 ਨੰਬਰ ਦੇ ਸ਼ਹਿਰੀ ਬਣਾ ਕੇ ਇਹਨਾਂ ਨੇ ਰੱਖਣਾ ਤੇ ਅਸੀਂ 47 ਵਾਲੀ ਗਲਤੀ ਨਹੀਂ ਕਰਦੇ। ਜੇ ਸਾਨੂੰ ਇਹਨਾਂ ਨੇ ਖਾਲਿਸਤਾਨ ਦੇਣਾ ਹੈ ਤਾਂ ਅਸੀਂ ਜ਼ਰੂਰ ਲਵਾਂਗੇ, ਪਰ ਜੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਉੱਤੇ ਇਸ ਗੰਦੀ ਹਕੂਮਤ ਦੇ ਨਾਪਾਕ ਪੈਰ ਪਏ ਤੇ ਖਾਲਸਾ ਜੀ ਖਾਲਿਸਤਾਨ ਦੀ ਨਹੀਂ ਰੱਖੀ ਜਾਏਗੀ ਤੇ ਇਹਨਾਂ ਦੇ ਨਾਪਾਕ ਪੈਰ ਜਿਹੜੇ 1 ਜੂਨ 1984 ਨੂੰ ਪਏ 3 ਤਰੀਕ ਨੂੰ ਜਦੋਂ ਇਹਨਾਂ ਨੇ ਗੋਲੀ ਖੋਲੀ 2 ਤਰੀਕ ਨੂੰ ਤੇ ਸੰਤਾਂ ਦੇ ਇਹ ਆਖਰੀ ਲਫ਼ਜ਼ ਸੀ ਕਿ ਖਾਲਸਾ ਜੀ ਹੁਣ ਇਹਨਾਂ ਦੇ ਨਾਲ ਅਸੀਂ ਨਹੀਂ ਰਹਿ ਸਕਦੇ। ਇਹ ਮਤ ਸਮਝੋ ਕਿ ਅਸੀਂ ਕਿਸੇ ਦੇਸ਼ ਨੂੰ ਤੋੜ ਕੇ ਆਪਣੀ ਆਜ਼ਾਦੀ ਲੈਣਾ ਚਾਹੁੰਦੇ ਆ, ਨਹੀਂ, ਅਸੀਂ ਛਡਾਉਣਾ ਚਾਹੁੰਦੇ ਆ ਉਸ ਮੁਲਕ ਨੂੰ ਜਿਸ ਦੇ ਉੱਤੇ ਇਹਨਾਂ ਨੇ ਬਦਨੀਤੀ ਦੇ ਨਾਲ ਕਬਜ਼ਾ ਕੀਤਾ ਹੋਇਆ। ਸਾਨੂੰ ਮਾਣ ਆ ਉਸ ਪੰਜਾਬ ਤੇ, ਉਹਦੇ ਮਾਲਕ ਇੱਥੇ ਖੜੇ ਆ, ਇਹ ਨਾ ਸਮਝਿਓ ਕਿ ਪ੍ਰੋਟੈਸਟ ਕਰਨ ਆਏ ਆ। ਇਹ ਗਰੀਬ ਲੋਕ ਆ, ਇਹਨਾਂ ਨੂੰ ਪੇਪਰ ਚਾਹੀਦੇ ਨਹੀਂ। ਅਸੀਂ ਉਸ ਪੰਜਾਬ ਦੀ ਵੰਗਾਰ ਲੈ ਕੇ ਆਏ ਆ ਜਿਹਦੀਆਂ ਹੱਦਾਂ ਦਿੱਲੀ ਤੋਂ ਲੈ ਕੇ ਦਰਾਏ ਖੈਬਰ ਤੱਕ ਜਿਹੜੀਆਂ ਪਹੁੰਚੀਆਂ ਹੋਈਆਂ ਸੀ। ਅਸੀਂ ਉਸ ਖਿੱਤੇ ਦੇ ਮਾਲਕ ਆ ਜਿਹਦੀ ਕਰੰਸੀ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਦੇ ਉੱਤੇ ਜਿਹੜਾ ਰਾਜ ਚੱਲ ਰਿਹਾ ਸੀ ਸਰਕਾਰੇ ਖਾਲਸਾ, ਉਹਦਾ 1 ਰੁਪਈਆ ਅਮਰੀਕਾ ਦੇ 17 ਡਾਲਰਾਂ ਦੇ ਬਰਾਬਰ ਸੀ। ਅਸੀਂ ਉਸ ਸਲਤਨਤ ਦੇ ਮਾਲਕ ਖੜੇ ਆ। ਅਸੀਂ ਇੱਥੇ ਤਾਂ ਖੜੇ ਆ ਕਿਉਂਕਿ ਤੁਹਾਡੇ ਮਕਾਰੀ ਭਰੇ ਵਾਅਦਿਆਂ ਨੇ ਸਾਨੂੰ ਧੋਖਾ ਦਿੱਤਾ ਤੇ ਸਾਡਾ ਜਿਹੜਾ ਹੱਸਦਾ ਵਸਦਾ ਰਾਜ ਹੈ ਉਹਨੂੰ ਖੋ ਕੇ ਸਾਨੂੰ ਘਸਿਆਰੇ ਬਣਾ ਦਿੱਤਾ। ਪਰ ਅਸੀਂ ਜ਼ਿਆਦਾ ਦੇਰ ਤੁਹਾਡੀ ਹੈ ਜਿਹੜੇ ਜ਼ਾਲਮ ਮਨਸੂਬੇ ਨੇ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ। ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਪੰਜਾਬ ਦੇ ਵਿੱਚ, ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਹਿੰਦੁਸਤਾਨ ਦੇ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਲਗਾਤਾਰਤਾ ਦੇ ਨਾਲ ਚੱਲ ਰਹੀ ਹੈ। ਉਹਦੇ ਚੱਲਦਿਆਂ
ਜਿਹੜੀ ਇੰਟਰਨੈਸ਼ਨਲ ਹਮਾਇਤ ਸਾਨੂੰ ਮਿਲੀ ਹੈ ਉਹਦੇ ਨਾਲ ਤੇ ਨਾਲ ਜਿਹੜੀ ਯੂਐਨ ਦੇ ਵਿੱਚ ਸਾਡੀ ਗੱਲ ਹੋਣੀ ਸ਼ੁਰੂ ਹੋਈ ਹੈ ਉਹਦੇ ਨਾਲ ਅਸੀਂ ਤੁਹਾਡੇ ਨਾਪਾਕ ਪੈਰ ਜਿਹੜੇ ਆ ਉਸ ਤੁਫਾਏ ਹਸਤੀ ਤੋਂ ਉੱਥੋਂ ਮਿਟਾ ਕੇ ਦਮ ਲਵਾਂਗੇ। ਉਹਦੇ ਲਈ ਕਿਤੇ ਇਹ ਨਾ ਸੋਚਿਓ ਕਿ ਸ਼ਾਂਤਮਈ ਕਰਦਿਆਂ ਨੇ ਇਹ ਪਤਾ ਨਹੀਂ ਅਸੀਂ ਗਾਂਧੀ ਦੇ ਪੁਜਾਰੀ ਬਣਾ ਦੇਣੇ ਆ। ਸ਼ਾਂਤਮਈ ਸਾਡੀ ਉਦੋਂ ਤੱਕ ਹੈ ਜਦੋਂ ਤੱਕ ਇਹ ਸਾਰੇ ਵਰਲਡ ਨੂੰ ਅਸੀਂ ਆਪਣੇ ਨਾਲ ਖੜਾ ਨਹੀਂ ਕਰ ਲੈਂਦੇ। ਤੇ ਜਿੱਦਣ ਸਰਕਾਰਾਂ ਜਿਵੇਂ ਕੈਨੇਡਾ ਦੀ ਸਾਡੇ ਨਾਲ ਖੜੀ ਹੋਈ ਹੈ, ਅਮਰੀਕਾ ਦੀ ਸਰਕਾਰ ਸਾਡੇ ਨਾਲ ਖੜੀ ਹੋਈ ਹੈ, ਯੂਐਨ ਦੀਆਂ ਕੁਝ ਜਥੇਬੰਦੀਆਂ ਯੂਐਨ ਦੇ ਅੰਡਰ ਚੱਲਣ ਵਾਲੀਆਂ ਸਾਡੇ ਨਾਲ ਖੜੀਆਂ ਹੋਈਆਂ, ਜਦੋਂ ਇਸੇ ਤਰ੍ਹਾਂ ਸਾਰਾ ਵਰਲਡ ਭਾਰਤ ਤੋਂ ਬਾਅਦ ਭਾਰਤ ਦੀਆਂ ਦੁਸ਼ਮਣ ਤਾਕਤਾਂ ਅਸੀਂ ਕੋਈ ਲੋਕੇ ਨਹੀਂ ਕਹਿੰਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ISI ਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ਕਿ ਇਹ ਵਿਦੇਸ਼ੀ ਏਜੰਟ ਨੇ, ਅਸੀਂ ਏਜੰਟ ਨਹੀਂ। ਅਸੀਂ ਇਹ ਗੱਲ ਲਲਕਾਰ ਕੇ ਕਹਿੰਦੇ ਆ ਅਸੀਂ ਹਰ ਉਸ ਬਾਹਰਲੀ ਸਰਕਾਰ ਦੇ ਨਾਲ ਕੰਮ ਕਰਾਂਗੇ, ਹਰ ਉਸ ਬਾਹਰਲੀ ਸਰਕਾਰ ਦੇ ਨਾਲ ਰਲ ਕੇ ਚੱਲਾਂਗੇ ਜਿਹੜੀ ਸਾਨੂੰ ਡੈਮੋਕ੍ਰੈਟਿਕ ਪੋਲੀਟੀਕਲ ਜਿਹੜੀ ਹੈ ਡਿਪਲੋਮੈਟਿਕ ਹਮਾਇਤ ਸਾਡੀ ਸਰਕਾਰੇ ਖਾਲਸਾ ਨੂੰ ਦਊਗੀ। ਸਾਨੂੰ ਕੋਈ ਸੰਗ ਸ਼ਰਮ ਨਹੀਂ ਹੈ, ਅਸੀਂ ਹਰ ਉਸ ਸਰਕਾਰ ਦੇ ਨਾਲ, ਇਹ ਸਾਡੇ ਲਈ ਕੋਈ ਮਿਹਣਾ ਨਹੀਂ। ਜਦੋਂ ਸਾਰੀ ਦੁਨੀਆ ਜਾਪਾਨ ਤੇ ਜਿਹੜਾ ਜਰਮਨ ਦੇ ਖਿਲਾਫ ਲੜ ਰਹੀ ਸੀ, ਹਿਟਲਰ ਦੇ ਖਿਲਾਫ ਲੜ ਰਹੀ ਸੀ, ਤੇ ਤੁਹਾਡੇ ਸੁਭਾਸ਼ ਚੰਦਰ ਬੋਸ ਦੀ ਆਜ਼ਾਦ ਹਿੰਦ ਫੌਜ ਜਾਪਾਨ ਦੇ ਹੱਕ ਦੇ ਵਿੱਚ ਲੜ ਰਹੀ ਸੀ, ਕਿਉਂਕਿ ਤੁਹਾਨੂੰ ਆਜ਼ਾਦੀ ਚਾਹੀਦੀ ਸੀ। ਤੁਹਾਨੂੰ ਆਜ਼ਾਦੀ ਕਿਹਨੂੰ ਚਾਹੀਦੀ ਸੀ ਜਦੋਂ ਤੁਹਾਡਾ ਕੋਈ ਮੁਲਕ ਹੀ ਨਹੀਂ ਸੀ। ਇਹ ਵੱਖ-ਵੱਖ ਹਿੰਦੁਸਤਾਨ ਦੀਆਂ ਰਿਆਸਤਾਂ ਨੂੰ ਤੁਸੀਂ ਟਾਂਕੇ ਲਾ ਕੇ ਇੱਕ ਮੁਲਕ ਬਣਾਇਆ, ਤੇ ਜਦੋਂ ਤੁਸੀਂ ਬਾਹਰਲੀਆਂ ਸਰਕਾਰਾਂ ਦੀ ਮਦਦ ਲੈ ਸਕਦੇ ਸੀ ਉਸ ਵੇਲੇ ਸਾਡਾ ਤਾਂ ਹਸਤਾ ਜਿਹੜਾ ਰਾਜ ਹੈ ਉਹ ਤੁਸੀਂ ਉਜਾੜਿਆ, ਅਸੀਂ ਕਿਉਂ ਨਹੀਂ ਲੈ ਸਕਦੇ? ਸਾਡੇ ਤੇ ਕੀ ਪਾਬੰਦੀ ਆ? ਤੇ ਇੱਕ ਗੱਲ ਮੈਂ ਫੇਰ ਆਪਣੀ ਗੱਲ ਤੇ ਆਵਾਂ, ਜਿਸ ਦਿਨ ਸਾਨੂੰ ਲੱਗਿਆ ਕਿ ਅਸੀਂ ਉਹ ਹਮਾਇਤ ਹੈ ਜਿਹੜੀ ਇੰਟਰਨੈਸ਼ਨਲੀ ਜੁਟਾ ਲਈ ਹੈ, ਫਿਰ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨਾਂ ਅਨੁਸਾਰ ਕਿ ਚੂਕਰ ਅਜ਼ਹਮਾ ਹੀਲ ਤੇ ਦਰਗੁਜਸ਼ਤ ਹਲਾਲ ਅਸਤ ਹੁਰਦਨ ਵਾ ਸ਼ਮਸ਼ੀਰ ਦੱਸਦੇ ਮਹਾਵਾਕਾਂ ਦੇ ਪਹਿਰਾ ਦਿੰਦੇ ਹੋਏ ਤੁਹਾਨੂੰ ਉਸ ਧਰਤੀ ਤੋਂ ਮਿਟਾ ਦੇਵਾਂਗੇ। ਇਹ ਵਾਅਦਾ ਸਾਡਾ ਤੁਹਾਡੇ ਨਾਲ, ਇਹ ਵਾਅਦਾ ਸਾਡਾ ਆਪਣੇ ਉਹਨਾਂ ਸ਼ਹੀਦਾਂ ਦੇ ਨਾਲ ਜਿਨ੍ਹਾਂ ਦਾ ਕਤਲ ਤੁਸੀਂ ਕੈਨੇਡਾ ਦੀ ਧਰਤੀ ਤੇ ਆ ਕੇ ਵੀ ਕੀਤਾ। ਇਹ ਵਾਅਦਾ ਕਿ ਉਹ ਉਹਦੇ ਮਨੁੱਖੀ ਹੱਕਾਂ ਦੀ ਰਾਖੀ ਕਰੇ, ਪਰ ਤੁਸੀਂ ਸਾਡੇ ਮਨੁੱਖੀ ਹੱਕਾਂ ਦਾ ਜਿਹੜਾ ਘਾਣ ਆ ਕੱਲਾ ਪੰਜਾਬ 'ਚ ਨਹੀਂ ਕਰਦੇ, ਤੁਸੀਂ ਪਾਕਿਸਤਾਨ ਦੇ ਵਿੱਚ ਬੈਠੇ ਸਿੰਘਾਂ ਦੇ ਉੱਤੇ ਗੋਲੀ ਚਲਾ ਕੇ ਵੀ ਕਰਦੇ ਹੋ। ਤੁਸੀਂ ਅਵਤਾਰ ਸਿੰਘ ਖੰਡੇ ਨੂੰ ਇੰਗਲੈਂਡ ਦੇ ਵਿੱਚ ਆਪਣੀਆਂ ਸਪਾਈ ਏਜੰਸੀਆਂ ਰਾਹੀਂ ਗੋਲੀਆਂ ਦੇ ਕੇ ਮਰਵਾ ਰਹੇ ਹੋ। ਤੁਸੀਂ ਗੁਰਪਤਵੰਤ ਸਿੰਘ ਪੰਨੂ ਦੀ ਸਪਾਰੀ FBI ਦੇ ਅੰਡਰਕਵਰ ਏਜੰਟ ਨੂੰ ਦੇ ਕੇ ਕਹਿੰਦੇ ਹੋ ਕਿ ਇਹ ਬੰਦਾ ਮਾਰਨਾ, ਤੇ ਜੇ ਤੂੰ ਇਹ ਬੰਦਾ ਮਾਰਤਾ ਤੈਨੂੰ ਹਰ ਮਹੀਨੇ ਦੇ 3 ਜਾਂ 4 ਟਾਰਗੇਟ ਦੇਵਾਂਗੇ। ਤੁਹਾਡੇ ਇਹ ਜਿਹੜੇ ਜ਼ਾਲਮਾਨਾ ਮਨਸੂਬੇ ਆ, ਤੁਸੀਂ ਸਰਦਾਰ ਹਰਦੀਪ ਸਿੰਘ ਨਿੱਜਰ ਨੂੰ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਸ਼ਹੀਦ ਕੀਤਾ। ਤੁਸੀਂ ਹੋਰ ਸਿੱਖ ਕਾਰਕੁਨਾਂ ਨੂੰ ਡਰਾ ਰਹੇ ਹੋ, ਉਹਨਾਂ ਦੀਆਂ ਪਿੱਛੇ ਬਸਦੀਆਂ ਜਿਹੜੀਆਂ ਫੈਮਲੀਆਂ ਉਹਨਾਂ ਨੂੰ ਡਰਾ ਰਹੇ ਹੋ, ਪਰ ਆ ਸਿੱਖ ਅੱਜ ਫੇਰ ਵੀ ਖੜੇ ਆ। ਸਾਨੂੰ ਕੋਈ ਡਰ ਨਹੀਂ ਤੁਹਾਡੀਆਂ ਗਿੱਦੜ ਧਮਕੀਆਂ ਦਾ। ਔਰ ਮੇਰੀ ਰਿਕਾਰਡਿੰਗ ਤੁਸੀਂ ਕਰ ਰਹੇ ਹੋ, ਮੈਨੂੰ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ, ਦੱਸ ਦਿਓ ਆਪਣੇ ਉਸ ਜਮੂਰੇ ਨੂੰ, ਉਹਦਾ ਮੈਂ ਹਜੇ ਨਾਂ ਨਹੀਂ ਲੈਣਾ, ਬਹੁਤ ਜਲਦੀ ਦੱਸੂਗਾ ਮੈਂ ਆਨਲਾਈਨ ਆ ਕੇ, ਹਜੇ ਨਾਂ ਨਹੀਂ ਲੈਣਾ, ਉਹਨੂੰ ਦੱਸ ਦਿਓ ਮਨਵੀਰ ਸਿੰਘ ਇੱਥੇ ਹੀ ਖੜਾ, ਤੇ ਉਸੇ ਤਰ੍ਹਾਂ ਉਹਦੀ ਆਵਾਜ਼ ਦੇ ਵਿੱਚ ਦਮ ਹੈ, ਤੇਰੇ 'ਚ ਜਿੰਨਾ ਦਮ ਹੈ ਤੂੰ ਲਾ ਲਾ, ਤੇ ਜਿੱਦਣ ਮੇਰੇ ਅੜਿੱਕੇ ਆਇਆ ਤੇ ਤੇਰੀ ਜੰਮਣ ਵਾਲੀ ਤੈਨੂੰ ਪਛਤਾਊਗੀ, ਉਹਨੂੰ ਦੱਸ ਦਿਓ। ਇਹ ਜਿਹੜਾ ਮੇਰੇ ਖਿਲਾਫ ਤੁਸੀਂ ਕੰਮ ਸ਼ੁਰੂ ਕੀਤਾ, ਮੈਂ ਨਹੀਂ ਟਲਦਾ, ਇੱਥੇ ਹੀ ਖੜਾ ਤੇ ਏਦਾਂ ਹੀ ਜਾਊਂਗਾ। ਜਿੱਥੋਂ ਤੁਹਾਡੀ ਜਿਹੜੀ ਗੋਲੀ ਇੱਧਰ ਨੂੰ ਆਉਣੀ ਆ, ਕੱਲ ਆਉਂਦੀ ਆ, ਅੱਜ ਆਵੇ, ਇਹ ਏਦਾਂ ਹੀ ਆਵਾਜ਼ ਜਿਹੜੀ ਆ ਏਦਾਂ ਹੀ ਗੂੰਜਦੀ ਰਹੂਗੀ, ਤੇ ਮੈਨੂੰ ਇੰਤਜ਼ਾਰ ਹੈ ਤੁਹਾਡੀ ਉਸ ਗੋਲੀ ਦਾ। ਕੱਲ ਮਾਰਦੇ ਆ, ਅੱਜ ਮਾਰ ਲਓ, ਕੋਈ ਫਰਕ ਨਹੀਂ ਪੈਂਦਾ ਇਹ ਜਾਨ ਦਾ ਜਿਹੜੀ ਸਿਰ ਝੁਕਾ ਕੇ ਨਿਕਲੇ। ਔਰ ਮੈਂ ਵਾਅਦਾ ਕਰਦਾ ਆਪਣੀ ਕੌਮ ਦੇ ਨਾਲ, ਤੁਸੀਂ ਇਸੇ ਤਰ੍ਹਾਂ, ਤੁਹਾਨੂੰ ਕੋਈ ਕੁਝ ਕਰਨ ਨੂੰ ਨਹੀਂ ਕਹਿੰਦਾ, ਸ਼ਾਂਤਮਈ ਢੰਗ ਦੇ ਨਾਲ ਆਪਣੀ ਕੌਮ ਦਾ ਸਾਥ ਦਿਓ।
ਤੇ ਇਹ ਜਿਹੜੀ ਸਾਡੀ ਦੁਰਦਸ਼ਾ ਹੋ ਰਹੀ ਹੈ, ਸਾਨੂੰ ਅਸਾਈਲਮ ਲੈਣੇ ਪੈ ਰਹੇ ਆ ਇਹਨਾਂ ਮੁਲਕਾਂ ਦੇ ਵਿੱਚ। ਸਾਡਾ ਆਪਣਾ ਪੰਜਾਬ ਇਹੋ ਜਿਹਾ ਹੋਏਗਾ, ਸਾਡਾ ਆਪਣਾ ਖਾਲਿਸਤਾਨ ਖਾਲਸਾ ਰਾਜ ਇਹੋ ਜਿਹਾ ਹੋਏਗਾ। ਜਿਹੜੀ ਤਾਰ ਅਸੀਂ ਹੁਣ ਇਹਨਾਂ ਨੇ ਆ ਪੰਜਾਬ ਦੇ ਵੱਢ ਜਾਓ, ਸਾਡੇ ਨਕਸ਼ੇ ਦੇ ਵਿੱਚ ਦਿੱਲੀ ਤੋਂ ਲੈ ਕੇ ਜਿਹੜੀ ਆ ਉਹ ਵਾਘਾ ਬਾਰਡਰ ਤੱਕ ਆ ਜਿਹੜਾ ਸਾਡਾ ਰਾਜ ਆ, ਅਸੀਂ ਉਹਨੂੰ ਛਡਾਵਾਂਗੇ ਤੇ ਉਹਦੇ ਵਿੱਚੋਂ ਅਸੀਂ ਪ੍ਰੋਸਪੈਰਿਟੀ ਦਾ ਜਿਹੜਾ ਮੈਸੇਜ ਆ ਉਹ ਦੇਵਾਂਗੇ। ਅਸੀਂ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੋ ਦਾ ਜਿਹੜਾ ਦੇਵਾਂਗੇ। ਸਾਡੇ ਕਨਸਟੀਟਿਊਸ਼ਨ ਦੇ ਵਿੱਚ ਜਿਹੜੀ ਤੁਹਾਡੀ ਮੰਨੂ ਵਰਤੀ ਜਿਹੜੀਆਂ ਜਾਤ ਪਾਤ ਦੀਆਂ ਨੀਤੀਆਂ ਉਹਦਾ ਬਿਲਕੁਲ ਸਫਾਇਆ ਹੋਏਗਾ। ਉਹ ਬੇਗਮਪੁਰਾ ਖਾਲਸਾ ਰਾਜ ਹੋਏਗਾ, ਉਹ ਹਲੀਮੀ ਰਾਜ ਹੋਏਗਾ, ਜਿੱਥੇ ਸਾਡੇ ਵਸਿੰਦਿਆਂ ਨੂੰ, ਉਹ ਚਾਹੇ ਸਿੱਖ ਹੋਣ, ਚਾਹੇ ਹਿੰਦੂ ਹੋਣ, ਚਾਹੇ ਮੁਸਲਮਾਨ ਹੋਣ, ਚਾਹੇ ਕ੍ਰਿਸਚੀਅਨ ਹੋਣ ਤੇ ਚਾਹੇ ਕਿਸੇ ਵੀ ਧਰਮ ਨੂੰ ਨਾ ਮੰਨਣ ਵਾਲੇ ਹੋਣ, ਉਹਨਾਂ ਸਾਰਿਆਂ ਦੀ ਜਿਹੜੀ ਸੁਣਵਾਈ ਹੈ ਇਕਸਾਰਤਾ ਦੇ ਨਾਲ ਹੋਊਗੀ ਤੇ ਉਹਨਾਂ ਸਾਰਿਆਂ ਨੂੰ ਰਾਤ ਨੂੰ ਰੱਜ ਕੇ ਰੋਟੀ ਖਾਣ ਦਾ ਜਿਹੜਾ ਮੌਕਾ ਉਹ ਮਿਲੂਗਾ। ਅਸੀਂ ਕਿਸੇ ਦੀ ਤਰੱਕੀ ਦੇ ਉੱਤੇ ਕੋਈ ਪਾਬੰਦੀ ਨਹੀਂ ਲਾਵਾਂਗੇ, ਪਰ ਉਸ ਤੋਂ ਪਹਿਲਾਂ ਸਾਨੂੰ ਲੋੜ ਆ ਅਸੀਂ ਰਲ ਮਿਲ ਕੇ ਇਸ ਗੰਦੇ ਰਜੀਮ ਨੂੰ ਜਿਹੜਾ ਉਸ ਧਰਤੀ ਦੇ ਉੱਤੋਂ ਮਿਟਾਈਏ, ਕਿਉਂਕਿ ਸਿੱਖਾਂ ਨੇ 900 ਸਾਲ ਦੀ ਗੁਲਾਮੀ ਤੋਂ ਬਾਅਦ ਇਹਨਾਂ ਨੂੰ ਆਜ਼ਾਦੀ ਦਾ ਮੂੰਹ ਦਿਖਾਇਆ। ਇਹਨਾਂ ਨੂੰ ਸੋਚ ਲੈਣਾ ਚਾਹੀਦਾ। ਜਦੋਂ ਮੁਗਲ ਕਹਿੰਦੇ ਹੁੰਦੇ ਸੀ ਕਿ ਸਾਡੀ ਸਲਤਨਤ ਦਾ ਕੋਈ ਤੋੜ ਨਹੀਂ, ਤੇ ਗੁਰੂ ਸਾਹਿਬ ਨੇ ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਮੈਸੇਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਲਿਆ ਸੀ, ਉਹਨਾਂ ਨੇ ਤੀਰ ਦੇ ਨਾਲ ਜਿਹੜੀ ਇੱਕ ਘਾਹ ਦੇ ਬੂਟੇ ਦੀ ਜੜ ਪੱਟ ਕੇ ਕਿਹਾ ਸੀ ਕਿ ਮੁਗਲ ਹਕੂਮਤ ਦੀ ਜੜ ਪੱਟੀ ਗਈ ਆ। ਅਸੀਂ ਬਚਾਇਆ ਤੁਹਾਨੂੰ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ। ਅਸੀਂ ਲੜੇ ਆ ਉਹਨਾਂ ਇਰਾਨੀਆਂ ਦੇ ਨਾਲ, ਦਰਾਨੀਆਂ ਦੇ ਨਾਲ, ਅਸੀਂ ਲੜੇ ਆ ਅਫਗਾਨੀਆਂ ਦੇ ਨਾਲ ਤੇ ਅਸੀਂ ਲੜੇ ਆ ਅੰਗਰੇਜ਼ਾਂ ਦੇ ਨਾਲ, ਤਾਂ ਜਾ ਕੇ ਤੁਹਾਨੂੰ ਉੱਥੇ ਕੋਈ ਮਾੜਾ ਮੋਟਾ ਸਿਰ ਚੱਕ ਕੇ ਗਊ ਮੂਤਰ ਪੀਣ ਦੀ ਇਜਾਜ਼ਤ ਉਸ ਧਰਤੀ ਦੇ ਉੱਤੇ ਮਿਲੀ ਹੈ। ਤੁਸੀਂ ਸਾਨੂੰ ਇਹ ਧਮਕੀਆਂ ਦਿੰਦੇ ਹੋ ਕਿ ਤੁਹਾਨੂੰ ਮਾਰ ਦਿਆਂਗੇ, ਤੁਹਾਡੀਆਂ ਫੈਮਲੀਆਂ ਜਿਹੜੀਆਂ ਖਤਮ ਕਰ ਦਿਆਂਗੇ, ਤੁਹਾਡੀਆਂ ਜਾਇਦਾਦਾਂ ਕੁਰਕ ਕਰ ਦਿਆਂਗੇ। ਉਹ ਸਾਡੀ ਲੜਾਈ ਕੋਈ 5-7 ਕਿੱਲੇ ਬਚਾਉਣ ਦੀ ਨਹੀਂ। ਅਸੀਂ ਵਾਰਸ ਹਾਂ ਖਾਲਸਾ ਰਾਜ ਦੇ। ਅਸੀਂ ਉਸ ਧਰਤੀ ਦੇ ਉੱਤੇ ਇਹਨਾਂ ਸਿੱਖਾਂ ਨੂੰ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਵਾਅਦਾ ਕੀਤਾ ਹੈ, ਦਸ਼ਮੇਸ਼ ਪਿਤਾ ਕਲਗੀਧਰ ਨੇ ਵਾਅਦਾ ਕੀਤਾ ਕਿ इन गरीब सिखन को द्यूं पातशाही, ये याद करें हमारी गुरियाई। साडी लड़ाई अपने गुरु दे उन्हां वचनां दे उत्ते पहरा देण दी आ। ਅਸੀਂ ਉਸ ਧਰਤੀ ਦੇ ਰਾਜੇ ਨਹੀਂ ਬਣਨਾ, ਅਸੀਂ ਉੱਥੇ ਹੱਕ ਸੱਚ ਇਨਸਾਫ ਦਾ ਰਾਜ ਕਾਇਮ ਕਰਕੇ ਉਹਦੇ ਪਹਿਰੇਦਾਰ ਬਣਨਾ। ਤੇ ਤੁਹਾਨੂੰ ਅਸੀਂ ਉਸ ਖਿੱਤੇ ਦੇ ਵਿੱਚ ਕਿਤੇ ਵੀ ਨਹੀਂ, ਜਿੱਦਣ ਖਾਲਿਸਤਾਨ ਦਾ ਰਾਜ ਉੱਥੇ ਕਾਇਮ ਹੋ ਗਿਆ, ਅਸੀਂ ਯਾਦ ਕਰਾ ਲਿਆ ਤੇ ਮਨੂਵਾਦ ਦੀਆਂ ਜੜ੍ਹਾਂ ਜਿਹੜੀਆਂ ਅਸੀਂ ਸਾਰੇ ਸਾਊਥ ਇੰਡੀਆ ਸਬ ਕੰਟੀਨੈਂਟ ਤੋਂ ਕੱਟਣੀਆਂ। ਜਿਵੇਂ ਤੁਹਾਨੂੰ ਜੁਰੇਸ਼ੀਆ ਤੋਂ ਧੱਕੇ ਮਾਰ ਕੇ ਤੁਹਾਨੂੰ ਚੋਰਾਂ ਨੂੰ ਇੰਡੀਆ ਨੂੰ ਭੇਜਿਆ ਸੀ, ਉੱਥੇ ਤੁਸੀਂ ਕਬਜ਼ਾ ਕਰ ਲਿਆ ਆਦੀਵਾਸੀਆਂ ਤੇ, ਤੁਹਾਡਾ ਉਹ ਜਿਹੜਾ ਮਨਸੂਬਾ ਉਹ ਵੀ ਅਸੀਂ ਖਤਮ ਕਰਨਾ। ਅੱਜ ਇਹ ਸਿੱਖਾਂ ਨੇ ਜਿਹੜੀ ਵੰਗਾਰ, ਜਿਹੜੀ ਜਲਗਾਰ 1984 ਦੇ ਵਿੱਚ ਸ਼ੁਰੂ ਕੀਤੀ ਆ, ਉਹਦੇ ਚੱਲਦਿਆਂ ਸਾਊਥ ਦੀਆਂ ਸਟੇਟਾਂ ਦੇ ਐਮਪੀ ਭਾਵੇਂ ਉਹ ਕਾਂਗਰਸ ਦੇ ਨਾਲ ਸੰਬੰਧਿਤ ਆ, ਤੁਹਾਡੀ ਪਾਰਲੀਮੈਂਟ ਦੇ ਵਿੱਚ ਖੜ ਕੇ ਅੱਜ ਇਹ ਗੱਲ ਕਹਿੰਦੇ ਆ ਕਿ ਅਸੀਂ ਸਾਊਥ ਇੰਡੀਆ ਦੀਆਂ ਜਿਹੜੀਆਂ 6 ਸਟੇਟਾਂ ਆ ਉਹਨਾਂ ਨੂੰ ਵੱਖਰੀਆਂ ਕਰਕੇ ਆਪਣਾ ਰਾਜ ਕਾਇਮ ਕਰਨਾ। ਅੱਜ ਕਸ਼ਮੀਰ ਵਾਲੇ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਵੱਖਰਾ ਰਾਜ ਕਾਇਮ ਕਰਨਾ। ਅੱਜ 7 ਸਿਸਟਰਸ ਜਿਹੜੀਆਂ ਅਸਾਮ, ਅਰੁਣਾਚਲ, ਉਹ ਸਾਰੀਆਂ 7 ਸਟੇਟਾਂ ਤੁਹਾਡੇ ਖਿਲਾਫ ਲੜ ਰਹੀਆਂ ਕਿ ਸਾਨੂੰ ਸਾਡਾ ਆਪਣਾ ਰਾਜ ਚਾਹੀਦਾ। ਅੱਜ ਛੱਤੀਸਗੜ੍ਹ, ਬਿਹਾਰ, ਝਾਰਖੰਡ, ਮੱਧ ਪ੍ਰਦੇਸ਼ ਤੇ ਉਹ तमाम ਜਿਹੜੀਆਂ ਮੱਧ ਭਾਰਤ ਦੀਆਂ ਸਟੇਟਾਂ, ਉਹਨਾਂ 'ਚ ਮੌਤ ਦੇ ਤੌਰ ਦੇ ਉੱਤੇ ਲੋਕ ਆਦੀਵਾਸੀ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਰਾਜ ਕਾਇਮ ਕਰਨਾ। ਤੇ ਤੁਹਾਡਾ ਇਹ ਜਿਹੜਾ ਰਾਜ ਆ, ਇਹਦੇ ਤੀਖੜੇ ਉੜਦੇ ਤੁਸੀਂ ਹਵਾ ਦੇ ਵਿੱਚ ਦੇਖਿਓ। ਤੇ ਇਹ ਕੰਮ ਜਿਹੜਾ ਅਸੀਂ ਵਿਦਿਨ ਯੂਐਨ ਦੇ ਜਿਹੜੇ ਲਾ ਆ ਉਹਨਾਂ ਦੇ ਅੰਡਰ ਰਹਿ ਕੇ ਕਰਾਂਗੇ ਤੇ ਤੁਹਾਡਾ ਨਾਮੋ ਨਿਸ਼ਾਨ ਉਸ ਧਰਤੀ ਤੋਂ ਮਿਟਾਵਾਂਗੇ। ਸੋ ਇੰਨੀ ਬੇਨਤੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਔਰ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ, ਇਹ ਜਿਹੜੇ ਸਿੱਖਾਂ ਦੀਆਂ ਅਸੀਂ ਤਸਵੀਰਾਂ ਲੈ ਕੇ ਆਏ ਆ, ਇਹਨਾਂ ਲਈ ਤੁਹਾਡੇ ਕੋਲ ਭੀਖ ਮੰਗਣ ਨਹੀਂ ਆਏ। ਅਸੀਂ ਤੁਹਾਨੂੰ ਦੱਸਣ ਆਏ ਆ ਕਿ ਇਹ ਇਕੱਲੇ ਨਹੀਂ,
ਇਹਨਾਂ ਤੇ ਜ਼ੁਲਮ ਢਾਉਣ ਵਾਲਾ ਹਰ ਇੱਕ ਬੰਦਾ ਜਿਹੜਾ ਅਸੀਂ ਉਹਦੀ ਲਿਸਟ ਬਣਾਵਾਂਗੇ ਤੇ ਸਰਕਾਰੇ ਖਾਲਸਾ ਹੋਣ ਦੇ ਵਿੱਚ ਆਉਂਦਿਆਂ ਹੀ ਅਸੀਂ ਜਿਹੜੇ ਜਿਉਂਦੇ ਹੋਏ ਉਹਨਾਂ ਨੂੰ ਬੋਰੀਆਂ 'ਚ ਪਾ ਕੇ ਲਿਆ ਕੇ ਸਜ਼ਾ ਯਾਫਤਾ ਕਰਾਂਗੇ। ਜਿਨ੍ਹਾਂ ਦੀਆਂ ਆਸਤੀਆਂ ਉਸ ਟਾਈਮ ਗੰਗਾ ਦੇ ਵਿੱਚ ਹੋਈਆਂ ਉਹ ਅਸੀਂ ਗੰਗਾ ਦੇ ਵਿੱਚੋਂ ਕੱਢ ਕੇ ਉਹਨਾਂ ਦੇ ਮੁਕੱਦਮੇ ਕਰਾ ਕੇ ਉਹਨਾਂ ਦੇ ਬੁੱਤ ਬਣਾ ਕੇ ਉਹਨਾਂ ਨੂੰ ਫਾਂਸੀਆਂ ਦੇਵਾਂਗੇ। ਇਹ ਸਾਡਾ ਵਾਅਦਾ ਤੁਹਾਡੇ ਨਾਲ ਕਿਤੇ ਨਹੀਂ ਹੋਣੀ। ਅਸੀਂ ਜਿੰਨੇ ਵੀ ਪੁਲਿਸ ਅਫਸਰ ਜਿਨ੍ਹਾਂ ਨੇ ਗੋਲੀ ਮਾਰੀ ਆ ਸ਼ੁਭਕਰਨ ਸਿੰਘ ਦੇ ਉਹਨਾਂ ਦੀਆਂ ਲਿਸਟਾਂ ਵੀ ਅਸੀਂ ਬਣਾਵਾਂਗੇ ਤੇ ਜੇ ਕੋਈ ਸਾਡੇ ਡਿੱਕੇ ਇੱਥੇ ਅਮਰੀਕਾ ਕੈਨੇਡਾ ਜਾਂ ਹੋਰ ਵਿਦੇਸ਼ਾਂ ਦੀਆਂ ਧਰਤੀਆਂ ਤੇ ਚੜ ਗਿਆ ਉਹਨਾਂ ਨੂੰ ਦੱਸਾਂਗੇ ਕਿ ਕਿਸੇ ਸਿੱਖ ਦੇ ਕਤਲ ਦਾ ਇਲਜ਼ਾਮ ਕੀ ਹੁੰਦਾ। ਕਿਤੇ ਇਹ ਨਾ ਸੋਚੋ ਅਸੀਂ ਤੁਹਾਡੇ ਮੂਹਰੇ ਇੱਥੇ ਕੋਈ ਮਿੰਨਤਾਂ ਕਰਨ ਆਏ ਆ ਜਾਂ ਗੜਗੜਾਣ ਆਏ ਆ, ਅਸੀਂ ਵੰਗਾਰਨ ਆਏ ਆ ਤੁਹਾਨੂੰ। ਅਸੀਂ ਤੁਹਾਨੂੰ ਇਹ ਦੱਸਣ ਆਏ ਆ ਕਿ ਜਿੱਥੇ ਤੱਕ ਤੁਹਾਡੀ ਜ਼ਾਲਮ ਹਕੂਮਤ ਦੇ ਹੱਥ ਪੈਰ ਚੱਲਦੇ ਆ ਤੁਸੀਂ ਚਲਾ ਲਓ, ਪਰ ਅਸੀਂ ਇਹਨਾਂ ਕਤਲਾਂ ਦੇ, ਇਹਨਾਂ ਚੱਲ ਰਹੀਆਂ ਕੈਦਾਂ ਦੇ, ਇਹਨਾਂ ਭੁੱਖ ਹੜਤਾਲਾਂ ਦੇ ਜਿਹੜੇ ਸਾਰੇ ਹਿਸਾਬ ਆ ਤੁਹਾਡੇ ਨਾਲ ਕਰਨੇ ਆ। ਉਹਦੇ ਲਈ ਸਾਨੂੰ ਜਿਹੜਾ ਮਰਜ਼ੀ ਰਾਹ ਤਿਆਰ ਕਰਨਾ ਪਵੇ। ਬੋਲੇ ਸੋਨਿਹਾ। ਹੁਣ ਮੈਂ ਬੇਨਤੀ ਕਰਦਾ ਸਰਦਾਰ ਸਤਨਾਮ ਸਿੰਘ ਲੱਖੋਵਾਲ ਜਿਹੜੇ ਦੋ ਸ਼ਬਦ ਕਹਿਣਗੇ। ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਗੁਰੂ ਪਿਆਰਿਓ, ਜਿੰਨੇ ਵੀ ਤੁਸੀਂ ਅੱਜ ਇੰਨੀ ਠੰਡ ਦੇ ਵਿੱਚ ਪਹੁੰਚੇ ਹੋ, ਆਪਣੀਆਂ ਹਾਜ਼ਰੀਆਂ ਇੱਕ ਫਤਿਹ ਦਾ ਜਵਾਬ ਜੋ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਕਿ ਜਦੋਂ ਵੀ ਸਿੱਖ ਨੂੰ ਮਿਲਦਾ ਉਹ ਇੱਕ ਫਤਿਹ ਦੇ ਨਾਲ ਆਪਣੀ ਹਾਜ਼ਰੀ ਲਵਾਉਂਦਾ, ਤਾਂ ਸਾਰੇ ਇੱਕ ਵਾਰੀ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਦੀ ਨੀਂਹ ਰੱਖੀ, ਪਾਂਦੇ ਦੀ ਫੱਟੀ ਤੇ ਇੱਕ ਓੰਕਾਰ ਲਿਖ ਕੇ ਨਾਨਕ ਨਿਰਮਲ ਪੰਥ ਚਲਾਇਆ ਦੇ ਮਹਾਵਾਕ ਅਨੁਸਾਰ ਉਹਨਾਂ ਨੇ ਉਸ ਪੰਥ ਦੀ ਸਿਰਜਣਾ ਕੀਤੀ ਜਿਹੜਾ ਦੁਨੀਆ ਦੇ ਉੱਤੇ तमाम ਵਸਦੇ ਧਰਮਾਂ ਅਤੇ तमाम ਚਲਦੀਆਂ ਸੰਪਰਦਾਵਾਂ ਤੋਂ ਪਰੇ ਹਟ ਕੇ ਇੱਕ ਅਕਾਲ ਪੁਰਖ ਦੀ ਸੇਵਾ ਕਰਨ ਦੇ ਲਈ ਇੱਕ ਵੱਡੀ ਸੋਚ, ਜਿਸ ਸੋਚ ਨੂੰ ਪੂਰਾ ਕਰਨ ਦੇ ਲਈ 239 ਸਾਲ ਦਾ ਸਮਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ 239 ਸਾਲਾਂ ਦੇ ਵਿੱਚ ਇੱਕ ਖਾਲਸੇ ਦਾ ਸਿਰਜਣਾ ਕੀਤੀ। ਪੰਜਾਬ ਦੇ ਵਿੱਚ ਹੋ ਰਹੀਆਂ ਵਧੀਕੀਆਂ ਤੇ ਸਾਡੇ ਬੜੇ ਸਤਿਕਾਰਤ ਸ਼ਹੀਦਾਂ ਨੂੰ ਸ਼ਹੀਦ ਕਰਨ ਵਾਲਿਓ, ਇਸ ਦੁਨੀਆ ਦੇ ਕੋਨੇ ਦੇ ਜਿੱਥੇ ਵੀ ਤੁਸੀਂ ਨਿਗਾਹ ਮਾਰ ਕੇ ਦੇਖੋ, ਜਿਨ੍ਹਾਂ ਨੇ ਵੀ ਸਿੱਖਾਂ ਨੂੰ ਭਾਜੀਆਂ ਪਾਈਆਂ, ਸਿੱਖਾਂ ਨੇ ਉਹ ਭਾਜੀਆਂ ਸਿਰ ਤੇ ਨਹੀਂ ਰੱਖੀਆਂ। ਸਮੇਂ ਦੇ ਨਾਲ ਸਿੱਖਾਂ ਨੇ ਉਹ ਭਾਜੀਆਂ ਮੋੜੀਆਂ। ਸਮਾਂ ਆਏਗਾ ਜਦੋਂ ਤੁਹਾਨੂੰ ਸਿੱਖ ਤੁਹਾਡੇ ਘਰਾਂ ਚੋਂ ਬਾਹਰ ਉਸ ਸਿਧਾਂਤ, ਉਸ ਸੰਵਿਧਾਨ ਨੂੰ ਵੀ ਤੁਸੀਂ ਮੰਨਦੇ ਨਹੀਂ, ਇੱਕ ਅਖੌਤੀ ਸੰਵਿਧਾਨ ਜਿਸ ਸੰਵਿਧਾਨ ਦੇ ਵਿੱਚ ਸਿੱਖਾਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ ਤੇ ਹਿੰਦੂਆਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ। ਜੇ ਤੁਸੀਂ ਇਤਿਹਾਸ ਤੇ ਨਜ਼ਰ ਮਾਰਦੇ ਜਾਂ ਇਤਿਹਾਸ ਪੜ੍ਹਿਆ ਹੁੰਦਾ ਤੇ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਮੰਦਿਰਾਂ ਦੇ ਵਿੱਚ ਜੋ ਅੱਜ ਟੱਲ ਖੜਕਦੇ ਹਨ, ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ ਕੀਤੀ ਹੋਈ ਕੁਰਬਾਨੀ ਦਾ ਤੁਸੀਂ ਇਹ ਅਹਿਸਾਨ ਕੀਤਾ, ਇਹ ਮੁੱਲ ਮੋੜਿਆ ਕਿ ਤੁਸੀਂ ਅਹਿਸਾਨ ਫਰਾਮੋਸ਼ ਹੋ ਗਏ। ਕਿਉਂਕਿ ਇਸ ਧਰਤੀ ਤੇ ਭਾਈ ਗੁਰਦਾਸ ਨੇ ਕਿਹਾ, ਅਕਿਰਤ ਘਣ ਦਾ ਭਾਰ ਇਹ ਧਰਤੀ ਵੀ ਨਹੀਂ ਚੱਲਦੀ, ਕਿਉਂਕਿ ਭਾਰੀ ਭੋਏ ਅਕਿਰਤ ਘਣ ਮੰਦੀ ਹੂੰ ਮੰਦੇ। ਇੱਕ ਸਮਾਂ ਆਏਗਾ ਜਦੋਂ ਤੁਹਾਨੂੰ ਇਹਦਾ ਅਹਿਸਾਸ ਹੋਏਗਾ ਕਿ ਤੁਸੀਂ ਇਸ ਪੰਥ ਦੇ ਨਾਲ ਜਿਹੜਾ ਵੈਰ ਵਿੱਢਿਆ ਆ, ਤੁਹਾਨੂੰ ਆਪਣੀ ਸਹੀ ਔਕਾਤ ਦੇ ਵਿੱਚ ਇਹ ਸਿੱਖ ਲੈ ਕੇ ਆਉਣਗੇ। ਸਮਾਂ ਕਿਸੇ ਦਾ ਮਿੱਤ ਨਹੀਂ ਹੁੰਦਾ। ਤੁਹਾਡੇ ਤੋਂ ਪਹਿਲਾਂ ਬੜੇ ਬਾਦਸ਼ਾਹ ਆਏ, ਬੜੇ ਔਰੰਗੇ ਆਏ, ਜਿਨ੍ਹਾਂ ਨੂੰ 90 ਸਾਲ ਤੱਕ ਕੋਈ ਹਥਿਆਰ ਨਹੀਂ ਕੱਢ ਸਕਿਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਲਿਖ ਕੇ ਜ਼ਫਰਨਾਮਾ ਉਸ ਔਰੰਗੇ ਨੂੰ ਆਪਣੇ ਪਲੰਗ ਤੋਂ ਉੱਠਣ ਦੀ ਹਿੰਮਤ ਹੀ ਨਾ ਰਹੀ, ਕਿਉਂਕਿ ਚੂਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ ਹਲਾਲ ਅਸਤ ਬਰਦਨ ਬਾ ਸ਼ਮਸ਼ੀਰ ਦਸ। ਇਹ ਉਹ ਖਾਲਸਾ
ਜਿਹੜਾ ਤੇਗਾਂ ਚੋਂ ਪੈਦਾ ਹੋਇਆ। ਇਹ ਉਹ ਖਾਲਸਾ ਜਿਹਨੂੰ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੇ ਤੇਰਾ ਕੀਆ ਮਿੱਠਾ ਲੱਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਇਹ ਧੋਖ ਮਾ ਕੇ ਦੱਸ ਦਿੱਤਾ ਕਿ ਤੁਸੀਂ ਕਿਸੇ ਦੇ ਸਕੇ ਨਹੀਂ। ਪਰ ਮੈਂ ਆਪਣੇ ਹਿੰਦੂ ਵੀਰਾਂ ਨੂੰ ਇੱਕ ਬੇਨਤੀ ਕਰਦਾ, ਜਿਸ ਦਿਨ ਇਹ ਹਿੰਦੁਸਤਾਨ ਡਿਕਟੇਟਰਸ਼ਿਪ ਤੇ ਉਤਰੇਗਾ, ਗਰੀਬ ਹਿੰਦੂਆਂ ਨੂੰ ਵੀ ਇਹ ਨਾਸਤੋਂ ਨਬੂਦ ਕਰ ਦੇਵੇਗਾ। ਇਹ ਕਿਸੇ ਦੇ ਸਕੇ ਨਹੀਂ। ਜਿਸ ਕੌਮ ਦੇ ਵਿੱਚ ਇਹਨਾਂ ਨੇ ਆਪਣੇ ਸੰਵਿਧਾਨ ਨੂੰ ਵੀ ਵੰਡੀਆਂ ਪਾ ਕੇ ਰੱਖਿਆ, ਇਹਨਾਂ ਦਾ ਸੰਵਿਧਾਨ ਕਿਸੇ ਨੀਚ ਜਾਤ ਨੂੰ ਆਪਣੇ ਬਰਾਬਰ ਬਿਠਾਉਣ ਦੀ, ਆਪਣੇ ਬਰਾਬਰ ਸੋਭਤ ਦੇ ਵਿੱਚ ਬੈਠਣ ਦੀ ਸ਼ਕਤੀ ਨਹੀਂ ਰੱਖਦਾ। ਇਹ ਗਰੀਬ ਜਾਤਾਂ ਨੂੰ ਕੁਤਲ ਕੇ ਮਸਲ ਕੇ ਖਤਮ ਕਰ ਦੇਣਾ ਚਾਹੁੰਦੇ ਹਨ ਤੇ ਆਪਣੀ ਉੱਚ ਜਾਤੀ ਦਾ ਹੰਕਾਰ ਲੈ ਕੇ ਇਹ ਹਿੰਦੁਸਤਾਨ ਨੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹਨ। ਪਰ ਅਸੀਂ ਦੱਸ ਦਈਏ, ਜਿੰਨੀ ਦੇਰ ਇਸ ਦੁਨੀਆ ਤੇ ਇੱਕ ਵੀ ਸਿੱਖ ਬਚਦਾ, ਪੂਰੀ ਦੁਨੀਆ ਤੇ ਇੱਕ ਵੀ ਸਿੱਖ ਬਚਿਆ, ਤੁਹਾਡੇ ਇਹ ਜਿਹੜੇ ਨਾਕਾਮ ਮਨਸੂਬੇ ਹੈ ਉਹ ਪੂਰੇ ਨਹੀਂ ਹੋਣ ਦੇਣਗੇ। ਦੁਨੀਆ ਦੇ ਵਿੱਚ ਸਿੱਖਾਂ ਦੀਆਂ ਐਗਜ਼ਾਮਪਲਾਂ ਦਿੱਤੀਆਂ ਜਾਂਦੀਆਂ, ਦੁਨੀਆ ਦੇ ਵਿੱਚ ਸਿੱਖਾਂ ਨੂੰ ਸਿੱਖਾਂ ਦੀਆਂ ਕੁਰਬਾਨੀਆਂ ਕਰਕੇ ਯਾਦ ਕੀਤਾ ਜਾਂਦਾ ਤੇ ਸਿੱਖਾਂ ਨੂੰ ਸਿੱਖਾਂ ਦੇ ਕਿਰਦਾਰਾਂ ਕਰਕੇ ਯਾਦ ਕੀਤਾ ਜਾਂਦਾ। ਤੇ ਜੇ ਭਾਈ ਦੀਪ ਸਿੰਘ ਸਿੱਧੂ ਜਿਹਨੂੰ ਤੁਸੀਂ ਸ਼ਹੀਦ ਕੀਤਾ, ਭਾਈ ਹਰਦੀਪ ਸਿੰਘ ਨਿੱਜਰ ਜਿਹਨੂੰ ਤੁਸੀਂ ਸ਼ਹੀਦ ਕੀਤਾ, ਭਾਈ ਪਰਮਜੀਤ ਸਿੰਘ ਪੰਜਵੜ ਜਿਹਨੂੰ ਤੁਸੀਂ ਸ਼ਹੀਦ ਕੀਤਾ, ਮਤਾ ਸੋਚਿਓ ਕਿ ਇਹ ਲਾਈਨਾਂ ਛੋਟੀਆਂ ਹੋਣੀਆਂ, ਇਹ ਲਾਈਨਾਂ ਵੱਡੀਆਂ ਹੋਣੀਆਂ, ਕਿਉਂਕਿ ਸਾਨੂੰ ਸ਼ਹੀਦਾਂ ਨੂੰ ਸਾਨੂੰ ਝੰਜੋੜਾ ਦੇ ਕੇ ਦੁਬਾਰਾ ਫਿਰ ਲੜ ਕੇ ਮਰ ਕੇ ਮਿਟਣ ਕਰਕੇ ਇਸ ਦੁਨੀਆ ਤੇ ਆਪਣੇ ਸਿੱਖਾਂ ਦੀ ਗੱਲ, ਆਪਣੇ ਪੰਜਾਬ ਦੀ ਗੱਲ, ਆਪਣੇ ਪੰਥ ਦੀ ਗੱਲ ਇਦਾਂ ਹੀ ਕਰਦੇ ਰਵਾਂਗੇ। ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਪੈਦਾ ਹੀ ਇਦਾਂ ਕੀਤਾ ਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਇਨ ਗਰੀਬ ਸਿੱਖਣ ਕੋ ਦੂ ਪਾਤਸ਼ਾਹੀ, ਉਹਨੇ ਸਾਨੂੰ ਪਾਤਸ਼ਾਹੀਆਂ ਦਿੱਤੀਆਂ। ਪਰ ਅਸੀਂ ਤੁਹਾਡੇ ਭੁਲੇਖਿਆਂ ਦੇ ਵਿੱਚ ਜੋ 1947 ਵਿੱਚ ਗਲਤੀ ਕੀਤੀ, ਜਦੋਂ ਤੁਸੀਂ ਦਰਬਾਰ ਸਾਹਿਬ ਤੇ ਅਟੈਕ ਕੀਤਾ, ਉਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾ ਵਾਲਿਆਂ ਨੇ ਕੌਮ ਨੂੰ ਨਾਅਰਾ ਦਿੱਤਾ ਸੀ ਕਿ ਜੇ ਇਸ ਹਿੰਦੁਸਤਾਨ ਦੀ ਸਰਕਾਰ ਤੇ ਫੌਜ ਦੇ ਨਾਪਾਕ, ਦੇਖੋ ਤੁਹਾਡੀ ਕਰਤੂਤ, ਤੁਹਾਨੂੰ ਅਸੀਂ ਨਾਪਾਕ ਗਿਣਦੇ ਆ, ਅਸੀਂ ਤੁਹਾਡੀ ਫੌਜ ਨੂੰ ਨਾਪਾਕ ਕਹਿੰਦੇ ਆ। ਸੋ ਉਸ ਨਾਪਾਕ ਫੌਜ ਦੇ ਪੈਰ ਗੁਰੂ ਸਾਹਿਬ ਦੀ ਹਦੂਦ ਅੰਦਰ, ਦਰਬਾਰ ਸਾਹਿਬ ਦੀ ਹਦੂਦ ਅੰਦਰ ਪਏ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਗਈ ਹੈ। ਸੋ ਉਹ ਨੀਂਹ ਨੂੰ ਮਜ਼ਬੂਤ ਕਰਨ ਦੇ ਲਈ ਸਾਡੇ ਸਿਰ, ਸਾਡੀਆਂ ਸ਼ਹਾਦਤਾਂ ਦਿਨ ਬਰ ਦਿਨ ਵਧਣ ਗਈਆਂ, ਇਹ ਕਦੇ ਘਟਣੀਆਂ ਨਹੀਂ। ਸੋ ਆਪਣੇ ਸਿਧਾਂਤ ਨੂੰ, ਆਪਣੇ ਸੰਵਿਧਾਨ ਨੂੰ ਲਾਗੂ ਕਰੋ ਤੇ ਸ਼ਰਮ ਕਰੋ ਜਿਨ੍ਹਾਂ ਨੇ ਤੁਹਾਨੂੰ ਇਸ ਜੋਗੇ ਕੀਤਾ। ਨਹੀਂ ਤਾਂ ਤੁਸੀਂ ਕਦੇ ਵੀ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਆਪਣੀਆਂ ਇੱਜ਼ਤਾਂ ਨਾ ਬਚਾ ਸਕਦੇ ਜੇ ਸਿੱਖ ਤੁਹਾਡੀਆਂ ਟਕੇ ਟਕੇ ਦੇ ਵਿੱਚ ਦੀਆਂ ਹਿੰਦੂ ਕੁੜੀਆਂ ਨੂੰ ਨਾ ਬਚਾਉਂਦੇ। ਕਿਉਂਕਿ ਸਿੱਖਾਂ ਦੇ ਕੋਲ ਜੋ ਸਿਧਾਂਤ ਹੈ ਉਹ ਹੈ ਸਗਲੀ ਧਰਤੀ ਦੇ ਉੱਤੇ, ਉਹ ਬ੍ਰਹਿਮੰਡ ਦੇ ਵਿੱਚ ਜੋ ਖਾਲਸਾ ਰਾਜ ਦੀ ਅਸੀਂ ਗੱਲ ਕਰਦੇ ਹਾਂ, ਜੋ ਬੇਗਮਪੁਰਾ ਸ਼ਹਿਰ ਕੋ ਨਾਉ, ਅਸੀਂ ਕਿਸੇ ਨੂੰ ਉਹਦੀ ਜਾਤ ਕਰਕੇ ਸਤਿਕਾਰ ਨਹੀਂ ਦਿੰਦੇ, ਅਸੀਂ ਹਰ ਕਿਸੇ ਨੂੰ ਉਸ ਦੇ ਕਿਰਦਾਰ ਕਰਕੇ ਸਤਿਕਾਰ ਦਿੰਦੇ ਹਾਂ। ਸਾਡੇ ਵਿੱਚ ਬਹੁਤ ਹਿੰਦੂ ਲੋਕ ਹਨ ਜਿਨ੍ਹਾਂ ਨੇ ਸਮੇਂ-ਸਮੇਂ ਸਿੱਖਾਂ ਦੇ ਨਾਲ ਬਹੁਤ ਵਧੀਆ ਨੀਤੀ ਅਪਣਾਈ, ਬਹੁਤ ਕੁਰਬਾਨੀਆਂ ਕੀਤੀਆਂ। ਸੋ ਉਹਨਾਂ ਹਿੰਦੂਆਂ ਨਾਲ ਸਾਡਾ ਕੋਈ ਵੈਰ ਨਹੀਂ, ਸਾਡਾ ਵੈਰ ਖਾਲਿਸਤਾਨ ਜਿੰਦਾਬਾਦ ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੇਵਲ ਤੇ ਕੇਵਲ ਅਤਿਆਚਾਰ ਤੇ ਜਿਹੜੇ ਜਰਵਾਣੇ ਇਸ ਧਰਤੀ ਦੇ ਉੱਤੇ ਵਸਦੇ ਲੋਕਾਂ ਦੇ ਨਾਲ ਧੱਕੇਸ਼ਾਹੀ ਕਰਨਗੇ, ਡਿਕਟੇਟਰ ਬਣਨਗੇ, ਖਾਲਸਾ ਹਮੇਸ਼ਾ ਉਹਨਾਂ ਤੋਂ ਬਦਲੇ ਲਵੇਗਾ। ਜਿੱਦਾਂ ਪਿਛਲੇ ਇਤਿਹਾਸ ਦੇ ਵਿੱਚ, ਈਵਨ ਕਿ ਤੁਸੀਂ ਜਿਹੜਾ ਸਾਡਾ ਮੌਜੂਦਾ ਇਤਿਹਾਸ ਹੈ ਉਹਨੂੰ ਵੀ ਪੜ੍ਹ ਕੇ ਦੇਖਿਓ, ਕਿਉਂਕਿ ਤੁਸੀਂ ਪੁਰਾਤਨ ਇਤਿਹਾਸ ਤਾਂ ਪੜ੍ਹਿਆ ਹੀ ਨਹੀਂ। ਜੇ ਤੁਸੀਂ ਪੜ੍ਹਿਆ ਹੁੰਦਾ ਤੇ ਤੁਸੀਂ ਸਿੱਖਾਂ ਦੇ ਨਾਲ ਇਦਾਂ ਦੇ ਧੋਖੇ ਨਹੀਂ ਕਰਨੇ ਸੀ। ਸਿੱਖਾਂ ਦੇ ਨਾਲ ਕੀਤੀਆਂ ਤੁਹਾਡੀਆਂ ਦੁਸ਼ਵਾਰੀਆਂ ਤੁਹਾਨੂੰ ਇੱਕ ਦਿਨ ਉੱਥੇ ਖੜਾ ਕਰਨਗੀਆਂ ਜਿੱਥੇ ਤੁਹਾਨੂੰ ਮੰਗਿਆ ਭੀਖ ਵੀ ਨਹੀਂ ਮਿਲਣੀ। ਸੋ ਆਓ, ਸਮਾਂ ਬਹੁਤ ਹੋ ਗਿਆ ਤੁਹਾਡੇ ਇਹ ਹਰ ਸਾਲ ਜਦੋਂ ਵੀ ਸਾਨੂੰ ਮੌਕਾ ਮਿਲਦਾ ਅਸੀਂ ਤੁਹਾਨੂੰ ਲਾਹਨਤਾਂ ਪਾਉਣ ਲਈ ਪਹੁੰਚਦੇ ਆ।
ਤੇ ਪਹੁੰਚਦੇ ਰਵਾਂਗੇ। ਪੂਰੀ ਦੁਨੀਆ ਦੇ ਵਿੱਚ ਸਿੱਖ ਫਾਰ ਜਸਟਿਸ ਲੱਖ ਬੰਦਾ UNO ਦੇ ਵਿੱਚ ਇਹ ਗੱਲ ਪ੍ਰੂਵ ਕਰਦਾ ਆ ਕਿ ਸਿੱਖ ਕੋਈ ਗਿਣਤੀ ਦੇ 5 7 10 ਸਿੰਘ ਨਹੀਂ ਜਿਹੜੇ ਅੱਜ ਤੱਕ ਤੁਸੀਂ ਲੋਕਾਂ ਨੂੰ ਕਹਿੰਦੇ ਰਹੇ ਕਿ 10 ਖਾਲਿਸਤਾਨੀ ਹਨ। ਇਹ ਹਰ ਸਿੱਖ ਜੋ ਸਿੱਖਾਂ ਦੇ ਘਰੇ ਜਨਮਿਆ ਉਹ ਖਾਲਿਸਤਾਨੀ ਹੈ। ਪਤਾ ਨਹੀਂ ਕਿੰਨੇ ਹਿੰਦੂ ਵੀਰ ਇਸ ਅੰਮ੍ਰਿਤ ਨੂੰ ਛਕ ਕੇ ਸਾਡੇ ਨਾਲ ਸ਼ਹਾਦਤਾਂ ਪ੍ਰਾਪਤ ਕੀਤੀਆਂ। ਸੋ ਸਮਾਂ ਬੜਾ ਬਲਵਾਨ ਹੈ, ਰਹੇ ਵਾਸਤੇ ਘੱਟ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਇਹ ਠਹਿਰਨ ਜਾਂਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਸੋ ਅਜੇ ਵੀ ਸਮਾਂ ਆ, ਆਪਣੀ ਸ਼ਰਮ ਕਰੋ ਔਰ ਆਪਣੇ ਸੰਵਿਧਾਨ ਨੂੰ ਇੰਨਾ ਨੀਚੇ ਨਾ ਲੈ ਕੇ ਆਓ ਕਿ ਹਰ ਬੰਦਾ ਤੁਹਾਡੇ ਸੰਵਿਧਾਨ ਤੇ, ਤੁਹਾਡੇ ਕਾਨੂੰਨ ਤੇ, ਤੁਹਾਡੀਆਂ ਕੋਰਟਾਂ ਤੇ, ਤੁਹਾਡੀਆਂ ਕਚਹਿਰੀਆਂ ਤੇ, ਤੁਹਾਡੇ ਇਨਸਾਫ ਖਾਨਿਆਂ ਤੇ ਉਂਗਲੀਆਂ ਕਰਨ। ਸੋ ਆਓ, ਸਮਾਂ ਫਿਰ ਵੀ ਬਲਵਾਨ ਹੈ। ਆਪਣੇ ਆਪ ਨੂੰ ਉਸ ਗੁਰੂ ਦੇ ਦਰ ਤੇ ਜਾ ਕੇ ਨਤਮਸਤਕ ਹੋ ਕੇ ਮਾਫੀਆਂ ਮੰਗ ਕੇ ਤੁਸੀਂ ਸਿੱਖਾਂ ਦੇ ਨਾਲ ਇਨਸਾਫ ਕਰੋ, ਨਹੀਂ ਤੇ ਆਉਣ ਵਾਲਾ ਸਮਾਂ ਸਿੱਖ ਤੁਹਾਡੇ ਤੋਂ ਇਨਸਾਫ ਆਪ ਲੈਣਗੇ। ਆਓ ਸਾਰੇ। ਇਸ ਤੋਂ ਬਾਅਦ ਭਾਈ ਚਰਨਜੀਤ ਸਿੰਘ ਜੀ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੁਸਤਾਨ ਦੀ ਹਕੂਮਤ 47 ਤੋਂ ਲੈ ਕੇ ਅੱਜ ਤੱਕ ਜੋ ਸਿੱਖਾਂ ਦੇ ਨਾਲ ਦੂਜੇ ਦਰਜੇ ਦੇ ਸ਼ਹਿਰੀ ਦਾ ਜ਼ੁਲਮ ਕਰ ਰਹੀ ਆ, ਇਹ ਆਪਣਾ ਹੀ ਕਾਨੂੰਨ ਨੂੰ ਨਹੀਂ ਮੰਨਦੇ ਹੈਗੇ। ਉੱਥੇ ਕੋਈ ਡੈਮੋਕ੍ਰੇਸੀ ਨਹੀਂ, ਡਿਕਟੇਟਰਸ਼ਿਪ ਆ। ਜਿਸ ਤਰ੍ਹਾਂ ਤੁਸੀਂ 47 ਤੋਂ ਲੈ ਕੇ ਅੱਜ ਤੱਕ ਦੇਖਦੇ ਆ ਸਿੱਖਾਂ ਨਾਲ ਧੱਕਾ ਹੁੰਦਾ ਆ। ਜੋ ਸਿੱਖ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦੇ ਹਨ, ਜੇ ਅਸੀਂ ਭਾਈ ਜਸਵੰਤ ਸਿੰਘ ਖਾਲੜਾ ਦੀ ਗੱਲ ਕਰੀਏ, ਉਹਨਾਂ ਨੇ ਕਲਮ ਚੱਕੀ ਸੀ, ਕੋਈ ਅੱਤਵਾਦੀ ਨਹੀਂ ਸੀ। ਉਹਨਾਂ ਨੂੰ ਦੱਸਿਆ ਸੀ ਪੰਜਾਬ ਦੀ ਹਕੂਮਤ ਨੂੰ ਤੇ ਸੈਂਟਰ ਦੀ ਹਕੂਮਤ ਨੂੰ, ਤੁਸੀਂ ਸਿੱਖਾਂ ਦੇ ਨਿਆਣੇ ਜੋ ਸਿਰ ਤੇ ਜਿਹਨਾਂ ਦੇ ਪੱਗ ਬੰਨੀ ਇਹਨਾਂ ਨੂੰ ਚੱਕ ਚੱਕ ਕੇ ਜੋ ਕਿ ਝੂਠੇ ਮੁਕਾਬਲੇ ਬਣਾ ਕੇ ਨਹਿਰਾਂ 'ਚ ਸੱਟ ਦਿੱਤਾ ਤੇ ਮਾਪਿਆਂ ਨੂੰ ਲਾਸ਼ਾਂ ਵੀ ਨਹੀਂ ਮਿਲੀਆਂ। ਤੇ ਆਖਰ ਜਦੋਂ ਉਹ ਸੱਚ ਲੋਕਾਂ ਦੇ ਸਾਹਮਣੇ ਆਇਆ ਤੇ ਹਿੰਦੁਸਤਾਨ ਦੀ ਹਕੂਮਤ ਸੱਚ ਉਹ ਜਿਹੜਾ ਆ ਬਰਦਾਸ਼ਤ ਨਹੀਂ ਹੋਇਆ ਤੇ ਖਾਲੜਾ ਸਾਹਿਬ ਨੂੰ ਵੀ ਦਿਨ ਦਿਹਾੜੇ ਘਰੋਂ ਚੱਕ ਕੇ ਤਸੀਹੇ ਦੇ ਕੇ ਟੁਕੜੇ ਟੁਕੜੇ ਕਰਕੇ ਨਹਿਰ 'ਚ ਬਹਾਤਾ, ਸ਼ਹੀਦ ਕਰ ਦਿੱਤਾ। ਤੇ ਉਹਨਾਂ ਨੇ ਸਿਰਫ ਕਲਮ ਚੱਕੀ ਸੀ ਕਿ ਅੱਤਵਾਦੀ ਨਹੀਂ ਸਨ। ਇਸੇ ਤਰ੍ਹਾਂ ਜਥੇਦਾਰ ਗੁਰਦੇਵ ਸਿੰਘ ਕੌਂਕੇ, ਜਿਨ੍ਹਾਂ ਦੀ ਅੱਜ ਤੱਕ ਹਲੇ FIR ਨਹੀਂ ਹੋਈ, ਉਹਨਾਂ ਨੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਸੀ, ਮਾਈਕ ਚੱਕਿਆ ਸੀ। ਉਹ ਕੌਮ ਦੇ ਜਥੇਦਾਰ ਸਨ ਤੇ ਉਹਨਾਂ ਨੂੰ ਵੀ ਚੱਕ ਕੇ ਉਹ ਪੰਥਕ ਸਰਕਾਰ ਨੇ ਹਿੰਦੁਸਤਾਨ ਦੇ ਕਹਿਣੇ ਤੇ ਸ਼ਹੀਦ ਕਰ ਦਿੱਤਾ। ਤੇ ਇਹ ਜਿਹੜੇ ਸਾਡੇ ਸੂਰਵੀਰ ਯੋਧੇ ਆ, ਇਹਨਾਂ ਨੇ ਕਿਸੇ ਨੇ ਕਲਮ ਚੱਕੀ, ਕਿਸੇ ਨੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਔਰ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ। ਇਸ ਗੱਲ ਨੂੰ ਵੀ ਉਹ ਜੁਰਮ ਸਮਝਦੇ ਸੀ, ਇਹਨਾਂ ਦੇ ਅੱਤਵਾਦੀ ਦਾ ਸਾਫ਼ ਨਹੀਂ ਬਣਿਆ। ਉਸੇ ਹੀ ਲੜੀ ਦੇ ਵਿੱਚ ਸਾਡੇ ਹੋਰ ਸੂਰਬੀਰ ਯੋਧੇ ਜੋ ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ ਜਦੋਂ ਪੰਜਾਬ ਦੇ ਵਿੱਚ ਏਦਾਂ ਜ਼ੁਲਮ ਹੋ ਰਿਹਾ ਸੀ, ਬੇਅੰਤਾ ਬੁੱਚੜ ਕਰ ਰਿਹਾ ਸੀ ਤੇ ਉਹਨੂੰ ਬਣਦੇ ਕਰਮਾਂ ਦੀ ਸਜ਼ਾ ਦਿੱਤੀ, ਕਿਉਂਕਿ ਡਿਕਟੇਟਰਸ਼ਿਪ ਸੀ, ਕਿ ਕਾਨੂੰਨ ਨਾਂ ਦੀ ਚੀਜ਼ ਹੀ ਨਹੀਂ ਸੀਗੀ। ਘਰ ਘਰ ਚੱਕ ਕੇ ਮੁੰਡੇ ਮਾਰ ਦਿੱਤੇ ਤੇ ਉਹਨਾਂ ਨੇ ਇਹਨੂੰ ਸਜ਼ਾ ਦਿੱਤੀ ਤੇ ਉਹ ਜੇਲ੍ਹਾਂ 'ਚ ਬੈਠੇ। ਅੱਜ ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ ਪਰ ਉਹ ਬਾਹਰ ਨਹੀਂ ਆ ਰਿਹਾ। ਬਾਹਰ ਕਿਉਂ ਨਹੀਂ ਆ ਰਿਹਾ? ਹਕੂਮਤ ਕਹਿ ਰਹੀ ਆ ਵੀ ਸਾਡੀ ਹੀਨ ਮੰਨ ਲਓ ਤੇ ਹੀ ਬਾਹਰ ਕੱਢ ਦਿੰਦੇ ਆ, ਕਿਉਂਕਿ ਖਾਲਸਾ ਜਾਂ ਬਾਗੀ ਜਾਂ ਬਾਦਸ਼ਾਹ ਇਹ ਨਹੀਂ ਕਿਸੇ ਦੀ ਮੰਨਦਾ। ਇਹ ਤੁਸੀਂ ਦੇਖਦੇ ਆ ਬੱਬਰ ਖਾਲਸਾ ਦੀ ਲਹਿਰ ਚੱਲੀ ਆ ਪੂਰੇ ਵਰਲਡ ਦੇ ਵਿੱਚ ਤੇ ਉਹਨਾਂ ਨੇ ਇੱਥੋਂ ਜਾ ਕੇ ਵੀ ਜਥੇਦਾਰ ਤਰਵਿੰਦਰ ਸਿੰਘ ਪਰਮਾਰ, ਜੋ ਕਿ ਇੱਥੇ ਸਾਡੇ ਸਿੰਘ ਖੜੇ ਆ, ਸਰਦਾਰ ਸੰਤੋਖ ਸਿੰਘ ਖੇਲਾ, ਇਹਨਾਂ ਦੇ ਨਜ਼ਦੀਕੀ ਸਾਥੀ ਸਨ, ਉਹਨਾਂ ਨੇ ਜਾ ਕੇ ਤੋਂ ਸ਼ਹੀਦੀਆਂ ਦਿੱਤੀਆਂ। ਫਿਰ ਬੰਬੇ ਤੋਂ ਭਾਈ ਸੰਦੀਪ ਸਿੰਘ ਦੀਪ ਸਿੱਧੂ, ਜੋ ਕੋਵਿਡ ਦੁਆਰਾ ਪੰਜਾਬ ਦੇ ਹੱਕਾਂ ਦੀ ਗੱਲ ਲੱਗਾ, ਪੰਜਾਬ ਦੀ ਧਰਤੀ ਤੇ ਆ ਗਿਆ ਸਾਰਾ ਕੁਝ ਛੱਡ ਕੇ, ਔਰ ਉਹ ਸਮਝ ਚੁੱਕਾ ਸੀਗਾ ਵੀ ਸਿੱਖਾਂ ਨੂੰ ਮਾਰ ਮੁਕਾਉਣ ਲਈ ਬੀਜੇਪੀ ਕਿੱਦਾਂ ਤਤਪਰ ਹੋਈ ਆ। ਤੇ ਉਹਨੇ ਲਗਜ਼ਰੀ ਲਾਈਫ ਛੱਡ ਕੇ ਜੇ MP ਜਾਂ ਮੁੱਖ ਮੰਤਰੀ ਵੀ ਬਣਨਾ ਚਾਹੁੰਦਾ ਸੀ, ਉਹ ਬਣ ਸਕਦਾ ਸੀ। ਇੱਕ ਵਰਲਡ ਲੈਵਲ ਦਾ ਵਕੀਲ ਖੜਾ ਛੱਡ ਕੇ ਉਹਦੇ ਅੰਦਰੋਂ ਅਣਖ ਜਾਗ ਗਈ ਵੀ ਭਾਈ ਇਹ ਤਾਂ ਸਾਡੀ ਕੌਮ ਨੂੰ ਮਿਟਾਉਣਾ ਚਾਹੁੰਦੇ ਆ। ਤੇ ਉਸ ਦਾ ਵੀ ਝੂਠਾ ਉਹਨੇ ਕੌਮ ਨੂੰ ਜਾਗਰੂਕ ਕੀਤਾ ਤੇ ਉਸ ਦਾ ਵੀ ਝੂਠਾ ਐਕਸੀਡੈਂਟ ਕਰਾ ਕੇ ਉਹਨੂੰ ਸ਼ਹੀਦ ਕਰ ਦਿੱਤਾ, ਉਹਨੂੰ ਕਤਲ ਕਰ ਦਿੱਤਾ। ਇਹ ਜੋ ਬਾਹਰਲੇ ਮੁਲਕਾਂ 'ਚ ਬੈਠੇ ਜਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਜਥੇਬੰਦੀ ਦੇ ਸਿੰਘ, ਭਾਈ ਅਮਰਪਾਲ ਸਿੰਘ ਜਦੋਂ ਦੁਬਈ ਤੋਂ ਜਾ ਕੇ
ਉੱਥੇ ਜਾ ਕੇ ਪ੍ਰਚਾਰ ਕੀਤਾ। ਪ੍ਰਚਾਰ ਕੀ ਕੀਤਾ? ਸਿੱਖਾਂ ਦੇ ਪੁੱਤਾਂ ਨੂੰ ਸਿੱਖੀ ਨਾਲ ਜੋੜਿਆ ਤੇ ਨਾਲ ਦੀ ਨਾਲ ਜੋ ਚਿੱਟੇ ਦਾ ਵਪਾਰ ਹੋ ਰਿਹਾ ਸੀ ਉਹ ਲੀਡਰਾਂ ਦਾ ਜਾਂ ਹਿੰਦੁਸਤਾਨ ਦੀਆਂ ਏਜੰਸੀਆਂ ਦਾ ਘਟਦਾ ਜਾ ਰਿਹਾ ਸੀ। ਜੋ ਮੌਤਾਂ ਹੋ ਰਹੀਆਂ ਸੀ ਉਹ ਬੰਦ ਹੋਈਆਂ ਸੀ ਤੇ ਹਕੂਮਤ ਨੂੰ ਇਹ ਗੱਲ ਜਿਹੜੀ ਆ ਉਹ ਬਰਦਾਸ਼ਤ ਨਹੀਂ ਹੋਈ ਵੀ ਇਹ ਬੰਦਾ ਜਿਹੜਾ ਇੱਕ 28 ਸਾਲ ਦਾ ਨੌਜਵਾਨ ਬਾਹਰੋਂ ਆ ਕੇ ਇਹ ਕਿੰਨੀ ਪਪੂਲਰ ਹੋ ਗਿਆ ਆ ਔਰ ਸਿੱਖਾਂ ਦੇ ਬੱਚਿਆਂ ਨੂੰ ਇਹ ਜਾਗਰੂਕ ਕਰ ਰਿਹਾ ਆ ਅਸੀਂ ਆਜ਼ਾਦੀ ਕਿੱਦਾਂ ਲੜਨੀ ਆ। ਤੇ ਹਕੂਮਤ ਨੇ ਉਹੀ ਕੁਝ ਕੀਤਾ ਜੋ ਸਾਡੇ ਅੱਗੇ ਜੁਝਾਰੂਆਂ ਨੇ ਕੀਤਾ, ਚਾਹੇ ਉਹ ਜਸਵੰਤ ਸਿੰਘ ਖਾਲੜਾ ਹੋਣ, ਚਾਹੇ ਗੁਰਦੇਵ ਸਿੰਘ ਕੌਂਕੇ ਹੋਣ, ਚਾਹੇ ਜਥੇਦਾਰ ਜਗਤਾਰ ਸਿੰਘ ਹਵਾਰਾ ਉਹਨਾਂ ਦੇ ਸਾਥੀ ਹੋਣ, ਤੇ ਚਾਹੇ ਦੀਪ ਸਿੰਘ ਸਿੱਧੂ ਹੋਵੇ ਤੇ ਚਾਹੇ ਅੰਮ੍ਰਿਤਪਾਲ ਹੋਵੇ। ਹਕੂਮਤ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਕਰਦੀ ਵੀ ਜੋ ਸਿੱਖਾਂ ਦੇ ਹੱਕਾਂ ਦੀ ਗੱਲ ਕਰਦਾ ਆ। ਉੱਥੇ ਡਿਕਟੇਟਰਸ਼ਿਪ, ਉੱਥੇ ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ। ਅੱਜ ਜਿਹੜੇ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਸਿੰਘ ਉੱਥੇ ਭੁੱਖ ਹੜਤਾਲ ਰੱਖੀ ਆ, ਉਹਨਾਂ ਤੇ NSA ਲਾਈ ਆ, ਉਹਨਾਂ ਦਾ ਜ਼ੁਲਮ ਕੀ ਸੀਗਾ? ਉਹਨਾਂ ਦਾ ਇੰਨੇ ਜ਼ੁਲਮ ਸੀਗਾ ਵੀ ਸਿੱਖਾਂ ਨੂੰ, ਸਿੱਖੀ ਦੇ ਬੱਚਿਆਂ ਨੂੰ ਸਿੱਖੀ ਸੁਣਾਉਂਦੇ ਸੀਗੇ। ਇਹ ਤੋਂ ਜ਼ਿਆਦਾ ਉਹਨਾਂ ਦਾ ਕੋਈ ਜ਼ੁਲਮ ਨਹੀਂ ਸੀਗਾ। ਤੋ ਜਿਹੜੀ ਸਾਡੀ ਪੰਜਾਬ ਸਰਕਾਰ ਵਾ, ਜਿਹੜੇ ਲੋਕਾਂ ਨੇ ਇੱਥੋਂ ਵੀ ਆਮ ਆਦਮੀ ਨੂੰ ਜਿਹੜੇ ਘਰਾਂ 'ਚ ਬਾਰ-ਬਾਰ ਕੇ ਸਨਮਾਨਿਤ ਕਰਦੇ ਆ ਤੇ ਕੁਛ ਸਾਡੇ ਇਹ ਗੁਰੂ ਘਰ ਦੇ ਕਮੇਟੀਆਂ ਦੇ ਵੀ ਬੰਦੇ ਆ ਇਹਨਾਂ ਨੂੰ ਸਨਮਾਨਿਤ ਕਰਦੇ ਇੱਥੇ ਆਇਆ ਨੂੰ। ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਆ ਵੀ ਭਾਈ ਤੁਸੀਂ ਉਹਨਾਂ ਨੂੰ ਪੁੱਛੋ ਹੁਣ ਉਹ ਸਰਕਾਰ ਦੇ ਵਿੱਚ ਆ ਵੀ ਤੁਸੀਂ ਸਾਡੇ ਗੱਭਰੂ ਨੌਜਵਾਨ ਮੁੰਡੇ ਜਿਹੜੇ ਆ ਆਪਣੇ ਆਪਣੇ ਇਲਾਕਿਆਂ ਦੇ 92 ਤੁਸੀਂ MLA ਆ, ਆਵਾਜ਼ ਕਿਉਂ ਨਹੀਂ ਉਠਾਉਂਦੇ ਉਹਨਾਂ ਬਾਰੇ? ਤੁਹਾਡਾ ਹੱਕ ਬਣਦਾ ਤੁਸੀਂ ਆਪਣੇ ਇਲਾਕੇ ਦੇ ਜਿਹੜੀ ਆ ਤੁਹਾਡੀ ਲੋਕਾਂ ਨੇ ਵੋਟਾਂ ਪਾਈਆਂ ਪੰਜਾਬ ਦੇ, ਪੰਜਾਬ ਨਾਲ ਖੜਨ ਦਾ ਅੱਜ ਕੋਈ ਨਹੀਂ ਬੋਲ ਰਿਹਾ ਹੈਗਾ। ਸੋ ਸਾਡਾ ਬਾਹਰਲੇ ਸਿੱਖਾਂ ਦਾ ਹਮੇਸ਼ਾ ਇਹੀ ਰਿਹਾ ਆ ਬਈ ਜੋ ਪੰਜਾਬ ਦੇ ਵਿੱਚ ਧਿਰਾਂ ਕੰਮ ਕਰ ਰਹੀਆਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਬਾਸਪਾਲ ਪੰਜਾਬ ਦੇ ਜਾਂ ਹੋਰ ਪੰਥਕ ਧਿਰਾਂ, ਅਸੀਂ ਤਨੋਂ ਮਨੋਂ ਤੁਹਾਨੂੰ ਉਹਨਾਂ ਦਾ ਸਾਥ ਦਿੰਦੇ ਆ। ਜੇ ਰੈਫਰੈਂਡਮ ਦੀ ਗੱਲ ਹੁੰਦੀ ਆ ਦੁਨੀਆ ਭਰ, ਅਸੀਂ ਉਹਦਾ ਵੀ ਸਾਥ ਦਿੰਦੇ ਆ ਔਰ ਸਾਡਾ ਫਰਜ਼ ਬਣਦਾ ਸਾਥ ਦੇਣ ਦਾ, ਆਵਾਜ਼ ਨੂੰ ਬੁਲੰਦ ਰੱਖਣਾ। ਕਿਉਂਕਿ ਇਹ ਜਿਹੜੀ ਆਵਾਜ਼ ਤੁਸੀਂ ਇੱਥੇ ਆ ਕੇ ਇਹਨਾਂ ਦੇ ਹਾਈ ਕਮਿਸ਼ਨ ਸਾਹਮਣੇ ਇਹ ਆਪਾਂ ਬੁਲੰਦ ਕਰਦੇ ਨਾ ਤਾਂ ਜਰੀ ਨਹੀਂ ਜਾਂਦੀ। ਚਾਹੇ ਆਪਾਂ ਗੁਰੂ ਘਰਾਂ ਦੀਆਂ ਸਟੇਜਾਂ 'ਚ ਕਰਦੇ ਆ ਉਹ ਵੀ ਨਾ ਤੋਂ ਜਰੀ ਨਹੀਂ ਜਾਂਦੀ। ਅਸੀਂ ਨਗਰ ਕੀਰਤਨਾਂ 'ਚ ਖਾਲਸਤਾਨ ਦੇ ਝੰਡੇ ਲਾਉਂਦੇ ਨਾ ਤੋਂ ਜਰੀ ਨਹੀਂ ਜਾਂਦੀ ਹੈਗੀ। ਸੋ ਇਹ ਕਹਿੰਦੇ ਆ ਜੀ ਪੰਜਾਬ ਜਾ ਕੇ ਗੱਲ ਕਰੋ, ਤੁਸੀਂ ਵੀ ਉੱਥੇ ਹੀ ਤੁਹਾਨੂੰ ਫੜ ਕੇ ਜੇਲ੍ਹਾਂ 'ਚ ਛੱਡ ਦਈਏ, ਝੂਠੇ ਕੇਸ ਪਾ ਕੇ ਬਾਅਦ ਤੁਹਾਡੀ ਬਾਤ ਨਾ ਪੁੱਛੇ। ਅੰਮ੍ਰਿਤਪਾਲ ਸਿੰਘ ਗਿਆ ਸੀ, ਦੱਸੋ ਕੀ ਕੀਤਾ ਇਹਨਾਂ ਨੇ? ਕੋਈ ਉਹਨਾਂ ਕਤਲ ਕੀਤਾ ਸੀ, ਕੋਈ ਚੋਰੀ ਕੀਤੀ, ਡਕੈਤੀ ਕੀਤੀ, ਕੌਮ ਦੀ ਗੱਲ ਕੀਤੀ ਸੀ। ਕਿਉਂਕਿ ਉੱਥੇ ਕੋਈ ਕਾਨੂੰਨਾਂ ਦੀ ਨੇਮ ਨਹੀਂ, ਡਿਕਟੇਟਰਸ਼ਿਪ ਆ, ਦੁਨੀਆ ਭਰ ਜਾਣ ਚੁੱਕੀ ਹੋਈ ਆ ਕਿਸ ਤਰ੍ਹਾਂ ਇਹਨਾਂ ਨੇ ਸਿੱਖਾਂ ਦੇ ਕਤਲ ਕੀਤੇ। ਇੰਨੀ ਠੰਡ ਦੇ ਵਿੱਚ ਪਹੁੰਚੇ ਹਨ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਅੱਜ ਅਸੀਂ ਆਪਣੇ ਸਿੱਖ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਸਾਥੀਆਂ ਦੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਤੇ ਅਣਮਨੁੱਖੀ ਤਸ਼ੱਦਦ ਕੀਤਾ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ, ਉਸ ਦੇ ਵਿਰੋਧ ਵਿੱਚ ਆਪਾਂ ਇੱਥੇ ਇਕੱਤਰ ਹੋਏ ਹਾਂ। ਸੋ ਸਾਡਾ ਇੱਥੇ ਇਕੱਤਰ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕੋਈ ਭੀਖ ਜਾਂ ਖੈਰਾਤ ਮੰਗ ਰਹੇ ਹਾਂ ਸਰਕਾਰ ਤੋਂ। ਸੋ ਅਸੀਂ ਆਪਣੀ ਜੁਰਤ ਨਾਲ ਆਪਣੇ ਹੱਕ ਇਨਸਾਫ ਲੈਣ ਲਈ, ਧੌਣ ਤੇ ਗੋਡਾ ਰੱਖਣ ਲਈ ਅਸੀਂ ਇੱਥੇ ਪਹੁੰਚੇ ਹਾਂ। ਇੱਕ ਸਮਾਂ ਹੁੰਦਾ ਸੀ ਜਦੋਂ ਮੁਗਲ ਸਾਡੇ ਤੇ ਜ਼ਬਰ ਜ਼ੁਲਮ ਕਰਦੇ ਸੀ ਤੇ ਅਸੀਂ ਕਹਿੰਦੇ ਸੀ ਮੰਨੂ ਸਾਡੀ ਦਾਤਰੀ। ਸੋ ਅੱਜ ਅਸੀਂ ਕਹਾਂਗੇ ਹਿੰਦੂ ਤਵੀ ਹਕੂਮਤ ਸਾਡੀ ਦਾਤਰੀ। ਅਸੀਂ ਹਿੰਦੂ ਤਵੀ ਹਕੂਮਤ ਤੇ ਸੋਏ, ਜਿਉਂ-ਜਿਉਂ ਹਿੰਦੂ ਤਵੀ ਹਕੂਮਤ ਸਾਨੂੰ ਵੱਢਦੀ ਅਸੀਂ ਦੂਣ ਸਵਾਏ ਹੋਏ। ਸੋ ਇੱਕ ਸਮਾਂ ਸੀਗਾ ਕਿ ਜਦੋਂ ਦੁਨੀਆ ਤੇ UNO ਵਰਗੀ ਸੰਸਥਾ, ਰਾਸ਼ਟਰੀ ਸੰਯੁਕਤ ਸੰਗਠਨ ਅਜੇ ਨਹੀਂ ਬਣਿਆ ਸੀ। ਉਹ ਸਮਾਂ ਸੀ ਜਦੋਂ ਸਾਡੇ ਗੁਰੂ ਸਾਹਿਬਾਨਾਂ ਦਾ ਬੰਦ ਕੱਟਿਆ ਗਿਆ, ਚਰਖੜੇ ਤੇ ਚੜੇ ਗਏ, ਆਰਿਆਂ ਨਾਲ ਚਰਾਏ ਗਏ। ਤੇ ਉਹ ਸਮਾਂ ਹੁੰਦਾ ਸੀ ਜਦੋਂ ਰਾਜੇ ਦੇ ਹੁਕਮ ਨੂੰ ਕਾਨੂੰਨ ਮੰਨਿਆ ਜਾਂਦਾ ਸੀ ਤੇ ਰਾਜਾ ਜਿਹਨੂੰ ਚਾਹੇ ਜਦੋਂ ਚਾਹੇ ਉਹਦਾ ਕਤਲ ਕਰ ਦੇਵੇ, ਉਹਨੂੰ ਫਾਂਸੀ ਚਾੜ ਦੇਵੇ ਤੇ ਉਹਨੂੰ ਕੋਈ ਪੁੱਛਣ ਵਾਲਾ ਨਹੀਂ ਸੀਗਾ। ਰਾਸ਼ਟਰੀ ਸੰਯੁਕਤ ਸੰਗਠਨ ਸੰਸਥਾ ਜਿਹੜੀ ਆ ਉਹ ਵੀ ਦੁਨੀਆ ਤੇ ਲਾਗੂ ਹੋ ਗਈ, ਉਹਨਾਂ ਦੇ ਕਾਨੂੰਨ। ਤੇ ਅੱਜ ਜ਼ਿਲ੍ਹਿਆਂ ਦੇ ਵਿੱਚ ਵੀ ਹਿਊਮਨ ਰਾਈਟ ਲਈ ਕਿੰਨੀਆਂ ਜਥੇਬੰਦੀਆਂ ਸੰਸਥਾਵਾਂ ਬਣੀਆਂ ਹਨ। ਹੋਣ ਦੇ ਬਾਵਜੂਦ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਰਗਿਆਂ ਦੇ ਉਹਨਾਂ ਦੇ ਸਾਥੀਆਂ ਦੇ ਕਮਰਿਆਂ ਦੇ ਵਿੱਚ ਕੈਮਰੇ ਲਗਾਏ ਜਾਣ, ਉਹਨਾਂ ਦੇ ਬਾਥਰੂਮਾਂ ਦੇ ਵਿੱਚ ਕੈਮਰੇ ਲਗਾਏ ਜਾਣ। ਉਸ ਦਾ ਕਾਰਨ ਸਿਰਫ ਇਹੀ ਹੈ ਕਿ ਜਦੋਂ ਜਿਹੜੀ ਭਾਰਤੀ ਹਕੂਮਤ ਆ ਪਹਿਲਾਂ ਇਹ ਲਾਲਚ ਦਿੰਦੀ ਹੈ, ਨਹੀਂ ਬਸ ਚਾਹੁੰਦੇ
ਫਿਰ ਇਹ ਉਹਨਾਂ ਨੂੰ ਡਰਾਉਂਦੀ ਆ, ਧਮਕਾਉਂਦੀ ਆ। ਲਾਸਟ ਹੁੰਦਾ ਵੀ ਅਸੀਂ ਕਿਸੇ ਤਰੀਕੇ ਨਾਲ ਇਹਨੂੰ ਬਲੈਕਮੇਲ ਕਰੀਏ। ਸੋ ਬਾਥਰੂਮਾਂ 'ਚ ਕੈਮਰੇ ਫਿੱਟ ਕਰਨ ਦਾ ਮਤਲਬ ਸਿਰਫ ਇੱਕੋ ਹੀ ਆ ਕਿ ਉਹਨਾਂ ਦੀ ਅਸੀਂ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰੀਏ। ਸੋ ਜਿਸ ਦੇ ਵਿਰੋਧ ਵਿੱਚ ਆਪਾਂ ਇਕੱਠੇ ਹੋਏ ਆ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਾਡੇ ਵੀਰ ਭੈਣਾਂ, ਬਜ਼ੁਰਗ, ਮਾਤਾਵਾਂ, ਭਾਈ ਅਮਰਪਾਲ ਸਿੰਘ ਦੇ ਪਰਿਵਾਰ ਅਤੇ ਹੋਰ ਬੰਦੀ ਸਿੰਘ ਜਿਨ੍ਹਾਂ ਨੇ ਉੱਥੇ ਮੋਰਚਾ ਲਾਇਆ, ਅਸੀਂ ਵੀ ਆਪਣੇ ਪਰਿਵਾਰਾਂ, ਰਿਸ਼ਤੇਦਾਰਾਂ ਨੂੰ ਫੋਨ ਕਰਕੇ ਉਸ ਦੀ ਸਹਿਯੋਗ ਕਰੀਏ ਤਾਂ ਕਿ ਅਸੀਂ ਜਿੰਨੇ ਵੀ ਸਾਡੇ ਸਿੱਖ ਉੱਥੇ ਭੁੱਖ ਹੜਤਾਲ ਤੇ ਬੈਠੇ ਹਨ ਤੇ ਜਿਨ੍ਹਾਂ ਦੇ ਵਿੱਚੋਂ ਭਾਈ ਬਸੰਤ ਸਿੰਘ ਜਿਨ੍ਹਾਂ ਨੇ ਪਾਣੀ ਦਾ ਵੀ ਤਿਆਗ ਕੀਤਾ ਹੋਇਆ ਹੈ, ਸੋ ਅਸੀਂ ਖਾਲਸਾ ਜ਼ਾਹਰ ਕਰਦੇ ਹਾਂ ਕਿ ਹੋ ਸਕਦਾ ਕਿ ਉਹਨਾਂ ਦੀ ਜਾਨ ਜਿਹੜੀ ਆ ਖਤਮ ਹੋ ਜਾਵੇ, ਜਿਹਦੇ ਕਰਕੇ ਅਸੀਂ ਭਾਰਤੀ ਹਕੂਮਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਜੇਕਰ ਸਾਡੇ ਕਿਸੇ ਵੀ ਸਿੱਖ ਤੇ ਉਸ ਦੀ ਜਾਨ ਚਲੀ ਗਈ, ਇਸ ਦੀ ਜ਼ਿੰਮੇਵਾਰ ਪੰਜਾਬ ਅਤੇ ਭਾਰਤ ਸਰਕਾਰ ਹੋਵੇਗੀ। ਅੱਜ ਤੁਸੀਂ ਦੇਖੋ ਹਰਿਆਣਾ ਸਰਕਾਰ ਪੰਜਾਬ ਦੇ ਵਿੱਚ ਸਾਡੇ ਕਿਸਾਨਾਂ ਤੇ ਗੋਲੀਆਂ ਚਲਾ ਰਹੀ ਹੈ ਔਰ ਪੰਜਾਬ ਦਾ ਮੁੱਖ ਮੰਤਰੀ ਜਿਸ ਦੇ ਹੱਥਾਂ 'ਚ ਚੂੜੀਆਂ ਤੇ ਮੂੰਹ 'ਚ ਘੁੰਗੜੀਆਂ ਪਾਈਆਂ ਹੋਣ, ਉਹ ਇੱਕ ਵਾਰ ਵੀ ਉਹਦੇ ਜ਼ਮਾਨਤ 'ਚੋਂ ਨਹੀਂ ਨਿਕਲਿਆ ਕਿ ਦੂਸਰੀ ਸਟੇਟ ਦੀ ਜਿਹੜੀ ਪੁਲਿਸ ਆ ਸਾਡੇ ਪੰਜਾਬ ਦੇ ਵਿੱਚ ਐਂਟਰ ਕਿਵੇਂ ਹੋਈ ਆ। ਸੋ ਪੰਜਾਬ ਤੇ ਦਿੱਲੀ ਇਹ ਦੋਵੇਂ ਇਕੱਠੇ ਹਨ ਔਰ ਇਹਨਾਂ ਦੀ ਰਖੇਲ ਬਣ ਕੇ ਉਹ ਵਿਚਰ ਰਿਹਾ ਹੈ ਭਗਵੰਤ ਮਾਨ। ਸੋ ਦੂਸਰੀ ਗੱਲ ਮੈਂ ਦੱਸਣਾ ਚਾਹੁੰਦਾ ਹਾਂ, ਜੇਕਰ ਸਿੱਖ ਕੁਰਬਾਨੀਆਂ ਕਰਕੇ ਇਸ ਹਿੰਦੁਸਤਾਨ ਨੂੰ ਆਜ਼ਾਦ ਨਾ ਕਰਵਾਉਂਦੇ ਤਾਂ ਅੱਜ ਅਮਿਤ ਸ਼ਾਹ, ਨਰਿੰਦਰ ਮੋਦੀ ਔਰ ਜਿੰਨੇ ਵੀ ਕੌਂਸਲਰ ਆ ਤੇ ਇਹਨਾਂ ਨੇ ਅੱਜ ਧੋਤੀਆਂ ਦੀ ਜਗ੍ਹਾ ਸਲਵਾਰਾਂ ਪਾਈਆਂ ਹੋਣੀਆਂ ਸੀ, ਇਹਨਾਂ ਦੇ ਸਿਰਾਂ ਤੇ ਬੋਦੀਆਂ ਜਗ੍ਹਾ ਇਹਨਾਂ ਨੇ ਗੰਜਾ ਕਢਾਈਆਂ ਹੋਣੀਆਂ ਸੀ ਔਰ ਇਹਨਾਂ ਦੀਆਂ ਧੀਆਂ ਭੈਣਾਂ ਨੇ ਸਾੜੀਆਂ ਦੀ ਜਗ੍ਹਾ ਬੁਰਕਿਆਂ ਵਿੱਚ ਹੋਣਾ ਸੀ ਤੇ ਇਹਨਾਂ ਨੇ ਰਾਮ ਰਾਮ ਕਹਿਣ ਦੀ ਬਜਾਏ ਅੱਲਾ ਅੱਲਾ ਕਰਦੇ ਹੋਣਾ ਸੀਗਾ। ਸੋ ਜਿੰਨੇ ਵੀ ਸਾਡੇ ਵੀਰ ਇੱਥੇ ਪਹੁੰਚੇ ਹਨ, ਸੋ ਸਮਾਂ ਬਹੁਤ ਘੱਟ ਹੋਣ ਕਰਕੇ ਮੈਂ ਇੱਥੇ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਟ੍ਰੇਲੀਆ, ਨਿਊਜ਼ੀਲੈਂਡ, ਯੂਰਪ ਸਾਰਾ, ਇੰਗਲੈਂਡ, ਸਾਰੀਆਂ ਦੁਨੀਆ ਦੀਆਂ ਸੁਪਰ ਪਾਵਰ ਤੁਹਾਡੇ ਨਾਲ ਆ ਕੇ ਖੜੀਆਂ। ਨੇਟੋ ਨੇ ਦੁਬਾਰਾ ਖਾਲਿਸਤਾਨ ਦਾ ਨਕਸ਼ਾ ਰਿਲੀਜ਼ ਕਰ ਦਿੱਤਾ ਹੈ। ਖਾਲਸਾ ਜੀ ਹੁਣ ਸਾਡੇ ਹੱਥ ਵਸ ਹੈ, ਅਸੀਂ ਕੀ ਕਰਨਾ ਹੈ। ਸਾਡਾ ਫਰਜ਼ ਬਣਦਾ ਜਿਸ ਵੀ ਤਰੀਕੇ ਨਾਲ ਕੋਈ ਵੀ ਜਥੇਬੰਦੀ ਖਾਲਿਸਤਾਨ ਦੀ ਮੁਹਿੰਮ ਵਿੱਚ ਆਪਣਾ ਹਿੱਸਾ ਪਾਉਂਦੀ ਹੈ, ਯੋਗਦਾਨ ਪਾਉਂਦੀ ਹੈ, ਅਸੀਂ ਉਹਦਾ ਸਹਿਯੋਗ ਦਈਏ। ਸਾਰੀਆਂ ਜਥੇਬੰਦੀਆਂ ਜੋ ਖਾਲਿਸਤਾਨ ਲਈ ਲੜ ਰਹੀਆਂ ਉਹ ਸਾਡੀਆਂ ਨੇ। ਹਰ ਇੱਕ ਜਥੇਬੰਦੀ ਆਪਣੇ ਤਰੀਕੇ ਨਾਲ ਆਪਣੀ ਸੇਵਾ ਵਿੱਚ ਯੋਗਦਾਨ ਪਾ ਰਹੀ ਆ। ਕਿਸੇ ਦੀਆਂ ਲੱਤਾਂ ਨਾ ਖਿੱਚੋ, ਉਹ ਦਿਨ ਦੂਰ ਨਹੀਂ ਜਦੋਂ ਖਾਲਿਸਤਾਨ ਆਜ਼ਾਦ ਹੋ ਜਾਣਾ। ਖਾਲਸਾ ਜੀ ਇਕਮੁੱਠ ਹੋ ਕੇ ਅੱਜ ਚੱਲ ਰਹੇ ਰੈਫਰੈਂਡਮ ਦੇ ਵਿੱਚ ਆਪਣਾ ਯੋਗਦਾਨ ਪਾਈਏ। ਅਮਰੀਕਾ ਦੇ ਵਿੱਚ 30 ਮਾਰਚ ਨੂੰ ਵੋਟਾਂ ਪੈਣੀਆਂ ਨੇ, ਉੱਥੇ ਆਪਾਂ ਵੱਧ ਤੋਂ ਵੱਧ ਦਸੀਏ ਤੇ ਲੋਕਾਂ ਨੂੰ ਅਵੇਅਰਨੈਸ ਕਰੀਏ, ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਨੂੰ ਦਸੀਏ ਵੀ ਵੱਧ ਤੋਂ ਵੱਧ ਵੋਟਾਂ ਵਿੱਚ ਹਿੱਸਾ ਪਾਓ। ਉਹ ਤੋਂ ਬਾਅਦ ਅਲਬਰਟਾ ਵਿੱਚ, ਉਹ ਤੋਂ ਬਾਅਦ ਕਿਵਕ ਦੇ ਵਿੱਚ ਵੋਟਾਂ ਪੈਣੀਆਂ, ਉੱਥੇ ਕਿਵਕ ਦੇ ਮੌਂਟਰੀਅਲ ਵਿੱਚ ਵੋਟਾਂ ਪੈਣਗੀਆਂ। ਆਪਾਂ ਸਾਰਿਆਂ ਨੇ ਵੱਧ ਚੜ ਕੇ ਉੱਥੇ ਹਿੱਸਾ ਲੈਣਾ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਕਮੁੱਠ ਹੋ ਕੇ ਉਸ ਚੱਲ ਰਹੇ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾਈਏ। ਮੈਂ ਕਹਾਂਗਾ ਕਿ ਇਹਨਾਂ ਨੇ ਕਿੰਨੇ ਸਿੰਘ ਸ਼ਹੀਦ ਕੀਤੇ ਨੇ। ਖਾਲਸਾ ਜੀ ਸਾਡੇ ਸਿੰਘ ਸ਼ਹੀਦ ਕੀਤਿਆਂ ਨਹੀਂ ਮੁੱਕਣੇ। ਅਸੀਂ ਉਹਨਾਂ ਚਿਰ ਤੱਕ ਜੰਗ ਨੂੰ ਜਾਰੀ ਰੱਖਣਾ ਜਿੰਨਾ ਚਿਰ ਤੱਕ ਖਾਲਿਸਤਾਨ ਆਜ਼ਾਦ ਨਹੀਂ ਹੋ ਜਾਂਦਾ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਮੈਂ ਨਾਲ ਦੀ ਨਾਲ ਇੱਕ ਗੱਲ ਹੋਰ ਕਹਿ ਦੇਣੀ ਚਾਹੁੰਦਾ ਕਿ ਰਾਤ ਨੂੰ USM ਮੀਡੀਆ ਜੋ ਚੱਲਦਾ ਹੈ ਨਾ, ਉਹ ਬਹੁਤ ਵਧੀਆ ਜਾਣਕਾਰੀ ਦਿੰਦਾ ਹੈ। ਉਹ ਜ਼ਰੂਰ ਦੇਖਿਆ ਕਰੋ, ਸੁਣਿਆ ਕਰੋ। ਐਵਰੀ ਡੇ ਜੋ ਵੀ ਅਪਡੇਟ ਹੁੰਦੀ ਆ ਉੱਤੇ ਉਹ ਦੱਸਿਆ ਕਰਦੇ ਨੇ। ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ। ਮੈਂ ਭਾਈ ਚੇਤਰ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ 2 ਮਿੰਟ ਵਾਸਤੇ ਉਹ ਆਉਣ ਤੇ ਉਹ ਤੋਂ ਬਾਅਦ ਆਪਾਂ ਸਮਾਪਤੀ ਵੱਲ ਨੂੰ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਰਾਜ ਕਰੇਗਾ, ਖਾਲਸਾ ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਅਸਲੀ ਕਾਰੇ ਸ਼ਹੀਦ ਕੀਤਾ। ਉਸ ਤੋਂ ਬਾਅਦ ਹੋਰ ਸਿੰਘਾਂ ਨੂੰ ਵੀ ਇਹਨਾਂ ਨੇ ਸ਼ਹੀਦ ਕਰਨ ਦੀ ਕੋਸ਼ਿਸ਼ ਕੀਤੀ ਹੈ ਜੋ ਫੜੇ ਗਏ ਆ। ਤੋ ਇਹ ਦੁਨੀਆ ਭਰ ਦੇ ਵਿੱਚ ਇਸ ਵੇਲੇ ਹਿੰਦੁਸਤਾਨ ਨੰਗਾ ਹੋ ਚੁੱਕਿਆ। ਉਹ ਦਿਨ ਦੂਰ ਨਹੀਂ ਜਦੋਂ ਹਿੰਦੁਸਤਾਨ ਦੇ ਕਈ ਟੁਕੜੇ ਹੋਣੇ ਆ। ਤੋ ਖਾਲਸਾ ਜੀ ਆਪਾਂ ਇਸੇ ਤਰ੍ਹਾਂ ਹੀ ਸਿੰਘਾਂ ਦੀ ਆਵਾਜ਼ ਨੂੰ ਬਾਹਰਲੇ ਮੁਲਕਾਂ 'ਚ ਬੁਲੰਦ ਕਰਦੇ ਰਹਿਣਾ।
ਤੇ ਏਦਾਂ ਹੀ ਆਪਾਂ ਸਾਥ ਦੇਣਾ ਆ। ਅੱਜ ਜਿੰਨੀਆਂ ਵੀ ਸੰਗਤਾਂ ਵੱਧ ਚੜ ਕੇ ਇੱਥੇ ਆਈਆਂ ਠੰਡ ਦੇ ਵਿੱਚ ਵੀ, ਕਿਉਂਕਿ ਜਜ਼ਬਾ ਹੁੰਦਾ ਆ, ਕੋਈ ਬਿਮਾਰ ਵੀ ਆ ਜਾਂ ਕਿਸੇ ਨੇ ਵੀ ਕੰਮ ਵੀ ਆ, ਪਰ ਜਦੋਂ ਅਸੀਂ ਦੇਖੀਦਾ ਵੀ ਸਾਡੇ ਸਿੰਘ ਭੁੱਖਣ ਪਾਣੇ 25-25 30 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਆ ਜਾਂ ਅੱਜ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਦੇ ਮਾਪੇ ਸੜਕਾਂ ਤੇ ਰੌਂਦੇ ਆ। ਸੋ ਇਸ ਚੀਜ਼ ਨੂੰ ਦੇਖ ਕੇ ਬੰਦਿਆਂ ਦੇ ਅੰਦਰ ਜਜ਼ਬਾ ਹੁੰਦਾ ਆ ਤੇ ਉਹ ਆਉਂਦੇ ਆ। ਸੋ ਇਹ ਜਜ਼ਬਾ ਹੀ ਸਿੱਖ ਕੌਮ ਨੂੰ ਅੱਜ ਤੱਕ ਦੁਨੀਆ ਦੇ ਨਕਸ਼ੇ ਤੋਂ ਜਿਹਦਾ ਰੱਖਿਆ ਆ, ਔਰ ਦੁਸ਼ਮਣ ਨੂੰ ਇਹ ਜਜ਼ਬਾ ਜਿਹੜਾ ਦੁਸ਼ਮਣ ਸਾਡਾ ਭੰਨ ਨਹੀਂ ਸਕਿਆ। ਖਾਲਿਸਤਾਨ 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 Okay, good, good. ਖਾਲਿਸਤਾਨ ਖਾਲਿਸਤਾਨ Whenever we do any demonstrations, everything has to remain on that side. For now, I'm trying to keep people off the road. As you can see, it's very busy. We're trying to get ਖਾਲਿਸਤਾਨ people here to ਖਾਲਿਸਤਾਨ ਖਾਲਿਸਤਾਨ ਬਗੈਰਤਾਂ ਦੇ ਦਰਾਂ ਮੋਰੇ ਆ ਕੇ ਫੇਰ ਗੜਗੜਾਈਏ ਕਿ ਸਾਨੂੰ ਸਾਡੇ ਹੱਕ ਦੇ ਦਿਓ। ਸਾਡੀਆਂ ਸਾਰੀਆਂ ਬਿਮਾਰੀਆਂ ਜਿਹੜੀਆਂ ਪੰਥ ਨੂੰ ਚੁੰਮੜੀਆਂ, ਉਹਦਾ ਇੱਕੋ ਹੀ ਇਲਾਜ ਹੈ, ਉਹ ਹੈ ਆਜ਼ਾਦੀ। ਕੌਮੀ ਖਾਲਿਸਤਾਨ ਦੀ ਆਜ਼ਾਦੀ, ਜਿਹਦਾ ਨਾਂ ਅਸੀਂ ਨਹੀਂ ਰੱਖਿਆ ਤੇ ਨਾ ਕੋਈ ਇਹ ਸਮਝੇ ਕਿ ਇਹਦਾ ਨਾਂ ਕੋਈ ਚੇਂਜ ਕਰ ਸਕਦਾ। ਇਹ ਜਿਹੜਾ ਖਾਲਿਸਤਾਨ ਨਾਂ ਹੈ, ਇਹ ਰੱਖਿਆ ਉਹਨਾਂ ਸਿੰਘਾਂ ਨੇ 2 ਲੱਖ ਤੋਂ ਵੱਧ ਜਿਹੜੇ ਸਿੰਘ ਸਿੰਘਣੀਆਂ ਨੇ ਆਪਣੇ ਸਿਰਾਂ ਦੇ ਜਿਹੜੇ ਠੀਕਰੇ ਆ ਇਸ ਗੰਦੀ ਸਰਕਾਰ ਦੇ ਸਿਰ ਤੇ ਭੰਨੇ ਆ। ਇਹ ਜਿਹੜਾ ਨਾਂ ਰੱਖਿਆ ਉਹਨਾਂ ਸ਼ੂਰਵੀਰ ਯੋਧਿਆਂ ਨੇ, ਜਿਨ੍ਹਾਂ ਨੇ ਇਹ ਕਿਹਾ ਸੀ ਕਿ ਖਾਲਸਾ ਜੀ ਅਸੀਂ ਹਿੰਦੁਸਤਾਨ ਦੇ ਨਾਲ ਰਹਿਣਾ ਚਾਹੁੰਦੇ ਆ ਪਰ ਬਰਾਬਰ ਦੇ ਸ਼ਹਿਰੀ ਬਣ ਕੇ। ਜੇ ਸਾਨੂੰ 2 ਨੰਬਰ ਦੇ ਸ਼ਹਿਰੀ ਬਣਾ ਕੇ ਇਹਨਾਂ ਨੇ ਰੱਖਣਾ ਤੇ ਅਸੀਂ 47 ਵਾਲੀ ਗਲਤੀ ਨਹੀਂ ਕਰਦੇ। ਜੇ ਸਾਨੂੰ ਇਹਨਾਂ ਨੇ ਖਾਲਿਸਤਾਨ ਦੇਣਾ ਤਾਂ ਅਸੀਂ ਜ਼ਰੂਰ ਲਵਾਂਗੇ, ਪਰ ਜੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਉੱਤੇ ਇਸ ਗੰਦੀ ਹਕੂਮਤ ਦੇ ਨਾਪਾਕ ਪੈਰ ਪਏ ਤੇ ਖਾਲਸਾ ਜੀ ਖਾਲਿਸਤਾਨ ਦੀ ਨਹੀਂ ਰੱਖੀ ਜਾਏਗੀ ਤੇ ਇਹਨਾਂ ਦੇ ਨਾਪਾਕ ਪੈਰ ਜਿਹੜੇ 1 ਜੂਨ 1984 ਨੂੰ ਪਏ, 3 ਤਰੀਕ ਨੂੰ ਜਦੋਂ ਇਹਨਾਂ ਨੇ ਗੋਲੀ ਖੋਲੀ 2 ਤਰੀਕ ਨੂੰ, ਤੇ ਸੰਤਾਂ ਦੇ ਇਹ ਆਖਰੀ ਲਫ਼ਜ਼ ਸੀ ਕਿ ਖਾਲਸਾ ਜੀ ਹੁਣ ਇਹਨਾਂ ਦੇ ਨਾਲ ਅਸੀਂ ਨਹੀਂ ਰਹਿ ਸਕਦੇ। ਇਹ ਮਤ ਸਮਝੋ ਕਿ ਅਸੀਂ ਕਿਸੇ ਦੇਸ਼ ਨੂੰ ਤੋੜ ਕੇ ਆਪਣੀ ਆਜ਼ਾਦੀ ਲੈਣਾ ਚਾਹੁੰਦੇ ਆ, ਨਹੀਂ, ਅਸੀਂ ਛਡਾਉਣਾ ਚਾਹੁੰਦੇ ਆ ਉਸ ਮੁਲਕ ਨੂੰ ਜਿਸ ਦੇ ਉੱਤੇ ਇਹਨਾਂ ਨੇ ਬਦਨੀਤੀ ਦੇ ਨਾਲ ਕਬਜ਼ਾ ਕੀਤਾ ਹੋਇਆ। ਸਾਨੂੰ ਮਾਣ ਆ ਉਸ ਪੰਜਾਬ ਤੇ, ਉਹਦੇ ਮਾਲਕ ਇੱਥੇ ਖੜੇ ਆ। ਇਹ ਨਾ ਸਮਝਿਓ ਕਿ ਪ੍ਰੋਟੈਸਟ ਕਰਨ ਆਏ ਆ, ਇਹ ਗਰੀਬ ਲੋਕ ਆ, ਇਹਨਾਂ ਨੂੰ ਪੇਪਰ ਚਾਹੀਦੇ ਨਹੀਂ। ਅਸੀਂ ਉਸ ਪੰਜਾਬ ਦੀ ਵੰਗਾਰ ਲੈ ਕੇ ਆਏ ਆ ਜਿਹਦੀਆਂ ਹੱਦਾਂ ਦਿੱਲੀ ਤੋਂ ਲੈ ਕੇ ਦਰਾਏ ਖੈਬਰ ਤੱਕ ਜਿਹੜੀਆਂ ਪਹੁੰਚੀਆਂ ਹੋਈਆਂ ਸੀ। ਅਸੀਂ ਉਸ ਖਿੱਤੇ ਦੇ ਮਾਲਕ ਆ ਜਿਹਦੀ ਕਰੰਸੀ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਦੇ ਉੱਤੇ ਜਿਹੜਾ ਰਾਜ ਚੱਲ ਰਿਹਾ ਸੀ ਸਰਕਾਰੇ ਖਾਲਸਾ, ਉਹਦਾ 1 ਰੁਪਈਆ ਅਮਰੀਕਾ ਦੇ 17 ਡਾਲਰਾਂ ਦੇ ਬਰਾਬਰ ਸੀ। ਅਸੀਂ ਉਸ ਸਲਤਨਤ ਦੇ ਮਾਲਕ ਖੜੇ ਆ। ਅਸੀਂ ਇੱਥੇ ਤਾਂ ਖੜੇ ਆ ਕਿਉਂਕਿ ਤੁਹਾਡੇ ਮਕਾਰੀ ਭਰੇ ਵਾਅਦਿਆਂ ਨੇ ਸਾਨੂੰ ਧੋਖਾ ਦਿੱਤਾ ਤੇ ਸਾਡਾ ਜਿਹੜਾ ਹੱਸਦਾ ਵਸਦਾ ਰਾਜ ਹੈ ਉਹਨੂੰ ਖੋਹ ਕੇ ਸਾਨੂੰ ਘਸਿਆਰੇ ਬਣਾ ਦਿੱਤਾ। ਪਰ ਅਸੀਂ ਜ਼ਿਆਦਾ ਦੇਰ ਤੁਹਾਡੀ ਇਹ ਜਿਹੜੇ ਜ਼ਾਲਮ ਮਨਸੂਬੇ ਨੇ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ। ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਪੰਜਾਬ ਦੇ ਵਿੱਚ, ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਹਿੰਦੁਸਤਾਨ ਦੇ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਲਗਾਤਾਰਤਾ ਦੇ ਨਾਲ ਚੱਲ ਰਹੀ ਹੈ। ਉਹਦੇ ਚੱਲਦਿਆਂ ਜਿਹੜੀ ਇੰਟਰਨੈਸ਼ਨਲ ਹਮਾਇਤ ਸਾਨੂੰ ਮਿਲੀ ਹੈ ਉਹਦੇ ਨਾਲ ਤੇ ਨਾਲ ਜਿਹੜੀ ਯੂਐਨ ਦੇ ਵਿੱਚ ਸਾਡੀ ਗੱਲ ਹੋਣੀ ਸ਼ੁਰੂ ਹੋਈ ਹੈ ਉਹਦੇ ਨਾਲ ਅਸੀਂ ਤੁਹਾਡੇ ਨਾਪਾਕ ਪੈਰ ਜਿਹੜੇ ਆ ਉਸ ਤੁਫਾਏ ਹਸਤੀ ਤੋਂ ਉੱਥੋਂ ਮਿਟਾ ਕੇ ਦਮ ਲਵਾਂਗੇ। ਉਹਦੇ ਲਈ ਕਿਤੇ ਇਹ ਨਾ ਸੋਚਿਓ ਕਿ ਸ਼ਾਂਤਮਈ ਕਰਦਿਆਂ ਨੇ ਇਹ ਪਤਾ ਨਹੀਂ ਅਸੀਂ ਗਾਂਧੀ ਦੇ ਪੁਜਾਰੀ ਬਣਾ ਦੇਣੇ ਆ। ਸ਼ਾਂਤਮਈ ਸਾਡੀ ਉਦੋਂ ਤੱਕ ਹੈ ਜਦੋਂ ਤੱਕ ਇਹ ਸਾਰੇ ਵਰਲਡ ਨੂੰ ਅਸੀਂ ਆਪਣੇ ਨਾਲ ਖੜਾ ਨਹੀਂ ਕਰ ਲੈਂਦੇ। ਤੇ ਜਿੱਦਣ ਸਰਕਾਰਾਂ ਜਿਵੇਂ ਕੈਨੇਡਾ ਦੀ ਸਾਡੇ ਨਾਲ ਖੜੀ ਹੋਈ ਹੈ, ਅਮਰੀਕਾ ਦੀ ਸਰਕਾਰ ਸਾਡੇ ਨਾਲ ਖੜੀ ਹੋਈ ਹੈ, ਯੂਐਨ ਦੀਆਂ ਕੁਝ ਜਥੇਬੰਦੀਆਂ ਯੂਐਨ ਦੇ ਅੰਡਰ ਚੱਲਣ ਵਾਲੀਆਂ ਸਾਡੇ ਨਾਲ ਖੜੀਆਂ ਹੋਈਆਂ, ਜਦੋਂ ਇਸੇ ਤਰ੍ਹਾਂ
ਸਾਰਾ ਵਰਲਡ ਭਾਰਤ ਤੋਂ ਬਾਅਦ ਭਾਰਤ ਦੀਆਂ ਦੁਸ਼ਮਣ ਤਾਕਤਾਂ ਅਸੀਂ ਕੋਈ ਲੋਕੇ ਨਹੀਂ ਕਹਿੰਦੇ। ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ISI ਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ਕਿ ਇਹ ਵਿਦੇਸ਼ੀ ਏਜੰਟ ਨੇ, ਅਸੀਂ ਏਜੰਟ ਨਹੀਂ। ਅਸੀਂ ਇਹ ਗੱਲ ਲਲਕਾਰ ਕੇ ਕਹਿੰਦੇ ਆ, ਅਸੀਂ ਹਰ ਉਸ ਬਾਹਰਲੀ ਸਰਕਾਰ ਦੇ ਨਾਲ ਕੰਮ ਕਰਾਂਗੇ, ਹਰ ਉਸ ਬਾਹਰਲੀ ਸਰਕਾਰ ਦੇ ਨਾਲ ਰਲ ਕੇ ਚੱਲਾਂਗੇ ਜਿਹੜੀ ਸਾਨੂੰ ਡੈਮੋਕ੍ਰੈਟਿਕ ਪੋਲੀਟੀਕਲ ਜਿਹੜੀ ਆ ਡਿਪਲੋਮੈਟਿਕ ਹਮਾਇਤ ਸਾਡੀ ਸਰਕਾਰੇ ਖਾਲਸਾ ਨੂੰ ਦਊਗੀ। ਸਾਨੂੰ ਕੋਈ ਸੰਗ ਸ਼ਰਮ ਨਹੀਂ ਹੈ, ਅਸੀਂ ਹਰ ਉਸ ਸਰਕਾਰ ਦੇ ਨਾਲ, ਇਹ ਸਾਡੇ ਲਈ ਕੋਈ ਮਿਹਣਾ ਨਹੀਂ। ਜਦੋਂ ਸਾਰੀ ਦੁਨੀਆ ਜਾਪਾਨ ਤੇ ਜਿਹੜਾ ਜਰਮਨ ਦੇ ਖਿਲਾਫ ਲੜ ਰਹੀ ਸੀ, ਹਿਟਲਰ ਦੇ ਖਿਲਾਫ ਲੜ ਰਹੀ ਸੀ, ਤੇ ਤੁਹਾਡੇ ਸੁਭਾਸ਼ ਚੰਦਰ ਬੋਸ ਦੀ ਆਜ਼ਾਦ ਹਿੰਦ ਫੌਜ ਜਾਪਾਨ ਦੇ ਹੱਕ ਦੇ ਵਿੱਚ ਲੜ ਰਹੀ ਸੀ, ਕਿਉਂਕਿ ਤੁਹਾਨੂੰ ਆਜ਼ਾਦੀ ਚਾਹੀਦੀ ਸੀ। ਤੁਹਾਨੂੰ ਆਜ਼ਾਦੀ ਕਿਹਨੂੰ ਚਾਹੀਦੀ ਸੀ ਜਦੋਂ ਤੁਹਾਡਾ ਕੋਈ ਮੁਲਕ ਹੀ ਨਹੀਂ ਸੀ। ਇਹ ਵੱਖ-ਵੱਖ ਹਿੰਦੁਸਤਾਨ ਦੀਆਂ ਰਿਆਸਤਾਂ ਨੂੰ ਤੁਸੀਂ ਟਾਂਕੇ ਲਾ ਕੇ ਇੱਕ ਮੁਲਕ ਬਣਾਇਆ, ਤੇ ਜਦੋਂ ਤੁਸੀਂ ਬਾਹਰਲੀਆਂ ਸਰਕਾਰਾਂ ਦੀ ਮਦਦ ਲੈ ਸਕਦੇ ਸੀ ਉਸ ਵੇਲੇ ਸਾਡਾ ਤਾਂ ਹਸਤਾ ਜਿਹੜਾ ਰਾਜ ਹੈ ਉਹ ਤੁਸੀਂ ਉਜਾੜਿਆ, ਅਸੀਂ ਕਿਉਂ ਨਹੀਂ ਲੈ ਸਕਦੇ? ਸਾਡੇ ਤੇ ਕੀ ਪਾਬੰਦੀ ਆ? ਤੇ ਇੱਕ ਗੱਲ ਮੈਂ ਫੇਰ ਆਪਣੀ ਗੱਲ ਤੇ ਆਵਾਂ, ਜਿਸ ਦਿਨ ਸਾਨੂੰ ਲੱਗਿਆ ਕਿ ਅਸੀਂ ਉਹ ਹਮਾਇਤ ਹੈ ਜਿਹੜੀ ਇੰਟਰਨੈਸ਼ਨਲੀ ਜੁਟਾ ਲਈ ਹੈ, ਫਿਰ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨਾਂ ਅਨੁਸਾਰ ਕਿ ਚੂਕਰ ਅਜ਼ਮਾ ਹੀਲ ਤੇ ਦਰਗੁਜਸ਼ਤ ਹਲਾਲ ਅਸਤ ਹੁਰਦਨ ਵਾ ਸ਼ਮਸ਼ੀਰ ਦੱਸਦੇ ਮਹਾਵਾਕਾਂ ਦੇ ਪਹਿਰਾ ਦਿੰਦੇ ਹੋਏ ਤੁਹਾਨੂੰ ਉਸ ਧਰਤੀ ਤੋਂ ਮਿਟਾ ਦੇਵਾਂਗੇ। ਇਹ ਵਾਅਦਾ ਸਾਡਾ ਤੁਹਾਡੇ ਨਾਲ, ਇਹ ਵਾਅਦਾ ਸਾਡਾ ਆਪਣੇ ਉਹਨਾਂ ਸ਼ਹੀਦਾਂ ਦੇ ਨਾਲ ਜਿਨ੍ਹਾਂ ਦਾ ਕਤਲ ਤੁਸੀਂ ਕੈਨੇਡਾ ਦੀ ਧਰਤੀ ਤੇ ਆ ਕੇ ਵੀ ਕੀਤਾ। ਇਹ ਵਾਅਦਾ ਕਿ ਉਹ ਉਹਦੇ ਮਨੁੱਖੀ ਹੱਕਾਂ ਦੀ ਰਾਖੀ ਕਰੇ, ਪਰ ਤੁਸੀਂ ਸਾਡੇ ਮਨੁੱਖੀ ਹੱਕਾਂ ਦਾ ਜਿਹੜਾ ਘਾਣ ਆ ਕੱਲਾ ਪੰਜਾਬ 'ਚ ਨਹੀਂ ਕਰਦੇ, ਤੁਸੀਂ ਪਾਕਿਸਤਾਨ ਦੇ ਵਿੱਚ ਬੈਠੇ ਸਿੰਘਾਂ ਦੇ ਉੱਤੇ ਗੋਲੀ ਚਲਾ ਕੇ ਵੀ ਕਰਦੇ ਹੋ। ਤੁਸੀਂ ਅਵਤਾਰ ਸਿੰਘ ਖੰਡੇ ਨੂੰ ਇੰਗਲੈਂਡ ਦੇ ਵਿੱਚ ਆਪਣੀਆਂ ਸਪਾਈ ਏਜੰਸੀਆਂ ਰਾਹੀਂ ਗੋਲੀਆਂ ਦੇ ਕੇ ਮਰਵਾ ਰਹੇ ਹੋ। ਤੁਸੀਂ ਗੁਰਪਤਵੰਤ ਸਿੰਘ ਪੰਨੂ ਦੀ ਸਪਾਰੀ FBI ਦੇ ਅੰਡਰਕਵਰ ਏਜੰਟ ਨੂੰ ਦੇ ਕੇ ਕਹਿੰਦੇ ਹੋ ਕਿ ਇਹ ਬੰਦਾ ਮਾਰਨਾ, ਤੇ ਜੇ ਤੂੰ ਇਹ ਬੰਦਾ ਮਾਰਤਾ ਤੈਨੂੰ ਹਰ ਮਹੀਨੇ ਦੇ 3 ਜਾਂ 4 ਟਾਰਗੇਟ ਦੇਵਾਂਗੇ। ਤੁਹਾਡੇ ਇਹ ਜਿਹੜੇ ਜ਼ਾਲਮਾਨਾ ਮਨਸੂਬੇ ਆ, ਤੁਸੀਂ ਸਰਦਾਰ ਹਰਦੀਪ ਸਿੰਘ ਨਿੱਜਰ ਨੂੰ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਸ਼ਹੀਦ ਕੀਤਾ। ਤੁਸੀਂ ਹੋਰ ਸਿੱਖ ਕਾਰਕੁਨਾਂ ਨੂੰ ਡਰਾ ਰਹੇ ਹੋ, ਉਹਨਾਂ ਦੀਆਂ ਪਿੱਛੇ ਬਸਦੀਆਂ ਜਿਹੜੀਆਂ ਫੈਮਲੀਆਂ ਉਹਨਾਂ ਨੂੰ ਡਰਾ ਰਹੇ ਹੋ, ਪਰ ਆ ਸਿੱਖ ਅੱਜ ਫੇਰ ਵੀ ਖੜੇ ਆ। ਸਾਨੂੰ ਕੋਈ ਡਰ ਨਹੀਂ ਤੁਹਾਡੀਆਂ ਗਿੱਦੜ ਧਮਕੀਆਂ ਦਾ। ਔਰ ਮੇਰੀ ਰਿਕਾਰਡਿੰਗ ਤੁਸੀਂ ਕਰ ਰਹੇ ਹੋ, ਮੈਨੂੰ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ, ਦੱਸ ਦਿਓ ਆਪਣੇ ਉਸ ਜਮੂਰੇ ਨੂੰ, ਉਹਦਾ ਮੈਂ ਹਜੇ ਨਾਂ ਨਹੀਂ ਲੈਣਾ, ਬਹੁਤ ਜਲਦੀ ਦੱਸੂਗਾ ਮੈਂ ਆਨਲਾਈਨ ਆ ਕੇ, ਹਜੇ ਨਾਂ ਨਹੀਂ ਲੈਣਾ, ਉਹਨੂੰ ਦੱਸ ਦਿਓ ਮਨਵੀਰ ਸਿੰਘ ਇੱਥੇ ਹੀ ਖੜਾ, ਤੇ ਉਸੇ ਤਰ੍ਹਾਂ ਉਹਦੀ ਆਵਾਜ਼ ਦੇ ਵਿੱਚ ਦਮ ਹੈ, ਤੇਰੇ 'ਚ ਜਿੰਨਾ ਦਮ ਹੈ ਤੂੰ ਲਾ ਲਾ, ਤੇ ਜਿੱਦਣ ਮੇਰੇ ਡਿੱਕੇ ਆਇਆ ਤੇ ਤੇਰੀ ਜੰਮਣ ਵਾਲੀ ਤੈਨੂੰ ਪਛਤਾਊਗੀ, ਉਹਨੂੰ ਦੱਸ ਦਿਓ। ਇਹ ਜਿਹੜਾ ਮੇਰੇ ਖਿਲਾਫ ਤੁਸੀਂ ਕੰਮ ਸ਼ੁਰੂ ਕੀਤਾ, ਮੈਂ ਨਹੀਂ ਟਲਦਾ, ਇੱਥੇ ਹੀ ਖੜਾ ਤੇ ਏਦਾਂ ਹੀ ਜਾਊਂਗਾ। ਜਿੱਥੋਂ ਤੁਹਾਡੀ ਜਿਹੜੀ ਗੋਲੀ ਇੱਧਰ ਨੂੰ ਆਉਣੀ ਆ, ਕੱਲ ਆਉਂਦੀ ਆ, ਅੱਜ ਆਵੇ, ਇਹ ਏਦਾਂ ਹੀ ਆਵਾਜ਼ ਜਿਹੜੀ ਆ ਏਦਾਂ ਹੀ ਗੂੰਜਦੀ ਰਹੂਗੀ, ਤੇ ਮੈਨੂੰ ਇੰਤਜ਼ਾਰ ਹੈ ਤੁਹਾਡੀ ਉਸ ਗੋਲੀ ਦਾ। ਕੱਲ ਮਾਰਦੇ ਆ, ਅੱਜ ਮਾਰ ਲਓ, ਕੋਈ ਫਰਕ ਨਹੀਂ ਪੈਂਦਾ ਇਹ ਜਾਨ ਦਾ ਜਿਹੜੀ ਸਿਰ ਝੁਕਾ ਕੇ ਨਿਕਲੇ। ਔਰ ਮੈਂ ਵਾਅਦਾ ਕਰਦਾ ਆਪਣੀ ਕੌਮ ਦੇ ਨਾਲ, ਤੁਸੀਂ ਇਸੇ ਤਰ੍ਹਾਂ, ਤੁਹਾਨੂੰ ਕੋਈ ਕੁਝ ਕਰਨ ਨੂੰ ਨਹੀਂ ਕਹਿੰਦਾ, ਸ਼ਾਂਤਮਈ ਢੰਗ ਦੇ ਨਾਲ ਆਪਣੀ ਕੌਮ ਦਾ ਸਾਥ ਦਿਓ। ਤੇ ਇਹ ਜਿਹੜੀ ਸਾਡੀ ਦੁਰਦਸ਼ਾ ਹੋ ਰਹੀ ਹੈ, ਸਾਨੂੰ ਅਸਾਈਲਮ ਲੈਣੇ ਪੈ ਰਹੇ ਆ ਇਹਨਾਂ ਮੁਲਕਾਂ ਦੇ ਵਿੱਚ, ਸਾਡਾ ਆਪਣਾ ਪੰਜਾਬ ਇਹੋ ਜਿਹਾ ਹੋਏਗਾ, ਸਾਡਾ ਆਪਣਾ ਖਾਲਿਸਤਾਨ ਖਾਲਸਾ ਰਾਜ ਇਹੋ ਜਿਹਾ ਹੋਏਗਾ, ਜਿਹੜੀ ਤਾਰ ਅਸੀਂ ਹੁਣ ਇਹਨਾਂ ਨੇ ਆ ਪੰਜਾਬ ਦੇ ਵੱਢ ਜਾਓ, ਸਾਡੇ ਨਕਸ਼ੇ ਦੇ ਵਿੱਚ ਦਿੱਲੀ ਤੋਂ ਲੈ ਕੇ ਜਿਹੜੀ ਆ ਉਹ ਵਾਘਾ ਬਾਰਡਰ ਤੱਕ ਆ ਜਿਹੜਾ ਸਾਡਾ ਰਾਜ ਆ, ਅਸੀਂ ਉਹਨੂੰ ਛਡਾਵਾਂਗੇ, ਤੇ ਉਹਦੇ ਵਿੱਚੋਂ ਅਸੀਂ ਪ੍ਰੋਸਪੈਰਿਟੀ ਦਾ ਜਿਹੜਾ ਮੈਸੇਜ ਆ ਉਹ ਦੇਵਾਂਗੇ। ਅਸੀਂ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੋ ਦਾ ਜਿਹੜਾ ਦੇਵਾਂਗੇ। ਸਾਡੇ ਕਨਸਟੀਟਿਊਸ਼ਨ ਦੇ ਵਿੱਚ ਜਿਹੜੀ ਤੁਹਾਡੀ ਮੰਨੂ ਵਰਤੀ ਜਿਹੜੀਆਂ ਜਾਤ ਪਾਤ ਦੀਆਂ ਨੀਤੀਆਂ, ਉਹਦਾ ਬਿਲਕੁਲ ਸਫਾਇਆ ਹੋਏਗਾ। ਉਹ ਬੇਗਮਪੁਰਾ ਖਾਲਸਾ ਰਾਜ ਹੋਏਗਾ, ਉਹ ਹਲੀਮੀ ਰਾਜ ਹੋਏਗਾ, ਜਿੱਥੇ ਸਾਡੇ ਵਸਿੰਦਿਆਂ ਨੂੰ, ਉਹ ਚਾਹੇ ਸਿੱਖ ਹੋਣ, ਚਾਹੇ ਹਿੰਦੂ ਹੋਣ, ਚਾਹੇ ਮੁਸਲਮਾਨ ਹੋਣ,
ਚਾਹੇ ਕ੍ਰਿਸਚੀਅਨ ਹੋਣ ਤੇ ਚਾਹੇ ਕਿਸੇ ਵੀ ਧਰਮ ਨੂੰ ਨਾ ਮੰਨਣ ਵਾਲੇ ਹੋਣ, ਉਹਨਾਂ ਸਾਰਿਆਂ ਦੀ ਜਿਹੜੀ ਸੁਣਵਾਈ ਹੈ ਇਕਸਾਰਤਾ ਦੇ ਨਾਲ ਹੋਊਗੀ ਤੇ ਉਹਨਾਂ ਸਾਰਿਆਂ ਨੂੰ ਰਾਤ ਨੂੰ ਰੱਜ ਕੇ ਰੋਟੀ ਖਾਣ ਦਾ ਜਿਹੜਾ ਮੌਕਾ ਉਹ ਮਿਲੂਗਾ। ਅਸੀਂ ਕਿਸੇ ਦੀ ਤਰੱਕੀ ਦੇ ਉੱਤੇ ਕੋਈ ਪਾਬੰਦੀ ਨਹੀਂ ਲਾਵਾਂਗੇ, ਪਰ ਉਸ ਤੋਂ ਪਹਿਲਾਂ ਸਾਨੂੰ ਲੋੜ ਆ ਅਸੀਂ ਰਲ ਮਿਲ ਕੇ ਇਸ ਗੰਦੇ ਰਜੀਮ ਨੂੰ ਜਿਹੜਾ ਉਸ ਧਰਤੀ ਦੇ ਉੱਤੋਂ ਮਿਟਾਈਏ, ਕਿਉਂਕਿ ਸਿੱਖਾਂ ਨੇ 900 ਸਾਲ ਦੀ ਗੁਲਾਮੀ ਤੋਂ ਬਾਅਦ ਇਹਨਾਂ ਨੂੰ ਆਜ਼ਾਦੀ ਦਾ ਮੂੰਹ ਦਿਖਾਇਆ। ਇਹਨਾਂ ਨੂੰ ਸੋਚ ਲੈਣਾ ਚਾਹੀਦਾ। ਜਦੋਂ ਮੁਗਲ ਕਹਿੰਦੇ ਹੁੰਦੇ ਸੀ ਕਿ ਸਾਡੀ ਸਲਤਨਤ ਦਾ ਕੋਈ ਤੋੜ ਨਹੀਂ, ਤੇ ਗੁਰੂ ਸਾਹਿਬ ਨੇ ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਮੈਸੇਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਲਿਆ ਸੀ, ਉਹਨਾਂ ਨੇ ਤੀਰ ਦੇ ਨਾਲ ਜਿਹੜੀ ਇੱਕ ਘਾਹ ਦੇ ਬੂਟੇ ਦੀ ਜੜ ਪੱਟ ਕੇ ਕਿਹਾ ਸੀ ਕਿ ਮੁਗਲ ਹਕੂਮਤ ਦੀ ਜੜ ਪੱਟੀ ਗਈ ਆ। ਅਸੀਂ ਬਚਾਇਆ ਤੁਹਾਨੂੰ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ। ਅਸੀਂ ਲੜੇ ਆ ਉਹਨਾਂ ਇਰਾਨੀਆਂ ਦੇ ਨਾਲ, ਦਰਾਨੀਆਂ ਦੇ ਨਾਲ, ਅਸੀਂ ਲੜੇ ਆ ਅਫਗਾਨੀਆਂ ਦੇ ਨਾਲ, ਤੇ ਅਸੀਂ ਲੜੇ ਆ ਅੰਗਰੇਜ਼ਾਂ ਦੇ ਨਾਲ, ਤਾਂ ਜਾ ਕੇ ਤੁਹਾਨੂੰ ਉੱਥੇ ਕੋਈ ਮਾੜਾ ਮੋਟਾ ਸਿਰ ਚੱਕ ਕੇ ਗਊ ਮੂਤਰ ਪੀਣ ਦੀ ਇਜਾਜ਼ਤ ਉਸ ਧਰਤੀ ਦੇ ਉੱਤੇ ਮਿਲੀ ਹੈ। ਤੁਸੀਂ ਸਾਨੂੰ ਇਹ ਧਮਕੀਆਂ ਦਿੰਦੇ ਹੋ ਕਿ ਤੁਹਾਨੂੰ ਮਾਰ ਦਿਆਂਗੇ, ਤੁਹਾਡੀਆਂ ਫੈਮਲੀਆਂ ਜਿਹੜੀਆਂ ਖਤਮ ਕਰ ਦਿਆਂਗੇ, ਤੁਹਾਡੀਆਂ ਜਾਇਦਾਦਾਂ ਕੁਰਕ ਕਰ ਦਿਆਂਗੇ। ਉਹ ਸਾਡੀ ਲੜਾਈ ਕੋਈ 5-7 ਕਿੱਲੇ ਬਚਾਉਣ ਦੀ ਨਹੀਂ। ਅਸੀਂ ਵਾਰਸ ਹਾਂ ਖਾਲਸਾ ਰਾਜ ਦੇ। ਅਸੀਂ ਉਸ ਧਰਤੀ ਦੇ ਉੱਤੇ ਇਹਨਾਂ ਸਿੱਖਾਂ ਨੂੰ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਵਾਅਦਾ ਕੀਤਾ ਹੈ, ਦਸ਼ਮੇਸ਼ ਪਿਤਾ ਕਲਗੀਧਰ ਨੇ ਵਾਅਦਾ ਕੀਤਾ ਕਿ इन गरीब सिखन को द्यूं पातशाही ये याद करें हमारी गुरियाई। साडी लड़ाई अपने गुरु दे उन्हां वचनां दे उत्ते पहरा देण दी आ। ਅਸੀਂ ਉਸ ਧਰਤੀ ਦੇ ਰਾਜੇ ਨਹੀਂ ਬਣਨਾ, ਅਸੀਂ ਉੱਥੇ ਹੱਕ ਸੱਚ ਇਨਸਾਫ ਦਾ ਰਾਜ ਕਾਇਮ ਕਰਕੇ ਉਹਦੇ ਪਹਿਰੇਦਾਰ ਬਣਨਾ। ਤੇ ਤੁਹਾਨੂੰ ਅਸੀਂ ਉਸ ਖਿੱਤੇ ਦੇ ਵਿੱਚ ਕਿਤੇ ਵੀ ਨਹੀਂ, ਜਿੱਦਣ ਖਾਲਿਸਤਾਨ ਦਾ ਰਾਜ ਉੱਥੇ ਕਾਇਮ ਹੋ ਗਿਆ, ਅਸੀਂ ਯਾਦ ਕਰਾ ਲਿਆ, ਤੇ ਮਨੂਵਾਦ ਦੀਆਂ ਜੜ੍ਹਾਂ ਜਿਹੜੀਆਂ ਅਸੀਂ ਸਾਰੇ ਸਾਊਥ ਇੰਡੀਆ ਸਬ ਕੰਟੀਨੈਂਟ ਤੋਂ ਪੱਟਣੀਆਂ। ਜਿਵੇਂ ਤੁਹਾਨੂੰ ਜੁਰੇਸ਼ੀਆ ਤੋਂ ਧੱਕੇ ਮਾਰ ਕੇ ਤੁਹਾਨੂੰ ਚੋਰਾਂ ਨੂੰ ਇੰਡੀਆ ਨੂੰ ਭੇਜਿਆ ਸੀ, ਉੱਥੇ ਤੁਸੀਂ ਕਬਜ਼ਾ ਕਰ ਲਿਆ ਆਦੀਵਾਸੀਆਂ ਤੇ, ਤੁਹਾਡਾ ਉਹ ਜਿਹੜਾ ਮਨਸੂਬਾ ਉਹ ਵੀ ਅਸੀਂ ਖਤਮ ਕਰਨਾ। ਅੱਜ ਇਹ ਸਿੱਖਾਂ ਨੇ ਜਿਹੜੀ ਵੰਗਾਰ, ਜਿਹੜੀ ਜਲਗਾਰ 1984 ਦੇ ਵਿੱਚ ਸ਼ੁਰੂ ਕੀਤੀ ਆ, ਉਹਦੇ ਚੱਲਦਿਆਂ ਸਾਊਥ ਦੀਆਂ ਸਟੇਟਾਂ ਦੇ ਐਮਪੀ ਭਾਵੇਂ ਉਹ ਕਾਂਗਰਸ ਦੇ ਨਾਲ ਸੰਬੰਧਿਤ ਆ, ਤੁਹਾਡੀ ਪਾਰਲੀਮੈਂਟ ਦੇ ਵਿੱਚ ਖੜ ਕੇ ਅੱਜ ਇਹ ਗੱਲ ਕਹਿੰਦੇ ਆ ਕਿ ਅਸੀਂ ਸਾਊਥ ਇੰਡੀਆ ਦੀਆਂ ਜਿਹੜੀਆਂ 6 ਸਟੇਟਾਂ ਆ ਉਹਨਾਂ ਨੂੰ ਵੱਖਰੀਆਂ ਕਰਕੇ ਆਪਣਾ ਰਾਜ ਕਾਇਮ ਕਰਨਾ। ਅੱਜ ਕਸ਼ਮੀਰ ਵਾਲੇ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਵੱਖਰਾ ਰਾਜ ਕਾਇਮ ਕਰਨਾ। ਅੱਜ 7 ਸਿਸਟਰਸ ਜਿਹੜੀਆਂ ਅਸਾਮ, ਅਰੁਣਾਚਲ, ਉਹ ਸਾਰੀਆਂ 7 ਸਟੇਟਾਂ ਤੁਹਾਡੇ ਖਿਲਾਫ ਲੜ ਰਹੀਆਂ ਕਿ ਸਾਨੂੰ ਸਾਡਾ ਆਪਣਾ ਰਾਜ ਚਾਹੀਦਾ। ਅੱਜ ਛੱਤੀਸਗੜ੍ਹ, ਬਿਹਾਰ, ਝਾਰਖੰਡ, ਮੱਧ ਪ੍ਰਦੇਸ਼ ਤੇ ਉਹ तमाम ਜਿਹੜੀਆਂ ਮੱਧ ਭਾਰਤ ਦੀਆਂ ਸਟੇਟਾਂ, ਉਹਨਾਂ 'ਚ ਮਾਓਵਾਦ ਦੇ ਤੌਰ ਦੇ ਉੱਤੇ ਲੋਕ ਆਦੀਵਾਸੀ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਰਾਜ ਕਾਇਮ ਕਰਨਾ। ਤੇ ਤੁਹਾਡਾ ਇਹ ਜਿਹੜਾ ਰਾਜ ਆ, ਇਹਦੇ ਪੀਠੜੇ ਉੜਦੇ ਤੁਸੀਂ ਹਵਾ ਦੇ ਵਿੱਚ ਦੇਖਿਓ। ਤੇ ਇਹ ਕੰਮ ਜਿਹੜਾ ਅਸੀਂ ਵਿਦਿਨ ਯੂਐਨ ਦੇ ਜਿਹੜੇ ਲਾ ਆ ਉਹਨਾਂ ਦੇ ਅੰਡਰ ਰਹਿ ਕੇ ਕਰਾਂਗੇ ਤੇ ਤੁਹਾਡਾ ਨਾਮੋ ਨਿਸ਼ਾਨ ਉਸ ਧਰਤੀ ਤੋਂ ਮਿਟਾਵਾਂਗੇ। ਸੋ ਇੰਨੀ ਬੇਨਤੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਔਰ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ, ਇਹ ਜਿਹੜੇ ਸਿੱਖਾਂ ਦੀਆਂ ਅਸੀਂ ਤਸਵੀਰਾਂ ਲੈ ਕੇ ਆਏ ਆ, ਇਹਨਾਂ ਲਈ ਤੁਹਾਡੇ ਕੋਲ ਕੋਈ ਭੀਖ ਮੰਗਣ ਨਹੀਂ ਆਏ। ਅਸੀਂ ਤੁਹਾਨੂੰ ਦੱਸਣ ਆਏ ਆ ਕਿ ਇਹ ਇਕੱਲੇ ਨਹੀਂ, ਇਹਨਾਂ ਤੇ ਜ਼ੁਲਮ ਢਾਉਣ ਵਾਲਾ ਹਰ ਇੱਕ ਬੰਦਾ ਜਿਹੜਾ, ਅਸੀਂ ਉਹਦੀ ਲਿਸਟ ਬਣਾਵਾਂਗੇ ਤੇ ਸਰਕਾਰੇ ਖਾਲਸਾ ਹੋਣ ਦੇ ਵਿੱਚ ਆਉਂਦਿਆਂ ਹੀ ਅਸੀਂ ਜਿਹੜੇ ਜਿਉਂਦੇ ਹੋਏ ਉਹਨਾਂ ਨੂੰ ਬੋਰੀਆਂ 'ਚ ਪਾ ਕੇ ਲਿਆ ਕੇ ਸਜ਼ਾ ਯਾਫਤਾ ਕਰਾਂਗੇ। ਜਿਨ੍ਹਾਂ ਦੀਆਂ ਆਸਤੀਆਂ ਉਸ ਟਾਈਮ ਗੰਗਾ ਦੇ ਵਿੱਚ ਹੋਈਆਂ, ਉਹ ਅਸੀਂ ਗੰਗਾ ਦੇ ਵਿੱਚੋਂ ਕੱਢ ਕੇ ਉਹਨਾਂ ਦੇ ਮੁਕੱਦਮੇ ਕਰਾ ਕੇ ਉਹਨਾਂ ਦੇ ਬੁੱਤ ਬਣਾ ਕੇ ਉਹਨਾਂ ਨੂੰ ਫਾਂਸੀਆਂ ਦੇਵਾਂਗੇ। ਇਹ ਸਾਡਾ ਵਾਅਦਾ ਤੁਹਾਡੇ ਨਾਲ ਕਿਤੇ ਨਹੀਂ ਹੋਣੀ। ਅਸੀਂ ਜਿੰਨੇ ਵੀ ਪੁਲਿਸ ਆਫੀਸਰ ਜਿਨ੍ਹਾਂ ਨੇ ਗੋਲੀ ਮਾਰੀ ਆ ਸ਼ੁਭਕਰਨ ਸਿੰਘ ਦੇ, ਉਹਨਾਂ ਦੀਆਂ ਲਿਸਟਾਂ ਵੀ ਅਸੀਂ ਬਣਾਵਾਂਗੇ। ਤੇ ਜੇ ਕੋਈ ਸਾਡੇ ਡਿੱਕੇ ਇੱਥੇ ਅਮਰੀਕਾ, ਕੈਨੇਡਾ ਜਾਂ ਹੋਰ ਵਿਦੇਸ਼ਾਂ ਦੀਆਂ ਧਰਤੀਆਂ ਤੇ ਚੜ ਗਿਆ, ਉਹਨਾਂ ਨੂੰ ਦੱਸਾਂਗੇ ਕਿ ਕਿਸੇ ਸਿੱਖ ਦੇ ਕਤਲ ਦਾ ਇਲਜ਼ਾਮ ਕੀ ਹੁੰਦਾ। ਕਿਤੇ ਇਹ ਨਾ ਸੋਚੋ ਅਸੀਂ ਤੁਹਾਡੇ ਮੂਹਰੇ ਇੱਥੇ ਕੋਈ ਮਿੰਨਤਾਂ ਕਰਨ ਆਏ ਆ ਜਾਂ ਗੜਗੜਾਣ ਆਏ ਆ। ਅਸੀਂ ਵੰਗਾਰਨ ਆਏ ਆ ਤੁਹਾਨੂੰ
ਅਸੀਂ ਤੁਹਾਨੂੰ ਇਹ ਦੱਸਣ ਆਏ ਹਾਂ ਕਿ ਜਿੱਥੇ ਤੱਕ ਤੁਹਾਡੀ ਜ਼ਾਲਮ ਹਕੂਮਤ ਦੇ ਹੱਥ ਪੈਰ ਚੱਲਦੇ ਆ ਤੁਸੀਂ ਚਲਾ ਲਓ, ਪਰ ਅਸੀਂ ਇਹਨਾਂ ਕਤਲਾਂ ਦੇ, ਇਹਨਾਂ ਚੱਲ ਰਹੀਆਂ ਕੈਦਾਂ ਦੇ, ਇਹਨਾਂ ਭੁੱਖ ਹੜਤਾਲਾਂ ਦੇ ਜਿਹੜੇ ਸਾਰੇ ਹਿਸਾਬ ਆ ਤੁਹਾਡੇ ਨਾਲ ਕਰਨੇ ਆ। ਉਹਦੇ ਲਈ ਸਾਨੂੰ ਜਿਹੜਾ ਮਰਜ਼ੀ ਰਾਹ ਤਿਆਰ ਕਰਨਾ ਪਵੇ। ਬੋਲੇ ਸੋਨਿਹਾ। ਹੁਣ ਮੈਂ ਬੇਨਤੀ ਕਰਦਾ ਸਰਦਾਰ ਸਤਨਾਮ ਸਿੰਘ ਲੱਖੋਵਾਲ ਜਿਹੜੇ ਦੋ ਸ਼ਬਦ ਕਹਿਣ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਗੁਰੂ ਪਿਆਰਿਓ, ਜਿੰਨੇ ਵੀ ਤੁਸੀਂ ਅੱਜ ਇੰਨੀ ਠੰਡ ਦੇ ਵਿੱਚ ਪਹੁੰਚੇ ਹੋ, ਆਪਣੀਆਂ ਹਾਜ਼ਰੀਆਂ ਇੱਕ ਫਤਿਹ ਦਾ ਜਵਾਬ ਜੋ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਕਿ ਜਦੋਂ ਵੀ ਸਿੱਖ ਨੂੰ ਮਿਲਦਾ ਉਹ ਇੱਕ ਫਤਿਹ ਦੇ ਨਾਲ ਆਪਣੀ ਹਾਜ਼ਰੀ ਲਵਾਉਂਦਾ। ਤਾਂ ਸਾਰੇ ਇੱਕ ਵਾਰੀ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਦੀ ਨੀਂਹ ਰੱਖੀ, ਪਾਂਦੇ ਦੀ ਫੱਟੀ ਤੇ ਇੱਕ ਓੰਕਾਰ ਲਿਖ ਕੇ ਨਾਨਕ ਨਿਰਮਲ ਪੰਥ ਚਲਾਇਆ ਦੇ ਮਹਾਵਾਕ ਅਨੁਸਾਰ ਉਹਨਾਂ ਨੇ ਉਸ ਪੰਥ ਦੀ ਸਿਰਜਣਾ ਕੀਤੀ ਜਿਹੜਾ ਦੁਨੀਆ ਦੇ ਉੱਤੇ तमाम ਵਸਦੇ ਧਰਮਾਂ ਅਤੇ तमाम ਚਲਦੀਆਂ ਸੰਪਰਦਾਵਾਂ ਤੋਂ ਪਰੇ ਹਟ ਕੇ ਇੱਕ ਅਕਾਲ ਪੁਰਖ ਦੀ ਸੇਵਾ ਕਰਨ ਦੇ ਲਈ ਇੱਕ ਵੱਡੀ ਸੋਚ, ਜਿਸ ਸੋਚ ਨੂੰ ਪੂਰਾ ਕਰਨ ਦੇ ਲਈ 239 ਸਾਲ ਦਾ ਸਮਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ 239 ਸਾਲਾਂ ਦੇ ਵਿੱਚ ਇੱਕ ਖਾਲਸੇ ਦਾ ਸਿਰਜਣਾ ਕੀਤੀ। ਪੰਜਾਬ ਦੇ ਵਿੱਚ ਹੋ ਰਹੀਆਂ ਵਧੀਕੀਆਂ ਤੇ ਸਾਡੇ ਬੜੇ ਸਤਿਕਾਰਤ ਸ਼ਹੀਦਾਂ ਨੂੰ ਸ਼ਹੀਦ ਕਰਨ ਵਾਲਿਓ, ਇਸ ਦੁਨੀਆ ਦੇ ਕੋਨੇ ਦੇ ਜਿੱਥੇ ਵੀ ਤੁਸੀਂ ਨਿਗਾਹ ਮਾਰ ਕੇ ਦੇਖੋ, ਜਿਨ੍ਹਾਂ ਨੇ ਵੀ ਸਿੱਖਾਂ ਨੂੰ ਭਾਜੀਆਂ ਪਾਈਆਂ, ਸਿੱਖਾਂ ਨੇ ਉਹ ਭਾਜੀਆਂ ਸਿਰ ਤੇ ਨਹੀਂ ਰੱਖੀਆਂ। ਸਮੇਂ ਦੇ ਨਾਲ ਸਿੱਖਾਂ ਨੇ ਉਹ ਭਾਜੀਆਂ ਮੋੜੀਆਂ। ਸਮਾਂ ਆਏਗਾ ਜਦੋਂ ਤੁਹਾਨੂੰ ਸਿੱਖ ਤੁਹਾਡੇ ਘਰਾਂ ਚੋਂ ਬਾਹਰ ਉਸ ਸਿਧਾਂਤ, ਉਸ ਸੰਵਿਧਾਨ ਨੂੰ ਵੀ ਤੁਸੀਂ ਮੰਨਦੇ ਨਹੀਂ। ਇੱਕ ਅਖੌਤੀ ਸੰਵਿਧਾਨ, ਜਿਸ ਸੰਵਿਧਾਨ ਦੇ ਵਿੱਚ ਸਿੱਖਾਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ ਤੇ ਹਿੰਦੂਆਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ। ਜੇ ਤੁਸੀਂ ਇਤਿਹਾਸ ਤੇ ਨਜ਼ਰ ਮਾਰਦੇ ਜਾਂ ਇਤਿਹਾਸ ਪੜ੍ਹਿਆ ਹੁੰਦਾ ਤੇ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਮੰਦਿਰਾਂ ਦੇ ਵਿੱਚ ਜੋ ਅੱਜ ਟੱਲ ਖੜਕਦੇ ਹਨ, ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ ਕੀਤੀ ਹੋਈ ਕੁਰਬਾਨੀ ਦਾ ਤੁਸੀਂ ਇਹ ਅਹਿਸਾਨ ਕੀਤਾ, ਇਹ ਮੁੱਲ ਮੋੜਿਆ ਕਿ ਤੁਸੀਂ ਅਹਿਸਾਨ ਫਰਾਮੋਸ਼ ਹੋ ਗਏ। ਕਿਉਂਕਿ ਇਸ ਧਰਤੀ ਤੇ ਭਾਈ ਗੁਰਦਾਸ ਨੇ ਕਿਹਾ, ਅਕਿਰਤ ਘਣ ਦਾ ਭਾਰ ਇਹ ਧਰਤੀ ਵੀ ਨਹੀਂ ਝੱਲਦੀ, ਕਿਉਂਕਿ ਭਾਰੀ ਭੋਏ ਅਕਿਰਤ ਘਣ ਮੰਦੀ ਹੂੰ ਮੰਦੇ। ਇੱਕ ਸਮਾਂ ਆਏਗਾ ਜਦੋਂ ਤੁਹਾਨੂੰ ਇਹਦਾ ਅਹਿਸਾਸ ਹੋਏਗਾ ਕਿ ਤੁਸੀਂ ਇਸ ਪੰਥ ਦੇ ਨਾਲ ਜਿਹੜਾ ਵੈਰ ਵਿੱਢਿਆ ਆ, ਤੁਹਾਨੂੰ ਆਪਣੀ ਸਹੀ ਔਕਾਤ ਦੇ ਵਿੱਚ ਇਹ ਸਿੱਖ ਲੈ ਕੇ ਆਉਣਗੇ। ਸਮਾਂ ਕਿਸੇ ਦਾ ਮਿੱਤ ਨਹੀਂ ਹੁੰਦਾ। ਤੁਹਾਡੇ ਤੋਂ ਪਹਿਲਾਂ ਬੜੇ ਬਾਦਸ਼ਾਹ ਆਏ, ਬੜੇ ਔਰੰਗੇ ਆਏ, ਜਿਨ੍ਹਾਂ ਨੂੰ 90 ਸਾਲ ਤੱਕ ਕੋਈ ਹਥਿਆਰ ਨਹੀਂ ਕੱਢ ਸਕਿਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਲਿਖ ਕੇ ਜ਼ਫਰਨਾਮਾ ਉਸ ਔਰੰਗੇ ਨੂੰ ਆਪਣੇ ਪਲੰਗ ਤੋਂ ਉੱਠਣ ਦੀ ਹਿੰਮਤ ਹੀ ਨਾ ਰਹੀ, ਕਿਉਂਕਿ ਚੂਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬਰਦਨ ਬਾਰ ਸ਼ਮਸ਼ੀਰ ਦਸ। ਇਹ ਉਹ ਖਾਲਸਾ ਜਿਹੜਾ ਤੇਗਾ ਚੋਂ ਪੈਦਾ ਹੋਇਆ, ਇਹ ਉਹ ਖਾਲਸਾ ਜਿਹਨੂੰ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੇ ਤੇਰਾ ਕੀਆ ਮਿੱਠਾ ਲੱਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਇਹ ਧਰੋਕ ਮਾ ਕੇ ਦੱਸ ਦਿੱਤਾ ਕਿ ਤੁਸੀਂ ਕਿਸੇ ਦੇ ਸਕੇ ਨਹੀਂ। ਪਰ ਮੈਂ ਆਪਣੇ ਹਿੰਦੂ ਵੀਰਾਂ ਨੂੰ ਇੱਕ ਬੇਨਤੀ ਕਰਦਾ, ਜਿਸ ਦਿਨ ਇਹ ਹਿੰਦੁਸਤਾਨ ਡਿਕਟੇਟਰਸ਼ਿਪ ਤੇ ਉਤਰੇਗਾ, ਗਰੀਬ ਹਿੰਦੂਆਂ ਨੂੰ ਵੀ ਇਹ ਨਸਤੋਂ ਨਬੂਦ ਕਰ ਦੇਵੇਗਾ। ਇਹ ਕਿਸੇ ਦੇ ਸਕੇ ਨਹੀਂ। ਜਿਸ ਕੌਮ ਦੇ ਵਿੱਚ ਇਹਨਾਂ ਨੇ ਆਪਣੇ ਸੰਵਿਧਾਨ ਨੂੰ ਵੀ ਵੰਡੀਆਂ ਪਾ ਕੇ ਰੱਖਿਆ, ਇਹਨਾਂ ਦਾ ਸੰਵਿਧਾਨ ਕਿਸੇ ਨੀਚ ਜਾਤ ਨੂੰ ਆਪਣੇ ਬਰਾਬਰ ਬਿਠਾਉਣ ਦੀ, ਆਪਣੇ ਬਰਾਬਰ ਸੋਭਤ ਦੇ ਵਿੱਚ ਬੈਠਣ ਦੀ ਸ਼ਕਤੀ ਨਹੀਂ ਰੱਖਦਾ। ਇਹ ਗਰੀਬ ਜਾਤਾਂ ਨੂੰ ਕੁਤਲ ਕੇ, ਮਸਲ ਕੇ ਖਤਮ ਕਰ ਦੇਣਾ ਚਾਹੁੰਦੇ ਹਨ ਤੇ ਆਪਣੀ ਉੱਚ ਜਾਤੀ ਦਾ ਹੰਕਾਰ ਲੈ ਕੇ ਇਹ ਹਿੰਦੁਸਤਾਨ ਨੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹਨ। ਪਰ ਅਸੀਂ ਦੱਸ ਦਈਏ
ਜਿੰਨੀ ਦੇਰ ਇਸ ਦੁਨੀਆ ਤੇ ਇੱਕ ਵੀ ਸਿੱਖ ਬਚਦਾ, ਪੂਰੀ ਦੁਨੀਆ ਤੇ ਇੱਕ ਵੀ ਸਿੱਖ ਬਚਿਆ, ਤੁਹਾਡੇ ਇਹ ਜਿਹੜੇ ਨਾਕਾਮ ਮਨਸੂਬੇ ਹੈ ਉਹ ਪੂਰੇ ਨਹੀਂ ਹੋਣ ਦੇਣਗੇ। ਦੁਨੀਆ ਦੇ ਵਿੱਚ ਸਿੱਖਾਂ ਦੀਆਂ ਐਗਜ਼ਾਮਪਲਾਂ ਦਿੱਤੀਆਂ ਜਾਂਦੀਆਂ, ਦੁਨੀਆ ਦੇ ਵਿੱਚ ਸਿੱਖਾਂ ਨੂੰ ਸਿੱਖਾਂ ਦੀਆਂ ਕੁਰਬਾਨੀਆਂ ਕਰਕੇ ਯਾਦ ਕੀਤਾ ਜਾਂਦਾ ਤੇ ਸਿੱਖਾਂ ਨੂੰ ਸਿੱਖਾਂ ਦੇ ਕਿਰਦਾਰਾਂ ਕਰਕੇ ਯਾਦ ਕੀਤਾ ਜਾਂਦਾ। ਤੇ ਜੇ ਭਾਈ ਦੀਪ ਸਿੰਘ ਸਿੱਧੂ ਜਿਹਨੂੰ ਤੁਸੀਂ ਸ਼ਹੀਦ ਕੀਤਾ, ਭਾਈ ਹਰਦੀਪ ਸਿੰਘ ਨਿੱਜਰ ਜਿਹਨੂੰ ਤੁਸੀਂ ਸ਼ਹੀਦ ਕੀਤਾ, ਭਾਈ ਪਰਮਜੀਤ ਸਿੰਘ ਪੰਜਵੜ ਜਿਹਨੂੰ ਤੁਸੀਂ ਸ਼ਹੀਦ ਕੀਤਾ, ਮਤਾ ਸੋਚਿਓ ਕਿ ਇਹ ਲਾਈਨਾਂ ਛੋਟੀਆਂ ਹੋਣੀਆਂ, ਇਹ ਲਾਈਨਾਂ ਵੱਡੀਆਂ ਹੋਣੀਆਂ, ਕਿਉਂਕਿ ਸਾਨੂੰ ਸ਼ਹੀਦਾਂ ਨੂੰ ਸਾਨੂੰ ਝੰਜੋੜਾ ਦੇ ਕੇ ਦੁਬਾਰਾ ਫਿਰ ਲੜ ਕੇ ਮਰ ਕੇ ਮਿਟਣ ਕਰਕੇ ਇਸ ਦੁਨੀਆ ਤੇ ਆਪਣੇ ਸਿੱਖਾਂ ਦੀ ਗੱਲ, ਆਪਣੇ ਪੰਜਾਬ ਦੀ ਗੱਲ, ਆਪਣੇ ਪੰਥ ਦੀ ਗੱਲ ਇਦਾਂ ਹੀ ਕਰਦੇ ਰਵਾਂਗੇ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਪੈਦਾ ਹੀ ਇਦਾਂ ਕੀਤਾ ਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਇਨ ਗਰੀਬ ਸਿੱਖਣ ਕੋ ਦੂ ਪਾਤਸ਼ਾਹੀ, ਉਹਨੇ ਸਾਨੂੰ ਪਾਤਸ਼ਾਹੀਆਂ ਦਿੱਤੀਆਂ, ਪਰ ਅਸੀਂ ਤੁਹਾਡੇ ਭੁਲੇਖਿਆਂ ਦੇ ਵਿੱਚ ਜੋ 1947 ਵਿੱਚ ਗਲਤੀ ਕੀਤੀ, ਜਦੋਂ ਤੁਸੀਂ ਦਰਬਾਰ ਸਾਹਿਬ ਤੇ ਅਟੈਕ ਕੀਤਾ, ਉਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਨੇ ਕੌਮ ਨੂੰ ਨਾਅਰਾ ਦਿੱਤਾ ਸੀ ਕਿ ਜੇ ਇਸ ਹਿੰਦੁਸਤਾਨ ਦੀ ਸਰਕਾਰ ਤੇ ਫੌਜ ਦੇ ਨਾਪਾਕ, ਦੇਖੋ ਤੁਹਾਡੀ ਕਰਤੂਤ, ਤੁਹਾਨੂੰ ਅਸੀਂ ਨਾਪਾਕ ਗਿਣਦੇ ਆ, ਅਸੀਂ ਤੁਹਾਡੀ ਫੌਜ ਨੂੰ ਨਾਪਾਕ ਕਹਿੰਦੇ ਆ। ਸੋ ਉਸ ਨਾਪਾਕ ਫੌਜ ਦੇ ਪੈਰ ਗੁਰੂ ਸਾਹਿਬ ਦੀ ਹਦੂਦ ਅੰਦਰ, ਦਰਬਾਰ ਸਾਹਿਬ ਦੀ ਹਦੂਦ ਅੰਦਰ ਪਏ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਗਈ ਹੈ। ਸੋ ਉਹ ਨੀਂਹ ਨੂੰ ਮਜ਼ਬੂਤ ਕਰਨ ਦੇ ਲਈ ਸਾਡੇ ਸਿਰ, ਸਾਡੀਆਂ ਸ਼ਹਾਦਤਾਂ ਦਿਨ ਬਰ ਦਿਨ ਵਧਣ ਗਈਆਂ, ਇਹ ਕਦੇ ਘਟਣੀਆਂ ਨਹੀਂ। ਸੋ ਆਪਣੇ ਸਿਧਾਂਤ ਨੂੰ, ਆਪਣੇ ਸੰਵਿਧਾਨ ਨੂੰ ਲਾਗੂ ਕਰੋ ਤੇ ਸ਼ਰਮ ਕਰੋ ਜਿਨ੍ਹਾਂ ਨੇ ਤੁਹਾਨੂੰ ਇਸ ਜੋਗੇ ਕੀਤਾ, ਨਹੀਂ ਤਾਂ ਤੁਸੀਂ ਕਦੇ ਵੀ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਆਪਣੀਆਂ ਇੱਜ਼ਤਾਂ ਨਾ ਬਚਾ ਸਕਦੇ। ਜੇ ਸਿੱਖ ਤੁਹਾਡੀਆਂ ਟਕੇ ਟਕੇ ਦੇ ਵਿੱਚ ਦੀਆਂ ਹਿੰਦੂ ਕੁੜੀਆਂ ਨੂੰ ਨਾ ਬਚਾਉਂਦੇ, ਕਿਉਂਕਿ ਸਿੱਖਾਂ ਦੇ ਕੋਲ ਜੋ ਸਿਧਾਂਤ ਹੈ ਉਹ ਹੈ ਸਗਲੀ ਧਰਤੀ ਦੇ ਉੱਤੇ, ਉਹ ਬ੍ਰਹਿਮੰਡ ਦੇ ਵਿੱਚ ਜੋ ਖਾਲਸਾ ਰਾਜ ਦੀ ਅਸੀਂ ਗੱਲ ਕਰਦੇ ਹਾਂ, ਜੋ ਬੇਗਮਪੁਰਾ ਸ਼ਹਿਰ ਕੋ ਨਾਉ, ਅਸੀਂ ਕਿਸੇ ਨੂੰ ਉਹਦੀ ਜਾਤ ਕਰਕੇ ਸਤਿਕਾਰ ਨਹੀਂ ਦਿੰਦੇ, ਅਸੀਂ ਹਰ ਕਿਸੇ ਨੂੰ ਉਸ ਦੇ ਕਿਰਦਾਰ ਕਰਕੇ ਸਤਿਕਾਰ ਦਿੰਦੇ ਹਾਂ। ਸਾਡੇ ਵਿੱਚ ਬਹੁਤ ਹਿੰਦੂ ਲੋਕ ਹਨ ਜਿਨ੍ਹਾਂ ਨੇ ਸਮੇਂ-ਸਮੇਂ ਸਿੱਖਾਂ ਦੇ ਨਾਲ ਬਹੁਤ ਵਧੀਆ ਨੀਤੀ ਅਪਣਾਈ, ਬਹੁਤ ਕੁਰਬਾਨੀਆਂ ਕੀਤੀਆਂ। ਸੋ ਉਹਨਾਂ ਹਿੰਦੂਆਂ ਨਾਲ ਸਾਡਾ ਕੋਈ ਵੈਰ ਨਹੀਂ, ਸਾਡਾ ਵੈਰ ਖਾਲਿਸਤਾਨ ਜਿੰਦਾਬਾਦ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੇਵਲ ਤੇ ਕੇਵਲ ਅਤਿਆਚਾਰ ਤੇ ਜਿਹੜੇ ਜੁਰਮਾਨੇ ਇਸ ਧਰਤੀ ਦੇ ਉੱਤੇ ਵਸਦੇ ਲੋਕਾਂ ਦੇ ਨਾਲ ਧੱਕੇਸ਼ਾਹੀ ਕਰਨਗੇ, ਡਿਕਟੇਟਰ ਬਣਨਗੇ, ਖਾਲਸਾ ਹਮੇਸ਼ਾ ਉਹਨਾਂ ਤੋਂ ਬਦਲੇ ਲਵੇਗਾ, ਜਿੱਦਾਂ ਪਿਛਲੇ ਇਤਿਹਾਸ ਦੇ ਵਿੱਚ। ਈਵਨ ਕਿ ਤੁਸੀਂ ਜਿਹੜਾ ਸਾਡਾ ਮੌਜੂਦਾ ਇਤਿਹਾਸ ਹੈ ਉਹਨੂੰ ਵੀ ਪੜ੍ਹ ਕੇ ਦੇਖਿਓ, ਕਿਉਂਕਿ ਤੁਸੀਂ ਪੁਰਾਤਨ ਇਤਿਹਾਸ ਤਾਂ ਪੜ੍ਹਿਆ ਹੀ ਨਹੀਂ। ਜੇ ਤੁਸੀਂ ਪੜ੍ਹਿਆ ਹੁੰਦਾ ਤੇ ਤੁਸੀਂ ਸਿੱਖਾਂ ਦੇ ਨਾਲ ਇਦਾਂ ਦੇ ਧੋਖੇ ਨਹੀਂ ਕਰਨੇ ਸੀ। ਸਿੱਖਾਂ ਦੇ ਨਾਲ ਕੀਤੀਆਂ ਤੁਹਾਡੀਆਂ ਦੁਸ਼ਵਾਰੀਆਂ ਤੁਹਾਨੂੰ ਇੱਕ ਦਿਨ ਉੱਥੇ ਖੜਾ ਕਰਨਗੀਆਂ ਜਿੱਥੇ ਤੁਹਾਨੂੰ ਮੰਗਿਆ ਭੀਖ ਵੀ ਨਹੀਂ ਮਿਲਣੀ। ਸੋ ਆਓ, ਸਮਾਂ ਬਹੁਤ ਹੋ ਗਿਆ ਤੁਹਾਡੇ ਇਹ ਹਰ ਸਾਲ ਜਦੋਂ ਵੀ ਸਾਨੂੰ ਮੌਕਾ ਮਿਲਦਾ ਸੀ ਤੁਹਾਨੂੰ ਲਾਹਨਤਾਂ ਪਾਉਣ ਲਈ ਪਹੁੰਚਦੇ ਆ ਤੇ ਪਹੁੰਚਦੇ ਰਵਾਂਗੇ। ਪੂਰੀ ਦੁਨੀਆ ਦੇ ਵਿੱਚ ਸਿੱਖ ਫਾਰ ਜਸਟਿਸ ਲੱਖ ਬੰਦਾ UNO ਦੇ ਵਿੱਚ ਇਹ ਗੱਲ ਪ੍ਰੂਵ ਕਰਦਾ ਆ ਕਿ ਸਿੱਖ ਕੋਈ ਗਿਣਤੀ ਦੇ 5 7 10 ਸਿੰਘ ਨਹੀਂ ਜਿਹੜੇ ਅੱਜ ਤੱਕ ਤੁਸੀਂ ਲੋਕਾਂ ਨੂੰ ਕਹਿੰਦੇ ਰਹੇ ਕਿ 10 ਖਾਲਿਸਤਾਨੀ ਹਨ। ਇਹ ਹਰ ਸਿੱਖ ਜੋ ਸਿੱਖਾਂ ਦੇ ਘਰੇ ਜਨਮਿਆ ਉਹ ਖਾਲਿਸਤਾਨੀ ਹੈ। ਪਤਾ ਨਹੀਂ ਕਿੰਨੇ ਹਿੰਦੂ ਵੀਰ ਇਸ ਅੰਮ੍ਰਿਤ ਨੂੰ ਛਕ ਕੇ ਸਾਡੇ ਨਾਲ ਸ਼ਹਾਦਤਾਂ ਪ੍ਰਾਪਤ ਕੀਤੀਆਂ। ਸੋ ਸਮਾਂ ਬੜਾ ਬਲਵਾਨ ਹੈ, ਰਹੇ ਵਾਸਤੇ ਘੱਟ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਸੋ ਅਜੇ ਵੀ ਸਮਾਂ ਆ, ਆਪਣੀ ਸ਼ਰਮ ਕਰੋ ਔਰ ਆਪਣੇ ਸੰਵਿਧਾਨ ਨੂੰ ਇੰਨਾ ਨੀਚੇ ਨਾ ਲੈ ਕੇ ਆਓ ਕਿ ਹਰ ਬੰਦਾ ਤੁਹਾਡੇ ਸੰਵਿਧਾਨ ਤੇ, ਤੁਹਾਡੇ ਕਾਨੂੰਨ ਤੇ, ਤੁਹਾਡੀਆਂ ਕੋਰਟਾਂ ਤੇ, ਤੁਹਾਡੀਆਂ ਕਚਹਿਰੀਆਂ ਤੇ, ਤੁਹਾਡੇ ਇਨਸਾਫ ਖਾਨਿਆਂ ਤੇ
ਉਂਗਲੀ ਕਰੀ ਉਂਗਲੀਆਂ ਕਰਨ। ਸੋ ਆਓ, ਸਮਾਂ ਫਿਰ ਵੀ ਬਲਵਾਨ ਹੈ। ਆਪਣੇ ਆਪ ਨੂੰ ਉਸ ਗੁਰੂ ਦੇ ਦਰ ਤੇ ਜਾ ਕੇ ਨਤਮਸਤਕ ਹੋ ਕੇ ਮਾਫੀਆਂ ਮੰਗ ਕੇ ਤੁਸੀਂ ਸਿੱਖਾਂ ਦੇ ਨਾਲ ਇਨਸਾਫ ਕਰੋ, ਨਹੀਂ ਤੇ ਆਉਣ ਵਾਲਾ ਸਮਾਂ ਸਿੱਖ ਤੁਹਾਡੇ ਤੋਂ ਇਨਸਾਫ ਆਪ ਲੈਣਗੇ। ਆਓ ਸਾਰੇ। ਇਸ ਤੋਂ ਬਾਅਦ ਭਾਈ ਚਰਨਜੀਤ ਸਿੰਘ ਜੀ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੁਸਤਾਨ ਦੀ ਹਕੂਮਤ 47 ਤੋਂ ਲੈ ਕੇ ਅੱਜ ਤੱਕ ਜੋ ਸਿੱਖਾਂ ਦੇ ਨਾਲ ਦੂਜੇ ਦਰਜੇ ਦੇ ਸ਼ਹਿਰੀ ਦਾ ਜ਼ੁਲਮ ਕਰ ਰਹੀ ਆ, ਇਹ ਆਪਣਾ ਹੀ ਕਾਨੂੰਨ ਨੂੰ ਨਹੀਂ ਮੰਨਦੇ ਹੈਗੇ। ਉੱਥੇ ਕੋਈ ਡੈਮੋਕ੍ਰੇਸੀ ਨਹੀਂ, ਡਿਕਟੇਟਰਸ਼ਿਪ ਆ। ਜਿਸ ਤਰ੍ਹਾਂ ਤੁਸੀਂ 47 ਤੋਂ ਲੈ ਕੇ ਅੱਜ ਤੱਕ ਦੇਖਦੇ ਆ ਸਿੱਖਾਂ ਨਾਲ ਧੱਕਾ ਹੁੰਦਾ ਆ। ਜੋ ਸਿੱਖ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦੇ ਹਨ, ਜੇ ਅਸੀਂ ਭਾਈ ਜਸਵੰਤ ਸਿੰਘ ਖਾਲੜਾ ਦੀ ਗੱਲ ਕਰੀਏ, ਉਹਨਾਂ ਨੇ ਕਲਮ ਚੱਕੀ ਸੀ, ਕੋਈ ਅੱਤਵਾਦੀ ਨਹੀਂ ਸੀ। ਉਹਨਾਂ ਨੂੰ ਦੱਸਿਆ ਸੀ ਪੰਜਾਬ ਦੀ ਹਕੂਮਤ ਨੂੰ ਤੇ ਸੈਂਟਰ ਦੀ ਹਕੂਮਤ ਨੂੰ, ਤੁਸੀਂ ਸਿੱਖਾਂ ਦੇ ਨਿਆਣੇ ਜੋ ਸਿਰ ਤੇ ਜਿਹਨਾਂ ਦੇ ਪੱਗ ਬੰਨੀ, ਇਹਨਾਂ ਨੂੰ ਚੱਕ ਕੇ ਜੋ ਕਿ ਝੂਠੇ ਮੁਕਾਬਲੇ ਬਣਾ ਕੇ ਨਹਿਰਾਂ 'ਚ ਸੱਟ ਦਿੱਤਾ ਤੇ ਮਾਪਿਆਂ ਨੂੰ ਲਾਸ਼ਾਂ ਵੀ ਨਹੀਂ ਮਿਲੀਆਂ। ਤੇ ਆਖਰ ਜਦੋਂ ਉਹ ਸੱਚ ਲੋਕਾਂ ਦੇ ਸਾਹਮਣੇ ਆਇਆ ਤੇ ਹਿੰਦੁਸਤਾਨ ਦੀ ਹਕੂਮਤ ਤੋਂ ਸੱਚ ਉਹ ਜਿਹੜਾ ਬਰਦਾਸ਼ਤ ਨਹੀਂ ਹੋਇਆ ਤੇ ਖਾਲੜਾ ਸਾਹਿਬ ਨੂੰ ਵੀ ਦਿਨ ਦਿਹਾੜੇ ਘਰੋਂ ਚੱਕ ਕੇ ਤਸੀਹੇ ਦੇ ਕੇ ਟੁਕੜੇ ਕਰਕੇ ਨਹਿਰ 'ਚ ਬਹਾਤਾ, ਸ਼ਹੀਦ ਕਰ ਦਿੱਤਾ। ਤੇ ਉਹਨਾਂ ਨੇ ਸਿਰਫ ਕਲਮ ਚੱਕੀ ਸੀ ਕਿ ਅੱਤਵਾਦੀ ਨਹੀਂ ਸਨ। ਇਸੇ ਤਰ੍ਹਾਂ ਜਥੇਦਾਰ ਗੁਰਦੇਵ ਸਿੰਘ ਕੌਂਕੇ, ਜਿਨ੍ਹਾਂ ਦੀ ਅੱਜ ਤੱਕ ਹਲੇ FIR ਨਹੀਂ ਹੋਈ, ਉਹਨਾਂ ਨੇ ਪਿੰਡ ਜਾ ਕੇ ਪ੍ਰਚਾਰ ਕੀਤਾ ਸੀ, ਮਾਈਕ ਚੱਕਿਆ ਸੀ। ਉਹ ਕੌਮ ਦੇ ਜਥੇਦਾਰ ਸਨ ਤੇ ਉਹਨਾਂ ਨੂੰ ਵੀ ਚੱਕ ਕੇ ਉਹ ਪੰਥਕ ਸਰਕਾਰ ਨੇ ਹਿੰਦੁਸਤਾਨ ਦੇ ਕਹਿਣੇ ਤੇ ਸ਼ਹੀਦ ਕਰ ਦਿੱਤਾ। ਤੇ ਇਹ ਜਿਹੜੇ ਸਾਡੇ ਸੂਰਵੀਰ ਯੋਧੇ ਆ, ਇਹਨਾਂ ਨੇ ਕਿਸੇ ਨੇ ਕਲਮ ਚੱਕੀ, ਕਿਸੇ ਨੇ ਪਿੰਡ ਜਾ ਕੇ ਪ੍ਰਚਾਰ ਕੀਤਾ ਔਰ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ। ਇਸ ਗੱਲ ਨੂੰ ਵੀ ਉਹ ਜੁਰਮ ਸਮਝਦੇ ਸੀ। ਇਹਨਾਂ ਦੇ ਅੱਤਵਾਦੀ ਦਾ ਸਾਫ਼ ਨਹੀਂ ਬਣਿਆ। ਉਸੇ ਹੀ ਲੜੀ ਦੇ ਵਿੱਚ ਸਾਡੇ ਹੋਰ ਸੂਰਬੀਰ ਯੋਧੇ ਜੋ ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ ਜਦੋਂ ਪੰਜਾਬ ਦੇ ਵਿੱਚ ਏਦਾਂ ਜ਼ੁਲਮ ਹੋ ਰਿਹਾ ਸੀ, ਬੇਅੰਤਾ ਬੁੱਚੜ ਕਰ ਰਿਹਾ ਸੀ ਤੇ ਉਹਨੂੰ ਬਣਦੇ ਕਰਮਾਂ ਦੀ ਸਜ਼ਾ ਦਿੱਤੀ, ਕਿਉਂਕਿ ਡਿਕਟੇਟਰਸ਼ਿਪ ਸੀ, ਕਿ ਕਾਨੂੰਨ ਨਾਂ ਦੀ ਚੀਜ਼ ਹੀ ਨਹੀਂ ਸੀਗੀ। ਘਰ ਚੱਕ ਕੇ ਮੁੰਡੇ ਮਾਰ ਦਿੱਤੇ ਤੇ ਉਹਨਾਂ ਨੇ ਇਹਨੂੰ ਸਜ਼ਾ ਦਿੱਤੀ ਤੇ ਉਹ ਜੇਲ੍ਹਾਂ 'ਚ ਬੈਠੇ। ਅੱਜ ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ, ਪਰ ਬਾਹਰ ਨਹੀਂ ਆ ਰਿਹਾ। ਬਾਹਰ ਕਿਉਂ ਨਹੀਂ ਆ ਰਿਹਾ? ਹਕੂਮਤ ਕਹਿ ਰਹੀ ਆ ਵੀ ਸਾਡੀ ਈਨ ਮੰਨ ਲਓ ਤੇ ਬਾਹਰ ਕੱਢ ਦਿੰਦੇ ਆ, ਕਿਉਂਕਿ ਖਾਲਸਾ ਜਾਂ ਬਾਗੀ ਜਾਂ ਬਾਦਸ਼ਾਹ ਈਨ ਨਹੀਂ ਕਿਸੇ ਦੀ ਮੰਨਦਾ। ਇਹ ਤੁਸੀਂ ਦੇਖਦੇ ਆ, ਬੱਬਰ ਖਾਲਸਾ ਦੀ ਲਹਿਰ ਚੱਲੀ ਆ ਪੂਰੇ ਵਰਲਡ ਦੇ ਵਿੱਚ, ਤੇ ਉਹਨਾਂ ਨੇ ਇੱਥੋਂ ਜਾ ਕੇ ਵੀ ਜਥੇਦਾਰ ਤਰਵਿੰਦਰ ਸਿੰਘ ਪਰਮਾਰ, ਜੋ ਕਿ ਇੱਥੇ ਸਾਡੇ ਸਿੰਘ ਖੜੇ ਆ, ਸਰਦਾਰ ਸੰਤੋਖ ਸਿੰਘ ਖੇਲਾ, ਇਹਨਾਂ ਦੇ ਨਜ਼ਦੀਕੀ ਸਾਥੀ ਸਨ, ਉਹਨਾਂ ਨੇ ਜਾ ਕੇ ਤੋਂ ਸ਼ਹੀਦੀਆਂ ਦਿੱਤੀਆਂ। ਫਿਰ ਬੰਬੇ ਤੋਂ ਭਾਈ ਸੰਦੀਪ ਸਿੰਘ ਦੀਪ ਸਿੱਧੂ, ਜੋ ਕੋਵਿਡ ਦੁਆਰਾ ਪੰਜਾਬ ਦੇ ਹੱਕਾਂ ਦੀ ਗੱਲ ਲੱਗਾ, ਪੰਜਾਬ ਦੀ ਧਰਤੀ ਤੇ ਆ ਗਿਆ ਸਾਰਾ ਕੁਝ ਛੱਡ ਕੇ, ਔਰ ਉਹ ਸਮਝ ਚੁੱਕਾ ਸੀਗਾ ਵੀ ਸਿੱਖਾਂ ਨੂੰ ਮਾਰ ਮੁਕਾਉਣ ਲਈ ਬੀਜੇਪੀ ਕਿੱਦਾਂ ਤਤਪਰ ਹੋਈ ਆ। ਤੇ ਉਹਨੇ ਲਗਜ਼ਰੀ ਲਾਈਫ ਛੱਡ ਕੇ ਜੇ MP ਜਾਂ ਮੁੱਖ ਮੰਤਰੀ ਬਣਨਾ ਚਾਹੁੰਦਾ ਸੀ, ਉਹ ਬਣ ਸਕਦਾ ਸੀ। ਇੱਕ ਵਰਲਡ ਲੈਵਲ ਦਾ ਵਕੀਲ ਖੜਾ ਛੱਡ ਕੇ ਉਹਦੇ ਅੰਦਰੋਂ ਅਣਖ ਜਾਗ ਗਈ ਵੀ ਭਾਈ ਇਹ ਤਾਂ ਸਾਡੀ ਕੌਮ ਨੂੰ ਮਿਟਾਉਣਾ ਚਾਹੁੰਦੇ ਆ। ਤੇ ਉਸ ਦਾ ਵੀ ਝੂਠਾ ਉਹਨੇ ਕੌਮ ਨੂੰ ਜਾਗਰੂਕ ਕੀਤਾ ਤੇ ਉਸ ਦਾ ਵੀ ਝੂਠਾ ਐਕਸੀਡੈਂਟ ਕਰਾ ਕੇ ਉਹਨੂੰ ਸ਼ਹੀਦ ਕਰ ਦਿੱਤਾ, ਉਹਨੂੰ ਕਤਲ ਕਰ ਦਿੱਤਾ। ਫਿਰ ਜੋ ਬਾਹਰਲੇ ਮੁਲਕਾਂ 'ਚ ਬੈਠੇ ਜਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਜਥੇਬੰਦੀ ਦੇ ਸਿੰਘ, ਭਾਈ ਅਮਰਪਾਲ ਸਿੰਘ ਜਦੋਂ ਦੁਬਈ ਤੋਂ ਜਾ ਕੇ ਉੱਥੇ ਜਾ ਕੇ ਪ੍ਰਚਾਰ ਕੀ ਕੀਤਾ, ਸਿੱਖਾਂ ਦੇ ਪੁੱਤਾਂ ਨੂੰ ਸਿੱਖੀ ਨਾਲ ਜੋੜਿਆ ਤੇ ਨਾਲ ਦੀ ਨਾਲ ਜੋ ਚਿੱਟੇ ਦਾ ਵਪਾਰ ਹੋ ਰਿਹਾ ਸੀ ਉਹ ਲੀਡਰਾਂ ਦਾ ਜਾਂ ਹਿੰਦੁਸਤਾਨ ਦੀਆਂ ਏਜੰਸੀਆਂ ਦਾ ਘਟਦਾ ਜਾ ਰਿਹਾ ਸੀ, ਜੋ ਮੌਤਾਂ ਹੋ ਰਹੀਆਂ ਸੀ ਉਹ ਬੰਦ ਹੋਈਆਂ ਸੀ। ਤੇ ਹਕੂਮਤ ਨੂੰ ਇਹ ਗੱਲ ਜਿਹੜੀ ਆ ਉਹ ਬਰਦਾਸ਼ਤ ਨਹੀਂ ਹੋਈ ਵੀ ਇਹ ਬੰਦਾ ਜਿਹੜਾ ਇੱਕ 28 ਸਾਲ ਦਾ ਨੌਜਵਾਨ ਬਾਹਰੋਂ ਆ ਕੇ ਇਹ ਕਿੰਨੀ ਪਪੂਲਰ ਹੋ ਗਿਆ ਆ ਔਰ ਸਿੱਖਾਂ ਦੇ ਬੱਚਿਆਂ ਨੂੰ ਇਹ ਜਾਗਰੂਕ ਕਰ ਰਿਹਾ ਆ, ਅਸੀਂ ਆਜ਼ਾਦੀ ਕਿੱਦਾਂ ਲੜਨੀ ਆ। ਤੇ ਹਕੂਮਤ ਨੇ ਉਹੀ ਕੁਝ ਕੀਤਾ ਜੋ ਸਾਡੇ ਅੱਗੇ ਜੁਝਾਰੂਆਂ ਨੇ ਕੀਤਾ, ਚਾਹੇ ਉਹ ਜਸਵੰਤ ਸਿੰਘ ਖਾਲੜਾ ਹੋਣ, ਚਾਹੇ ਗੁਰਦੇਵ ਸਿੰਘ ਕੌਂਕੇ ਹੋਣ, ਚਾਹੇ ਜਥੇਦਾਰ ਜਗਤਾਰ ਸਿੰਘ ਹਵਾਰਾ ਉਹਨਾਂ ਦੇ ਸਾਥੀ ਹੋਣ, ਤੇ ਚਾਹੇ ਦੀਪ ਸਿੰਘ ਸਿੱਧੂ ਹੋਵੇ ਤੇ ਚਾਹੇ ਅੰਮ੍ਰਿਤਪਾਲ ਹੋਵੇ। ਹਕੂਮਤ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਕਰਦੀ ਵੀ ਜੋ ਸਿੱਖਾਂ ਦੇ ਹੱਕਾਂ ਦੀ ਗੱਲ ਕਰਦਾ ਆ।
ਉੱਥੇ ਡਿਕਟੇਟਰਸ਼ਿਪ, ਉੱਥੇ ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ। ਅੱਜ ਜਿਹੜੇ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਸਿੰਘ ਉੱਥੇ ਭੁੱਖ ਹੜਤਾਲ ਰੱਖੀ ਆ, ਉਹਨਾਂ ਤੇ NSA ਲਾਈ ਆ, ਉਹਨਾਂ ਦਾ ਜ਼ੁਲਮ ਕੀ ਸੀਗਾ? ਉਹਨਾਂ ਦਾ ਇੰਨੇ ਜ਼ੁਲਮ ਸੀਗਾ ਵੀ ਸਿੱਖਾਂ ਨੂੰ, ਸਿੱਖੀ ਦੇ ਬੱਚਿਆਂ ਨੂੰ ਸਿੱਖੀ ਸੁਣਾਉਂਦੇ ਸੀਗੇ। ਇਹ ਤੋਂ ਜ਼ਿਆਦਾ ਉਹਨਾਂ ਦਾ ਕੋਈ ਜ਼ੁਲਮ ਨਹੀਂ ਸੀਗਾ। ਤੋ ਜਿਹੜੀ ਸਾਡੀ ਪੰਜਾਬ ਸਰਕਾਰ ਵਾ, ਜਿਹੜੇ ਲੋਕਾਂ ਨੇ ਇੱਥੋਂ ਵੀ ਆਮ ਆਦਮੀ ਨੂੰ ਜਿਹੜੇ ਘਰਾਂ 'ਚ ਬਾੜ-ਬਾੜ ਕੇ ਸਨਮਾਨਿਤ ਕਰਦੇ ਆ, ਤੇ ਕੁਛ ਸਾਡੇ ਇਹ ਗੁਰੂ ਘਰ ਦੇ ਕਮੇਟੀਆਂ ਦੇ ਵੀ ਬੰਦੇ ਆ, ਇਹਨਾਂ ਨੂੰ ਸਨਮਾਨਿਤ ਕਰਦੇ ਇੱਥੇ ਆਇਆ ਨੂੰ। ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਆ ਵੀ ਭਾਈ ਤੁਸੀਂ ਉਹਨਾਂ ਨੂੰ ਪੁੱਛੋ, ਹੁਣ ਉਹ ਸਰਕਾਰ ਦੇ ਵਿੱਚ ਆ ਵੀ ਤੁਸੀਂ ਸਾਡੇ ਗੱਭਰੂ ਨੌਜਵਾਨ ਮੁੰਡੇ ਜਿਹੜੇ ਆ ਆਪਣੇ ਆਪਣੇ ਇਲਾਕਿਆਂ ਦੇ 92 ਤੁਸੀਂ MLA ਆ, ਆਵਾਜ਼ ਕਿਉਂ ਨਹੀਂ ਉਠਾਉਂਦੇ ਉਹਨਾਂ ਬਾਰੇ? ਤੁਹਾਡਾ ਹੱਕ ਬਣਦਾ, ਤੁਸੀਂ ਆਪਣੇ ਇਲਾਕੇ ਦੇ ਜਿਹੜੀ ਆ ਤੁਹਾਡੀ ਲੋਕਾਂ ਨੇ ਵੋਟਾਂ ਪਾਈਆਂ ਪੰਜਾਬ ਦੇ, ਪੰਜਾਬ ਨਾਲ ਖੜਨ ਦਾ ਅੱਜ ਕੋਈ ਨਹੀਂ ਬੋਲ ਰਿਹਾ ਹੈਗਾ। ਸੋ ਸਾਡਾ ਬਾਹਰਲੇ ਸਿੱਖਾਂ ਦਾ ਹਮੇਸ਼ਾ ਇਹੀ ਰਿਹਾ ਆ ਬਈ ਜੋ ਪੰਜਾਬ ਦੇ ਵਿੱਚ ਧਿਰਾਂ ਕੰਮ ਕਰ ਰਹੀਆਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਬਾਸਪਾਲ ਪੰਜਾਬ ਦੇ ਜਾਂ ਹੋਰ ਪੰਥਕ ਧਿਰਾਂ, ਅਸੀਂ ਤਨੋਂ ਮਨੋਂ ਤੁਹਾਨੂੰ ਉਹਨਾਂ ਦਾ ਸਾਥ ਦਿੰਦੇ ਆ। ਜੇ ਰੈਫਰੈਂਡਮ ਦੀ ਗੱਲ ਹੁੰਦੀ ਆ ਦੁਨੀਆ ਭਰ, ਅਸੀਂ ਉਹਦਾ ਵੀ ਸਾਥ ਦਿੰਦੇ ਆ, ਔਰ ਸਾਡਾ ਫਰਜ਼ ਬਣਦਾ ਸਾਥ ਦੇਣ ਦਾ, ਆਵਾਜ਼ ਨੂੰ ਬੁਲੰਦ ਰੱਖਣਾ। ਕਿਉਂਕਿ ਇਹ ਜਿਹੜੀ ਆਵਾਜ਼ ਤੁਸੀਂ ਇੱਥੇ ਆ ਕੇ ਇਹਨਾਂ ਦੇ ਹਾਈ ਕਮਿਸ਼ਨ ਸਾਹਮਣੇ ਇਹ ਆਪਾਂ ਬੁਲੰਦ ਕਰਦੇ ਨਾ, ਤਾਂ ਜਰੀ ਨਹੀਂ ਜਾਂਦੀ। ਚਾਹੇ ਆਪਾਂ ਗੁਰੂ ਘਰਾਂ ਦੀਆਂ ਸਟੇਜਾਂ 'ਤੇ ਕਰਦੇ ਆ, ਉਹ ਵੀ ਨਾ ਤੋਂ ਜਰੀ ਨਹੀਂ ਜਾਂਦੀ। ਅਸੀਂ ਨਗਰ ਕੀਰਤਨਾਂ 'ਚ ਖਾਲਸਾ ਦੇ ਝੰਡੇ ਲਾਉਂਦੇ, ਨਾ ਤੋਂ ਜਰੀ ਨਹੀਂ ਜਾਂਦੀ ਹੈਗੀ। ਸੋ ਇਹ ਕਹਿੰਦੇ ਆ ਜੀ ਪੰਜਾਬ ਜਾ ਕੇ ਗੱਲ ਕਰੋ, ਤੁਸੀਂ ਵੀ ਉੱਥੇ ਹੀ ਤੁਹਾਨੂੰ ਫੜ ਕੇ ਜੇਲ੍ਹਾਂ 'ਚ ਛੱਡ ਦਈਏ, ਝੂਠੇ ਕੇਸ ਪਾ ਕੇ, ਬਾਅਦ ਤੁਹਾਡੀ ਬਾਤ ਨਾ ਪੁੱਛੇ। ਅਮਰਤਪਾਲ ਸਿੰਘ ਗਿਆ ਸੀ, ਦੱਸੋ ਕੀ ਕੀਤਾ ਇਹਨਾਂ ਨੇ? ਕੋਈ ਉਹਨਾਂ ਕਤਲ ਕੀਤਾ ਸੀ, ਕੋਈ ਚੋਰੀ ਕੀਤੀ, ਡਕੈਤੀ ਕੀਤੀ, ਕੌਮ ਦੀ ਗੱਲ ਕੀਤੀ ਸੀ। ਕਿਉਂਕਿ ਉੱਥੇ ਕੋਈ ਕਾਨੂੰਨ ਨਾਂ ਦੀ ਨੇਮ ਨਹੀਂ, ਡਿਕਟੇਟਰਸ਼ਿਪ ਆ, ਦੁਨੀਆ ਭਰ ਜਾਣ ਚੁੱਕੀ ਹੋਈ ਆ ਕਿਸ ਤਰ੍ਹਾਂ ਇਹਨਾਂ ਨੇ ਸਿੱਖਾਂ ਦੇ ਕਤਲ ਕੀਤੇ। ਇੰਨੀ ਠੰਡ ਦੇ ਵਿੱਚ ਪਹੁੰਚੇ ਹਨ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਅੱਜ ਅਸੀਂ ਆਪਣੇ ਸਿੱਖ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਸਾਥੀਆਂ ਦੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਤੇ ਅਣਮਨੁੱਖੀ ਤਸ਼ੱਦਦ ਕੀਤਾ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ, ਉਸ ਦੇ ਵਿਰੋਧ ਵਿੱਚ ਆਪਾਂ ਇੱਥੇ ਇਕੱਤਰ ਹੋਏ ਹਾਂ। ਸੋ ਸਾਡਾ ਇੱਥੇ ਇਕੱਤਰ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕੋਈ ਭੀਖ ਜਾਂ ਖੈਰਾਤ ਮੰਗ ਰਹੇ ਹਾਂ ਸਰਕਾਰ ਤੋਂ। ਸੋ ਅਸੀਂ ਆਪਣੀ ਜੁਰਤ ਨਾਲ ਆਪਣੇ ਹੱਕ ਇਨਸਾਫ ਲੈਣ ਲਈ, ਧੌਣ ਤੇ ਗੋਡਾ ਰੱਖਣ ਲਈ ਅਸੀਂ ਇੱਥੇ ਪਹੁੰਚੇ ਹਾਂ। ਇੱਕ ਸਮਾਂ ਹੁੰਦਾ ਸੀ ਜਦੋਂ ਮੁਗਲ ਸਾਡੇ ਤੇ ਜ਼ਬਰ ਜ਼ੁਲਮ ਕਰਦੇ ਸੀ, ਇਹ ਅਸੀਂ ਕਹਿੰਦੇ ਸੀ ਮੰਨੂ ਸਾਡੀ ਦਾਤਰੀ। ਸੋ ਅੱਜ ਅਸੀਂ ਕਹਾਂਗੇ ਹਿੰਦੂ ਤਵੀ ਹਕੂਮਤ ਸਾਡੀ ਦਾਤਰੀ, ਅਸੀਂ ਹਿੰਦੂ ਤਵੀ ਹਕੂਮਤ ਤੇ ਸੋਏ, ਜਿਉਂ-ਜਿਉਂ ਹਿੰਦੂ ਤਵੀ ਹਕੂਮਤ ਸਾਨੂੰ ਵੱਢਦੀ ਅਸੀਂ ਦੂਣ ਸਵਾਏ ਹੋਏ। ਸੋ ਇੱਕ ਸਮਾਂ ਸੀਗਾ ਕਿ ਜਦੋਂ ਦੁਨੀਆ ਤੇ UNO ਵਰਗੀ ਸੰਸਥਾ, ਰਾਸ਼ਟਰੀ ਸੰਯੁਕਤ ਸੰਗਠਨ ਅਜੇ ਨਹੀਂ ਬਣਿਆ ਸੀ। ਉਹ ਸਮਾਂ ਸੀ ਜਦੋਂ ਸਾਡੇ ਗੁਰੂ ਸਾਹਿਬਾਨਾਂ ਦਾ ਬੰਦ ਕੱਟਿਆ ਗਿਆ, ਚਰਖੜੇ ਤੇ ਚੜੇ ਗਏ, ਆਰਿਆਂ ਨਾਲ ਚਲਾਏ ਗਏ। ਤੇ ਉਹ ਸਮਾਂ ਹੁੰਦਾ ਸੀ ਜਦੋਂ ਰਾਜੇ ਦੇ ਹੁਕਮ ਨੂੰ ਕਾਨੂੰਨ ਮੰਨਿਆ ਜਾਂਦਾ ਸੀ ਤੇ ਰਾਜਾ ਜਿਹਨੂੰ ਚਾਹੇ ਜਦੋਂ ਚਾਹੇ ਉਹਦਾ ਕਤਲ ਕਰ ਦੇਵੇ, ਉਹਨੂੰ ਫਾਂਸੀ ਚਾੜ ਦੇਵੇ ਤੇ ਉਹਨੂੰ ਕੋਈ ਪੁੱਛਣ ਵਾਲਾ ਨਹੀਂ ਸੀਗਾ। ਰਾਸ਼ਟਰੀ ਸੰਯੁਕਤ ਸੰਗਠਨ ਸੰਸਥਾ ਜਿਹੜੀ ਆ ਉਹ ਵੀ ਦੁਨੀਆ ਤੇ ਲਾਗੂ ਹੋ ਗਈ, ਉਹਨਾਂ ਦੇ ਕਾਨੂੰਨ। ਤੇ ਅੱਜ ਜ਼ਿਲ੍ਹਿਆਂ ਦੇ ਵਿੱਚ ਵੀ ਹਿਊਮਨ ਰਾਈਟ ਲਈ ਕਿੰਨੀਆਂ ਜਥੇਬੰਦੀਆਂ ਸੰਸਥਾਵਾਂ ਬਣੀਆਂ ਹਨ। ਹੋਣ ਦੇ ਬਾਵਜੂਦ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਰਗਿਆਂ ਦੇ ਉਹਨਾਂ ਦੇ ਸਾਥੀਆਂ ਦੇ ਕਮਰਿਆਂ ਦੇ ਵਿੱਚ ਕੈਮਰੇ ਲਗਾਏ ਜਾਣ, ਉਹਨਾਂ ਦੇ ਬਾਥਰੂਮਾਂ ਦੇ ਵਿੱਚ ਕੈਮਰੇ ਲਗਾਏ ਜਾਣ। ਉਸ ਦਾ ਕਾਰਨ ਸਿਰਫ ਇਹੀ ਹੈ ਕਿ ਜਦੋਂ ਜਿਹੜੀ ਭਾਰਤੀ ਹਕੂਮਤ ਆ ਪਹਿਲਾਂ ਇਹ ਲਾਲਚ ਦਿੰਦੀ ਹੈ, ਨਹੀਂ ਬਸ ਚਾਹੁੰਦੇ, ਫਿਰ ਇਹ ਉਹਨਾਂ ਨੂੰ ਡਰਾਉਂਦੀ ਆ, ਧਮਕਾਉਂਦੀ ਆ। ਲਾਸਟ ਹੁੰਦਾ ਵੀ ਅਸੀਂ ਕਿਸੇ ਤਰੀਕੇ ਨਾਲ ਇਹਨੂੰ ਬਲੈਕਮੇਲ ਕਰੀਏ। ਸੋ ਬਾਥਰੂਮਾਂ 'ਚ ਕੈਮਰੇ ਫਿੱਟ ਕਰਨ ਦਾ ਮਤਲਬ ਸਿਰਫ ਇੱਕੋ ਹੀ ਆ ਕਿ ਉਹਨਾਂ ਦੀ ਅਸੀਂ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰੀਏ। ਸੋ ਜਿਸ ਦੇ ਵਿਰੋਧ ਵਿੱਚ ਆਪਾਂ ਇਕੱਠੇ ਹੋਏ ਆ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਾਡੇ ਵੀਰ ਭੈਣਾਂ, ਬਜ਼ੁਰਗ, ਮਾਤਾਵਾਂ, ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਅਤੇ ਹੋਰ ਬੰਦੀ ਸਿੰਘ ਜਿਨ੍ਹਾਂ ਨੇ ਉੱਥੇ ਮੋਰਚਾ ਲਾਇਆ, ਅਸੀਂ ਵੀ ਆਪਣੇ ਪਰਿਵਾਰਾਂ, ਰਿਸ਼ਤੇਦਾਰਾਂ ਨੂੰ ਫੋਨ ਕਰਕੇ ਉਸ ਦੀ ਸਹਿਯੋਗ ਕਰੀਏ ਤਾਂ ਕਿ ਅਸੀਂ ਜਿੰਨੇ ਵੀ ਸਾਡੇ ਸਿੱਖ ਉੱਥੇ ਭੁੱਖ ਹੜਤਾਲ ਤੇ ਬੈਠੇ ਹਨ ਤੇ ਜਿਨ੍ਹਾਂ ਦੇ ਵਿੱਚੋਂ ਭਾਈ ਬਸੰਤ ਸਿੰਘ ਜਿਨ੍ਹਾਂ ਨੇ ਪਾਣੀ ਦਾ ਵੀ ਤਿਆਗ ਕੀਤਾ ਹੋਇਆ ਹੈ। ਸੋ ਅਸੀਂ ਖਾਦਸਾ ਜ਼ਾਹਰ ਕਰਦੇ ਹਾਂ ਕਿ ਹੋ ਸਕਦਾ ਕਿ ਉਹਨਾਂ ਦੀ ਜਾਨ ਜਿਹੜੀ ਆ ਖਤਮ ਹੋ ਜਾਵੇ, ਜਿਹਦੇ ਕਰਕੇ ਅਸੀਂ ਭਾਰਤੀ ਹਕੂਮਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਜੇਕਰ ਸਾਡੇ ਕਿਸੇ ਵੀ ਸਿੱਖ ਤੇ
ਉਸ ਦੀ ਜਾਨ ਚਲੀ ਗਈ, ਇਸ ਦੀ ਜ਼ਿੰਮੇਵਾਰ ਪੰਜਾਬ ਅਤੇ ਭਾਰਤ ਸਰਕਾਰ ਹੋਵੇਗੀ। ਅੱਜ ਤੁਸੀਂ ਦੇਖੋ ਹਰਿਆਣਾ ਸਰਕਾਰ ਪੰਜਾਬ ਦੇ ਵਿੱਚ ਸਾਡੇ ਕਿਸਾਨਾਂ ਤੇ ਗੋਲੀਆਂ ਚਲਾ ਰਹੀ ਹੈ, ਔਰ ਪੰਜਾਬ ਦਾ ਮੁੱਖ ਮੰਤਰੀ ਜਿਸ ਦੇ ਹੱਥਾਂ 'ਚ ਚੂੜੀਆਂ ਤੇ ਮੂੰਹ 'ਚ ਘੁੰਗੜੀਆਂ ਪਾਈਆਂ ਹੋਣ, ਉਹ ਇੱਕ ਵਾਰ ਵੀ ਉਹਦੇ ਜ਼ਮਾਨ 'ਚੋਂ ਨਹੀਂ ਨਿਕਲਿਆ ਕਿ ਦੂਸਰੀ ਸਟੇਟ ਦੀ ਜਿਹੜੀ ਪੁਲਿਸ ਆ ਸਾਡੇ ਪੰਜਾਬ ਦੇ ਵਿੱਚ ਐਂਟਰ ਕਿਵੇਂ ਹੋਈ ਆ। ਸੋ ਪੰਜਾਬ ਤੇ ਦਿੱਲੀ ਇਹ ਦੋਵੇਂ ਇਕੱਠੇ ਹਨ ਔਰ ਇਹਨਾਂ ਦੀ ਰਖੇਲ ਬਣ ਕੇ ਉਹ ਵਿਚਰ ਰਿਹਾ ਹੈ ਭਗਵੰਤ ਮਾਨ। ਸੋ ਦੂਸਰੀ ਗੱਲ ਮੈਂ ਦੱਸਣਾ ਚਾਹੁੰਦਾ ਹਾਂ, ਜੇਕਰ ਸਿੱਖ ਕੁਰਬਾਨੀਆਂ ਕਰਕੇ ਇਸ ਹਿੰਦੁਸਤਾਨ ਨੂੰ ਆਜ਼ਾਦ ਨਾ ਕਰਵਾਉਂਦੇ ਤਾਂ ਅੱਜ ਅਮਿਤ ਸ਼ਾਹ, ਨਰਿੰਦਰ ਮੋਦੀ ਔਰ ਜਿੰਨੇ ਵੀ ਕੌਂਸਲਰ ਆ ਤੇ ਇਹਨਾਂ ਨੇ ਅੱਜ ਧੋਤੀਆਂ ਦੀ ਜਗ੍ਹਾ ਸਲਵਾਰਾਂ ਪਾਈਆਂ ਹੋਣੀਆਂ ਸੀ, ਇਹਨਾਂ ਦੇ ਸਿਰਾਂ ਤੇ ਬੋਦੀਆਂ ਜਗ੍ਹਾ ਇਹਨਾਂ ਨੇ ਗੰਜਾ ਕਢਾਈਆਂ ਹੋਣੀਆਂ ਸੀ, ਔਰ ਇਹਨਾਂ ਦੀਆਂ ਧੀਆਂ ਭੈਣਾਂ ਨੇ ਸਾੜੀਆਂ ਦੀ ਜਗ੍ਹਾ ਬੁਰਕਿਆਂ ਵਿੱਚ ਹੋਣਾ ਸੀ ਤੇ ਇਹਨਾਂ ਨੇ ਰਾਮ ਰਾਮ ਕਹਿਣ ਦੀ ਬਜਾਏ ਅੱਲਾ ਅੱਲਾ ਕਰਦੇ ਹੋਣਾ ਸੀਗਾ। ਸੋ ਜਿੰਨੇ ਵੀ ਸਾਡੇ ਵੀਰ ਇੱਥੇ ਪਹੁੰਚੇ ਹਨ, ਸੋ ਸਮਾਂ ਬਹੁਤ ਘੱਟ ਹੋਣ ਕਰਕੇ ਮੈਂ ਇੱਥੇ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਟ੍ਰੇਲੀਆ, ਨਿਊਜ਼ੀਲੈਂਡ, ਯੂਰਪ ਸਾਰਾ, ਇੰਗਲੈਂਡ, ਸਾਰੀਆਂ ਦੁਨੀਆ ਦੀਆਂ ਸੁਪਰ ਪਾਵਰ ਤੁਹਾਡੇ ਨਾਲ ਆ ਕੇ ਖੜੀਆਂ। ਨੇਟੋ ਨੇ ਦੁਬਾਰਾ ਖਾਲਿਸਤਾਨ ਦਾ ਨਕਸ਼ਾ ਰਿਲੀਜ਼ ਕਰ ਦਿੱਤਾ ਹੈ। ਖਾਲਸਾ ਜੀ ਹੁਣ ਸਾਡੇ ਹੱਥ ਵਸ ਹੈ, ਅਸੀਂ ਕੀ ਕਰਨਾ ਹੈ। ਸਾਡਾ ਫਰਜ਼ ਬਣਦਾ ਜਿਸ ਵੀ ਤਰੀਕੇ ਨਾਲ ਕੋਈ ਵੀ ਜਥੇਬੰਦੀ ਖਾਲਿਸਤਾਨ ਦੀ ਮੁਹਿੰਮ ਵਿੱਚ ਆਪਣਾ ਹਿੱਸਾ ਪਾਉਂਦੀ ਹੈ, ਯੋਗਦਾਨ ਪਾਉਂਦੀ ਹੈ, ਅਸੀਂ ਉਹਦਾ ਸਹਿਯੋਗ ਦਈਏ। ਸਾਰੀਆਂ ਜਥੇਬੰਦੀਆਂ ਜੋ ਖਾਲਿਸਤਾਨ ਲਈ ਲੜ ਰਹੀਆਂ ਉਹ ਸਾਡੀਆਂ ਨੇ। ਹਰ ਇੱਕ ਜਥੇਬੰਦੀ ਆਪਣੇ ਤਰੀਕੇ ਨਾਲ ਆਪਣੀ ਸੇਵਾ ਵਿੱਚ ਯੋਗਦਾਨ ਪਾ ਰਹੀ ਆ। ਕਿਸੇ ਦੀਆਂ ਲੱਤਾਂ ਨਾ ਖਿੱਚੋ, ਉਹ ਦਿਨ ਦੂਰ ਨਹੀਂ ਜਦੋਂ ਖਾਲਿਸਤਾਨ ਆਜ਼ਾਦ ਹੋ ਜਾਣਾ। ਖਾਲਸਾ ਜੀ ਇਕਮੁੱਠ ਹੋ ਕੇ ਅੱਜ ਚੱਲ ਰਹੇ ਰੈਫਰੈਂਡਮ ਦੇ ਵਿੱਚ ਆਪਣਾ ਯੋਗਦਾਨ ਪਾਈਏ। ਅਮਰੀਕਾ ਦੇ ਵਿੱਚ 30 ਮਾਰਚ ਨੂੰ ਵੋਟਾਂ ਪੈਣੀਆਂ ਨੇ, ਉੱਥੇ ਆਪਾਂ ਵੱਧ ਤੋਂ ਵੱਧ ਦਸੀਏ ਤੇ ਲੋਕਾਂ ਨੂੰ ਅਵੇਅਰਨੈਸ ਕਰੀਏ, ਆਪਣੇ ਮਿੱਤਰਾਂ ਰਿਸ਼ਤੇਦਾਰਾਂ ਨੂੰ ਦਸੀਏ ਵੀ ਵੱਧ ਤੋਂ ਵੱਧ ਵੋਟਾਂ ਵਿੱਚ ਹਿੱਸਾ ਪਾਓ। ਉਹ ਤੋਂ ਬਾਅਦ ਅਲਬਰਟਾ ਵਿੱਚ, ਉਹ ਤੋਂ ਬਾਅਦ ਕਿਵਕ ਦੇ ਵਿੱਚ ਵੋਟਾਂ ਪੈਣੀਆਂ, ਉੱਥੇ ਕਿਵਕ ਦੇ ਮੌਂਟਰੀਅਲ ਵਿੱਚ ਵੋਟਾਂ ਪੈਣਗੀਆਂ। ਆਪਾਂ ਸਾਰਿਆਂ ਨੇ ਵੱਧ ਚੜ ਕੇ ਹਿੱਸਾ ਲੈਣਾ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਕਮੁੱਠ ਹੋ ਕੇ ਉਸ ਚੱਲ ਰਹੇ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾਈਏ। ਮੈਂ ਕਹਾਂਗਾ ਕਿ ਇਹਨਾਂ ਨੇ ਕਿੰਨੇ ਸਿੰਘ ਸ਼ਹੀਦ ਕੀਤੇ ਨੇ। ਖਾਲਸਾ ਜੀ ਸਾਡੇ ਸਿੰਘ ਸ਼ਹੀਦ ਕੀਤਿਆਂ ਨਹੀਂ ਮੁੱਕਣੇ। ਅਸੀਂ ਉਹਨਾਂ ਚਿਰ ਤੱਕ ਜੰਗ ਨੂੰ ਜਾਰੀ ਰੱਖਣਾ ਜਿੰਨਾ ਚਿਰ ਤੱਕ ਖਾਲਿਸਤਾਨ ਆਜ਼ਾਦ ਨਹੀਂ ਹੋ ਜਾਂਦਾ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਮੈਂ ਨਾਲ ਦੀ ਨਾਲ ਇੱਕ ਗੱਲ ਹੋਰ ਕਹਿ ਦੇਣੀ ਚਾਹੁੰਦਾ ਕਿ ਰਾਤ ਨੂੰ USM ਮੀਡੀਆ ਜੋ ਚੱਲਦਾ ਹੈ ਨਾ, ਉਹ ਬਹੁਤ ਵਧੀਆ ਜਾਣਕਾਰੀ ਦਿੰਦਾ ਹੈ। ਉਹ ਜ਼ਰੂਰ ਦੇਖਿਆ ਕਰੋ, ਸੁਣਿਆ ਕਰੋ। ਐਵਰੀ ਡੇ ਜੋ ਵੀ ਅਪਡੇਟ ਹੁੰਦੀ ਆ ਉੱਤੇ ਉਹ ਦੱਸਿਆ ਕਰਦੇ ਨੇ। ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ। ਮੈਂ ਭਾਈ ਚੇਤਰ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ 2 ਮਿੰਟ ਵਾਸਤੇ ਉਹ ਆਉਣ ਤੇ ਉਹ ਤੋਂ ਬਾਅਦ ਆਪਾਂ ਸਮਾਪਤੀ ਵੱਲ ਨੂੰ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਰਾਜ ਚਲੇਗਾ, ਖਾਲਸਾ ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਅਸਲੀ ਕਾਰੇ ਸ਼ਹੀਦ ਕੀਤਾ। ਉਸ ਤੋਂ ਬਾਅਦ ਹੋਰ ਸਿੰਘਾਂ ਨੂੰ ਵੀ ਇਹਨਾਂ ਨੇ ਸ਼ਹੀਦ ਕਰਨ ਦੀ ਕੋਸ਼ਿਸ਼ ਕੀਤੀ ਆ ਜੋ ਫੜੇ ਗਏ ਆ। ਤੋ ਇਹ ਦੁਨੀਆ ਭਰ ਦੇ ਵਿੱਚ ਇਸ ਵੇਲੇ ਹਿੰਦੁਸਤਾਨ ਨੰਗਾ ਹੋ ਚੁੱਕਿਆ। ਉਹ ਦਿਨ ਦੂਰ ਨਹੀਂ ਜਦੋਂ ਹਿੰਦੁਸਤਾਨ ਦੇ ਕਈ ਟੁਕੜੇ ਹੋਣੇ ਆ। ਤੋ ਖਾਲਸਾ ਜੀ ਆਪਾਂ ਇਸੇ ਤਰ੍ਹਾਂ ਹੀ ਸਿੰਘਾਂ ਦੀ ਆਵਾਜ਼ ਨੂੰ ਬਾਹਰਲੇ ਮੁਲਕਾਂ 'ਚ ਬੁਲੰਦ ਕਰਦੇ ਰਹਿਣਾ ਤੇ ਏਦਾਂ ਹੀ ਆਪਾਂ ਸਾਥ ਦੇਣਾ ਆ। ਅੱਜ ਜਿੰਨੀਆਂ ਵੀ ਸੰਗਤਾਂ ਵੱਧ ਚੜ ਕੇ ਇੱਥੇ ਆਈਆਂ ਠੰਡ ਦੇ ਵਿੱਚ ਵੀ, ਕਿਉਂਕਿ ਜਜ਼ਬਾ ਹੁੰਦਾ ਆ, ਕੋਈ ਬਿਮਾਰ ਵੀ ਆ ਜਾਂ ਕਿਸੇ ਨੇ ਵੀ ਕੰਮ ਵੀ ਆ, ਪਰ ਜਦੋਂ ਅਸੀਂ ਦੇਖੀਦਾ ਵੀ ਸਾਡੇ ਸਿੰਘ ਭੁੱਖਣ ਪਾਣੇ 25-25 30 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਆ ਜਾਂ ਅੱਜ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਦੇ ਮਾਪੇ ਸੜਕਾਂ ਤੇ ਰੌਂਦੇ ਆ। ਸੋ ਇਸ ਚੀਜ਼ ਨੂੰ ਦੇਖ ਕੇ ਬੰਦਿਆਂ ਦੇ ਅੰਦਰ ਜਜ਼ਬਾ ਹੁੰਦਾ ਆ ਤੇ ਉਹ ਆਉਂਦੇ ਆ। ਸੋ ਇਹ ਜਜ਼ਬਾ ਹੀ ਸਿੱਖ ਕੌਮ ਨੂੰ ਅੱਜ ਤੱਕ ਦੁਨੀਆ ਦੇ ਨਕਸ਼ੇ ਤੋਂ ਜਿਹਦਾ ਰੱਖਿਆ ਆ, ਔਰ ਦੁਸ਼ਮਣ ਨੂੰ ਇਹ ਜਜ਼ਬਾ ਜਿਹੜਾ ਦੁਸ਼ਮਣ ਸਾਡਾ ਭੰਨ ਨਹੀਂ ਸਕਿਆ। ਖਾਲਿਸਤਾਨ, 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 Okay, good, ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ। Whenever we do any demonstrations, everything has to remain on that side. For now, I'm trying to keep people off the road. As you can see, it's very busy. We're
ਖਾਲਿਸਤਾਨ ਬਗੈਰਤਾਂ ਦੇ ਦਰਾਂ ਮੋਰੇ ਆ ਕੇ ਫੇਰ ਗੜਗੜਾਈਏ ਕਿ ਸਾਨੂੰ ਸਾਡੇ ਹੱਕ ਦੇ ਦਿਓ। ਸਾਡੀਆਂ ਸਾਰੀਆਂ ਬਿਮਾਰੀਆਂ ਜਿਹੜੀਆਂ ਪੰਥ ਨੂੰ ਚੁੰਮੜੀਆਂ ਉਹਦਾ ਇੱਕੋ ਹੀ ਇਲਾਜ ਹੈ, ਉਹ ਆ ਆਜ਼ਾਦੀ। ਕੌਮੀ ਕਰ ਖਾਲਿਸਤਾਨ ਦੀ ਆਜ਼ਾਦੀ, ਜਿਹਦਾ ਨਾਂ ਅਸੀਂ ਨਹੀਂ ਰੱਖਿਆ ਤੇ ਨਾ ਕੋਈ ਇਹ ਸਮਝੇ ਕਿ ਇਹਦਾ ਨਾਂ ਕੋਈ ਚੇਂਜ ਕਰ ਸਕਦਾ। ਇਹ ਜਿਹੜਾ ਖਾਲਿਸਤਾਨ ਨਾਂ ਹੈ ਇਹ ਰੱਖਿਆ ਉਹਨਾਂ ਸਿੰਘਾਂ ਨੇ, 2 ਲੱਖ ਤੋਂ ਵੱਧ ਜਿਹੜੇ ਸਿੰਘ ਸਿੰਘਣੀਆਂ ਨੇ ਆਪਣੇ ਸਿਰਾਂ ਦੇ ਜਿਹੜੇ ਠੀਕਰੇ ਆ ਇਸ ਗੰਦੀ ਸਰਕਾਰ ਦੇ ਸਿਰ ਤੇ ਭੰਨੇ ਆ। ਇਹ ਜਿਹੜਾ ਨਾਂ ਰੱਖਿਆ ਉਹਨਾਂ ਸ਼ੂਰਵੀਰ ਯੋਧਿਆਂ ਨੇ, ਜਿਨ੍ਹਾਂ ਨੇ ਇਹ ਕਿਹਾ ਸੀ ਕਿ ਖਾਲਸਾ ਜੀ ਅਸੀਂ ਹਿੰਦੁਸਤਾਨ ਦੇ ਨਾਲ ਰਹਿਣਾ ਚਾਹੁੰਦੇ ਆ ਪਰ ਬਰਾਬਰ ਦੇ ਸ਼ਹਿਰੀ ਬਣ ਕੇ। ਜੇ ਸਾਨੂੰ 2 ਨੰਬਰ ਦੇ ਸ਼ਹਿਰੀ ਬਣਾ ਕੇ ਇਹਨਾਂ ਨੇ ਰੱਖਣਾ ਤੇ ਅਸੀਂ 47 ਵਾਲੀ ਗਲਤੀ ਨਹੀਂ ਕਰਦੇ। ਜੇ ਸਾਨੂੰ ਇਹਨਾਂ ਨੇ ਖਾਲਿਸਤਾਨ ਦੇਣਾ ਹੈ ਤਾਂ ਅਸੀਂ ਜ਼ਰੂਰ ਲਵਾਂਗੇ, ਪਰ ਜੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਉੱਤੇ ਇਸ ਗੰਦੀ ਹਕੂਮਤ ਦੇ ਨਾਪਾਕ ਪੈਰ ਪਏ ਤੇ ਖਾਲਸਾ ਜੀ ਖਾਲਿਸਤਾਨ ਦੀ ਨਹੀਂ ਰੱਖੀ ਜਾਏਗੀ ਤੇ ਇਹਨਾਂ ਦੇ ਨਾਪਾਕ ਪੈਰ ਜਿਹੜੇ 1 ਜੂਨ 1984 ਨੂੰ ਪਏ, 3 ਤਰੀਕ ਨੂੰ ਜਦੋਂ ਇਹਨਾਂ ਨੇ ਗੋਲੀ ਖੋਲੀ, 2 ਤਰੀਕ ਨੂੰ, ਤੇ ਸੰਤਾਂ ਦੇ ਇਹ ਆਖਰੀ ਲਫ਼ਜ਼ ਸੀ ਕਿ ਖਾਲਸਾ ਜੀ ਹੁਣ ਇਹਨਾਂ ਦੇ ਨਾਲ ਅਸੀਂ ਨਹੀਂ ਰਹਿ ਸਕਦੇ। ਇਹ ਮਤ ਸਮਝੋ ਕਿ ਅਸੀਂ ਕਿਸੇ ਦੇਸ਼ ਨੂੰ ਤੋੜ ਕੇ ਆਪਣੀ ਆਜ਼ਾਦੀ ਲੈਣਾ ਚਾਹੁੰਦੇ ਆ, ਨਹੀਂ, ਅਸੀਂ ਛਡਾਉਣਾ ਚਾਹੁੰਦੇ ਆ ਉਸ ਮੁਲਕ ਨੂੰ ਜਿਸ ਦੇ ਉੱਤੇ ਇਹਨਾਂ ਨੇ ਬਦਨੀਤੀ ਦੇ ਨਾਲ ਕਬਜ਼ਾ ਕੀਤਾ ਹੋਇਆ। ਸਾਨੂੰ ਮਾਣ ਆ ਉਸ ਪੰਜਾਬ ਤੇ, ਉਹਦੇ ਮਾਲਕ ਇੱਥੇ ਖੜੇ ਆ। ਇਹ ਨਾ ਸਮਝਿਓ ਕਿ ਪ੍ਰੋਟੈਸਟ ਕਰਨ ਆਏ ਆ, ਇਹ ਗਰੀਬ ਲੋਕ ਆ, ਇਹਨਾਂ ਨੂੰ ਪੇਪਰ ਚਾਹੀਦੇ ਨਹੀਂ। ਅਸੀਂ ਉਸ ਪੰਜਾਬ ਦੀ ਵੰਗਾਰ ਲੈ ਕੇ ਆਏ ਆ ਜਿਹਦੀਆਂ ਹੱਦਾਂ ਦਿੱਲੀ ਤੋਂ ਲੈ ਕੇ ਦਰਾਏ ਖੈਬਰ ਤੱਕ ਜਿਹੜੀਆਂ ਪਹੁੰਚੀਆਂ ਹੋਈਆਂ ਸੀ। ਅਸੀਂ ਉਸ ਖਿੱਤੇ ਦੇ ਮਾਲਕ ਆ ਜਿਹਦੀ ਕਰੰਸੀ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਦੇ ਉੱਤੇ ਜਿਹੜਾ ਰਾਜ ਚੱਲ ਰਿਹਾ ਸੀ, ਸਰਕਾਰੇ ਖਾਲਸਾ, ਉਹਦਾ 1 ਰੁਪਈਆ ਅਮਰੀਕਾ ਦੇ 17 ਡਾਲਰਾਂ ਦੇ ਬਰਾਬਰ ਸੀ। ਅਸੀਂ ਉਸ ਸਲਤਨਤ ਦੇ ਮਾਲਕ ਖੜੇ ਆ। ਅਸੀਂ ਇੱਥੇ ਤਾਂ ਖੜੇ ਆ ਕਿਉਂਕਿ ਤੁਹਾਡੇ ਮਕਾਰੀ ਭਰੇ ਵਾਅਦਿਆਂ ਨੇ ਸਾਨੂੰ ਧੋਖਾ ਦਿੱਤਾ ਤੇ ਸਾਡਾ ਜਿਹੜਾ ਹੱਸਦਾ ਵਸਦਾ ਰਾਜ ਹੈ ਉਹਨੂੰ ਖੋਹ ਕੇ ਸਾਨੂੰ ਘਸਿਆਰੇ ਬਣਾ ਦਿੱਤਾ। ਪਰ ਅਸੀਂ ਜ਼ਿਆਦਾ ਦੇਰ ਤੁਹਾਡੀ ਹੈ ਜਿਹੜੇ ਜ਼ਾਲਮ ਮਨਸੂਬੇ ਨੇ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ। ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਪੰਜਾਬ ਦੇ ਵਿੱਚ, ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਹਿੰਦੁਸਤਾਨ ਦੇ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਲਗਾਤਾਰਤਾ ਦੇ ਨਾਲ ਚੱਲ ਰਹੀ ਹੈ। ਉਹਦੇ ਚੱਲਦਿਆਂ ਜਿਹੜੀ ਇੰਟਰਨੈਸ਼ਨਲ ਹਮਾਇਤ ਸਾਨੂੰ ਮਿਲੀ ਹੈ ਉਹਦੇ ਨਾਲ ਤੇ ਨਾਲ ਜਿਹੜੀ ਯੂਐਨ ਦੇ ਵਿੱਚ ਸਾਡੀ ਗੱਲ ਹੋਣੀ ਸ਼ੁਰੂ ਹੋਈ ਹੈ ਉਹਦੇ ਨਾਲ ਅਸੀਂ ਤੁਹਾਡੇ ਨਾਪਾਕ ਪੈਰ ਜਿਹੜੇ ਆ ਉਸ ਤੁਫਾਏ ਹਸਤੀ ਤੋਂ ਉੱਥੋਂ ਮਿਟਾ ਕੇ ਦਮ ਲਵਾਂਗੇ। ਉਹਦੇ ਲਈ ਕਿਤੇ ਇਹ ਨਾ ਸੋਚਿਓ ਕਿ ਸ਼ਾਂਤਮਈ ਕਰਦਿਆਂ ਨੇ ਇਹ ਪਤਾ ਨਹੀਂ ਅਸੀਂ ਗਾਂਧੀ ਦੇ ਪੁਜਾਰੀ ਬਣਾ ਦੇਣੇ ਆ। ਸ਼ਾਂਤਮਈ ਸਾਡੀ ਉਦੋਂ ਤੱਕ ਹੈ ਜਦੋਂ ਤੱਕ ਇਹ ਸਾਰੇ ਵਰਲਡ ਨੂੰ ਅਸੀਂ ਆਪਣੇ ਨਾਲ ਖੜਾ ਨਹੀਂ ਕਰ ਲੈਂਦੇ। ਤੇ ਜਿੱਦਣ ਸਰਕਾਰਾਂ ਜਿਵੇਂ ਕੈਨੇਡਾ ਦੀ ਸਾਡੇ ਨਾਲ ਖੜੀ ਹੋਈ ਹੈ, ਅਮਰੀਕਾ ਦੀ ਸਰਕਾਰ ਸਾਡੇ ਨਾਲ ਖੜੀ ਹੋਈ ਹੈ, ਯੂਐਨ ਦੀਆਂ ਕੁਝ ਜਥੇਬੰਦੀਆਂ ਯੂਐਨ ਦੇ ਅੰਡਰ ਚੱਲਣ ਵਾਲੀਆਂ ਸਾਡੇ ਨਾਲ ਖੜੀਆਂ ਹੋਈਆਂ, ਜਦੋਂ ਇਸੇ ਤਰ੍ਹਾਂ ਸਾਰਾ ਵਰਲਡ ਭਾਰਤ ਤੋਂ ਬਾਅਦ ਭਾਰਤ ਦੀਆਂ ਦੁਸ਼ਮਣ ਤਾਕਤਾਂ ਅਸੀਂ ਕੋਈ ਲੋਕੇ ਨਹੀਂ ਕਹਿੰਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ਆਈਐਸਆਈ ਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ਕਿ ਇਹ ਵਿਦੇਸ਼ੀ ਏਜੰਟ ਨੇ, ਅਸੀਂ ਏਜੰਟ ਨਹੀਂ। ਅਸੀਂ ਇਹ ਗੱਲ ਲਲਕਾਰ ਕੇ ਕਹਿੰਦੇ ਆ ਅਸੀਂ ਹਰ ਉਸ ਬਾਹਰਲੀ ਸਰਕਾਰ ਦੇ ਨਾਲ ਕੰਮ ਕਰਾਂਗੇ, ਹਰ ਉਸ ਬਾਹਰਲੀ ਸਰਕਾਰ ਦੇ ਨਾਲ ਰਲ ਕੇ ਚੱਲਾਂਗੇ ਜਿਹੜੀ ਸਾਨੂੰ ਡੈਮੋਕ੍ਰੈਟਿਕ ਪੋਲੀਟੀਕਲ ਜਿਹੜੀ ਆ ਡਿਪਲੋਮੈਟਿਕ ਹਮਾਇਤ ਸਾਡੀ ਸਰਕਾਰੇ ਖਾਲਸਾ ਨੂੰ ਦਊਗੀ। ਸਾਨੂੰ ਕੋਈ ਸੰਗ ਸ਼ਰਮ ਨਹੀਂ ਹੈ, ਅਸੀਂ ਹਰ ਉਸ ਸਰਕਾਰ ਦੇ ਨਾਲ, ਇਹ ਸਾਡੇ ਲਈ ਕੋਈ ਮਿਹਣਾ ਨਹੀਂ। ਜਦੋਂ ਸਾਰੀ ਦੁਨੀਆ ਜਾਪਾਨ ਤੇ ਜਿਹੜਾ ਜਰਮਨ ਦੇ ਖਿਲਾਫ ਲੜ ਰਹੀ ਸੀ, ਹਿਟਲਰ ਦੇ ਖਿਲਾਫ ਲੜ ਰਹੀ ਸੀ, ਤੇ ਤੁਹਾਡੇ ਸੁਭਾਸ਼ ਚੰਦਰ ਬੋਸ ਦੀ ਆਜ਼ਾਦ ਹਿੰਦ ਫੌਜ
ਜਾਪਾਨ ਦੇ ਹੱਕ ਦੇ ਵਿੱਚ ਲੜ ਰਹੀ ਸੀ, ਕਿਉਂਕਿ ਤੁਹਾਨੂੰ ਆਜ਼ਾਦੀ ਚਾਹੀਦੀ ਸੀ। ਤੁਹਾਨੂੰ ਆਜ਼ਾਦੀ ਕਿਹਨੂੰ ਚਾਹੀਦੀ ਸੀ? ਜਦੋਂ ਤੁਹਾਡਾ ਕੋਈ ਮੁਲਕ ਹੀ ਨਹੀਂ ਸੀ। ਇਹ ਵੱਖ-ਵੱਖ ਹਿੰਦੁਸਤਾਨ ਦੀਆਂ ਰਿਆਸਤਾਂ ਨੂੰ ਤੁਸੀਂ ਟਾਂਕੇ ਲਾ ਕੇ ਇੱਕ ਮੁਲਕ ਬਣਾਇਆ, ਤੇ ਜਦੋਂ ਤੁਸੀਂ ਬਾਹਰਲੀਆਂ ਸਰਕਾਰਾਂ ਦੀ ਮਦਦ ਲੈ ਸਕਦੇ ਸੀ ਉਸ ਵੇਲੇ ਸਾਡਾ ਤਾਂ ਹੱਸਦਾ ਜਿਹੜਾ ਰਾਜ ਹੈ ਉਹ ਤੁਸੀਂ ਉਜਾੜਿਆ। ਅਸੀਂ ਕਿਉਂ ਨਹੀਂ ਲੈ ਸਕਦੇ? ਸਾਡੇ ਤੇ ਕੀ ਪਾਬੰਦੀ ਆ? ਤੇ ਇੱਕ ਗੱਲ ਮੈਂ ਫੇਰ ਆਪਣੀ ਗੱਲ ਤੇ ਆਵਾਂ, ਜਿਸ ਦਿਨ ਸਾਨੂੰ ਲੱਗਿਆ ਕਿ ਅਸੀਂ ਉਹ ਹਮਾਇਤ ਹੈ ਜਿਹੜੀ ਇੰਟਰਨੈਸ਼ਨਲੀ ਜੁਟਾ ਲਈ ਹੈ, ਫਿਰ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨਾਂ ਅਨੁਸਾਰ ਕਿ ਚੂਕਰ ਅਜ਼ਹਮਾ ਹੀਲਤੇ ਦਰਗੁਜਸ਼ਤ ਹਲਾਲ ਅਸਤ ਹੁਰਦਨ ਵਾ ਸ਼ਮਸ਼ੀਰ ਦੱਸਦੇ ਮਹਾਵਾਕਾਂ ਦੇ ਪਹਿਰਾ ਦਿੰਦੇ ਹੋਏ ਤੁਹਾਨੂੰ ਉਸ ਧਰਤੀ ਤੋਂ ਮਿਟਾ ਦੇਵਾਂਗੇ। ਇਹ ਵਾਅਦਾ ਸਾਡਾ ਤੁਹਾਡੇ ਨਾਲ, ਇਹ ਵਾਅਦਾ ਸਾਡਾ ਆਪਣੇ ਉਹਨਾਂ ਸ਼ਹੀਦਾਂ ਦੇ ਨਾਲ ਜਿਨ੍ਹਾਂ ਦਾ ਕਤਲ ਤੁਸੀਂ ਕੈਨੇਡਾ ਦੀ ਧਰਤੀ ਤੇ ਆ ਕੇ ਵੀ ਕੀਤਾ। ਇਹ ਵਾਅਦਾ ਕਿ ਉਹ ਉਹਦੇ ਮਨੁੱਖੀ ਹੱਕਾਂ ਦੀ ਰਾਖੀ ਕਰੇ। ਪਰ ਤੁਸੀਂ ਸਾਡੇ ਮਨੁੱਖੀ ਹੱਕਾਂ ਦਾ ਜਿਹੜਾ ਘਾਣ ਆ ਕੱਲਾ ਪੰਜਾਬ 'ਚ ਨਹੀਂ ਕਰਦੇ, ਤੁਸੀਂ ਪਾਕਿਸਤਾਨ ਦੇ ਵਿੱਚ ਬੈਠੇ ਸਿੰਘਾਂ ਦੇ ਉੱਤੇ ਗੋਲੀ ਚਲਾ ਕੇ ਵੀ ਕਰਦੇ ਹੋ। ਤੁਸੀਂ ਅਵਤਾਰ ਸਿੰਘ ਖੰਡੇ ਨੂੰ ਇੰਗਲੈਂਡ ਦੇ ਵਿੱਚ ਆਪਣੀਆਂ ਸਪਾਈ ਏਜੰਸੀਆਂ ਰਾਹੀਂ ਗੋਲੀਆਂ ਦੇ ਕੇ ਮਰਵਾ ਰਹੇ ਹੋ। ਤੁਸੀਂ ਗੁਰਪਤਵੰਤ ਸਿੰਘ ਪੰਨੂ ਦੀ ਸਪਾਰੀ FBI ਦੇ ਅੰਡਰਕਵਰ ਏਜੰਟ ਨੂੰ ਦੇ ਕੇ ਕਹਿੰਦੇ ਹੋ ਕਿ ਇਹ ਬੰਦਾ ਮਾਰਨਾ, ਤੇ ਜੇ ਤੂੰ ਇਹ ਬੰਦਾ ਮਾਰਤਾ ਤੈਨੂੰ ਹਰ ਮਹੀਨੇ ਦੇ 3 ਜਾਂ 4 ਟਾਰਗੇਟ ਦੇਵਾਂਗੇ। ਤੁਹਾਡੇ ਇਹ ਜਿਹੜੇ ਜ਼ਾਲਮਾਨਾ ਮਨਸੂਬੇ ਆ, ਤੁਸੀਂ ਸਰਦਾਰ ਹਰਦੀਪ ਸਿੰਘ ਨਿੱਜਰ ਨੂੰ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਸ਼ਹੀਦ ਕੀਤਾ। ਤੁਸੀਂ ਹੋਰ ਸਿੱਖ ਕਾਰਕੁਨਾਂ ਨੂੰ ਡਰਾ ਰਹੇ ਹੋ, ਉਹਨਾਂ ਦੀਆਂ ਪਿੱਛੇ ਬਸਦੀਆਂ ਜਿਹੜੀਆਂ ਫੈਮਲੀਆਂ ਉਹਨਾਂ ਨੂੰ ਡਰਾ ਰਹੇ ਹੋ, ਪਰ ਆ ਸਿੱਖ ਅੱਜ ਫੇਰ ਵੀ ਖੜੇ ਆ। ਸਾਨੂੰ ਕੋਈ ਡਰ ਨਹੀਂ ਤੁਹਾਡੀਆਂ ਗਿੱਦੜ ਧਮਕੀਆਂ ਦਾ। ਔਰ ਮੇਰੀ ਰਿਕਾਰਡਿੰਗ ਤੁਸੀਂ ਕਰ ਰਹੇ ਹੋ, ਮੈਨੂੰ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ। ਦੱਸ ਦਿਓ ਆਪਣੇ ਉਸ ਜਮੂਰੇ ਨੂੰ, ਉਹਦਾ ਮੈਂ ਹਜੇ ਨਾਂ ਨਹੀਂ ਲੈਣਾ, ਬਹੁਤ ਜਲਦੀ ਦੱਸੂਗਾ ਮੈਂ ਆਨਲਾਈਨ ਆ ਕੇ। ਹਜੇ ਨਾਂ ਨਹੀਂ ਲੈਣਾ, ਉਹਨੂੰ ਦੱਸ ਦਿਓ ਮਨਵੀਰ ਸਿੰਘ ਇੱਥੇ ਹੀ ਖੜਾ, ਤੇ ਉਸੇ ਤਰ੍ਹਾਂ ਉਹਦੀ ਆਵਾਜ਼ ਦੇ ਵਿੱਚ ਦਮ ਹੈ। ਤੇਰੇ 'ਚ ਜਿੰਨਾ ਦਮ ਹੈ ਤੂੰ ਲਾ ਲਾ, ਤੇ ਜਿੱਦਣ ਮੇਰੇ ਅੜਿੱਕੇ ਆਇਆ ਤੇ ਤੇਰੀ ਜੰਮਣ ਵਾਲੀ ਤੈਨੂੰ ਪਛਤਾਊਗੀ, ਉਹਨੂੰ ਦੱਸ ਦਿਓ। ਇਹ ਜਿਹੜਾ ਮੇਰੇ ਖਿਲਾਫ ਤੁਸੀਂ ਕੰਮ ਸ਼ੁਰੂ ਕੀਤਾ, ਮੈਂ ਨਹੀਂ ਟਲਦਾ, ਇੱਥੇ ਹੀ ਖੜਾ ਤੇ ਏਦਾਂ ਹੀ ਜਾਊਂਗਾ। ਜਿੱਥੋਂ ਤੁਹਾਡੀ ਜਿਹੜੀ ਗੋਲੀ ਇੱਧਰ ਨੂੰ ਆਣੀ ਆ, ਕੱਲ ਆਉਂਦੀ ਆ, ਅੱਜ ਆਵੇ, ਇਹ ਏਦਾਂ ਹੀ ਆਵਾਜ਼ ਜਿਹੜੀ ਆ ਏਦਾਂ ਹੀ ਗੂੰਜਦੀ ਰਹੂਗੀ। ਤੇ ਮੈਨੂੰ ਇੰਤਜ਼ਾਰ ਹੈ ਤੁਹਾਡੀ ਉਸ ਗੋਲੀ ਦਾ। ਕੱਲ ਮਾਰਦੇ ਆ, ਅੱਜ ਮਾਰ ਲਓ, ਕੋਈ ਫਰਕ ਨਹੀਂ ਪੈਂਦਾ ਇਹ ਜਾਨ ਦਾ ਜਿਹੜੀ ਸਿਰ ਝੁਕਾ ਕੇ ਨਿਕਲੇ। ਔਰ ਮੈਂ ਵਾਅਦਾ ਕਰਦਾ ਆਪਣੀ ਕੌਮ ਦੇ ਨਾਲ, ਤੁਸੀਂ ਇਸੇ ਤਰ੍ਹਾਂ, ਤੁਹਾਨੂੰ ਕੋਈ ਕੁਝ ਕਰਨ ਨੂੰ ਨਹੀਂ ਕਹਿੰਦਾ, ਸ਼ਾਂਤਮਈ ਢੰਗ ਦੇ ਨਾਲ ਆਪਣੀ ਕੌਮ ਦਾ ਸਾਥ ਦਿਓ। ਤੇ ਇਹ ਜਿਹੜੀ ਸਾਡੀ ਦੁਰਦਸ਼ਾ ਹੋ ਰਹੀ ਹੈ, ਸਾਨੂੰ ਅਸਾਈਲਮ ਲੈਣੇ ਪੈ ਰਹੇ ਆ ਇਹਨਾਂ ਮੁਲਕਾਂ ਦੇ ਵਿੱਚ। ਸਾਡਾ ਆਪਣਾ ਪੰਜਾਬ ਇਹੋ ਜਿਹਾ ਹੋਏਗਾ, ਸਾਡਾ ਆਪਣਾ ਖਾਲਿਸਤਾਨ ਖਾਲਸਾ ਰਾਜ ਇਹੋ ਜਿਹਾ ਹੋਏਗਾ, ਜਿਹੜੀ ਤਾਰ ਅਸੀਂ ਹੁਣ ਇਹਨਾਂ ਨੇ ਆ ਪੰਜਾਬ ਦੇ ਵੱਢ ਜਾਓ, ਸਾਡੇ ਨਕਸ਼ੇ ਦੇ ਵਿੱਚ ਦਿੱਲੀ ਤੋਂ ਲੈ ਕੇ ਜਿਹੜੀ ਆ ਉਹ ਵਾਘਾ ਬਾਰਡਰ ਤੱਕ ਆ ਜਿਹੜਾ ਸਾਡਾ ਰਾਜ ਆ, ਅਸੀਂ ਉਹਨੂੰ ਛਡਾਵਾਂਗੇ। ਤੇ ਉਹਦੇ ਵਿੱਚੋਂ ਅਸੀਂ ਪ੍ਰੋਸਪੈਰਿਟੀ ਦਾ ਜਿਹੜਾ ਮੈਸੇਜ ਆ ਉਹ ਦੇਵਾਂਗੇ। ਅਸੀਂ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਦਾ ਜਿਹੜਾ ਦੇਵਾਂਗੇ। ਸਾਡੇ ਕਨਸਟੀਟਿਊਸ਼ਨ ਦੇ ਵਿੱਚ ਜਿਹੜੀ ਤੁਹਾਡੀ ਮੰਨੂ ਵਰਤੀ ਜਿਹੜੀਆਂ ਜਾਤ ਪਾਤ ਦੀਆਂ ਨੀਤੀਆਂ ਉਹਦਾ ਬਿਲਕੁਲ ਸਫਾਇਆ ਹੋਏਗਾ। ਉਹ ਬੇਗਮਪੁਰਾ ਖਾਲਸਾ ਰਾਜ ਹੋਏਗਾ, ਉਹ ਹਲੀਮੀ ਰਾਜ ਹੋਏਗਾ, ਜਿੱਥੇ ਸਾਡੇ ਵਸਿੰਦਿਆਂ ਨੂੰ, ਉਹ ਚਾਹੇ ਸਿੱਖ ਹੋਣ, ਚਾਹੇ ਹਿੰਦੂ ਹੋਣ, ਚਾਹੇ ਮੁਸਲਮਾਨ ਹੋਣ, ਚਾਹੇ ਕ੍ਰਿਸਚੀਅਨ ਹੋਣ, ਤੇ ਚਾਹੇ ਕਿਸੇ ਵੀ ਧਰਮ ਨੂੰ ਨਾ ਮੰਨਣ ਵਾਲੇ ਹੋਣ, ਉਹਨਾਂ ਸਾਰਿਆਂ ਦੀ ਜਿਹੜੀ ਸੁਣਵਾਈ ਹੈ ਇਕਸਾਰਤਾ ਦੇ ਨਾਲ ਹੋਊਗੀ। ਤੇ ਉਹਨਾਂ ਸਾਰਿਆਂ ਨੂੰ ਰਾਤ ਨੂੰ ਰੱਜ ਕੇ ਰੋਟੀ ਖਾਣ ਦਾ ਜਿਹੜਾ ਮੌਕਾ ਉਹ ਮਿਲੂਗਾ। ਅਸੀਂ ਕਿਸੇ ਦੀ ਤਰੱਕੀ ਦੇ ਉੱਤੇ ਕੋਈ ਪਾਬੰਦੀ ਨਹੀਂ ਲਾਵਾਂਗੇ, ਪਰ ਉਸ ਤੋਂ ਪਹਿਲਾਂ ਸਾਨੂੰ ਲੋੜ ਆ ਅਸੀਂ ਰਲ ਮਿਲ ਕੇ ਇਸ ਗੰਦੇ ਰਜੀਮ ਨੂੰ ਜਿਹੜਾ ਉਸ ਧਰਤੀ ਦੇ ਉੱਤੋਂ ਮਿਟਾਈਏ। ਕਿਉਂਕਿ ਸਿੱਖਾਂ ਨੇ 900 ਸਾਲ ਦੀ ਗੁਲਾਮੀ ਤੋਂ ਬਾਅਦ ਇਹਨਾਂ ਨੂੰ ਆਜ਼ਾਦੀ ਦਾ ਮੂੰਹ ਦਿਖਾਇਆ। ਇਹਨਾਂ ਨੂੰ ਸੋਚ ਲੈਣਾ ਚਾਹੀਦਾ। ਜਦੋਂ ਮੁਗਲ ਕਹਿੰਦੇ ਹੁੰਦੇ ਸੀ ਕਿ ਸਾਡੀ ਸਲਤਨਤ ਦਾ ਕੋਈ ਤੋੜ ਨਹੀਂ, ਤੇ ਗੁਰੂ ਸਾਹਿਬ ਨੇ ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਮੈਸੇਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਲਿਆ ਸੀ, ਉਹਨਾਂ ਨੇ ਤੀਰ ਦੇ ਨਾਲ ਜਿਹੜੀ ਇੱਕ ਘਾਹ ਦੇ ਬੂਟੇ ਦੀ ਜੜ ਪੱਟ ਕੇ ਕਿਹਾ ਸੀ ਕਿ ਮੁਗਲ ਹਕੂਮਤ ਦੀ ਜੜ ਪੱਟੀ ਗਈ ਆ।
ਅਸੀਂ ਬਚਾਇਆ ਤੁਹਾਨੂੰ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ। ਅਸੀਂ ਲੜੇ ਆ ਉਹਨਾਂ ਇਰਾਨੀਆਂ ਦੇ ਨਾਲ, ਦਰਾਨੀਆਂ ਦੇ ਨਾਲ, ਅਸੀਂ ਲੜੇ ਆ ਅਫਗਾਨੀਆਂ ਦੇ ਨਾਲ, ਤੇ ਅਸੀਂ ਲੜੇ ਆ ਅੰਗਰੇਜ਼ਾਂ ਦੇ ਨਾਲ, ਤਾਂ ਜਾ ਕੇ ਤੁਹਾਨੂੰ ਉੱਥੇ ਕੋਈ ਮਾੜਾ ਮੋਟਾ ਸਿਰ ਚੱਕ ਕੇ ਗਊ ਮੂਤਰ ਪੀਣ ਦੀ ਇਜਾਜ਼ਤ ਉਸ ਧਰਤੀ ਦੇ ਉੱਤੇ ਮਿਲੀ ਹੈ। ਤੁਸੀਂ ਸਾਨੂੰ ਇਹ ਧਮਕੀਆਂ ਦਿੰਦੇ ਹੋ ਕਿ ਤੁਹਾਨੂੰ ਮਾਰ ਦਿਆਂਗੇ, ਤੁਹਾਡੀਆਂ ਫੈਮਲੀਆਂ ਜਿਹੜੀਆਂ ਖਤਮ ਕਰ ਦਿਆਂਗੇ, ਤੁਹਾਡੀਆਂ ਜਾਇਦਾਦਾਂ ਕੁਰਕ ਕਰ ਦਿਆਂਗੇ। ਉਹ ਸਾਡੀ ਲੜਾਈ ਕੋਈ 5-7 ਕਿੱਲੇ ਬਚਾਉਣ ਦੀ ਨਹੀਂ। ਅਸੀਂ ਵਾਰਿਸ ਹਾਂ ਖਾਲਸਾ ਰਾਜ ਦੇ। ਅਸੀਂ ਉਸ ਧਰਤੀ ਦੇ ਉੱਤੇ ਇਹਨਾਂ ਸਿੱਖਾਂ ਨੂੰ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਵਾਅਦਾ ਕੀਤਾ ਹੈ, ਦਸ਼ਮੇਸ਼ ਪਿਤਾ ਕਲਗੀਧਰ ਨੇ ਵਾਅਦਾ ਕੀਤਾ कि इन गरीब सिखन को द्यूं पातशाही ये याद करें हमारी बुराई। साडी लड़ाई अपने गुरु दे उन्हां वचनां दे उत्ते पहरा देण दी आ। ਅਸੀਂ ਉਸ ਧਰਤੀ ਦੇ ਰਾਜੇ ਨਹੀਂ ਬਣਨਾ, ਅਸੀਂ ਉੱਥੇ ਹੱਕ ਸੱਚ ਇਨਸਾਫ ਦਾ ਰਾਜ ਕਾਇਮ ਕਰਕੇ ਉਹਦੇ ਪਹਿਰੇਦਾਰ ਬਣਨਾ। ਤੇ ਤੁਹਾਨੂੰ ਅਸੀਂ ਉਸ ਖਿੱਤੇ ਦੇ ਵਿੱਚ ਕਿਤੇ ਵੀ ਨਹੀਂ, ਜਿੱਦਣ ਖਾਲਿਸਤਾਨ ਦਾ ਰਾਜ ਉੱਥੇ ਕਾਇਮ ਹੋ ਗਿਆ, ਅਸੀਂ ਯਾਦ ਕਰਾ ਲਿਆ, ਤੇ ਮਨੂਵਾਦ ਦੀਆਂ ਜੜ੍ਹਾਂ ਜਿਹੜੀਆਂ ਅਸੀਂ ਸਾਰੇ ਸਾਊਥ ਇੰਡੀਆ ਸਬ ਕੰਟੀਨੈਂਟ ਤੋਂ ਕੱਟਣੀਆਂ। ਜਿਵੇਂ ਤੁਹਾਨੂੰ ਜੁਰੇਸ਼ੀਆ ਤੋਂ ਧੱਕੇ ਮਾਰ ਕੇ ਤੁਹਾਨੂੰ ਚੋਰਾਂ ਨੂੰ ਇੰਡੀਆ ਨੂੰ ਭੇਜਿਆ ਸੀ, ਉੱਥੇ ਤੁਸੀਂ ਕਬਜ਼ਾ ਕਰ ਲਿਆ ਆਦੀਵਾਸੀਆਂ ਤੇ, ਤੁਹਾਡਾ ਉਹ ਜਿਹੜਾ ਮਨਸੂਬਾ ਉਹ ਵੀ ਅਸੀਂ ਖਤਮ ਕਰਨਾ। ਅੱਜ ਇਹ ਸਿੱਖਾਂ ਨੇ ਜਿਹੜੀ ਵੰਗਾਰ, ਜਿਹੜੀ ਜਲਗਾਰ 1984 ਦੇ ਵਿੱਚ ਸ਼ੁਰੂ ਕੀਤੀ ਆ, ਉਹਦੇ ਚੱਲਦਿਆਂ ਸਾਊਥ ਦੀਆਂ ਸਟੇਟਾਂ ਦੇ ਐਮਪੀ ਭਾਵੇਂ ਉਹ ਕਾਂਗਰਸ ਦੇ ਨਾਲ ਸੰਬੰਧਿਤ ਆ, ਤੁਹਾਡੀ ਪਾਰਲੀਮੈਂਟ ਦੇ ਵਿੱਚ ਖੜ ਕੇ ਅੱਜ ਇਹ ਗੱਲ ਕਹਿੰਦੇ ਆ ਕਿ ਅਸੀਂ ਸਾਊਥ ਇੰਡੀਆ ਦੀਆਂ ਜਿਹੜੀਆਂ 6 ਸਟੇਟਾਂ ਆ ਉਹਨਾਂ ਨੂੰ ਵੱਖਰੀਆਂ ਕਰਕੇ ਆਪਣਾ ਰਾਜ ਕਾਇਮ ਕਰਨਾ। ਅੱਜ ਕਸ਼ਮੀਰ ਵਾਲੇ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਵੱਖਰਾ ਰਾਜ ਕਾਇਮ ਕਰਨਾ। ਅੱਜ 7 ਸਿਸਟਰਸ ਜਿਹੜੀਆਂ ਅਸਾਮ, ਅਰੁਣਾਚਲ, ਉਹ ਸਾਰੀਆਂ 7 ਸਟੇਟਾਂ ਤੁਹਾਡੇ ਖਿਲਾਫ ਲੜ ਰਹੀਆਂ ਕਿ ਸਾਨੂੰ ਸਾਡਾ ਆਪਣਾ ਰਾਜ ਚਾਹੀਦਾ। ਅੱਜ ਛੱਤੀਸਗੜ੍ਹ, ਬਿਹਾਰ, ਝਾਰਖੰਡ, ਮੱਧ ਪ੍ਰਦੇਸ਼ ਤੇ ਉਹ तमाम ਜਿਹੜੀਆਂ ਮੱਧ ਭਾਰਤ ਦੀਆਂ ਸਟੇਟਾਂ, ਉਹਨਾਂ 'ਚ ਮਾਓਵਾਦ ਦੇ ਤੌਰ ਦੇ ਉੱਤੇ ਲੋਕ ਆਦੀਵਾਸੀ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਰਾਜ ਕਾਇਮ ਕਰਨਾ। ਤੇ ਤੁਹਾਡਾ ਇਹ ਜਿਹੜਾ ਰਾਜ ਆ, ਇਹਦੇ ਕੀਥੜੇ ਉੜਦੇ ਤੁਸੀਂ ਹਵਾ ਦੇ ਵਿੱਚ ਦੇਖਿਓ। ਤੇ ਇਹ ਕੰਮ ਜਿਹੜਾ ਅਸੀਂ ਵਿਦਿਨ ਯੂਐਨ ਦੇ ਜਿਹੜੇ ਲਾ ਆ ਉਹਨਾਂ ਦੇ ਅੰਡਰ ਰਹਿ ਕੇ ਕਰਾਂਗੇ ਤੇ ਤੁਹਾਡਾ ਨਾਮੋ ਨਿਸ਼ਾਨ ਉਸ ਧਰਤੀ ਤੋਂ ਮਿਟਾਵਾਂਗੇ। ਸੋ ਇੰਨੀ ਬੇਨਤੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਔਰ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ, ਇਹ ਜਿਹੜੇ ਸਿੱਖਾਂ ਦੀਆਂ ਅਸੀਂ ਤਸਵੀਰਾਂ ਲੈ ਕੇ ਆਏ ਆ, ਇਹਨਾਂ ਲਈ ਤੁਹਾਡੇ ਤੋਂ ਵੀ ਭੀਖ ਮੰਗਣ ਨਹੀਂ ਆਏ। ਅਸੀਂ ਤੁਹਾਨੂੰ ਦੱਸਣ ਆਏ ਆ ਕਿ ਇਹ ਇਕੱਲੇ ਨਹੀਂ, ਇਹਨਾਂ ਤੇ ਜ਼ੁਲਮ ਢਾਉਣ ਵਾਲਾ ਹਰ ਇੱਕ ਬੰਦਾ ਜਿਹੜਾ, ਅਸੀਂ ਉਹਦੀ ਲਿਸਟ ਬਣਾਵਾਂਗੇ ਤੇ ਸਰਕਾਰੇ ਖਾਲਸਾ ਹੋਣ ਦੇ ਵਿੱਚ ਆਉਂਦਿਆਂ ਹੀ ਅਸੀਂ ਜਿਹੜੇ ਜਿਉਂਦੇ ਹੋਏ ਉਹਨਾਂ ਨੂੰ ਬੋਰੀਆਂ 'ਚ ਪਾ ਕੇ ਲਿਆ ਕੇ ਸਜ਼ਾ ਯਾਫਤਾ ਕਰਾਂਗੇ। ਜਿਨ੍ਹਾਂ ਦੀਆਂ ਆਸਤੀਆਂ ਉਸ ਟਾਈਮ ਗੰਗਾ ਦੇ ਵਿੱਚ ਹੋਈਆਂ, ਉਹ ਅਸੀਂ ਗੰਗਾ ਦੇ ਵਿੱਚੋਂ ਕੱਢ ਕੇ ਉਹਨਾਂ ਦੇ ਮੁਕੱਦਮੇ ਕਰਾ ਕੇ ਉਹਨਾਂ ਦੇ ਬੁੱਤ ਬਣਾ ਕੇ ਉਹਨਾਂ ਨੂੰ ਫਾਂਸੀਆਂ ਦੇਵਾਂਗੇ। ਇਹ ਸਾਡਾ ਵਾਅਦਾ ਤੁਹਾਡੇ ਨਾਲ ਕਿਤੇ ਨਹੀਂ ਹੋਣੀ। ਅਸੀਂ ਜਿੰਨੇ ਵੀ ਪੁਲਿਸ ਆਫੀਸਰ ਜਿਨ੍ਹਾਂ ਨੇ ਗੋਲੀ ਮਾਰੀ ਆ ਸ਼ੁਭਕਰਨ ਸਿੰਘ ਦੇ, ਉਹਨਾਂ ਦੀਆਂ ਲਿਸਟਾਂ ਵੀ ਅਸੀਂ ਬਣਾਵਾਂਗੇ। ਤੇ ਜੇ ਕੋਈ ਸਾਡੇ ਡਿੱਕੇ ਇੱਥੇ ਅਮਰੀਕਾ, ਕੈਨੇਡਾ ਜਾਂ ਹੋਰ ਵਿਦੇਸ਼ਾਂ ਦੀਆਂ ਧਰਤੀਆਂ ਤੇ ਚੜ ਗਿਆ, ਉਹਨਾਂ ਨੂੰ ਦੱਸਾਂਗੇ ਕਿ ਕਿਸੇ ਸਿੱਖ ਦੇ ਕਤਲ ਦਾ ਇਲਜ਼ਾਮ ਕੀ ਹੁੰਦਾ। ਕਿਤੇ ਇਹ ਨਾ ਸੋਚੋ ਅਸੀਂ ਤੁਹਾਡੇ ਮੋਹਰੇ ਇੱਥੇ ਕੋਈ ਮਿੰਨਤਾਂ ਕਰਨ ਆਏ ਆ ਜਾਂ ਗੜਗੜਾਣ ਆਏ ਆ, ਅਸੀਂ ਵੰਗਾਰਨ ਆਏ ਆ ਤੁਹਾਨੂੰ। ਅਸੀਂ ਤੁਹਾਨੂੰ ਇਹ ਦੱਸਣ ਆਏ ਆ ਕਿ ਜਿੱਥੇ ਤੱਕ ਤੁਹਾਡੀ ਜ਼ਾਲਮ ਹਕੂਮਤ ਦੇ ਹੱਥ ਪੈਰ ਚੱਲਦੇ ਆ ਤੁਸੀਂ ਚਲਾ ਲਓ, ਪਰ ਅਸੀਂ ਇਹਨਾਂ ਕਤਲਾਂ ਦੇ, ਇਹਨਾਂ ਚੱਲ ਰਹੀਆਂ ਕੈਦਾਂ ਦੇ, ਇਹਨਾਂ ਭੁੱਖ ਹੜਤਾਲਾਂ ਦੇ ਜਿਹੜੇ ਸਾਰੇ ਹਿਸਾਬ ਆ ਤੁਹਾਡੇ ਨਾਲ ਕਰਨੇ ਆ। ਉਹਦੇ ਲਈ ਸਾਨੂੰ ਜਿਹੜਾ ਮਰਜ਼ੀ ਰਾਹ ਤਿਆਰ ਕਰਨਾ ਪਵੇ। ਬੋਲੇ ਸੋਨਿਹਾ। ਹੁਣ ਮੈਂ ਬੇਨਤੀ ਕਰਦਾ ਸਰਦਾਰ ਸਤਨਾਮ ਸਿੰਘ ਲੱਖੋਵਾਲ ਜਿਹੜੇ 2 ਸ਼ਬਦ ਕਹਿਣ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਗੁਰੂ ਪਿਆਰਿਓ, ਜਿੰਨੇ ਵੀ ਤੁਸੀਂ ਅੱਜ ਇੰਨੀ ਠੰਡ ਦੇ ਵਿੱਚ ਪਹੁੰਚੇ ਹੋ, ਆਪਣੀਆਂ ਹਾਜ਼ਰੀਆਂ ਇੱਕ ਫਤਿਹ ਦਾ ਜਵਾਬ
ਜੋ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਕਿ ਜਦੋਂ ਵੀ ਸਿੱਖ ਨੂੰ ਮਿਲਦਾ ਉਹ ਇੱਕ ਫਤਿਹ ਦੇ ਨਾਲ ਆਪਣੀ ਹਾਜ਼ਰੀ ਲਵਾਉਂਦਾ। ਤਾਂ ਸਾਰੇ ਇੱਕ ਵਾਰੀ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਦੀ ਨੀਂਹ ਰੱਖੀ, ਪਾਂਦੇ ਦੀ ਫੱਟੀ ਤੇ ਇੱਕ ਓੰਕਾਰ ਲਿਖ ਕੇ ਨਾਨਕ ਨਿਰਮਲ ਪੰਥ ਚਲਾਇਆ ਦੇ ਮਹਾਵਾਕ ਅਨੁਸਾਰ ਉਹਨਾਂ ਨੇ ਉਸ ਪੰਥ ਦੀ ਸਿਰਜਣਾ ਕੀਤੀ ਜਿਹੜਾ ਦੁਨੀਆ ਦੇ ਉੱਤੇ तमाम ਵਸਦੇ ਧਰਮਾਂ ਅਤੇ तमाम ਚਲਦੀਆਂ ਸੰਪਰਦਾਵਾਂ ਤੋਂ ਪਰੇ ਹਟ ਕੇ ਇੱਕ ਅਕਾਲ ਪੁਰਖ ਦੀ ਸੇਵਾ ਕਰਨ ਦੇ ਲਈ ਇੱਕ ਵੱਡੀ ਸੋਚ, ਜਿਸ ਸੋਚ ਨੂੰ ਪੂਰਾ ਕਰਨ ਦੇ ਲਈ 239 ਸਾਲ ਦਾ ਸਮਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ 239 ਸਾਲਾਂ ਦੇ ਵਿੱਚ ਇੱਕ ਖਾਲਸੇ ਦਾ ਸਿਰਜਣਾ ਕੀਤੀ। ਪੰਜਾਬ ਦੇ ਵਿੱਚ ਹੋ ਰਹੀਆਂ ਵਧੀਕੀਆਂ ਤੇ ਸਾਡੇ ਬੜੇ ਸਤਿਕਾਰਤ ਸ਼ਹੀਦਾਂ ਨੂੰ ਸ਼ਹੀਦ ਕਰਨ ਵਾਲਿਓ, ਇਸ ਦੁਨੀਆ ਦੇ ਕੋਨੇ ਦੇ ਜਿੱਥੇ ਵੀ ਤੁਸੀਂ ਨਿਗਾਹ ਮਾਰ ਕੇ ਦੇਖੋ, ਜਿਨ੍ਹਾਂ ਨੇ ਵੀ ਸਿੱਖਾਂ ਨੂੰ ਭਾਜੀਆਂ ਪਾਈਆਂ, ਸਿੱਖਾਂ ਨੇ ਉਹ ਭਾਜੀਆਂ ਸਿਰ ਤੇ ਨਹੀਂ ਰੱਖੀਆਂ। ਸਮੇਂ ਦੇ ਨਾਲ ਸਿੱਖਾਂ ਨੇ ਉਹ ਭਾਜੀਆਂ ਮੋੜੀਆਂ। ਸਮਾਂ ਆਏਗਾ ਜਦੋਂ ਤੁਹਾਨੂੰ ਸਿੱਖ ਤੁਹਾਡੇ ਘਰਾਂ ਚੋਂ ਬਾਹਰ ਉਸ ਸਿਧਾਂਤ, ਉਸ ਸੰਵਿਧਾਨ ਨੂੰ ਵੀ ਤੁਸੀਂ ਮੰਨਦੇ ਨਹੀਂ। ਇੱਕ ਅਖੌਤੀ ਸੰਵਿਧਾਨ, ਜਿਸ ਸੰਵਿਧਾਨ ਦੇ ਵਿੱਚ ਸਿੱਖਾਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ ਤੇ ਹਿੰਦੂਆਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ। ਜੇ ਤੁਸੀਂ ਇਤਿਹਾਸ ਤੇ ਨਜ਼ਰ ਮਾਰਦੇ ਜਾਂ ਇਤਿਹਾਸ ਪੜ੍ਹਿਆ ਹੁੰਦਾ ਤੇ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਮੰਦਿਰਾਂ ਦੇ ਵਿੱਚ ਜੋ ਅੱਜ ਟੱਲ ਖੜਕਦੇ ਹਨ, ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ ਕੀਤੀ ਹੋਈ ਕੁਰਬਾਨੀ ਦਾ ਤੁਸੀਂ ਇਹ ਅਹਿਸਾਨ ਕੀਤਾ, ਇਹ ਮੁੱਲ ਮੋੜਿਆ ਕਿ ਤੁਸੀਂ ਅਹਿਸਾਨ ਫਰਾਮੋਸ਼ ਹੋ ਗਏ। ਕਿਉਂਕਿ ਇਸ ਧਰਤੀ ਤੇ ਭਾਈ ਗੁਰਦਾਸ ਨੇ ਕਿਹਾ, ਅਕਿਰਤ ਘਣ ਦਾ ਭਾਰ ਇਹ ਧਰਤੀ ਵੀ ਨਹੀਂ ਚੱਲਦੀ, ਕਿਉਂਕਿ ਭਾਰੀ ਭੋਏ ਅਕਿਰਤ ਘਣ ਮੰਦੀ ਹੂੰ ਮੰਦੇ। ਇੱਕ ਸਮਾਂ ਆਏਗਾ ਜਦੋਂ ਤੁਹਾਨੂੰ ਇਹਦਾ ਅਹਿਸਾਸ ਹੋਏਗਾ ਕਿ ਤੁਸੀਂ ਇਸ ਪੰਥ ਦੇ ਨਾਲ ਜਿਹੜਾ ਵੈਰ ਵਿੱਢਿਆ ਆ, ਤੁਹਾਨੂੰ ਆਪਣੀ ਸਹੀ ਔਕਾਤ ਦੇ ਵਿੱਚ ਇਹ ਸਿੱਖ ਲੈ ਕੇ ਆਉਣਗੇ। ਸਮਾਂ ਕਿਸੇ ਦਾ ਮਿੱਤ ਨਹੀਂ ਹੁੰਦਾ। ਤੁਹਾਡੇ ਤੋਂ ਪਹਿਲਾਂ ਬੜੇ ਬਾਦਸ਼ਾਹ ਆਏ, ਬੜੇ ਔਰੰਗੇ ਆਏ, ਜਿਨ੍ਹਾਂ ਨੂੰ 90 ਸਾਲ ਤੱਕ ਕੋਈ ਹਥਿਆਰ ਨਹੀਂ ਕੱਢ ਸਕਿਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਲਿਖ ਕੇ ਜ਼ਫਰਨਾਮਾ ਉਸ ਔਰੰਗੇ ਨੂੰ ਆਪਣੇ ਪਲੰਗ ਤੋਂ ਉੱਠਣ ਦੀ ਹਿੰਮਤ ਹੀ ਨਾ ਰਹੀ, ਕਿਉਂਕਿ ਚੂਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬਰਦਨ ਬਾ ਸ਼ਮਸ਼ੀਰ ਦਸ। ਇਹ ਉਹ ਖਾਲਸਾ ਜਿਹੜਾ ਤੇਗਾਂ ਚੋਂ ਪੈਦਾ ਹੋਇਆ, ਇਹ ਉਹ ਖਾਲਸਾ ਜਿਹਨੂੰ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੇ ਤੇਰਾ ਕੀਆ ਮਿੱਠਾ ਲੱਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਇਹ ਧਰੋਕ ਮਾ ਕੇ ਦੱਸ ਦਿੱਤਾ ਕਿ ਤੁਸੀਂ ਕਿਸੇ ਦੇ ਸਕੇ ਨਹੀਂ। ਪਰ ਮੈਂ ਆਪਣੇ ਹਿੰਦੂ ਵੀਰਾਂ ਨੂੰ ਇੱਕ ਬੇਨਤੀ ਕਰਦਾ, ਜਿਸ ਦਿਨ ਇਹ ਹਿੰਦੁਸਤਾਨ ਡਿਕਟੇਟਰਸ਼ਿਪ ਤੇ ਉਤਰੇਗਾ, ਗਰੀਬ ਹਿੰਦੂਆਂ ਨੂੰ ਵੀ ਇਹ ਨਸਤੋਂ ਨਬੂਦ ਕਰ ਦੇਵੇਗਾ। ਇਹ ਕਿਸੇ ਦੇ ਸਕੇ ਨਹੀਂ। ਜਿਸ ਕੌਮ ਦੇ ਵਿੱਚ ਇਹਨਾਂ ਨੇ ਆਪਣੇ ਸੰਵਿਧਾਨ ਨੂੰ ਵੀ ਵੰਡੀਆਂ ਪਾ ਕੇ ਰੱਖਿਆ, ਇਹਨਾਂ ਦਾ ਸੰਵਿਧਾਨ ਕਿਸੇ ਨੀਚ ਜਾਤ ਨੂੰ ਆਪਣੇ ਬਰਾਬਰ ਬਿਠਾਉਣ ਦੀ, ਆਪਣੇ ਬਰਾਬਰ ਸੋਭਤ ਦੇ ਵਿੱਚ ਬੈਠਣ ਦੀ ਸ਼ਕਤੀ ਨਹੀਂ ਰੱਖਦਾ। ਇਹ ਗਰੀਬ ਜਾਤਾਂ ਨੂੰ ਕੁਤਲ ਕੇ ਮਸਲ ਕੇ ਖਤਮ ਕਰ ਦੇਣਾ ਚਾਹੁੰਦੇ ਹਨ ਤੇ ਆਪਣੀ ਉੱਚ ਜਾਤੀ ਦਾ ਹੰਕਾਰ ਲੈ ਕੇ ਇਹ ਹਿੰਦੁਸਤਾਨ ਨੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹਨ। ਪਰ ਅਸੀਂ ਦੱਸ ਦਈਏ, ਜਿੰਨੀ ਦੇਰ ਇਸ ਦੁਨੀਆ ਤੇ ਇੱਕ ਵੀ ਸਿੱਖ ਬਚਦਾ, ਪੂਰੀ ਦੁਨੀਆ ਤੇ ਇੱਕ ਵੀ ਸਿੱਖ ਬਚਿਆ, ਤੁਹਾਡੇ ਇਹ ਜਿਹੜੇ ਨਾਕਾਮ ਮਨਸੂਬੇ ਹੈ ਉਹ ਪੂਰੇ ਨਹੀਂ ਹੋਣ ਦੇਣਗੇ। ਦੁਨੀਆ ਦੇ ਵਿੱਚ ਸਿੱਖਾਂ ਦੀਆਂ ਐਗਜ਼ਾਮਪਲਾਂ ਦਿੱਤੀਆਂ ਜਾਂਦੀਆਂ, ਦੁਨੀਆ ਦੇ ਵਿੱਚ ਸਿੱਖਾਂ ਨੂੰ ਸਿੱਖਾਂ ਦੀਆਂ ਕੁਰਬਾਨੀਆਂ ਕਰਕੇ ਯਾਦ ਕੀਤਾ ਜਾਂਦਾ ਤੇ ਸਿੱਖਾਂ ਨੂੰ ਸਿੱਖਾਂ ਦੇ ਕਿਰਦਾਰਾਂ ਕਰਕੇ ਯਾਦ ਕੀਤਾ ਜਾਂਦਾ। ਤੇ ਜੇ ਭਾਈ ਦੀਪ ਸਿੰਘ ਸਿੱਧੂ ਜਿਹਨੂੰ ਤੁਸੀਂ ਸ਼ਹੀਦ ਕੀਤਾ, ਭਾਈ ਹਰਦੀਪ ਸਿੰਘ ਨਿੱਜਰ ਜਿਹਨੂੰ ਤੁਸੀਂ ਸ਼ਹੀਦ ਕੀਤਾ, ਭਾਈ ਪਰਮਜੀਤ ਸਿੰਘ ਪੰਜਵੜ ਜਿਹਨੂੰ ਤੁਸੀਂ ਸ਼ਹੀਦ ਕੀਤਾ, ਮਤਾ ਸੋਚਿਓ ਕਿ ਇਹ ਲਾਈਨਾਂ ਛੋਟੀਆਂ ਹੋਣੀਆਂ, ਇਹ ਲਾਈਨਾਂ ਵੱਡੀਆਂ ਹੋਣੀਆਂ, ਕਿਉਂਕਿ ਸਾਨੂੰ ਸ਼ਹੀਦਾਂ ਨੂੰ
ਸਾਨੂੰ ਝੰਜੋੜਾ ਦੇ ਕੇ ਦੁਬਾਰਾ ਫਿਰ ਲੜ ਕੇ ਮਰ ਕੇ ਮਿਟਣ ਕਰਕੇ ਇਸ ਦੁਨੀਆ ਤੇ ਆਪਣੇ ਸਿੱਖਾਂ ਦੀ ਗੱਲ, ਆਪਣੇ ਪੰਜਾਬ ਦੀ ਗੱਲ, ਆਪਣੇ ਪੰਥ ਦੀ ਗੱਲ ਇਦਾਂ ਹੀ ਕਰਦੇ ਰਵਾਂਗੇ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਪੈਦਾ ਹੀ ਇਦਾਂ ਕੀਤਾ ਕਿ ਖਾਲਸਾ ਮੇਰੋ रूप है खास, खालसे मैं हूं करो निवास। इन गरीब सिखन को दू पातशाही, ਉਹਨੇ ਸਾਨੂੰ ਪਾਤਸ਼ਾਹੀਆਂ ਦਿੱਤੀਆਂ, ਪਰ ਅਸੀਂ ਤੁਹਾਡੇ ਭੁਲੇਖਿਆਂ ਦੇ ਵਿੱਚ ਜੋ 1947 ਵਿੱਚ ਗਲਤੀ ਕੀਤੀ, ਜਦੋਂ ਤੁਸੀਂ ਦਰਬਾਰ ਸਾਹਿਬ ਤੇ ਅਟੈਕ ਕੀਤਾ, ਉਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾ ਵਾਲਿਆਂ ਨੇ ਕੌਮ ਨੂੰ ਨਾਰਾ ਦਿੱਤਾ ਸੀ ਕਿ ਜੇ ਇਸ हिंदुस्तान दी सरकार ते फौज दे नापाक, देखो तुहाडी करतूत, तुहानू असी नापाक गिणदे आ, असी तुहाडी फौज नू नापाक कहने आ। सो उस नापाक फौज दे पैर गुरु साहब दी हदूद अंदर, दरबार साहब दी हदूद अंदर पए, उस दिन खालिस्तान दी नींह रखी गई है। सो ਉਹ ਨੀਂਹ ਨੂੰ ਮਜ਼ਬੂਤ ਕਰਨ ਦੇ ਲਈ ਸਾਡੇ ਸਿਰ, ਸਾਡੀਆਂ ਸ਼ਹਾਦਤਾਂ दिन भर दिन ਵਧਣ गईयां, ਇਹ ਕਦੇ ਘਟਣੀਆਂ ਨਹੀਂ। सो अपने सिद्धांत नू, अपने संविधान नू लागू करो ते शर्म करो जिन्हां ने तुहानू इस जोगे कीता, नहीं तां तुसीं कदे भी गजनी दे बाजारां दे विच अपणीਆਂ इज्जतां ना बचा सकदे जे सिख तुहाडीਆਂ टके टके दे विच दीयां हिंदू कुड़ियां नू ना बचाउंदे, क्योंकि सिखां दे कोल जो सिद्धांत है ਉਹ है सगली धरती दे उत्ते, ਉਹ ब्रह्मंड दे विच जो खालसा राज की असी गल करते हाँ, जो बेगमपुरा शहर को ना हो, असी किसे नू ओदी जात करके सत्कार नहीं दिंदे, असी हर किसे नू उस दे किरदार करके सत्कार दिंदे हाँ। साडे विच बहुत हिंदू लोग हन जिन्हां ने समय समय सिखां दे नाल बहुत वधिया नीति अपनाई, बहुत कुर्बानियां कीतियां। सो उन्हां हिंदुआं नाल साडा कोई वैर नहीं, साडा वैर खालिस्तान राज करेगा, राज करेगा, राज करेगा, बोले सोनिहा। वाहिगुरू जी का खालसा, वाहिगुरू। केवल ते केवल अत्याचार ते जेड़े जरवाने इस धरती दे उत्ते वसदे लोकां दे नाल धक्केशाही करनगे, डिक्टेटर बनणगे, खालसा हमेशा उन्हां तो बदले लवेगा, जिद्दां पिछले इतिहास दे विच ईवन के तुसीं जिहड़ा साडा मौजूदा इतिहास है ਉਹਨੂੰ भी पढ़ के देखियो, क्योंकि तुसीं पुरातन इतिहास तां पढ़िया ही नहीं। जे तुसीं पढ़िया हुंदा ते तुसीं सिखां दे नाल इदां दे धोखे नहीं करने सी। सिखां दे नाल कीतियां तुहाडीਆਂ दुश्वारियां ਤੁਹਾਨੂੰ एक दिन उत्थे खड़ा करनगीਆਂ जिथे ਤੁਹਾਨੂੰ ਮੰਗਿਆ ਭੀਖ भी नहीं मिलनी। सो आओ, समा बहुत हो गया ਤੁਹਾਡੇ ਇਹ हर साल ਜਦੋਂ भी ਸਾਨੂੰ मौका मिलता ਸੀ ਤੁਹਾਨੂੰ ਲਾਹਨਤਾਂ ਪਾਉਣ ਲਈ ਪਹੁੰਚਦੇ ਆ ਤੇ ਪਹੁੰਚਦੇ ਰਵਾਂਗੇ। ਪੂਰੀ ਦੁਨੀਆ ਦੇ ਵਿੱਚ ਸਿੱਖ ਫਾਰ ਜਸਟਿਸ ਲੱਖ ਬੰਦਾ ਯੂਐਨਓ ਦੇ ਵਿੱਚ ਇਹ ਗੱਲ ਪ੍ਰੂਵ ਕਰਦਾ ਆ ਕਿ ਸਿੱਖ ਕੋਈ ਗਿਣਤੀ ਦੇ 5 7 10 ਸਿੰਘ ਨਹੀਂ ਜਿਹੜੇ ਅੱਜ ਤੱਕ ਤੁਸੀਂ ਲੋਕਾਂ ਨੂੰ ਕਹਿੰਦੇ ਰਹੇ ਕਿ 10 ਖਾਲਿਸਤਾਨੀ ਹਨ। ਇਹ ਹਰ ਸਿੱਖ ਜੋ ਸਿੱਖਾਂ ਦੇ ਘਰੇ ਜਨਮਿਆ ਉਹ ਖਾਲਿਸਤਾਨੀ ਹੈ। ਪਤਾ ਨਹੀਂ ਕਿੰਨੇ ਹਿੰਦੂ ਵੀਰ ਇਸ ਅੰਮ੍ਰਿਤ ਨੂੰ ਛਕ ਕੇ ਸਾਡੇ ਨਾਲ ਸ਼ਹਾਦਤਾਂ ਪ੍ਰਾਪਤ ਕੀਤੀਆਂ। ਸੋ ਸਮਾਂ ਬੜਾ ਬਲਵਾਨ ਹੈ, ਰਹੇ ਵਾਸਤੇ ਘੱਟ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਇਹ ਠਹਿਰਨ ਜਾਂਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਸੋ ਅਜੇ ਵੀ ਸਮਾਂ ਆ, ਆਪਣੀ ਸ਼ਰਮ ਕਰੋ ਔਰ ਆਪਣੇ ਸੰਵਿਧਾਨ ਨੂੰ ਇੰਨਾ ਨੀਚੇ ਨਾ ਲੈ ਕੇ ਆਓ ਕਿ ਹਰ ਬੰਦਾ ਤੁਹਾਡੇ ਸੰਵਿਧਾਨ ਤੇ, ਤੁਹਾਡੇ ਕਾਨੂੰਨ ਤੇ, ਤੁਹਾਡੀਆਂ ਕੋਰਟਾਂ ਤੇ, ਤੁਹਾਡੀਆਂ ਕਚਹਿਰੀਆਂ ਤੇ, ਤੁਹਾਡੇ ਇਨਸਾਫ ਖਾਨਿਆਂ ਤੇ ਉਂਗਲੀਆਂ ਕਰਨ। ਸੋ ਆਓ, ਸਮਾਂ ਫਿਰ ਵੀ ਬਲਵਾਨ ਹੈ, ਆਪਣੇ ਆਪ ਨੂੰ ਉਸ ਗੁਰੂ ਦੇ ਦਰ ਤੇ ਜਾ ਕੇ ਨਤਮਸਤਕ ਹੋ ਕੇ ਮਾਫੀਆਂ ਮੰਗ ਕੇ ਤੁਸੀਂ ਸਿੱਖਾਂ ਦੇ ਨਾਲ ਇਨਸਾਫ ਕਰੋ, ਨਹੀਂ ਤੇ ਆਉਣ ਵਾਲਾ ਸਮਾਂ ਸਿੱਖ ਤੁਹਾਡੇ ਤੋਂ ਇਨਸਾਫ ਆਪ ਲੈਣਗੇ। ਆਓ ਸਾਰੇ। ਇਸ ਤੋਂ ਬਾਅਦ ਭਾਈ ਚਰਨਜੀਤ ਸਿੰਘ ਜੀ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੁਸਤਾਨ ਦੀ ਹਕੂਮਤ 47 ਤੋਂ ਲੈ ਕੇ ਅੱਜ ਤੱਕ ਜੋ ਸਿੱਖਾਂ ਦੇ ਨਾਲ ਦੂਜੇ ਦਰਜੇ ਦੇ ਸ਼ਹਿਰੀ ਦਾ ਜ਼ੁਲਮ ਕਰ ਰਹੀ ਆ, ਇਹ ਆਪਣਾ ਹੀ ਕਾਨੂੰਨ ਨੂੰ ਨਹੀਂ ਮੰਨਦੇ ਹੈਗੇ। ਉੱਥੇ ਕੋਈ ਡੈਮੋਕ੍ਰੇਸੀ ਨਹੀਂ, ਡਿਕਟੇਟਰਸ਼ਿਪ ਆ। ਜਿਸ ਤਰ੍ਹਾਂ ਤੁਸੀਂ 47 ਤੋਂ ਲੈ ਕੇ ਅੱਜ ਤੱਕ ਦੇਖਦੇ ਆ,
ਸਿੱਖਾਂ ਨਾਲ ਧੱਕਾ ਹੁੰਦਾ ਆ। ਜੋ ਸਿੱਖ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦੇ ਹਨ, ਜੇ ਅਸੀਂ ਭਾਈ ਜਸਵੰਤ ਸਿੰਘ ਖਾਲੜਾ ਦੀ ਗੱਲ ਕਰੀਏ, ਉਹਨਾਂ ਨੇ ਕਲਮ ਚੱਕੀ ਸੀ, ਕੋਈ ਅੱਤਵਾਦੀ ਨਹੀਂ ਸੀ। ਉਹਨਾਂ ਨੂੰ ਦੱਸਿਆ ਸੀ ਪੰਜਾਬ ਦੀ ਹਕੂਮਤ ਨੂੰ ਤੇ ਸੈਂਟਰ ਦੀ ਹਕੂਮਤ ਨੂੰ, ਤੁਸੀਂ ਸਿੱਖਾਂ ਦੇ ਨਿਆਣੇ ਜੋ ਸਿਰ ਤੇ ਜਿਹਨਾਂ ਦੇ ਪੱਗ ਬੰਨੀ, ਇਹਨਾਂ ਨੂੰ ਚੱਕ ਕੇ ਜੋ ਕਿ ਝੂਠੇ ਮੁਕਾਬਲੇ ਬਣਾ ਕੇ ਨਹਿਰਾਂ 'ਚ ਸੱਟ ਦਿੱਤਾ ਤੇ ਮਾਪਿਆਂ ਨੂੰ ਲਾਸ਼ਾਂ ਵੀ ਨਹੀਂ ਮਿਲੀਆਂ। ਤੇ ਆਖਰ ਜਦੋਂ ਉਹ ਸੱਚ ਲੋਕਾਂ ਦੇ ਸਾਹਮਣੇ ਆਇਆ ਤੇ ਹਿੰਦੁਸਤਾਨ ਦੀ ਹਕੂਮਤ ਤੋਂ ਸੱਚ ਉਹ ਜਿਹੜਾ ਆ ਬਰਦਾਸ਼ਤ ਨਹੀਂ ਹੋਇਆ ਤੇ ਖਾਲੜਾ ਸਾਹਿਬ ਨੂੰ ਵੀ ਦਿਨ ਦਿਹਾੜੇ ਘਰੋਂ ਚੱਕ ਕੇ ਤਸੀਹੇ ਦੇ ਕੇ ਟੁਕੜੇ ਕਰਕੇ ਨਹਿਰ 'ਚ ਬਹਾਤਾ, ਸ਼ਹੀਦ ਕਰ ਦਿੱਤਾ। ਤੇ ਉਹਨਾਂ ਨੇ ਸਿਰਫ ਕਲਮ ਚੱਕੀ ਸੀ, ਕਿ ਅੱਤਵਾਦੀ ਨਹੀਂ ਸਨ। ਇਸੇ ਤਰ੍ਹਾਂ ਜਥੇਦਾਰ ਗੁਰਦੇਵ ਸਿੰਘ ਕੌਂਕੇ, ਜਿਨ੍ਹਾਂ ਦੀ ਅੱਜ ਤੱਕ ਹਲੇ FIR ਨਹੀਂ ਹੋਈ, ਉਹਨਾਂ ਨੇ ਪਿੰਡ ਜਾ ਕੇ ਪ੍ਰਚਾਰ ਕੀਤਾ ਸੀ, ਮਾਈਕ ਟੱਕਿਆ ਸੀ। ਉਹ ਕੌਮ ਦੇ ਜਥੇਦਾਰ ਸਨ ਤੇ ਉਹਨਾਂ ਨੂੰ ਵੀ ਚੱਕ ਕੇ ਉਹ ਪੰਥਕ ਸਰਕਾਰ ਨੇ ਹਿੰਦੁਸਤਾਨ ਦੇ ਕਹਿਣੇ ਤੇ ਸ਼ਹੀਦ ਕਰ ਦਿੱਤਾ। ਤੇ ਇਹ ਜਿਹੜੇ ਸਾਡੇ ਸੂਰਵੀਰ ਯੋਧੇ ਆ, ਇਹਨਾਂ ਨੇ ਕਿਸੇ ਨੇ ਕਲਮ ਚੱਕੀ, ਕਿਸੇ ਨੇ ਪਿੰਡ ਜਾ ਕੇ ਪ੍ਰਚਾਰ ਕੀਤਾ ਔਰ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ। ਇਸ ਗੱਲ ਨੂੰ ਵੀ ਉਹ ਜੁਰਮ ਸਮਝਦੇ ਸੀ, ਇਹਨਾਂ ਦੇ ਅੱਤਵਾਦੀ ਦਾ ਸਾਫ਼ ਨਹੀਂ ਬਣਿਆ। ਉਸੇ ਹੀ ਲੜੀ ਦੇ ਵਿੱਚ ਸਾਡੇ ਹੋਰ ਸੂਰਵੀਰ ਯੋਧੇ ਜੋ ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ ਜਦੋਂ ਪੰਜਾਬ ਦੇ ਵਿੱਚ ਏਦਾਂ ਜ਼ੁਲਮ ਹੋ ਰਿਹਾ ਸੀ, ਬੇਅੰਤਾ ਬੁੱਚੜ ਕਰ ਰਿਹਾ ਸੀ, ਤੇ ਉਹਨੂੰ ਬਣਦੇ ਕਰਮਾਂ ਦੀ ਸਜ਼ਾ ਦਿੱਤੀ, ਕਿਉਂਕਿ ਡਿਕਟੇਟਰਸ਼ਿਪ ਸੀ, ਕੋਈ ਕਾਨੂੰਨ ਨਾਂ ਦੀ ਚੀਜ਼ ਹੀ ਨਹੀਂ ਸੀਗੀ। ਘਰ ਚੱਕ ਕੇ ਮੁੰਡੇ ਮਾਰ ਦਿੱਤੇ ਤੇ ਉਹਨਾਂ ਨੇ ਇਹਨੂੰ ਸਜ਼ਾ ਦਿੱਤੀ ਤੇ ਉਹ ਜੇਲ੍ਹਾਂ 'ਚ ਬੈਠੇ। ਅੱਜ ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ, ਪਰ ਬਾਹਰ ਨਹੀਂ ਆ ਰਿਹਾ। ਬਾਹਰ ਕਿਉਂ ਨਹੀਂ ਆ ਰਿਹਾ? ਹਕੂਮਤ ਕਹਿ ਰਹੀ ਆ ਵੀ ਸਾਡੀ ਹੀਣ ਮੰਨ ਲਓ ਤੇ ਹੀ ਬਾਹਰ ਕੱਢ ਦਿੰਦੇ ਆ, ਕਿਉਂਕਿ ਖਾਲਸਾ ਜਾਂ ਬਾਗੀ ਜਾਂ ਬਾਦਸ਼ਾਹ ਇਹ ਨਹੀਂ ਕਿਸੇ ਦੀ ਮੰਨਦਾ। ਇਹ ਤੁਸੀਂ ਦੇਖਦੇ ਆ, ਬੱਬਰ ਖਾਲਸਾ ਦੀ ਲਹਿਰ ਚੱਲੀ ਆ ਪੂਰੇ ਵਰਲਡ ਦੇ ਵਿੱਚ, ਤੇ ਉਹਨਾਂ ਨੇ ਇੱਥੋਂ ਜਾ ਕੇ ਵੀ ਜਥੇਦਾਰ ਤਰਵਿੰਦਰ ਸਿੰਘ ਪਰਮਾਰ, ਜੋ ਕਿ ਇੱਥੇ ਸਾਡੇ ਸਿੰਘ ਖੜੇ ਆ, ਸਰਦਾਰ ਸੰਤੋਖ ਸਿੰਘ ਖੇਲਾ, ਇਹਨਾਂ ਦੇ ਨਜ਼ਦੀਕੀ ਸਾਥੀ ਸਨ, ਉਹਨਾਂ ਨੇ ਜਾ ਕੇ ਤੋਂ ਸ਼ਹੀਦੀਆਂ ਦਿੱਤੀਆਂ। ਫਿਰ ਬੰਬੇ ਤੋਂ ਭਾਈ ਸੰਦੀਪ ਸਿੰਘ ਦੀਪ ਸਿੱਧੂ, ਜੋ ਕੋਵਿਡ ਦੁਆਰਾ ਪੰਜਾਬ ਦੇ ਹੱਕਾਂ ਦੀ ਗੱਲ ਲੱਗਾ, ਪੰਜਾਬ ਦੀ ਧਰਤੀ ਤੇ ਆ ਗਿਆ ਸਾਰਾ ਕੁਝ ਛੱਡ ਕੇ, ਔਰ ਉਹ ਸਮਝ ਚੁੱਕਾ ਸੀਗਾ ਵੀ ਸਿੱਖਾਂ ਨੂੰ ਮਾਰ ਮੁਕਾਉਣ ਲਈ ਬੀਜੇਪੀ ਕਿੱਦਾਂ ਤਤਪਰ ਹੋਈ ਆ। ਤੇ ਉਹਨੇ ਲਗਜ਼ਰੀ ਲਾਈਫ ਛੱਡ ਕੇ, ਜੇ MP ਜਾਂ ਮੁੱਖ ਮੰਤਰੀ ਵੀ ਬਣਨਾ ਚਾਹੁੰਦਾ ਸੀ, ਉਹ ਬਣ ਸਕਦਾ ਸੀ। ਇੱਕ ਵਰਲਡ ਲੈਵਲ ਦਾ ਵਕੀਲ ਖੜਾ ਛੱਡ ਕੇ ਉਹਦੇ ਅੰਦਰੋਂ ਅਣਖ ਜਾਗ ਗਈ ਵੀ ਭਾਈ ਇਹ ਤਾਂ ਸਾਡੀ ਕੌਮ ਨੂੰ ਮਿਟਾਉਣਾ ਚਾਹੁੰਦੇ ਆ। ਤੇ ਉਸ ਦਾ ਵੀ ਝੂਠਾ ਉਹਨੇ ਕੌਮ ਨੂੰ ਜਾਗਰੂਕ ਕੀਤਾ ਤੇ ਉਸ ਦਾ ਵੀ ਝੂਠਾ ਐਕਸੀਡੈਂਟ ਕਰਾ ਕੇ ਉਹਨੂੰ ਸ਼ਹੀਦ ਕਰ ਦਿੱਤਾ, ਉਹਨੂੰ ਕਤਲ ਕਰ ਦਿੱਤਾ। ਫਿਰ ਜੋ ਬਾਹਰਲੇ ਮੁਲਕਾਂ 'ਚ ਬੈਠੇ ਜਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਜਥੇਬੰਦੀ ਦੇ ਸਿੰਘ, ਭਾਈ ਅਮਰਪਾਲ ਸਿੰਘ ਜਦੋਂ ਦੁਬਈ ਤੋਂ ਜਾ ਕੇ ਉੱਥੇ ਜਾ ਕੇ ਪ੍ਰਚਾਰ ਕੀ ਕੀਤਾ, ਸਿੱਖਾਂ ਦੇ ਪੁੱਤਾਂ ਨੂੰ ਸਿੱਖੀ ਨਾਲ ਜੋੜਿਆ ਤੇ ਨਾਲ ਦੀ ਨਾਲ ਜੋ ਚਿੱਟੇ ਦਾ ਵਪਾਰ ਹੋ ਰਿਹਾ ਸੀ, ਉਹ ਲੀਡਰਾਂ ਦਾ ਜਾਂ ਹਿੰਦੁਸਤਾਨ ਦੀਆਂ ਏਜੰਸੀਆਂ ਦਾ ਘਟਦਾ ਜਾ ਰਿਹਾ ਸੀ, ਜੋ ਮੌਤਾਂ ਹੋ ਰਹੀਆਂ ਸੀ ਉਹ ਬੰਦ ਹੋਈਆਂ ਸੀ। ਤੇ ਹਕੂਮਤ ਨੂੰ ਇਹ ਗੱਲ ਜਿਹੜੀ ਆ ਉਹ ਬਰਦਾਸ਼ਤ ਨਹੀਂ ਹੋਈ ਵੀ ਇਹ ਬੰਦਾ ਜਿਹੜਾ ਇੱਕ 28 ਸਾਲ ਦਾ ਨੌਜਵਾਨ ਬਾਹਰੋਂ ਆ ਕੇ ਇਹ ਕਿੰਨੀ ਪਪੂਲਰ ਹੋ ਗਿਆ ਆ ਔਰ ਸਿੱਖਾਂ ਦੇ ਬੱਚਿਆਂ ਨੂੰ ਇਹ ਜਾਗਰੂਕ ਕਰ ਰਿਹਾ ਆ, ਅਸੀਂ ਆਜ਼ਾਦੀ ਕਿੱਦਾਂ ਲੜਨੀ ਆ। ਤੇ ਹਕੂਮਤ ਨੇ ਉਹੀ ਕੁਝ ਕੀਤਾ ਜੋ ਸਾਡੇ ਅੱਗੇ ਜੁਝਾਰੂਆਂ ਨੇ ਕੀਤਾ, ਚਾਹੇ ਉਹ ਜਸਵੰਤ ਸਿੰਘ ਖਾਲੜਾ ਹੋਣ, ਚਾਹੇ ਗੁਰਦੇਵ ਸਿੰਘ ਕੌਂਕੇ ਹੋਣ, ਚਾਹੇ ਜਥੇਦਾਰ ਜਗਤਾਰ ਸਿੰਘ ਹਵਾਰਾ ਉਹਨਾਂ ਦੇ ਸਾਥੀ ਹੋਣ, ਤੇ ਚਾਹੇ ਦੀਪ ਸਿੰਘ ਸਿੱਧੂ ਹੋਵੇ ਤੇ ਚਾਹੇ ਅਮਰਤਪਾਲ ਹੋਵੇ। ਹਕੂਮਤ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਕਰਦੀ ਵੀ ਜੋ ਸਿੱਖਾਂ ਦੇ ਹੱਕਾਂ ਦੀ ਗੱਲ ਕਰਦਾ ਆ। ਉੱਥੇ ਡਿਕਟੇਟਰਸ਼ਿਪ, ਉੱਥੇ ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ। ਅੱਜ ਜਿਹੜੇ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਸਿੰਘ ਉੱਥੇ ਭੁੱਖ ਹੜਤਾਲ ਰੱਖੀ ਆ, ਉਹਨਾਂ ਤੇ NSA ਲਾਈ ਆ, ਉਹਨਾਂ ਦਾ ਜ਼ੁਲਮ ਕੀ ਸੀਗਾ? ਉਹਨਾਂ ਦਾ ਇੰਨੇ ਜ਼ੁਲਮ ਸੀਗਾ ਵੀ ਸਿੱਖਾਂ ਨੂੰ, ਸਿੱਖੀ ਦੇ ਬੱਚਿਆਂ ਨੂੰ ਸਿੱਖੀ ਸੁਣਾਉਂਦੇ ਸੀਗੇ, ਇਹ ਤੋਂ ਜ਼ਿਆਦਾ ਉਹਨਾਂ ਦਾ ਕੋਈ ਜ਼ੁਲਮ ਨਹੀਂ ਸੀਗਾ। ਤੋਂ ਜਿਹੜੀ ਸਾਡੀ ਪੰਜਾਬ ਸਰਕਾਰ ਵਾ, ਜਿਹੜੇ ਲੋਕਾਂ ਨੇ ਇੱਥੋਂ ਵੀ ਆਮ ਆਦਮੀ ਨੂੰ ਜਿਹੜੇ ਘਰਾਂ 'ਚ ਬਾੜ ਕੇ ਸਨਮਾਨਿਤ ਕਰਦੇ ਆ, ਤੇ ਕੁਛ ਸਾਡੇ ਇਹ ਗੁਰੂ ਘਰ ਦੇ ਕਮੇਟੀਆਂ ਦੇ ਵੀ ਬੰਦੇ ਆ, ਇਹਨਾਂ ਨੂੰ ਸਨਮਾਨਿਤ ਕਰਦੇ ਇੱਥੇ ਆਇਆ ਨੂੰ। ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਆ ਵੀ ਭਾਈ ਤੁਸੀਂ ਉਹਨਾਂ ਨੂੰ ਪੁੱਛੋ, ਹੁਣ ਉਹ ਸਰਕਾਰ ਦੇ ਵਿੱਚ ਆ ਵੀ ਤੁਸੀਂ ਸਾਡੇ ਗੱਭਰੂ ਨੌਜਵਾਨ ਮੁੰਡੇ ਜਿਹੜੇ ਆ ਆਪਣੇ ਇਲਾਕਿਆਂ ਦੇ 92 ਤੁਸੀਂ MLA ਆ, ਆਵਾਜ਼ ਕਿਉਂ ਨਹੀਂ ਉਠਾਉਂਦੇ ਉਹਨਾਂ ਬਾਰੇ? ਤੁਹਾਡਾ ਹੱਕ ਬਣਦਾ ਆ, ਤੁਸੀਂ ਆਪਣੇ ਇਲਾਕੇ ਦੇ ਜਿਹੜੀ ਆ ਤੁਹਾਡੀ
ਲੋਕਾਂ ਨੇ ਵੋਟਾਂ ਪਾਈਆਂ ਪੰਜਾਬ ਨਾਲ ਖੜਨ ਦਾ, ਅੱਜ ਕੋਈ ਨਹੀਂ ਬੋਲ ਰਿਹਾ ਹੈਗਾ। ਸੋ ਸਾਡਾ ਬਾਹਰਲੇ ਸਿੱਖਾਂ ਦਾ ਹਮੇਸ਼ਾ ਇਹੀ ਰਿਹਾ ਆ ਬਈ ਜੋ ਪੰਜਾਬ ਦੇ ਵਿੱਚ ਧਿਰਾਂ ਕੰਮ ਕਰ ਰਹੀਆਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਬਾਸਪਾਲ ਪੰਜਾਬ ਦੇ ਜਾਂ ਹੋਰ ਪੰਥਕ ਧਿਰਾਂ, ਅਸੀਂ ਤਨੋਂ ਮਨੋਂ ਤੁਹਾਨੂੰ ਉਹਨਾਂ ਦਾ ਸਾਥ ਦਿੰਦੇ ਆ। ਜੇ ਰੈਫਰੈਂਡਮ ਦੀ ਗੱਲ ਹੁੰਦੀ ਆ ਦੁਨੀਆ ਭਰ, ਅਸੀਂ ਉਹਦਾ ਵੀ ਸਾਥ ਦਿੰਦੇ ਆ ਔਰ ਸਾਡਾ ਫਰਜ਼ ਬਣਦਾ ਸਾਥ ਦੇਣ ਦਾ, ਆਵਾਜ਼ ਨੂੰ ਬੁਲੰਦ ਰੱਖਣਾ। ਕਿਉਂਕਿ ਇਹ ਜਿਹੜੀ ਆਵਾਜ਼ ਤੁਸੀਂ ਇੱਥੇ ਆ ਕੇ ਇਹਨਾਂ ਦੇ ਹਾਈ ਕਮਿਸ਼ਨ ਸਾਹਮਣੇ ਇਹ ਆਪਾਂ ਬੁਲੰਦ ਕਰਦੇ, ਇਹਨਾਂ ਤੋਂ ਜਰੀ ਨਹੀਂ ਜਾਂਦੀ। ਚਾਹੇ ਆਪਾਂ ਗੁਰੂ ਘਰਾਂ ਦੀਆਂ ਸਟੇਜਾਂ 'ਚੋਂ ਕਰਦੇ ਆ, ਉਹ ਵੀ ਇਹਨਾਂ ਤੋਂ ਜਰੀ ਨਹੀਂ ਜਾਂਦੀ। ਅਸੀਂ ਨਗਰ ਕੀਰਤਨਾਂ 'ਚ ਖਾਲਸਾ ਦੇ ਝੰਡੇ ਲਾਉਂਦੇ, ਇਹਨਾਂ ਤੋਂ ਜਰੀ ਨਹੀਂ ਜਾਂਦੀ ਹੈਗੀ। ਸੋ ਇਹ ਕਹਿੰਦੇ ਆ ਜੀ ਪੰਜਾਬ ਜਾ ਕੇ ਗੱਲ ਕਰੋ, ਤੁਸੀਂ ਵੀ ਉੱਥੇ ਤੁਹਾਨੂੰ ਫੜ ਕੇ ਜੇਲ੍ਹਾਂ 'ਚ ਛੱਡ ਦਈਏ, ਝੂਠੇ ਕੇਸ ਪਾ ਕੇ, ਬਾਅਦ ਤੁਹਾਡੀ ਬਾਤ ਨਾ ਪੁੱਛੇ। ਅਮਰਤਪਾਲ ਸਿੰਘ ਗਿਆ ਸੀ, ਦੱਸੋ ਕੀ ਕੀਤਾ ਇਹਨਾਂ ਨੇ? ਕੋਈ ਉਹਨਾਂ ਨੇ ਕਤਲ ਕੀਤਾ ਸੀ, ਕੋਈ ਚੋਰੀ ਕੀਤੀ, ਡਕੈਤੀ ਕੀਤੀ, ਕੌਮ ਦੀ ਗੱਲ ਕੀਤੀ ਸੀ। ਕਿਉਂਕਿ ਉੱਥੇ ਕੋਈ ਕਾਨੂੰਨਾਂ ਦੀ ਨੇਮ ਨਹੀਂ, ਡਿਕਟੇਟਰਸ਼ਿਪ ਆ, ਦੁਨੀਆ ਭਰ ਜਾਣ ਚੁੱਕੀ ਹੋਈ ਆ ਕਿਸ ਤਰ੍ਹਾਂ ਇਹਨਾਂ ਨੇ ਸਿੱਖਾਂ ਦੇ ਕਤਲ ਕੀਤੇ। ਇੰਨੀ ਠੰਡ ਦੇ ਵਿੱਚ ਪਹੁੰਚੇ ਹਨ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਅੱਜ ਅਸੀਂ ਆਪਣੇ ਸਿੱਖ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਸਾਥੀਆਂ ਦੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਤੇ ਅਣਮਨੁੱਖੀ ਤਸ਼ੱਦਦ ਕੀਤਾ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ, ਉਸ ਦੇ ਵਿਰੋਧ ਵਿੱਚ ਆਪਾਂ ਇੱਥੇ ਇਕੱਤਰ ਹੋਏ ਹਾਂ। ਸੋ ਸਾਡਾ ਇੱਥੇ ਇਕੱਤਰ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕੋਈ ਭੀਖ ਜਾਂ ਖੈਰਾਤ ਮੰਗ ਰਹੇ ਹਾਂ ਸਰਕਾਰ ਤੋਂ। ਸੋ ਅਸੀਂ ਆਪਣੀ ਜੁਰਤ ਨਾਲ ਆਪਣੇ ਹੱਕ ਇਨਸਾਫ ਲੈਣ ਲਈ, ਧੌਣ ਤੇ ਗੋਡਾ ਰੱਖਣ ਲਈ ਅਸੀਂ ਇੱਥੇ ਪਹੁੰਚੇ ਹਾਂ। ਇੱਕ ਸਮਾਂ ਹੁੰਦਾ ਸੀ ਜਦੋਂ ਮੁਗਲ ਸਾਡੇ ਤੇ ਜ਼ਬਰ ਜ਼ੁਲਮ ਕਰਦੇ ਸੀ ਤੇ ਅਸੀਂ ਕਹਿੰਦੇ ਸੀ ਮੰਨੂ ਸਾਡੀ ਦਾਤਰੀ। ਸੋ ਅੱਜ ਅਸੀਂ ਕਹਾਂਗੇ ਹਿੰਦੂ ਤਵੀ ਹਕੂਮਤ ਸਾਡੀ ਦਾਤਰੀ। ਅਸੀਂ ਹਿੰਦੂ ਤਵੀ ਹਕੂਮਤ ਤੇ ਸੋਏ, ਜਿਉਂ-ਜਿਉਂ ਹਿੰਦੂ ਤਵੀ ਹਕੂਮਤ ਸਾਨੂੰ ਵੱਢਦੀ, ਅਸੀਂ ਦੂਣ ਸਵਾਏ ਹੋਏ। ਸੋ ਇੱਕ ਸਮਾਂ ਸੀਗਾ ਕਿ ਜਦੋਂ ਦੁਨੀਆ ਤੇ UNO ਵਰਗੀ ਸੰਸਥਾ, ਰਾਸ਼ਟਰੀ ਸੰਯੁਕਤ ਸੰਗਠਨ ਅਜੇ ਨਹੀਂ ਬਣਿਆ ਸੀ। ਉਹ ਸਮਾਂ ਸੀ ਜਦੋਂ ਸਾਡੇ ਗੁਰੂ ਸਾਹਿਬਾਨਾਂ ਦਾ ਬੰਦ ਕੱਟਿਆ ਗਿਆ, ਚਰਖੜੇ ਤੇ ਚੜੇ ਗਏ, ਆਰਿਆਂ ਨਾਲ ਚਲਾਏ ਗਏ। ਤੇ ਉਹ ਸਮਾਂ ਹੁੰਦਾ ਸੀ ਜਦੋਂ ਰਾਜੇ ਦੇ ਹੁਕਮ ਨੂੰ ਕਾਨੂੰਨ ਮੰਨਿਆ ਜਾਂਦਾ ਸੀ ਤੇ ਰਾਜਾ ਜਿਹਨੂੰ ਚਾਹੇ ਜਦੋਂ ਚਾਹੇ ਉਹਦਾ ਕਤਲ ਕਰ ਦੇਵੇ, ਉਹਨੂੰ ਫਾਂਸੀ ਚਾੜ ਦੇਵੇ ਤੇ ਉਹਨੂੰ ਕੋਈ ਪੁੱਛਣ ਵਾਲਾ ਨਹੀਂ ਸੀਗਾ। ਰਾਸ਼ਟਰੀ ਸੰਯੁਕਤ ਸੰਗਠਨ ਸੰਸਥਾ ਜਿਹੜੀ ਆ ਉਹ ਵੀ ਦੁਨੀਆ ਤੇ ਲਾਗੂ ਹੋ ਗਈ, ਉਹਨਾਂ ਦੇ ਕਾਨੂੰਨ। ਤੇ ਅੱਜ ਜ਼ਿਲ੍ਹਿਆਂ ਦੇ ਵਿੱਚ ਵੀ ਹਿਊਮਨ ਰਾਈਟ ਲਈ ਕਿੰਨੀਆਂ ਜਥੇਬੰਦੀਆਂ ਸੰਸਥਾਵਾਂ ਬਣੀਆਂ ਹਨ। ਹੋਣ ਦੇ ਬਾਵਜੂਦ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਰਗਿਆਂ ਦੇ ਉਹਨਾਂ ਦੇ ਸਾਥੀਆਂ ਦੇ ਕਮਰਿਆਂ ਦੇ ਵਿੱਚ ਕੈਮਰੇ ਲਗਾਏ ਜਾਣ, ਉਹਨਾਂ ਦੇ ਬਾਥਰੂਮਾਂ ਦੇ ਵਿੱਚ ਕੈਮਰੇ ਲਗਾਏ ਜਾਣ। ਉਸ ਦਾ ਕਾਰਨ ਸਿਰਫ ਇਹੀ ਹੈ ਕਿ ਜਦੋਂ ਜਿਹੜੀ ਭਾਰਤੀ ਹਕੂਮਤ ਆ ਪਹਿਲਾਂ ਇਹ ਲਾਲਚ ਦਿੰਦੀ ਹੈ, ਨਹੀਂ ਬਸ ਚਾਹੁੰਦੇ, ਫਿਰ ਇਹ ਉਹਨਾਂ ਨੂੰ ਡਰਾਉਂਦੀ ਆ, ਧਮਕਾਉਂਦੀ ਆ। ਲਾਸਟ ਹੁੰਦਾ ਵੀ ਅਸੀਂ ਕਿਸੇ ਤਰੀਕੇ ਨਾਲ ਇਹਨੂੰ ਬਲੈਕਮੇਲ ਕਰੀਏ। ਸੋ ਬਾਥਰੂਮਾਂ 'ਚ ਕੈਮਰੇ ਫਿੱਟ ਕਰਨ ਦਾ ਮਤਲਬ ਸਿਰਫ ਇੱਕੋ ਹੀ ਆ ਕਿ ਉਹਨਾਂ ਦੀ ਅਸੀਂ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰੀਏ। ਸੋ ਜਿਸ ਦੇ ਵਿਰੋਧ ਵਿੱਚ ਆਪਾਂ ਇਕੱਠੇ ਹੋਏ ਆ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਾਡੇ ਵੀਰ ਭੈਣਾਂ, ਬਜ਼ੁਰਗ, ਮਾਤਾਵਾਂ, ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਅਤੇ ਹੋਰ ਬੰਦੀ ਸਿੰਘ ਜਿਨ੍ਹਾਂ ਨੇ ਉੱਥੇ ਮੋਰਚਾ ਲਾਇਆ, ਅਸੀਂ ਵੀ ਆਪਣੇ ਪਰਿਵਾਰਾਂ, ਰਿਸ਼ਤੇਦਾਰਾਂ ਨੂੰ ਫੋਨ ਕਰਕੇ ਉਸ ਦੀ ਸਹਿਯੋਗ ਕਰੀਏ ਤਾਂ ਕਿ ਅਸੀਂ ਜਿੰਨੇ ਵੀ ਸਾਡੇ ਸਿੱਖ ਉੱਥੇ ਭੁੱਖ ਹੜਤਾਲ ਤੇ ਬੈਠੇ ਹਨ ਤੇ ਜਿਨ੍ਹਾਂ ਦੇ ਵਿੱਚੋਂ ਭਾਈ ਬਸੰਤ ਸਿੰਘ ਜਿਨ੍ਹਾਂ ਨੇ ਪਾਣੀ ਦਾ ਵੀ ਤਿਆਗ ਕੀਤਾ ਹੋਇਆ ਹੈ। ਸੋ ਅਸੀਂ ਖਾਦਸਾ ਜ਼ਾਹਰ ਕਰਦੇ ਹਾਂ ਕਿ ਹੋ ਸਕਦਾ ਕਿ ਉਹਨਾਂ ਦੀ ਜਾਨ ਜਿਹੜੀ ਆ ਖਤਮ ਹੋ ਜਾਵੇ, ਜਿਹਦੇ ਕਰਕੇ ਅਸੀਂ ਭਾਰਤੀ ਹਕੂਮਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਜੇਕਰ ਸਾਡੇ ਕਿਸੇ ਵੀ ਸਿੱਖ ਤੇ ਉਸ ਦੀ ਜਾਨ ਚਲੀ ਗਈ, ਇਸ ਦੀ ਜ਼ਿੰਮੇਵਾਰ ਪੰਜਾਬ ਅਤੇ ਭਾਰਤ ਸਰਕਾਰ ਹੋਵੇਗੀ। ਅੱਜ ਤੁਸੀਂ ਦੇਖੋ ਹਰਿਆਣਾ ਸਰਕਾਰ ਪੰਜਾਬ ਦੇ ਵਿੱਚ ਸਾਡੇ ਕਿਸਾਨਾਂ ਤੇ ਗੋਲੀਆਂ ਚਲਾ ਰਹੀ ਹੈ ਔਰ ਪੰਜਾਬ ਦਾ ਮੁੱਖ ਮੰਤਰੀ ਜਿਸ ਦੇ ਹੱਥਾਂ 'ਚ ਚੂੜੀਆਂ ਤੇ ਮੂੰਹ 'ਚ ਘੁੰਗੜੀਆਂ ਪਾਈਆਂ ਹੋਣ, ਉਹ ਇੱਕ ਵਾਰ ਵੀ ਉਹਦੇ ਜ਼ਮਾਨਤ 'ਚੋਂ ਨਹੀਂ ਨਿਕਲਿਆ ਕਿ ਦੂਸਰੀ ਸਟੇਟ ਦੀ ਜਿਹੜੀ ਪੁਲਿਸ ਆ ਸਾਡੇ ਪੰਜਾਬ ਦੇ ਵਿੱਚ ਐਂਟਰ ਕਿਵੇਂ ਹੋਈ ਆ। ਸੋ ਪੰਜਾਬ ਤੇ ਦਿੱਲੀ ਇਹ ਦੋਵੇਂ ਇਕੱਠੇ ਹਨ ਔਰ ਇਹਨਾਂ ਦੀ ਰਖੇਲ ਬਣ ਕੇ ਉਹ ਵਿਚਰ ਰਿਹਾ ਹੈ ਭਗਵੰਤ ਮਾਨ। ਸੋ ਦੂਸਰੀ ਗੱਲ ਮੈਂ ਦੱਸਣਾ ਚਾਹੁੰਦਾ ਹਾਂ, ਜੇਕਰ ਸਿੱਖ ਕੁਰਬਾਨੀਆਂ ਕਰਕੇ ਇਸ ਹਿੰਦੁਸਤਾਨ ਨੂੰ ਆਜ਼ਾਦ ਨਾ ਕਰਵਾਉਂਦੇ ਤਾਂ ਅੱਜ ਅਮਿਤ ਸ਼ਾਹ, ਨਰਿੰਦਰ ਮੋਦੀ ਔਰ ਜਿੰਨੇ ਵੀ ਕੌਂਸਲਰ ਆ ਤੇ ਇਹਨਾਂ ਨੇ ਅੱਜ ਧੋਤੀਆਂ ਦੀ ਜਗ੍ਹਾ ਸਲਵਾਰਾਂ ਪਾਈਆਂ ਹੋਣੀਆਂ ਸੀ, ਇਹਨਾਂ ਦੇ ਸਿਰਾਂ ਤੇ ਬੋਦੀਆਂ ਜਗ੍ਹਾ
ਇਹਨਾਂ ਨੇ ਗੰਜਾ ਕਢਾਈਆਂ ਹੋਣੀਆਂ ਸੀ ਔਰ ਇਹਨਾਂ ਦੀਆਂ ਧੀਆਂ ਭੈਣਾਂ ਨੇ ਸਾੜੀਆਂ ਦੀ ਜਗ੍ਹਾ ਬੋਟਿਆਂ ਵਿੱਚ ਹੋਣਾ ਸੀ ਤੇ ਇਹਨਾਂ ਨੇ ਰਾਮ ਰਾਮ ਕਹਿਣ ਦੀ ਬਜਾਏ ਅੱਲਾ ਅੱਲਾ ਕਰਦੇ ਹੋਣਾ ਸੀਗਾ। ਸੋ ਜਿੰਨੇ ਵੀ ਸਾਡੇ ਵੀਰ ਇੱਥੇ ਪਹੁੰਚੇ ਹਨ, ਸੋ ਸਮਾਂ ਬਹੁਤ ਘੱਟ ਹੋਣ ਕਰਕੇ ਮੈਂ ਇੱਥੇ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਟ੍ਰੇਲੀਆ, ਨਿਊਜ਼ੀਲੈਂਡ, ਯੂਰਪ ਸਾਰਾ, ਇੰਗਲੈਂਡ, ਸਾਰੀਆਂ ਦੁਨੀਆ ਦੀਆਂ ਸੁਪਰ ਪਾਵਰ ਤੁਹਾਡੇ ਨਾਲ ਆ ਕੇ ਖੜੀਆਂ। ਨੇਟੋ ਨੇ ਦੁਬਾਰਾ ਖਾਲਿਸਤਾਨ ਦਾ ਨਕਸ਼ਾ ਰਿਲੀਜ਼ ਕਰ ਦਿੱਤਾ ਹੈ। ਖਾਲਸਾ ਜੀ ਹੁਣ ਸਾਡੇ ਹੱਥ ਵਸ ਹੈ, ਅਸੀਂ ਕੀ ਕਰਨਾ ਹੈ। ਸਾਡਾ ਫਰਜ਼ ਬਣਦਾ ਜਿਸ ਵੀ ਤਰੀਕੇ ਨਾਲ ਕੋਈ ਵੀ ਜਥੇਬੰਦੀ ਖਾਲਿਸਤਾਨ ਦੀ ਮੁਹਿੰਮ ਵਿੱਚ ਆਪਣਾ ਹਿੱਸਾ ਪਾਉਂਦੀ ਹੈ, ਯੋਗਦਾਨ ਪਾਉਂਦੀ ਹੈ, ਅਸੀਂ ਉਹਦਾ ਸਹਿਯੋਗ ਦਈਏ। ਸਾਰੀਆਂ ਜਥੇਬੰਦੀਆਂ ਜੋ ਖਾਲਿਸਤਾਨ ਲਈ ਲੜ ਰਹੀਆਂ ਉਹ ਸਾਡੀਆਂ ਨੇ। ਹਰ ਇੱਕ ਜਥੇਬੰਦੀ ਆਪਣੇ ਤਰੀਕੇ ਨਾਲ ਆਪਣੀ ਸੇਵਾ ਵਿੱਚ ਯੋਗਦਾਨ ਪਾ ਰਹੀ ਆ। ਕਿਸੇ ਦੀਆਂ ਲੱਤਾਂ ਨਾ ਖਿੱਚੋ, ਉਹ ਦਿਨ ਦੂਰ ਨਹੀਂ ਜਦੋਂ ਖਾਲਿਸਤਾਨ ਆਜ਼ਾਦ ਹੋ ਜਾਣਾ। ਖਾਲਸਾ ਜੀ ਇਕਮੁੱਠ ਹੋ ਕੇ ਅੱਜ ਚੱਲ ਰਹੇ ਰੈਫਰੈਂਡਮ ਦੇ ਵਿੱਚ ਆਪਣਾ ਯੋਗਦਾਨ ਪਾਈਏ। ਅਮਰੀਕਾ ਦੇ ਵਿੱਚ 30 ਮਾਰਚ ਨੂੰ ਵੋਟਾਂ ਪੈਣੀਆਂ ਨੇ, ਉੱਥੇ ਆਪਾਂ ਵੱਧ ਤੋਂ ਵੱਧ ਦਸੀਏ ਤੇ ਲੋਕਾਂ ਨੂੰ ਅਵੇਅਰਨੈਸ ਕਰੀਏ, ਆਪਣੇ ਮਿੱਤਰਾਂ ਰਿਸ਼ਤੇਦਾਰਾਂ ਨੂੰ ਦਸੀਏ ਵੀ ਵੱਧ ਤੋਂ ਵੱਧ ਵੋਟਾਂ ਵਿੱਚ ਹਿੱਸਾ ਪਾਓ। ਉਹ ਤੋਂ ਬਾਅਦ ਅਲਬਰਟਾ ਵਿੱਚ, ਉਹ ਤੋਂ ਬਾਅਦ ਕਿਵਕ ਦੇ ਵਿੱਚ ਵੋਟਾਂ ਪੈਣੀਆਂ, ਉੱਥੇ ਕਿਵਕ ਦੇ ਮੌਂਟਰੀਅਲ ਵਿੱਚ ਵੋਟਾਂ ਪੈਣਗੀਆਂ। ਆਪਾਂ ਸਾਰਿਆਂ ਨੇ ਵੱਧ ਚੜ ਕੇ ਉੱਥੇ ਹਿੱਸਾ ਲੈਣਾ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਕਮੁੱਠ ਹੋ ਕੇ ਉਸ ਚੱਲ ਰਹੇ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾਈਏ। ਮੈਂ ਕਹਾਂਗਾ ਕਿ ਇਹਨਾਂ ਨੇ ਕਿੰਨੇ ਸਿੰਘ ਸ਼ਹੀਦ ਕੀਤੇ ਨੇ। ਖਾਲਸਾ ਜੀ ਸਾਡੇ ਸਿੰਘ ਸ਼ਹੀਦ ਕੀਤਿਆਂ ਨਹੀਂ ਮੁੱਕਣੇ। ਅਸੀਂ ਉਹਨਾਂ ਚਿਰ ਤੱਕ ਜੰਗ ਨੂੰ ਜਾਰੀ ਰੱਖਣਾ ਜਿੰਨਾ ਚਿਰ ਤੱਕ ਖਾਲਿਸਤਾਨ ਆਜ਼ਾਦ ਨਹੀਂ ਹੋ ਜਾਂਦਾ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਮੈਂ ਨਾਲ ਦੀ ਨਾਲ ਇੱਕ ਗੱਲ ਹੋਰ ਕਹਿ ਦੇਣੀ ਚਾਹੁੰਦਾ ਕਿ ਰਾਤ ਨੂੰ USM ਮੀਡੀਆ ਜੋ ਚੱਲਦਾ ਹੈ ਨਾ, ਉਹ ਬਹੁਤ ਵਧੀਆ ਜਾਣਕਾਰੀ ਦਿੰਦਾ ਹੈ। ਉਹ ਜ਼ਰੂਰ ਦੇਖਿਆ ਕਰੋ, ਸੁਣਿਆ ਕਰੋ। ਐਵਰੀਡੇ ਜੋ ਵੀ ਅਪਡੇਟ ਹੁੰਦੀ ਆ ਉੱਥੇ ਉਹ ਦੱਸਿਆ ਕਰਦੇ ਨੇ। ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ। ਮੈਂ ਭਾਈ ਚਤਰ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ 2 ਮਿੰਟ ਵਾਸਤੇ ਉਹ ਆਉਣ ਤੇ ਉਹ ਤੋਂ ਬਾਅਦ ਆਪਾਂ ਸਮਾਪਤੀ ਵੱਲ ਨੂੰ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਰਾਜ ਕਰੇਗਾ, ਖਾਲਸਾ ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਅਸਲੀ ਕਾਰੇ ਸ਼ਹੀਦ ਕੀਤਾ। ਉਸ ਤੋਂ ਬਾਅਦ ਹੋਰ ਸਿੰਘਾਂ ਨੂੰ ਵੀ ਇਹਨਾਂ ਨੇ ਸ਼ਹੀਦ ਕਰਨ ਦੀ ਕੋਸ਼ਿਸ਼ ਕੀਤੀ ਹੈ ਜੋ ਫੜੇ ਗਏ ਆ। ਤੋ ਇਹ ਦੁਨੀਆ ਭਰ ਦੇ ਵਿੱਚ ਇਸ ਵੇਲੇ ਹਿੰਦੁਸਤਾਨ ਨੰਗਾ ਹੋ ਚੁੱਕਿਆ। ਉਹ ਦਿਨ ਦੂਰ ਨਹੀਂ ਜਦੋਂ ਹਿੰਦੁਸਤਾਨ ਦੇ ਕਈ ਟੁਕੜੇ ਹੋਣੇ ਆ। ਤੋ ਖਾਲਸਾ ਜੀ ਆਪਾਂ ਇਸੇ ਤਰ੍ਹਾਂ ਹੀ ਸਿੰਘਾਂ ਦੀ ਆਵਾਜ਼ ਨੂੰ ਬਾਹਰਲੇ ਮੁਲਕਾਂ 'ਚ ਬੁਲੰਦ ਕਰਦੇ ਰਹਿਣਾ ਤੇ ਏਦਾਂ ਹੀ ਆਪਾਂ ਸਾਥ ਦੇਣਾ ਆ। ਅੱਜ ਜਿੰਨੀਆਂ ਵੀ ਸੰਗਤਾਂ ਵੱਧ ਚੜ ਕੇ ਇੱਥੇ ਆਈਆਂ ਠੰਡ ਦੇ ਵਿੱਚ ਵੀ, ਕਿਉਂਕਿ ਜਜ਼ਬਾ ਹੁੰਦਾ ਆ, ਕੋਈ ਬਿਮਾਰ ਵੀ ਆ ਜਾਂ ਕਿਸੇ ਨੇ ਵੀ ਕੰਮ ਵੀ ਆ, ਪਰ ਜਦੋਂ ਅਸੀਂ ਦੇਖੀਦਾ ਵੀ ਸਾਡੇ ਸਿੰਘ ਭੁੱਖਣ ਪਾਣੇ 25-25 30-30 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਆ ਜਾਂ ਅੱਜ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਦੇ ਮਾਪੇ ਸੜਕਾਂ ਤੇ ਰੌਂਦੇ ਆ। ਸੋ ਇਸ ਚੀਜ਼ ਨੂੰ ਦੇਖ ਕੇ ਬੰਦਿਆਂ ਦੇ ਅੰਦਰ ਜਜ਼ਬਾ ਹੁੰਦਾ ਆ ਤੇ ਉਹ ਆਉਂਦੇ ਆ। ਸੋ ਇਹ ਜਜ਼ਬਾ ਹੀ ਸਿੱਖ ਕੌਮ ਨੂੰ ਅੱਜ ਤੱਕ ਦੁਨੀਆ ਦੇ ਨਕਸ਼ੇ ਤੋਂ ਜਿਹਦਾ ਰੱਖਿਆ ਆ ਔਰ ਦੁਸ਼ਮਣ ਨੂੰ ਇਹ ਜਜ਼ਬਾ ਜਿਹੜਾ ਦੁਸ਼ਮਣ ਸਾਡਾ ਭੰਨ ਨਹੀਂ ਸਕਿਆ। ਖਾਲਿਸਤਾਨ, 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 ਖਾਲਿਸਤਾਨ। Whenever we do any demonstrations, everything has to remain on that side. For now, I'm trying to keep people off the road. As you can see, it's very busy. ਖਾਲਿਸਤਾਨ, ਖਾਲਿਸਤਾਨ ਬਗੈਰਤਾਂ ਦੇ ਦਰਾਂ ਮੋਰੇ ਆ ਕੇ ਫੇਰ ਗਲਗਲਾਈਏ ਕਿ ਸਾਨੂੰ ਸਾਡੇ ਹੱਕ ਦੇ ਦਿਓ। ਸਾਡੀਆਂ ਸਾਰੀਆਂ ਬਿਮਾਰੀਆਂ ਜਿਹੜੀਆਂ ਪੰਥ ਨੂੰ ਚੁੰਮੜੀਆਂ ਉਹਦਾ ਇੱਕੋ ਹੀ ਇਲਾਜ ਆ, ਉਹ ਆ ਆਜ਼ਾਦੀ। ਕੌਮੀ ਕਰ ਖਾਲਿਸਤਾਨ ਦੀ ਆਜ਼ਾਦੀ, ਜਿਹਦਾ ਨਾਂ ਅਸੀਂ ਨਹੀਂ ਰੱਖਿਆ ਤੇ ਨਾ ਕੋਈ ਇਹ ਸਮਝੇ ਕਿ ਇਹਦਾ ਨਾਂ ਕੋਈ ਚੇਂਜ ਕਰ ਸਕਦਾ। ਇਹ ਜਿਹੜਾ ਖਾਲਿਸਤਾਨ ਨਾਂ ਹੈ ਇਹ ਰੱਖਿਆ ਉਹਨਾਂ ਸਿੰਘਾਂ ਨੇ 2 ਲੱਖ ਤੋਂ ਵੱਧ ਜਿਹੜੇ ਸਿੰਘ ਸਿੰਘਣੀਆਂ ਨੇ ਆਪਣੇ ਸਿਰਾਂ ਦੇ ਜਿਹੜੇ ਠੀਕਰੇ ਆ ਇਸ ਗੰਦੀ ਸਰਕਾਰ ਦੇ ਸਿਰ ਤੇ ਭੰਨੇ ਆ। ਇਹ ਜਿਹੜਾ ਨਾਂ ਰੱਖਿਆ ਉਹਨਾਂ ਸ਼ੂਰਵੀਰ ਯੋਧਿਆਂ ਨੇ ਜਿਨ੍ਹਾਂ ਨੇ ਇਹ ਕਿਹਾ ਸੀ ਕਿ ਖਾਲਸਾ ਜੀ ਅਸੀਂ ਹਿੰਦੁਸਤਾਨ ਦੇ ਨਾਲ ਰਹਿਣਾ ਚਾਹੁੰਦੇ ਆ
पर बराबर दे शहरी बन के जे सानू 2 नंबर दे शहरी बना के इन्होंने रखना ते असी 47 वाली गलती नहीं करते। जे सानू इन्होंने खालिस्तान देना है तो असी जरूर लवांगे, पर जे दरबार साहब की परिक्रमा दे उत्ते इस गंदी हुकूमत दे नापाक पैर पाए ते खालसा जी खालिस्तान की नहीं रखी जाएगी ते इन्हां दे नापाक पैर ਜਿਹੜੇ 1 ਜੂਨ 1984 ਨੂੰ ਪਏ 3 ਤਰੀਕ ਨੂੰ ਜਦੋਂ ਇਹਨਾਂ ਨੇ ਗੋਲੀ ਖੋਲੀ 2 ਤਰੀਕ ਨੂੰ ਤੇ ਸੰਤਾਂ ਦੇ ਇਹ ਆਖਰੀ ਲਫ਼ਜ਼ ਸੀ ਕਿ ਖਾਲਸਾ ਜੀ ਹੁਣ ਇਹਨਾਂ ਦੇ ਨਾਲ ਅਸੀਂ ਨਹੀਂ ਰਹਿ ਸਕਦੇ। ਇਹ ਮਤ ਸਮਝਿਓ ਕਿ ਅਸੀਂ ਕਿਸੇ ਦੇਸ਼ ਨੂੰ ਤੋੜ ਕੇ ਆਪਣੀ ਆਜ਼ਾਦੀ ਲੈਣਾ ਚਾਹੁੰਦੇ ਆ, ਨਹੀਂ, ਅਸੀਂ ਛਡਾਣਾ ਚਾਹੁੰਦੇ ਆ ਉਸ ਮੁਲਕ ਨੂੰ ਜਿਸ ਦੇ ਉੱਤੇ ਇਹਨਾਂ ਨੇ ਬਦਨੀਤੀ ਦੇ ਨਾਲ ਕਬਜ਼ਾ ਕੀਤਾ ਹੋਇਆ। ਸਾਨੂੰ ਮਾਣ ਆ ਉਸ ਪੰਜਾਬ ਤੇ, ਉਹਦੇ ਮਾਲਕ ਇੱਥੇ ਖੜੇ ਆ, ਇਹ ਨਾ ਸਮਝਿਓ ਕਿ ਪ੍ਰੋਟੈਸਟ ਕਰਨ ਆਏ ਆ। ਇਹ ਗਰੀਬ ਲੋਕ ਆ, ਇਹਨਾਂ ਨੂੰ ਪੇਪਰ ਚਾਹੀਦੇ ਨਹੀਂ। ਅਸੀਂ ਉਸ ਪੰਜਾਬ ਦੀ ਵੰਗਾਰ ਲੈ ਕੇ ਆਏ ਆ ਜਿਹਦੀਆਂ ਹੱਦਾਂ ਦਿੱਲੀ ਤੋਂ ਲੈ ਕੇ ਦਰਾਏ ਖੈਬਰ ਤੱਕ ਜਿਹੜੀਆਂ ਪਹੁੰਚੀਆਂ ਹੋਈਆਂ ਸੀ। ਅਸੀਂ ਉਸ ਖਿੱਤੇ ਦੇ ਮਾਲਕ ਆ ਜਿਹਦੀ ਕਰੰਸੀ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਦੇ ਉੱਤੇ ਜਿਹੜਾ ਰਾਜ ਚੱਲ ਰਿਹਾ ਸੀ ਸਰਕਾਰੇ ਖਾਲਸਾ, ਉਹਦਾ 1 ਰੁਪਈਆ ਅਮਰੀਕਾ ਦੇ 17 ਡਾਲਰਾਂ ਦੇ ਬਰਾਬਰ ਸੀ। ਅਸੀਂ ਉਸ ਸਲਤਨਤ ਦੇ ਮਾਲਕ ਖੜੇ ਆ। ਅਸੀਂ ਇੱਥੇ ਤਾਂ ਖੜੇ ਆ ਕਿਉਂਕਿ ਤੁਹਾਡੇ ਮਕਾਰੀ ਭਰੇ ਵਾਅਦਿਆਂ ਨੇ ਸਾਨੂੰ ਧੋਖਾ ਦਿੱਤਾ ਤੇ ਸਾਡਾ ਜਿਹੜਾ ਹੱਸਦਾ ਵਸਦਾ ਰਾਜ ਹੈ ਉਹਨੂੰ ਖੋਹ ਕੇ ਸਾਨੂੰ ਘਸਿਆਰੇ ਬਣਾ ਦਿੱਤਾ। ਪਰ ਅਸੀਂ ਜ਼ਿਆਦਾ ਦੇਰ ਤੁਹਾਡੀ ਇਹ ਜਿਹੜੇ ਜ਼ਾਲਮ ਮਨਸੂਬੇ ਨੇ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ। ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਪੰਜਾਬ ਦੇ ਵਿੱਚ, ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਹਿੰਦੁਸਤਾਨ ਦੇ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਲਗਾਤਾਰਤਾ ਦੇ ਨਾਲ ਚੱਲ ਰਹੀ ਹੈ। ਉਹਦੇ ਚੱਲਦਿਆਂ ਜਿਹੜੀ ਇੰਟਰਨੈਸ਼ਨਲ ਹਮਾਇਤ ਸਾਨੂੰ ਮਿਲੀ ਹੈ ਉਹਦੇ ਨਾਲ ਤੇ ਨਾਲ ਜਿਹੜੀ ਯੂਐਨ ਦੇ ਵਿੱਚ ਸਾਡੀ ਗੱਲ ਹੋਣੀ ਸ਼ੁਰੂ ਹੋਈ ਹੈ ਉਹਦੇ ਨਾਲ ਅਸੀਂ ਤੁਹਾਡੇ ਨਾਪਾਕ ਪੈਰ ਜਿਹੜੇ ਆ ਉਸ ਤੁਫਾਏ ਹਸਤੀ ਤੋਂ ਉੱਥੋਂ ਮਿਟਾ ਕੇ ਦਮ ਲਵਾਂਗੇ। ਉਹਦੇ ਲਈ ਕਿਤੇ ਇਹ ਨਾ ਸੋਚਿਓ ਕਿ ਸ਼ਾਂਤਮਈ ਕਰਦਿਆਂ ਨੇ ਇਹ ਪਤਾ ਨਹੀਂ ਅਸੀਂ ਗਾਂਧੀ ਦੇ ਪੁਜਾਰੀ ਬਣਾ ਦੇਣੇ ਆ। ਸ਼ਾਂਤਮਈ ਸਾਡੀ ਉਦੋਂ ਤੱਕ ਹੈ ਜਦੋਂ ਤੱਕ ਇਹ ਸਾਰੇ ਵਰਲਡ ਨੂੰ ਅਸੀਂ ਆਪਣੇ ਨਾਲ ਖੜਾ ਨਹੀਂ ਕਰ ਲੈਂਦੇ। ਤੇ ਜਿੱਦਣ ਸਰਕਾਰਾਂ ਜਿਵੇਂ ਕੈਨੇਡਾ ਦੀ ਸਾਡੇ ਨਾਲ ਖੜੀ ਹੋਈ ਹੈ, ਅਮਰੀਕਾ ਦੀ ਸਰਕਾਰ ਸਾਡੇ ਨਾਲ ਖੜੀ ਹੋਈ ਹੈ, ਯੂਐਨ ਦੀਆਂ ਕੁਝ ਜਥੇਬੰਦੀਆਂ ਯੂਐਨ ਦੇ ਅੰਡਰ ਚੱਲਣ ਵਾਲੀਆਂ ਸਾਡੇ ਨਾਲ ਖੜੀਆਂ ਹੋਈਆਂ, ਜਦੋਂ ਇਸੇ ਤਰ੍ਹਾਂ ਸਾਰਾ ਵਰਲਡ ਭਾਰਤ ਤੋਂ ਬਾਅਦ ਭਾਰਤ ਦੀਆਂ ਦੁਸ਼ਮਣ ਤਾਕਤਾਂ ਅਸੀਂ ਕੋਈ ਲੋਕੇ ਨਹੀਂ ਕਹਿੰਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ISI ਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ਕਿ ਇਹ ਵਿਦੇਸ਼ੀ ਏਜੰਟ ਨੇ, ਅਸੀਂ ਏਜੰਟ ਨਹੀਂ। ਅਸੀਂ ਇਹ ਗੱਲ ਲਲਕਾਰ ਕੇ ਕਹਿੰਦੇ ਆ ਅਸੀਂ ਹਰ ਉਸ ਬਾਹਰਲੀ ਸਰਕਾਰ ਦੇ ਨਾਲ ਕੰਮ ਕਰਾਂਗੇ, ਹਰ ਉਸ ਬਾਹਰਲੀ ਸਰਕਾਰ ਦੇ ਨਾਲ ਰਲ ਕੇ ਚੱਲਾਂਗੇ ਜਿਹੜੀ ਸਾਨੂੰ ਡੈਮੋਕ੍ਰੈਟਿਕ ਪੋਲੀਟੀਕਲ ਜਿਹੜੀ ਆ ਡਿਪਲੋਮੈਟਿਕ ਹਮਾਇਤ ਸਾਡੀ ਸਰਕਾਰੇ ਖਾਲਸਾ ਨੂੰ ਦਊਗੀ। ਸਾਨੂੰ ਕੋਈ ਸੰਗ ਸ਼ਰਮ ਨਹੀਂ ਹੈ, ਅਸੀਂ ਹਰ ਉਸ ਸਰਕਾਰ ਦੇ ਨਾਲ, ਇਹ ਸਾਡੇ ਲਈ ਕੋਈ ਮਿਹਣਾ ਨਹੀਂ। ਜਦੋਂ ਸਾਰੀ ਦੁਨੀਆ ਜਾਪਾਨ ਤੇ ਜਿਹੜਾ ਜਰਮਨ ਦੇ ਖਿਲਾਫ ਲੜ ਰਹੀ ਸੀ, ਹਿਟਲਰ ਦੇ ਖਿਲਾਫ ਲੜ ਰਹੀ ਸੀ, ਤੇ ਤੁਹਾਡੇ ਸੁਭਾਸ਼ ਚੰਦਰ ਬੋਸ ਦੀ ਆਜ਼ਾਦ ਹਿੰਦ ਫੌਜ ਜਾਪਾਨ ਦੇ ਹੱਕ ਦੇ ਵਿੱਚ ਲੜ ਰਹੀ ਸੀ ਕਿਉਂਕਿ ਤੁਹਾਨੂੰ ਆਜ਼ਾਦੀ ਚਾਹੀਦੀ ਸੀ। ਤੁਹਾਨੂੰ ਆਜ਼ਾਦੀ ਕਿਹਨੂੰ ਚਾਹੀਦੀ ਸੀ ਜਦੋਂ ਤੁਹਾਡਾ ਕੋਈ ਮੁਲਕ ਹੀ ਨਹੀਂ ਸੀ। ਇਹ ਵੱਖ-ਵੱਖ ਹਿੰਦੁਸਤਾਨ ਦੀਆਂ ਰਿਆਸਤਾਂ ਨੂੰ ਤੁਸੀਂ ਟਾਂਕੇ ਲਾ ਕੇ ਇੱਕ ਮੁਲਕ ਬਣਾਇਆ ਤੇ ਜਦੋਂ ਤੁਸੀਂ ਬਾਹਰਲੀਆਂ ਸਰਕਾਰਾਂ ਦੀ ਮਦਦ ਲੈ ਸਕਦੇ ਸੀ ਉਸ ਵੇਲੇ ਸਾਡਾ ਤਾਂ ਹੱਸਦਾ ਵਸਦਾ ਜਿਹੜਾ ਰਾਜ ਹੈ ਉਹ ਤੁਸੀਂ ਉਜਾੜਿਆ, ਅਸੀਂ ਕਿਉਂ ਨਹੀਂ ਲੈ ਸਕਦੇ? ਸਾਡੇ ਤੇ ਕੀ ਪਾਬੰਦੀ ਆ? ਤੇ ਇੱਕ ਗੱਲ ਮੈਂ ਫੇਰ ਆਪਣੀ ਗੱਲ ਤੇ ਆਵਾਂ, ਜਿਸ ਦਿਨ ਸਾਨੂੰ ਲੱਗਿਆ ਕਿ ਅਸੀਂ ਉਹ ਹਮਾਇਤ ਹੈ ਜਿਹੜੀ ਇੰਟਰਨੈਸ਼ਨਲੀ ਜੁਟਾ ਲਈ ਹੈ, ਫਿਰ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨਾਂ ਅਨੁਸਾਰ ਕਿ ਚੂਕਰ ਅਜ਼ਮਾ ਹੀਲਤੇ ਦਰਗੁਜਸ਼ਤ ਹਲਾਲ ਅਸਤ ਹੁਰਦਨ ਵਾ ਸ਼ਮਸ਼ੀਰ ਦੱਸਦੇ ਮਹਾਵਾਕਾਂ ਦੇ ਪਹਿਰਾ ਦਿੰਦੇ ਹੋਏ
ਤੁਹਾਨੂੰ ਉਸ ਧਰਤੀ ਤੋਂ ਮਿਟਾ ਦਿਆਂਗੇ। ਇਹ ਵਾਅਦਾ ਸਾਡਾ ਤੁਹਾਡੇ ਨਾਲ, ਇਹ ਵਾਅਦਾ ਸਾਡਾ ਆਪਣੇ ਉਹਨਾਂ ਸ਼ਹੀਦਾਂ ਦੇ ਨਾਲ ਜਿਨ੍ਹਾਂ ਦਾ ਕਤਲ ਤੁਸੀਂ ਕੈਨੇਡਾ ਦੀ ਧਰਤੀ ਤੇ ਆ ਕੇ ਵੀ ਕੀਤਾ। ਇਹ ਵਾਅਦਾ ਕਿ ਉਹ ਉਹਦੇ ਮਨੁੱਖੀ ਹੱਕਾਂ ਦੀ ਰਾਖੀ ਕਰੇ। ਪਰ ਤੁਸੀਂ ਸਾਡੇ ਮਨੁੱਖੀ ਹੱਕਾਂ ਦਾ ਜਿਹੜਾ ਘਾਣ ਆ ਕੱਲਾ ਪੰਜਾਬ 'ਚ ਨਹੀਂ ਕਰਦੇ, ਤੁਸੀਂ ਪਾਕਿਸਤਾਨ ਦੇ ਵਿੱਚ ਬੈਠੇ ਸਿੰਘਾਂ ਦੇ ਉੱਤੇ ਗੋਲੀ ਚਲਾ ਕੇ ਵੀ ਕਰਦੇ ਹੋ। ਤੁਸੀਂ ਅਵਤਾਰ ਸਿੰਘ ਖੰਡੇ ਨੂੰ ਇੰਗਲੈਂਡ ਦੇ ਵਿੱਚ ਆਪਣੀਆਂ ਸਪਾਈ ਏਜੰਸੀਆਂ ਰਾਹੀਂ ਗੋਲੀਆਂ ਦੇ ਕੇ ਮਰਵਾ ਰਹੇ ਹੋ। ਤੁਸੀਂ ਗੁਰਪਤਵੰਤ ਸਿੰਘ ਪੰਨੂ ਦੀ ਸਪਾਰੀ FBI ਦੇ ਅੰਡਰਕਵਰ ਏਜੰਟ ਨੂੰ ਦੇ ਕੇ ਕਹਿੰਦੇ ਹੋ ਕਿ ਇਹ ਬੰਦਾ ਮਾਰਨਾ, ਤੇ ਜੇ ਤੂੰ ਇਹ ਬੰਦਾ ਮਾਰਤਾ ਤੈਨੂੰ ਹਰ ਮਹੀਨੇ ਦੇ 3 ਜਾਂ 4 ਟਾਰਗੇਟ ਦੇਵਾਂਗੇ। ਤੁਹਾਡੇ ਇਹ ਜਿਹੜੇ ਜ਼ਾਲਮਾਨਾ ਮਨਸੂਬੇ ਆ, ਤੁਸੀਂ ਸਰਦਾਰ ਹਰਦੀਪ ਸਿੰਘ ਨਿੱਜਰ ਨੂੰ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਸ਼ਹੀਦ ਕੀਤਾ। ਤੁਸੀਂ ਹੋਰ ਸਿੱਖ ਕਾਰਕੁਨਾਂ ਨੂੰ ਡਰਾ ਰਹੇ ਹੋ, ਉਹਨਾਂ ਦੀਆਂ ਪਿੱਛੇ ਬਸਦੀਆਂ ਜਿਹੜੀਆਂ ਫੈਮਲੀਆਂ ਉਹਨਾਂ ਨੂੰ ਡਰਾ ਰਹੇ ਹੋ, ਪਰ ਆ ਸਿੱਖ ਅੱਜ ਫੇਰ ਵੀ ਖੜੇ ਆ। ਸਾਨੂੰ ਕੋਈ ਡਰ ਨਹੀਂ ਤੁਹਾਡੀਆਂ ਗਿੱਦੜ ਧਮਕੀਆਂ ਦਾ। ਔਰ ਮੇਰੀ ਰਿਕਾਰਡਿੰਗ ਤੁਸੀਂ ਕਰ ਰਹੇ ਹੋ, ਮੈਨੂੰ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ। ਦੱਸ ਦਿਓ ਆਪਣੇ ਉਸ ਜਮੂਰੇ ਨੂੰ, ਉਹਦਾ ਮੈਂ ਹਜੇ ਨਾਂ ਨਹੀਂ ਲੈਣਾ, ਬਹੁਤ ਜਲਦੀ ਦੱਸੂਗਾ ਮੈਂ ਆਨਲਾਈਨ ਆ ਕੇ। ਹਜੇ ਨਾਂ ਨਹੀਂ ਲੈਣਾ, ਉਹਨੂੰ ਦੱਸ ਦਿਓ ਮਨਵੀਰ ਸਿੰਘ ਇੱਥੇ ਹੀ ਖੜਾ, ਤੇ ਉਸੇ ਤਰ੍ਹਾਂ ਉਹਦੀ ਆਵਾਜ਼ ਦੇ ਵਿੱਚ ਦਮ ਹੈ। ਤੇਰੇ 'ਚ ਜਿੰਨਾ ਦਮ ਹੈ ਤੂੰ ਲਾ ਲਾ, ਤੇ ਜਿੱਦਣ ਮੇਰੇ ਅੜਿੱਕੇ ਆਇਆ ਤੇ ਤੇਰੀ ਜੰਮਣ ਵਾਲੀ ਤੈਨੂੰ ਪਛਤਾਊਗੀ, ਉਹਨੂੰ ਦੱਸ ਦਿਓ। ਇਹ ਜਿਹੜਾ ਮੇਰੇ ਖਿਲਾਫ ਤੁਸੀਂ ਕੰਮ ਸ਼ੁਰੂ ਕੀਤਾ, ਮੈਂ ਨਹੀਂ ਟਲਦਾ, ਇੱਥੇ ਹੀ ਖੜਾ ਤੇ ਏਦਾਂ ਹੀ ਜਾਊਂਗਾ। ਜਿੱਥੋਂ ਤੁਹਾਡੀ ਜਿਹੜੀ ਗੋਲੀ ਇੱਧਰ ਨੂੰ ਆਉਣੀ ਆ, ਕੱਲ ਆਉਂਦੀ ਆ, ਅੱਜ ਆਵੇ, ਇਹ ਏਦਾਂ ਹੀ ਆਵਾਜ਼ ਜਿਹੜੀ ਆ ਏਦਾਂ ਹੀ ਗੂੰਜਦੀ ਰਹੂਗੀ। ਤੇ ਮੈਨੂੰ ਇੰਤਜ਼ਾਰ ਹੈ ਤੁਹਾਡੀ ਉਸ ਗੋਲੀ ਦਾ। ਕੱਲ ਮਾਰਦੇ ਆ, ਅੱਜ ਮਾਰ ਲਓ, ਕੋਈ ਫਰਕ ਨਹੀਂ ਪੈਂਦਾ ਇਹ ਜਾਨ ਦਾ ਜਿਹੜੀ ਸਿਰ ਝੁਕਾ ਕੇ ਨਿਕਲੇ। ਔਰ ਮੈਂ ਵਾਅਦਾ ਕਰਦਾ ਆਪਣੀ ਕੌਮ ਦੇ ਨਾਲ, ਤੁਸੀਂ ਇਸੇ ਤਰ੍ਹਾਂ, ਤੁਹਾਨੂੰ ਕੋਈ ਕੁਝ ਕਰਨ ਨੂੰ ਨਹੀਂ ਕਹਿੰਦਾ, ਸ਼ਾਂਤਮਈ ਢੰਗ ਦੇ ਨਾਲ ਆਪਣੀ ਕੌਮ ਦਾ ਸਾਥ ਦਿਓ। ਤੇ ਇਹ ਜਿਹੜੀ ਸਾਡੀ ਦੁਰਦਸ਼ਾ ਹੋ ਰਹੀ ਹੈ, ਸਾਨੂੰ ਅਸਾਈਲਮ ਲੈਣੇ ਪੈ ਰਹੇ ਆ ਇਹਨਾਂ ਮੁਲਕਾਂ ਦੇ ਵਿੱਚ। ਸਾਡਾ ਆਪਣਾ ਪੰਜਾਬ ਇਹੋ ਜਿਹਾ ਹੋਏਗਾ, ਸਾਡਾ ਆਪਣਾ ਖਾਲਿਸਤਾਨ ਖਾਲਸਾ ਰਾਜ ਇਹੋ ਜਿਹਾ ਹੋਏਗਾ, ਜਿਹੜੀ ਤਾਰ ਅਸੀਂ ਹੁਣ ਇਹਨਾਂ ਨੇ ਆ ਪੰਜਾਬ ਦੇ ਵੱਢ ਜਾਓ, ਸਾਡੇ ਨਕਸ਼ੇ ਦੇ ਵਿੱਚ ਦਿੱਲੀ ਤੋਂ ਲੈ ਕੇ ਜਿਹੜੀ ਆ ਉਹ ਵਾਘਾ ਬਾਰਡਰ ਤੱਕ ਆ ਜਿਹੜਾ ਸਾਡਾ ਰਾਜ ਆ, ਅਸੀਂ ਉਹਨੂੰ ਛਡਾਵਾਂਗੇ। ਤੇ ਉਹਦੇ ਵਿੱਚੋਂ ਅਸੀਂ ਪ੍ਰੋਸਪੈਰਿਟੀ ਦਾ ਜਿਹੜਾ ਮੈਸੇਜ ਆ ਉਹ ਦੇਵਾਂਗੇ। ਅਸੀਂ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੋ ਦਾ ਜਿਹੜਾ ਦੇਵਾਂਗੇ। ਸਾਡੇ ਕਨਸਟੀਟਿਊਸ਼ਨ ਦੇ ਵਿੱਚ ਜਿਹੜੀ ਤੁਹਾਡੀ ਮੰਨੂ ਵਰਤੀ ਜਿਹੜੀਆਂ ਜਾਤ ਪਾਤ ਦੀਆਂ ਨੀਤੀਆਂ, ਉਹਦਾ ਬਿਲਕੁਲ ਸਫਾਇਆ ਹੋਏਗਾ। ਉਹ ਬੇਗਮਪੁਰਾ ਖਾਲਸਾ ਰਾਜ ਹੋਏਗਾ, ਉਹ ਹਲੀਮੀ ਰਾਜ ਹੋਏਗਾ, ਜਿੱਥੇ ਸਾਡੇ ਵਸਿੰਦਿਆਂ ਨੂੰ, ਉਹ ਚਾਹੇ ਸਿੱਖ ਹੋਣ, ਚਾਹੇ ਹਿੰਦੂ ਹੋਣ, ਚਾਹੇ ਮੁਸਲਮਾਨ ਹੋਣ, ਚਾਹੇ ਕ੍ਰਿਸਚੀਅਨ ਹੋਣ, ਤੇ ਚਾਹੇ ਕਿਸੇ ਵੀ ਧਰਮ ਨੂੰ ਨਾ ਮੰਨਣ ਵਾਲੇ ਹੋਣ, ਉਹਨਾਂ ਸਾਰਿਆਂ ਦੀ ਜਿਹੜੀ ਸੁਣਵਾਈ ਹੈ ਇਕਸਾਰਤਾ ਦੇ ਨਾਲ ਹੋਊਗੀ। ਤੇ ਉਹਨਾਂ ਸਾਰਿਆਂ ਨੂੰ ਰਾਤ ਨੂੰ ਰੱਜ ਕੇ ਰੋਟੀ ਖਾਣ ਦਾ ਜਿਹੜਾ ਮੌਕਾ ਉਹ ਮਿਲੂਗਾ। ਅਸੀਂ ਕਿਸੇ ਦੀ ਤਰੱਕੀ ਦੇ ਉੱਤੇ ਕੋਈ ਪਾਬੰਦੀ ਨਹੀਂ ਲਾਵਾਂਗੇ, ਪਰ ਉਸ ਤੋਂ ਪਹਿਲਾਂ ਸਾਨੂੰ ਲੋੜ ਆ ਅਸੀਂ ਰਲ ਮਿਲ ਕੇ ਇਸ ਗੰਦੇ ਰਜੀਮ ਨੂੰ ਜਿਹੜਾ ਉਸ ਧਰਤੀ ਦੇ ਉੱਤੋਂ ਮਿਟਾਈਏ। ਕਿਉਂਕਿ ਸਿੱਖਾਂ ਨੇ 900 ਸਾਲ ਦੀ ਗੁਲਾਮੀ ਤੋਂ ਬਾਅਦ ਇਹਨਾਂ ਨੂੰ ਆਜ਼ਾਦੀ ਦਾ ਮੂੰਹ ਦਿਖਾਇਆ। ਇਹਨਾਂ ਨੂੰ ਸੋਚ ਲੈਣਾ ਚਾਹੀਦਾ। ਜਦੋਂ ਮੁਗਲ ਕਹਿੰਦੇ ਹੁੰਦੇ ਸੀ ਕਿ ਸਾਡੀ ਸਲਤਨਤ ਦਾ ਕੋਈ ਤੋੜ ਨਹੀਂ, ਤੇ ਗੁਰੂ ਸਾਹਿਬ ਨੇ ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਮੈਸੇਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਲਿਆ ਸੀ, ਉਹਨਾਂ ਨੇ ਤੀਰ ਦੇ ਨਾਲ ਜਿਹੜੀ ਇੱਕ ਘਾਹ ਦੇ ਬੂਟੇ ਦੀ ਜੜ ਪੱਟ ਕੇ ਕਿਹਾ ਸੀ ਕਿ ਮੁਗਲ ਹਕੂਮਤ ਦੀ ਜੜ ਪੱਟੀ ਗਈ ਆ। ਅਸੀਂ ਬਚਾਇਆ ਤੁਹਾਨੂੰ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ। ਅਸੀਂ ਲੜੇ ਆ ਉਹਨਾਂ ਇਰਾਨੀਆਂ ਦੇ ਨਾਲ, ਦਰਾਨੀਆਂ ਦੇ ਨਾਲ, ਅਸੀਂ ਲੜੇ ਆ ਅਫਗਾਨੀਆਂ ਦੇ ਨਾਲ, ਤੇ ਅਸੀਂ ਲੜੇ ਆ ਅੰਗਰੇਜ਼ਾਂ ਦੇ ਨਾਲ, ਤਾਂ ਜਾ ਕੇ ਤੁਹਾਨੂੰ ਉੱਥੇ ਕੋਈ ਮਾੜਾ ਮੋਟਾ ਸਿਰ ਚੱਕ ਕੇ ਗਊ ਮੂਤਰ ਪੀਣ ਦੀ ਇਜਾਜ਼ਤ ਉਸ ਧਰਤੀ ਦੇ ਉੱਤੇ ਮਿਲੀ ਹੈ। ਤੁਸੀਂ ਸਾਨੂੰ ਇਹ ਧਮਕੀਆਂ ਦਿੰਦੇ ਹੋ ਕਿ ਤੁਹਾਨੂੰ ਮਾਰ ਦਿਆਂਗੇ, ਤੁਹਾਡੀਆਂ ਫੈਮਲੀਆਂ ਜਿਹੜੀਆਂ ਖਤਮ ਕਰ ਦਿਆਂਗੇ, ਤੁਹਾਡੀਆਂ ਜਾਇਦਾਦਾਂ ਕੁਰਕ ਕਰ ਦਿਆਂਗੇ। ਉਹ ਸਾਡੀ ਲੜਾਈ ਕੋਈ 5-7 ਕਿੱਲੇ ਬਚਾਉਣ ਦੀ ਨਹੀਂ। ਅਸੀਂ ਵਾਰਸ ਹਾਂ ਖਾਲਸਾ ਰਾਜ ਦੇ। ਅਸੀਂ ਉਸ ਧਰਤੀ ਦੇ ਉੱਤੇ ਇਹਨਾਂ ਸਿੱਖਾਂ ਨੂੰ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਵਾਅਦਾ ਕੀਤਾ
दशमेश पिता कलगीधर ने वादा किया कि इन गरीब सिखन को द्यूं पातशाही, ये याद करें हमारी बुराई। साडी लड़ाई अपने गुरु दे उन्हां वचनां दे उत्ते पहरा देण दी आ। असीं उस धरती दे राजे नहीं बनना, असीं उत्थे हक सच इंसाफ दा राज कायम करके ओदे पहरेदार बनना है। ते तुहानू असीं उस खिते दे विच किते भी नहीं, जिदन खालिस्तान दा राज उत्थे कायम हो गया असीं याद करा लिया। ते मनुवाद दीयां जड़ां जड़ियां असीं सारे साउथ इंडिया सब कंटीनेंट तो कट्टणीਆਂ। जिवें तुहानू जरेशिया तो धक्के मार के तुहानू चोरां नू इंडिया नू भेजिया सी, उत्थे तुसीं कब्जा कर लिया आदिवासियों ते। तुहाडा ਉਹ ਜਿਹੜਾ ਮਨਸੂਬਾ ਉਹ ਵੀ ਅਸੀਂ ਖਤਮ ਕਰਨਾ। ਅੱਜ ਇਹ ਸਿੱਖਾਂ ਨੇ ਜਿਹੜੀ ਵੰਗਾਰ ਜਿਹੜੀ ਜਲਗਾਰ 1984 ਦੇ ਵਿੱਚ ਸ਼ੁਰੂ ਕੀਤੀ ਆ, ਉਹਦੇ ਚੱਲਦਿਆਂ ਸਾਊਥ ਦੀਆਂ ਸਟੇਟਾਂ ਦੇ ਐਮਪੀ ਭਾਵੇਂ ਉਹ ਕਾਂਗਰਸ ਦੇ ਨਾਲ ਸੰਬੰਧਿਤ ਆ, ਤੁਹਾਡੀ ਪਾਰਲੀਮੈਂਟ ਦੇ ਵਿੱਚ ਖੜ ਕੇ ਅੱਜ ਇਹ ਗੱਲ ਕਹਿੰਦੇ ਆ ਕਿ ਅਸੀਂ ਸਾਊਥ ਇੰਡੀਆ ਦੀਆਂ ਜਿਹੜੀਆਂ 6 ਸਟੇਟਾਂ ਆ ਉਹਨਾਂ ਨੂੰ ਵੱਖਰੀਆਂ ਕਰਕੇ ਆਪਣਾ ਰਾਜ ਕਾਇਮ ਕਰਨਾ। ਅੱਜ ਕਸ਼ਮੀਰ ਵਾਲੇ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਵੱਖਰਾ ਰਾਜ ਕਾਇਮ ਕਰਨਾ। ਅੱਜ 7 ਸਿਸਟਰਸ ਜਿਹੜੀਆਂ ਅਸਾਮ, ਅਰੁਣਾਚਲ, ਉਹ ਸਾਰੀਆਂ 7 ਸਟੇਟਾਂ ਤੁਹਾਡੇ ਖਿਲਾਫ ਲੜ ਰਹੀਆਂ ਕਿ ਸਾਨੂੰ ਸਾਡਾ ਆਪਣਾ ਰਾਜ ਚਾਹੀਦਾ। ਅੱਜ ਛੱਤੀਸਗੜ੍ਹ, ਬਿਹਾਰ, ਝਾਰਖੰਡ, ਮੱਧ ਪ੍ਰਦੇਸ਼ ਤੇ ਉਹ तमाम ਜਿਹੜੀਆਂ ਮੱਧ ਭਾਰਤ ਦੀਆਂ ਸਟੇਟਾਂ ਉਹਨਾਂ 'ਚ ਮਾਓਵਾਦ ਦੇ ਤੌਰ ਦੇ ਉੱਤੇ ਲੋਕ ਆਦੀਵਾਸੀ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਰਾਜ ਕਾਇਮ ਕਰਨਾ। ਤੇ ਤੁਹਾਡਾ ਇਹ ਜਿਹੜਾ ਰਾਜ ਆ ਇਹਦੇ ਟੀਥੜੇ ਉੜਦੇ ਤੁਸੀਂ ਹਵਾ ਦੇ ਵਿੱਚ ਦੇਖਿਓ। ਤੇ ਇਹ ਕੰਮ ਜਿਹੜਾ ਅਸੀਂ ਵਿਦਿਨ ਯੂਐਨ ਦੇ ਜਿਹੜੇ ਲਾ ਆ ਉਹਨਾਂ ਦੇ ਅੰਡਰ ਰਹਿ ਕੇ ਕਰਾਂਗੇ ਤੇ ਤੁਹਾਡਾ ਨਾਮੋ ਨਿਸ਼ਾਨ ਉਸ ਧਰਤੀ ਤੋਂ ਮਿਟਾਵਾਂਗੇ। ਸੋ ਇੰਨੀ ਬੇਨਤੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਔਰ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ, ਇਹ ਜਿਹੜੇ ਸਿੱਖਾਂ ਦੀਆਂ ਅਸੀਂ ਤਸਵੀਰਾਂ ਲੈ ਕੇ ਆਏ ਆ, ਇਹਨਾਂ ਲਈ ਤੁਹਾਡੇ ਕੋਲ ਕੋਈ ਭੀਖ ਮੰਗਣ ਨਹੀਂ ਆਏ। ਅਸੀਂ ਤੁਹਾਨੂੰ ਦੱਸਣ ਆਏ ਆ ਕਿ ਇਹ ਇਕੱਲੇ ਨਹੀਂ, ਇਹਨਾਂ ਤੇ ਜ਼ੁਲਮ ਢਾਉਣ ਵਾਲਾ ਹਰ ਇੱਕ ਬੰਦਾ ਜਿਹੜਾ ਅਸੀਂ ਉਹਦੀ ਲਿਸਟ ਬਣਾਵਾਂਗੇ। ਤੇ ਸਰਕਾਰੇ ਖਾਲਸਾ ਹੋਣ ਦੇ ਵਿੱਚ ਆਉਂਦਿਆਂ ਹੀ ਅਸੀਂ ਜਿਹੜੇ ਜਿਉਂਦੇ ਹੋਏ ਉਹਨਾਂ ਨੂੰ ਬੋਰੀਆਂ 'ਚ ਪਾ ਕੇ ਲਿਆ ਕੇ ਸਜ਼ਾ ਯਾਫਤਾ ਕਰਾਂਗੇ। ਜਿਨ੍ਹਾਂ ਦੀਆਂ ਆਸਤੀਆਂ ਉਸ ਟਾਈਮ ਗੰਗਾ ਦੇ ਵਿੱਚ ਹੋਈਆਂ, ਉਹ ਅਸੀਂ ਗੰਗਾ ਦੇ ਵਿੱਚੋਂ ਕੱਢ ਕੇ ਉਹਨਾਂ ਦੇ ਮੁਕੱਦਮੇ ਕਰਾ ਕੇ ਉਹਨਾਂ ਦੇ ਬੁੱਤ ਬਣਾ ਕੇ ਉਹਨਾਂ ਨੂੰ ਫਾਂਸੀਆਂ ਦੇਵਾਂਗੇ। ਇਹ ਸਾਡਾ ਵਾਅਦਾ ਤੁਹਾਡੇ ਨਾਲ ਕਿਤੇ ਨਹੀਂ ਹੋਣੀ। ਅਸੀਂ ਜਿੰਨੇ ਵੀ ਪੁਲਿਸ ਆਫੀਸਰ ਜਿਨ੍ਹਾਂ ਨੇ ਗੋਲੀ ਮਾਰੀ ਆ ਸ਼ੁਭਕਰਨ ਸਿੰਘ ਦੇ, ਉਹਨਾਂ ਦੀਆਂ ਲਿਸਟਾਂ ਵੀ ਅਸੀਂ ਬਣਾਵਾਂਗੇ। ਤੇ ਜੇ ਕੋਈ ਸਾਡੇ ਡਿੱਕੇ ਇੱਥੇ ਅਮਰੀਕਾ, ਕੈਨੇਡਾ ਜਾਂ ਹੋਰ ਵਿਦੇਸ਼ਾਂ ਦੀਆਂ ਧਰਤੀਆਂ ਤੇ ਚੜ ਗਿਆ, ਉਹਨਾਂ ਨੂੰ ਦੱਸਾਂਗੇ ਕਿ ਕਿਸੇ ਸਿੱਖ ਦੇ ਕਤਲ ਦਾ ਇਲਜ਼ਾਮ ਕੀ ਹੁੰਦਾ। ਕਿਤੇ ਇਹ ਨਾ ਸੋਚੋ ਅਸੀਂ ਤੁਹਾਡੇ ਮੂਹਰੇ ਇੱਥੇ ਕੋਈ ਮਿੰਨਤਾਂ ਕਰਨ ਆਏ ਆ ਜਾਂ ਗੜਗੜਾਣ ਆਏ ਆ, ਅਸੀਂ ਵੰਗਾਰਨ ਆਏ ਆ ਤੁਹਾਨੂੰ। ਅਸੀਂ ਤੁਹਾਨੂੰ ਇਹ ਦੱਸਣ ਆਏ ਆ ਕਿ ਜਿੱਥੇ ਤੱਕ ਤੁਹਾਡੀ ਜ਼ਾਲਮ ਹਕੂਮਤ ਦੇ ਹੱਥ ਪੈਰ ਚੱਲਦੇ ਆ ਤੁਸੀਂ ਚਲਾ ਲਓ, ਪਰ ਅਸੀਂ ਇਹਨਾਂ ਕਤਲਾਂ ਦੇ, ਇਹਨਾਂ ਚੱਲ ਰਹੀਆਂ ਕੈਦਾਂ ਦੇ, ਇਹਨਾਂ ਭੁੱਖ ਹੜਤਾਲਾਂ ਦੇ ਜਿਹੜੇ ਸਾਰੇ ਹਿਸਾਬ ਆ ਤੁਹਾਡੇ ਨਾਲ ਕਰਨੇ ਆ। ਉਹਦੇ ਲਈ ਸਾਨੂੰ ਜਿਹੜਾ ਮਰਜ਼ੀ ਰਾਹ ਤਿਆਰ ਕਰਨਾ ਪਵੇ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਦਾ ਸਰਦਾਰ ਸਤਨਾਮ ਸਿੰਘ ਲੱਖੋਵਾਲ ਜਿਹੜੇ 2 ਸ਼ਬਦ ਕਹਿਣਗੇ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਗੁਰੂ ਪਿਆਰਿਓ, ਜਿੰਨੇ ਵੀ ਤੁਸੀਂ ਅੱਜ ਇੰਨੀ ਠੰਡ ਦੇ ਵਿੱਚ ਪਹੁੰਚੇ ਹੋ, ਆਪਣੀਆਂ ਹਾਜ਼ਰੀਆਂ ਇੱਕ ਫਤਿਹ ਦਾ ਜਵਾਬ ਜੋ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਕਿ ਜਦੋਂ ਵੀ ਸਿੱਖ ਨੂੰ ਮਿਲਦਾ ਉਹ ਇੱਕ ਫਤਿਹ ਦੇ ਨਾਲ ਆਪਣੀ ਹਾਜ਼ਰੀ ਲਵਾਉਂਦਾ। ਤਾਂ ਸਾਰੇ ਇੱਕ ਵਾਰੀ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਦੀ ਨੀਂਹ ਰੱਖੀ, ਪਾਂਦੇ ਦੀ ਫੱਟੀ ਤੇ ਇੱਕ ਓੰਕਾਰ ਲਿਖ ਕੇ ਨਾਨਕ ਨਿਰਮਲ ਪੰਥ ਚਲਾਇਆ ਦੇ ਮਹਾਵਾਕ ਅਨੁਸਾਰ ਉਹਨਾਂ ਨੇ ਉਸ ਪੰਥ ਦੀ ਸਿਰਜਣਾ ਕੀਤੀ ਜਿਹੜਾ ਦੁਨੀਆ ਦੇ ਉੱਤੇ तमाम ਵਸਦੇ ਧਰਮਾਂ
ਅਤੇ तमाम ਚਲਦੀਆਂ ਸੰਪਰਦਾਵਾਂ ਤੋਂ ਪਰੇ ਹਟ ਕੇ ਇੱਕ ਅਕਾਲ ਪੁਰਖ ਦੀ ਸੇਵਾ ਕਰਨ ਦੇ ਲਈ ਇੱਕ ਵੱਡੀ ਸੋਚ, ਜਿਸ ਸੋਚ ਨੂੰ ਪੂਰਾ ਕਰਨ ਦੇ ਲਈ 239 ਸਾਲ ਦਾ ਸਮਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ 239 ਸਾਲਾਂ ਦੇ ਵਿੱਚ ਇੱਕ ਖਾਲਸੇ ਦਾ ਸਿਰਜਣਾ ਕੀਤੀ। ਪੰਜਾਬ ਦੇ ਵਿੱਚ ਹੋ ਰਹੀਆਂ ਵਧੀਕੀਆਂ ਤੇ ਸਾਡੇ ਬੜੇ ਸਤਿਕਾਰਤ ਸ਼ਹੀਦਾਂ ਨੂੰ ਸ਼ਹੀਦ ਕਰਨ ਵਾਲਿਓ, ਇਸ ਦੁਨੀਆ ਦੇ ਕੋਨੇ ਦੇ ਜਿੱਥੇ ਵੀ ਤੁਸੀਂ ਨਿਗਾਹ ਮਾਰ ਕੇ ਦੇਖੋ, ਜਿਨ੍ਹਾਂ ਨੇ ਵੀ ਸਿੱਖਾਂ ਨੂੰ ਭਾਜੀਆਂ ਪਾਈਆਂ, ਸਿੱਖਾਂ ਨੇ ਉਹ ਭਾਜੀਆਂ ਸਿਰ ਤੇ ਨਹੀਂ ਰੱਖੀਆਂ। ਸਮੇਂ ਦੇ ਨਾਲ ਸਿੱਖਾਂ ਨੇ ਉਹ ਭਾਜੀਆਂ ਮੋੜੀਆਂ। ਸਮਾਂ ਆਏਗਾ ਜਦੋਂ ਤੁਹਾਨੂੰ ਸਿੱਖ ਤੁਹਾਡੇ ਘਰਾਂ ਚੋਂ ਬਾਹਰ ਉਸ ਸਿਧਾਂਤ, ਉਸ ਸੰਵਿਧਾਨ ਨੂੰ ਵੀ ਤੁਸੀਂ ਮੰਨਦੇ ਨਹੀਂ। ਇੱਕ ਅਖੌਤੀ ਸੰਵਿਧਾਨ, ਜਿਸ ਸੰਵਿਧਾਨ ਦੇ ਵਿੱਚ ਸਿੱਖਾਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ ਤੇ ਹਿੰਦੂਆਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ। ਜੇ ਤੁਸੀਂ ਇਤਿਹਾਸ ਤੇ ਨਜ਼ਰ ਮਾਰਦੇ ਜਾਂ ਇਤਿਹਾਸ ਪੜ੍ਹਿਆ ਹੁੰਦਾ ਤੇ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਮੰਦਿਰਾਂ ਦੇ ਵਿੱਚ ਜੋ ਅੱਜ ਟੱਲ ਖੜਕਦੇ ਹਨ, ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ ਕੀਤੀ ਹੋਈ ਕੁਰਬਾਨੀ ਦਾ ਤੁਸੀਂ ਇਹ ਅਹਿਸਾਨ ਕੀਤਾ, ਇਹ ਮੁੱਲ ਮੋੜਿਆ ਕਿ ਤੁਸੀਂ ਅਹਿਸਾਨ ਫਰਾਮੋਸ਼ ਹੋ ਗਏ। ਕਿਉਂਕਿ ਇਸ ਧਰਤੀ ਤੇ ਭਾਈ ਗੁਰਦਾਸ ਨੇ ਕਿਹਾ, ਅਕਿਰਤ ਘਣ ਦਾ ਭਾਰ ਇਹ ਧਰਤੀ ਵੀ ਨਹੀਂ ਚੱਲਦੀ, ਕਿਉਂਕਿ ਭਾਰੀ ਭੋਏ ਅਕਿਰਤ ਘਣ ਮੰਦੀ ਹੂੰ ਮੰਦੇ। ਇੱਕ ਸਮਾਂ ਆਏਗਾ ਜਦੋਂ ਤੁਹਾਨੂੰ ਇਹਦਾ ਅਹਿਸਾਸ ਹੋਏਗਾ ਕਿ ਤੁਸੀਂ ਇਸ ਪੰਥ ਦੇ ਨਾਲ ਜਿਹੜਾ ਵੈਰ ਵਿੱਢਿਆ ਆ, ਤੁਹਾਨੂੰ ਆਪਣੀ ਸਹੀ ਔਕਾਤ ਦੇ ਵਿੱਚ ਇਹ ਸਿੱਖ ਲੈ ਕੇ ਆਉਣਗੇ। ਸਮਾਂ ਕਿਸੇ ਦਾ ਮਿੱਤ ਨਹੀਂ ਹੁੰਦਾ। ਤੁਹਾਡੇ ਤੋਂ ਪਹਿਲਾਂ ਬੜੇ ਬਾਦਸ਼ਾਹ ਆਏ, ਬੜੇ ਔਰੰਗੇ ਆਏ, ਜਿਨ੍ਹਾਂ ਨੂੰ 90 ਸਾਲ ਤੱਕ ਕੋਈ ਹਥਿਆਰ ਨਹੀਂ ਕੱਢ ਸਕਿਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਲਿਖ ਕੇ ਜ਼ਫਰਨਾਮਾ ਉਸ ਔਰੰਗੇ ਨੂੰ ਆਪਣੇ ਪਲੰਗ ਤੋਂ ਉੱਠਣ ਦੀ ਹਿੰਮਤ ਹੀ ਨਾ ਰਹੀ, ਕਿਉਂਕਿ ਚੂਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬਰਦਨ ਬਾ ਸ਼ਮਸ਼ੀਰ ਦਸ। ਇਹ ਉਹ ਖਾਲਸਾ ਜਿਹੜਾ ਤੇਗਾ ਚੋਂ ਪੈਦਾ ਹੋਇਆ, ਇਹ ਉਹ ਖਾਲਸਾ ਜਿਹਨੂੰ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੇ ਤੇਰਾ ਕੀਆ ਮਿੱਠਾ ਲੱਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਇਹ ਧੋਖ ਮਾ ਕੇ ਦੱਸ ਦਿੱਤਾ ਕਿ ਤੁਸੀਂ ਕਿਸੇ ਦੇ ਸਕੇ ਨਹੀਂ। ਪਰ ਮੈਂ ਆਪਣੇ ਹਿੰਦੂ ਵੀਰਾਂ ਨੂੰ ਇੱਕ ਬੇਨਤੀ ਕਰਦਾ, ਜਿਸ ਦਿਨ ਇਹ ਹਿੰਦੁਸਤਾਨ ਡਿਕਟੇਟਰਸ਼ਿਪ ਤੇ ਉਤਰੇਗਾ, ਗਰੀਬ ਹਿੰਦੂਆਂ ਨੂੰ ਵੀ ਇਹ ਨਸਤੋਂ ਨਬੂਦ ਕਰ ਦੇਵੇਗਾ। ਇਹ ਕਿਸੇ ਦੇ ਸਕੇ ਨਹੀਂ। ਜਿਸ ਕੌਮ ਦੇ ਵਿੱਚ ਇਹਨਾਂ ਨੇ ਆਪਣੇ ਸੰਵਿਧਾਨ ਨੂੰ ਵੀ ਵੰਡੀਆਂ ਪਾ ਕੇ ਰੱਖਿਆ, ਇਹਨਾਂ ਦਾ ਸੰਵਿਧਾਨ ਕਿਸੇ ਨੀਚ ਜਾਤ ਨੂੰ ਆਪਣੇ ਬਰਾਬਰ ਬਿਠਾਉਣ ਦੀ, ਆਪਣੇ ਬਰਾਬਰ ਸੋਭਤ ਦੇ ਵਿੱਚ ਬੈਠਣ ਦੀ ਸ਼ਕਤੀ ਨਹੀਂ ਰੱਖਦਾ। ਇਹ ਗਰੀਬ ਜਾਤਾਂ ਨੂੰ ਕੁਤਲ ਕੇ, ਮਸਲ ਕੇ ਖਤਮ ਕਰ ਦੇਣਾ ਚਾਹੁੰਦੇ ਹਨ ਤੇ ਆਪਣੀ ਉੱਚ ਜਾਤੀ ਦਾ ਹੰਕਾਰ ਲੈ ਕੇ ਇਹ ਹਿੰਦੁਸਤਾਨ ਨੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹਨ। ਪਰ ਅਸੀਂ ਦੱਸ ਦਈਏ, ਜਿੰਨੀ ਦੇਰ ਇਸ ਦੁਨੀਆ ਤੇ ਇੱਕ ਵੀ ਸਿੱਖ ਬਚਦਾ, ਪੂਰੀ ਦੁਨੀਆ ਤੇ ਇੱਕ ਵੀ ਸਿੱਖ ਬਚਿਆ, ਤੁਹਾਡੇ ਇਹ ਜਿਹੜੇ ਨਾਕਾਮ ਮਨਸੂਬੇ ਹੈ ਉਹ ਪੂਰੇ ਨਹੀਂ ਹੋਣ ਦੇਣਗੇ। ਦੁਨੀਆ ਦੇ ਵਿੱਚ ਸਿੱਖਾਂ ਦੀਆਂ ਐਗਜ਼ਾਮਪਲਾਂ ਦਿੱਤੀਆਂ ਜਾਂਦੀਆਂ, ਦੁਨੀਆ ਦੇ ਵਿੱਚ ਸਿੱਖਾਂ ਨੂੰ ਸਿੱਖਾਂ ਦੀਆਂ ਕੁਰਬਾਨੀਆਂ ਕਰਕੇ ਯਾਦ ਕੀਤਾ ਜਾਂਦਾ ਤੇ ਸਿੱਖਾਂ ਨੂੰ ਸਿੱਖਾਂ ਦੇ ਕਿਰਦਾਰਾਂ ਕਰਕੇ ਯਾਦ ਕੀਤਾ ਜਾਂਦਾ। ਤੇ ਜੇ ਭਾਈ ਦੀਪ ਸਿੰਘ ਸਿੱਧੂ ਜਿਹਨੂੰ ਤੁਸੀਂ ਸ਼ਹੀਦ ਕੀਤਾ, ਭਾਈ ਹਰਦੀਪ ਸਿੰਘ ਨਿੱਜਰ ਜਿਹਨੂੰ ਤੁਸੀਂ ਸ਼ਹੀਦ ਕੀਤਾ, ਭਾਈ ਪਰਮਜੀਤ ਸਿੰਘ ਪੰਜਵੜ ਜਿਹਨੂੰ ਤੁਸੀਂ ਸ਼ਹੀਦ ਕੀਤਾ, ਮਤਾ ਸੋਚਿਓ ਕਿ ਇਹ ਲਾਈਨਾਂ ਛੋਟੀਆਂ ਹੋਣੀਆਂ, ਇਹ ਲਾਈਨਾਂ ਵੱਡੀਆਂ ਹੋਣੀਆਂ, ਕਿਉਂਕਿ ਸਾਨੂੰ ਸ਼ਹੀਦਾਂ ਨੂੰ ਸਾਨੂੰ ਝੰਜੋੜਾ ਦੇ ਕੇ ਦੁਬਾਰਾ ਫਿਰ ਲੜ ਕੇ ਮਰ ਕੇ ਮਿਟਣ ਕਰਕੇ ਇਸ ਦੁਨੀਆ ਤੇ ਆਪਣੇ ਸਿੱਖਾਂ ਦੀ ਗੱਲ, ਆਪਣੇ ਪੰਜਾਬ ਦੀ ਗੱਲ, ਆਪਣੇ ਪੰਥ ਦੀ ਗੱਲ ਇਦਾਂ ਹੀ ਕਰਦੇ ਰਵਾਂਗੇ। ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਪੈਦਾ ਹੀ ਇਦਾਂ ਕੀਤਾ ਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਇਨ ਗਰੀਬ ਸਿੱਖਣ ਕੋ ਦੂ ਪਾਤਸ਼ਾਹੀ, ਉਹਨੇ ਸਾਨੂੰ ਪਾਤਸ਼ਾਹੀਆਂ ਦਿੱਤੀਆਂ, ਪਰ ਅਸੀਂ ਤੁਹਾਡੇ ਭੁਲੇਖਿਆਂ ਦੇ ਵਿੱਚ ਜੋ 1947 ਵਿੱਚ ਗਲਤੀ ਕੀਤੀ, ਜਦੋਂ ਤੁਸੀਂ ਦਰਬਾਰ ਸਾਹਿਬ ਤੇ ਅਟੈਕ ਕੀਤਾ, ਉਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾ ਵਾਲਿਆਂ ਨੇ ਕੌਮ ਨੂੰ ਨਾਰਾ ਦਿੱਤਾ ਸੀ ਕਿ ਜੇ ਇਸ ਹਿੰਦੁਸਤਾਨ ਦੀ ਸਰਕਾਰ ਤੇ ਫੌਜ ਦੇ ਨਾਪਾਕ, ਦੇਖੋ ਤੁਹਾਡੀ ਕਰਤੂਤ
ਤੁਹਾਨੂੰ ਅਸੀਂ ਨਾਪਾਕ ਗਿਣਦੇ ਆ, ਅਸੀਂ ਤੁਹਾਡੀ ਫੌਜ ਨੂੰ ਨਾਪਾਕ ਕਹਿੰਦੇ ਆ। ਸੋ ਉਸ ਨਾਪਾਕ ਫੌਜ ਦੇ ਪੈਰ ਗੁਰੂ ਸਾਹਿਬ ਦੀ ਹਦੂਦ ਅੰਦਰ, ਦਰਬਾਰ ਸਾਹਿਬ ਦੀ ਹਦੂਦ ਅੰਦਰ ਪਏ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਗਈ ਹੈ। ਸੋ ਉਹ ਨੀਂਹ ਨੂੰ ਮਜ਼ਬੂਤ ਕਰਨ ਦੇ ਲਈ ਸਾਡੇ ਸਿਰ, ਸਾਡੀਆਂ ਸ਼ਹਾਦਤਾਂ ਦਿਨ ਬਰ ਦਿਨ ਵਧਣ ਗਈਆਂ, ਇਹ ਕਦੇ ਘਟਣੀਆਂ ਨਹੀਂ। ਸੋ ਆਪਣੇ ਸਿਧਾਂਤ ਨੂੰ, ਆਪਣੇ ਸੰਵਿਧਾਨ ਨੂੰ ਲਾਗੂ ਕਰੋ ਤੇ ਸ਼ਰਮ ਕਰੋ ਜਿਨ੍ਹਾਂ ਨੇ ਤੁਹਾਨੂੰ ਇਸ ਜੋਗੇ ਕੀਤਾ। ਨਹੀਂ ਤਾਂ ਤੁਸੀਂ ਕਦੇ ਵੀ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਆਪਣੀਆਂ ਇੱਜ਼ਤਾਂ ਨਾ ਬਚਾ ਸਕਦੇ ਜੇ ਸਿੱਖ ਤੁਹਾਡੀਆਂ ਟਕੇ ਟਕੇ ਦੇ ਵਿੱਚ ਦੀਆਂ ਹਿੰਦੂ ਕੁੜੀਆਂ ਨੂੰ ਨਾ ਬਚਾਉਂਦੇ। ਕਿਉਂਕਿ ਸਿੱਖਾਂ ਦੇ ਕੋਲ ਜੋ ਸਿਧਾਂਤ ਹੈ ਉਹ ਹੈ ਸਗਲੀ ਧਰਤੀ ਦੇ ਉੱਤੇ, ਉਹ ਬ੍ਰਹਿਮੰਡ ਦੇ ਵਿੱਚ ਜੋ ਖਾਲਸਾ ਰਾਜ ਦੀ ਅਸੀਂ ਗੱਲ ਕਰਦੇ ਹਾਂ, ਜੋ ਬੇਗਮਪੁਰਾ ਸ਼ਹਿਰ ਕੋ ਨਾਉ, ਅਸੀਂ ਕਿਸੇ ਨੂੰ ਉਹਦੀ ਜਾਤ ਕਰਕੇ ਸਤਿਕਾਰ ਨਹੀਂ ਦਿੰਦੇ, ਅਸੀਂ ਹਰ ਕਿਸੇ ਨੂੰ ਉਸ ਦੇ ਕਿਰਦਾਰ ਕਰਕੇ ਸਤਿਕਾਰ ਦਿੰਦੇ ਹਾਂ। ਸਾਡੇ ਵਿੱਚ ਬਹੁਤ ਹਿੰਦੂ ਲੋਕ ਹਨ ਜਿਨ੍ਹਾਂ ਨੇ ਸਮੇਂ-ਸਮੇਂ ਸਿੱਖਾਂ ਦੇ ਨਾਲ ਬਹੁਤ ਵਧੀਆ ਨੀਤੀ ਅਪਣਾਈ, ਬਹੁਤ ਕੁਰਬਾਨੀਆਂ ਕੀਤੀਆਂ। ਸੋ ਉਹਨਾਂ ਹਿੰਦੂਆਂ ਨਾਲ ਸਾਡਾ ਕੋਈ ਵੈਰ ਨਹੀਂ, ਸਾਡਾ ਵੈਰ ਖਾਲਿਸਤਾਨ ਜਿੰਦਾਬਾਦ ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੇਵਲ ਤੇ ਕੇਵਲ ਅਤਿਆਚਾਰ ਤੇ ਜਿਹੜੇ ਜਰਵਾਣੇ ਇਸ ਧਰਤੀ ਦੇ ਉੱਤੇ ਵਸਦੇ ਲੋਕਾਂ ਦੇ ਨਾਲ ਧੱਕੇਸ਼ਾਹੀ ਕਰਨਗੇ, ਡਿਕਟੇਟਰ ਬਣਨਗੇ, ਖਾਲਸਾ ਹਮੇਸ਼ਾ ਉਹਨਾਂ ਤੋਂ ਬਦਲੇ ਲਵੇਗਾ। ਜਿੱਦਾਂ ਪਿਛਲੇ ਇਤਿਹਾਸ ਦੇ ਵਿੱਚ, ਈਵਨ ਕਿ ਤੁਸੀਂ ਜਿਹੜਾ ਸਾਡਾ ਮੌਜੂਦਾ ਇਤਿਹਾਸ ਹੈ ਉਹਨੂੰ ਵੀ ਪੜ੍ਹ ਕੇ ਦੇਖਿਓ, ਕਿਉਂਕਿ ਤੁਸੀਂ ਪੁਰਾਤਨ ਇਤਿਹਾਸ ਤਾਂ ਪੜ੍ਹਿਆ ਹੀ ਨਹੀਂ। ਜੇ ਤੁਸੀਂ ਪੜ੍ਹਿਆ ਹੁੰਦਾ ਤੇ ਤੁਸੀਂ ਸਿੱਖਾਂ ਦੇ ਨਾਲ ਇਦਾਂ ਦੇ ਧੋਖੇ ਨਹੀਂ ਕਰਨੇ ਸੀ। ਸਿੱਖਾਂ ਦੇ ਨਾਲ ਕੀਤੀਆਂ ਤੁਹਾਡੀਆਂ ਦੁਸ਼ਵਾਰੀਆਂ ਤੁਹਾਨੂੰ ਇੱਕ ਦਿਨ ਉੱਥੇ ਖੜਾ ਕਰਨਗੀਆਂ ਜਿੱਥੇ ਤੁਹਾਨੂੰ ਮੰਗਿਆ ਭੀਖ ਵੀ ਨਹੀਂ ਮਿਲਣੀ। ਸੋ ਆਓ, ਸਮਾਂ ਬਹੁਤ ਹੋ ਗਿਆ ਤੁਹਾਡੇ ਇਹ ਹਰ ਸਾਲ ਜਦੋਂ ਵੀ ਸਾਨੂੰ ਮੌਕਾ ਮਿਲਦਾ ਅਸੀਂ ਤੁਹਾਨੂੰ ਲਾਹਨਤਾਂ ਪਾਉਣ ਲਈ ਪਹੁੰਚਦੇ ਆ ਤੇ ਪਹੁੰਚਦੇ ਰਵਾਂਗੇ। ਪੂਰੀ ਦੁਨੀਆ ਦੇ ਵਿੱਚ ਸਿੱਖ ਫਾਰ ਜਸਟਿਸ ਲੱਖ ਬੰਦਾ UNO ਦੇ ਵਿੱਚ ਇਹ ਗੱਲ ਪ੍ਰੂਵ ਕਰਦਾ ਆ ਕਿ ਸਿੱਖ ਕੋਈ ਗਿਣਤੀ ਦੇ 5 7 10 ਸਿੰਘ ਨਹੀਂ ਜਿਹੜੇ ਅੱਜ ਤੱਕ ਤੁਸੀਂ ਲੋਕਾਂ ਨੂੰ ਕਹਿੰਦੇ ਰਹੇ ਕਿ 10 ਖਾਲਿਸਤਾਨੀ ਹਨ। ਇਹ ਹਰ ਸਿੱਖ ਜੋ ਸਿੱਖਾਂ ਦੇ ਘਰੇ ਜਨਮਿਆ ਉਹ ਖਾਲਿਸਤਾਨੀ ਹੈ। ਪਤਾ ਨਹੀਂ ਕਿੰਨੇ ਹਿੰਦੂ ਵੀਰ ਇਸ ਅੰਮ੍ਰਿਤ ਨੂੰ ਛਕ ਕੇ ਸਾਡੇ ਨਾਲ ਸ਼ਹਾਦਤਾਂ ਪ੍ਰਾਪਤ ਕੀਤੀਆਂ। ਸੋ ਸਮਾਂ ਬੜਾ ਬਲਵਾਨ ਹੈ, ਰਹੇ ਵਾਸਤੇ ਘੱਟ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਮਦਾ। ਸੋ ਅਜੇ ਵੀ ਸਮਾਂ ਆ, ਆਪਣੀ ਸ਼ਰਮ ਕਰੋ ਔਰ ਆਪਣੇ ਸੰਵਿਧਾਨ ਨੂੰ ਇੰਨਾ ਨੀਚੇ ਨਾ ਲੈ ਕੇ ਆਓ ਕਿ ਹਰ ਬੰਦਾ ਤੁਹਾਡੇ ਸੰਵਿਧਾਨ ਤੇ, ਤੁਹਾਡੇ ਕਾਨੂੰਨ ਤੇ, ਤੁਹਾਡੀਆਂ ਕੋਰਟਾਂ ਤੇ, ਤੁਹਾਡੀਆਂ ਕਚਹਿਰੀਆਂ ਤੇ, ਤੁਹਾਡੇ ਇਨਸਾਫ ਖਾਨਿਆਂ ਤੇ ਉਂਗਲੀਆਂ ਕਰਨ। ਸੋ ਆਓ, ਸਮਾਂ ਫਿਰ ਵੀ ਬਲਵਾਨ ਹੈ, ਆਪਣੇ ਆਪ ਨੂੰ ਉਸ ਗੁਰੂ ਦੇ ਦਰ ਤੇ ਜਾ ਕੇ ਨਤਮਸਤਕ ਹੋ ਕੇ ਮਾਫੀਆਂ ਮੰਗ ਕੇ ਤੁਸੀਂ ਸਿੱਖਾਂ ਦੇ ਨਾਲ ਇਨਸਾਫ ਕਰੋ, ਨਹੀਂ ਤੇ ਆਉਣ ਵਾਲਾ ਸਮਾਂ ਸਿੱਖ ਤੁਹਾਡੇ ਤੋਂ ਇਨਸਾਫ ਆਪ ਲੈਣਗੇ। ਆਓ ਸਾਰੇ। ਇਸ ਤੋਂ ਬਾਅਦ ਭਾਈ ਚਰਨਜੀਤ ਸਿੰਘ ਜੀ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੁਸਤਾਨ ਦੀ ਹਕੂਮਤ 47 ਤੋਂ ਲੈ ਕੇ ਅੱਜ ਤੱਕ ਜੋ ਸਿੱਖਾਂ ਦੇ ਨਾਲ ਦੂਜੇ ਦਰਜੇ ਦੇ ਸ਼ਹਿਰੀ ਦਾ ਜ਼ੁਲਮ ਕਰ ਰਹੀ ਆ, ਇਹ ਆਪਣਾ ਹੀ ਕਾਨੂੰਨ ਨੂੰ ਨਹੀਂ ਮੰਨਦੇ ਹੈਗੇ। ਉੱਥੇ ਕੋਈ ਡੈਮੋਕ੍ਰੇਸੀ ਨਹੀਂ, ਡਿਕਟੇਟਰਸ਼ਿਪ ਆ। ਜਿਸ ਤਰ੍ਹਾਂ ਤੁਸੀਂ 47 ਤੋਂ ਲੈ ਕੇ ਅੱਜ ਤੱਕ ਦੇਖਦੇ ਆ ਸਿੱਖਾਂ ਨਾਲ ਧੱਕਾ ਹੁੰਦਾ ਆ। ਜੋ ਸਿੱਖ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦੇ ਹਨ, ਜੇ ਅਸੀਂ ਭਾਈ ਜਸਵੰਤ ਸਿੰਘ ਖਾਲੜਾ ਦੀ ਗੱਲ ਕਰੀਏ, ਉਹਨਾਂ ਨੇ ਕਲਮ ਚੱਕੀ ਸੀ, ਕੋਈ ਅੱਤਵਾਦੀ ਨਹੀਂ ਸੀ। ਉਹਨਾਂ ਨੂੰ ਦੱਸਿਆ ਸੀ ਪੰਜਾਬ ਦੀ ਹਕੂਮਤ ਨੂੰ ਤੇ ਸੈਂਟਰ ਦੀ ਹਕੂਮਤ ਨੂੰ, ਤੁਸੀਂ ਸਿੱਖਾਂ ਦੇ ਨਿਆਣੇ ਜੋ ਸਿਰ ਤੇ ਜਿਹਨਾਂ ਦੇ ਪੱਗ ਬੰਨੀ ਇਹਨਾਂ ਨੂੰ ਚੱਕ ਚੱਕ ਕੇ ਜੋ ਕਿ ਝੂਠੇ ਮੁਕਾਬਲੇ ਬਣਾ ਕੇ ਨਹਿਰਾਂ 'ਚ ਸੱਟ ਦਿੱਤਾ ਤੇ ਮਾਪਿਆਂ ਨੂੰ ਲਾਸ਼ਾਂ ਵੀ ਨਹੀਂ ਮਿਲੀਆਂ। ਤੇ ਆਖਰ ਜਦੋਂ ਉਹ ਸੱਚ ਲੋਕਾਂ ਦੇ ਸਾਹਮਣੇ ਆਇਆ ਤੇ ਹਿੰਦੁਸਤਾਨ ਦੀ ਹਕੂਮਤ ਸੱਚ ਉਹ ਜਿਹੜਾ ਆ ਬਰਦਾਸ਼ਤ ਨਹੀਂ ਹੋਇਆ ਤੇ ਖਾਲੜਾ ਸਾਹਿਬ ਨੂੰ ਵੀ ਦਿਨ ਦਿਹਾੜੇ ਘਰੋਂ ਚੱਕ ਕੇ ਤਸੀਹੇ ਦੇ ਕੇ ਟੁਕੜੇ ਟੁਕੜੇ ਕਰਕੇ ਨਹਿਰ 'ਚ ਬਹਾਤਾ, ਸ਼ਹੀਦ ਕਰ ਦਿੱਤਾ।
ਤੇ ਉਹਨਾਂ ਨੇ ਸਿਰਫ ਕਲਮ ਚੱਕੀ ਸੀ, ਕੋਈ ਅੱਤਵਾਦੀ ਨਹੀਂ ਸਨ। ਇਸੇ ਤਰ੍ਹਾਂ ਜਥੇਦਾਰ ਗੁਰਦੇਵ ਸਿੰਘ ਕੌਂਕੇ, ਜਿਨ੍ਹਾਂ ਦੀ ਅੱਜ ਤੱਕ ਹਲੇ FIR ਨਹੀਂ ਹੋਈ, ਉਹਨਾਂ ਨੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਸੀ, ਮਾਈਕ ਚੱਕਿਆ ਸੀ। ਉਹ ਕੌਮ ਦੇ ਜਥੇਦਾਰ ਸਨ ਤੇ ਉਹਨਾਂ ਨੂੰ ਵੀ ਚੱਕ ਕੇ ਉਹ ਪੰਥਕ ਸਰਕਾਰ ਨੇ ਹਿੰਦੁਸਤਾਨ ਦੇ ਕਹਿਣੇ ਤੇ ਸ਼ਹੀਦ ਕਰ ਦਿੱਤਾ। ਤੇ ਇਹ ਜਿਹੜੇ ਸਾਡੇ ਸੂਰਵੀਰ ਯੋਧੇ ਆ, ਇਹਨਾਂ ਨੇ ਕਿਸੇ ਨੇ ਕਲਮ ਚੱਕੀ, ਕਿਸੇ ਨੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਔਰ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ। ਇਸ ਗੱਲ ਨੂੰ ਵੀ ਉਹ ਜੁਰਮ ਸਮਝਦੇ ਸੀ। ਇਹਨਾਂ ਦੇ ਅੱਤਵਾਦੀ ਦਾ ਟੈਮ ਸਾਫ਼ ਨਹੀਂ ਬਣਿਆ। ਉਸੇ ਹੀ ਲੜੀ ਦੇ ਵਿੱਚ ਸਾਡੇ ਹੋਰ ਸੂਰਬੀਰ ਯੋਧੇ ਜੋ ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ ਜਦੋਂ ਪੰਜਾਬ ਦੇ ਵਿੱਚ ਏਦਾਂ ਜ਼ੁਲਮ ਹੋ ਰਿਹਾ ਸੀ, ਬੇਅੰਤਾ ਬੁੱਚੜ ਕਰ ਰਿਹਾ ਸੀ, ਤੇ ਉਹਨੂੰ ਬਣਦੇ ਕਰਮਾਂ ਦੀ ਸਜ਼ਾ ਦਿੱਤੀ, ਕਿਉਂਕਿ ਡਿਕਟੇਟਰਸ਼ਿਪ ਸੀ, ਕੋਈ ਕਾਨੂੰਨ ਨਾਂ ਦੀ ਚੀਜ਼ ਹੀ ਨਹੀਂ ਸੀਗੀ। ਘਰ ਘਰ ਚੱਕ ਕੇ ਮੁੰਡੇ ਮਾਰ ਦਿੱਤੇ ਤੇ ਉਹਨਾਂ ਨੇ ਇਹਨੂੰ ਸਜ਼ਾ ਦਿੱਤੀ ਤੇ ਉਹ ਜੇਲ੍ਹਾਂ 'ਚ ਬੈਠੇ। ਅੱਜ ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ, ਪਰ ਉਹ ਬਾਹਰ ਨਹੀਂ ਆ ਰਿਹਾ। ਬਾਹਰ ਕਿਉਂ ਨਹੀਂ ਆ ਰਿਹਾ? ਹਕੂਮਤ ਕਹਿ ਰਹੀ ਆ ਵੀ ਸਾਡੀ ਹੀਨ ਮੰਨ ਲਓ ਤੇ ਹੀ ਬਾਹਰ ਕਰ ਦਿੰਦੇ ਆ, ਕਿਉਂਕਿ ਖਾਲਸਾ ਜਾਂ ਬਾਗੀ ਜਾਂ ਬਾਦਸ਼ਾਹ ਇਹ ਨਹੀਂ ਕਿਸੇ ਦੀ ਮੰਨਦਾ। ਇਹ ਤੁਸੀਂ ਦੇਖਦੇ ਆ, ਬੱਬਰ ਖਾਲਸਾ ਦੀ ਲਹਿਰ ਚੱਲੀ ਆ ਪੂਰੇ ਵਰਲਡ ਦੇ ਵਿੱਚ, ਤੇ ਉਹਨਾਂ ਨੇ ਇੱਥੋਂ ਜਾ ਕੇ ਵੀ ਜਥੇਦਾਰ ਤਰਵਿੰਦਰ ਸਿੰਘ ਪਰਮਾਰ, ਜੋ ਕਿ ਇੱਥੇ ਸਾਡੇ ਸਿੰਘ ਖੜੇ ਆ, ਸਰਦਾਰ ਸੰਤੋਖ ਸਿੰਘ ਖੇਲਾ, ਇਹਨਾਂ ਦੇ ਨਜ਼ਦੀਕੀ ਸਾਥੀ ਸਨ, ਉਹਨਾਂ ਨੇ ਜਾ ਕੇ ਤੋਂ ਸ਼ਹੀਦੀਆਂ ਦਿੱਤੀਆਂ। ਫਿਰ ਬੰਬੇ ਤੋਂ ਭਾਈ ਸੰਦੀਪ ਸਿੰਘ ਦੀਪ ਸਿੱਧੂ, ਜੋ ਕੋਵਿਡ ਦੁਆਰਾ ਪੰਜਾਬ ਦੇ ਹੱਕਾਂ ਦੀ ਗੱਲ ਲੱਗਾ, ਪੰਜਾਬ ਦੀ ਧਰਤੀ ਤੇ ਆ ਗਿਆ ਸਾਰਾ ਕੁਝ ਛੱਡ ਕੇ, ਔਰ ਉਹ ਸਮਝ ਚੁੱਕਾ ਸੀਗਾ ਵੀ ਸਿੱਖਾਂ ਨੂੰ ਮਾਰ ਮੁਕਾਉਣ ਲਈ ਬੀਜੇਪੀ ਕਿੱਦਾਂ ਤਤਪਰ ਹੋਈ ਆ। ਤੇ ਉਹਨੇ ਲਗਜ਼ਰੀ ਲਾਈਫ ਛੱਡ ਕੇ ਜੇ MP ਜਾਂ ਮੁੱਖ ਮੰਤਰੀ ਬਣਨਾ ਚਾਹੁੰਦਾ ਸੀ, ਉਹ ਬਣ ਸਕਦਾ ਸੀ। ਇੱਕ ਵਰਲਡ ਲੈਵਲ ਦਾ ਵਕੀਲ ਖੜਾ ਛੱਡ ਕੇ ਉਹਦੇ ਅੰਦਰੋਂ ਅਣਖ ਜਾਗ ਗਈ ਵੀ ਭਾਈ ਇਹ ਤਾਂ ਸਾਡੀ ਕੌਮ ਨੂੰ ਮਿਟਾਉਣਾ ਚਾਹੁੰਦੇ ਆ। ਤੇ ਉਸ ਦਾ ਵੀ ਝੂਠਾ ਉਹਨੇ ਕੌਮ ਨੂੰ ਜਾਗਰੂਕ ਕੀਤਾ ਤੇ ਉਸ ਦਾ ਵੀ ਝੂਠਾ ਐਕਸੀਡੈਂਟ ਕਰਾ ਕੇ ਉਹਨੂੰ ਸ਼ਹੀਦ ਕਰ ਦਿੱਤਾ, ਉਹਨੂੰ ਕਤਲ ਕਰ ਦਿੱਤਾ। ਇਹ ਜੋ ਬਾਹਰਲੇ ਮੁਲਕਾਂ 'ਚ ਬੈਠੇ ਜਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਜਥੇਬੰਦੀ ਦੇ ਸਿੰਘ, ਭਾਈ ਅਮਰਪਾਲ ਸਿੰਘ ਜਦੋਂ ਦੁਬਈ ਤੋਂ ਜਾ ਕੇ ਉੱਥੇ ਜਾ ਕੇ ਪ੍ਰਚਾਰ ਕੀ ਕੀਤਾ, ਸਿੱਖਾਂ ਦੇ ਪੁੱਤਾਂ ਨੂੰ ਸਿੱਖੀ ਨਾਲ ਜੋੜਿਆ ਤੇ ਨਾਲ ਦੀ ਨਾਲ ਜੋ ਚਿੱਟੇ ਦਾ ਵਪਾਰ ਹੋ ਰਿਹਾ ਸੀ ਉਹ ਲੀਡਰਾਂ ਦਾ ਜਾਂ ਹਿੰਦੁਸਤਾਨ ਦੀਆਂ ਏਜੰਸੀਆਂ ਦਾ ਘਟਦਾ ਜਾ ਰਿਹਾ ਸੀ, ਜੋ ਮੌਤਾਂ ਹੋ ਰਹੀਆਂ ਸੀ ਉਹ ਬੰਦ ਹੋਈਆਂ ਸੀ। ਤੇ ਹਕੂਮਤ ਨੂੰ ਇਹ ਗੱਲ ਜਿਹੜੀ ਆ ਉਹ ਬਰਦਾਸ਼ਤ ਨਹੀਂ ਹੋਈ ਵੀ ਇਹ ਬੰਦਾ ਜਿਹੜਾ ਇੱਕ 28 ਸਾਲ ਦਾ ਨੌਜਵਾਨ ਬਾਹਰੋਂ ਆ ਕੇ ਇਹ ਕਿੰਨੀ ਪਪੂਲਰ ਹੋ ਗਿਆ ਆ ਔਰ ਸਿੱਖਾਂ ਦੇ ਬੱਚਿਆਂ ਨੂੰ ਇਹ ਜਾਗਰੂਕ ਕਰ ਰਿਹਾ ਆ, ਅਸੀਂ ਆਜ਼ਾਦੀ ਕਿੱਦਾਂ ਲੜਨੀ ਆ। ਤੇ ਹਕੂਮਤ ਨੇ ਉਹੀ ਕੁਝ ਕੀਤਾ ਜੋ ਸਾਡੇ ਅੱਗੇ ਜੁਝਾਰੂਆਂ ਨੇ ਕੀਤਾ, ਚਾਹੇ ਉਹ ਜਸਵੰਤ ਸਿੰਘ ਖਾਲੜਾ ਹੋਣ, ਚਾਹੇ ਗੁਰਦੇਵ ਸਿੰਘ ਕੌਂਕੇ ਹੋਣ, ਚਾਹੇ ਜਥੇਦਾਰ ਜਗਤਾਰ ਸਿੰਘ ਹਵਾਰਾ ਉਹਨਾਂ ਦੇ ਸਾਥੀ ਹੋਣ, ਤੇ ਚਾਹੇ ਦੀਪ ਸਿੰਘ ਸਿੱਧੂ ਹੋਵੇ, ਤੇ ਚਾਹੇ ਅਮਰਤਪਾਲ ਹੋਵੇ। ਹਕੂਮਤ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਕਰਦੀ ਵੀ ਜੋ ਸਿੱਖਾਂ ਦੇ ਹੱਕਾਂ ਦੀ ਗੱਲ ਕਰਦਾ ਆ। ਉੱਥੇ ਡਿਕਟੇਟਰਸ਼ਿਪ, ਉੱਥੇ ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ। ਅੱਜ ਜਿਹੜੇ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਸਿੰਘ ਉੱਥੇ ਭੁੱਖ ਹੜਤਾਲ ਰੱਖੀ ਆ, ਉਹਨਾਂ ਤੇ NSA ਲਾਈ ਆ, ਉਹਨਾਂ ਦਾ ਜ਼ੁਲਮ ਕੀ ਸੀਗਾ? ਉਹਨਾਂ ਦਾ ਇੰਨੇ ਜ਼ੁਲਮ ਸੀਗਾ ਵੀ ਸਿੱਖਾਂ ਨੂੰ, ਸਿੱਖੀ ਦੇ ਬੱਚਿਆਂ ਨੂੰ ਸਿੱਖੀ ਸੁਣਾਉਂਦੇ ਸੀਗੇ, ਇਹ ਤੋਂ ਜ਼ਿਆਦਾ ਉਹਨਾਂ ਦਾ ਕੋਈ ਜ਼ੁਲਮ ਨਹੀਂ ਸੀਗਾ। ਤੋ ਜਿਹੜੀ ਸਾਡੀ ਪੰਜਾਬ ਸਰਕਾਰ ਵਾ, ਜਿਹੜੇ ਲੋਕਾਂ ਨੇ ਇੱਥੋਂ ਵੀ ਆਮ ਆਦਮੀ ਨੂੰ ਜਿਹੜੇ ਘਰਾਂ 'ਚ ਬਾਰ-ਬਾਰ ਕੇ ਸਨਮਾਨਿਤ ਕਰਦੇ ਆ, ਤੇ ਕੁਛ ਸਾਡੇ ਇਹ ਗੁਰੂ ਘਰ ਦੇ ਕਮੇਟੀਆਂ ਦੇ ਵੀ ਬੰਦੇ ਆ, ਇਹਨਾਂ ਨੂੰ ਸਨਮਾਨਿਤ ਕਰਦੇ ਇੱਥੇ ਆਇਆ ਨੂੰ। ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਆ ਵੀ ਭਾਈ ਤੁਸੀਂ ਉਹਨਾਂ ਨੂੰ ਪੁੱਛੋ ਹੁਣ ਉਹ ਸਰਕਾਰ ਦੇ ਵਿੱਚ ਆ ਵੀ ਤੁਸੀਂ ਸਾਡੇ ਗੱਭਰੂ ਨੌਜਵਾਨ ਮੁੰਡੇ ਜਿਹੜੇ ਆ ਆਪਣੇ ਇਲਾਕਿਆਂ ਦੇ 92 ਤੁਸੀਂ MLA ਆ, ਆਵਾਜ਼ ਕਿਉਂ ਨਹੀਂ ਉਠਾਉਂਦੇ ਉਹਨਾਂ ਬਾਰੇ? ਤੁਹਾਡਾ ਹੱਕ ਬਣਦਾ, ਤੁਸੀਂ ਆਪਣੇ ਇਲਾਕੇ ਦੇ ਜਿਹੜੀ ਆ ਤੁਹਾਡੀ ਲੋਕਾਂ ਨੇ ਵੋਟਾਂ ਪਾਈਆਂ ਪੰਜਾਬ ਨਾਲ ਖੜਨ ਦਾ, ਅੱਜ ਕੋਈ ਨਹੀਂ ਬੋਲ ਰਿਹਾ ਹੈਗਾ। ਸੋ ਸਾਡਾ ਬਾਹਰਲੇ ਸਿੱਖਾਂ ਦਾ ਹਮੇਸ਼ਾ ਇਹੀ ਰਿਹਾ ਆ ਬਈ ਜੋ ਪੰਜਾਬ ਦੇ ਵਿੱਚ ਧਿਰਾਂ ਕੰਮ ਕਰ ਰਹੀਆਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਬਾਸਪਾਲ ਪੰਜਾਬ ਦੇ ਜਾਂ ਹੋਰ ਪੰਥਕ ਧਿਰਾਂ, ਅਸੀਂ ਤਨੋਂ ਮਨੋਂ ਤੁਹਾਨੂੰ ਉਹਨਾਂ ਦਾ ਸਾਥ ਦਿੰਦੇ ਆ। ਜੇ ਰੈਫਰੈਂਡਮ ਦੀ ਗੱਲ ਹੁੰਦੀ ਆ ਦੁਨੀਆ ਭਰ, ਅਸੀਂ ਉਹਦਾ ਵੀ ਸਾਥ ਦਿੰਦੇ ਆ ਔਰ ਸਾਡਾ ਫਰਜ਼ ਬਣਦਾ ਸਾਥ ਦੇਣ ਦਾ, ਆਵਾਜ਼ ਨੂੰ ਬੁਲੰਦ ਰੱਖਣਾ। ਕਿਉਂਕਿ ਇਹ ਜਿਹੜੀ ਆਵਾਜ਼ ਤੁਸੀਂ ਇੱਥੇ ਆ ਕੇ ਇਹਨਾਂ ਦੇ ਹਾਈ ਕਮਿਸ਼ਨ ਸਾਹਮਣੇ ਇਹ ਆਪਾਂ ਬੁਲੰਦ ਕਰਦੇ ਨਾ ਤਾਂ ਜਰੀ ਨਹੀਂ ਜਾਂਦੀ, ਚਾਹੇ ਆਪਾਂ ਗੁਰੂ ਘਰਾਂ ਦੀਆਂ ਸਟੇਜਾਂ 'ਚ ਕਰਦੇ ਆ ਉਹ ਵੀ ਨਾ ਤੋਂ ਜਰੀ ਨਹੀਂ ਜਾਂਦੀ, ਅਸੀਂ ਨਗਰ ਕੀਰਤਨਾਂ 'ਚ ਖਾਲਸਾ ਦੇ ਝੰਡੇ ਲਾਉਂਦੇ ਨਾ ਤੋਂ ਜਰੀ ਨਹੀਂ ਜਾਂਦੀ ਹੈਗੀ। ਸੋ
ਇਹ ਕਹਿੰਦੇ ਆ ਜੀ ਪੰਜਾਬ ਜਾ ਕੇ ਗੱਲ ਕਰੋ, ਤੁਸੀਂ ਵੀ ਉੱਥੇ ਹੀ ਤੁਹਾਨੂੰ ਫੜ ਕੇ ਜੇਲ੍ਹਾਂ 'ਚ ਛੱਡ ਦਈਏ, ਝੂਠੇ ਕੇਸ ਪਾ ਕੇ ਬਾਅਦ ਤੁਹਾਡੀ ਬਾਤ ਨਾ ਪੁੱਛੇ। ਅਮਰਤਪਾਲ ਸਿੰਘ ਗਿਆ ਸੀ, ਦੱਸੋ ਕੀ ਕੀਤਾ ਇਹਨਾਂ ਨੇ? ਕੋਈ ਉਹਨਾਂ ਕਤਲ ਕੀਤਾ ਸੀ, ਕੋਈ ਚੋਰੀ ਕੀਤੀ, ਡਕੈਤੀ ਕੀਤੀ, ਕੌਮ ਦੀ ਗੱਲ ਕੀਤੀ ਸੀ, ਕਿਉਂਕਿ ਉੱਥੇ ਕੋਈ ਕਾਨੂੰਨਾਂ ਦੀ ਨੇਮ ਨਹੀਂ, ਡਿਕਟੇਟਰਸ਼ਿਪ ਆ, ਦੁਨੀਆ ਭਰ ਜਾਣ ਚੁੱਕੀ ਹੋਈ ਆ ਕਿਸ ਤਰ੍ਹਾਂ ਇਹਨਾਂ ਨੇ ਸਿੱਖਾਂ ਦੇ ਕਤਲ ਕੀਤੇ। ਇੰਨੀ ਠੰਡ ਦੇ ਵਿੱਚ ਪਹੁੰਚੇ ਹਨ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਅੱਜ ਅਸੀਂ ਆਪਣੇ ਸਿੱਖ ਨੌਜਵਾਨ ਭਾਈ ਅਮਰਤਪਾਲ ਸਿੰਘ ਖਾਲਸਾ ਅਤੇ ਸਾਥੀਆਂ ਦੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਤੇ ਅਣਮਨੁੱਖੀ ਤਸ਼ੱਦਦ ਕੀਤਾ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ, ਉਸ ਦੇ ਵਿਰੋਧ ਵਿੱਚ ਆਪਾਂ ਇੱਥੇ ਇਕੱਤਰ ਹੋਏ ਹਾਂ। ਸੋ ਸਾਡਾ ਇੱਥੇ ਇਕੱਤਰ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕੋਈ ਭੀਖ ਜਾਂ ਖੈਰਾਤ ਮੰਗ ਰਹੇ ਹਾਂ ਸਰਕਾਰ ਤੋਂ। ਸੋ ਅਸੀਂ ਆਪਣੀ ਜੁਰਤ ਨਾਲ ਆਪਣੇ ਹੱਕ ਇਨਸਾਫ ਲੈਣ ਲਈ, ਧੌਣ ਤੇ ਗੋਡਾ ਰੱਖਣ ਲਈ ਅਸੀਂ ਇੱਥੇ ਪਹੁੰਚੇ ਹਾਂ। ਇੱਕ ਸਮਾਂ ਹੁੰਦਾ ਸੀ ਜਦੋਂ ਮੁਗਲ ਸਾਡੇ ਤੇ ਜ਼ਬਰ ਜ਼ੁਲਮ ਕਰਦੇ ਸੀ ਤੇ ਅਸੀਂ ਕਹਿੰਦੇ ਸੀ ਮੰਨੂ ਸਾਡੀ ਦਾਤਰੀ। ਸੋ ਅੱਜ ਅਸੀਂ ਕਹਾਂਗੇ ਹਿੰਦੂ ਤਵੀ ਹਕੂਮਤ ਸਾਡੀ ਦਾਤਰੀ। ਅਸੀਂ ਹਿੰਦੂ ਤਵੀ ਹਕੂਮਤ ਤੇ ਸੋਏ, ਜਿਉਂ-ਜਿਉਂ ਹਿੰਦੂ ਤਵੀ ਹਕੂਮਤ ਸਾਨੂੰ ਵੱਢਦੀ ਅਸੀਂ ਦੂਣ ਸਵਾਏ ਹੋਏ। ਸੋ ਇੱਕ ਸਮਾਂ ਸੀਗਾ ਕਿ ਜਦੋਂ ਦੁਨੀਆ ਤੇ ਯੂਐਨਓ ਵਰਗੀ ਸੰਸਥਾ, ਰਾਸ਼ਟਰੀ ਸੰਯੁਕਤ ਸੰਗਠਨ ਅਜੇ ਨਹੀਂ ਬਣਿਆ ਸੀ। ਉਹ ਸਮਾਂ ਸੀ ਜਦੋਂ ਸਾਡੇ ਗੁਰੂ ਸਾਹਿਬਾਨਾਂ ਦਾ ਬੰਦ ਕੱਟਿਆ ਗਿਆ, ਚਰਖੜੇ ਤੇ ਚੜੇ ਗਏ, ਆਰਿਆਂ ਨਾਲ ਚਲਾਏ ਗਏ। ਤੇ ਉਹ ਸਮਾਂ ਹੁੰਦਾ ਸੀ ਜਦੋਂ ਰਾਜੇ ਦੇ ਹੁਕਮ ਨੂੰ ਕਾਨੂੰਨ ਮੰਨਿਆ ਜਾਂਦਾ ਸੀ ਤੇ ਰਾਜਾ ਜਿਹਨੂੰ ਚਾਹੇ ਜਦੋਂ ਚਾਹੇ ਉਹਦਾ ਕਤਲ ਕਰ ਦੇਵੇ, ਉਹਨੂੰ ਫਾਂਸੀ ਚਾੜ ਦੇਵੇ ਤੇ ਉਹਨੂੰ ਕੋਈ ਪੁੱਛਣ ਵਾਲਾ ਨਹੀਂ ਸੀਗਾ। ਰਾਸ਼ਟਰੀ ਸੰਯੁਕਤ ਸੰਗਠਨ ਸੰਸਥਾ ਜਿਹੜੀ ਆ ਉਹ ਵੀ ਦੁਨੀਆ ਤੇ ਲਾਗੂ ਹੋ ਗਈ, ਉਹਨਾਂ ਦੇ ਕਾਨੂੰਨ। ਤੇ ਅੱਜ ਜ਼ਿਲ੍ਹਿਆਂ ਦੇ ਵਿੱਚ ਵੀ ਹਿਊਮਨ ਰਾਈਟ ਲਈ ਕਿੰਨੀਆਂ ਜਥੇਬੰਦੀਆਂ ਸੰਸਥਾਵਾਂ ਬਣੀਆਂ ਹਨ। ਹੋਣ ਦੇ ਬਾਵਜੂਦ ਵੀ ਭਾਈ ਅਮਰਤਪਾਲ ਸਿੰਘ ਖਾਲਸਾ ਵਰਗਿਆਂ ਦੇ ਉਹਨਾਂ ਦੇ ਸਾਥੀਆਂ ਦੇ ਕਮਰਿਆਂ ਦੇ ਵਿੱਚ ਕੈਮਰੇ ਲਗਾਏ ਜਾਣ, ਉਹਨਾਂ ਦੇ ਬਾਥਰੂਮਾਂ ਦੇ ਵਿੱਚ ਕੈਮਰੇ ਲਗਾਏ ਜਾਣ। ਉਸ ਦਾ ਕਾਰਨ ਸਿਰਫ ਇਹੀ ਹੈ ਕਿ ਜਦੋਂ ਜਿਹੜੀ ਭਾਰਤੀ ਹਕੂਮਤ ਆ ਪਹਿਲਾਂ ਇਹ ਲਾਲਚ ਦਿੰਦੀ ਹੈ, ਨਹੀਂ ਬਸ ਚਾਹੁੰਦੇ, ਫਿਰ ਇਹ ਉਹਨਾਂ ਨੂੰ ਡਰਾਉਂਦੀ ਆ, ਧਮਕਾਉਂਦੀ ਆ। ਲਾਸਟ ਹੁੰਦਾ ਵੀ ਅਸੀਂ ਕਿਸੇ ਤਰੀਕੇ ਨਾਲ ਇਹਨੂੰ ਬਲੈਕਮੇਲ ਕਰੀਏ। ਸੋ ਬਾਥਰੂਮਾਂ 'ਚ ਕੈਮਰੇ ਫਿੱਟ ਕਰਨ ਦਾ ਮਤਲਬ ਸਿਰਫ ਇੱਕੋ ਹੀ ਆ ਕਿ ਉਹਨਾਂ ਦੀ ਅਸੀਂ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰੀਏ। ਸੋ ਜਿਸ ਦੇ ਵਿਰੋਧ ਵਿੱਚ ਆਪਾਂ ਇਕੱਠੇ ਹੋਏ ਆ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਾਡੇ ਵੀਰ ਭੈਣਾਂ, ਬਜ਼ੁਰਗ, ਮਾਤਾਵਾਂ, ਭਾਈ ਅਮਰਤਪਾਲ ਸਿੰਘ ਦੇ ਪਰਿਵਾਰ ਅਤੇ ਹੋਰ ਬੰਦੀ ਸਿੰਘ ਜਿਨ੍ਹਾਂ ਨੇ ਉੱਥੇ ਮੋਰਚਾ ਲਾਇਆ, ਅਸੀਂ ਵੀ ਆਪਣੇ ਪਰਿਵਾਰਾਂ, ਰਿਸ਼ਤੇਦਾਰਾਂ ਨੂੰ ਫੋਨ ਕਰਕੇ ਉਸ ਦੀ ਸਹਿਯੋਗ ਕਰੀਏ ਤਾਂ ਕਿ ਅਸੀਂ ਜਿੰਨੇ ਵੀ ਸਾਡੇ ਸਿੱਖ ਉੱਥੇ ਭੁੱਖ ਹੜਤਾਲ ਤੇ ਬੈਠੇ ਹਨ ਤੇ ਜਿਨ੍ਹਾਂ ਦੇ ਵਿੱਚ ਭਾਈ ਬਸੰਤ ਸਿੰਘ ਜਿਨ੍ਹਾਂ ਨੇ ਪਾਣੀ ਦਾ ਵੀ ਤਿਆਗ ਕੀਤਾ ਹੋਇਆ ਹੈ। ਸੋ ਅਸੀਂ ਖਾਦਸਾ ਜ਼ਾਹਰ ਕਰਦੇ ਹਾਂ ਕਿ ਹੋ ਸਕਦਾ ਕਿ ਉਹਨਾਂ ਦੀ ਜਾਨ ਜਿਹੜੀ ਆ ਖਤਮ ਹੋ ਜਾਵੇ, ਜਿਹਦੇ ਕਰਕੇ ਅਸੀਂ ਭਾਰਤੀ ਹਕੂਮਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਜੇਕਰ ਸਾਡੇ ਕਿਸੇ ਵੀ ਸਿੱਖ ਤੇ ਉਸ ਦੀ ਜਾਨ ਚਲੀ ਗਈ, ਇਸ ਦੀ ਜ਼ਿੰਮੇਵਾਰ ਪੰਜਾਬ ਅਤੇ ਭਾਰਤ ਸਰਕਾਰ ਹੋਵੇਗੀ। ਅੱਜ ਤੁਸੀਂ ਦੇਖੋ ਹਰਿਆਣਾ ਸਰਕਾਰ ਪੰਜਾਬ ਦੇ ਵਿੱਚ ਸਾਡੇ ਕਿਸਾਨਾਂ ਤੇ ਗੋਲੀਆਂ ਚਲਾ ਰਹੀ ਹੈ ਔਰ ਪੰਜਾਬ ਦਾ ਮੁੱਖ ਮੰਤਰੀ ਜਿਸ ਦੇ ਹੱਥਾਂ 'ਚ ਚੂੜੀਆਂ ਤੇ ਮੂੰਹ 'ਚ ਘੁੰਗੜੀਆਂ ਪਾਈਆਂ ਹੋਣ, ਉਹ ਇੱਕ ਵਾਰ ਵੀ ਉਹਦੇ ਜ਼ਮਾਨਤ 'ਚੋਂ ਨਹੀਂ ਨਿਕਲਿਆ ਕਿ ਦੂਸਰੀ ਸਟੇਟ ਦੀ ਜਿਹੜੀ ਪੁਲਿਸ ਆ ਸਾਡੇ ਪੰਜਾਬ ਦੇ ਵਿੱਚ ਐਂਟਰ ਕਿਵੇਂ ਹੋਈ ਆ। ਸੋ ਪੰਜਾਬ ਤੇ ਦਿੱਲੀ ਇਹ ਦੋਵੇਂ ਇਕੱਠੇ ਹਨ ਔਰ ਇਹਨਾਂ ਦੀ ਰਖੇਲ ਬਣ ਕੇ ਉਹ ਵਿਚਰ ਰਿਹਾ ਹੈ ਭਗਵੰਤ ਮਾਨ। ਸੋ ਦੂਸਰੀ ਗੱਲ ਮੈਂ ਦੱਸਣਾ ਚਾਹੁੰਦਾ ਹਾਂ, ਜੇਕਰ ਸਿੱਖ ਕੁਰਬਾਨੀਆਂ ਕਰਕੇ ਇਸ ਹਿੰਦੁਸਤਾਨ ਨੂੰ ਆਜ਼ਾਦ ਨਾ ਕਰਵਾਉਂਦੇ ਤਾਂ ਅੱਜ ਅਮਿਤ ਸ਼ਾਹ, ਨਰਿੰਦਰ ਮੋਦੀ ਔਰ ਜਿੰਨੇ ਵੀ ਕੌਂਸਲਰ ਆ ਤੇ ਇਹਨਾਂ ਨੇ ਅੱਜ ਧੋਤੀਆਂ ਦੀ ਜਗ੍ਹਾ ਸਲਵਾਰਾਂ ਪਾਈਆਂ ਹੋਣੀਆਂ ਸੀ, ਇਹਨਾਂ ਦੇ ਸਿਰਾਂ ਤੇ ਬੋਦੀਆਂ ਜਗ੍ਹਾ ਇਹਨਾਂ ਨੇ ਗੰਜਾ ਕਢਾਈਆਂ ਹੋਣੀਆਂ ਸੀ ਔਰ ਇਹਨਾਂ ਦੀਆਂ ਧੀਆਂ ਭੈਣਾਂ ਨੇ ਸਾੜੀਆਂ ਦੀ ਜਗ੍ਹਾ ਬੁਰਕਿਆਂ ਵਿੱਚ ਹੋਣਾ ਸੀ ਤੇ ਇਹਨਾਂ ਨੇ ਰਾਮ ਰਾਮ ਕਹਿਣ ਦੀ ਬਜਾਏ ਅੱਲਾ ਅੱਲਾ ਕਰਦੇ ਹੋਣਾ ਸੀਗਾ। ਸੋ ਜਿੰਨੇ ਵੀ ਸਾਡੇ ਵੀਰ ਇੱਥੇ ਪਹੁੰਚੇ ਹਨ, ਸੋ ਸਮਾਂ ਬਹੁਤ ਘੱਟ ਹੋਣ ਕਰਕੇ ਮੈਂ ਇੱਥੇ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਟ੍ਰੇਲੀਆ, ਨਿਊਜ਼ੀਲੈਂਡ, ਯੂਰਪ ਸਾਰਾ, ਇੰਗਲੈਂਡ, ਸਾਰੀਆਂ ਦੁਨੀਆ ਦੀਆਂ ਸੁਪਰ ਪਾਵਰ ਤੁਹਾਡੇ ਨਾਲ ਆ ਕੇ ਖੜੀਆਂ। ਨੇਟੋ ਨੇ ਦੁਬਾਰਾ ਖਾਲਿਸਤਾਨ ਦਾ ਨਕਸ਼ਾ ਰਿਲੀਜ਼ ਕਰ ਦਿੱਤਾ ਹੈ। ਖਾਲਸਾ ਜੀ ਹੁਣ ਸਾਡੇ ਹੱਥ ਵਸ ਹੈ, ਅਸੀਂ ਕੀ ਕਰਨਾ ਹੈ। ਸਾਡਾ ਫਰਜ਼ ਬਣਦਾ ਜਿਸ ਵੀ ਤਰੀਕੇ ਨਾਲ
ਕੋਈ ਵੀ ਜਥੇਬੰਦੀ ਖਾਲਿਸਤਾਨ ਦੀ ਮੁਹਿੰਮ ਵਿੱਚ ਆਪਣਾ ਹਿੱਸਾ ਪਾਉਂਦੀ ਹੈ, ਯੋਗਦਾਨ ਪਾਉਂਦੀ ਹੈ, ਅਸੀਂ ਉਹਦਾ ਸਹਿਯੋਗ ਦਈਏ। ਸਾਰੀਆਂ ਜਥੇਬੰਦੀਆਂ ਜੋ ਖਾਲਿਸਤਾਨ ਲਈ ਲੜ ਰਹੀਆਂ ਉਹ ਸਾਡੀਆਂ ਨੇ। ਹਰ ਇੱਕ ਜਥੇਬੰਦੀ ਆਪਣੇ ਤਰੀਕੇ ਨਾਲ ਆਪਣੀ ਸੇਵਾ ਵਿੱਚ ਯੋਗਦਾਨ ਪਾ ਰਹੀ ਆ। ਕਿਸੇ ਦੀਆਂ ਲੱਤਾਂ ਨਾ ਖਿੱਚੋ, ਉਹ ਦਿਨ ਦੂਰ ਨਹੀਂ ਜਦੋਂ ਖਾਲਿਸਤਾਨ ਆਜ਼ਾਦ ਹੋ ਜਾਣਾ। ਖਾਲਸਾ ਜੀ ਇਕਮੁੱਠ ਹੋ ਕੇ ਅੱਜ ਚੱਲ ਰਹੇ ਰੈਫਰੈਂਡਮ ਦੇ ਵਿੱਚ ਆਪਣਾ ਯੋਗਦਾਨ ਪਾਈਏ। ਅਮਰੀਕਾ ਦੇ ਵਿੱਚ 30 ਮਾਰਚ ਨੂੰ ਵੋਟਾਂ ਪੈਣੀਆਂ ਨੇ, ਉੱਥੇ ਆਪਾਂ ਵੱਧ ਤੋਂ ਵੱਧ ਦਸੀਏ ਤੇ ਲੋਕਾਂ ਨੂੰ ਅਵੇਅਰਨੈਸ ਕਰੀਏ, ਆਪਣੇ ਮਿੱਤਰਾਂ ਰਿਸ਼ਤੇਦਾਰਾਂ ਨੂੰ ਦਸੀਏ ਵੀ ਵੱਧ ਤੋਂ ਵੱਧ ਵੋਟਾਂ ਵਿੱਚ ਹਿੱਸਾ ਪਾਓ। ਉਹ ਤੋਂ ਬਾਅਦ ਅਲਬਰਟਾ ਵਿੱਚ, ਉਹ ਤੋਂ ਬਾਅਦ ਕਿਵਕ ਦੇ ਵਿੱਚ ਵੋਟਾਂ ਪੈਣੀਆਂ, ਉੱਥੇ ਕਿਵਕ ਦੇ ਮੌਂਟਰੀਅਲ ਵਿੱਚ ਵੋਟਾਂ ਪੈਣਗੀਆਂ। ਆਪਾਂ ਸਾਰਿਆਂ ਨੇ ਵੱਧ ਚੜ ਕੇ ਹਿੱਸਾ ਲੈਣਾ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਕਮੁੱਠ ਹੋ ਕੇ ਉਸ ਚੱਲ ਰਹੇ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾਈਏ। ਮੈਂ ਕਹਾਂਗਾ ਕਿ ਇਹਨਾਂ ਨੇ ਕਿੰਨੇ ਸਿੰਘ ਸ਼ਹੀਦ ਕੀਤੇ ਨੇ। ਖਾਲਸਾ ਜੀ ਸਾਡੇ ਸਿੰਘ ਸ਼ਹੀਦ ਕੀਤਿਆਂ ਨਹੀਂ ਮੁੱਕਣੇ। ਅਸੀਂ ਉਹਨਾਂ ਚਿਰ ਤੱਕ ਜੰਗ ਨੂੰ ਜਾਰੀ ਰੱਖਣਾ ਜਿੰਨਾ ਚਿਰ ਤੱਕ ਖਾਲਿਸਤਾਨ ਆਜ਼ਾਦ ਨਹੀਂ ਹੋ ਜਾਂਦਾ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਮੈਂ ਨਾਲ ਦੀ ਨਾਲ ਇੱਕ ਗੱਲ ਹੋਰ ਕਹਿ ਦੇਣੀ ਚਾਹੁੰਦਾ ਕਿ ਰਾਤ ਨੂੰ USM ਮੀਡੀਆ ਜੋ ਚੱਲਦਾ ਹੈ ਨਾ, ਉਹ ਬਹੁਤ ਵਧੀਆ ਜਾਣਕਾਰੀ ਦਿੰਦਾ ਹੈ। ਉਹ ਜ਼ਰੂਰ ਦੇਖਿਆ ਕਰੋ, ਸੁਣਿਆ ਕਰੋ। ਐਵਰੀ ਡੇ ਜੋ ਵੀ ਅਪਡੇਟ ਹੁੰਦੀ ਆ ਉੱਤੇ ਉਹ ਦੱਸਿਆ ਕਰਦੇ ਨੇ। ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ। ਮੈਂ ਭਾਈ ਚਤਰ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ 2 ਮਿੰਟ ਵਾਸਤੇ ਉਹ ਆਉਣ ਤੇ ਉਹ ਤੋਂ ਬਾਅਦ ਆਪਾਂ ਸਮਾਪਤੀ ਵੱਲ ਨੂੰ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਰਾਜ ਕਰੇਗਾ, ਖਾਲਸਾ ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਅਸਲੀ ਕਾਰੇ ਸ਼ਹੀਦ ਕੀਤਾ। ਉਸ ਤੋਂ ਬਾਅਦ ਹੋਰ ਸਿੰਘਾਂ ਨੂੰ ਵੀ ਇਹਨਾਂ ਨੇ ਸ਼ਹੀਦ ਕਰਨ ਦੀ ਕੋਸ਼ਿਸ਼ ਕੀਤੀ ਆ ਜੋ ਫੜੇ ਗਏ ਆ। ਤੋ ਇਹ ਦੁਨੀਆ ਭਰ ਦੇ ਵਿੱਚ ਇਸ ਵੇਲੇ ਹਿੰਦੁਸਤਾਨ ਨੰਗਾ ਹੋ ਚੁੱਕਿਆ। ਉਹ ਦਿਨ ਦੂਰ ਨਹੀਂ ਜਦੋਂ ਹਿੰਦੁਸਤਾਨ ਦੇ ਕਈ ਟੁਕੜੇ ਹੋਣੇ ਆ। ਤੋ ਖਾਲਸਾ ਜੀ ਆਪਾਂ ਇਸੇ ਤਰ੍ਹਾਂ ਹੀ ਸਿੰਘਾਂ ਦੀ ਆਵਾਜ਼ ਨੂੰ ਬਾਹਰਲੇ ਮੁਲਕਾਂ 'ਚ ਬੁਲੰਦ ਕਰਦੇ ਰਹਿਣਾ ਤੇ ਏਦਾਂ ਹੀ ਆਪਾਂ ਸਾਥ ਦੇਣਾ ਆ। ਅੱਜ ਜਿੰਨੀਆਂ ਵੀ ਸੰਗਤਾਂ ਵੱਧ ਚੜ ਕੇ ਇੱਥੇ ਆਈਆਂ ਠੰਡ ਦੇ ਵਿੱਚ ਵੀ, ਕਿਉਂਕਿ ਜਜ਼ਬਾ ਹੁੰਦਾ ਆ, ਕੋਈ ਬਿਮਾਰ ਵੀ ਆ ਜਾਂ ਕਿਸੇ ਨੇ ਵੀ ਕੰਮ ਵੀ ਆ, ਪਰ ਜਦੋਂ ਅਸੀਂ ਦੇਖੀਦਾ ਵੀ ਸਾਡੇ ਸਿੰਘ ਭੁੱਖਣ ਪਾਣੇ 25-25 30 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਆ ਜਾਂ ਅੱਜ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਦੇ ਮਾਪੇ ਸੜਕਾਂ ਤੇ ਰੌਂਦੇ ਆ। ਸੋ ਇਸ ਚੀਜ਼ ਨੂੰ ਦੇਖ ਕੇ ਬੰਦਿਆਂ ਦੇ ਅੰਦਰ ਜਜ਼ਬਾ ਹੁੰਦਾ ਆ ਤੇ ਉਹ ਆਉਂਦੇ ਆ। ਸੋ ਇਹ ਜਜ਼ਬਾ ਹੀ ਸਿੱਖ ਕੌਮ ਨੂੰ ਅੱਜ ਤੱਕ ਦੁਨੀਆ ਦੇ ਨਕਸ਼ੇ ਤੋਂ ਜਿਹਦਾ ਰੱਖਿਆ ਆ ਔਰ ਦੁਸ਼ਮਣ ਨੂੰ ਇਹ ਜਜ਼ਬਾ ਜਿਹੜਾ ਦੁਸ਼ਮਣ ਸਾਡਾ ਭੰਨ ਨਹੀਂ ਸਕਿਆ। ਖਾਲਿਸਤਾਨ, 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 ਖਾਲਿਸਤਾਨ। Whenever we do any demonstrations, everything has to remain on that side. For now, I'm trying to keep people off the road. As you can see, it's very busy. ਖਾਲਿਸਤਾਨ, ਖਾਲਿਸਤਾਨ ਬਗੈਰਤਾਂ ਦੇ ਦਰਾਂ ਮੋਰੇ ਆ ਕੇ ਫੇਰ ਗੜਗੜਾਈਏ ਕਿ ਸਾਨੂੰ ਸਾਡੇ ਹੱਕ ਦੇ ਦਿਓ। ਸਾਡੀਆਂ ਸਾਰੀਆਂ ਬਿਮਾਰੀਆਂ ਜਿਹੜੀਆਂ ਪੰਥ ਨੂੰ ਚੁੰਮੜੀਆਂ ਉਹਦਾ ਇੱਕੋ ਹੀ ਇਲਾਜ ਆ, ਉਹ ਆ ਆਜ਼ਾਦੀ। ਕੌਮੀ ਕਰ ਖਾਲਿਸਤਾਨ ਦੀ ਆਜ਼ਾਦੀ, ਜਿਹਦਾ ਨਾਂ ਅਸੀਂ ਨਹੀਂ ਰੱਖਿਆ ਤੇ ਨਾ ਕੋਈ ਇਹ ਸਮਝੇ ਕਿ ਇਹਦਾ ਨਾਂ ਕੋਈ ਚੇਂਜ ਕਰ ਸਕਦਾ। ਇਹ ਜਿਹੜਾ ਖਾਲਿਸਤਾਨ ਨਾਂ ਹੈ ਇਹ ਰੱਖਿਆ ਉਹਨਾਂ ਸਿੰਘਾਂ ਨੇ 2 ਲੱਖ ਤੋਂ ਵੱਧ ਜਿਹੜੇ ਸਿੰਘ ਸਿੰਘਣੀਆਂ ਨੇ ਆਪਣੇ ਸਿਰਾਂ ਦੇ ਜਿਹੜੇ ਠੀਕਰੇ ਆ ਇਸ ਗੰਦੀ ਸਰਕਾਰ ਦੇ ਸਿਰ ਤੇ ਭੰਨੇ ਆ। ਇਹ ਜਿਹੜਾ ਨਾਂ ਰੱਖਿਆ ਉਹਨਾਂ ਸ਼ੂਰਵੀਰ ਯੋਧਿਆਂ ਨੇ ਜਿਨ੍ਹਾਂ ਨੇ ਇਹ ਕਿਹਾ ਸੀ ਕਿ ਖਾਲਸਾ ਜੀ ਅਸੀਂ ਹਿੰਦੁਸਤਾਨ ਦੇ ਨਾਲ ਰਹਿਣਾ ਚਾਹੁੰਦੇ ਆ ਪਰ ਬਰਾਬਰ ਦੇ ਸ਼ਹਿਰੀ ਬਣ ਕੇ। ਜੇ ਸਾਨੂੰ 2 ਨੰਬਰ ਦੇ ਸ਼ਹਿਰੀ ਬਣਾ ਕੇ ਇਹਨਾਂ ਨੇ ਰੱਖਣਾ ਤੇ ਅਸੀਂ 47 ਵਾਲੀ ਗਲਤੀ ਨਹੀਂ ਕਰਦੇ। ਜੇ ਸਾਨੂੰ ਇਹਨਾਂ ਨੇ ਖਾਲਿਸਤਾਨ ਦੇਣਾ ਹੈ ਤਾਂ ਅਸੀਂ ਜ਼ਰੂਰ ਲਵਾਂਗੇ, ਪਰ ਜੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਉੱਤੇ ਇਸ ਗੰਦੀ ਹਕੂਮਤ ਦੇ ਨਾਪਾਕ ਪੈਰ ਪਏ ਤੇ ਖਾਲਸਾ ਜੀ ਖਾਲਿਸਤਾਨ ਦੀ ਨਹੀਂ ਰੱਖੀ ਜਾਏਗੀ ਤੇ ਇਹਨਾਂ ਦੇ ਨਾਪਾਕ ਪੈਰ ਜਿਹੜੇ 1 ਜੂਨ 1984 ਨੂੰ ਪਏ, 3 ਤਰੀਕ ਨੂੰ ਜਦੋਂ ਇਹਨਾਂ ਨੇ ਗੋਲੀ ਖੋਲੀ, 2 ਤਰੀਕ ਨੂੰ
ਤੇ ਸੰਤਾਂ ਦੇ ਇਹ ਆਖਰੀ ਲਫ਼ਜ਼ ਸੀ ਕਿ ਖਾਲਸਾ ਜੀ ਹੁਣ ਇਹਨਾਂ ਦੇ ਨਾਲ ਅਸੀਂ ਨਹੀਂ ਰਹਿ ਸਕਦੇ। ਇਹ ਮਤ ਸਮਝੋ ਕਿ ਅਸੀਂ ਕਿਸੇ ਦੇਸ਼ ਨੂੰ ਤੋੜ ਕੇ ਆਪਣੀ ਆਜ਼ਾਦੀ ਲੈਣਾ ਚਾਹੁੰਦੇ ਹਾਂ, ਨਹੀਂ, ਅਸੀਂ ਛਡਾਉਣਾ ਚਾਹੁੰਦੇ ਹਾਂ ਉਸ ਮੁਲਕ ਨੂੰ ਜਿਸ ਦੇ ਉੱਤੇ ਇਹਨਾਂ ਨੇ ਬਦਨੀਤੀ ਦੇ ਨਾਲ ਕਬਜ਼ਾ ਕੀਤਾ ਹੋਇਆ। ਸਾਨੂੰ ਮਾਣ ਆ ਉਸ ਪੰਜਾਬ ਤੇ, ਉਹਦੇ ਮਾਲਕ ਇੱਥੇ ਖੜੇ ਆ। ਇਹ ਨਾ ਸਮਝਿਓ ਕਿ ਪ੍ਰੋਟੈਸਟ ਕਰਨ ਆਏ ਆ, ਇਹ ਗਰੀਬ ਲੋਕ ਆ, ਇਹਨਾਂ ਨੂੰ ਪੇਪਰ ਚਾਹੀਦੇ ਨਹੀਂ। ਅਸੀਂ ਉਸ ਪੰਜਾਬ ਦੀ ਵੰਗਾਰ ਲੈ ਕੇ ਆਏ ਆ ਜਿਹਦੀਆਂ ਹੱਦਾਂ ਦਿੱਲੀ ਤੋਂ ਲੈ ਕੇ ਦਰਾਏ ਖੈਬਰ ਤੱਕ ਜਿਹੜੀਆਂ ਪਹੁੰਚੀਆਂ ਹੋਈਆਂ ਸੀ। ਅਸੀਂ ਉਸ ਖਿੱਤੇ ਦੇ ਮਾਲਕ ਆ ਜਿਹਦੀ ਕਰੰਸੀ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਦੇ ਉੱਤੇ ਜਿਹੜਾ ਰਾਜ ਚੱਲ ਰਿਹਾ ਸੀ ਸਰਕਾਰੇ ਖਾਲਸਾ, ਉਹਦਾ 1 ਰੁਪਈਆ ਅਮਰੀਕਾ ਦੇ 17 ਡਾਲਰਾਂ ਦੇ ਬਰਾਬਰ ਸੀ। ਅਸੀਂ ਉਸ ਸਲਤਨਤ ਦੇ ਮਾਲਕ ਖੜੇ ਆ। ਅਸੀਂ ਇੱਥੇ ਤਾਂ ਖੜੇ ਆ ਕਿਉਂਕਿ ਤੁਹਾਡੇ ਮਕਾਰੀ ਭਰੇ ਵਾਅਦਿਆਂ ਨੇ ਸਾਨੂੰ ਧੋਖਾ ਦਿੱਤਾ ਤੇ ਸਾਡਾ ਜਿਹੜਾ ਹੱਸਦਾ ਵਸਦਾ ਰਾਜ ਹੈ ਉਹਨੂੰ ਖੋ ਕੇ ਸਾਨੂੰ ਘਸਿਆਰੇ ਬਣਾ ਦਿੱਤਾ। ਪਰ ਅਸੀਂ ਜ਼ਿਆਦਾ ਦੇਰ ਤੁਹਾਡੀ ਇਹ ਜਿਹੜੇ ਜ਼ਾਲਮ ਮਨਸੂਬੇ ਨੇ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ। ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਪੰਜਾਬ ਦੇ ਵਿੱਚ, ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਹਿੰਦੁਸਤਾਨ ਦੇ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਲਗਾਤਾਰਤਾ ਦੇ ਨਾਲ ਚੱਲ ਰਹੀ ਹੈ। ਉਹਦੇ ਚੱਲਦਿਆਂ ਜਿਹੜੀ ਇੰਟਰਨੈਸ਼ਨਲ ਹਮਾਇਤ ਸਾਨੂੰ ਮਿਲੀ ਹੈ ਉਹਦੇ ਨਾਲ ਤੇ ਨਾਲ ਜਿਹੜੀ ਯੂਐਨ ਦੇ ਵਿੱਚ ਸਾਡੀ ਗੱਲ ਹੋਣੀ ਸ਼ੁਰੂ ਹੋਈ ਹੈ ਉਹਦੇ ਨਾਲ ਅਸੀਂ ਤੁਹਾਡੇ ਨਾਪਾਕ ਪੈਰ ਜਿਹੜੇ ਆ ਉਸ ਤੁਫਾਏ ਹਸਤੀ ਤੋਂ ਉੱਥੋਂ ਮਿਟਾ ਕੇ ਦਮ ਲਵਾਂਗੇ। ਉਹਦੇ ਲਈ ਕਿਤੇ ਇਹ ਨਾ ਸੋਚਿਓ ਕਿ ਸ਼ਾਂਤਮਈ ਕਰਦਿਆਂ ਨੇ ਇਹ ਪਤਾ ਨਹੀਂ ਅਸੀਂ ਗਾਂਧੀ ਦੇ ਪੁਜਾਰੀ ਬਣਾ ਦੇਣੇ ਆ। ਸ਼ਾਂਤਮਈ ਸਾਡੀ ਉਦੋਂ ਤੱਕ ਹੈ ਜਦੋਂ ਤੱਕ ਇਹ ਸਾਰੇ ਵਰਲਡ ਨੂੰ ਅਸੀਂ ਆਪਣੇ ਨਾਲ ਖੜਾ ਨਹੀਂ ਕਰ ਲੈਂਦੇ। ਤੇ ਜਿੱਦਣ ਸਰਕਾਰਾਂ ਜਿਵੇਂ ਕੈਨੇਡਾ ਦੀ ਸਾਡੇ ਨਾਲ ਖੜੀ ਹੋਈ ਹੈ, ਅਮਰੀਕਾ ਦੀ ਸਰਕਾਰ ਸਾਡੇ ਨਾਲ ਖੜੀ ਹੋਈ ਹੈ, ਯੂਐਨ ਦੀਆਂ ਕੁਝ ਜਥੇਬੰਦੀਆਂ ਯੂਐਨ ਦੇ ਅੰਡਰ ਚੱਲਣ ਵਾਲੀਆਂ ਸਾਡੇ ਨਾਲ ਖੜੀਆਂ ਹੋਈਆਂ। ਜਦੋਂ ਇਸੇ ਤਰ੍ਹਾਂ ਸਾਰਾ ਵਰਲਡ ਭਾਰਤ ਤੋਂ ਬਾਅਦ ਭਾਰਤ ਦੀਆਂ ਦੁਸ਼ਮਣ ਤਾਕਤਾਂ, ਅਸੀਂ ਕੋਈ ਲੋਕੇ ਨਹੀਂ ਕਹਿੰਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ਆਈਐਸਆਈ ਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ਕਿ ਇਹ ਵਿਦੇਸ਼ੀ ਏਜੰਟ ਨੇ, ਅਸੀਂ ਏਜੰਟ ਨਹੀਂ। ਅਸੀਂ ਇਹ ਗੱਲ ਲਲਕਾਰ ਕੇ ਕਹਿੰਦੇ ਆ, ਅਸੀਂ ਹਰ ਉਸ ਬਾਹਰਲੀ ਸਰਕਾਰ ਦੇ ਨਾਲ ਕੰਮ ਕਰਾਂਗੇ, ਹਰ ਉਸ ਬਾਹਰਲੀ ਸਰਕਾਰ ਦੇ ਨਾਲ ਰਲ ਕੇ ਚੱਲਾਂਗੇ ਜਿਹੜੀ ਸਾਨੂੰ ਡੈਮੋਕ੍ਰੈਟਿਕ ਪੋਲੀਟੀਕਲ ਜਿਹੜੀ ਹੈ ਡਿਪਲੋਮੈਟਿਕ ਹਮਾਇਤ ਸਾਡੀ ਸਰਕਾਰੇ ਖਾਲਸਾ ਨੂੰ ਦਊਗੀ। ਸਾਨੂੰ ਕੋਈ ਸੰਗ ਸ਼ਰਮ ਨਹੀਂ ਹੈ, ਅਸੀਂ ਹਰ ਉਸ ਸਰਕਾਰ ਦੇ ਨਾਲ, ਇਹ ਸਾਡੇ ਲਈ ਕੋਈ ਮਿਹਣਾ ਨਹੀਂ। ਜਦੋਂ ਸਾਰੀ ਦੁਨੀਆ ਜਾਪਾਨ ਤੇ ਜਿਹੜਾ ਜਰਮਨ ਦੇ ਖਿਲਾਫ ਲੜ ਰਹੀ ਸੀ, ਹਿਟਲਰ ਦੇ ਖਿਲਾਫ ਲੜ ਰਹੀ ਸੀ, ਤੇ ਤੁਹਾਡੇ ਸੁਭਾਸ਼ ਚੰਦਰ ਬੋਸ ਦੀ ਆਜ਼ਾਦ ਹਿੰਦ ਫੌਜ ਜਾਪਾਨ ਦੇ ਹੱਕ ਦੇ ਵਿੱਚ ਲੜ ਰਹੀ ਸੀ ਕਿਉਂਕਿ ਤੁਹਾਨੂੰ ਆਜ਼ਾਦੀ ਚਾਹੀਦੀ ਸੀ। ਤੁਹਾਨੂੰ ਆਜ਼ਾਦੀ ਕਿਹਨੂੰ ਚਾਹੀਦੀ ਸੀ ਜਦੋਂ ਤੁਹਾਡਾ ਕੋਈ ਮੁਲਕ ਹੀ ਨਹੀਂ ਸੀ। ਇਹ ਵੱਖ-ਵੱਖ ਹਿੰਦੁਸਤਾਨ ਦੀਆਂ ਰਿਆਸਤਾਂ ਨੂੰ ਤੁਸੀਂ ਟਾਂਕੇ ਲਾ ਕੇ ਇੱਕ ਮੁਲਕ ਬਣਾਇਆ ਤੇ ਜਦੋਂ ਤੁਸੀਂ ਬਾਹਰਲੀਆਂ ਸਰਕਾਰਾਂ ਦੀ ਮਦਦ ਲੈ ਸਕਦੇ ਸੀ ਉਸ ਵੇਲੇ ਸਾਡਾ ਤਾਂ ਹਸਤਾ ਜਿਹੜਾ ਰਾਜ ਹੈ ਉਹ ਤੁਸੀਂ ਉਜਾੜਿਆ, ਅਸੀਂ ਕਿਉਂ ਨਹੀਂ ਲੈ ਸਕਦੇ? ਸਾਡੇ ਤੇ ਕੀ ਪਾਬੰਦੀ ਆ? ਤੇ ਇੱਕ ਗੱਲ ਮੈਂ ਫੇਰ ਆਪਣੀ ਗੱਲ ਤੇ ਆਵਾਂ, ਜਿਸ ਦਿਨ ਸਾਨੂੰ ਲੱਗਿਆ ਕਿ ਅਸੀਂ ਉਹ ਹਮਾਇਤ ਹੈ ਜਿਹੜੀ ਇੰਟਰਨੈਸ਼ਨਲੀ ਜੁਟਾ ਲਈ ਹੈ, ਫਿਰ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨਾਂ ਅਨੁਸਾਰ ਕਿ ਚੂਕਰ ਅਜ਼ਮਾ ਹੀਲ ਤੇ ਦਰਗੁਜਸ਼ਤ ਹਲਾਲ ਅਸਤ ਹੁਰਦਨ ਵਾ ਸ਼ਮਸ਼ੀਰ ਦੱਸਦੇ ਮਹਾਵਾਕਾਂ ਦੇ ਪਹਿਰਾ ਦਿੰਦੇ ਹੋਏ ਤੁਹਾਨੂੰ ਉਸ ਧਰਤੀ ਤੋਂ ਮਿਟਾ ਦੇਵਾਂਗੇ। ਇਹ ਵਾਅਦਾ ਸਾਡਾ ਤੁਹਾਡੇ ਨਾਲ, ਇਹ ਵਾਅਦਾ ਸਾਡਾ ਆਪਣੇ ਉਹਨਾਂ ਸ਼ਹੀਦਾਂ ਦੇ ਨਾਲ ਜਿਨ੍ਹਾਂ ਦਾ ਕਤਲ ਤੁਸੀਂ ਕੈਨੇਡਾ ਦੀ ਧਰਤੀ ਤੇ ਆ ਕੇ ਵੀ ਕੀਤਾ। ਇਹ ਵਾਅਦਾ ਕਿ ਉਹ ਉਹਦੇ ਮਨੁੱਖੀ ਹੱਕਾਂ ਦੀ ਰਾਖੀ ਕਰੇ। ਪਰ ਤੁਸੀਂ ਸਾਡੇ ਮਨੁੱਖੀ ਹੱਕਾਂ ਦਾ ਜਿਹੜਾ ਘਾਣ ਆ ਕੱਲਾ ਪੰਜਾਬ 'ਚ ਨਹੀਂ ਕਰਦੇ, ਤੁਸੀਂ ਪਾਕਿਸਤਾਨ ਦੇ ਵਿੱਚ ਬੈਠੇ ਸਿੰਘਾਂ ਦੇ ਉੱਤੇ ਗੋਲੀ ਚਲਾ ਕੇ ਵੀ ਕਰਦੇ ਹੋ। ਤੁਸੀਂ ਅਵਤਾਰ ਸਿੰਘ ਖੰਡੇ ਨੂੰ ਇੰਗਲੈਂਡ ਦੇ ਵਿੱਚ ਆਪਣੀਆਂ ਸਪਾਈ ਏਜੰਸੀਆਂ ਰਾਹੀਂ ਗੋਲੀਆਂ ਦੇ ਕੇ ਮਰਵਾ ਰਹੇ ਹੋ। ਤੁਸੀਂ ਗੁਰਪਤਵੰਤ ਸਿੰਘ ਪੰਨੂ
ਦੀ ਸਪਾਰੀ FBI ਦੇ ਅੰਡਰਕਵਰ ਏਜੰਟ ਨੂੰ ਦੇ ਕੇ ਕਹਿੰਦੇ ਹੋ ਕਿ ਇਹ ਬੰਦਾ ਮਾਰਨਾ ਹੈ, ਤੇ ਜੇ ਤੂੰ ਇਹ ਬੰਦਾ ਮਾਰਤਾ ਤੈਨੂੰ ਹਰ ਮਹੀਨੇ ਦੇ 3 ਜਾਂ 4 ਟਾਰਗੇਟ ਦੇਾਂਗੇ। ਤੁਹਾਡੇ ਇਹ ਜਿਹੜੇ ਜ਼ਾਲਮਾਨਾ ਮਨਸੂਬੇ ਆ, ਤੁਸੀਂ ਸਰਦਾਰ ਹਰਦੀਪ ਸਿੰਘ ਨਿੱਜਰ ਨੂੰ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਸ਼ਹੀਦ ਕੀਤਾ। ਤੁਸੀਂ ਹੋਰ ਸਿੱਖ ਕਾਰਕੁਨਾਂ ਨੂੰ ਡਰਾ ਰਹੇ ਹੋ, ਉਹਨਾਂ ਦੀਆਂ ਪਿੱਛੇ ਬਸਦੀਆਂ ਜਿਹੜੀਆਂ ਫੈਮਲੀਆਂ ਉਹਨਾਂ ਨੂੰ ਡਰਾ ਰਹੇ ਹੋ, ਪਰ ਆ ਸਿੱਖ ਅੱਜ ਫੇਰ ਵੀ ਖੜੇ ਆ। ਸਾਨੂੰ ਕੋਈ ਡਰ ਨਹੀਂ ਤੁਹਾਡੀਆਂ ਗਿੱਦੜ ਧਮਕੀਆਂ ਦਾ। ਔਰ ਮੇਰੀ ਰਿਕਾਰਡਿੰਗ ਤੁਸੀਂ ਕਰ ਰਹੇ ਹੋ, ਮੈਨੂੰ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ। ਦੱਸ ਦਿਓ ਆਪਣੇ ਉਸ ਜਮੂਰੇ ਨੂੰ, ਉਹਦਾ ਮੈਂ ਹਜੇ ਨਾਂ ਨਹੀਂ ਲੈਣਾ, ਬਹੁਤ ਜਲਦੀ ਦੱਸੂਗਾ ਮੈਂ ਆਨਲਾਈਨ ਆ ਕੇ। ਹਜੇ ਨਾਂ ਨਹੀਂ ਲੈਣਾ, ਉਹਨੂੰ ਦੱਸ ਦਿਓ ਮਨਵੀਰ ਸਿੰਘ ਇੱਥੇ ਹੀ ਖੜਾ, ਤੇ ਉਸੇ ਤਰ੍ਹਾਂ ਉਹਦੀ ਆਵਾਜ਼ ਦੇ ਵਿੱਚ ਦਮ ਹੈ। ਤੇਰੇ 'ਚ ਜਿੰਨਾ ਦਮ ਹੈ ਤੂੰ ਲਾ ਲਾ, ਤੇ ਜਿੱਦਣ ਮੇਰੇ ਅੜਿੱਕੇ ਆਇਆ ਤੇ ਤੇਰੀ ਜੰਮਣ ਵਾਲੀ ਤੈਨੂੰ ਪਛਤਾਊਗੀ, ਉਹਨੂੰ ਦੱਸ ਦਿਓ। ਇਹ ਜਿਹੜਾ ਮੇਰੇ ਖਿਲਾਫ ਤੁਸੀਂ ਕੰਮ ਸ਼ੁਰੂ ਕੀਤਾ, ਮੈਂ ਨਹੀਂ ਟਲਦਾ, ਇੱਥੇ ਹੀ ਖੜਾ ਤੇ ਏਦਾਂ ਹੀ ਜਾਊਂਗਾ। ਜਿੱਥੋਂ ਤੁਹਾਡੀ ਜਿਹੜੀ ਗੋਲੀ ਇੱਧਰ ਨੂੰ ਆਉਣੀ ਆ, ਕੱਲ ਆਉਂਦੀ ਆ, ਅੱਜ ਆਵੇ, ਇਹ ਏਦਾਂ ਹੀ ਆਵਾਜ਼ ਜਿਹੜੀ ਆ ਏਦਾਂ ਹੀ ਗੂੰਜਦੀ ਰਹੂਗੀ। ਤੇ ਮੈਨੂੰ ਇੰਤਜ਼ਾਰ ਹੈ ਤੁਹਾਡੀ ਉਸ ਗੋਲੀ ਦਾ। ਕੱਲ ਮਾਰਦੇ ਆ, ਅੱਜ ਮਾਰ ਲਓ, ਕੋਈ ਫਰਕ ਨਹੀਂ ਪੈਂਦਾ ਇਹ ਜਾਨ ਦਾ ਜਿਹੜੀ ਸਿਰ ਝੁਕਾ ਕੇ ਨਿਕਲੇ। ਔਰ ਮੈਂ ਵਾਅਦਾ ਕਰਦਾ ਆਪਣੀ ਕੌਮ ਦੇ ਨਾਲ, ਤੁਸੀਂ ਇਸੇ ਤਰ੍ਹਾਂ, ਤੁਹਾਨੂੰ ਕੋਈ ਕੁਝ ਕਰਨ ਨੂੰ ਨਹੀਂ ਕਹਿੰਦਾ, ਸ਼ਾਂਤਮਈ ਢੰਗ ਦੇ ਨਾਲ ਆਪਣੀ ਕੌਮ ਦਾ ਸਾਥ ਦਿਓ। ਤੇ ਇਹ ਜਿਹੜੀ ਸਾਡੀ ਦੁਰਦਸ਼ਾ ਹੋ ਰਹੀ ਹੈ, ਸਾਨੂੰ ਅਸਾਈਲਮ ਲੈਣੇ ਪੈ ਰਹੇ ਆ ਇਹਨਾਂ ਮੁਲਕਾਂ ਦੇ ਵਿੱਚ। ਸਾਡਾ ਆਪਣਾ ਪੰਜਾਬ ਇਹੋ ਜਿਹਾ ਹੋਏਗਾ, ਸਾਡਾ ਆਪਣਾ ਖਾਲਿਸਤਾਨ ਖਾਲਸਾ ਰਾਜ ਇਹੋ ਜਿਹਾ ਹੋਏਗਾ। ਜਿਹੜੀ ਤਾਰ ਅਸੀਂ ਹੁਣ ਇਹਨਾਂ ਨੇ ਆ ਪੰਜਾਬ ਦੇ ਵੱਢ ਜਾਓ, ਸਾਡੇ ਨਕਸ਼ੇ ਦੇ ਵਿੱਚ ਦਿੱਲੀ ਤੋਂ ਲੈ ਕੇ ਜਿਹੜੀ ਆ ਉਹ ਵਾਘਾ ਬਾਰਡਰ ਤੱਕ ਆ ਜਿਹੜਾ ਸਾਡਾ ਰਾਜ ਆ, ਅਸੀਂ ਉਹਨੂੰ ਛਡਾਵਾਂਗੇ। ਤੇ ਉਹਦੇ ਵਿੱਚੋਂ ਅਸੀਂ ਪ੍ਰੋਸਪੈਰਿਟੀ ਦਾ ਜਿਹੜਾ ਮੈਸੇਜ ਆ ਉਹ ਦੇਵਾਂਗੇ। ਅਸੀਂ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਦਾ ਜਿਹੜਾ ਦੇਵਾਂਗੇ। ਸਾਡੇ ਕਨਸਟੀਟਿਊਸ਼ਨ ਦੇ ਵਿੱਚ ਜਿਹੜੀ ਤੁਹਾਡੀ ਮੰਨੂ ਵਰਤੀ ਜਿਹੜੀਆਂ ਜਾਤ ਪਾਤ ਦੀਆਂ ਨੀਤੀਆਂ, ਉਹਦਾ ਬਿਲਕੁਲ ਸਫਾਇਆ ਹੋਏਗਾ। ਉਹ ਬੇਗਮਪੁਰਾ ਖਾਲਸਾ ਰਾਜ ਹੋਏਗਾ, ਉਹ ਹਲੀਮੀ ਰਾਜ ਹੋਏਗਾ, ਜਿੱਥੇ ਸਾਡੇ ਵਸਿੰਦਿਆਂ ਨੂੰ, ਉਹ ਚਾਹੇ ਸਿੱਖ ਹੋਣ, ਚਾਹੇ ਹਿੰਦੂ ਹੋਣ, ਚਾਹੇ ਮੁਸਲਮਾਨ ਹੋਣ, ਚਾਹੇ ਕ੍ਰਿਸਚੀਅਨ ਹੋਣ, ਤੇ ਚਾਹੇ ਕਿਸੇ ਵੀ ਧਰਮ ਨੂੰ ਨਾ ਮੰਨਣ ਵਾਲੇ ਹੋਣ, ਉਹਨਾਂ ਸਾਰਿਆਂ ਦੀ ਜਿਹੜੀ ਸੁਣਵਾਈ ਹੈ ਇਕਸਾਰਤਾ ਦੇ ਨਾਲ ਹੋਊਗੀ। ਤੇ ਉਹਨਾਂ ਸਾਰਿਆਂ ਨੂੰ ਰਾਤ ਨੂੰ ਰੱਜ ਕੇ ਰੋਟੀ ਖਾਣ ਦਾ ਜਿਹੜਾ ਮੌਕਾ ਉਹ ਮਿਲੂਗਾ। ਅਸੀਂ ਕਿਸੇ ਦੀ ਤਰੱਕੀ ਦੇ ਉੱਤੇ ਕੋਈ ਪਾਬੰਦੀ ਨਹੀਂ ਲਾਵਾਂਗੇ, ਪਰ ਉਸ ਤੋਂ ਪਹਿਲਾਂ ਸਾਨੂੰ ਲੋੜ ਆ ਅਸੀਂ ਰਲ ਮਿਲ ਕੇ ਇਸ ਗੰਦੇ ਰਜੀਮ ਨੂੰ ਜਿਹੜਾ ਉਸ ਧਰਤੀ ਦੇ ਉੱਤੋਂ ਮਿਟਾਈਏ। ਕਿਉਂਕਿ ਸਿੱਖਾਂ ਨੇ 900 ਸਾਲ ਦੀ ਗੁਲਾਮੀ ਤੋਂ ਬਾਅਦ ਇਹਨਾਂ ਨੂੰ ਆਜ਼ਾਦੀ ਦਾ ਮੂੰਹ ਦਿਖਾਇਆ। ਇਹਨਾਂ ਨੂੰ ਸੋਚ ਲੈਣਾ ਚਾਹੀਦਾ। ਜਦੋਂ ਮੁਗਲ ਕਹਿੰਦੇ ਹੁੰਦੇ ਸੀ ਕਿ ਸਾਡੀ ਸਲਤਨਤ ਦਾ ਕੋਈ ਤੋੜ ਨਹੀਂ, ਤੇ ਗੁਰੂ ਸਾਹਿਬ ਨੇ ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਮੈਸੇਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਲਿਆ ਸੀ, ਉਹਨਾਂ ਨੇ ਤੀਰ ਦੇ ਨਾਲ ਜਿਹੜੀ ਇੱਕ ਘਾਹ ਦੇ ਬੂਟੇ ਦੀ ਜੜ ਪੱਟ ਕੇ ਕਿਹਾ ਸੀ ਕਿ ਮੁਗਲ ਹਕੂਮਤ ਦੀ ਜੜ ਪੱਟੀ ਗਈ ਆ। ਅਸੀਂ ਬਚਾਇਆ ਤੁਹਾਨੂੰ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ। ਅਸੀਂ ਲੜੇ ਆ ਉਹਨਾਂ ਇਰਾਨੀਆਂ ਦੇ ਨਾਲ, ਦਰਾਨੀਆਂ ਦੇ ਨਾਲ, ਅਸੀਂ ਲੜੇ ਆ ਅਫਗਾਨੀਆਂ ਦੇ ਨਾਲ, ਤੇ ਅਸੀਂ ਲੜੇ ਆ ਅੰਗਰੇਜ਼ਾਂ ਦੇ ਨਾਲ। ਤਾਂ ਜਾ ਕੇ ਤੁਹਾਨੂੰ ਉੱਥੇ ਕੋਈ ਮਾੜਾ ਮੋਟਾ ਸਿਰ ਚੱਕ ਕੇ ਗਊ ਮੂਤਰ ਪੀਣ ਦੀ ਇਜਾਜ਼ਤ ਉਸ ਧਰਤੀ ਦੇ ਉੱਤੇ ਮਿਲੀ ਹੈ। ਤੁਸੀਂ ਸਾਨੂੰ ਇਹ ਧਮਕੀਆਂ ਦਿੰਦੇ ਹੋ ਕਿ ਤੁਹਾਨੂੰ ਮਾਰ ਦਿਆਂਗੇ, ਤੁਹਾਡੀਆਂ ਫੈਮਲੀਆਂ ਜਿਹੜੀਆਂ ਖਤਮ ਕਰ ਦਿਆਂਗੇ, ਤੁਹਾਡੀਆਂ ਜਾਇਦਾਦਾਂ ਕੁਰਕ ਕਰ ਦਿਆਂਗੇ। ਉਹ ਸਾਡੀ ਲੜਾਈ ਕੋਈ 5-7 ਕਿੱਲੇ ਬਚਾਉਣ ਦੀ ਨਹੀਂ। ਅਸੀਂ ਵਾਰਸ ਹਾਂ ਖਾਲਸਾ ਰਾਜ ਦੇ। ਅਸੀਂ ਉਸ ਧਰਤੀ ਦੇ ਉੱਤੇ ਇਹਨਾਂ ਸਿੱਖਾਂ ਨੂੰ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਵਾਅਦਾ ਕੀਤਾ ਹੈ, ਦਸ਼ਮੇਸ਼ ਪਿਤਾ ਕਲਗੀਧਰ ਨੇ ਵਾਅਦਾ ਕੀਤਾ ਕਿ इन गरीब सिखन को द्यूं पातशाही, ये याद करें हमारी बुराई। साडी लड़ाई अपने गुरु दे उन्हां वचनां दे उत्ते पहरा देण दी आ। ਅਸੀਂ ਉਸ ਧਰਤੀ ਦੇ ਰਾਜੇ ਨਹੀਂ ਬਣਨਾ, ਅਸੀਂ ਉੱਥੇ ਹੱਕ ਸੱਚ ਇਨਸਾਫ ਦਾ ਰਾਜ ਕਾਇਮ ਕਰਕੇ ਉਹਦੇ ਪਹਿਰੇਦਾਰ ਬਣਨਾ। ਤੇ ਤੁਹਾਨੂੰ ਅਸੀਂ ਉਸ ਖਿੱਤੇ ਦੇ ਵਿੱਚ ਕਿਤੇ ਵੀ ਨਹੀਂ, ਜਿੱਦਣ ਖਾਲਿਸਤਾਨ ਦਾ ਰਾਜ ਉੱਥੇ ਕਾਇਮ ਹੋ ਗਿਆ, ਅਸੀਂ ਯਾਦ ਕਰਾ ਲਿਆ। ਤੇ ਮਨੂਵਾਦ ਦੀਆਂ ਜੜ੍ਹਾਂ ਜਿਹੜੀਆਂ ਅਸੀਂ ਸਾਰੇ ਸਾਊਥ ਇੰਡੀਆ ਸਬ ਕੰਟੀਨੈਂਟ ਤੋਂ ਪੱਟਣੀਆਂ। ਜਿਵੇਂ ਤੁਹਾਨੂੰ ਜਰੇਸ਼ੀਆ ਤੋਂ ਧੱਕੇ ਮਾਰ ਕੇ ਤੁਹਾਨੂੰ ਚੋਰਾਂ ਨੂੰ ਇੰਡੀਆ ਨੂੰ ਭੇਜਿਆ ਸੀ, ਉੱਥੇ ਤੁਸੀਂ ਕਬਜ਼ਾ ਕਰ ਲਿਆ ਆਦੀਵਾਸੀਆਂ ਤੇ। ਤੁਹਾਡਾ ਉਹ ਜਿਹੜਾ ਮਨਸੂਬਾ ਉਹ ਵੀ ਅਸੀਂ ਖਤਮ ਕਰਨਾ। ਅੱਜ
ਇਹ ਸਿੱਖਾਂ ਨੇ ਜਿਹੜੀ ਵੰਗਾਰ ਜਿਹੜੀ ਜਲਗਾਰ 1984 ਦੇ ਵਿੱਚ ਸ਼ੁਰੂ ਕੀਤੀ ਆ, ਉਹਦੇ ਚੱਲਦਿਆਂ ਸਾਊਥ ਦੀਆਂ ਸਟੇਟਾਂ ਦੇ ਐਮਪੀ ਭਾਵੇਂ ਉਹ ਕਾਂਗਰਸ ਦੇ ਨਾਲ ਸੰਬੰਧਿਤ ਆ, ਤੁਹਾਡੀ ਪਾਰਲੀਮੈਂਟ ਦੇ ਵਿੱਚ ਖੜ ਕੇ ਅੱਜ ਇਹ ਗੱਲ ਕਹਿੰਦੇ ਆ ਕਿ ਅਸੀਂ ਸਾਊਥ ਇੰਡੀਆ ਦੀਆਂ ਜਿਹੜੀਆਂ 6 ਸਟੇਟਾਂ ਆ ਉਹਨਾਂ ਨੂੰ ਵੱਖਰੀਆਂ ਕਰਕੇ ਆਪਣਾ ਰਾਜ ਕਾਇਮ ਕਰਨਾ। ਅੱਜ ਕਸ਼ਮੀਰ ਵਾਲੇ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਵੱਖਰਾ ਰਾਜ ਕਾਇਮ ਕਰਨਾ। ਅੱਜ 7 ਸਿਸਟਰਸ ਜਿਹੜੀਆਂ ਅਸਾਮ, ਅਰੁਣਾਚਲ, ਉਹ ਸਾਰੀਆਂ 7 ਸਟੇਟਾਂ ਤੁਹਾਡੇ ਖਿਲਾਫ ਲੜ ਰਹੀਆਂ ਕਿ ਸਾਨੂੰ ਸਾਡਾ ਆਪਣਾ ਰਾਜ ਚਾਹੀਦਾ। ਅੱਜ ਛੱਤੀਸਗੜ੍ਹ, ਬਿਹਾਰ, ਝਾਰਖੰਡ, ਮੱਧ ਪ੍ਰਦੇਸ਼ ਤੇ ਉਹ तमाम ਜਿਹੜੀਆਂ ਮੱਧ ਭਾਰਤ ਦੀਆਂ ਸਟੇਟਾਂ, ਉਹਨਾਂ 'ਚ ਮਾਓਵਾਦ ਦੇ ਤੌਰ ਦੇ ਉੱਤੇ ਲੋਕ ਆਦੀਵਾਸੀ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਰਾਜ ਕਾਇਮ ਕਰਨਾ। ਤੇ ਤੁਹਾਡਾ ਇਹ ਜਿਹੜਾ ਰਾਜ ਆ, ਇਹਦੇ ਕੀਥੜੇ ਉੜਦੇ ਤੁਸੀਂ ਹਵਾ ਦੇ ਵਿੱਚ ਦੇਖਿਓ। ਤੇ ਇਹ ਕੰਮ ਜਿਹੜਾ ਅਸੀਂ ਵਿਦਿਨ ਯੂਐਨ ਦੇ ਜਿਹੜੇ ਲਾ ਆ ਉਹਨਾਂ ਦੇ ਅੰਡਰ ਰਹਿ ਕੇ ਕਰਾਂਗੇ ਤੇ ਤੁਹਾਡਾ ਨਾਮੋ ਨਿਸ਼ਾਨ ਉਸ ਧਰਤੀ ਤੋਂ ਮਿਟਾਵਾਂਗੇ। ਸੋ ਇੰਨੀ ਬੇਨਤੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਔਰ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ, ਇਹ ਜਿਹੜੇ ਸਿੱਖਾਂ ਦੀਆਂ ਅਸੀਂ ਤਸਵੀਰਾਂ ਲੈ ਕੇ ਆਏ ਆ, ਇਹਨਾਂ ਲਈ ਤੁਹਾਡੇ ਕੋਲ ਭੀਖ ਮੰਗਣ ਨਹੀਂ ਆਏ। ਅਸੀਂ ਤੁਹਾਨੂੰ ਦੱਸਣ ਆਏ ਆ ਕਿ ਇਹ ਇਕੱਲੇ ਨਹੀਂ, ਇਹਨਾਂ ਤੇ ਜ਼ੁਲਮ ਢਾਉਣ ਵਾਲਾ ਹਰ ਇੱਕ ਬੰਦਾ ਜਿਹੜਾ, ਅਸੀਂ ਉਹਦੀ ਲਿਸਟ ਬਣਾਵਾਂਗੇ ਤੇ ਸਰਕਾਰੇ ਖਾਲਸਾ ਹੋਣ ਦੇ ਵਿੱਚ ਆਉਂਦਿਆਂ ਹੀ ਅਸੀਂ ਜਿਹੜੇ ਜਿਉਂਦੇ ਹੋਏ ਉਹਨਾਂ ਨੂੰ ਬੋਰੀਆਂ 'ਚ ਪਾ ਕੇ ਲਿਆ ਕੇ ਸਜ਼ਾ ਯਾਫਤਾ ਕਰਾਂਗੇ। ਜਿਨ੍ਹਾਂ ਦੀਆਂ ਆਸਤੀਆਂ ਉਸ ਟਾਈਮ ਗੰਗਾ ਦੇ ਵਿੱਚ ਹੋਈਆਂ, ਉਹ ਅਸੀਂ ਗੰਗਾ ਦੇ ਵਿੱਚੋਂ ਕੱਢ ਕੇ ਉਹਨਾਂ ਦੇ ਮੁਕੱਦਮੇ ਕਰਾ ਕੇ ਉਹਨਾਂ ਦੇ ਬੁੱਤ ਬਣਾ ਕੇ ਉਹਨਾਂ ਨੂੰ ਫਾਂਸੀਆਂ ਦੇਵਾਂਗੇ। ਇਹ ਸਾਡਾ ਵਾਅਦਾ ਤੁਹਾਡੇ ਨਾਲ ਕਿਤੇ ਨਹੀਂ ਹੋਣੀ। ਅਸੀਂ ਜਿੰਨੇ ਵੀ ਪੁਲਿਸ ਆਫੀਸਰ ਜਿਨ੍ਹਾਂ ਨੇ ਗੋਲੀ ਮਾਰੀ ਆ ਸ਼ੁਭਕਰਨ ਸਿੰਘ ਦੇ, ਉਹਨਾਂ ਦੀਆਂ ਲਿਸਟਾਂ ਵੀ ਅਸੀਂ ਬਣਾਵਾਂਗੇ। ਤੇ ਜੇ ਕੋਈ ਸਾਡੇ ਡਿੱਕੇ ਇੱਥੇ ਅਮਰੀਕਾ, ਕੈਨੇਡਾ ਜਾਂ ਹੋਰ ਵਿਦੇਸ਼ਾਂ ਦੀਆਂ ਧਰਤੀਆਂ ਤੇ ਚੜ ਗਿਆ, ਉਹਨਾਂ ਨੂੰ ਦੱਸਾਂਗੇ ਕਿ ਕਿਸੇ ਸਿੱਖ ਦੇ ਕਤਲ ਦਾ ਇਲਜ਼ਾਮ ਕੀ ਹੁੰਦਾ। ਕਿਤੇ ਇਹ ਨਾ ਸੋਚੋ ਅਸੀਂ ਤੁਹਾਡੇ ਮੂਹਰੇ ਇੱਥੇ ਕੋਈ ਮਿੰਨਤਾਂ ਕਰਨ ਆਏ ਆ ਜਾਂ ਗੜਗੜਾਣ ਆਏ ਆ। ਅਸੀਂ ਵੰਗਾਰਨ ਆਏ ਆ ਤੁਹਾਨੂੰ। ਅਸੀਂ ਤੁਹਾਨੂੰ ਇਹ ਦੱਸਣ ਆਏ ਆ ਕਿ ਜਿੱਥੇ ਤੱਕ ਤੁਹਾਡੀ ਜ਼ਾਲਮ ਹਕੂਮਤ ਦੇ ਹੱਥ ਪੈਰ ਚੱਲਦੇ ਆ ਤੁਸੀਂ ਚਲਾ ਲਓ, ਪਰ ਅਸੀਂ ਇਹਨਾਂ ਕਤਲਾਂ ਦੇ, ਇਹਨਾਂ ਚੱਲ ਰਹੀਆਂ ਕੈਦਾਂ ਦੇ, ਇਹਨਾਂ ਭੁੱਖ ਹੜਤਾਲਾਂ ਦੇ ਜਿਹੜੇ ਸਾਰੇ ਹਿਸਾਬ ਆ ਤੁਹਾਡੇ ਨਾਲ ਕਰਨੇ ਆ। ਉਹਦੇ ਲਈ ਸਾਨੂੰ ਜਿਹੜਾ ਮਰਜ਼ੀ ਰਾਹ ਤਿਆਰ ਕਰਨਾ ਪਵੇ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਦਾ ਸਰਦਾਰ ਸਤਨਾਮ ਸਿੰਘ ਲੱਖੋਵਾਲ ਜਿਹੜੇ 2 ਸ਼ਬਦ ਕਹਿਣ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਗੁਰੂ ਪਿਆਰਿਓ, ਜਿੰਨੇ ਵੀ ਤੁਸੀਂ ਅੱਜ ਇੰਨੀ ਠੰਡ ਦੇ ਵਿੱਚ ਪਹੁੰਚੇ ਹੋ, ਆਪਣੀਆਂ ਹਾਜ਼ਰੀਆਂ ਇੱਕ ਫਤਿਹ ਦਾ ਜਵਾਬ ਜੋ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਕਿ ਜਦੋਂ ਵੀ ਸਿੱਖ ਨੂੰ ਮਿਲਦਾ ਉਹ ਇੱਕ ਫਤਿਹ ਦੇ ਨਾਲ ਆਪਣੀ ਹਾਜ਼ਰੀ ਲਵਾਉਂਦਾ। ਤਾਂ ਸਾਰੇ ਇੱਕ ਵਾਰੀ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਦੀ ਨੀਂਹ ਰੱਖੀ, ਪਾਂਦੇ ਦੀ ਫੱਟੀ ਤੇ ਇੱਕ ਓੰਕਾਰ ਲਿਖ ਕੇ ਨਾਨਕ ਨਿਰਮਲ ਪੰਥ ਚਲਾਇਆ ਦੇ ਮਹਾਵਾਕ ਅਨੁਸਾਰ ਉਹਨਾਂ ਨੇ ਉਸ ਪੰਥ ਦੀ ਸਿਰਜਣਾ ਕੀਤੀ ਜਿਹੜਾ ਦੁਨੀਆ ਦੇ ਉੱਤੇ तमाम ਵਸਦੇ ਧਰਮਾਂ ਅਤੇ तमाम ਚਲਦੀਆਂ ਸੰਪਰਦਾਵਾਂ ਤੋਂ ਪਰੇ ਹਟ ਕੇ ਇੱਕ ਅਕਾਲ ਪੁਰਖ ਦੀ ਸੇਵਾ ਕਰਨ ਦੇ ਲਈ ਇੱਕ ਵੱਡੀ ਸੋਚ, ਜਿਸ ਸੋਚ ਨੂੰ ਪੂਰਾ ਕਰਨ ਦੇ ਲਈ 239 ਸਾਲ ਦਾ ਸਮਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ 239 ਸਾਲਾਂ ਦੇ ਵਿੱਚ ਇੱਕ ਖਾਲਸੇ ਦਾ ਸਿਰਜਣਾ ਕੀਤੀ। ਪੰਜਾਬ ਦੇ ਵਿੱਚ ਹੋ ਰਹੀਆਂ ਵਧੀਕੀਆਂ ਤੇ ਸਾਡੇ ਬੜੇ ਸਤਿਕਾਰਤ ਸ਼ਹੀਦਾਂ ਨੂੰ ਸ਼ਹੀਦ ਕਰਨ ਵਾਲਿਓ, ਇਸ ਦੁਨੀਆ ਦੇ ਕੋਨੇ ਦੇ ਜਿੱਥੇ ਵੀ ਤੁਸੀਂ ਨਿਗਾਹ ਮਾਰ ਕੇ ਦੇਖੋ, ਜਿਨ੍ਹਾਂ ਨੇ ਵੀ ਸਿੱਖਾਂ ਨੂੰ ਭਾਜੀਆਂ ਪਾਈਆਂ, ਸਿੱਖਾਂ ਨੇ ਉਹ ਭਾਜੀਆਂ ਸਿਰ ਤੇ ਨਹੀਂ ਰੱਖੀਆਂ। ਸਮੇਂ ਦੇ ਨਾਲ
ਸਿੱਖਾਂ ਨੇ ਉਹ ਭਾਜੀਆਂ ਮੋੜੀਆਂ। ਸਮਾਂ ਆਏਗਾ ਜਦੋਂ ਤੁਹਾਨੂੰ ਸਿੱਖ ਤੁਹਾਡੇ ਘਰਾਂ ਚੋਂ ਬਾਹਰ ਉਸ ਸਿਧਾਂਤ ਉਸ ਸੰਵਿਧਾਨ ਨੂੰ ਵੀ ਤੁਸੀਂ ਮੰਨਦੇ ਨਹੀਂ। ਇੱਕ ਅਖੌਤੀ ਸੰਵਿਧਾਨ ਜਿਸ ਸੰਵਿਧਾਨ ਦੇ ਵਿੱਚ ਸਿੱਖਾਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ ਤੇ ਹਿੰਦੂਆਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ। ਜੇ ਤੁਸੀਂ ਇਤਿਹਾਸ ਤੇ ਨਜ਼ਰ ਮਾਰਦੇ ਜਾਂ ਇਤਿਹਾਸ ਪੜ੍ਹਿਆ ਹੁੰਦਾ ਤੇ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਮੰਦਿਰਾਂ ਦੇ ਵਿੱਚ ਜੋ ਅੱਜ ਟੱਲ ਖੜਕਦੇ ਹਨ ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ ਕੀਤੀ ਹੋਈ ਕੁਰਬਾਨੀ ਦਾ ਤੁਸੀਂ ਇਹ ਅਹਿਸਾਨ ਕੀਤਾ, ਇਹ ਮੁੱਲ ਮੋੜਿਆ ਕਿ ਤੁਸੀਂ ਅਹਿਸਾਨ ਫਰਾਮੋਸ਼ ਹੋ ਗਏ। ਕਿਉਂਕਿ ਇਸ ਧਰਤੀ ਤੇ ਭਾਈ ਗੁਰਦਾਸ ਨੇ ਕਿਹਾ ਅਕਿਰਤ ਘਣ ਦਾ ਭਾਰ ਇਹ ਧਰਤੀ ਵੀ ਨਹੀਂ ਚੱਲਦੀ, ਕਿਉਂਕਿ ਭਾਰੀ ਭੋਏ ਅਕਿਰਤ ਘਣ ਮੰਦੀ ਹੂੰ ਮੰਦੇ। ਇੱਕ ਸਮਾਂ ਆਏਗਾ ਜਦੋਂ ਤੁਹਾਨੂੰ ਇਹਦਾ ਅਹਿਸਾਸ ਹੋਏਗਾ ਕਿ ਤੁਸੀਂ ਇਸ ਪੰਥ ਦੇ ਨਾਲ ਜਿਹੜਾ ਵੈਰ ਵਿੱਢਿਆ ਆ ਤੁਹਾਨੂੰ ਆਪਣੀ ਸਹੀ ਔਕਾਤ ਦੇ ਵਿੱਚ ਇਹ ਸਿੱਖ ਲੈ ਕੇ ਆਉਣਗੇ। ਸਮਾਂ ਕਿਸੇ ਦਾ ਮਿੱਤ ਨਹੀਂ ਹੁੰਦਾ। ਤੁਹਾਡੇ ਤੋਂ ਪਹਿਲਾਂ ਬੜੇ ਬਾਦਸ਼ਾਹ ਆਏ, ਬੜੇ ਔਰੰਗੇ ਆਏ ਜਿਨ੍ਹਾਂ ਨੂੰ 90 ਸਾਲ ਤੱਕ ਕੋਈ ਹਥਿਆਰ ਨਹੀਂ ਕੱਟ ਸਕਿਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਲਿਖ ਕੇ ਜ਼ਫਰਨਾਮਾ ਉਸ ਔਰੰਗੇ ਨੂੰ ਆਪਣੇ ਪਲੰਗ ਤੋਂ ਉੱਠਣ ਦੀ ਹਿੰਮਤ ਹੀ ਨਾ ਰਹੀ, ਕਿਉਂਕਿ ਚੂਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬਰਦਨ ਬਾ ਸ਼ਮਸ਼ੀਰ ਦਸ। ਇਹ ਉਹ ਖਾਲਸਾ ਜਿਹੜਾ ਤੇਗਾ ਚੋਂ ਪੈਦਾ ਹੋਇਆ, ਇਹ ਉਹ ਖਾਲਸਾ ਜਿਹਨੂੰ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੇ ਤੇਰਾ ਕੀਆ ਮਿੱਠਾ ਲੱਗੈ ਹਰ ਨਾਮ ਪਦਾਰਥ ਨਾਨਕ ਮੰਗੈ। ਇਹ ਧਰੋਕ ਮਾ ਕੇ ਦੱਸ ਦਿੱਤਾ ਕਿ ਤੁਸੀਂ ਕਿਸੇ ਦੇ ਸਕੇ ਨਹੀਂ। ਪਰ ਮੈਂ ਆਪਣੇ ਹਿੰਦੂ ਵੀਰਾਂ ਨੂੰ ਇੱਕ ਬੇਨਤੀ ਕਰਦਾ, ਜਿਸ ਦਿਨ ਇਹ ਹਿੰਦੁਸਤਾਨ ਡਿਕਟੇਟਰਸ਼ਿਪ ਤੇ ਉਤਰੇਗਾ ਗਰੀਬ ਹਿੰਦੂਆਂ ਨੂੰ ਵੀ ਇਹ ਨਸਤੋਂ ਨਬੂਦ ਕਰ ਦੇਵੇਗਾ। ਇਹ ਕਿਸੇ ਦੇ ਸਕੇ ਨਹੀਂ। ਜਿਸ ਕੌਮ ਦੇ ਵਿੱਚ ਇਹਨਾਂ ਨੇ ਆਪਣੇ ਸੰਵਿਧਾਨ ਨੂੰ ਵੀ ਵੰਡੀਆਂ ਪਾ ਕੇ ਰੱਖਿਆ, ਇਹਨਾਂ ਦਾ ਸੰਵਿਧਾਨ ਕਿਸੇ ਨੀਚ ਜਾਤ ਨੂੰ ਆਪਣੇ ਬਰਾਬਰ ਬਿਠਾਉਣ ਦੀ, ਆਪਣੇ ਬਰਾਬਰ ਸੋਭਤ ਦੇ ਵਿੱਚ ਬੈਠਣ ਦੀ ਸ਼ਕਤੀ ਨਹੀਂ ਰੱਖਦਾ। ਇਹ ਗਰੀਬ ਜਾਤਾਂ ਨੂੰ ਕੁਤਲ ਕੇ ਮਸਲ ਕੇ ਖਤਮ ਕਰ ਦੇਣਾ ਚਾਹੁੰਦੇ ਹਨ ਤੇ ਆਪਣੀ ਉੱਚ ਜਾਤੀ ਦਾ ਹੰਕਾਰ ਲੈ ਕੇ ਇਹ ਹਿੰਦੁਸਤਾਨ ਨੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹਨ। ਪਰ ਅਸੀਂ ਦੱਸ ਦਈਏ, ਜਿੰਨੀ ਦੇਰ ਇਸ ਦੁਨੀਆ ਤੇ ਇੱਕ ਵੀ ਸਿੱਖ ਬਚਦਾ, ਪੂਰੀ ਦੁਨੀਆ ਤੇ ਇੱਕ ਵੀ ਸਿੱਖ ਬਚਿਆ, ਤੁਹਾਡੇ ਇਹ ਜਿਹੜੇ ਨਾਕਾਮ ਮਨਸੂਬੇ ਹੈ ਉਹ ਪੂਰੇ ਨਹੀਂ ਹੋਣ ਦੇਣਗੇ। ਦੁਨੀਆ ਦੇ ਵਿੱਚ ਸਿੱਖਾਂ ਦੀਆਂ ਐਗਜ਼ਾਮਪਲਾਂ ਦਿੱਤੀਆਂ ਜਾਂਦੀਆਂ, ਦੁਨੀਆ ਦੇ ਵਿੱਚ ਸਿੱਖਾਂ ਨੂੰ ਸਿੱਖਾਂ ਦੀਆਂ ਕੁਰਬਾਨੀਆਂ ਕਰਕੇ ਯਾਦ ਕੀਤਾ ਜਾਂਦਾ ਤੇ ਸਿੱਖਾਂ ਨੂੰ ਸਿੱਖਾਂ ਦੇ ਕਿਰਦਾਰਾਂ ਕਰਕੇ ਯਾਦ ਕੀਤਾ ਜਾਂਦਾ। ਤੇ ਜੇ ਭਾਈ ਦੀਪ ਸਿੰਘ ਸਿੱਧੂ ਜਿਹਨੂੰ ਤੁਸੀਂ ਸ਼ਹੀਦ ਕੀਤਾ, ਭਾਈ ਹਰਦੀਪ ਸਿੰਘ ਨਿੱਜਰ ਜਿਹਨੂੰ ਤੁਸੀਂ ਸ਼ਹੀਦ ਕੀਤਾ, ਭਾਈ ਪਰਮਜੀਤ ਸਿੰਘ ਪੰਜਵੜ ਜਿਹਨੂੰ ਤੁਸੀਂ ਸ਼ਹੀਦ ਕੀਤਾ, ਮਤਾ ਸੋਚਿਓ ਕਿ ਇਹ ਲਾਈਨਾਂ ਛੋਟੀਆਂ ਹੋਣੀਆਂ, ਇਹ ਲਾਈਨਾਂ ਵੱਡੀਆਂ ਹੋਣੀਆਂ, ਕਿਉਂਕਿ ਸਾਨੂੰ ਸ਼ਹੀਦਾਂ ਨੂੰ ਸਾਨੂੰ ਝੰਜੋੜਾ ਦੇ ਕੇ ਦੁਬਾਰਾ ਫਿਰ ਲੜ ਕੇ ਮਰ ਕੇ ਮਿਟਣ ਕਰਕੇ ਇਸ ਦੁਨੀਆ ਤੇ ਆਪਣੇ ਸਿੱਖਾਂ ਦੀ ਗੱਲ, ਆਪਣੇ ਪੰਜਾਬ ਦੀ ਗੱਲ, ਆਪਣੇ ਪੰਥ ਦੀ ਗੱਲ ਇਦਾਂ ਹੀ ਕਰਦੇ ਰਵਾਂਗੇ। ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਪੈਦਾ ਹੀ ਇਦਾਂ ਕੀਤਾ ਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਇਨ ਗਰੀਬ ਸਿੱਖਣ ਕੋ ਦੂ ਪਾਤਸ਼ਾਹੀ, ਉਹਨੇ ਸਾਨੂੰ ਪਾਤਸ਼ਾਹੀਆਂ ਦਿੱਤੀਆਂ। ਪਰ ਅਸੀਂ ਤੁਹਾਡੇ ਭੁਲੇਖਿਆਂ ਦੇ ਵਿੱਚ ਜੋ 1947 ਵਿੱਚ ਗਲਤੀ ਕੀਤੀ, ਜਦੋਂ ਤੁਸੀਂ ਦਰਬਾਰ ਸਾਹਿਬ ਤੇ ਅਟੈਕ ਕੀਤਾ, ਉਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾ ਵਾਲਿਆਂ ਨੇ ਕੌਮ ਨੂੰ ਨਾਅਰਾ ਦਿੱਤਾ ਸੀ ਕਿ ਜੇ ਇਸ ਹਿੰਦੁਸਤਾਨ ਦੀ ਸਰਕਾਰ ਤੇ ਫੌਜ ਦੇ ਨਾਪਾਕ, ਦੇਖੋ ਤੁਹਾਡੀ ਕਰਤੂਤ, ਤੁਹਾਨੂੰ ਅਸੀਂ ਨਾਪਾਕ ਗਿਣਦੇ ਆ, ਅਸੀਂ ਤੁਹਾਡੀ ਫੌਜ ਨੂੰ ਨਾਪਾਕ ਕਹਿੰਦੇ ਆ। ਸੋ ਉਸ ਨਾਪਾਕ ਫੌਜ ਦੇ ਪੈਰ ਗੁਰੂ ਸਾਹਿਬ ਦੀ ਹਦੂਦ ਅੰਦਰ, ਦਰਬਾਰ ਸਾਹਿਬ ਦੀ ਹਦੂਦ ਅੰਦਰ ਪਏ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਗਈ ਹੈ। ਸੋ ਉਹ ਨੀਂਹ ਨੂੰ ਮਜ਼ਬੂਤ ਕਰਨ ਦੇ ਲਈ ਸਾਡੇ ਸਿਰ, ਸਾਡੀਆਂ ਸ਼ਹਾਦਤਾਂ ਦਿਨ ਬਰ ਦਿਨ ਵਧਣ ਗਈਆਂ, ਇਹ ਕਦੇ ਘਟਣੀਆਂ ਨਹੀਂ। ਸੋ ਆਪਣੇ ਸਿਧਾਂਤ ਨੂੰ, ਆਪਣੇ ਸੰਵਿਧਾਨ ਨੂੰ ਲਾਗੂ ਕਰੋ ਤੇ ਸ਼ਰਮ ਕਰੋ ਜਿਨ੍ਹਾਂ ਨੇ ਤੁਹਾਨੂੰ ਇਸ ਜੋਗੇ ਕੀਤਾ। ਨਹੀਂ ਤਾਂ ਤੁਸੀਂ ਕਦੇ ਵੀ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਆਪਣੀਆਂ ਇੱਜ਼ਤਾਂ ਨਾ ਬਚਾ ਸਕਦੇ, ਜੇ ਸਿੱਖ ਤੁਹਾਡੀਆਂ ਟਕੇ ਟਕੇ ਦੇ ਵਿੱਚ ਦੀਆਂ ਹਿੰਦੂ ਕੁੜੀਆਂ ਨੂੰ ਨਾ ਬਚਾਉਂਦੇ। ਕਿਉਂਕਿ ਸਿੱਖਾਂ ਦੇ ਕੋਲ ਜੋ ਸਿਧਾਂਤ ਹੈ ਉਹ ਹੈ ਸਗਲੀ ਧਰਤੀ ਦੇ ਉੱਤੇ, ਉਹ ਬ੍ਰਹਿਮੰਡ ਦੇ ਵਿੱਚ
ਜੋ ਖਾਲਸਾ ਰਾਜ ਦੀ ਅਸੀਂ ਗੱਲ ਕਰਦੇ ਹਾਂ, ਜੋ ਬੇਗਮਪੁਰਾ ਸ਼ਹਿਰ ਕੋ ਨਾਉ, ਅਸੀਂ ਕਿਸੇ ਨੂੰ ਉਹਦੀ ਜਾਤ ਕਰਕੇ ਸਤਿਕਾਰ ਨਹੀਂ ਦਿੰਦੇ, ਅਸੀਂ ਹਰ ਕਿਸੇ ਨੂੰ ਉਸ ਦੇ ਕਿਰਦਾਰ ਕਰਕੇ ਸਤਿਕਾਰ ਦਿੰਦੇ ਹਾਂ। ਸਾਡੇ ਵਿੱਚ ਬਹੁਤ ਹਿੰਦੂ ਲੋਕ ਹਨ ਜਿਨ੍ਹਾਂ ਨੇ ਸਮੇਂ-ਸਮੇਂ ਸਿੱਖਾਂ ਦੇ ਨਾਲ ਬਹੁਤ ਵਧੀਆ ਨੀਤੀ ਅਪਣਾਈ, ਬਹੁਤ ਕੁਰਬਾਨੀਆਂ ਕੀਤੀਆਂ। ਸੋ ਉਹਨਾਂ ਹਿੰਦੂਆਂ ਨਾਲ ਸਾਡਾ ਕੋਈ ਵੈਰ ਨਹੀਂ, ਸਾਡਾ ਵੈਰ ਖਾਲਿਸਤਾਨ ਜਿੰਦਾਬਾਦ ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੇਵਲ ਤੇ ਕੇਵਲ ਅਤਿਆਚਾਰ ਤੇ ਜਿਹੜੇ ਜੁਰਮਾਨੇ ਇਸ ਧਰਤੀ ਦੇ ਉੱਤੇ ਵਸਦੇ ਲੋਕਾਂ ਦੇ ਨਾਲ ਧੱਕੇਸ਼ਾਹੀ ਕਰਨਗੇ, ਡਿਕਟੇਟਰ ਬਣਨਗੇ, ਖਾਲਸਾ ਹਮੇਸ਼ਾ ਉਹਨਾਂ ਤੋਂ ਬਦਲੇ ਲਵੇਗਾ। ਜਿੱਦਾਂ ਪਿਛਲੇ ਇਤਿਹਾਸ ਦੇ ਵਿੱਚ ਈਵਨ ਕਿ ਤੁਸੀਂ ਜਿਹੜਾ ਸਾਡਾ ਮੌਜੂਦਾ ਇਤਿਹਾਸ ਹੈ ਉਹਨੂੰ ਵੀ ਪੜ੍ਹ ਕੇ ਦੇਖਿਓ, ਕਿਉਂਕਿ ਤੁਸੀਂ ਪੁਰਾਤਨ ਇਤਿਹਾਸ ਤਾਂ ਪੜ੍ਹਿਆ ਹੀ ਨਹੀਂ। ਜੇ ਤੁਸੀਂ ਪੜ੍ਹਿਆ ਹੁੰਦਾ ਤੇ ਤੁਸੀਂ ਸਿੱਖਾਂ ਦੇ ਨਾਲ ਇਦਾਂ ਦੇ ਧੋਖੇ ਨਹੀਂ ਕਰਨੇ ਸੀ। ਸਿੱਖਾਂ ਦੇ ਨਾਲ ਕੀਤੀਆਂ ਤੁਹਾਡੀਆਂ ਦੁਸ਼ਵਾਰੀਆਂ ਤੁਹਾਨੂੰ ਇੱਕ ਦਿਨ ਉੱਥੇ ਖੜਾ ਕਰਨਗੀਆਂ ਜਿੱਥੇ ਤੁਹਾਨੂੰ ਮੰਗਿਆ ਭੀਖ ਵੀ ਨਹੀਂ ਮਿਲਣੀ। ਸੋ ਆਓ, ਸਮਾਂ ਬਹੁਤ ਹੋ ਗਿਆ ਤੁਹਾਡੇ ਇਹ ਹਰ ਸਾਲ ਜਦੋਂ ਵੀ ਸਾਨੂੰ ਮੌਕਾ ਮਿਲਦਾ ਸੀ ਤੁਹਾਨੂੰ ਲਾਹਨਤਾਂ ਪਾਉਣ ਲਈ ਪਹੁੰਚਦੇ ਆ ਤੇ ਪਹੁੰਚਦੇ ਰਵਾਂਗੇ। ਪੂਰੀ ਦੁਨੀਆ ਦੇ ਵਿੱਚ ਸਿੱਖ ਫਾਰ ਜਸਟਿਸ ਲੱਖ ਬੰਦਾ UNO ਦੇ ਵਿੱਚ ਇਹ ਗੱਲ ਪ੍ਰੂਵ ਕਰਦਾ ਆ ਕਿ ਸਿੱਖ ਕੋਈ ਗਿਣਤੀ ਦੇ 5 7 10 ਸਿੰਘ ਨਹੀਂ ਜਿਹੜੇ ਅੱਜ ਤੱਕ ਤੁਸੀਂ ਲੋਕਾਂ ਨੂੰ ਕਹਿੰਦੇ ਰਹੇ ਕਿ 10 ਖਾਲਿਸਤਾਨੀ ਹਨ। ਇਹ ਹਰ ਸਿੱਖ ਜੋ ਸਿੱਖਾਂ ਦੇ ਘਰੇ ਜਨਮਿਆ ਉਹ ਖਾਲਿਸਤਾਨੀ ਹੈ। ਪਤਾ ਨਹੀਂ ਕਿੰਨੇ ਹਿੰਦੂ ਵੀਰ ਇਸ ਅੰਮ੍ਰਿਤ ਨੂੰ ਛਕ ਕੇ ਸਾਡੇ ਨਾਲ ਸ਼ਹਾਦਤਾਂ ਪ੍ਰਾਪਤ ਕੀਤੀਆਂ। ਸੋ ਸਮਾਂ ਬੜਾ ਬਲਵਾਨ ਹੈ, ਰਹੇ ਵਾਸਤੇ ਘੱਟ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਇਹ ਠਹਿਰਨ ਜਾਂਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਸੋ ਅਜੇ ਵੀ ਸਮਾਂ ਆ, ਆਪਣੀ ਸ਼ਰਮ ਕਰੋ ਔਰ ਆਪਣੇ ਸੰਵਿਧਾਨ ਨੂੰ ਇੰਨਾ ਨੀਚੇ ਨਾ ਲੈ ਕੇ ਆਓ ਕਿ ਹਰ ਬੰਦਾ ਤੁਹਾਡੇ ਸੰਵਿਧਾਨ ਤੇ, ਤੁਹਾਡੇ ਕਾਨੂੰਨ ਤੇ, ਤੁਹਾਡੀਆਂ ਕੋਰਟਾਂ ਤੇ, ਤੁਹਾਡੀਆਂ ਕਚਹਿਰੀਆਂ ਤੇ, ਤੁਹਾਡੇ ਇਨਸਾਫ ਖਾਨਿਆਂ ਤੇ ਉਂਗਲੀਆਂ ਕਰਨ। ਸੋ ਆਓ, ਸਮਾਂ ਫਿਰ ਵੀ ਬਲਵਾਨ ਹੈ। ਆਪਣੇ ਆਪ ਨੂੰ ਉਸ ਗੁਰੂ ਦੇ ਦਰ ਤੇ ਜਾ ਕੇ ਨਤਮਸਤਕ ਹੋ ਕੇ ਮਾਫੀਆਂ ਮੰਗ ਕੇ ਤੁਸੀਂ ਸਿੱਖਾਂ ਦੇ ਨਾਲ ਇਨਸਾਫ ਕਰੋ, ਨਹੀਂ ਤੇ ਆਉਣ ਵਾਲਾ ਸਮਾਂ ਸਿੱਖ ਤੁਹਾਡੇ ਤੋਂ ਇਨਸਾਫ ਆਪ ਲੈਣਗੇ। ਆਓ ਸਾਰੇ। ਇਸ ਤੋਂ ਬਾਅਦ ਭਾਈ ਚਰਨਜੀਤ ਸਿੰਘ ਜੀ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੁਸਤਾਨ ਦੀ ਹਕੂਮਤ 47 ਤੋਂ ਲੈ ਕੇ ਅੱਜ ਤੱਕ ਜੋ ਸਿੱਖਾਂ ਦੇ ਨਾਲ ਦੂਜੇ ਦਰਜੇ ਦੇ ਸ਼ਹਿਰੀ ਦਾ ਜ਼ੁਲਮ ਕਰ ਰਹੀ ਆ, ਇਹ ਆਪਣਾ ਹੀ ਕਾਨੂੰਨ ਨੂੰ ਨਹੀਂ ਮੰਨਦੇ ਹੈਗੇ। ਉੱਥੇ ਕੋਈ ਡੈਮੋਕ੍ਰੇਸੀ ਨਹੀਂ, ਡਿਕਟੇਟਰਸ਼ਿਪ ਆ। ਜਿਸ ਤਰ੍ਹਾਂ ਤੁਸੀਂ 47 ਤੋਂ ਲੈ ਕੇ ਅੱਜ ਤੱਕ ਦੇਖਦੇ ਆ ਸਿੱਖਾਂ ਨਾਲ ਧੱਕਾ ਹੁੰਦਾ ਆ। ਜੋ ਸਿੱਖ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦੇ ਹਨ, ਜੇ ਅਸੀਂ ਭਾਈ ਜਸਵੰਤ ਸਿੰਘ ਖਾਲੜਾ ਦੀ ਗੱਲ ਕਰੀਏ, ਉਹਨਾਂ ਨੇ ਕਲਮ ਚੱਕੀ ਸੀ, ਕੋਈ ਅੱਤਵਾਦੀ ਨਹੀਂ ਸੀ। ਉਹਨਾਂ ਨੂੰ ਦੱਸਿਆ ਸੀ ਪੰਜਾਬ ਦੀ ਹਕੂਮਤ ਨੂੰ ਤੇ ਸੈਂਟਰ ਦੀ ਹਕੂਮਤ ਨੂੰ, ਤੁਸੀਂ ਸਿੱਖਾਂ ਦੇ ਨਿਆਣੇ ਜੋ ਸਿਰ ਤੇ ਜਿਹਨਾਂ ਦੇ ਪੱਗ ਬੰਨੀ ਇਹਨਾਂ ਨੂੰ ਚੱਕ ਚੱਕ ਕੇ ਜੋ ਕਿ ਝੂਠੇ ਮੁਕਾਬਲੇ ਬਣਾ ਕੇ ਨਹਿਰਾਂ 'ਚ ਸੱਟ ਦਿੱਤਾ ਤੇ ਮਾਪਿਆਂ ਨੂੰ ਲਾਸ਼ਾਂ ਵੀ ਨਹੀਂ ਮਿਲੀਆਂ। ਤੇ ਆਖਰ ਜਦੋਂ ਉਹ ਸੱਚ ਲੋਕਾਂ ਦੇ ਸਾਹਮਣੇ ਆਇਆ ਤੇ ਹਿੰਦੁਸਤਾਨ ਦੀ ਹਕੂਮਤ ਤੋਂ ਸੱਚ ਉਹ ਜਿਹੜਾ ਬਰਦਾਸ਼ਤ ਨਹੀਂ ਹੋਇਆ ਤੇ ਖਾਲੜਾ ਸਾਹਿਬ ਨੂੰ ਵੀ ਦਿਨ ਦਿਹਾੜੇ ਘਰੋਂ ਚੱਕ ਕੇ ਤਸੀਹੇ ਦੇ ਕੇ ਟੁਕੜੇ ਟੁਕੜੇ ਕਰਕੇ ਨਹਿਰ 'ਚ ਬਹਾਤਾ, ਸ਼ਹੀਦ ਕਰ ਦਿੱਤਾ। ਤੇ ਉਹਨਾਂ ਨੇ ਸਿਰਫ ਕਲਮ ਚੱਕੀ ਸੀ, ਕਿ ਅੱਤਵਾਦੀ ਨਹੀਂ ਸਨ। ਇਸੇ ਤਰ੍ਹਾਂ ਜਥੇਦਾਰ ਗੁਰਦੇਵ ਸਿੰਘ ਕੌਂਕੇ, ਜਿਨ੍ਹਾਂ ਦੀ ਅੱਜ ਤੱਕ ਹਲੇ FIR ਨਹੀਂ ਹੋਈ, ਉਹਨਾਂ ਨੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਸੀ, ਮਾਈਕ ਚੱਕਿਆ ਸੀ। ਉਹ ਕੌਮ ਦੇ ਜਥੇਦਾਰ ਸਨ ਤੇ ਉਹਨਾਂ ਨੂੰ ਵੀ ਚੱਕ ਕੇ ਉਹ ਪੰਥਕ ਸਰਕਾਰ ਨੇ ਹਿੰਦੁਸਤਾਨ ਦੇ ਕਹਿਣੇ ਤੇ ਸ਼ਹੀਦ ਕਰ ਦਿੱਤਾ। ਤੇ ਇਹ ਜਿਹੜੇ ਸਾਡੇ ਸੂਰਵੀਰ ਯੋਧੇ ਆ, ਇਹਨਾਂ ਨੇ ਕਿਸੇ ਨੇ ਕਲਮ ਚੱਕੀ, ਕਿਸੇ ਨੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਔਰ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ। ਇਹ ਇਸ ਗੱਲ ਨੂੰ ਵੀ ਉਹ ਜੁਰਮ ਸਮਝਦੇ ਸੀ, ਇਹਨਾਂ ਦੇ ਅੱਤਵਾਦੀ ਦਾ ਇਨਸਾਫ ਨਹੀਂ ਬਣਿਆ। ਉਸੇ ਹੀ ਲੜੀ ਦੇ ਵਿੱਚ ਸਾਡੇ ਹੋਰ ਸੂਰਵੀਰ ਯੋਧੇ ਜੋ ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ ਜਦੋਂ ਪੰਜਾਬ ਦੇ ਵਿੱਚ
ਏਦਾਂ ਜ਼ੁਲਮ ਹੋ ਰਿਹਾ ਸੀ, ਬੇਅੰਤਾ ਬੁੱਚੜ ਕਰ ਰਿਹਾ ਸੀ ਤੇ ਉਹਨੇ ਬਣਦੇ ਕਰਮਾਂ ਦੀ ਸਜ਼ਾ ਦਿੱਤੀ, ਕਿਉਂਕਿ ਡਿਕਟੇਟਰਸ਼ਿਪ ਸੀ, ਕਿ ਕਾਨੂੰਨ ਨਾਂ ਦੀ ਚੀਜ਼ ਹੀ ਨਹੀਂ ਸੀਗੀ। ਘਰ ਘਰ ਚੱਕ ਕੇ ਮੁੰਡੇ ਮਾਰ ਦਿੱਤੇ ਤੇ ਉਹਨਾਂ ਨੇ ਇਹਨੂੰ ਸਜ਼ਾ ਦਿੱਤੀ ਤੇ ਉਹ ਜੇਲ੍ਹਾਂ 'ਚ ਬੈਠੇ। ਅੱਜ ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ, ਪਰ ਬਾਹਰ ਨਹੀਂ ਆ ਰਿਹਾ। ਬਾਹਰ ਕਿਉਂ ਨਹੀਂ ਆ ਰਿਹਾ? ਹਕੂਮਤ ਕਹਿ ਰਹੀ ਆ ਵੀ ਸਾਡੀ ਈਨ ਮੰਨ ਲਓ ਤਾਂ ਹੀ ਬਾਹਰ ਕੱਢ ਦਿੰਦੇ ਆ, ਕਿਉਂਕਿ ਖਾਲਸਾ ਜਾਂ ਬਾਗੀ ਜਾਂ ਬਾਦਸ਼ਾਹ ਈਨ ਨਹੀਂ ਕਿਸੇ ਦੀ ਮੰਨਦਾ। ਇਹ ਤੁਸੀਂ ਦੇਖਦੇ ਆ ਬੱਬਰ ਖਾਲਸਾ ਦੀ ਲਹਿਰ ਚੱਲੀ ਆ ਪੂਰੇ ਵਰਲਡ ਦੇ ਵਿੱਚ, ਤੇ ਉਹਨਾਂ ਨੇ ਇੱਥੋਂ ਜਾ ਕੇ ਵੀ ਜਥੇਦਾਰ ਤਰਵਿੰਦਰ ਸਿੰਘ ਪਰਮਾਰ, ਜੋ ਕਿ ਇੱਥੇ ਸਾਡੇ ਸਿੰਘ ਖੜੇ ਆ, ਸਰਦਾਰ ਸੰਤੋਖ ਸਿੰਘ ਖੇਲਾ, ਇਹਨਾਂ ਦੇ ਨਜ਼ਦੀਕੀ ਸਾਥੀ ਸਨ, ਉਹਨਾਂ ਨੇ ਜਾ ਕੇ ਤੋਂ ਸ਼ਹੀਦੀਆਂ ਦਿੱਤੀਆਂ। ਫਿਰ ਬੰਬੇ ਤੋਂ ਭਾਈ ਸੰਦੀਪ ਸਿੰਘ ਦੀਪ ਸਿੱਧੂ, ਜੋ ਕੋਵਿਡ ਦੁਆਰਾ ਪੰਜਾਬ ਦੇ ਹੱਕਾਂ ਦੀ ਗੱਲ ਲੱਗਾ, ਪੰਜਾਬ ਦੀ ਧਰਤੀ ਤੇ ਆ ਗਿਆ ਸਾਰਾ ਕੁਝ ਛੱਡ ਕੇ, ਔਰ ਉਹ ਸਮਝ ਚੁੱਕਾ ਸੀਗਾ ਵੀ ਸਿੱਖਾਂ ਨੂੰ ਮਾਰ ਮੁਕਾਉਣ ਲਈ ਬੀਜੇਪੀ ਕਿੱਦਾਂ ਤਤਪਰ ਹੋਈ ਆ, ਤੇ ਉਹਨੇ ਲਗਜ਼ਰੀ ਲਾਈਫ ਛੱਡ ਕੇ ਜੇ ਐਮਪੀ ਜਾਂ ਮੁੱਖ ਮੰਤਰੀ ਵੀ ਬਣਨਾ ਚਾਹੁੰਦਾ ਸੀ, ਉਹ ਬਣ ਸਕਦਾ ਸੀ। ਇੱਕ ਵਰਲਡ ਲੈਵਲ ਦਾ ਵਕੀਲ ਖੜਾ ਛੱਡ ਕੇ ਉਹਦੇ ਅੰਦਰੋਂ ਅਣਖ ਜਾਗ ਗਈ ਵੀ ਭਾਈ ਇਹ ਤਾਂ ਸਾਡੀ ਕੌਮ ਨੂੰ ਮਿਟਾਉਣਾ ਚਾਹੁੰਦੇ ਆ, ਤੇ ਉਸ ਦਾ ਵੀ ਝੂਠਾ ਉਹਨੇ ਕੌਮ ਨੂੰ ਜਾਗਰੂਕ ਕੀਤਾ ਤੇ ਉਸ ਦਾ ਵੀ ਝੂਠਾ ਐਕਸੀਡੈਂਟ ਕਰਾ ਕੇ ਉਹਨੂੰ ਸ਼ਹੀਦ ਕਰ ਦਿੱਤਾ, ਉਹਨੂੰ ਕਤਲ ਕਰ ਦਿੱਤਾ। ਇਹ ਜੋ ਬਾਹਰਲੇ ਮੁਲਕਾਂ 'ਚ ਬੈਠੇ ਜਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਜਥੇਬੰਦੀ ਦੇ ਸਿੰਘ, ਭਾਈ ਅਮਰਤਪਾਲ ਸਿੰਘ ਜਦੋਂ ਦੁਬਈ ਤੋਂ ਜਾ ਕੇ ਉੱਥੇ ਜਾ ਕੇ ਪ੍ਰਚਾਰ ਕੀ ਕੀਤਾ, ਸਿੱਖਾਂ ਦੇ ਪੁੱਤਾਂ ਨੂੰ ਸਿੱਖੀ ਨਾਲ ਜੋੜਿਆ, ਤੇ ਨਾਲ ਦੀ ਨਾਲ ਜੋ ਚਿੱਟੇ ਦਾ ਵਪਾਰ ਹੋ ਰਿਹਾ ਸੀ ਉਹ ਲੀਡਰਾਂ ਦਾ ਜਾਂ ਹਿੰਦੁਸਤਾਨ ਦੀਆਂ ਏਜੰਸੀਆਂ ਦਾ ਘਟਦਾ ਜਾ ਰਿਹਾ ਸੀ, ਜੋ ਮੌਤਾਂ ਹੋ ਰਹੀਆਂ ਸੀ ਉਹ ਬੰਦ ਹੋਈਆਂ ਸੀ, ਤੇ ਹਕੂਮਤ ਨੂੰ ਇਹ ਗੱਲ ਜਿਹੜੀ ਆ ਉਹ ਬਰਦਾਸ਼ਤ ਨਹੀਂ ਹੋਈ ਵੀ ਇਹ ਬੰਦਾ ਜਿਹੜਾ ਇੱਕ 28 ਸਾਲ ਦਾ ਨੌਜਵਾਨ ਬਾਹਰੋਂ ਆ ਕੇ ਇਹ ਕਿੰਨੀ ਪਪੂਲਰ ਹੋ ਗਿਆ ਆ, ਔਰ ਸਿੱਖਾਂ ਦੇ ਬੱਚਿਆਂ ਨੂੰ ਇਹ ਜਾਗਰੂਕ ਕਰ ਰਿਹਾ ਆ ਅਸੀਂ ਆਜ਼ਾਦੀ ਕਿੱਦਾਂ ਲੜਨੀ ਆ। ਤੇ ਹਕੂਮਤ ਨੇ ਉਹੀ ਕੁਝ ਕੀਤਾ ਜੋ ਸਾਡੇ ਅੱਗੇ ਜੁਝਾਰੂਆਂ ਨੇ ਕੀਤਾ, ਚਾਹੇ ਉਹ ਜਸਵੰਤ ਸਿੰਘ ਖਾਲੜਾ ਹੋਣ, ਚਾਹੇ ਗੁਰਦੇਵ ਸਿੰਘ ਕੌਂਕੇ ਹੋਣ, ਚਾਹੇ ਜਥੇਦਾਰ ਜਗਤਾਰ ਸਿੰਘ ਹਵਾਰਾ ਉਹਨਾਂ ਦੇ ਸਾਥੀ ਹੋਣ, ਤੇ ਚਾਹੇ ਦੀਪ ਸਿੰਘ ਸਿੱਧੂ ਹੋਵੇ, ਤੇ ਚਾਹੇ ਅਮਰਤਪਾਲ ਹੋਵੇ। ਹਕੂਮਤ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਕਰਦੀ ਵੀ ਜੋ ਸਿੱਖਾਂ ਦੇ ਹੱਕਾਂ ਦੀ ਗੱਲ ਕਰਦਾ ਆ। ਉੱਥੇ ਡਿਕਟੇਟਰਸ਼ਿਪ, ਉੱਥੇ ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ। ਅੱਜ ਜਿਹੜੇ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਸਿੰਘ ਉੱਥੇ ਭੁੱਖ ਹੜਤਾਲ ਰੱਖੀ ਆ, ਉਹਨਾਂ ਤੇ NSA ਲਾਈ ਆ, ਉਹਨਾਂ ਦਾ ਜ਼ੁਲਮ ਕੀ ਸੀਗਾ? ਉਹਨਾਂ ਦਾ ਇੰਨੇ ਜ਼ੁਲਮ ਸੀਗਾ ਵੀ ਸਿੱਖਾਂ ਨੂੰ, ਸਿੱਖੀ ਦੇ ਬੱਚਿਆਂ ਨੂੰ ਸਿੱਖੀ ਸੁਣਾਉਂਦੇ ਸੀਗੇ, ਇਹ ਤੋਂ ਜ਼ਿਆਦਾ ਉਹਨਾਂ ਦਾ ਕੋਈ ਜ਼ੁਲਮ ਨਹੀਂ ਸੀਗਾ। ਤੋਂ ਜਿਹੜੀ ਸਾਡੀ ਪੰਜਾਬ ਸਰਕਾਰ ਵਾ, ਜਿਹੜੇ ਲੋਕਾਂ ਨੇ ਇੱਥੋਂ ਵੀ ਆਮ ਆਦਮੀ ਨੂੰ ਜਿਹੜੇ ਘਰਾਂ 'ਚ ਬਾੜ ਕੇ ਸਨਮਾਨਿਤ ਕਰਦੇ ਆ, ਤੇ ਕੁਛ ਸਾਡੇ ਇਹ ਗੁਰੂ ਘਰ ਦੇ ਕਮੇਟੀਆਂ ਦੇ ਵੀ ਬੰਦੇ ਆ, ਇਹਨਾਂ ਨੂੰ ਸਨਮਾਨਿਤ ਕਰਦੇ ਇੱਥੇ ਆਇਆ ਨੂੰ। ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਆ ਵੀ ਭਾਈ ਤੁਸੀਂ ਉਹਨਾਂ ਨੂੰ ਪੁੱਛੋ, ਹੁਣ ਉਹ ਸਰਕਾਰ ਦੇ ਵਿੱਚ ਆ ਵੀ ਤੁਸੀਂ ਸਾਡੇ ਗੱਭਰੂ ਨੌਜਵਾਨ ਮੁੰਡੇ ਜਿਹੜੇ ਆ ਆਪਣੇ ਆਪਣੇ ਇਲਾਕਿਆਂ ਦੇ 92 ਤੁਸੀਂ MLA ਆ, ਆਵਾਜ਼ ਕਿਉਂ ਨਹੀਂ ਉਠਾਉਂਦੇ ਉਹਨਾਂ ਬਾਰੇ? ਤੁਹਾਡਾ ਹੱਕ ਬਣਦਾ, ਤੁਸੀਂ ਆਪਣੇ ਇਲਾਕੇ ਦੇ ਜਿਹੜੀ ਆ ਤੁਹਾਡੀ ਲੋਕਾਂ ਨੇ ਵੋਟਾਂ ਪਾਈਆਂ ਪੰਜਾਬ ਦੇ, ਪੰਜਾਬ ਨਾਲ ਖੜਨ ਦਾ ਅੱਜ ਕੋਈ ਨਹੀਂ ਬੋਲ ਰਿਹਾ ਹੈਗਾ। ਸੋ ਸਾਡਾ ਬਾਹਰਲੇ ਸਿੱਖਾਂ ਦਾ ਹਮੇਸ਼ਾ ਇਹੀ ਰਿਹਾ ਆ ਬਈ ਜੋ ਪੰਜਾਬ ਦੇ ਵਿੱਚ ਧਿਰਾਂ ਕੰਮ ਕਰ ਰਹੀਆਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਬਾਸਪਾਲ ਪੰਜਾਬ ਦੇ ਜਾਂ ਹੋਰ ਪੰਥਕ ਧਿਰਾਂ, ਅਸੀਂ ਤਨੋਂ ਮਨੋਂ ਤੁਹਾਨੂੰ ਉਹਨਾਂ ਦਾ ਸਾਥ ਦਿੰਦੇ ਆ। ਜੇ ਰੈਫਰੈਂਡਮ ਦੀ ਗੱਲ ਹੁੰਦੀ ਆ ਦੁਨੀਆ ਭਰ, ਅਸੀਂ ਉਹਦਾ ਵੀ ਸਾਥ ਦਿੰਦੇ ਆ, ਔਰ ਸਾਡਾ ਫਰਜ਼ ਬਣਦਾ ਸਾਥ ਦੇਣ ਦਾ, ਆਵਾਜ਼ ਨੂੰ ਬੁਲੰਦ ਰੱਖਣਾ। ਕਿਉਂਕਿ ਇਹ ਜਿਹੜੀ ਆਵਾਜ਼ ਤੁਸੀਂ ਇੱਥੇ ਆ ਕੇ ਇਹਨਾਂ ਦੇ ਹਾਈ ਕਮਿਸ਼ਨ ਸਾਹਮਣੇ ਇਹ ਆਪਾਂ ਬੁਲੰਦ ਕਰਦੇ ਨਾ ਤਾਂ ਜਰੀ ਨਹੀਂ ਜਾਂਦੀ, ਚਾਹੇ ਆਪਾਂ ਗੁਰੂ ਘਰਾਂ ਦੀਆਂ ਸਟੇਜਾਂ 'ਤੇ ਕਰਦੇ ਆ ਉਹ ਵੀ ਨਾ ਤੋਂ ਜਰੀ ਨਹੀਂ ਜਾਂਦੀ, ਅਸੀਂ ਨਗਰ ਕੀਰਤਨ 'ਚ ਖਾਲਸਾ ਦੇ ਝੰਡੇ ਲਾਉਂਦੇ ਨਾ ਤੋਂ ਜਰੀ ਨਹੀਂ ਜਾਂਦੀ ਹੈਗੀ। ਸੋ ਇਹ ਕਹਿੰਦੇ ਆ ਜੀ ਪੰਜਾਬ ਜਾ ਕੇ ਗੱਲ ਕਰੋ, ਤੁਸੀਂ ਵੀ ਉੱਥੇ ਤੁਹਾਨੂੰ ਫੜ ਕੇ ਜੇਲ੍ਹਾਂ 'ਚ ਛੱਡ ਦਈਏ, ਝੂਠੇ ਕੇਸ ਪਾ ਕੇ, ਬਾਅਦ ਤੁਹਾਡੀ ਬਾਤ ਨਾ ਪੁੱਛੇ। ਅਮਰਤਪਾਲ ਸਿੰਘ ਗਿਆ ਸੀ, ਦੱਸੋ ਕੀ ਕੀਤਾ ਇਹਨਾਂ ਨੇ? ਕੋਈ ਉਹਨਾਂ ਕਤਲ ਕੀਤਾ ਸੀ, ਕੋਈ ਚੋਰੀ ਕੀਤੀ, ਡਕੈਤੀ ਕੀਤੀ, ਕੌਮ ਦੀ ਗੱਲ ਕੀਤੀ ਸੀ, ਕਿਉਂਕਿ ਉੱਥੇ ਕੋਈ ਕਾਨੂੰਨਾਂ ਦੀ ਨੇਮ ਨਹੀਂ, ਡਿਕਟੇਟਰਸ਼ਿਪ ਆ, ਦੁਨੀਆ ਭਰ ਜਾਣ ਚੁੱਕੀ ਹੋਈ ਆ ਕਿਸ ਤਰ੍ਹਾਂ ਇਹਨਾਂ ਨੇ ਸਿੱਖਾਂ ਦੇ ਕਤਲ ਕੀਤੇ। ਇੰਨੀ ਠੰਡ ਦੇ ਵਿੱਚ ਪਹੁੰਚੇ ਹਨ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਅੱਜ ਅਸੀਂ ਆਪਣੇ ਸਿੱਖ ਨੌਜਵਾਨ ਭਾਈ ਅਮਰਤਪਾਲ ਸਿੰਘ ਖਾਲਸਾ ਅਤੇ ਸਾਥੀਆਂ ਦੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਤੇ ਅਣਮਨੁੱਖੀ ਤਸ਼ੱਦਦ ਕੀਤਾ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ, ਉਸ ਦੇ ਵਿਰੋਧ ਵਿੱਚ ਆਪਾਂ ਇੱਥੇ ਇਕੱਤਰ ਹੋਏ ਹਾਂ। ਸੋ ਸਾਡਾ ਇੱਥੇ ਇਕੱਤਰ ਹੋਣ ਦਾ ਮਤਲਬ ਇਹ ਨਹੀਂ ਹੈ
ਕਿ ਅਸੀਂ ਕੋਈ ਭੀਖ ਜਾਂ ਖੈਰਾਤ ਮੰਗ ਰਹੇ ਹਾਂ ਸਰਕਾਰ ਤੋਂ। ਸੋ ਅਸੀਂ ਆਪਣੀ ਜੁਰਤ ਨਾਲ ਆਪਣੇ ਹੱਕ ਇਨਸਾਫ ਲੈਣ ਲਈ ਧੌਣ ਤੇ ਗੋਡਾ ਰੱਖਣ ਲਈ ਅਸੀਂ ਇੱਥੇ ਪਹੁੰਚੇ ਹਾਂ। ਇੱਕ ਸਮਾਂ ਹੁੰਦਾ ਸੀ ਜਦੋਂ ਮੁਗਲ ਸਾਡੇ ਤੇ ਜ਼ਬਰ ਜ਼ੁਲਮ ਕਰਦੇ ਸੀ, ਇਹ ਅਸੀਂ ਕਹਿੰਦੇ ਸੀ ਮੰਨੂ ਸਾਡੀ ਦਾਤਰੀ। ਸੋ ਅੱਜ ਅਸੀਂ ਕਹਾਂਗੇ ਹਿੰਦੂ ਤਵੀ ਹਕੂਮਤ ਸਾਡੀ ਦਾਤਰੀ। ਅਸੀਂ ਹਿੰਦੂ ਤਵੀ ਹਕੂਮਤ ਦੇ ਸੋਏ, ਜਿਉਂ-ਜਿਉਂ ਹਿੰਦੂ ਤਵੀ ਹਕੂਮਤ ਸਾਨੂੰ ਵੱਢਦੀ ਅਸੀਂ ਗੂਣ ਸਵਾਏ ਹੋਏ। ਸੋ ਇੱਕ ਸਮਾਂ ਸੀਗਾ ਕਿ ਜਦੋਂ ਦੁਨੀਆ ਤੇ ਯੂਐਨਓ ਵਰਗੀ ਸੰਸਥਾ, ਰਾਸ਼ਟਰੀ ਸੰਯੁਕਤ ਸੰਗਠਨ ਅਜੇ ਨਹੀਂ ਬਣਿਆ ਸੀ। ਉਹ ਸਮਾਂ ਸੀ ਜਦੋਂ ਸਾਡੇ ਗੁਰੂ ਸਾਹਿਬਾਨਾਂ ਦਾ ਬੰਦ ਕੱਟਿਆ ਗਿਆ, ਚਰਖੜੇ ਤੇ ਚੜੇ ਗਏ, ਆਰਿਆਂ ਨਾਲ ਚਰਾਏ ਗਏ। ਤੇ ਉਹ ਸਮਾਂ ਹੁੰਦਾ ਸੀ ਜਦੋਂ ਰਾਜੇ ਦੇ ਹੁਕਮ ਨੂੰ ਕਾਨੂੰਨ ਮੰਨਿਆ ਜਾਂਦਾ ਸੀ ਤੇ ਰਾਜਾ ਜਿਹਨੂੰ ਚਾਹੇ ਜਦੋਂ ਚਾਹੇ ਉਹਦਾ ਕਤਲ ਕਰ ਦੇਵੇ, ਉਹਨੂੰ ਫਾਂਸੀ ਚਾੜ ਦੇਵੇ ਤੇ ਉਹਨੂੰ ਕੋਈ ਪੁੱਛਣ ਵਾਲਾ ਨਹੀਂ ਸੀਗਾ। ਰਾਸ਼ਟਰੀ ਸੰਯੁਕਤ ਸੰਗਠਨ ਸੰਸਥਾ ਜਿਹੜੀ ਆ ਉਹ ਵੀ ਦੁਨੀਆ ਤੇ ਲਾਗੂ ਹੋ ਗਈ, ਉਹਨਾਂ ਦੇ ਕਾਨੂੰਨ। ਤੇ ਅੱਜ ਜ਼ਿਲ੍ਹਿਆਂ ਦੇ ਵਿੱਚ ਵੀ ਹਿਊਮਨ ਰਾਈਟ ਲਈ ਕਿੰਨੀਆਂ ਜਥੇਬੰਦੀਆਂ ਸੰਸਥਾਵਾਂ ਬਣੀਆਂ ਹਨ। ਹੋਣ ਦੇ ਬਾਵਜੂਦ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਰਗਿਆਂ ਦੇ ਉਹਨਾਂ ਦੇ ਸਾਥੀਆਂ ਦੇ ਕਮਰਿਆਂ ਦੇ ਵਿੱਚ ਕੈਮਰੇ ਲਗਾਏ ਜਾਣ, ਉਹਨਾਂ ਦੇ ਬਾਥਰੂਮਾਂ ਦੇ ਵਿੱਚ ਕੈਮਰੇ ਲਗਾਏ ਜਾਣ। ਉਸ ਦਾ ਕਾਰਨ ਸਿਰਫ ਇਹੀ ਹੈ ਕਿ ਜਦੋਂ ਜਿਹੜੀ ਭਾਰਤੀ ਹਕੂਮਤ ਆ ਪਹਿਲਾਂ ਇਹ ਲਾਲਚ ਦਿੰਦੀ ਹੈ, ਨਹੀਂ ਬਸ ਚਾਹੁੰਦੇ, ਫਿਰ ਇਹ ਉਹਨਾਂ ਨੂੰ ਡਰਾਉਂਦੀ ਆ, ਧਮਕਾਉਂਦੀ ਆ। ਲਾਸਟ ਹੁੰਦਾ ਵੀ ਅਸੀਂ ਕਿਸੇ ਤਰੀਕੇ ਨਾਲ ਇਹਨਾਂ ਨੂੰ ਬਲੈਕਮੇਲ ਕਰੀਏ। ਸੋ ਬਾਥਰੂਮਾਂ 'ਚ ਕੈਮਰੇ ਫਿੱਟ ਕਰਨ ਦਾ ਮਤਲਬ ਸਿਰਫ ਇੱਕੋ ਹੀ ਆ ਕਿ ਉਹਨਾਂ ਦੀ ਅਸੀਂ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰੀਏ। ਸੋ ਜਿਸ ਦੇ ਵਿਰੋਧ ਵਿੱਚ ਆਪਾਂ ਇਕੱਠੇ ਹੋਏ ਆ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਾਡੇ ਵੀਰ ਭੈਣਾਂ, ਬਜ਼ੁਰਗ, ਮਾਤਾਵਾਂ, ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਅਤੇ ਹੋਰ ਬੰਦੀ ਸਿੰਘ ਜਿਨ੍ਹਾਂ ਨੇ ਉੱਥੇ ਮੋਰਚਾ ਲਾਇਆ, ਅਸੀਂ ਵੀ ਆਪਣੇ ਪਰਿਵਾਰਾਂ, ਰਿਸ਼ਤੇਦਾਰਾਂ ਨੂੰ ਫੋਨ ਕਰਕੇ ਉਸ ਦੀ ਸਹਿਯੋਗ ਕਰੀਏ ਤਾਂ ਕਿ ਅਸੀਂ ਜਿੰਨੇ ਵੀ ਸਾਡੇ ਸਿੱਖ ਉੱਥੇ ਭੁੱਖ ਹੜਤਾਲ ਤੇ ਬੈਠੇ ਹਨ ਤੇ ਜਿਨ੍ਹਾਂ ਦੇ ਵਿੱਚੋਂ ਭਾਈ ਬਸੰਤ ਸਿੰਘ ਜਿਨ੍ਹਾਂ ਨੇ ਪਾਣੀ ਦਾ ਵੀ ਤਿਆਗ ਕੀਤਾ ਹੋਇਆ ਹੈ। ਸੋ ਅਸੀਂ ਖਾਦਸਾ ਜ਼ਾਹਰ ਕਰਦੇ ਹਾਂ ਕਿ ਹੋ ਸਕਦਾ ਕਿ ਉਹਨਾਂ ਦੀ ਜਾਨ ਜਿਹੜੀ ਆ ਖਤਮ ਹੋ ਜਾਵੇ, ਜਿਹਦੇ ਕਰਕੇ ਅਸੀਂ ਭਾਰਤੀ ਹਕੂਮਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਜੇਕਰ ਸਾਡੇ ਕਿਸੇ ਵੀ ਸਿੱਖ ਤੇ ਉਸ ਦੀ ਜਾਨ ਚਲੀ ਗਈ, ਇਸ ਦੀ ਜ਼ਿੰਮੇਵਾਰ ਪੰਜਾਬ ਅਤੇ ਭਾਰਤ ਸਰਕਾਰ ਹੋਵੇਗੀ। ਅੱਜ ਤੁਸੀਂ ਦੇਖੋ ਹਰਿਆਣਾ ਸਰਕਾਰ ਪੰਜਾਬ ਦੇ ਵਿੱਚ ਸਾਡੇ ਕਿਸਾਨਾਂ ਤੇ ਗੋਲੀਆਂ ਚਲਾ ਰਹੀ ਹੈ ਔਰ ਪੰਜਾਬ ਦਾ ਮੁੱਖ ਮੰਤਰੀ ਜਿਸ ਦੇ ਹੱਥਾਂ 'ਚ ਚੂੜੀਆਂ ਤੇ ਮੂੰਹ 'ਚ ਘੁੰਗੜੀਆਂ ਪਾਈਆਂ ਹੋਣ, ਉਹ ਇੱਕ ਵਾਰ ਵੀ ਉਹਦੇ ਜ਼ਮਾਨ 'ਚੋਂ ਨਹੀਂ ਨਿਕਲਿਆ ਕਿ ਦੂਸਰੀ ਸਟੇਟ ਦੀ ਜਿਹੜੀ ਪੁਲਿਸ ਆ ਸਾਡੇ ਪੰਜਾਬ ਦੇ ਵਿੱਚ ਐਂਟਰ ਕਿਵੇਂ ਹੋਈ ਆ। ਸੋ ਪੰਜਾਬ ਤੇ ਦਿੱਲੀ ਇਹ ਦੋਵੇਂ ਇਕੱਠੇ ਹਨ ਔਰ ਇਹਨਾਂ ਦੀ ਰਖੇਲ ਬਣ ਕੇ ਉਹ ਵਿਚਰ ਰਿਹਾ ਹੈ ਭਗਵੰਤ ਮਾਨ। ਸੋ ਦੂਸਰੀ ਗੱਲ ਮੈਂ ਦੱਸਣਾ ਚਾਹੁੰਦਾ ਹਾਂ, ਜੇਕਰ ਸਿੱਖ ਕੁਰਬਾਨੀਆਂ ਕਰਕੇ ਇਸ ਹਿੰਦੁਸਤਾਨ ਨੂੰ ਆਜ਼ਾਦ ਨਾ ਕਰਵਾਉਂਦੇ ਤਾਂ ਅੱਜ ਅਮਿਤ ਸ਼ਾਹ, ਨਰਿੰਦਰ ਮੋਦੀ ਔਰ ਜਿੰਨੇ ਵੀ ਕੌਂਸਲਰ ਆ ਤੇ ਇਹਨਾਂ ਨੇ ਅੱਜ ਧੋਤੀਆਂ ਦੀ ਜਗ੍ਹਾ ਸਲਵਾਰਾਂ ਪਾਈਆਂ ਹੋਣੀਆਂ ਸੀ, ਇਹਨਾਂ ਦੇ ਸਿਰਾਂ ਤੇ ਬੋਦੀਆਂ ਜਗ੍ਹਾ ਇਹਨਾਂ ਨੇ ਗੰਜਾ ਕਢਾਈਆਂ ਹੋਣੀਆਂ ਸੀ ਔਰ ਇਹਨਾਂ ਦੀਆਂ ਧੀਆਂ ਭੈਣਾਂ ਨੇ ਸਾੜੀਆਂ ਦੀ ਜਗ੍ਹਾ ਬੋਟਿਆਂ ਵਿੱਚ ਹੋਣਾ ਸੀ ਤੇ ਇਹਨਾਂ ਨੇ ਰਾਮ ਰਾਮ ਕਹਿਣ ਦੀ ਬਜਾਏ ਅੱਲਾ ਅੱਲਾ ਕਰਦੇ ਹੋਣਾ ਸੀਗਾ। ਸੋ ਜਿੰਨੇ ਵੀ ਸਾਡੇ ਵੀਰ ਇੱਥੇ ਪਹੁੰਚੇ ਹਨ, ਸੋ ਸਮਾਂ ਬਹੁਤ ਘੱਟ ਹੋਣ ਕਰਕੇ ਮੈਂ ਇੱਥੇ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਟ੍ਰੇਲੀਆ, ਨਿਊਜ਼ੀਲੈਂਡ, ਯੂਰਪ ਸਾਰਾ, ਇੰਗਲੈਂਡ, ਸਾਰੀਆਂ ਦੁਨੀਆ ਦੀਆਂ ਸੁਪਰ ਪਾਵਰ ਤੁਹਾਡੇ ਨਾਲ ਆ ਕੇ ਖੜੀਆਂ। ਨੇਟੋ ਨੇ ਦੁਬਾਰਾ ਖਾਲਿਸਤਾਨ ਦਾ ਨਕਸ਼ਾ ਰਿਲੀਜ਼ ਕਰ ਦਿੱਤਾ ਹੈ। ਖਾਲਸਾ ਜੀ ਹੁਣ ਸਾਡੇ ਹੱਥ ਵਸ ਹੈ, ਅਸੀਂ ਕੀ ਕਰਨਾ ਹੈ। ਸਾਡਾ ਫਰਜ਼ ਬਣਦਾ ਜਿਸ ਵੀ ਤਰੀਕੇ ਨਾਲ ਕੋਈ ਵੀ ਜਥੇਬੰਦੀ ਖਾਲਿਸਤਾਨ ਦੀ ਮੁਹਿੰਮ ਵਿੱਚ ਆਪਣਾ ਹਿੱਸਾ ਪਾਉਂਦੀ ਹੈ, ਯੋਗਦਾਨ ਪਾਉਂਦੀ ਹੈ, ਅਸੀਂ ਉਹਦਾ ਸਹਿਯੋਗ ਦਈਏ। ਸਾਰੀਆਂ ਜਥੇਬੰਦੀਆਂ ਜੋ ਖਾਲਿਸਤਾਨ ਲਈ ਲੜ ਰਹੀਆਂ ਉਹ ਸਾਡੀਆਂ ਨੇ। ਹਰ ਇੱਕ ਜਥੇਬੰਦੀ ਆਪਣੇ ਤਰੀਕੇ ਨਾਲ ਆਪਣੀ ਸੇਵਾ ਵਿੱਚ ਯੋਗਦਾਨ ਪਾ ਰਹੀ ਆ। ਕਿਸੇ ਦੀਆਂ ਲੱਤਾਂ ਨਾ ਖਿੱਚੋ, ਉਹ ਦਿਨ ਦੂਰ ਨਹੀਂ ਜਦੋਂ ਖਾਲਿਸਤਾਨ ਆਜ਼ਾਦ ਹੋ ਜਾਣਾ। ਖਾਲਸਾ ਜੀ ਇਕਮੁੱਠ ਹੋ ਕੇ ਅੱਜ ਚੱਲ ਰਹੇ ਰੈਫਰੈਂਡਮ ਦੇ ਵਿੱਚ ਆਪਣਾ ਯੋਗਦਾਨ ਪਾਈਏ। ਅਮਰੀਕਾ ਦੇ ਵਿੱਚ 30 ਮਾਰਚ ਨੂੰ ਵੋਟਾਂ ਪੈਣੀਆਂ ਨੇ, ਉੱਥੇ ਆਪਾਂ ਵੱਧ ਤੋਂ ਵੱਧ ਦਸੀਏ ਤੇ ਲੋਕਾਂ ਨੂੰ ਅਵੇਅਰਨੈਸ ਕਰੀਏ, ਆਪਣੇ ਮਿੱਤਰਾਂ ਰਿਸ਼ਤੇਦਾਰਾਂ ਨੂੰ ਦਸੀਏ ਵੀ ਵੱਧ ਤੋਂ ਵੱਧ ਵੋਟਾਂ ਵਿੱਚ ਹਿੱਸਾ ਪਾਓ। ਉਹ ਤੋਂ ਬਾਅਦ ਅਲਬਰਟਾ ਵਿੱਚ, ਉਹ ਤੋਂ ਬਾਅਦ ਕਿਵਕ ਦੇ ਵਿੱਚ ਵੋਟਾਂ ਪੈਣੀਆਂ,
ਉਹਦੇ ਕਿਵੇਂ ਦੇ ਮੌਂਟਰੀਅਲ ਵਿੱਚ ਵੋਟਾਂ ਪੈਣਗੀਆਂ, ਆਪਾਂ ਸਾਰਿਆਂ ਨੇ ਵੱਧ ਚੜ ਕੇ ਉੱਥੇ ਹਿੱਸਾ ਲੈਣਾ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਕਮੁੱਠ ਹੋ ਕੇ ਉਸ ਚੱਲ ਰਹੇ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾਈਏ। ਮੈਂ ਕਹਾਂਗਾ ਕਿ ਇਹਨਾਂ ਨੇ ਕਿੰਨੇ ਸਿੰਘ ਸ਼ਹੀਦ ਕੀਤੇ ਨੇ, ਖਾਲਸਾ ਜੀ ਸਾਡੇ ਸਿੰਘ ਸ਼ਹੀਦ ਕੀਤਿਆਂ ਨਹੀਂ ਮੁੱਕਣੇ। ਅਸੀਂ ਉਹਨਾਂ ਚਿਰ ਤੱਕ ਜੰਗ ਨੂੰ ਜਾਰੀ ਰੱਖਣਾ ਜਿੰਨਾ ਚਿਰ ਤੱਕ ਖਾਲਿਸਤਾਨ ਆਜ਼ਾਦ ਨਹੀਂ ਹੋ ਜਾਂਦਾ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਮੈਂ ਨਾਲ ਦੀ ਨਾਲ ਇੱਕ ਗੱਲ ਹੋਰ ਕਹਿ ਦੇਣੀ ਚਾਹੁੰਦਾ ਕਿ ਰਾਤ ਨੂੰ USM ਮੀਡੀਆ ਜੋ ਚੱਲਦਾ ਹੈ ਨਾ, ਉਹ ਬਹੁਤ ਵਧੀਆ ਜਾਣਕਾਰੀ ਦਿੰਦਾ ਹੈ। ਉਹ ਜ਼ਰੂਰ ਦੇਖਿਆ ਕਰੋ, ਸੁਣਿਆ ਕਰੋ। ਐਵਰੀ ਡੇ ਜੋ ਵੀ ਅਪਡੇਟ ਹੁੰਦੀ ਆ ਉੱਤੇ ਉਹ ਦੱਸਿਆ ਕਰਦੇ ਨੇ। ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ। ਮੈਂ ਭਾਈ ਚਤਰ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ 2 ਮਿੰਟ ਵਾਸਤੇ ਉਹ ਆਉਣ ਤੇ ਉਹ ਤੋਂ ਬਾਅਦ ਆਪਾਂ ਸਮਾਪਤੀ ਵੱਲ ਨੂੰ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਰਾਜ ਚਲੇਗਾ, ਖਾਲਸਾ ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਅਸਲੀ ਕਾਰੇ ਸ਼ਹੀਦ ਕੀਤਾ। ਉਸ ਤੋਂ ਬਾਅਦ ਹੋਰ ਸਿੰਘਾਂ ਨੂੰ ਵੀ ਇਹਨਾਂ ਨੇ ਸ਼ਹੀਦ ਕਰਨ ਦੀ ਕੋਸ਼ਿਸ਼ ਕੀਤੀ ਹੈ ਜੋ ਫੜੇ ਗਏ ਆ। ਤੋ ਇਹ ਦੁਨੀਆ ਭਰ ਦੇ ਵਿੱਚ ਇਸ ਵੇਲੇ ਹਿੰਦੁਸਤਾਨ ਨੰਗਾ ਹੋ ਚੁੱਕਿਆ। ਉਹ ਦਿਨ ਦੂਰ ਨਹੀਂ ਜਦੋਂ ਹਿੰਦੁਸਤਾਨ ਦੇ ਕਈ ਟੁਕੜੇ ਹੋਣੇ ਆ। ਤੋ ਖਾਲਸਾ ਜੀ ਆਪਾਂ ਇਸੇ ਤਰ੍ਹਾਂ ਹੀ ਸਿੰਘਾਂ ਦੀ ਆਵਾਜ਼ ਨੂੰ ਬਾਹਰਲੇ ਮੁਲਕਾਂ 'ਚ ਬੁਲੰਦ ਕਰਦੇ ਰਹਿਣਾ ਤੇ ਏਦਾਂ ਹੀ ਆਪਾਂ ਸਾਥ ਦੇਣਾ ਆ। ਅੱਜ ਜਿੰਨੀਆਂ ਵੀ ਸੰਗਤਾਂ ਵੱਧ ਚੜ ਕੇ ਇੱਥੇ ਆਈਆਂ ਠੰਡ ਦੇ ਵਿੱਚ ਵੀ, ਕਿਉਂਕਿ ਜਜ਼ਬਾ ਹੁੰਦਾ ਆ, ਕੋਈ ਬਿਮਾਰ ਵੀ ਆ ਜਾਂ ਕਿਸੇ ਨੇ ਵੀ ਕੰਮ ਵੀ ਆ, ਪਰ ਜਦੋਂ ਅਸੀਂ ਦੇਖੀਦਾ ਵੀ ਸਾਡੇ ਸਿੰਘ ਭੁੱਖਣ ਪਾਣੇ 25-25 30 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਆ ਜਾਂ ਅੱਜ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਦੇ ਮਾਪੇ ਸੜਕਾਂ ਤੇ ਰੌਂਦੇ ਆ। ਸੋ ਇਸ ਚੀਜ਼ ਨੂੰ ਦੇਖ ਕੇ ਬੰਦਿਆਂ ਦੇ ਅੰਦਰ ਜਜ਼ਬਾ ਹੁੰਦਾ ਆ ਤੇ ਉਹ ਆਉਂਦੇ ਆ। ਸੋ ਇਹ ਜਜ਼ਬਾ ਹੀ ਸਿੱਖ ਕੌਮ ਨੂੰ ਅੱਜ ਤੱਕ ਦੁਨੀਆ ਦੇ ਨਕਸ਼ੇ ਤੋਂ ਜਿਹਦਾ ਰੱਖਿਆ ਆ ਔਰ ਦੁਸ਼ਮਣ ਨੂੰ ਇਹ ਜਜ਼ਬਾ ਜਿਹੜਾ ਦੁਸ਼ਮਣ ਸਾਡਾ ਭੰਨ ਨਹੀਂ ਸਕਿਆ। ਖਾਲਿਸਤਾਨ, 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 Okay, good, ਖਾਲਿਸਤਾਨ, ਖਾਲਿਸਤਾਨ, good. ਖਾਲਿਸਤਾਨ। Whenever we do any demonstrations, everything has to remain on that side. For now, I'm trying to keep people off the road. As you can see, it's very busy. We're trying to get people here to help out. ਬਗੈਰਤਾਂ ਦੇ ਦਰਾਂ ਮੋਰੇ ਆ ਕੇ ਫੇਰ ਗੜਗੜਾਈਏ ਕਿ ਸਾਨੂੰ ਸਾਡੇ ਹੱਕ ਦੇ ਦਿਓ। ਸਾਡੀਆਂ ਸਾਰੀਆਂ ਬਿਮਾਰੀਆਂ ਜਿਹੜੀਆਂ ਪੰਥ ਨੂੰ ਚੁੰਮੜੀਆਂ ਉਹਦਾ ਇੱਕੋ ਹੀ ਇਲਾਜ ਆ, ਉਹ ਆ ਆਜ਼ਾਦੀ। ਕੌਮੀ ਕਰ ਖਾਲਿਸਤਾਨ ਦੀ ਆਜ਼ਾਦੀ, ਜਿਹਦਾ ਨਾਂ ਅਸੀਂ ਨਹੀਂ ਰੱਖਿਆ ਤੇ ਨਾ ਕੋਈ ਇਹ ਸਮਝੇ ਕਿ ਇਹਦਾ ਨਾਂ ਕੋਈ ਚੇਂਜ ਕਰ ਸਕਦਾ। ਇਹ ਜਿਹੜਾ ਖਾਲਿਸਤਾਨ ਨਾਂ ਹੈ ਇਹ ਰੱਖਿਆ ਉਹਨਾਂ ਸਿੰਘਾਂ ਨੇ, 2 ਲੱਖ ਤੋਂ ਵੱਧ ਜਿਹੜੇ ਸਿੰਘ ਸਿੰਘਣੀਆਂ ਨੇ ਆਪਣੇ ਸਿਰਾਂ ਦੇ ਜਿਹੜੇ ਠੀਕਰੇ ਆ ਇਸ ਗੰਦੀ ਸਰਕਾਰ ਦੇ ਸਿਰ ਤੇ ਭੰਨੇ ਆ। ਇਹ ਜਿਹੜਾ ਨਾਂ ਰੱਖਿਆ ਉਹਨਾਂ ਸ਼ੂਰਵੀਰ ਯੋਧਿਆਂ ਨੇ, ਜਿਨ੍ਹਾਂ ਨੇ ਇਹ ਕਿਹਾ ਸੀ ਕਿ ਖਾਲਸਾ ਜੀ ਅਸੀਂ ਹਿੰਦੁਸਤਾਨ ਦੇ ਨਾਲ ਰਹਿਣਾ ਚਾਹੁੰਦੇ ਆ ਪਰ ਬਰਾਬਰ ਦੇ ਸ਼ਹਿਰੀ ਬਣ ਕੇ। ਜੇ ਸਾਨੂੰ 2 ਨੰਬਰ ਦੇ ਸ਼ਹਿਰੀ ਬਣਾ ਕੇ ਇਹਨਾਂ ਨੇ ਰੱਖਣਾ ਤੇ ਅਸੀਂ 47 ਵਾਲੀ ਗਲਤੀ ਨਹੀਂ ਕਰਦੇ। ਜੇ ਸਾਨੂੰ ਇਹਨਾਂ ਨੇ ਖਾਲਿਸਤਾਨ ਦੇਣਾ ਤਾਂ ਅਸੀਂ ਜ਼ਰੂਰ ਲਵਾਂਗੇ, ਪਰ ਜੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਉੱਤੇ ਇਸ ਗੰਦੀ ਹਕੂਮਤ ਦੇ ਨਾਪਾਕ ਪੈਰ ਪਏ ਤੇ ਖਾਲਸਾ ਜੀ ਖਾਲਿਸਤਾਨ ਦੀ ਨਹੀਂ ਰੱਖੀ ਜਾਏਗੀ ਤੇ ਇਹਨਾਂ ਦੇ ਨਾਪਾਕ ਪੈਰ ਜਿਹੜੇ 1 ਜੂਨ 1984 ਨੂੰ ਪਏ, 3 ਤਰੀਕ ਨੂੰ ਜਦੋਂ ਇਹਨਾਂ ਨੇ ਗੋਲੀ ਖੋਲੀ, 2 ਤਰੀਕ ਨੂੰ, ਤੇ ਸੰਤਾਂ ਦੇ ਇਹ ਆਖਰੀ ਲਫ਼ਜ਼ ਸੀ ਕਿ ਖਾਲਸਾ ਜੀ ਹੁਣ ਇਹਨਾਂ ਦੇ ਨਾਲ ਅਸੀਂ ਨਹੀਂ ਰਹਿ ਸਕਦੇ। ਇਹ ਮਤ ਸਮਝੋ ਕਿ ਅਸੀਂ ਕਿਸੇ ਦੇਸ਼ ਨੂੰ ਤੋੜ ਕੇ ਆਪਣੀ ਆਜ਼ਾਦੀ ਲੈਣਾ ਚਾਹੁੰਦੇ ਆ, ਨਹੀਂ, ਅਸੀਂ ਛਡਾਉਣਾ ਚਾਹੁੰਦੇ ਆ ਉਸ ਮੁਲਕ ਨੂੰ ਜਿਸ ਦੇ ਉੱਤੇ ਇਹਨਾਂ ਨੇ ਬਦਨੀਤੀ ਦੇ ਨਾਲ ਕਬਜ਼ਾ ਕੀਤਾ ਹੋਇਆ। ਸਾਨੂੰ ਮਾਣ ਆ ਉਸ ਪੰਜਾਬ ਤੇ, ਉਹਦੇ ਮਾਲਕ ਇੱਥੇ ਖੜੇ ਆ। ਇਹ ਨਾ ਸਮਝਿਓ ਕਿ ਪ੍ਰੋਟੈਸਟ ਕਰਨ ਆਏ ਆ, ਇਹ ਗਰੀਬ ਲੋਕ ਆ, ਇਹਨਾਂ ਨੂੰ ਪੇਪਰ ਚਾਹੀਦੇ ਨਹੀਂ। ਅਸੀਂ ਉਸ ਪੰਜਾਬ ਦੀ ਵੰਗਾਰ ਲੈ ਕੇ ਆਏ ਆ ਜਿਹਦੀਆਂ ਹੱਦਾਂ ਦਿੱਲੀ ਤੋਂ ਲੈ ਕੇ ਦਰਾਏ ਖੈਬਰ ਤੱਕ ਜਿਹੜੀਆਂ ਪਹੁੰਚੀਆਂ ਹੋਈਆਂ ਸੀ। ਅਸੀਂ ਉਸ ਖਿੱਤੇ ਦੇ ਮਾਲਕ ਆ ਜਿਹਦੀ ਕਰੰਸੀ
ਮਹਾਰਾਜਾ ਰਣਜੀਤ ਸਿੰਘ ਦੇ ਨਾਂ ਦੇ ਉੱਤੇ ਜਿਹੜਾ ਰਾਜ ਚੱਲ ਰਿਹਾ ਸੀ ਸਰਕਾਰੇ ਖਾਲਸਾ, ਉਹਦਾ 1 ਰੁਪਈਆ ਅਮਰੀਕਾ ਦੇ 17 ਡਾਲਰਾਂ ਦੇ ਬਰਾਬਰ ਸੀ। ਅਸੀਂ ਉਸ ਸਲਤਨਤ ਦੇ ਮਾਲਕ ਖੜੇ ਆ। ਅਸੀਂ ਇੱਥੇ ਤਾਂ ਖੜੇ ਆ ਕਿਉਂਕਿ ਤੁਹਾਡੇ ਮਕਾਰੀ ਭਰੇ ਵਾਅਦਿਆਂ ਨੇ ਸਾਨੂੰ ਧੋਖਾ ਦਿੱਤਾ ਤੇ ਸਾਡਾ ਜਿਹੜਾ ਹੱਸਦਾ ਵਸਦਾ ਰਾਜ ਹੈ ਉਹਨੂੰ ਖੋਹ ਕੇ ਸਾਨੂੰ ਘਸਿਆਰੇ ਬਣਾ ਦਿੱਤਾ। ਪਰ ਅਸੀਂ ਜ਼ਿਆਦਾ ਦੇਰ ਤੁਹਾਡੀ ਇਹ ਜਿਹੜੇ ਜ਼ਾਲਮ ਮਨਸੂਬੇ ਨੇ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ। ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਪੰਜਾਬ ਦੇ ਵਿੱਚ, ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਹਿੰਦੁਸਤਾਨ ਦੇ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਲਗਾਤਾਰਤਾ ਦੇ ਨਾਲ ਚੱਲ ਰਹੀ ਹੈ। ਉਹਦੇ ਚੱਲਦਿਆਂ ਜਿਹੜੀ ਇੰਟਰਨੈਸ਼ਨਲ ਹਮਾਇਤ ਸਾਨੂੰ ਮਿਲੀ ਹੈ ਉਹਦੇ ਨਾਲ ਤੇ ਨਾਲ ਜਿਹੜੀ UN ਦੇ ਵਿੱਚ ਸਾਡੀ ਗੱਲ ਹੋਣੀ ਸ਼ੁਰੂ ਹੋਈ ਹੈ ਉਹਦੇ ਨਾਲ ਅਸੀਂ ਤੁਹਾਡੇ ਨਾਪਾਕ ਪੈਰ ਜਿਹੜੇ ਆ ਉਸ ਤੁਫਾਏ ਹਸਤੀ ਤੋਂ ਉੱਥੋਂ ਮਿਟਾ ਕੇ ਦਮ ਲਵਾਂਗੇ। ਉਹਦੇ ਲਈ ਕਿਤੇ ਇਹ ਨਾ ਸੋਚਿਓ ਕਿ ਸ਼ਾਂਤਮਈ ਕਰਦਿਆਂ ਨੇ ਇਹ ਪਤਾ ਨਹੀਂ ਅਸੀਂ ਗਾਂਧੀ ਦੇ ਪੁਜਾਰੀ ਬਣਾ ਦੇਣੇ ਆ। ਸ਼ਾਂਤਮਈ ਸਾਡੀ ਉਦੋਂ ਤੱਕ ਹੈ ਜਦੋਂ ਤੱਕ ਇਹ ਸਾਰੇ ਵਰਲਡ ਨੂੰ ਅਸੀਂ ਆਪਣੇ ਨਾਲ ਖੜਾ ਨਹੀਂ ਕਰ ਲੈਂਦੇ। ਤੇ ਜਿੱਦਣ ਸਰਕਾਰਾਂ ਜਿਵੇਂ ਕੈਨੇਡਾ ਦੀ ਸਾਡੇ ਨਾਲ ਖੜੀ ਹੋਈ ਹੈ, ਅਮਰੀਕਾ ਦੀ ਸਰਕਾਰ ਸਾਡੇ ਨਾਲ ਖੜੀ ਹੋਈ ਹੈ, UN ਦੀਆਂ ਕੁਝ ਜਥੇਬੰਦੀਆਂ UN ਦੇ ਅੰਡਰ ਚੱਲਣ ਵਾਲੀਆਂ ਸਾਡੇ ਨਾਲ ਖੜੀਆਂ ਹੋਈਆਂ, ਜਦੋਂ ਇਸੇ ਤਰ੍ਹਾਂ ਸਾਰਾ ਵਰਲਡ ਭਾਰਤ ਤੋਂ ਬਾਅਦ ਭਾਰਤ ਦੀਆਂ ਦੁਸ਼ਮਣ ਤਾਕਤਾਂ ਅਸੀਂ ਕੋਈ ਲੋਕੇ ਨਹੀਂ ਕਹਿੰਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ISI ਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ਕਿ ਇਹ ਵਿਦੇਸ਼ੀ ਏਜੰਟ ਨੇ, ਅਸੀਂ ਏਜੰਟ ਨਹੀਂ। ਅਸੀਂ ਇਹ ਗੱਲ ਲਲਕਾਰ ਕੇ ਕਹਿੰਦੇ ਆ ਅਸੀਂ ਹਰ ਉਸ ਬਾਹਰਲੀ ਸਰਕਾਰ ਦੇ ਨਾਲ ਕੰਮ ਕਰਾਂਗੇ, ਹਰ ਉਸ ਬਾਹਰਲੀ ਸਰਕਾਰ ਦੇ ਨਾਲ ਰਲ ਕੇ ਚੱਲਾਂਗੇ ਜਿਹੜੀ ਸਾਨੂੰ ਡੈਮੋਕ੍ਰੈਟਿਕ ਪੋਲੀਟੀਕਲ ਜਿਹੜੀ ਹੈ ਡਿਪਲੋਮੈਟਿਕ ਹਮਾਇਤ ਸਾਡੀ ਸਰਕਾਰੇ ਖਾਲਸਾ ਨੂੰ ਦਊਗੀ। ਸਾਨੂੰ ਕੋਈ ਸੰਗ ਸ਼ਰਮ ਨਹੀਂ ਹੈ, ਅਸੀਂ ਹਰ ਉਸ ਸਰਕਾਰ ਦੇ ਨਾਲ, ਇਹ ਸਾਡੇ ਲਈ ਕੋਈ ਮਿਹਣਾ ਨਹੀਂ। ਜਦੋਂ ਸਾਰੀ ਦੁਨੀਆ ਜਾਪਾਨ ਤੇ ਜਿਹੜਾ ਜਰਮਨ ਦੇ ਖਿਲਾਫ ਲੜ ਰਹੀ ਸੀ, ਹਿਟਲਰ ਦੇ ਖਿਲਾਫ ਲੜ ਰਹੀ ਸੀ ਤੇ ਤੁਹਾਡੇ ਸੁਭਾਸ਼ ਚੰਦਰ ਬੋਸ ਦੀ ਆਜ਼ਾਦ ਹਿੰਦ ਫੌਜ ਜਾਪਾਨ ਦੇ ਹੱਕ ਦੇ ਵਿੱਚ ਲੜ ਰਹੀ ਸੀ ਕਿਉਂਕਿ ਤੁਹਾਨੂੰ ਆਜ਼ਾਦੀ ਚਾਹੀਦੀ ਸੀ। ਤੁਹਾਨੂੰ ਆਜ਼ਾਦੀ ਕਿਹਨੂੰ ਚਾਹੀਦੀ ਸੀ ਜਦੋਂ ਤੁਹਾਡਾ ਕੋਈ ਮੁਲਕ ਹੀ ਨਹੀਂ ਸੀ। ਇਹ ਵੱਖ-ਵੱਖ ਹਿੰਦੁਸਤਾਨ ਦੀਆਂ ਰਿਆਸਤਾਂ ਨੂੰ ਤੁਸੀਂ ਟਾਂਕੇ ਲਾ ਕੇ ਇੱਕ ਮੁਲਕ ਬਣਾਇਆ ਤੇ ਜਦੋਂ ਤੁਸੀਂ ਬਾਹਰਲੀਆਂ ਸਰਕਾਰਾਂ ਦੀ ਮਦਦ ਲੈ ਸਕਦੇ ਸੀ ਉਸ ਵੇਲੇ ਸਾਡਾ ਤਾਂ ਹੱਸਦਾ ਵਸਦਾ ਜਿਹੜਾ ਰਾਜ ਹੈ ਉਹ ਤੁਸੀਂ ਉਜਾੜਿਆ, ਅਸੀਂ ਕਿਉਂ ਨਹੀਂ ਲੈ ਸਕਦੇ? ਸਾਡੇ ਤੇ ਕੀ ਪਾਬੰਦੀ ਆ? ਤੇ ਇੱਕ ਗੱਲ ਮੈਂ ਫੇਰ ਆਪਣੀ ਗੱਲ ਤੇ ਆਵਾਂ, ਜਿਸ ਦਿਨ ਸਾਨੂੰ ਲੱਗਿਆ ਕਿ ਅਸੀਂ ਉਹ ਹਮਾਇਤ ਆ ਜਿਹੜੀ ਇੰਟਰਨੈਸ਼ਨਲੀ ਜੁਟਾ ਲਈ ਹੈ, ਫਿਰ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨਾਂ ਅਨੁਸਾਰ ਕਿ ਚੂਕਰ ਅਜ਼ਮਾ ਹੀਲਤੇ ਦਰਗੁਜਸ਼ਤ ਹਲਾਲ ਅਸਤ ਹੁਰਦਨ ਵਾ ਸ਼ਮਸ਼ੀਰ ਦੱਸਦੇ ਮਹਾਵਾਕਾਂ ਦੇ ਪਹਿਰਾ ਦਿੰਦੇ ਹੋਏ ਤੁਹਾਨੂੰ ਉਸ ਧਰਤੀ ਤੋਂ ਮਿਟਾ ਦੇਵਾਂਗੇ। ਇਹ ਵਾਅਦਾ ਸਾਡਾ ਤੁਹਾਡੇ ਨਾਲ, ਇਹ ਵਾਅਦਾ ਸਾਡਾ ਆਪਣੇ ਉਹਨਾਂ ਸ਼ਹੀਦਾਂ ਦੇ ਨਾਲ ਜਿਨ੍ਹਾਂ ਦਾ ਕਤਲ ਤੁਸੀਂ ਕੈਨੇਡਾ ਦੀ ਧਰਤੀ ਤੇ ਆ ਕੇ ਵੀ ਕੀਤਾ। ਇਹ ਵਾਅਦਾ ਕਿ ਉਹ ਉਹਦੇ ਮਨੁੱਖੀ ਹੱਕਾਂ ਦੀ ਰਾਖੀ ਕਰੇ, ਪਰ ਤੁਸੀਂ ਸਾਡੇ ਮਨੁੱਖੀ ਹੱਕਾਂ ਦਾ ਜਿਹੜਾ ਘਾਣ ਆ ਕੱਲਾ ਪੰਜਾਬ 'ਚ ਨਹੀਂ ਕਰਦੇ, ਤੁਸੀਂ ਪਾਕਿਸਤਾਨ ਦੇ ਵਿੱਚ ਬੈਠੇ ਸਿੰਘਾਂ ਦੇ ਉੱਤੇ ਗੋਲੀ ਚਲਾ ਕੇ ਵੀ ਕਰਦੇ ਹੋ। ਤੁਸੀਂ ਅਵਤਾਰ ਸਿੰਘ ਖੰਡੇ ਨੂੰ ਇੰਗਲੈਂਡ ਦੇ ਵਿੱਚ ਆਪਣੀਆਂ ਸਪਾਈ ਏਜੰਸੀਆਂ ਰਾਹੀਂ ਗੋਲੀਆਂ ਦੇ ਕੇ ਮਰਵਾ ਰਹੇ ਹੋ। ਤੁਸੀਂ ਗੁਰਪਤਵੰਤ ਸਿੰਘ ਪੰਨੂ ਦੀ ਸਪਾਰੀ FBI ਦੇ ਅੰਡਰਕਵਰ ਏਜੰਟ ਨੂੰ ਦੇ ਕੇ ਕਹਿੰਦੇ ਹੋ ਕਿ ਇਹ ਬੰਦਾ ਮਾਰਨਾ, ਤੇ ਜੇ ਤੂੰ ਇਹ ਬੰਦਾ ਮਾਰਤਾ ਤੈਨੂੰ ਹਰ ਮਹੀਨੇ ਦੇ 3 ਜਾਂ 4 ਟਾਰਗੇਟ ਦੇਵਾਂਗੇ। ਤੁਹਾਡੇ ਇਹ ਜਿਹੜੇ ਜ਼ਾਲਮਾਨਾ ਮਨਸੂਬੇ ਆ, ਤੁਸੀਂ ਸਰਦਾਰ ਹਰਦੀਪ ਸਿੰਘ ਨਿੱਜਰ ਨੂੰ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਸ਼ਹੀਦ ਕੀਤਾ। ਤੁਸੀਂ ਹੋਰ ਸਿੱਖ ਕਾਰਕੁਨਾਂ ਨੂੰ ਡਰਾ ਰਹੇ ਹੋ, ਉਹਨਾਂ ਦੀਆਂ ਪਿੱਛੇ ਬਸਦੀਆਂ ਜਿਹੜੀਆਂ ਫੈਮਲੀਆਂ ਉਹਨਾਂ ਨੂੰ ਡਰਾ ਰਹੇ ਹੋ, ਪਰ ਆ ਸਿੱਖ ਅੱਜ ਫੇਰ ਵੀ ਖੜੇ ਆ। ਸਾਨੂੰ ਕੋਈ ਡਰ ਨਹੀਂ ਤੁਹਾਡੀਆਂ ਗਿੱਦੜ ਧਮਕੀਆਂ ਦਾ। ਔਰ ਮੇਰੀ ਰਿਕਾਰਡਿੰਗ ਤੁਸੀਂ ਕਰ ਰਹੇ ਹੋ, ਮੈਨੂੰ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ, ਦੱਸ ਦਿਓ ਆਪਣੇ ਉਸ ਜਮੂਰੇ ਨੂੰ। ਉਹਦਾ ਮੈਂ ਹਜੇ ਨਾਂ ਨਹੀਂ ਲੈਣਾ, ਬਹੁਤ ਜਲਦੀ ਦੱਸੂਗਾ ਮੈਂ ਆਨਲਾਈਨ ਆ ਕੇ, ਹਜੇ ਨਾਂ ਨਹੀਂ ਲੈਣਾ। ਉਹਨੂੰ ਦੱਸ ਦਿਓ ਮਨਵੀਰ ਸਿੰਘ ਇੱਥੇ ਹੀ ਖੜਾ, ਤੇ ਉਸੇ ਤਰ੍ਹਾਂ ਉਹਦੀ ਆਵਾਜ਼ ਦੇ ਵਿੱਚ ਦਮ ਹੈ
तेरे च जिन्ना दम है तू ला ला ते जिद्दण मेरे अड़िके आया ते तेरी जम्मण वाली तेनू पछताऊगी ओनू दस दिओ ਇਹ ਜਿਹੜਾ ਮੇਰੇ ਖਿਲਾਫ ਤੁਸੀਂ ਕੰਮ ਸ਼ੁਰੂ ਕੀਤਾ ਮੈਂ ਨਹੀਂ ਟਲਦਾ ਇੱਥੇ ਹੀ ਖੜਾ ਤੇ ਏਦਾਂ ਹੀ ਜਾਊਂਗਾ ਜਿੱਥੋਂ ਤੁਹਾਡੀ ਜਿਹੜੀ ਗੋਲੀ ਇੱਧਰ ਨੂੰ ਆਉਣੀ ਆ ਕੱਲ ਆਉਂਦੀ ਆ ਅੱਜ ਆਵੇ ਇਹ ਏਦਾਂ ਹੀ ਆਵਾਜ਼ ਜਿਹੜੀ ਆ ਏਦਾਂ ਹੀ ਗੂੰਜਦੀ ਰਹੂਗੀ ਤੇ ਮੈਨੂੰ ਇੰਤਜ਼ਾਰ ਆ ਤੁਹਾਡੀ ਉਸ ਗੋਲੀ ਦਾ ਕੱਲ ਮਾਰਦੇ ਆ ਅੱਜ ਮਾਰ ਲਓ ਕੋਈ ਫਰਕ ਨਹੀਂ ਪੈਂਦਾ ਇਹ ਜਾਨ ਦਾ ਜਿਹੜੀ ਸਿਰ ਝੁਕਾ ਕੇ ਨਿਕਲੇ ਇੱਦਾਂ ਹੋ ਜਾਓ ਥੋੜਾ ਇੱਧਰ ਹੋ ਜਾਓ ਯਾਰ ਸਪਰੈਂਟ ਹੋ ਜਾਓ ਤੁਰ ਤੱਕ ਆਪਣੇ ਕੋਲ ਸੰਭਾ ਹੈਗਾ ਔਰ ਮੈਂ ਵਾਅਦਾ ਕਰਦਾ ਆਪਣੀ ਕੌਮ ਦੇ ਨਾਲ ਤੁਸੀਂ ਐਸੇ ਤਰ੍ਹਾਂ ਤੁਹਾਨੂੰ ਕੋਈ ਕੁਝ ਕਰਨ ਨੂੰ ਨਹੀਂ ਕਹਿੰਦਾ ਸ਼ਾਂਤਮਈ ਢੰਗ ਦੇ ਨਾਲ ਆਪਣੀ ਕੌਮ ਦਾ ਸਾਥ ਦਿਓ ਤੇ ਇਹ ਜਿਹੜੀ ਸਾਡੀ ਦੁਰਦਸ਼ਾ ਹੋ ਰਹੀ ਆ ਸਾਨੂੰ ਅਸਾਈਲਮ ਲੈਣੇ ਪੈ ਰਹੇ ਆ ਇਹਨਾਂ ਮੁਲਕਾਂ ਦੇ ਵਿੱਚ ਸਾਡਾ ਆਪਣਾ ਪੰਜਾਬ ਇਹੋ ਜਿਹਾ ਹੋਏਗਾ ਸਾਡਾ ਆਪਣਾ ਖਾਲਿਸਤਾਨ ਖਾਲਸਾ ਰਾਜ ਇਹੋ ਜਿਹਾ ਹੋਏਗਾ ਜਿਹੜੀ ਤਾਰ ਅਸੀਂ ਹੁਣ ਇਹਨਾਂ ਨੇ ਆ ਪੰਜਾਬ ਦੇ ਵੱਡ ਜਾਓ ਸਾਡੇ ਨਕਸ਼ੇ ਦੇ ਵਿੱਚ ਦਿੱਲੀ ਤੋਂ ਲੈ ਕੇ ਜਿਹੜੀ ਆ ਉਹ ਵਾਘਾ ਬਾਰਡਰ ਤੱਕ ਆ ਜਿਹੜਾ ਸਾਡਾ ਰਾਜ ਆ ਅਸੀਂ ਉਹਨੂੰ ਛਡਾਵਾਂਗੇ ਤੇ ਉਹਦੇ ਵਿੱਚੋਂ ਅਸੀਂ ਪ੍ਰੋਸਪੈਰਿਟੀ ਦਾ ਜਿਹੜਾ ਮੈਸੇਜ ਆ ਉਹ ਦੇਵਾਂਗੇ ਅਸੀਂ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੋ ਦਾ ਜਿਹੜਾ ਦੇਵਾਂਗੇ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਜਿਹੜੀ ਤੁਹਾਡੀ ਮੰਨੂ ਵਰਤੀ ਜਿਹੜੀਆਂ ਜਾਤ ਪਾਤ ਦੀਆਂ ਨੀਤੀਆਂ ਉਹਦਾ ਬਿਲਕੁਲ ਸਫਾਇਆ ਹੋਏਗਾ ਉਹ ਬੇਗਮਪੁਰਾ ਖਾਲਸਾ ਰਾਜ ਹੋਏਗਾ ਉਹ ਹਲੀਮੀ ਰਾਜ ਹੋਏਗਾ ਜਿੱਥੇ ਸਾਡੇ ਵਸਿੰਦਿਆਂ ਨੂੰ ਉਹ ਚਾਹੇ ਸਿੱਖ ਹੋਣ ਚਾਹੇ ਹਿੰਦੂ ਹੋਣ ਚਾਹੇ ਮੁਸਲਮਾਨ ਹੋਣ ਚਾਹੇ ਕ੍ਰਿਸਚੀਅਨ ਹੋਣ ਤੇ ਚਾਹੇ ਕਿਸੇ ਵੀ ਧਰਮ ਨੂੰ ਨਾ ਮੰਨਣ ਵਾਲੇ ਹੋਣ ਉਹਨਾਂ ਸਾਰਿਆਂ ਦੀ ਜਿਹੜੀ ਸੁਣਵਾਈ ਹੈ ਇਕਸਾਰਤਾ ਦੇ ਨਾਲ ਹੋਊਗੀ ਤੇ ਉਹਨਾਂ ਸਾਰਿਆਂ ਨੂੰ ਰਾਤ ਨੂੰ ਰੱਜ ਕੇ ਰੋਟੀ ਖਾਣ ਦਾ ਜਿਹੜਾ ਮੌਕਾ ਉਹ ਮਿਲੂਗਾ ਅਸੀਂ ਕਿਸੇ ਦੀ ਤਰੱਕੀ ਦੇ ਉੱਤੇ ਕੋਈ ਪਾਬੰਦੀ ਨਹੀਂ ਲਾਵਾਂਗੇ ਪਰ ਉਸ ਤੋਂ ਪਹਿਲਾਂ ਸਾਨੂੰ ਲੋੜ ਆ ਅਸੀਂ ਰਲ ਮਿਲ ਕੇ ਇਸ ਗੰਦੇ ਰਜੀਮ ਨੂੰ ਜਿਹੜਾ ਉਸ ਧਰਤੀ ਦੇ ਉੱਤੋਂ ਮਿਟਾਈਏ ਕਿਉਂਕਿ ਸਿੱਖਾਂ ਨੇ 900 ਸਾਲ ਦੀ ਗੁਲਾਮੀ ਤੋਂ ਬਾਅਦ ਇਹਨਾਂ ਨੂੰ ਆਜ਼ਾਦੀ ਦਾ ਮੂੰਹ ਦਿਖਾਇਆ ਇਹਨਾਂ ਨੂੰ ਸੋਚ ਲੈਣਾ ਚਾਹੀਦਾ ਜਦੋਂ ਮੁਗਲ ਕਹਿੰਦੇ ਹੁੰਦੇ ਸੀ ਕਿ ਸਾਡੀ ਸਲਤਨਤ ਦਾ ਕੋਈ ਤੋੜ ਨਹੀਂ ਤੇ ਗੁਰੂ ਸਾਹਿਬ ਨੇ ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਮੈਸੇਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਲਿਆ ਸੀ ਉਹਨਾਂ ਨੇ ਤੀਰ ਦੇ ਨਾਲ ਜਿਹੜੀ ਇੱਕ ਘਾਹ ਦੇ ਬੂਟੇ ਦੀ ਜੜ ਪੱਟ ਕੇ ਕਿਹਾ ਸੀ ਕਿ ਮੁਗਲ ਹਕੂਮਤ ਦੀ ਜੜ ਪੱਟੀ ਗਈ ਆ ਅਸੀਂ ਬਚਾਇਆ ਤੁਹਾਨੂੰ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਅਸੀਂ ਲੜੇ ਆ ਉਹਨਾਂ ਇਰਾਨੀਆਂ ਦੇ ਨਾਲ ਦਰਾਨੀਆਂ ਦੇ ਨਾਲ ਅਸੀਂ ਲੜੇ ਆ ਅਫਗਾਨੀਆਂ ਦੇ ਨਾਲ ਤੇ ਅਸੀਂ ਲੜੇ ਆ ਅੰਗਰੇਜ਼ਾਂ ਦੇ ਨਾਲ ਤਾਂ ਜਾ ਕੇ ਤੁਹਾਨੂੰ ਉੱਥੇ ਕੋਈ ਮਾੜਾ ਮੋਟਾ ਸਿਰ ਚੱਕ ਕੇ ਗਊ ਮੂਤਰ ਪੀਣ ਦੀ ਇਜਾਜ਼ਤ ਉਸ ਧਰਤੀ ਦੇ ਉੱਤੇ ਮਿਲੀ ਹੈ ਤੁਸੀਂ ਸਾਨੂੰ ਇਹ ਧਮਕੀਆਂ ਦਿੰਦੇ ਹੋ ਕਿ ਤੁਹਾਨੂੰ ਮਾਰ ਦਿਆਂਗੇ ਤੁਹਾਡੀਆਂ ਫੈਮਲੀਆਂ ਜਿਹੜੀਆਂ ਖਤਮ ਕਰ ਦਿਆਂਗੇ ਤੁਹਾਡੀਆਂ ਜਾਇਦਾਦਾਂ ਕੁਰਕ ਕਰ ਦਿਆਂਗੇ ਉਹ ਸਾਡੀ ਲੜਾਈ ਕੋਈ 5-7 ਕਿੱਲੇ ਬਚਾਉਣ ਦੀ ਨਹੀਂ ਅਸੀਂ ਵਾਰਿਸ ਹਾਂ ਖਾਲਸਾ ਰਾਜ ਦੇ ਅਸੀਂ ਉਸ ਧਰਤੀ ਦੇ ਉੱਤੇ ਇਹਨਾਂ ਸਿੱਖਾਂ ਨੂੰ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਵਾਅਦਾ ਕੀਤਾ दशमेश पिता कलगीधर ने वादा किया कि इन गरीब सिखन को द्यूं पातशाही ये याद करें हमारी बुराई साडी लड़ाई अपने गुरु दे उन्हां वचनां दे उत्ते पहरा देण दी आ असीं उस धरती दे राजे नहीं बनना असीं उत्थे हक सच इंसाफ दा राज कायम करके ओदे पहरेदार बनना ते तुहानूं असीं उस खिते दे विच किते भी नहीं जिदन खालिस्तान दा राज ਉੱਥੇ ਕਾਇਮ ਹੋ ਗਿਆ ਅਸੀਂ ਯਾਦ ਕਰਾ ਲਿਆ ਤੇ ਮਨੂਵਾਦ ਦੀਆਂ ਜੜ੍ਹਾਂ ਜਿਹੜੀਆਂ ਅਸੀਂ ਸਾਰੇ ਸਾਊਥ ਇੰਡੀਆ ਸਬ ਕੰਟੀਨੈਂਟ ਤੋਂ ਚੱਕ ਪੱਟਣੀਆਂ ਜਿਵੇਂ ਤੁਹਾਨੂੰ ਜੁਰੇਸ਼ੀਆ ਤੋਂ ਧੱਕੇ ਮਾਰ ਕੇ ਤੁਹਾਨੂੰ ਚੋਰਾਂ ਨੂੰ ਇੰਡੀਆ ਨੂੰ ਭੇਜਿਆ ਸੀ ਉੱਥੇ ਤੁਸੀਂ ਕਬਜ਼ਾ ਕਰ ਲਿਆ ਆਦੀਵਾਸੀਆਂ ਤੇ ਤੁਹਾਡਾ ਉਹ ਜਿਹੜਾ ਮਨਸੂਬਾ ਉਹ ਵੀ ਅਸੀਂ ਖਤਮ ਕਰਨਾ ਅੱਜ ਇਹ ਸਿੱਖਾਂ ਨੇ ਜਿਹੜੀ ਵੰਗਾਰ ਜਿਹੜੀ ਜਲਗਾਰ 1984 ਦੇ ਵਿੱਚ ਸ਼ੁਰੂ ਕੀਤੀ ਆ ਉਹਦੇ ਚੱਲਦਿਆਂ ਸਾਊਥ ਦੀਆਂ ਸਟੇਟਾਂ ਦੇ ਐਮਪੀ ਭਾਵੇਂ ਉਹ ਕਾਂਗਰਸ ਦੇ ਨਾਲ ਸੰਬੰਧਿਤ ਆ ਤੁਹਾਡੀ ਪਾਰਲੀਮੈਂਟ ਦੇ ਵਿੱਚ ਖੜ ਕੇ ਅੱਜ ਇਹ ਗੱਲ ਕਹਿੰਦੇ ਆ ਕਿ ਅਸੀਂ ਸਾਊਥ ਇੰਡੀਆ ਦੀਆਂ ਜਿਹੜੀਆਂ 6 ਸਟੇਟਾਂ ਆ ਉਹਨਾਂ ਨੂੰ ਵੱਖਰੀਆਂ ਕਰਕੇ ਆਪਣਾ ਰਾਜ ਕਾਇਮ ਕਰਨਾ ਅੱਜ ਕਸ਼ਮੀਰ ਵਾਲੇ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਵੱਖਰਾ ਰਾਜ ਕਾਇਮ ਕਰਨਾ ਅੱਜ 7 ਸਿਸਟਰਸ ਜਿਹੜੀਆਂ ਅਸਾਮ ਅਰੁਣਾਚਲ ਉਹ ਸਾਰੀਆਂ 7 ਸਟੇਟਾਂ ਤੁਹਾਡੇ ਖਿਲਾਫ ਲੜ ਰਹੀਆਂ ਕਿ ਸਾਨੂੰ ਸਾਡਾ ਆਪਣਾ ਰਾਜ ਚਾਹੀਦਾ ਅੱਜ ਛੱਤੀਸਗੜ੍ਹ ਬਿਹਾਰ ਝਾਰਖੰਡ ਮੱਧ ਪ੍ਰਦੇਸ਼ ਤੇ ਉਹ तमाम ਜਿਹੜੀਆਂ ਮੱਧ ਭਾਰਤ ਦੀਆਂ ਸਟੇਟਾਂ ਉਹਨਾਂ 'ਚ ਮਾਓਵਾਦ ਦੇ ਤੌਰ ਦੇ ਉੱਤੇ ਲੋਕ ਆਦੀਵਾਸੀ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ
ਆਪਣਾ ਰਾਜ ਕਾਇਮ ਕਰਨਾ ਤੇ ਤੁਹਾਡਾ ਇਹ ਜਿਹੜਾ ਰਾਜ ਆ ਇਹਦੇ ਪੀਠੜੇ ਉੜਦੇ ਤੁਸੀਂ ਹਵਾ ਦੇ ਵਿੱਚ ਦੇਖਿਓ। ਤੇ ਇਹ ਕੰਮ ਜਿਹੜਾ ਅਸੀਂ ਵਿਦਿਨ ਯੂਐਨ ਦੇ ਜਿਹੜੇ ਲਾ ਆ ਉਹਨਾਂ ਦੇ ਅੰਡਰ ਰਹਿ ਕੇ ਕਰਾਂਗੇ ਤੇ ਤੁਹਾਡਾ ਨਾਮੋ ਨਿਸ਼ਾਨ ਉਸ ਧਰਤੀ ਤੋਂ ਮਿਟਾਵਾਂਗੇ। ਸੋ ਇੰਨੀ ਬੇਨਤੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਔਰ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ, ਇਹ ਜਿਹੜੇ ਸਿੱਖਾਂ ਦੀਆਂ ਅਸੀਂ ਤਸਵੀਰਾਂ ਲੈ ਕੇ ਆਏ ਆ, ਇਹਨਾਂ ਲਈ ਤੁਹਾਡੇ ਕੋਲ ਕੋਈ ਭੀਖ ਮੰਗਣ ਨਹੀਂ ਆਏ। ਅਸੀਂ ਤੁਹਾਨੂੰ ਦੱਸਣ ਆਏ ਆ ਕਿ ਇਹ ਇਕੱਲੇ ਨਹੀਂ, ਇਹਨਾਂ ਤੇ ਜ਼ੁਲਮ ਢਾਉਣ ਵਾਲਾ ਹਰ ਇੱਕ ਬੰਦਾ ਜਿਹੜਾ ਅਸੀਂ ਉਹਦੀ ਲਿਸਟ ਬਣਾਵਾਂਗੇ ਤੇ ਸਰਕਾਰੇ ਖਾਲਸਾ ਹੋਣ ਦੇ ਵਿੱਚ ਆਉਂਦਿਆਂ ਹੀ ਅਸੀਂ ਜਿਹੜੇ ਜਿਉਂਦੇ ਹੋਏ ਉਹਨਾਂ ਨੂੰ ਬੋਰੀਆਂ 'ਚ ਪਾ ਕੇ ਲਿਆ ਕੇ ਸਜ਼ਾ ਯਾਫਤਾ ਕਰਾਂਗੇ। ਜਿਨ੍ਹਾਂ ਦੀਆਂ ਆਸਤੀਆਂ ਉਸ ਟਾਈਮ ਗੰਗਾ ਦੇ ਵਿੱਚ ਹੋਈਆਂ, ਉਹ ਅਸੀਂ ਗੰਗਾ ਦੇ ਵਿੱਚੋਂ ਕੱਢ ਕੇ ਉਹਨਾਂ ਦੇ ਮੁਕੱਦਮੇ ਕਰਾ ਕੇ ਉਹਨਾਂ ਦੇ ਬੁੱਤ ਬਣਾ ਕੇ ਉਹਨਾਂ ਨੂੰ ਫਾਂਸੀਆਂ ਦੇਵਾਂਗੇ। ਇਹ ਸਾਡਾ ਵਾਅਦਾ ਤੁਹਾਡੇ ਨਾਲ ਕਿਤੇ ਨਹੀਂ ਹੋਣੀ। ਅਸੀਂ ਜਿੰਨੇ ਵੀ ਪੁਲਿਸ ਆਫੀਸਰ ਜਿਨ੍ਹਾਂ ਨੇ ਗੋਲੀ ਮਾਰੀ ਆ ਸ਼ੁਭਕਰਨ ਸਿੰਘ ਦੇ, ਉਹਨਾਂ ਦੀਆਂ ਲਿਸਟਾਂ ਵੀ ਅਸੀਂ ਬਣਾਵਾਂਗੇ। ਤੇ ਜੇ ਕੋਈ ਸਾਡੇ ਡਿੱਕੇ ਇੱਥੇ ਅਮਰੀਕਾ, ਕੈਨੇਡਾ ਜਾਂ ਹੋਰ ਵਿਦੇਸ਼ਾਂ ਦੀਆਂ ਧਰਤੀਆਂ ਤੇ ਚੜ ਗਿਆ, ਉਹਨਾਂ ਨੂੰ ਦੱਸਾਂਗੇ ਕਿ ਕਿਸੇ ਸਿੱਖ ਦੇ ਕਤਲ ਦਾ ਇਲਜ਼ਾਮ ਕੀ ਹੁੰਦਾ। ਕਿਤੇ ਇਹ ਨਾ ਸੋਚੋ ਅਸੀਂ ਤੁਹਾਡੇ ਮੂਹਰੇ ਇੱਥੇ ਕੋਈ ਮਿੰਨਤਾਂ ਕਰਨ ਆਏ ਆ ਜਾਂ ਗੜਗੜਾਣ ਆਏ ਆ, ਅਸੀਂ ਵੰਗਾਰਨ ਆਏ ਆ ਤੁਹਾਨੂੰ। ਅਸੀਂ ਤੁਹਾਨੂੰ ਇਹ ਦੱਸਣ ਆਏ ਆ ਕਿ ਜਿੱਥੇ ਤੱਕ ਤੁਹਾਡੀ ਜ਼ਾਲਮ ਹਕੂਮਤ ਦੇ ਹੱਥ ਪੈਰ ਚੱਲਦੇ ਆ ਤੁਸੀਂ ਚਲਾ ਲਓ, ਪਰ ਅਸੀਂ ਇਹਨਾਂ ਕਤਲਾਂ ਦੇ, ਇਹਨਾਂ ਚੱਲ ਰਹੀਆਂ ਕੈਦਾਂ ਦੇ, ਇਹਨਾਂ ਭੁੱਖ ਹੜਤਾਲਾਂ ਦੇ ਜਿਹੜੇ ਸਾਰੇ ਹਿਸਾਬ ਆ ਤੁਹਾਡੇ ਨਾਲ ਕਰਨੇ ਆ। ਉਹਦੇ ਲਈ ਸਾਨੂੰ ਜਿਹੜਾ ਮਰਜ਼ੀ ਰਾਹ ਤਿਆਰ ਕਰਨਾ ਪਵੇ। ਬੋਲੇ ਸੋਨਿਹਾ। ਹੁਣ ਮੈਂ ਬੇਨਤੀ ਕਰਦਾ ਸਰਦਾਰ ਸਤਨਾਮ ਸਿੰਘ ਲੱਖੋਵਾਲ ਜਿਹੜੇ ਦੋ ਸ਼ਬਦ ਕਹਿਣਗੇ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਗੁਰੂ ਪਿਆਰਿਓ, ਜਿੰਨੇ ਵੀ ਤੁਸੀਂ ਅੱਜ ਇੰਨੀ ਠੰਡ ਦੇ ਵਿੱਚ ਪਹੁੰਚੇ ਹੋ, ਆਪਣੀਆਂ ਹਾਜ਼ਰੀਆਂ ਇੱਕ ਫਤਿਹ ਦਾ ਜਵਾਬ ਜੋ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਕਿ ਜਦੋਂ ਵੀ ਸਿੱਖ ਨੂੰ ਮਿਲਦਾ ਉਹ ਇੱਕ ਫਤਿਹ ਦੇ ਨਾਲ ਆਪਣੀ ਹਾਜ਼ਰੀ ਲਵਾਉਂਦਾ। ਤਾਂ ਸਾਰੇ ਇੱਕ ਵਾਰੀ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਦੀ ਨੀਂਹ ਰੱਖੀ, ਪਾਂਦੇ ਦੀ ਫੱਟੀ ਤੇ ਇੱਕ ਓੰਕਾਰ ਲਿਖ ਕੇ ਨਾਨਕ ਨਿਰਮਲ ਪੰਥ ਚਲਾਇਆ ਦੇ ਮਹਾਵਾਕ ਅਨੁਸਾਰ ਉਹਨਾਂ ਨੇ ਉਸ ਪੰਥ ਦੀ ਸਿਰਜਣਾ ਕੀਤੀ ਜਿਹੜਾ ਦੁਨੀਆ ਦੇ ਉੱਤੇ तमाम ਵਸਦੇ ਧਰਮਾਂ ਅਤੇ तमाम ਚਲਦੀਆਂ ਸੰਪਰਦਾਵਾਂ ਤੋਂ ਪਰੇ ਹਟ ਕੇ ਇੱਕ ਅਕਾਲ ਪੁਰਖ ਦੀ ਸੇਵਾ ਕਰਨ ਦੇ ਲਈ ਇੱਕ ਵੱਡੀ ਸੋਚ, ਜਿਸ ਸੋਚ ਨੂੰ ਪੂਰਾ ਕਰਨ ਦੇ ਲਈ 239 ਸਾਲ ਦਾ ਸਮਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ 239 ਸਾਲਾਂ ਦੇ ਵਿੱਚ ਇੱਕ ਖਾਲਸੇ ਦਾ ਸਿਰਜਣਾ ਕੀਤੀ। ਪੰਜਾਬ ਦੇ ਵਿੱਚ ਹੋ ਰਹੀਆਂ ਵਧੀਕੀਆਂ ਤੇ ਸਾਡੇ ਬੜੇ ਸਤਿਕਾਰਤ ਸ਼ਹੀਦਾਂ ਨੂੰ ਸ਼ਹੀਦ ਕਰਨ ਵਾਲਿਓ, ਇਸ ਦੁਨੀਆ ਦੇ ਕੋਨੇ ਦੇ ਜਿੱਥੇ ਵੀ ਤੁਸੀਂ ਨਿਗਾਹ ਮਾਰ ਕੇ ਦੇਖੋ, ਜਿਨ੍ਹਾਂ ਨੇ ਵੀ ਸਿੱਖਾਂ ਨੂੰ ਭਾਜੀਆਂ ਪਾਈਆਂ, ਸਿੱਖਾਂ ਨੇ ਉਹ ਭਾਜੀਆਂ ਸਿਰ ਤੇ ਨਹੀਂ ਰੱਖੀਆਂ। ਸਮੇਂ ਦੇ ਨਾਲ ਸਿੱਖਾਂ ਨੇ ਉਹ ਭਾਜੀਆਂ ਮੋੜੀਆਂ। ਸਮਾਂ ਆਏਗਾ ਜਦੋਂ ਤੁਹਾਨੂੰ ਸਿੱਖ ਤੁਹਾਡੇ ਘਰਾਂ ਚੋਂ ਬਾਹਰ ਉਸ ਸਿਧਾਂਤ, ਉਸ ਸੰਵਿਧਾਨ ਨੂੰ ਵੀ ਤੁਸੀਂ ਮੰਨਦੇ ਨਹੀਂ, ਇੱਕ ਅਖੌਤੀ ਸੰਵਿਧਾਨ ਜਿਸ ਸੰਵਿਧਾਨ ਦੇ ਵਿੱਚ ਸਿੱਖਾਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ ਤੇ ਹਿੰਦੂਆਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ। ਜੇ ਤੁਸੀਂ ਇਤਿਹਾਸ ਤੇ ਨਜ਼ਰ ਮਾਰਦੇ ਜਾਂ ਇਤਿਹਾਸ ਪੜ੍ਹਿਆ ਹੁੰਦਾ ਤੇ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਮੰਦਿਰਾਂ ਦੇ ਵਿੱਚ ਜੋ ਅੱਜ ਟੱਲ ਖੜਕਦੇ ਹਨ, ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ ਕੀਤੀ ਹੋਈ ਕੁਰਬਾਨੀ ਦਾ ਤੁਸੀਂ ਇਹ ਅਹਿਸਾਨ ਕੀਤਾ, ਇਹ ਮੁੱਲ ਮੋੜਿਆ ਕਿ ਤੁਸੀਂ ਅਹਿਸਾਨ ਫਰਾਮੋਸ਼ ਹੋ ਗਏ। ਕਿਉਂਕਿ ਇਸ ਧਰਤੀ ਤੇ ਭਾਈ ਗੁਰਦਾਸ ਨੇ ਕਿਹਾ, ਅਕਿਰਤ ਘਨ ਦਾ ਭਾਰ
ਇਹ ਧਰਤੀ ਵੀ ਨਹੀਂ ਚੱਲਦੀ, ਕਿਉਂਕਿ ਭਾਰੀ ਭੋਏ ਕਿਰਤ ਘਣ ਮੰਦੀ ਹੂੰ ਮੰਦੇ। ਇੱਕ ਸਮਾਂ ਆਏਗਾ ਜਦੋਂ ਤੁਹਾਨੂੰ ਇਹਦਾ ਅਹਿਸਾਸ ਹੋਏਗਾ ਕਿ ਤੁਸੀਂ ਇਸ ਪੰਥ ਦੇ ਨਾਲ ਜਿਹੜਾ ਵੈਰ ਵਿੱਢਿਆ ਆ, ਤੁਹਾਨੂੰ ਆਪਣੀ ਸਹੀ ਔਕਾਤ ਦੇ ਵਿੱਚ ਇਹ ਸਿੱਖ ਲੈ ਕੇ ਆਉਣਗੇ। ਸਮਾਂ ਕਿਸੇ ਦਾ ਮਿੱਤ ਨਹੀਂ ਹੁੰਦਾ। ਤੁਹਾਡੇ ਤੋਂ ਪਹਿਲਾਂ ਬੜੇ ਬਾਦਸ਼ਾਹ ਆਏ, ਬੜੇ ਔਰੰਗੇ ਆਏ, ਜਿਨ੍ਹਾਂ ਨੂੰ 90 ਸਾਲ ਤੱਕ ਕੋਈ ਹਥਿਆਰ ਨਹੀਂ ਕੱਟ ਸਕਿਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਲਿਖ ਕੇ ਜ਼ਫਰਨਾਮਾ ਉਸ ਔਰੰਗੇ ਨੂੰ ਆਪਣੇ ਪਲੰਗ ਤੋਂ ਉੱਠਣ ਦੀ ਹਿੰਮਤ ਹੀ ਨਾ ਰਹੀ, ਕਿਉਂਕਿ ਚੂਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬਰਦਨ ਬਾ ਸ਼ਮਸ਼ੀਰ ਦਸ। ਇਹ ਉਹ ਖਾਲਸਾ ਜਿਹੜਾ ਤੇਗਾ ਚੋਂ ਪੈਦਾ ਹੋਇਆ, ਇਹ ਉਹ ਖਾਲਸਾ ਜਿਹਨੂੰ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੇ ਤੇਰਾ ਕੀਆ ਮਿੱਠਾ ਲੱਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਇਹ ਧੋ ਕਮਾ ਕੇ ਦੱਸ ਦਿੱਤਾ ਕਿ ਤੁਸੀਂ ਕਿਸੇ ਦੇ ਸਕੇ ਨਹੀਂ। ਪਰ ਮੈਂ ਆਪਣੇ ਹਿੰਦੂ ਵੀਰਾਂ ਨੂੰ ਇੱਕ ਬੇਨਤੀ ਕਰਦਾ, ਜਿਸ ਦਿਨ ਇਹ ਹਿੰਦੁਸਤਾਨ ਡਿਕਟੇਟਰਸ਼ਿਪ ਤੇ ਉਤਰੇਗਾ, ਗਰੀਬ ਹਿੰਦੂਆਂ ਨੂੰ ਵੀ ਇਹ ਨਸਤੋਂ ਨਬੂਦ ਕਰ ਦੇਵੇਗਾ। ਇਹ ਕਿਸੇ ਦੇ ਸਕੇ ਨਹੀਂ। ਜਿਸ ਕੌਮ ਦੇ ਵਿੱਚ ਇਹਨਾਂ ਨੇ ਆਪਣੇ ਸੰਵਿਧਾਨ ਨੂੰ ਵੀ ਵੰਡੀਆਂ ਪਾ ਕੇ ਰੱਖਿਆ, ਇਹਨਾਂ ਦਾ ਸੰਵਿਧਾਨ ਕਿਸੇ ਨੀਚ ਜਾਤ ਨੂੰ ਆਪਣੇ ਬਰਾਬਰ ਬਿਠਾਉਣ ਦੀ, ਆਪਣੇ ਬਰਾਬਰ ਸੋਭਤ ਦੇ ਵਿੱਚ ਬੈਠਣ ਦੀ ਸ਼ਕਤੀ ਨਹੀਂ ਰੱਖਦਾ। ਇਹ ਗਰੀਬ ਜਾਤਾਂ ਨੂੰ ਕੁਤਲ ਕੇ ਮਸਲ ਕੇ ਖਤਮ ਕਰ ਦੇਣਾ ਚਾਹੁੰਦੇ ਹਨ ਤੇ ਆਪਣੀ ਉੱਚ ਜਾਤੀ ਦਾ ਹੰਕਾਰ ਲੈ ਕੇ ਇਹ ਹਿੰਦੁਸਤਾਨ ਨੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹਨ। ਪਰ ਅਸੀਂ ਦੱਸ ਦਈਏ, ਜਿੰਨੀ ਦੇਰ ਇਸ ਦੁਨੀਆ ਤੇ ਇੱਕ ਵੀ ਸਿੱਖ ਬਚਦਾ, ਪੂਰੀ ਦੁਨੀਆ ਤੇ ਇੱਕ ਵੀ ਸਿੱਖ ਬਚਿਆ, ਤੁਹਾਡੇ ਇਹ ਜਿਹੜੇ ਨਾਕਾਮ ਮਨਸੂਬੇ ਹੈ ਉਹ ਪੂਰੇ ਨਹੀਂ ਹੋਣ ਦੇਣਗੇ। ਦੁਨੀਆ ਦੇ ਵਿੱਚ ਸਿੱਖਾਂ ਦੀਆਂ ਐਗਜ਼ਾਮਪਲਾਂ ਦਿੱਤੀਆਂ ਜਾਂਦੀਆਂ, ਦੁਨੀਆ ਦੇ ਵਿੱਚ ਸਿੱਖਾਂ ਨੂੰ ਸਿੱਖਾਂ ਦੀਆਂ ਕੁਰਬਾਨੀਆਂ ਕਰਕੇ ਯਾਦ ਕੀਤਾ ਜਾਂਦਾ ਤੇ ਸਿੱਖਾਂ ਨੂੰ ਸਿੱਖਾਂ ਦੇ ਕਿਰਦਾਰਾਂ ਕਰਕੇ ਯਾਦ ਕੀਤਾ ਜਾਂਦਾ। ਤੇ ਜੇ ਭਾਈ ਦੀਪ ਸਿੰਘ ਸਿੱਧੂ ਜਿਹਨੂੰ ਤੁਸੀਂ ਸ਼ਹੀਦ ਕੀਤਾ, ਭਾਈ ਹਰਦੀਪ ਸਿੰਘ ਨਿੱਜਰ ਜਿਹਨੂੰ ਤੁਸੀਂ ਸ਼ਹੀਦ ਕੀਤਾ, ਭਾਈ ਪਰਮਜੀਤ ਸਿੰਘ ਪੰਜਵੜ ਜਿਹਨੂੰ ਤੁਸੀਂ ਸ਼ਹੀਦ ਕੀਤਾ, ਮਤਾ ਸੋਚਿਓ ਕਿ ਇਹ ਲਾਈਨਾਂ ਛੋਟੀਆਂ ਹੋਣੀਆਂ, ਇਹ ਲਾਈਨਾਂ ਵੱਡੀਆਂ ਹੋਣੀਆਂ, ਕਿਉਂਕਿ ਸਾਨੂੰ ਸ਼ਹੀਦਾਂ ਨੂੰ ਸਾਨੂੰ ਝੰਜੋੜਾ ਦੇ ਕੇ ਦੁਬਾਰਾ ਫਿਰ ਲੜ ਕੇ ਮਰ ਕੇ ਮਿਟਣ ਕਰਕੇ ਇਸ ਦੁਨੀਆ ਤੇ ਆਪਣੇ ਸਿੱਖਾਂ ਦੀ ਗੱਲ, ਆਪਣੇ ਪੰਜਾਬ ਦੀ ਗੱਲ, ਆਪਣੇ ਪੰਥ ਦੀ ਗੱਲ ਇਦਾਂ ਹੀ ਕਰਦੇ ਰਵਾਂਗੇ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਪੈਦਾ ਹੀ ਇਦਾਂ ਕੀਤਾ ਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਇਨ ਗਰੀਬ ਸਿੱਖਣ ਕੋ ਦੂ ਪਾਤਸ਼ਾਹੀ, ਉਹਨੇ ਸਾਨੂੰ ਪਾਤਸ਼ਾਹੀਆਂ ਦਿੱਤੀਆਂ, ਪਰ ਅਸੀਂ ਤੁਹਾਡੇ ਭੁਲੇਖਿਆਂ ਦੇ ਵਿੱਚ ਜੋ 1947 ਵਿੱਚ ਗਲਤੀ ਕੀਤੀ, ਜਦੋਂ ਤੁਸੀਂ ਦਰਬਾਰ ਸਾਹਿਬ ਤੇ ਅਟੈਕ ਕੀਤਾ, ਉਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾ ਵਾਲਿਆਂ ਨੇ ਕੌਮ ਨੂੰ ਨਾਅਰਾ ਦਿੱਤਾ ਸੀ ਕਿ ਜੇ ਇਸ ਹਿੰਦੁਸਤਾਨ ਦੀ ਸਰਕਾਰ ਤੇ ਫੌਜ ਦੇ ਨਾਪਾਕ, ਦੇਖੋ ਤੁਹਾਡੀ ਕਰਤੂਤ, ਤੁਹਾਨੂੰ ਅਸੀਂ ਨਾਪਾਕ ਗਿਣਦੇ ਆ, ਅਸੀਂ ਤੁਹਾਡੀ ਫੌਜ ਨੂੰ ਨਾਪਾਕ ਕਹਿੰਦੇ ਆ। ਸੋ ਉਸ ਨਾਪਾਕ ਫੌਜ ਦੇ ਪੈਰ ਗੁਰੂ ਸਾਹਿਬ ਦੀ ਹਦੂਦ ਅੰਦਰ, ਦਰਬਾਰ ਸਾਹਿਬ ਦੀ ਹਦੂਦ ਅੰਦਰ ਪਏ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਗਈ ਹੈ। ਸੋ ਉਹ ਨੀਂਹ ਨੂੰ ਮਜ਼ਬੂਤ ਕਰਨ ਦੇ ਲਈ ਸਾਡੇ ਸਿਰ, ਸਾਡੀਆਂ ਸ਼ਹਾਦਤਾਂ ਦਿਨ ਬਰ ਦਿਨ ਵਧਣਗੀਆਂ, ਇਹ ਕਦੇ ਘਟਣੀਆਂ ਨਹੀਂ। ਸੋ ਆਪਣੇ ਸਿਧਾਂਤ ਨੂੰ, ਆਪਣੇ ਸੰਵਿਧਾਨ ਨੂੰ ਲਾਗੂ ਕਰੋ ਤੇ ਸ਼ਰਮ ਕਰੋ ਜਿਨ੍ਹਾਂ ਨੇ ਤੁਹਾਨੂੰ ਇਸ ਜੋਗੇ ਕੀਤਾ, ਨਹੀਂ ਤਾਂ ਤੁਸੀਂ ਕਦੇ ਵੀ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਆਪਣੀਆਂ ਇੱਜ਼ਤਾਂ ਨਾ ਬਚਾ ਸਕਦੇ। ਜੇ ਸਿੱਖ ਤੁਹਾਡੀਆਂ ਟਕੇ ਦੇ ਵਿੱਚ ਦੀਆਂ ਹਿੰਦੂ ਕੁੜੀਆਂ ਨੂੰ ਨਾ ਬਚਾਉਂਦੇ, ਕਿਉਂਕਿ ਸਿੱਖਾਂ ਦੇ ਕੋਲ ਜੋ ਸਿਧਾਂਤ ਹੈ ਉਹ ਹੈ ਸਗਲੀ ਧਰਤੀ ਦੇ ਉੱਤੇ, ਉਹ ਬ੍ਰਹਿਮੰਡ ਦੇ ਵਿੱਚ ਜੋ ਖਾਲਸਾ ਰਾਜ ਦੀ ਅਸੀਂ ਗੱਲ ਕਰਦੇ ਹਾਂ, ਜੋ ਬੇਗਮਪੁਰਾ ਸ਼ਹਿਰ ਕੋ ਨਾਉ, ਅਸੀਂ ਕਿਸੇ ਨੂੰ ਉਹਦੀ ਜਾਤ ਕਰਕੇ ਸਤਿਕਾਰ ਨਹੀਂ ਦਿੰਦੇ, ਅਸੀਂ ਹਰ ਕਿਸੇ ਨੂੰ ਉਸ ਦੇ ਕਿਰਦਾਰ ਕਰਕੇ ਸਤਿਕਾਰ ਦਿੰਦੇ ਹਾਂ। ਸਾਡੇ ਵਿੱਚ ਬਹੁਤ ਹਿੰਦੂ ਲੋਕ ਹਨ ਜਿਨ੍ਹਾਂ ਨੇ ਸਮੇਂ-ਸਮੇਂ ਸਿੱਖਾਂ ਦੇ ਨਾਲ ਬਹੁਤ ਵਧੀਆ ਨੀਤੀ ਅਪਣਾਈ, ਬਹੁਤ ਕੁਰਬਾਨੀਆਂ ਕੀਤੀਆਂ। ਸੋ ਉਹਨਾਂ ਹਿੰਦੂਆਂ ਨਾਲ ਸਾਡਾ ਕੋਈ ਵੈਰ ਨਹੀਂ, ਸਾਡਾ ਵੈਰ ਖਾਲਿਸਤਾਨ ਜਿੰਦਾਬਾਦ, ਰਾਜ ਕਰੇਗਾ ਰਾਜ ਕਰੇਗਾ ਰਾਜ ਕਰੇਗਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੇਵਲ ਤੇ ਕੇਵਲ ਅਤਿਆਚਾਰ ਤੇ ਜਿਹੜੇ ਜੁਰਮਾਨੇ ਇਸ ਧਰਤੀ ਦੇ ਉੱਤੇ ਵਸਦੇ ਲੋਕਾਂ ਦੇ ਨਾਲ
ਧੱਕੇਸ਼ਾਹੀ ਕਰਨਗੇ, ਡਿਕਟੇਟਰ ਬਣਨਗੇ, ਖਾਲਸਾ ਹਮੇਸ਼ਾ ਉਹਨਾਂ ਤੋਂ ਬਦਲੇ ਲਵੇਗਾ, ਜਿੱਦਾਂ ਪਿਛਲੇ ਇਤਿਹਾਸ ਦੇ ਵਿੱਚ। ਈਵਨ ਕਿ ਤੁਸੀਂ ਜਿਹੜਾ ਸਾਡਾ ਮੌਜੂਦਾ ਇਤਿਹਾਸ ਹੈ ਉਹਨੂੰ ਵੀ ਪੜ੍ਹ ਕੇ ਦੇਖਿਓ, ਕਿਉਂਕਿ ਤੁਸੀਂ ਪੁਰਾਤਨ ਇਤਿਹਾਸ ਤਾਂ ਪੜ੍ਹਿਆ ਹੀ ਨਹੀਂ। ਜੇ ਤੁਸੀਂ ਪੜ੍ਹਿਆ ਹੁੰਦਾ ਤੇ ਤੁਸੀਂ ਸਿੱਖਾਂ ਦੇ ਨਾਲ ਇਦਾਂ ਦੇ ਧੋਖੇ ਨਹੀਂ ਕਰਨੇ ਸੀ। ਸਿੱਖਾਂ ਦੇ ਨਾਲ ਕੀਤੀਆਂ ਤੁਹਾਡੀਆਂ ਦੁਸ਼ਵਾਰੀਆਂ ਤੁਹਾਨੂੰ ਇੱਕ ਦਿਨ ਉੱਥੇ ਖੜਾ ਕਰਨਗੀਆਂ ਜਿੱਥੇ ਤੁਹਾਨੂੰ ਮੰਗਿਆ ਭੀਖ ਵੀ ਨਹੀਂ ਮਿਲਣੀ। ਸੋ ਆਓ, ਸਮਾਂ ਬਹੁਤ ਹੋ ਗਿਆ ਤੁਹਾਡੇ ਇਹ ਹਰ ਸਾਲ ਜਦੋਂ ਵੀ ਸਾਨੂੰ ਮੌਕਾ ਮਿਲਦਾ ਸੀ ਤੁਹਾਨੂੰ ਲਾਹਨਤਾਂ ਪਾਉਣ ਲਈ ਪਹੁੰਚਦੇ ਆ ਤੇ ਪਹੁੰਚਦੇ ਰਵਾਂਗੇ। ਪੂਰੀ ਦੁਨੀਆ ਦੇ ਵਿੱਚ ਸਿੱਖ ਫਾਰ ਜਸਟਿਸ ਲੱਖ ਬੰਦਾ UNO ਦੇ ਵਿੱਚ ਇਹ ਗੱਲ ਪ੍ਰੂਵ ਕਰਦਾ ਆ ਕਿ ਸਿੱਖ ਕੋਈ ਗਿਣਤੀ ਦੇ 5 7 10 ਸਿੰਘ ਨਹੀਂ, ਜਿਹੜੇ ਅੱਜ ਤੱਕ ਤੁਸੀਂ ਲੋਕਾਂ ਨੂੰ ਕਹਿੰਦੇ ਰਹੇ ਕਿ 10 ਖਾਲਿਸਤਾਨੀ ਹਨ। ਇਹ ਹਰ ਸਿੱਖ ਜੋ ਸਿੱਖਾਂ ਦੇ ਘਰੇ ਜਨਮਿਆ ਉਹ ਖਾਲਿਸਤਾਨੀ ਹੈ। ਪਤਾ ਨਹੀਂ ਕਿੰਨੇ ਹਿੰਦੂ ਵੀਰ ਇਸ ਅੰਮ੍ਰਿਤ ਨੂੰ ਛਕ ਕੇ ਸਾਡੇ ਨਾਲ ਸ਼ਹਾਦਤਾਂ ਪ੍ਰਾਪਤ ਕੀਤੀਆਂ। ਸੋ ਸਮਾਂ ਬੜਾ ਬਲਵਾਨ ਹੈ, ਰਹੇ ਵਾਸਤੇ ਘੱਟ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਇਹ ਠਹਿਰਨ ਜਾਂਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਮਦਾ। ਸੋ ਅਜੇ ਵੀ ਸਮਾਂ ਆ, ਆਪਣੀ ਸ਼ਰਮ ਕਰੋ ਔਰ ਆਪਣੇ ਸੰਵਿਧਾਨ ਨੂੰ ਇੰਨਾ ਨੀਚੇ ਨਾ ਲੈ ਕੇ ਆਓ ਕਿ ਹਰ ਬੰਦਾ ਤੁਹਾਡੇ ਸੰਵਿਧਾਨ ਤੇ, ਤੁਹਾਡੇ ਕਾਨੂੰਨ ਤੇ, ਤੁਹਾਡੀਆਂ ਕੋਰਟਾਂ ਤੇ, ਤੁਹਾਡੀਆਂ ਕਚਹਿਰੀਆਂ ਤੇ, ਤੁਹਾਡੇ ਇਨਸਾਫ ਖਾਨਿਆਂ ਤੇ ਉਂਗਲੀਆਂ ਕਰਨ। ਸੋ ਆਓ, ਸਮਾਂ ਫਿਰ ਵੀ ਬਲਵਾਨ ਹੈ। ਆਪਣੇ ਆਪ ਨੂੰ ਉਸ ਗੁਰੂ ਦੇ ਦਰ ਤੇ ਜਾ ਕੇ ਨਤਮਸਤਕ ਹੋ ਕੇ ਮਾਫੀਆਂ ਮੰਗ ਕੇ ਤੁਸੀਂ ਸਿੱਖਾਂ ਦੇ ਨਾਲ ਇਨਸਾਫ ਕਰੋ, ਨਹੀਂ ਤੇ ਆਉਣ ਵਾਲਾ ਸਮਾਂ ਸਿੱਖ ਤੁਹਾਡੇ ਤੋਂ ਇਨਸਾਫ ਆਪ ਲੈਣਗੇ। ਆਓ ਸਾਰੇ। ਇਸ ਤੋਂ ਬਾਅਦ ਭਾਈ ਚਰਨਜੀਤ ਸਿੰਘ ਜੀ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੁਸਤਾਨ ਦੀ ਹਕੂਮਤ 47 ਤੋਂ ਲੈ ਕੇ ਅੱਜ ਤੱਕ ਜੋ ਸਿੱਖਾਂ ਦੇ ਨਾਲ ਦੂਜੇ ਦਰਜੇ ਦੇ ਸ਼ਹਿਰੀ ਦਾ ਜ਼ੁਲਮ ਕਰ ਰਹੀ ਆ, ਇਹ ਆਪਣਾ ਹੀ ਕਾਨੂੰਨ ਨੂੰ ਨਹੀਂ ਮੰਨਦੇ ਹੈਗੇ। ਉੱਥੇ ਕੋਈ ਡੈਮੋਕ੍ਰੇਸੀ ਨਹੀਂ, ਡਿਕਟੇਟਰਸ਼ਿਪ ਆ। ਜਿਸ ਤਰ੍ਹਾਂ ਤੁਸੀਂ 47 ਤੋਂ ਲੈ ਕੇ ਅੱਜ ਤੱਕ ਦੇਖਦੇ ਆ ਸਿੱਖਾਂ ਨਾਲ ਧੱਕਾ ਹੁੰਦਾ ਆ। ਜੋ ਸਿੱਖ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦੇ ਹਨ, ਜੇ ਅਸੀਂ ਭਾਈ ਜਸਵੰਤ ਸਿੰਘ ਖਾਲੜਾ ਦੀ ਗੱਲ ਕਰੀਏ, ਉਹਨਾਂ ਨੇ ਕਲਮ ਚੱਕੀ ਸੀ, ਕੋਈ ਅੱਤਵਾਦੀ ਨਹੀਂ ਸੀ। ਉਹਨਾਂ ਨੂੰ ਦੱਸਿਆ ਸੀ ਪੰਜਾਬ ਦੀ ਹਕੂਮਤ ਨੂੰ ਤੇ ਸੈਂਟਰ ਦੀ ਹਕੂਮਤ ਨੂੰ, ਤੁਸੀਂ ਸਿੱਖਾਂ ਦੇ ਨਿਆਣੇ ਜੋ ਸਿਰ ਤੇ ਜਿਹਨਾਂ ਦੇ ਪੱਗ ਬੰਨੀ ਇਹਨਾਂ ਨੂੰ ਚੱਕ ਚੱਕ ਕੇ ਜੋ ਕਿ ਝੂਠੇ ਮੁਕਾਬਲੇ ਬਣਾ ਕੇ ਨਹਿਰਾਂ 'ਚ ਸੱਟ ਦਿੱਤਾ ਤੇ ਮਾਪਿਆਂ ਨੂੰ ਲਾਸ਼ਾਂ ਵੀ ਨਹੀਂ ਮਿਲੀਆਂ। ਤੇ ਆਖਰ ਜਦੋਂ ਉਹ ਸੱਚ ਲੋਕਾਂ ਦੇ ਸਾਹਮਣੇ ਆਇਆ ਤੇ ਹਿੰਦੁਸਤਾਨ ਦੀ ਹਕੂਮਤ ਤੋਂ ਸੱਚ ਉਹ ਜਿਹੜਾ ਆ ਬਰਦਾਸ਼ਤ ਨਹੀਂ ਹੋਇਆ ਤੇ ਖਾਲੜਾ ਸਾਹਿਬ ਨੂੰ ਵੀ ਦਿਨ ਦਿਹਾੜੇ ਘਰੋਂ ਚੱਕ ਕੇ ਤਸੀਹੇ ਦੇ ਕੇ ਟੁਕੜੇ ਟੁਕੜੇ ਕਰਕੇ ਨਹਿਰ 'ਚ ਬਹਾਤਾ, ਸ਼ਹੀਦ ਕਰ ਦਿੱਤਾ। ਤੇ ਉਹਨਾਂ ਨੇ ਸਿਰਫ ਕਲਮ ਚੱਕੀ ਸੀ, ਕਿ ਅੱਤਵਾਦੀ ਨਹੀਂ ਸਨ। ਇਸੇ ਤਰ੍ਹਾਂ ਜਥੇਦਾਰ ਗੁਰਦੇਵ ਸਿੰਘ ਕੌਂਕੇ, ਜਿਨ੍ਹਾਂ ਦੀ ਅੱਜ ਤੱਕ ਹਲੇ FIR ਨਹੀਂ ਹੋਈ, ਉਹਨਾਂ ਨੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਸੀ, ਮਾਈਕ ਟੱਕਿਆ ਸੀ। ਉਹ ਕੌਮ ਦੇ ਜਥੇਦਾਰ ਸਨ ਤੇ ਉਹਨਾਂ ਨੂੰ ਵੀ ਚੱਕ ਕੇ ਉਹ ਪੰਥਕ ਸਰਕਾਰ ਨੇ ਹਿੰਦੁਸਤਾਨ ਦੇ ਕਹਿਣੇ ਤੇ ਸ਼ਹੀਦ ਕਰ ਦਿੱਤਾ। ਤੇ ਇਹ ਜਿਹੜੇ ਸਾਡੇ ਸੂਰਵੀਰ ਯੋਧੇ ਆ, ਇਹਨਾਂ ਨੇ ਕਿਸੇ ਨੇ ਕਲਮ ਚੱਕੀ, ਕਿਸੇ ਨੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਔਰ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ। ਇਹ ਇਸ ਗੱਲ ਨੂੰ ਵੀ ਉਹ ਜੁਰਮ ਸਮਝਦੇ ਸੀ, ਇਹਨਾਂ ਦੇ ਅੱਤਵਾਦੀ ਦਾ ਟੈਸਟ ਸਾਫ਼ ਨਹੀਂ ਬਣਿਆ। ਉਸੇ ਹੀ ਲੜੀ ਦੇ ਵਿੱਚ ਸਾਡੇ ਹੋਰ ਸੂਰਵੀਰ ਯੋਧੇ ਜੋ ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ ਜਦੋਂ ਪੰਜਾਬ ਦੇ ਵਿੱਚ ਏਦਾਂ ਜ਼ੁਲਮ ਹੋ ਰਿਹਾ ਸੀ, ਬੇਅੰਤਾ ਬੁੱਚੜ ਕਰ ਰਿਹਾ ਸੀ ਤੇ ਉਹਨੂੰ ਬਣਦੇ ਕਰਮਾਂ ਦੀ ਸਜ਼ਾ ਦਿੱਤੀ, ਕਿਉਂਕਿ ਡਿਕਟੇਟਰਸ਼ਿਪ ਸੀ, ਕਿ ਕਾਨੂੰਨ ਨਾਂ ਦੀ ਚੀਜ਼ ਹੀ ਨਹੀਂ ਸੀਗੀ। ਘਰ ਘਰ ਚੱਕ ਕੇ ਮੁੰਡੇ ਮਾਰ ਦਿੱਤੇ ਤੇ ਉਹਨਾਂ ਨੇ ਇਹਨੂੰ ਸਜ਼ਾ ਦਿੱਤੀ ਤੇ ਉਹ ਜੇਲ੍ਹਾਂ 'ਚ ਬੈਠੇ। ਅੱਜ ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ, ਪਰ ਬਾਹਰ ਨਹੀਂ ਆ ਰਿਹਾ। ਬਾਹਰ ਕਿਉਂ ਨਹੀਂ ਆ ਰਿਹਾ? ਹਕੂਮਤ ਕਹਿ ਰਹੀ ਆ ਵੀ ਸਾਡੀ ਹੀਣ ਮੰਨ ਲਓ ਤੇ ਅਸੀਂ ਬਾਹਰ ਕਰ ਦਿੰਦੇ ਆ, ਕਿਉਂਕਿ ਖਾਲਸਾ ਜਾਂ ਬਾਗੀ ਜਾਂ ਬਾਦਸ਼ਾਹ ਇਹ ਨਹੀਂ ਕਿਸੇ ਦੀ ਮੰਨਦਾ। ਇਹ ਤੁਸੀਂ ਦੇਖਦੇ ਆ ਬੱਬਰ ਖਾਲਸਾ ਦੀ ਲਹਿਰ ਚੱਲੀ ਆ ਪੂਰੇ ਵਰਲਡ ਦੇ ਵਿੱਚ, ਤੇ ਉਹਨਾਂ ਨੇ ਇੱਥੋਂ ਜਾ ਕੇ ਵੀ ਜਥੇਦਾਰ ਤਰਵਿੰਦਰ ਸਿੰਘ ਪਰਮਾਰ, ਜੋ ਕਿ ਇੱਥੇ ਸਾਡੇ ਸਿੰਘ ਖੜੇ ਆ, ਸਰਦਾਰ ਸੰਤੋਖ ਸਿੰਘ ਖੇਲਾ, ਇਹਨਾਂ ਦੇ ਨਜ਼ਦੀਕੀ ਸਾਥੀ ਸਨ, ਉਹਨਾਂ ਨੇ ਜਾ ਕੇ ਤੋਂ ਸ਼ਹੀਦੀਆਂ ਦਿੱਤੀਆਂ। ਫਿਰ ਬੰਬੇ ਤੋਂ ਭਾਈ ਸੰਦੀਪ ਸਿੰਘ ਦੀਪ ਸਿੱਧੂ,
ਜੋ ਕੋਵਿਡ ਦੁਆਰਾ ਪੰਜਾਬ ਦੇ ਹੱਕਾਂ ਦੀ ਗੱਲ ਲੱਗਾ, ਪੰਜਾਬ ਦੀ ਧਰਤੀ ਤੇ ਆ ਗਿਆ ਸਾਰਾ ਕੁਝ ਛੱਡ ਕੇ, ਔਰ ਉਹ ਸਮਝ ਚੁੱਕਾ ਸੀਗਾ ਵੀ ਸਿੱਖਾਂ ਨੂੰ ਮਾਰ ਮੁਕਾਉਣ ਲਈ ਬੀਜੇਪੀ ਕਿੱਦਾਂ ਤਤਪਰ ਹੋਈ ਆ। ਤੇ ਉਹਨੇ ਲਗਜ਼ਰੀ ਲਾਈਫ ਛੱਡ ਕੇ ਜੇ ਐਮਪੀ ਜਾਂ ਮੁੱਖ ਮੰਤਰੀ ਬਣਨਾ ਚਾਹੁੰਦਾ ਸੀ ਉਹ ਬਣ ਸਕਦਾ ਸੀ। ਇੱਕ ਵਰਲਡ ਲੈਵਲ ਦਾ ਵਕੀਲ ਖੜਾ ਛੱਡ ਕੇ ਉਹਦੇ ਅੰਦਰੋਂ ਅਣਖ ਜਾਗ ਗਈ ਵੀ ਭਾਈ ਇਹ ਤਾਂ ਸਾਡੀ ਕੌਮ ਨੂੰ ਮਿਟਾਉਣਾ ਚਾਹੁੰਦੇ ਆ, ਤੇ ਉਸ ਦਾ ਵੀ ਝੂਠਾ ਉਹਨੇ ਕੌਮ ਨੂੰ ਜਾਗਰੂਕ ਕੀਤਾ ਤੇ ਉਸ ਦਾ ਵੀ ਝੂਠਾ ਐਕਸੀਡੈਂਟ ਕਰਾ ਕੇ ਉਹਨੂੰ ਸ਼ਹੀਦ ਕਰ ਦਿੱਤਾ, ਉਹਨੂੰ ਕਤਲ ਕਰ ਦਿੱਤਾ। ਇਹ ਜੋ ਬਾਹਰਲੇ ਮੁਲਕਾਂ 'ਚ ਬੈਠੇ ਜਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਜਥੇਬੰਦੀ ਦੇ ਸਿੰਘ ਭਾਈ ਅਮਰਤਪਾਲ ਸਿੰਘ ਜਦੋਂ ਦੁਬਈ ਤੋਂ ਜਾ ਕੇ ਉੱਥੇ ਜਾ ਕੇ ਪ੍ਰਚਾਰ ਕੀ ਕੀਤਾ, ਸਿੱਖਾਂ ਦੇ ਪੁੱਤਾਂ ਨੂੰ ਸਿੱਖੀ ਨਾਲ ਜੋੜਿਆ ਤੇ ਨਾਲ ਦੀ ਨਾਲ ਜੋ ਚਿੱਟੇ ਦਾ ਵਪਾਰ ਹੋ ਰਿਹਾ ਸੀ ਉਹ ਲੀਡਰਾਂ ਦਾ ਜਾਂ ਹਿੰਦੁਸਤਾਨ ਦੀਆਂ ਏਜੰਸੀਆਂ ਦਾ ਘਟਦਾ ਜਾ ਰਿਹਾ ਸੀ, ਜੋ ਮੌਤਾਂ ਹੋ ਰਹੀਆਂ ਸੀ ਉਹ ਬੰਦ ਹੋਈਆਂ ਸੀ। ਤੇ ਹਕੂਮਤ ਨੂੰ ਇਹ ਗੱਲ ਜਿਹੜੀ ਆ ਉਹ ਬਰਦਾਸ਼ਤ ਨਹੀਂ ਹੋਈ ਵੀ ਇਹ ਬੰਦਾ ਜਿਹੜਾ ਇੱਕ 28 ਸਾਲ ਦਾ ਨੌਜਵਾਨ ਬਾਹਰੋਂ ਆ ਕੇ ਇਹ ਕਿੰਨੀ ਪਪੂਲਰ ਹੋ ਗਿਆ ਆ ਔਰ ਸਿੱਖਾਂ ਦੇ ਬੱਚਿਆਂ ਨੂੰ ਇਹ ਜਾਗਰੂਕ ਕਰ ਰਿਹਾ ਆ ਅਸੀਂ ਆਜ਼ਾਦੀ ਕਿੱਦਾਂ ਲੜਨੀ ਆ। ਤੇ ਹਕੂਮਤ ਨੇ ਉਹੀ ਕੁਝ ਕੀਤਾ ਜੋ ਸਾਡੇ ਅੱਗੇ ਜੁਝਾਰੂਆਂ ਨੇ ਕੀਤਾ, ਚਾਹੇ ਉਹ ਜਸਵੰਤ ਸਿੰਘ ਖਾਲੜਾ ਹੋਣ, ਚਾਹੇ ਗੁਰਦੇਵ ਸਿੰਘ ਕੌਂਕੇ ਹੋਣ, ਚਾਹੇ ਜਥੇਦਾਰ ਜਗਤਾਰ ਸਿੰਘ ਹਵਾਰਾ ਉਹਨਾਂ ਦੇ ਸਾਥੀ ਹੋਣ, ਤੇ ਚਾਹੇ ਦੀਪ ਸਿੰਘ ਸਿੱਧੂ ਹੋਵੇ ਤੇ ਚਾਹੇ ਅਮਰਤਪਾਲ ਹੋਵੇ। ਹਕੂਮਤ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਕਰਦੀ ਵੀ ਜੋ ਸਿੱਖਾਂ ਦੇ ਹੱਕਾਂ ਦੀ ਗੱਲ ਕਰਦਾ ਆ। ਉੱਥੇ ਡਿਕਟੇਟਰਸ਼ਿਪ, ਉੱਥੇ ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ। ਅੱਜ ਜਿਹੜੇ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਸਿੰਘ ਉੱਥੇ ਭੁੱਖ ਹੜਤਾਲ ਰੱਖੀ ਆ, ਉਹਨਾਂ ਤੇ NSA ਲਾਈ ਆ, ਉਹਨਾਂ ਦਾ ਜ਼ੁਲਮ ਕੀ ਸੀਗਾ? ਉਹਨਾਂ ਦਾ ਇੰਨੇ ਜ਼ੁਲਮ ਸੀਗਾ ਵੀ ਸਿੱਖਾਂ ਨੂੰ, ਸਿੱਖੀ ਦੇ ਬੱਚਿਆਂ ਨੂੰ ਸਿੱਖੀ ਸੁਣਾਉਂਦੇ ਸੀਗੇ, ਇਹ ਤੋਂ ਜ਼ਿਆਦਾ ਉਹਨਾਂ ਦਾ ਕੋਈ ਜ਼ੁਲਮ ਨਹੀਂ ਸੀਗਾ। ਤੋਂ ਜਿਹੜੀ ਸਾਡੀ ਪੰਜਾਬ ਸਰਕਾਰ ਵਾ, ਜਿਹੜੇ ਲੋਕਾਂ ਨੇ ਇੱਥੋਂ ਵੀ ਆਮ ਆਦਮੀ ਨੂੰ ਜਿਹੜੇ ਘਰਾਂ 'ਚ ਬਾੜ ਕੇ ਸਨਮਾਨਿਤ ਕਰਦੇ ਆ, ਤੇ ਕੁਛ ਸਾਡੇ ਇਹ ਗੁਰੂ ਘਰ ਦੇ ਕਮੇਟੀਆਂ ਦੇ ਵੀ ਬੰਦੇ ਆ ਇਹਨਾਂ ਨੂੰ ਸਨਮਾਨਿਤ ਕਰਦੇ ਇੱਥੇ ਆਇਆ ਨੂੰ। ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਆ ਵੀ ਭਾਈ ਤੁਸੀਂ ਉਹਨਾਂ ਨੂੰ ਪੁੱਛੋ ਹੁਣ ਉਹ ਸਰਕਾਰ ਦੇ ਵਿੱਚ ਆ ਵੀ ਤੁਸੀਂ ਸਾਡੇ ਗੱਭਰੂ ਨੌਜਵਾਨ ਮੁੰਡੇ ਜਿਹੜੇ ਆ ਆਪਣੇ ਇਲਾਕਿਆਂ ਦੇ 92 ਤੁਸੀਂ MLA ਆ, ਆਵਾਜ਼ ਕਿਉਂ ਨਹੀਂ ਹਟਾਉਂਦੇ ਉਹਨਾਂ ਬਾਰੇ? ਤੁਹਾਡਾ ਹੱਕ ਬਣਦਾ ਤੁਸੀਂ ਆਪਣੇ ਇਲਾਕੇ ਦੇ ਜਿਹੜੀ ਆ ਤੁਹਾਡੀ ਲੋਕਾਂ ਨੇ ਵੋਟਾਂ ਪਾਈਆਂ ਪੰਜਾਬ ਦੇ, ਪੰਜਾਬ ਨਾਲ ਖੜਨ ਦਾ ਅੱਜ ਕੋਈ ਨਹੀਂ ਬੋਲ ਰਿਹਾ ਹੈਗਾ। ਸੋ ਸਾਡਾ ਬਾਹਰਲੇ ਸਿੱਖਾਂ ਦਾ ਹਮੇਸ਼ਾ ਇਹੀ ਰਿਹਾ ਆ ਬਈ ਜੋ ਪੰਜਾਬ ਦੇ ਵਿੱਚ ਧਿਰਾਂ ਕੰਮ ਕਰ ਰਹੀਆਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਬਾਸਪਾਲ ਪੰਜਾਬ ਦੇ ਜਾਂ ਹੋਰ ਪੰਥਕ ਧਿਰਾਂ, ਅਸੀਂ ਤਨੋਂ ਮਨੋਂ ਤੁਹਾਨੂੰ ਉਹਨਾਂ ਦਾ ਸਾਥ ਦਿੰਦੇ ਆ। ਜੇ ਰੈਫਰੈਂਡਮ ਦੀ ਗੱਲ ਹੁੰਦੀ ਆ ਦੁਨੀਆ ਭਰ, ਅਸੀਂ ਉਹਦਾ ਵੀ ਸਾਥ ਦਿੰਦੇ ਆ ਔਰ ਸਾਡਾ ਫਰਜ਼ ਬਣਦਾ ਸਾਥ ਦੇਣ ਦਾ, ਆਵਾਜ਼ ਨੂੰ ਬੁਲੰਦ ਰੱਖਣਾ। ਕਿਉਂਕਿ ਇਹ ਜਿਹੜੀ ਆਵਾਜ਼ ਤੁਸੀਂ ਇੱਥੇ ਆ ਕੇ ਇਹਨਾਂ ਦੇ ਹਾਈ ਕਮਿਸ਼ਨ ਸਾਹਮਣੇ ਇਹ ਆਪਾਂ ਬੁਲੰਦ ਕਰਦੇ ਨਾ ਤਾਂ ਜਰੀ ਨਹੀਂ ਜਾਂਦੀ, ਚਾਹੇ ਆਪਾਂ ਗੁਰੂ ਘਰਾਂ ਦੀਆਂ ਸਟੇਜਾਂ 'ਤੇ ਕਰਦੇ ਆ ਉਹ ਵੀ ਨਾ ਤੋਂ ਜਰੀ ਨਹੀਂ ਜਾਂਦੀ, ਅਸੀਂ ਨਗਰ ਕੀਰਤਨਾਂ 'ਚ ਖਾਲਸਾਨ ਦੇ ਝੰਡੇ ਲਾਉਂਦੇ ਨਾ ਤੋਂ ਜਰੀ ਨਹੀਂ ਜਾਂਦੀ ਹੈਗੀ। ਸੋ ਇਹ ਕਹਿੰਦੇ ਆ ਜੀ ਪੰਜਾਬ ਜਾ ਕੇ ਗੱਲ ਕਰੋ, ਤੁਸੀਂ ਵੀ ਉੱਥੇ ਹੀ ਤੁਹਾਨੂੰ ਫੜ ਕੇ ਜੇਲ੍ਹਾਂ 'ਚ ਛੱਡ ਦਈਏ, ਝੂਠੇ ਕੇਸ ਪਾ ਕੇ, ਬਾਹਰ ਤੁਹਾਡੀ ਬਾਤ ਨਾ ਪੁੱਛੇ। ਅਮਰਤਪਾਲ ਸਿੰਘ ਗਿਆ ਸੀ, ਦੱਸੋ ਕੀ ਕੀਤਾ ਇਹਨਾਂ ਨੇ? ਕੋਈ ਉਹਨਾਂ ਕਤਲ ਕੀਤਾ ਸੀ, ਕੋਈ ਚੋਰੀ ਕੀਤੀ, ਡਕੈਤੀ ਕੀਤੀ, ਕੌਮ ਦੀ ਗੱਲ ਕੀਤੀ ਸੀ, ਕਿਉਂਕਿ ਉੱਥੇ ਕੋਈ ਕਾਨੂੰਨ ਨਾਂ ਦੀ ਨੇਮ ਨਹੀਂ, ਡਿਕਟੇਟਰਸ਼ਿਪ ਆ, ਦੁਨੀਆ ਭਰ ਜਾਣ ਚੁੱਕੀ ਹੋਈ ਆ ਕਿਸ ਤਰ੍ਹਾਂ ਇਹਨਾਂ ਨੇ ਸਿੱਖਾਂ ਦੇ ਕਤਲ ਕੀਤੇ। ਇੰਨੀ ਠੰਡ ਦੇ ਵਿੱਚ ਪਹੁੰਚੇ ਹਨ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਅੱਜ ਅਸੀਂ ਆਪਣੇ ਸਿੱਖ ਨੌਜਵਾਨ ਭਾਈ ਅਮਰਤਪਾਲ ਸਿੰਘ ਖਾਲਸਾ ਅਤੇ ਸਾਥੀਆਂ ਦੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਤੇ ਅਣਮਨੁੱਖੀ ਤਸ਼ੱਦਦ ਕੀਤਾ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ, ਉਸ ਦੇ ਵਿਰੋਧ ਵਿੱਚ ਆਪਾਂ ਇੱਥੇ ਇਕੱਤਰ ਹੋਏ ਹਾਂ। ਸੋ ਸਾਡਾ ਇੱਥੇ ਇਕੱਤਰ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕੋਈ ਭੀਖ ਜਾਂ ਖੈਰਾਤ ਮੰਗ ਰਹੇ ਹਾਂ ਸਰਕਾਰ ਤੋਂ। ਸੋ ਅਸੀਂ ਆਪਣੀ ਜੁਰਤ ਨਾਲ ਆਪਣੇ ਹੱਕ ਇਨਸਾਫ ਲੈਣ ਲਈ, ਧੌਣ ਤੇ ਗੋਡਾ ਰੱਖਣ ਲਈ ਅਸੀਂ ਇੱਥੇ ਪਹੁੰਚੇ ਹਾਂ। ਇੱਕ ਸਮਾਂ ਹੁੰਦਾ ਸੀ ਜਦੋਂ ਮੁਗਲ ਸਾਡੇ ਤੇ ਜ਼ਬਰ ਜ਼ੁਲਮ ਕਰਦੇ ਸੀ, ਇਹ ਅਸੀਂ ਕਹਿੰਦੇ ਸੀ ਮੰਨੂ ਸਾਡੀ ਦਾਤਰੀ। ਸੋ ਅੱਜ ਅਸੀਂ ਕਹਾਂਗੇ ਹਿੰਦੂ ਤਵੀ ਹਕੂਮਤ ਸਾਡੀ ਦਾਤਰੀ, ਅਸੀਂ ਹਿੰਦੂ ਤਵੀ ਹਕੂਮਤ ਤੇ ਸੋਏ, ਜਿਉਂ-ਜਿਉਂ ਹਿੰਦੂ ਤਵੀ ਹਕੂਮਤ ਸਾਨੂੰ ਵੱਢਦੀ ਅਸੀਂ ਖੂਨ ਸਵਾਏ ਹੋਏ। ਸੋ ਇੱਕ ਸਮਾਂ ਸੀਗਾ ਕਿ ਜਦੋਂ ਦੁਨੀਆ ਤੇ UN ਵਰਗੀ ਸੰਸਥਾ, ਰਾਸ਼ਟਰੀ ਸੰਯੁਕਤ ਸੰਗਠਨ ਅਜੇ ਨਹੀਂ ਬਣਿਆ ਸੀ। ਉਹ ਸਮਾਂ ਸੀ ਜਦੋਂ ਸਾਡੇ ਗੁਰੂ ਸਾਹਿਬਾਨਾਂ ਦਾ ਬੰਦ ਕੱਟਿਆ ਗਿਆ, ਚਰਖੜੇ ਤੇ ਚੜੇ ਗਏ, ਆਰਿਆਂ ਨਾਲ ਚਰਾਏ ਗਏ। ਤੇ ਉਹ ਸਮਾਂ ਹੁੰਦਾ ਸੀ
ਜਦੋਂ ਰਾਜੇ ਦੇ ਹੁਕਮ ਨੂੰ ਕਾਨੂੰਨ ਮੰਨਿਆ ਜਾਂਦਾ ਸੀ ਤੇ ਰਾਜਾ ਜਿਹਨੂੰ ਚਾਹੇ ਜਦੋਂ ਚਾਹੇ ਉਹਦਾ ਕਤਲ ਕਰ ਦੇਵੇ, ਉਹਨੂੰ ਫਾਂਸੀ ਚਾੜ ਦੇਵੇ ਤੇ ਉਹਨੂੰ ਕੋਈ ਪੁੱਛਣ ਵਾਲਾ ਨਹੀਂ ਸੀਗਾ। ਰਾਸ਼ਟਰੀ ਸੰਯੁਕਤ ਸੰਗਠਨ ਸੰਸਥਾ ਜਿਹੜੀ ਆ ਉਹ ਵੀ ਦੁਨੀਆ ਤੇ ਲਾਗੂ ਹੋ ਗਈ ਉਹਨਾਂ ਦੇ ਕਾਨੂੰਨ, ਤੇ ਅੱਜ ਜ਼ਿਲ੍ਹਿਆਂ ਦੇ ਵਿੱਚ ਵੀ ਹਿਊਮਨ ਰਾਈਟ ਲਈ ਕਿੰਨੀਆਂ ਜਥੇਬੰਦੀਆਂ ਸੰਸਥਾਵਾਂ ਬਣੀਆਂ ਹਨ। ਹੋਣ ਦੇ ਬਾਵਜੂਦ ਵੀ ਭਾਈ ਅਮਰਤਪਾਲ ਸਿੰਘ ਖਾਲਸਾ ਵਰਗਿਆਂ ਦੇ ਉਹਨਾਂ ਦੇ ਸਾਥੀਆਂ ਦੇ ਕਮਰਿਆਂ ਦੇ ਵਿੱਚ ਕੈਮਰੇ ਲਗਾਏ ਜਾਣ, ਉਹਨਾਂ ਦੇ ਬਾਥਰੂਮਾਂ ਦੇ ਵਿੱਚ ਕੈਮਰੇ ਲਗਾਏ ਜਾਣ। ਉਸ ਦਾ ਕਾਰਨ ਸਿਰਫ ਇਹੀ ਹੈ ਕਿ ਜਦੋਂ ਜਿਹੜੀ ਭਾਰਤੀ ਹਕੂਮਤ ਆ ਪਹਿਲਾਂ ਇਹ ਲਾਲਚ ਦਿੰਦੀ ਹੈ, ਨਹੀਂ ਬਸ ਚਾਹੁੰਦੇ, ਫਿਰ ਇਹ ਉਹਨਾਂ ਨੂੰ ਡਰਾਉਂਦੀ ਆ, ਧਮਕਾਉਂਦੀ ਆ, ਲਾਸਟ ਹੁੰਦਾ ਵੀ ਅਸੀਂ ਕਿਸੇ ਤਰੀਕੇ ਨਾਲ ਇਹਨੂੰ ਬਲੈਕਮੇਲ ਕਰੀਏ। ਸੋ ਬਾਥਰੂਮਾਂ 'ਚ ਕੈਮਰੇ ਫਿੱਟ ਕਰਨ ਦਾ ਮਤਲਬ ਸਿਰਫ ਇੱਕੋ ਹੀ ਆ ਕਿ ਉਹਨਾਂ ਦੀ ਅਸੀਂ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰੀਏ। ਸੋ ਜਿਸ ਦੇ ਵਿਰੋਧ ਵਿੱਚ ਆਪਾਂ ਇਕੱਠੇ ਹੋਏ ਆ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਾਡੇ ਵੀਰ ਭੈਣਾਂ, ਬਜ਼ੁਰਗ, ਮਾਤਾਵਾਂ, ਭਾਈ ਅਮਰਤਪਾਲ ਸਿੰਘ ਦੇ ਪਰਿਵਾਰ ਅਤੇ ਹੋਰ ਬੰਦੀ ਸਿੰਘ ਜਿਨ੍ਹਾਂ ਨੇ ਉੱਥੇ ਮੋਰਚਾ ਲਾਇਆ, ਅਸੀਂ ਵੀ ਆਪਣੇ ਪਰਿਵਾਰਾਂ, ਰਿਸ਼ਤੇਦਾਰਾਂ ਨੂੰ ਫੋਨ ਕਰਕੇ ਉਸ ਦੀ ਸਹਿਯੋਗ ਕਰੀਏ ਤਾਂ ਕਿ ਅਸੀਂ ਜਿੰਨੇ ਵੀ ਸਾਡੇ ਸਿੱਖ ਉੱਥੇ ਭੁੱਖ ਹੜਤਾਲ ਤੇ ਬੈਠੇ ਹਨ ਤੇ ਜਿਨ੍ਹਾਂ ਦੇ ਵਿੱਚੋਂ ਭਾਈ ਬਸੰਤ ਸਿੰਘ ਜਿਨ੍ਹਾਂ ਨੇ ਪਾਣੀ ਦਾ ਵੀ ਤਿਆਗ ਕੀਤਾ ਹੋਇਆ ਹੈ, ਸੋ ਅਸੀਂ ਖਾਦਸਾ ਜ਼ਾਹਰ ਕਰਦੇ ਹਾਂ ਕਿ ਹੋ ਸਕਦਾ ਕਿ ਉਹਨਾਂ ਦੀ ਜਾਨ ਜਿਹੜੀ ਆ ਖਤਮ ਹੋ ਜਾਵੇ, ਜਿਹਦੇ ਕਰਕੇ ਅਸੀਂ ਭਾਰਤੀ ਹਕੂਮਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਜੇਕਰ ਸਾਡੇ ਕਿਸੇ ਵੀ ਸਿੱਖ ਤੇ ਉਸ ਦੀ ਜਾਨ ਚਲੀ ਗਈ, ਇਸ ਦੀ ਜ਼ਿੰਮੇਵਾਰ ਪੰਜਾਬ ਅਤੇ ਭਾਰਤ ਸਰਕਾਰ ਹੋਵੇਗੀ। ਅੱਜ ਤੁਸੀਂ ਦੇਖੋ ਹਰਿਆਣਾ ਸਰਕਾਰ ਪੰਜਾਬ ਦੇ ਵਿੱਚ ਸਾਡੇ ਕਿਸਾਨਾਂ ਤੇ ਗੋਲੀਆਂ ਚਲਾ ਰਹੀ ਹੈ ਔਰ ਪੰਜਾਬ ਦਾ ਮੁੱਖ ਮੰਤਰੀ ਜਿਸ ਦੇ ਹੱਥਾਂ 'ਚ ਚੂੜੀਆਂ ਤੇ ਮੂੰਹ 'ਚ ਘੁੰਗੜੀਆਂ ਪਾਈਆਂ ਹੋਣ, ਉਹ ਇੱਕ ਵਾਰ ਵੀ ਉਹਦੇ ਜ਼ਮਾਨਤ 'ਚੋਂ ਨਹੀਂ ਨਿਕਲਿਆ ਕਿ ਦੂਸਰੀ ਸਟੇਟ ਦੀ ਜਿਹੜੀ ਪੁਲਿਸ ਆ ਸਾਡੇ ਪੰਜਾਬ ਦੇ ਵਿੱਚ ਐਂਟਰ ਕਿਵੇਂ ਹੋਈ ਆ। ਸੋ ਪੰਜਾਬ ਤੇ ਦਿੱਲੀ ਇਹ ਦੋਵੇਂ ਇਕੱਠੇ ਹਨ ਔਰ ਇਹਨਾਂ ਦੀ ਰਖੇਲ ਬਣ ਕੇ ਉਹ ਵਿਚਰ ਰਿਹਾ ਹੈ ਭਗਵੰਤ ਮਾਨ। ਸੋ ਦੂਸਰੀ ਗੱਲ ਮੈਂ ਦੱਸਣਾ ਚਾਹੁੰਦਾ ਹਾਂ, ਜੇਕਰ ਸਿੱਖ ਕੁਰਬਾਨੀਆਂ ਕਰਕੇ ਇਸ ਹਿੰਦੁਸਤਾਨ ਨੂੰ ਆਜ਼ਾਦ ਨਾ ਕਰਵਾਉਂਦੇ ਤਾਂ ਅੱਜ ਅਮਿਤ ਸ਼ਾਹ, ਨਰਿੰਦਰ ਮੋਦੀ ਔਰ ਜਿੰਨੇ ਵੀ ਕੌਂਸਲਰ ਆ ਤੇ ਇਹਨਾਂ ਨੇ ਅੱਜ ਧੋਤੀਆਂ ਦੀ ਜਗ੍ਹਾ ਸਲਵਾਰਾਂ ਪਾਈਆਂ ਹੋਣੀਆਂ ਸੀ, ਇਹਨਾਂ ਦੇ ਸਿਰਾਂ ਤੇ ਬੋਦੀਆਂ ਜਗ੍ਹਾ ਇਹਨਾਂ ਨੇ ਗੰਜਾ ਕਢਾਈਆਂ ਹੋਣੀਆਂ ਸੀ ਔਰ ਇਹਨਾਂ ਦੀਆਂ ਧੀਆਂ ਭੈਣਾਂ ਨੇ ਸਾੜੀਆਂ ਦੀ ਜਗ੍ਹਾ ਬੋਟਿਆਂ ਵਿੱਚ ਹੋਣਾ ਸੀ ਤੇ ਇਹਨਾਂ ਨੇ ਰਾਮ ਰਾਮ ਕਹਿਣ ਦੀ ਬਜਾਏ ਅੱਲਾ ਅੱਲਾ ਕਰਦੇ ਹੋਣਾ ਸੀਗਾ। ਸੋ ਜਿੰਨੇ ਵੀ ਸਾਡੇ ਵੀਰ ਇੱਥੇ ਪਹੁੰਚੇ ਹਨ, ਸੋ ਸਮਾਂ ਬਹੁਤ ਘੱਟ ਹੋਣ ਕਰਕੇ ਮੈਂ ਇੱਥੇ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਟ੍ਰੇਲੀਆ, ਨਿਊਜ਼ੀਲੈਂਡ, ਯੂਰਪ ਸਾਰਾ, ਇੰਗਲੈਂਡ, ਸਾਰੀਆਂ ਦੁਨੀਆ ਦੀਆਂ ਸੁਪਰ ਪਾਵਰ ਤੁਹਾਡੇ ਨਾਲ ਆ ਕੇ ਖੜੀਆਂ। ਨੇਟੋ ਨੇ ਦੁਬਾਰਾ ਖਾਲਿਸਤਾਨ ਦਾ ਨਕਸ਼ਾ ਰਿਲੀਜ਼ ਕਰ ਦਿੱਤਾ ਹੈ। ਖਾਲਸਾ ਜੀ ਹੁਣ ਸਾਡੇ ਹੱਥ ਵਸ ਹੈ, ਅਸੀਂ ਕੀ ਕਰਨਾ ਹੈ। ਸਾਡਾ ਫਰਜ਼ ਬਣਦਾ ਜਿਸ ਵੀ ਤਰੀਕੇ ਨਾਲ ਕੋਈ ਵੀ ਜਥੇਬੰਦੀ ਖਾਲਿਸਤਾਨ ਦੀ ਮੁਹਿੰਮ ਵਿੱਚ ਆਪਣਾ ਹਿੱਸਾ ਪਾਉਂਦੀ ਹੈ, ਯੋਗਦਾਨ ਪਾਉਂਦੀ ਹੈ, ਅਸੀਂ ਉਹਦਾ ਸਹਿਯੋਗ ਦਈਏ। ਸਾਰੀਆਂ ਜਥੇਬੰਦੀਆਂ ਜੋ ਖਾਲਿਸਤਾਨ ਲਈ ਲੜ ਰਹੀਆਂ ਉਹ ਸਾਡੀਆਂ ਨੇ। ਹਰ ਇੱਕ ਜਥੇਬੰਦੀ ਆਪਣੇ ਤਰੀਕੇ ਨਾਲ ਆਪਣੀ ਸੇਵਾ ਵਿੱਚ ਯੋਗਦਾਨ ਪਾ ਰਹੀ ਆ। ਕਿਸੇ ਦੀਆਂ ਲੱਤਾਂ ਨਾ ਖਿੱਚੋ, ਉਹ ਦਿਨ ਦੂਰ ਨਹੀਂ ਜਦੋਂ ਖਾਲਿਸਤਾਨ ਆਜ਼ਾਦ ਹੋ ਜਾਣਾ। ਖਾਲਸਾ ਜੀ ਇਕਮੁੱਠ ਹੋ ਕੇ ਅੱਜ ਚੱਲ ਰਹੇ ਰੈਫਰੈਂਡਮ ਦੇ ਵਿੱਚ ਆਪਣਾ ਯੋਗਦਾਨ ਪਾਈਏ। ਅਮਰੀਕਾ ਦੇ ਵਿੱਚ 30 ਮਾਰਚ ਨੂੰ ਵੋਟਾਂ ਪੈਣੀਆਂ ਨੇ, ਉੱਥੇ ਆਪਾਂ ਵੱਧ ਤੋਂ ਵੱਧ ਦਸੀਏ ਤੇ ਲੋਕਾਂ ਨੂੰ ਅਵੇਅਰਨੈਸ ਕਰੀਏ, ਆਪਣੇ ਮਿੱਤਰਾਂ ਰਿਸ਼ਤੇਦਾਰਾਂ ਨੂੰ ਦਸੀਏ ਵੀ ਵੱਧ ਤੋਂ ਵੱਧ ਵੋਟਾਂ ਵਿੱਚ ਹਿੱਸਾ ਪਾਓ। ਉਹ ਤੋਂ ਬਾਅਦ ਅਲਬਰਟਾ ਵਿੱਚ, ਉਹ ਤੋਂ ਬਾਅਦ ਕਿਵਕ ਦੇ ਵਿੱਚ ਵੋਟਾਂ ਪੈਣੀਆਂ, ਉੱਥੇ ਕਿਵਕ ਦੇ ਮੌਂਟਰੀਅਲ ਵਿੱਚ ਵੋਟਾਂ ਪੈਣਗੀਆਂ। ਆਪਾਂ ਸਾਰਿਆਂ ਨੇ ਵੱਧ ਚੜ ਕੇ ਹਿੱਸਾ ਲੈਣਾ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਕਮੁੱਠ ਹੋ ਕੇ ਉਸ ਚੱਲ ਰਹੇ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾਈਏ। ਮੈਂ ਕਹਾਂਗਾ ਕਿ ਇਹਨਾਂ ਨੇ ਕਿੰਨੇ ਸਿੰਘ ਸ਼ਹੀਦ ਕੀਤੇ ਨੇ। ਖਾਲਸਾ ਜੀ ਸਾਡੇ ਸਿੰਘ ਸ਼ਹੀਦ ਕੀਤਿਆਂ ਨਹੀਂ ਮੁੱਕਣੇ। ਅਸੀਂ ਉਹਨਾਂ ਚਿਰ ਤੱਕ ਜੰਗ ਨੂੰ ਜਾਰੀ ਰੱਖਣਾ ਜਿੰਨਾ ਚਿਰ ਤੱਕ ਖਾਲਿਸਤਾਨ ਆਜ਼ਾਦ ਨਹੀਂ ਹੋ ਜਾਂਦਾ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਮੈਂ ਨਾਲ ਦੀ ਨਾਲ ਇੱਕ ਗੱਲ ਹੋਰ ਕਹਿ ਦੇਣੀ ਚਾਹੁੰਦਾ ਕਿ ਰਾਤ ਨੂੰ USM ਮੀਡੀਆ ਜੋ ਚੱਲਦਾ ਹੈ ਨਾ, ਉਹ ਬਹੁਤ ਵਧੀਆ ਜਾਣਕਾਰੀ ਦਿੰਦਾ ਹੈ। ਉਹ ਜ਼ਰੂਰ ਦੇਖਿਆ ਕਰੋ, ਸੁਣਿਆ ਕਰੋ। ਐਵਰੀ ਡੇ ਜੋ ਵੀ ਅਪਡੇਟ ਹੁੰਦੀ ਆ ਉਹ ਦੱਸਿਆ ਕਰਦੇ ਨੇ। ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ। ਮੈਂ ਭਾਈ ਚੇਤਰ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਾਂਗਾ
ਕਿ 2 ਮਿੰਟ ਵਾਸਤੇ ਉਹ ਆਉਣ ਤੇ ਉਹ ਤੋਂ ਬਾਅਦ ਆਪਾਂ ਸਮਾਪਤੀ ਵੱਲ ਨੂੰ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜ ਕਰੇਗਾ ਖਾਲਸਾ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਅਸਲੀ ਕਾਰੇ ਸ਼ਹੀਦ ਕੀਤਾ। ਉਸ ਤੋਂ ਬਾਅਦ ਹੋਰ ਸਿੱਖਾਂ ਨੂੰ ਵੀ ਇਹਨਾਂ ਨੇ ਸ਼ਹੀਦ ਕਰਨ ਦੀ ਕੋਸ਼ਿਸ਼ ਕੀਤੀ ਹੈ ਜੋ ਫੜੇ ਗਏ ਆ। ਤੋ ਇਹ ਦੁਨੀਆ ਭਰ ਦੇ ਵਿੱਚ ਇਸ ਵੇਲੇ ਹਿੰਦੁਸਤਾਨ ਨੰਗਾ ਹੋ ਚੁੱਕਿਆ। ਉਹ ਦਿਨ ਦੂਰ ਨਹੀਂ ਜਦੋਂ ਹਿੰਦੁਸਤਾਨ ਦੇ ਕਈ ਟੁਕੜੇ ਹੋਣੇ ਆ। ਤੋ ਖਾਲਸਾ ਜੀ ਆਪਾਂ ਇਸੇ ਤਰ੍ਹਾਂ ਹੀ ਸਿੰਘਾਂ ਦੀ ਆਵਾਜ਼ ਨੂੰ ਬਾਹਰਲੇ ਮੁਲਕਾਂ 'ਚ ਬੁਲੰਦ ਕਰਦੇ ਰਹਿਣਾ ਤੇ ਏਦਾਂ ਹੀ ਆਪਾਂ ਸਾਥ ਦੇਣਾ ਆ। ਅੱਜ ਜਿੰਨੀਆਂ ਵੀ ਸੰਗਤਾਂ ਵੱਧ ਚੜ ਕੇ ਇੱਥੇ ਆਈਆਂ ਠੰਡ ਦੇ ਵਿੱਚ ਵੀ, ਕਿਉਂਕਿ ਜਜ਼ਬਾ ਹੁੰਦਾ ਆ, ਕੋਈ ਬਿਮਾਰ ਵੀ ਆ ਜਾਂ ਕਿਸੇ ਨੇ ਵੀ ਕੰਮ ਵੀ ਆ, ਪਰ ਜਦੋਂ ਅਸੀਂ ਦੇਖੀਦਾ ਵੀ ਸਾਡੇ ਸਿੰਘ ਭੁੱਖਣ ਪਾਣੇ 25-25 30 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਆ ਜਾਂ ਅੱਜ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਦੇ ਮਾਪੇ ਸੜਕਾਂ ਤੇ ਰੌਂਦੇ ਆ। ਸੋ ਇਸ ਚੀਜ਼ ਨੂੰ ਦੇਖ ਕੇ ਬੰਦਿਆਂ ਦੇ ਅੰਦਰ ਜਜ਼ਬਾ ਹੁੰਦਾ ਆ ਤੇ ਉਹ ਆਉਂਦੇ ਆ। ਸੋ ਇਹ ਜਜ਼ਬਾ ਹੀ ਸਿੱਖ ਕੌਮ ਨੂੰ ਅੱਜ ਤੱਕ ਦੁਨੀਆ ਦੇ ਨਕਸ਼ੇ ਤੋਂ ਜਿਹਦਾ ਰੱਖਿਆ ਆ ਔਰ ਦੁਸ਼ਮਣ ਨੂੰ ਇਹ ਜਜ਼ਬਾ ਜਿਹੜਾ ਦੁਸ਼ਮਣ ਸਾਡਾ ਭੰਨ ਨਹੀਂ ਸਕਿਆ। ਖਾਲਿਸਤਾਨ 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 Whenever we do any demonstrations, everything has to remain on that side. For now, I'm trying to keep people off the road. As you can see, it's very busy. ਖਾਲਿਸਤਾਨ ਖਾਲਸਾ ਬਗੈਰਤਾਂ ਦੇ ਦਰਾਂ ਮੋਰੇ ਆ ਕੇ ਫੇਰ ਗੜਗੜਾਈਏ ਕਿ ਸਾਨੂੰ ਸਾਡੇ ਹੱਕ ਦੇ ਦਿਓ। ਸਾਡੀਆਂ ਸਾਰੀਆਂ ਬਿਮਾਰੀਆਂ ਜਿਹੜੀਆਂ ਪੰਥ ਨੂੰ ਚੁੰਮੜੀਆਂ ਉਹਦਾ ਇੱਕੋ ਹੀ ਇਲਾਜ ਹੈ, ਉਹ ਆ ਆਜ਼ਾਦੀ। ਕੌਮੀ ਕਰ ਖਾਲਿਸਤਾਨ ਦੀ ਆਜ਼ਾਦੀ, ਜਿਹਦਾ ਨਾਂ ਅਸੀਂ ਨਹੀਂ ਰੱਖਿਆ ਤੇ ਨਾ ਕੋਈ ਇਹ ਸਮਝੇ ਕਿ ਇਹਦਾ ਨਾਂ ਕੋਈ ਚੇਂਜ ਕਰ ਸਕਦਾ। ਇਹ ਜਿਹੜਾ ਖਾਲਿਸਤਾਨ ਨਾਂ ਹੈ ਇਹ ਰੱਖਿਆ ਉਹਨਾਂ ਸਿੰਘਾਂ ਨੇ 2 ਲੱਖ ਤੋਂ ਵੱਧ ਜਿਹੜੇ ਸਿੰਘ ਸਿੰਘਣੀਆਂ ਨੇ ਆਪਣੇ ਸਿਰਾਂ ਦੇ ਜਿਹੜੇ ਠੀਕਰੇ ਆ ਇਸ ਗੰਦੀ ਸਰਕਾਰ ਦੇ ਸਿਰ ਤੇ ਭੰਨੇ ਆ। ਇਹ ਜਿਹੜਾ ਨਾਂ ਰੱਖਿਆ ਉਹਨਾਂ ਸ਼ੂਰਵੀਰ ਯੋਧਿਆਂ ਨੇ ਜਿਨ੍ਹਾਂ ਨੇ ਇਹ ਕਿਹਾ ਸੀ ਕਿ ਖਾਲਸਾ ਜੀ ਅਸੀਂ ਹਿੰਦੁਸਤਾਨ ਦੇ ਨਾਲ ਰਹਿਣਾ ਚਾਹੁੰਦੇ ਆ ਪਰ ਬਰਾਬਰ ਦੇ ਸ਼ਹਿਰੀ ਬਣ ਕੇ। ਜੇ ਸਾਨੂੰ 2 ਨੰਬਰ ਦੇ ਸ਼ਹਿਰੀ ਬਣਾ ਕੇ ਇਹਨਾਂ ਨੇ ਰੱਖਣਾ ਤੇ ਅਸੀਂ 47 ਵਾਲੀ ਗਲਤੀ ਨਹੀਂ ਕਰਦੇ। ਜੇ ਸਾਨੂੰ ਇਹਨਾਂ ਨੇ ਖਾਲਿਸਤਾਨ ਦੇਣਾ ਹੈ ਤਾਂ ਅਸੀਂ ਜ਼ਰੂਰ ਲਵਾਂਗੇ, ਪਰ ਜੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਉੱਤੇ ਇਸ ਗੰਦੀ ਹਕੂਮਤ ਦੇ ਨਾਪਾਕ ਪੈਰ ਪਏ ਤੇ ਖਾਲਸਾ ਜੀ ਖਾਲਿਸਤਾਨ ਦੀ ਨਹੀਂ ਰੱਖੀ ਜਾਏਗੀ ਤੇ ਇਹਨਾਂ ਦੇ ਨਾਪਾਕ ਪੈਰ ਜਿਹੜੇ 1 ਜੂਨ 1984 ਨੂੰ ਪਏ 3 ਤਰੀਕ ਨੂੰ ਜਦੋਂ ਇਹਨਾਂ ਨੇ ਗੋਲੀ ਖੋਲੀ 2 ਤਰੀਕ ਨੂੰ ਤੇ ਸੰਤਾਂ ਦੇ ਇਹ ਆਖਰੀ ਲਫ਼ਜ਼ ਸੀ ਕਿ ਖਾਲਸਾ ਜੀ ਹੁਣ ਇਹਨਾਂ ਦੇ ਨਾਲ ਅਸੀਂ ਨਹੀਂ ਰਹਿ ਸਕਦੇ। ਇਹ ਮਤ ਸਮਝੋ ਕਿ ਅਸੀਂ ਕਿਸੇ ਦੇਸ਼ ਨੂੰ ਤੋੜ ਕੇ ਆਪਣੀ ਆਜ਼ਾਦੀ ਲੈਣਾ ਚਾਹੁੰਦੇ ਆ, ਨਹੀਂ, ਅਸੀਂ ਛਡਾਉਣਾ ਚਾਹੁੰਦੇ ਆ ਉਸ ਮੁਲਕ ਨੂੰ ਜਿਸ ਦੇ ਉੱਤੇ ਇਹਨਾਂ ਨੇ ਬਦਨੀਤੀ ਦੇ ਨਾਲ ਕਬਜ਼ਾ ਕੀਤਾ ਹੋਇਆ। ਸਾਨੂੰ ਮਾਣ ਆ ਉਸ ਪੰਜਾਬ ਤੇ, ਉਹਦੇ ਮਾਲਕ ਇੱਥੇ ਖੜੇ ਆ। ਇਹ ਨਾ ਸਮਝਿਓ ਕਿ ਪ੍ਰੋਟੈਸਟ ਕਰਨ ਆਏ ਆ, ਇਹ ਗਰੀਬ ਲੋਕ ਆ, ਇਹਨਾਂ ਨੂੰ ਪੇਪਰ ਚਾਹੀਦੇ ਨਹੀਂ। ਅਸੀਂ ਉਸ ਪੰਜਾਬ ਦੀ ਵੰਗਾਰ ਲੈ ਕੇ ਆਏ ਆ ਜਿਹਦੀਆਂ ਹੱਦਾਂ ਦਿੱਲੀ ਤੋਂ ਲੈ ਕੇ ਦਰਾਏ ਖੈਬਰ ਤੱਕ ਜਿਹੜੀਆਂ ਪਹੁੰਚੀਆਂ ਹੋਈਆਂ ਸੀ। ਅਸੀਂ ਉਸ ਖਿੱਤੇ ਦੇ ਮਾਲਕ ਆ ਜਿਹਦੀ ਕਰੰਸੀ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਦੇ ਉੱਤੇ ਜਿਹੜਾ ਰਾਜ ਚੱਲ ਰਿਹਾ ਸੀ ਸਰਕਾਰੇ ਖਾਲਸਾ, ਉਹਦਾ 1 ਰੁਪਈਆ ਅਮਰੀਕਾ ਦੇ 17 ਡਾਲਰਾਂ ਦੇ ਬਰਾਬਰ ਸੀ। ਅਸੀਂ ਉਸ ਸਲਤਨਤ ਦੇ ਮਾਲਕ ਖੜੇ ਆ। ਅਸੀਂ ਇੱਥੇ ਤਾਂ ਖੜੇ ਆ ਕਿਉਂਕਿ ਤੁਹਾਡੇ ਮਕਾਰੀ ਭਰੇ ਵਾਅਦਿਆਂ ਨੇ ਸਾਨੂੰ ਧੋਖਾ ਦਿੱਤਾ ਤੇ ਸਾਡਾ ਜਿਹੜਾ ਹੱਸਦਾ ਵਸਦਾ ਰਾਜ ਹੈ ਉਹਨੂੰ ਖੋ ਕੇ ਸਾਨੂੰ ਘਸਿਆਰੇ ਬਣਾ ਦਿੱਤਾ। ਪਰ ਅਸੀਂ ਜ਼ਿਆਦਾ ਦੇਰ ਤੁਹਾਡੀ ਇਹ ਜਿਹੜੇ ਜ਼ਾਲਮ ਮਨਸੂਬੇ ਨੇ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ। ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਪੰਜਾਬ ਦੇ ਵਿੱਚ, ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਹਿੰਦੁਸਤਾਨ ਦੇ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਲਗਾਤਾਰਤਾ ਦੇ ਨਾਲ ਚੱਲ ਰਹੀ ਹੈ। ਉਹਦੇ ਚੱਲਦਿਆਂ ਜਿਹੜੀ ਇੰਟਰਨੈਸ਼ਨਲ ਹਮਾਇਤ ਸਾਨੂੰ ਮਿਲੀ ਹੈ,
ਉਹਦੇ ਨਾਲ ਤੇ ਨਾਲ ਜਿਹੜੀ UN ਦੇ ਵਿੱਚ ਸਾਡੀ ਗੱਲ ਹੋਣੀ ਸ਼ੁਰੂ ਹੋਈ ਹੈ ਉਹਦੇ ਨਾਲ ਅਸੀਂ ਤੁਹਾਡੇ ਨਾਪਾਕ ਪੈਰ ਜਿਹੜੇ ਆ ਉਸ ਤੁਫਾਏ ਹਸਤੀ ਤੋਂ ਉੱਥੋਂ ਮਿਟਾ ਕੇ ਦਮ ਲਵਾਂਗੇ। ਉਹਦੇ ਲਈ ਕਿਤੇ ਇਹ ਨਾ ਸੋਚਿਓ ਕਿ ਸ਼ਾਂਤਮਈ ਕਰਦਿਆਂ ਨੇ ਇਹ ਪਤਾ ਨਹੀਂ ਅਸੀਂ ਗਾਂਧੀ ਦੇ ਪੁਜਾਰੀ ਬਣਾ ਦੇਣੇ ਆ। ਸ਼ਾਂਤਮਈ ਸਾਡੀ ਉਦੋਂ ਤੱਕ ਹੈ ਜਦੋਂ ਤੱਕ ਇਹ ਸਾਰੇ ਵਰਲਡ ਨੂੰ ਅਸੀਂ ਆਪਣੇ ਨਾਲ ਖੜਾ ਨਹੀਂ ਕਰ ਲੈਂਦੇ। ਤੇ ਜਿੱਦਣ ਸਰਕਾਰਾਂ ਜਿਵੇਂ ਕੈਨੇਡਾ ਦੀ ਸਾਡੇ ਨਾਲ ਖੜੀ ਹੋਈ ਹੈ, ਅਮਰੀਕਾ ਦੀ ਸਰਕਾਰ ਸਾਡੇ ਨਾਲ ਖੜੀ ਹੋਈ ਹੈ, UN ਦੀਆਂ ਕੁਝ ਜਥੇਬੰਦੀਆਂ UN ਦੇ ਅੰਡਰ ਚੱਲਣ ਵਾਲੀਆਂ ਸਾਡੇ ਨਾਲ ਖੜੀਆਂ ਹੋਈਆਂ। ਜਦੋਂ ਇਸੇ ਤਰ੍ਹਾਂ ਸਾਰਾ ਵਰਲਡ ਭਾਰਤ ਤੋਂ ਬਾਅਦ ਭਾਰਤ ਦੀਆਂ ਦੁਸ਼ਮਣ ਤਾਕਤਾਂ ਅਸੀਂ ਕੋਈ ਲੋਕੇ ਨਹੀਂ ਕਹਿੰਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ISI ਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ਕਿ ਇਹ ਵਿਦੇਸ਼ੀ ਏਜੰਟ ਨੇ, ਅਸੀਂ ਏਜੰਟ ਨਹੀਂ। ਅਸੀਂ ਇਹ ਗੱਲ ਲਲਕਾਰ ਕੇ ਕਹਿੰਦੇ ਆ ਅਸੀਂ ਹਰ ਉਸ ਬਾਹਰਲੀ ਸਰਕਾਰ ਦੇ ਨਾਲ ਕੰਮ ਕਰਾਂਗੇ, ਹਰ ਉਸ ਬਾਹਰਲੀ ਸਰਕਾਰ ਦੇ ਨਾਲ ਰਲ ਕੇ ਚੱਲਾਂਗੇ ਜਿਹੜੀ ਸਾਨੂੰ ਡੈਮੋਕ੍ਰੈਟਿਕ ਪੋਲੀਟੀਕਲ ਜਿਹੜੀ ਆ ਡਿਪਲੋਮੈਟਿਕ ਹਮਾਇਤ ਸਾਡੀ ਸਰਕਾਰੇ ਖਾਲਸਾ ਨੂੰ ਦਊਗੀ। ਸਾਨੂੰ ਕੋਈ ਸੰਗ ਸ਼ਰਮ ਨਹੀਂ ਹੈ, ਅਸੀਂ ਹਰ ਉਸ ਸਰਕਾਰ ਦੇ ਨਾਲ, ਇਹ ਸਾਡੇ ਲਈ ਕੋਈ ਮਿਹਣਾ ਨਹੀਂ। ਜਦੋਂ ਸਾਰੀ ਦੁਨੀਆ ਜਾਪਾਨ ਤੇ ਜਿਹੜਾ ਜਰਮਨ ਦੇ ਖਿਲਾਫ ਲੜ ਰਹੀ ਸੀ, ਹਿਟਲਰ ਦੇ ਖਿਲਾਫ ਲੜ ਰਹੀ ਸੀ, ਤੇ ਤੁਹਾਡੇ ਸੁਭਾਸ਼ ਚੰਦਰ ਬੋਸ ਦੀ ਆਜ਼ਾਦ ਹਿੰਦ ਫੌਜ ਜਾਪਾਨ ਦੇ ਹੱਕ ਦੇ ਵਿੱਚ ਲੜ ਰਹੀ ਸੀ, ਕਿਉਂਕਿ ਤੁਹਾਨੂੰ ਆਜ਼ਾਦੀ ਚਾਹੀਦੀ ਸੀ। ਤੁਹਾਨੂੰ ਆਜ਼ਾਦੀ ਕਿਹਨੂੰ ਚਾਹੀਦੀ ਸੀ ਜਦੋਂ ਤੁਹਾਡਾ ਕੋਈ ਮੁਲਕ ਹੀ ਨਹੀਂ ਸੀ। ਇਹ ਵੱਖ-ਵੱਖ ਹਿੰਦੁਸਤਾਨ ਦੀਆਂ ਰਿਆਸਤਾਂ ਨੂੰ ਤੁਸੀਂ ਟਾਂਕੇ ਲਾ ਕੇ ਇੱਕ ਮੁਲਕ ਬਣਾਇਆ, ਤੇ ਜਦੋਂ ਤੁਸੀਂ ਬਾਹਰਲੀਆਂ ਸਰਕਾਰਾਂ ਦੀ ਮਦਦ ਲੈ ਸਕਦੇ ਸੀ ਉਸ ਵੇਲੇ ਸਾਡਾ ਤਾਂ ਹੱਸਦਾ ਜਿਹੜਾ ਰਾਜ ਹੈ ਉਹ ਤੁਸੀਂ ਉਜਾੜਿਆ, ਅਸੀਂ ਕਿਉਂ ਨਹੀਂ ਲੈ ਸਕਦੇ? ਸਾਡੇ ਤੇ ਕੀ ਪਾਬੰਦੀ ਆ? ਤੇ ਇੱਕ ਗੱਲ ਮੈਂ ਫੇਰ ਆਪਣੀ ਗੱਲ ਤੇ ਆਵਾਂ, ਜਿਸ ਦਿਨ ਸਾਨੂੰ ਲੱਗਿਆ ਕਿ ਅਸੀਂ ਉਹ ਹਮਾਇਤ ਹੈ ਜਿਹੜੀ ਇੰਟਰਨੈਸ਼ਨਲੀ ਜੁਟਾ ਲਈ ਹੈ, ਫਿਰ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨਾਂ ਅਨੁਸਾਰ ਕਿ ਚੂਕਰ ਅਜ਼ਮਾ ਹੀਲ ਤੇ ਦਰਗੁਜਸ਼ਤ ਹਲਾਲ ਅਸਤ ਹੁਰਦਨ ਵਾ ਸ਼ਮਸ਼ੀਰ ਦੱਸਦੇ ਮਹਾਵਾਕਾਂ ਦੇ ਪਹਿਰਾ ਦਿੰਦੇ ਹੋਏ ਤੁਹਾਨੂੰ ਉਸ ਧਰਤੀ ਤੋਂ ਮਿਟਾ ਦੇਵਾਂਗੇ। ਇਹ ਵਾਅਦਾ ਸਾਡਾ ਤੁਹਾਡੇ ਨਾਲ, ਇਹ ਵਾਅਦਾ ਸਾਡਾ ਆਪਣੇ ਉਹਨਾਂ ਸ਼ਹੀਦਾਂ ਦੇ ਨਾਲ ਜਿਨ੍ਹਾਂ ਦਾ ਕਤਲ ਤੁਸੀਂ ਕੈਨੇਡਾ ਦੀ ਧਰਤੀ ਤੇ ਆ ਕੇ ਵੀ ਕੀਤਾ। ਇਹ ਵਾਅਦਾ ਕਿ ਉਹ ਉਹਦੇ ਮਨੁੱਖੀ ਹੱਕਾਂ ਦੀ ਰਾਖੀ ਕਰੇ, ਪਰ ਤੁਸੀਂ ਸਾਡੇ ਮਨੁੱਖੀ ਹੱਕਾਂ ਦਾ ਜਿਹੜਾ ਘਾਣ ਆ ਕੱਲਾ ਪੰਜਾਬ 'ਚ ਨਹੀਂ ਕਰਦੇ, ਤੁਸੀਂ ਪਾਕਿਸਤਾਨ ਦੇ ਵਿੱਚ ਬੈਠੇ ਸਿੰਘਾਂ ਦੇ ਉੱਤੇ ਗੋਲੀ ਚਲਾ ਕੇ ਵੀ ਕਰਦੇ ਹੋ। ਤੁਸੀਂ ਅਵਤਾਰ ਸਿੰਘ ਖੰਡੇ ਨੂੰ ਇੰਗਲੈਂਡ ਦੇ ਵਿੱਚ ਆਪਣੀਆਂ ਸਪਾਈ ਏਜੰਸੀਆਂ ਰਾਹੀਂ ਗੋਲੀਆਂ ਦੇ ਕੇ ਮਰਵਾ ਰਹੇ ਹੋ। ਤੁਸੀਂ ਗੁਰਪਤਵੰਤ ਸਿੰਘ ਪੰਨੂ ਦੀ ਸਪਾਰੀ FBI ਦੇ ਅੰਡਰਕਵਰ ਏਜੰਟ ਨੂੰ ਦੇ ਕੇ ਕਹਿੰਦੇ ਹੋ ਕਿ ਇਹ ਬੰਦਾ ਮਾਰਨਾ, ਤੇ ਜੇ ਤੂੰ ਇਹ ਬੰਦਾ ਮਾਰਤਾ ਤੈਨੂੰ ਹਰ ਮਹੀਨੇ ਦੇ 3 ਜਾਂ 4 ਟਾਰਗੇਟ ਦੇਵਾਂਗੇ। ਤੁਹਾਡੇ ਇਹ ਜਿਹੜੇ ਜ਼ਾਲਮਾਨਾ ਮਨਸੂਬੇ ਆ, ਤੁਸੀਂ ਸਰਦਾਰ ਹਰਦੀਪ ਸਿੰਘ ਨਿੱਜਰ ਨੂੰ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਸ਼ਹੀਦ ਕੀਤਾ। ਤੁਸੀਂ ਹੋਰ ਸਿੱਖ ਕਾਰਕੁਨਾਂ ਨੂੰ ਡਰਾ ਰਹੇ ਹੋ, ਉਹਨਾਂ ਦੀਆਂ ਪਿੱਛੇ ਬਸਦੀਆਂ ਜਿਹੜੀਆਂ ਫੈਮਲੀਆਂ ਉਹਨਾਂ ਨੂੰ ਡਰਾ ਰਹੇ ਹੋ, ਪਰ ਆ ਸਿੱਖ ਅੱਜ ਫੇਰ ਵੀ ਖੜੇ ਆ। ਸਾਨੂੰ ਕੋਈ ਡਰ ਨਹੀਂ ਤੁਹਾਡੀਆਂ ਗਿੱਦੜ ਧਮਕੀਆਂ ਦਾ। ਔਰ ਮੇਰੀ ਰਿਕਾਰਡਿੰਗ ਤੁਸੀਂ ਕਰ ਰਹੇ ਹੋ, ਮੈਨੂੰ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ, ਦੱਸ ਦਿਓ ਆਪਣੇ ਉਸ ਜਮੂਰੇ ਨੂੰ, ਉਹਦਾ ਮੈਂ ਹਜੇ ਨਾਂ ਨਹੀਂ ਲੈਣਾ, ਬਹੁਤ ਜਲਦੀ ਦੱਸੂਗਾ ਮੈਂ ਆਨਲਾਈਨ ਆ ਕੇ, ਹਜੇ ਨਾਂ ਨਹੀਂ ਲੈਣਾ, ਉਹਨੂੰ ਦੱਸ ਦਿਓ ਮਨਵੀਰ ਸਿੰਘ ਇੱਥੇ ਹੀ ਖੜਾ, ਤੇ ਉਸੇ ਤਰ੍ਹਾਂ ਉਹਦੀ ਆਵਾਜ਼ ਦੇ ਵਿੱਚ ਦਮ ਹੈ, ਤੇਰੇ 'ਚ ਜਿੰਨਾ ਦਮ ਹੈ ਤੂੰ ਲਾ ਲਾ, ਤੇ ਜਿੱਦਣ ਮੇਰੇ ਅੜਿੱਕੇ ਆਇਆ ਤੇ ਤੇਰੀ ਜੰਮਣ ਵਾਲੀ ਤੈਨੂੰ ਪਛਤਾਊਗੀ, ਉਹਨੂੰ ਦੱਸ ਦਿਓ। ਇਹ ਜਿਹੜਾ ਮੇਰੇ ਖਿਲਾਫ ਤੁਸੀਂ ਕੰਮ ਸ਼ੁਰੂ ਕੀਤਾ, ਮੈਂ ਨਹੀਂ ਟਲਦਾ, ਇੱਥੇ ਹੀ ਖੜਾ ਤੇ ਏਦਾਂ ਹੀ ਜਾਊਂਗਾ। ਜਿੱਥੋਂ ਤੁਹਾਡੀ ਜਿਹੜੀ ਗੋਲੀ ਇੱਧਰ ਨੂੰ ਆਣੀ ਆ, ਕੱਲ ਆਉਂਦੀ ਆ, ਅੱਜ ਆਵੇ, ਇਹ ਏਦਾਂ ਹੀ ਆਵਾਜ਼ ਜਿਹੜੀ ਆ ਏਦਾਂ ਹੀ ਗੂੰਜਦੀ ਰਹੂਗੀ, ਤੇ ਮੈਨੂੰ ਇੰਤਜ਼ਾਰ ਆ ਤੁਹਾਡੀ ਉਸ ਗੋਲੀ ਦਾ। ਕੱਲ ਮਾਰਦੇ ਆ, ਅੱਜ ਮਾਰ ਲਓ, ਕੋਈ ਫਰਕ ਨਹੀਂ ਪੈਂਦਾ ਇਹ ਜਾਨ ਦਾ ਜਿਹੜੀ ਸਿਰ ਝੁਕਾ ਕੇ ਨਿਕਲੇ। ਔਰ ਮੈਂ ਵਾਅਦਾ ਕਰਦਾ ਆਪਣੀ ਕੌਮ ਦੇ ਨਾਲ, ਤੁਸੀਂ ਇਸੇ ਤਰ੍ਹਾਂ, ਤੁਹਾਨੂੰ ਕੋਈ ਕੁਝ ਕਰਨ ਨੂੰ ਨਹੀਂ ਕਹਿੰਦਾ, ਸ਼ਾਂਤਮਈ ਢੰਗ ਦੇ ਨਾਲ ਆਪਣੀ ਕੌਮ ਦਾ ਸਾਥ ਦਿਓ। ਤੇ ਇਹ ਜਿਹੜੀ ਸਾਡੀ ਦੁਰਦਸ਼ਾ ਹੋ ਰਹੀ ਹੈ, ਸਾਨੂੰ ਅਸਾਈਲਮ ਲੈਣੇ ਪੈ ਰਹੇ ਆ ਇਹਨਾਂ ਮੁਲਕਾਂ
ਮੁਲਕਾਂ ਦੇ ਵਿੱਚ ਸਾਡਾ ਆਪਣਾ ਪੰਜਾਬ ਇਹੋ ਜਿਹਾ ਹੋਏਗਾ, ਸਾਡਾ ਆਪਣਾ ਖਾਲਿਸਤਾਨ ਖਾਲਸਾ ਰਾਜ ਇਹੋ ਜਿਹਾ ਹੋਏਗਾ। ਜਿਹੜੀ ਤਾਰ ਅਸੀਂ ਹੁਣ ਇਹਨਾਂ ਨੇ ਆ ਪੰਜਾਬ ਦੇ ਵੱਲ ਜਾਓ, ਸਾਡੇ ਨਕਸ਼ੇ ਦੇ ਵਿੱਚ ਦਿੱਲੀ ਤੋਂ ਲੈ ਕੇ ਜਿਹੜੀ ਆ ਉਹ ਵਾਘਾ ਬਾਰਡਰ ਤੱਕ ਆ ਜਿਹੜਾ ਸਾਡਾ ਰਾਜ ਆ, ਅਸੀਂ ਉਹਨੂੰ ਛਡਾਵਾਂਗੇ ਤੇ ਉਹਦੇ ਵਿੱਚੋਂ ਅਸੀਂ ਪ੍ਰੋਸਪੈਰਿਟੀ ਦਾ ਜਿਹੜਾ ਮੈਸੇਜ ਆ ਉਹ ਦੇਵਾਂਗੇ। ਅਸੀਂ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਦਾ ਜਿਹੜਾ ਦੇਵਾਂਗੇ। ਸਾਡੇ ਕਨਸਟੀਟਿਊਸ਼ਨ ਦੇ ਵਿੱਚ ਜਿਹੜੀ ਤੁਹਾਡੀ ਮੰਨੂ ਵਰਤੀ ਜਿਹੜੀਆਂ ਜਾਤ ਪਾਤ ਦੀਆਂ ਨੀਤੀਆਂ ਉਹਦਾ ਬਿਲਕੁਲ ਸਫਾਇਆ ਹੋਏਗਾ। ਉਹ ਬੇਗਮਪੁਰਾ ਖਾਲਸਾ ਰਾਜ ਹੋਏਗਾ, ਉਹ ਹਲੀਮੀ ਰਾਜ ਹੋਏਗਾ, ਜਿੱਥੇ ਸਾਡੇ ਵਸਿੰਦਿਆਂ ਨੂੰ ਉਹ ਚਾਹੇ ਸਿੱਖ ਹੋਣ, ਚਾਹੇ ਹਿੰਦੂ ਹੋਣ, ਚਾਹੇ ਮੁਸਲਮਾਨ ਹੋਣ, ਚਾਹੇ ਕ੍ਰਿਸਚੀਅਨ ਹੋਣ ਤੇ ਚਾਹੇ ਕਿਸੇ ਵੀ ਧਰਮ ਨੂੰ ਨਾ ਮੰਨਣ ਵਾਲੇ ਹੋਣ, ਉਹਨਾਂ ਸਾਰਿਆਂ ਦੀ ਜਿਹੜੀ ਸੁਣਵਾਈ ਹੈ ਇਕਸਾਰਤਾ ਦੇ ਨਾਲ ਹੋਊਗੀ ਤੇ ਉਹਨਾਂ ਸਾਰਿਆਂ ਨੂੰ ਰਾਤ ਨੂੰ ਰੱਜ ਕੇ ਰੋਟੀ ਖਾਣ ਦਾ ਜਿਹੜਾ ਮੌਕਾ ਉਹ ਮਿਲੂਗਾ। ਅਸੀਂ ਕਿਸੇ ਦੀ ਤਰੱਕੀ ਦੇ ਉੱਤੇ ਕੋਈ ਪਾਬੰਦੀ ਨਹੀਂ ਲਾਵਾਂਗੇ, ਪਰ ਉਸ ਤੋਂ ਪਹਿਲਾਂ ਸਾਨੂੰ ਲੋੜ ਆ ਅਸੀਂ ਰਲ ਮਿਲ ਕੇ ਇਸ ਗੰਦੇ ਰਜੀਮ ਨੂੰ ਜਿਹੜਾ ਉਸ ਧਰਤੀ ਦੇ ਉੱਤੋਂ ਮਿਟਾਈਏ, ਕਿਉਂਕਿ ਸਿੱਖਾਂ ਨੇ 900 ਸਾਲ ਦੀ ਗੁਲਾਮੀ ਤੋਂ ਬਾਅਦ ਇਹਨਾਂ ਨੂੰ ਆਜ਼ਾਦੀ ਦਾ ਮੂੰਹ ਦਿਖਾਇਆ। ਇਹਨਾਂ ਨੂੰ ਸੋਚ ਲੈਣਾ ਚਾਹੀਦਾ। ਜਦੋਂ ਮੁਗਲ ਕਹਿੰਦੇ ਹੁੰਦੇ ਸੀ ਕਿ ਸਾਡੀ ਸਲਤਨਤ ਦਾ ਕੋਈ ਤੋੜ ਨਹੀਂ, ਤੇ ਗੁਰੂ ਸਾਹਿਬ ਨੇ ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਮੈਸੇਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਲਿਆ ਸੀ, ਉਹਨਾਂ ਨੇ ਤੀਰ ਦੇ ਨਾਲ ਜਿਹੜੀ ਇੱਕ ਘਾਹ ਦੇ ਬੂਟੇ ਦੀ ਜੜ ਪੱਟ ਕੇ ਕਿਹਾ ਸੀ ਕਿ ਮੁਗਲ ਹਕੂਮਤ ਦੀ ਜੜ ਪੱਟੀ ਗਈ ਆ। ਅਸੀਂ ਬਚਾਇਆ ਤੁਹਾਨੂੰ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ। ਅਸੀਂ ਲੜੇ ਆ ਉਹਨਾਂ ਇਰਾਨੀਆਂ ਦੇ ਨਾਲ, ਦਰਾਨੀਆਂ ਦੇ ਨਾਲ, ਅਸੀਂ ਲੜੇ ਆ ਅਫਗਾਨੀਆਂ ਦੇ ਨਾਲ ਤੇ ਅਸੀਂ ਲੜੇ ਆ ਅੰਗਰੇਜ਼ਾਂ ਦੇ ਨਾਲ, ਤਾਂ ਜਾ ਕੇ ਤੁਹਾਨੂੰ ਉੱਥੇ ਕੋਈ ਮਾੜਾ ਮੋਟਾ ਸਿਰ ਚੱਕ ਕੇ ਗਊ ਮੂਤਰ ਪੀਣ ਦੀ ਇਜਾਜ਼ਤ ਉਸ ਧਰਤੀ ਦੇ ਉੱਤੇ ਮਿਲੀ ਹੈ। ਤੁਸੀਂ ਸਾਨੂੰ ਇਹ ਧਮਕੀਆਂ ਦਿੰਦੇ ਹੋ ਕਿ ਤੁਹਾਨੂੰ ਮਾਰ ਦਿਆਂਗੇ, ਤੁਹਾਡੀਆਂ ਫੈਮਲੀਆਂ ਜਿਹੜੀਆਂ ਖਤਮ ਕਰ ਦਿਆਂਗੇ, ਤੁਹਾਡੀਆਂ ਜਾਇਦਾਦਾਂ ਕੁਰਕ ਕਰ ਦਿਆਂਗੇ। ਉਹ ਸਾਡੀ ਲੜਾਈ ਕੋਈ 5-7 ਕਿੱਲੇ ਬਚਾਉਣ ਦੀ ਨਹੀਂ। ਅਸੀਂ ਵਾਰਸ ਹਾਂ ਖਾਲਸਾ ਰਾਜ ਦੇ। ਅਸੀਂ ਉਸ ਧਰਤੀ ਦੇ ਉੱਤੇ ਇਹਨਾਂ ਸਿੱਖਾਂ ਨੂੰ ਜਿਹਨਾਂ ਨੂੰ ਗੁਰੂ ਸਾਹਿਬ ਨੇ ਵਾਅਦਾ ਕੀਤਾ ਹੈ, ਦਸ਼ਮੇਸ਼ ਪਿਤਾ ਕਲਗੀਧਰ ਨੇ ਵਾਅਦਾ ਕੀਤਾ कि इन गरीब सिखन को द्यूं पातशाही ये याद करें हमारी बुराई। साडी लड़ाई अपने गुरु दे उन्हां वचनां दे उत्ते पहरा देण दी आ। ਅਸੀਂ ਉਸ ਧਰਤੀ ਦੇ ਰਾਜੇ ਨਹੀਂ ਬਣਨਾ, ਅਸੀਂ ਉੱਥੇ ਹੱਕ ਸੱਚ ਇਨਸਾਫ ਦਾ ਰਾਜ ਕਾਇਮ ਕਰਕੇ ਉਹਦੇ ਪਹਿਰੇਦਾਰ ਬਣਨਾ। ਤੇ ਤੁਹਾਨੂੰ ਅਸੀਂ ਉਸ ਖਿੱਤੇ ਦੇ ਵਿੱਚ ਕਿਤੇ ਵੀ ਨਹੀਂ, ਜਿੱਦਣ ਖਾਲਿਸਤਾਨ ਦਾ ਰਾਜ ਉੱਥੇ ਕਾਇਮ ਹੋ ਗਿਆ, ਅਸੀਂ ਯਾਦ ਕਰਾ ਲਿਆ ਤੇ ਮਨੂਵਾਦ ਦੀਆਂ ਜੜ੍ਹਾਂ ਜਿਹੜੀਆਂ ਅਸੀਂ ਸਾਰੇ ਸਾਊਥ ਇੰਡੀਆ ਸਬ ਕੰਟੀਨੈਂਟ ਤੋਂ ਪੱਟਣੀਆਂ। ਜਿਵੇਂ ਤੁਹਾਨੂੰ ਜੁਰੇਸ਼ੀਆ ਤੋਂ ਧੱਕੇ ਮਾਰ ਕੇ ਤੁਹਾਨੂੰ ਚੋਰਾਂ ਨੂੰ ਇੰਡੀਆ ਨੂੰ ਭੇਜਿਆ ਸੀ, ਉੱਥੇ ਤੁਸੀਂ ਕਬਜ਼ਾ ਕਰ ਲਿਆ ਆਦੀਵਾਸੀਆਂ ਤੇ, ਤੁਹਾਡਾ ਉਹ ਜਿਹੜਾ ਮਨਸੂਬਾ ਉਹ ਵੀ ਅਸੀਂ ਖਤਮ ਕਰਨਾ। ਅੱਜ ਇਹ ਸਿੱਖਾਂ ਨੇ ਜਿਹੜੀ ਵੰਗਾਰ ਜਿਹੜੀ ਜਲਗਾਰ 1984 ਦੇ ਵਿੱਚ ਸ਼ੁਰੂ ਕੀਤੀ ਆ, ਉਹਦੇ ਚੱਲਦਿਆਂ ਸਾਊਥ ਦੀਆਂ ਸਟੇਟਾਂ ਦੇ ਐਮਪੀ ਭਾਵੇਂ ਉਹ ਕਾਂਗਰਸ ਦੇ ਨਾਲ ਸੰਬੰਧਿਤ ਆ, ਤੁਹਾਡੀ ਪਾਰਲੀਮੈਂਟ ਦੇ ਵਿੱਚ ਖੜ ਕੇ ਅੱਜ ਇਹ ਗੱਲ ਕਹਿੰਦੇ ਆ ਕਿ ਅਸੀਂ ਸਾਊਥ ਇੰਡੀਆ ਦੀਆਂ ਜਿਹੜੀਆਂ 6 ਸਟੇਟਾਂ ਆ ਉਹਨਾਂ ਨੂੰ ਵੱਖਰੀਆਂ ਕਰਕੇ ਆਪਣਾ ਰਾਜ ਕਾਇਮ ਕਰਨਾ। ਅੱਜ ਕਸ਼ਮੀਰ ਵਾਲੇ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਵੱਖਰਾ ਰਾਜ ਕਾਇਮ ਕਰਨਾ। ਅੱਜ 7 ਸਿਸਟਰਸ ਜਿਹੜੀਆਂ ਅਸਾਮ, ਅਰੁਣਾਚਲ, ਉਹ ਸਾਰੀਆਂ 7 ਸਟੇਟਾਂ ਤੁਹਾਡੇ ਖਿਲਾਫ ਲੜ ਰਹੀਆਂ ਕਿ ਸਾਨੂੰ ਸਾਡਾ ਆਪਣਾ ਰਾਜ ਚਾਹੀਦਾ। ਅੱਜ ਛੱਤੀਸਗੜ੍ਹ, ਬਿਹਾਰ, ਝਾਰਖੰਡ, ਮੱਧ ਪ੍ਰਦੇਸ਼ ਤੇ ਉਹ तमाम ਜਿਹੜੀਆਂ ਮੱਧ ਭਾਰਤ ਦੀਆਂ ਸਟੇਟਾਂ, ਉਹਨਾਂ 'ਚ ਮਾਓਵਾਦ ਦੇ ਤੌਰ ਦੇ ਉੱਤੇ ਲੋਕ ਆਦੀਵਾਸੀ ਤੁਹਾਡੇ ਨਾਲ ਲੜ ਰਹੇ ਆ ਕਿ ਅਸੀਂ ਆਪਣਾ ਰਾਜ ਕਾਇਮ ਕਰਨਾ। ਤੇ ਤੁਹਾਡਾ ਇਹ ਜਿਹੜਾ ਰਾਜ ਆ ਇਹਦੇ ਕੀਖੜੇ ਉੜਦੇ ਤੁਸੀਂ ਹਵਾ ਦੇ ਵਿੱਚ ਦੇਖਿਓ। ਤੇ ਇਹ ਕੰਮ ਜਿਹੜਾ ਅਸੀਂ ਵਿਦਿਨ ਯੂਐਨ ਦੇ ਜਿਹੜੇ ਲਾ ਆ ਉਹਨਾਂ ਦੇ ਅੰਡਰ ਰਹਿ ਕੇ ਕਰਾਂਗੇ ਤੇ ਤੁਹਾਡਾ ਨਾਮੋ ਨਿਸ਼ਾਨ ਉਸ ਧਰਤੀ ਤੋਂ ਮਿਟਾਵਾਂਗੇ। ਸੋ ਇੰਨੀ ਬੇਨਤੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਔਰ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ, ਇਹ ਜਿਹੜੇ ਸਿੱਖਾਂ ਦੀਆਂ ਅਸੀਂ ਤਸਵੀਰਾਂ ਲੈ ਕੇ ਆਏ ਆ, ਇਹਨਾਂ ਲਈ ਤੁਹਾਡੇ ਕੋਲ ਭੀਖ ਮੰਗਣ ਨਹੀਂ ਆਏ। ਅਸੀਂ ਤੁਹਾਨੂੰ ਦੱਸਣ ਆਏ ਆ ਕਿ ਇਹ ਇਕੱਲੇ ਨਹੀਂ, ਇਹਨਾਂ ਤੇ ਜ਼ੁਲਮ ਢਾਉਣ ਵਾਲਾ ਹਰ ਇੱਕ ਬੰਦਾ ਜਿਹੜਾ ਅਸੀਂ ਉਹਦੀ ਲਿਸਟ ਬਣਾਵਾਂਗੇ ਤੇ ਸਰਕਾਰੇ ਖਾਲਸਾ ਹੋਣ ਦੇ ਵਿੱਚ ਆਉਂਦਿਆਂ ਹੀ
ਅਸੀਂ ਜਿਹੜੇ ਜਿਉਂਦੇ ਹੋਏ ਉਹਨਾਂ ਨੂੰ ਬੋਰੀਆਂ 'ਚ ਪਾ ਕੇ ਲਿਆ ਕੇ ਸਜ਼ਾ ਯਾਫਤਾ ਕਰਾਂਗੇ। ਜਿਨ੍ਹਾਂ ਦੀਆਂ ਆਸਤੀਆਂ ਉਸ ਟਾਈਮ ਗੰਗਾ ਦੇ ਵਿੱਚ ਹੋਈਆਂ ਉਹ ਅਸੀਂ ਗੰਗਾ ਦੇ ਵਿੱਚੋਂ ਕੱਢ ਕੇ ਉਹਨਾਂ ਦੇ ਮੁਕੱਦਮੇ ਕਰਾ ਕੇ ਉਹਨਾਂ ਦੇ ਬੁੱਤ ਬਣਾ ਕੇ ਉਹਨਾਂ ਨੂੰ ਫਾਂਸੀਆਂ ਦੇਵਾਂਗੇ। ਇਹ ਸਾਡਾ ਵਾਅਦਾ ਤੁਹਾਡੇ ਨਾਲ ਕਿਤੇ ਨਹੀਂ ਹੋਣੀ। ਅਸੀਂ ਜਿੰਨੇ ਵੀ ਪੁਲਿਸ ਆਫੀਸਰ ਜਿਨ੍ਹਾਂ ਨੇ ਗੋਲੀ ਮਾਰੀ ਆ ਸ਼ੁਭਕਰਨ ਸਿੰਘ ਦੇ, ਉਹਨਾਂ ਦੀਆਂ ਲਿਸਟਾਂ ਵੀ ਅਸੀਂ ਬਣਾਵਾਂਗੇ। ਤੇ ਜੇ ਕੋਈ ਸਾਡੇ ਡਿੱਕੇ ਇੱਥੇ ਅਮਰੀਕਾ ਕੈਨੇਡਾ ਜਾਂ ਹੋਰ ਵਿਦੇਸ਼ਾਂ ਦੀਆਂ ਧਰਤੀਆਂ ਤੇ ਚੜ ਗਿਆ, ਉਹਨਾਂ ਨੂੰ ਦੱਸਾਂਗੇ ਕਿ ਕਿਸੇ ਸਿੱਖ ਦੇ ਕਤਲ ਦਾ ਇਲਜ਼ਾਮ ਕੀ ਹੁੰਦਾ। ਕਿਤੇ ਇਹ ਨਾ ਸੋਚਿਓ ਅਸੀਂ ਤੁਹਾਡੇ ਮੂਹਰੇ ਇੱਥੇ ਕੋਈ ਮਿੰਨਤਾਂ ਕਰਨ ਆਏ ਆ ਜਾਂ ਗੜਗੜਾਣ ਆਏ ਆ। ਅਸੀਂ ਵੰਗਾਰਨ ਆਏ ਆ ਤੁਹਾਨੂੰ। ਅਸੀਂ ਤੁਹਾਨੂੰ ਇਹ ਦੱਸਣ ਆਏ ਆ ਕਿ ਜਿੱਥੇ ਤੱਕ ਤੁਹਾਡੀ ਜ਼ਾਲਮ ਹਕੂਮਤ ਦੇ ਹੱਥ ਪੈਰ ਚੱਲਦੇ ਆ ਤੁਸੀਂ ਚਲਾ ਲਓ, ਪਰ ਅਸੀਂ ਇਹਨਾਂ ਕਤਲਾਂ ਦੇ, ਇਹਨਾਂ ਚੱਲ ਰਹੀਆਂ ਕੈਦਾਂ ਦੇ, ਇਹਨਾਂ ਭੁੱਖ ਹੜਤਾਲਾਂ ਦੇ ਜਿਹੜੇ ਸਾਰੇ ਹਿਸਾਬ ਆ ਤੁਹਾਡੇ ਨਾਲ ਕਰਨੇ ਆ। ਉਹਦੇ ਲਈ ਸਾਨੂੰ ਜਿਹੜਾ ਮਰਜ਼ੀ ਰਾਹ ਤਿਆਰ ਕਰਨਾ ਪਵੇ। ਬੋਲੇ ਸੋਨਿਹਾ। ਹੁਣ ਮੈਂ ਬੇਨਤੀ ਕਰਦਾ ਸਰਦਾਰ ਸਤਨਾਮ ਸਿੰਘ ਲੱਖੋਵਾਲ ਜਿਹੜੇ ਦੋ ਸ਼ਬਦ ਕਹਿਣ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਗੁਰੂ ਪਿਆਰਿਓ, ਜਿੰਨੇ ਵੀ ਤੁਸੀਂ ਅੱਜ ਇੰਨੀ ਠੰਡ ਦੇ ਵਿੱਚ ਪਹੁੰਚੇ ਹੋ, ਆਪਣੀਆਂ ਹਾਜ਼ਰੀਆਂ ਇੱਕ ਫਤਿਹ ਦਾ ਜਵਾਬ ਜੋ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਕਿ ਜਦੋਂ ਵੀ ਸਿੱਖ ਨੂੰ ਮਿਲਦਾ ਉਹ ਇੱਕ ਫਤਿਹ ਦੇ ਨਾਲ ਆਪਣੀ ਹਾਜ਼ਰੀ ਲਵਾਉਂਦਾ। ਤਾਂ ਸਾਰੇ ਇੱਕ ਵਾਰੀ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਦੀ ਨੀਂਹ ਰੱਖੀ, ਪਾਂਦੇ ਦੀ ਫੱਟੀ ਤੇ ਇੱਕ ਓੰਕਾਰ ਲਿਖ ਕੇ ਨਾਨਕ ਨਿਰਮਲ ਪੰਥ ਚਲਾਇਆ ਦੇ ਮਹਾਵਾਕ ਅਨੁਸਾਰ ਉਹਨਾਂ ਨੇ ਉਸ ਪੰਥ ਦੀ ਸਿਰਜਣਾ ਕੀਤੀ ਜਿਹੜਾ ਦੁਨੀਆ ਦੇ ਉੱਤੇ तमाम ਵਸਦੇ ਧਰਮਾਂ ਅਤੇ तमाम ਚਲਦੀਆਂ ਸੰਪਰਦਾਵਾਂ ਤੋਂ ਪਰੇ ਹਟ ਕੇ ਇੱਕ ਅਕਾਲ ਪੁਰਖ ਦੀ ਸੇਵਾ ਕਰਨ ਦੇ ਲਈ ਇੱਕ ਵੱਡੀ ਸੋਚ, ਜਿਸ ਸੋਚ ਨੂੰ ਪੂਰਾ ਕਰਨ ਦੇ ਲਈ 239 ਸਾਲ ਦਾ ਸਮਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ 239 ਸਾਲਾਂ ਦੇ ਵਿੱਚ ਇੱਕ ਖਾਲਸੇ ਦਾ ਸਿਰਜਣਾ ਕੀਤੀ। ਪੰਜਾਬ ਦੇ ਵਿੱਚ ਹੋ ਰਹੀਆਂ ਵਧੀਕੀਆਂ ਤੇ ਸਾਡੇ ਬੜੇ ਸਤਿਕਾਰਤ ਸ਼ਹੀਦਾਂ ਨੂੰ ਸ਼ਹੀਦ ਕਰਨ ਵਾਲਿਓ, ਇਸ ਦੁਨੀਆ ਦੇ ਕੋਨੇ ਦੇ ਜਿੱਥੇ ਵੀ ਤੁਸੀਂ ਨਿਗਾਹ ਮਾਰ ਕੇ ਦੇਖੋ, ਜਿਨ੍ਹਾਂ ਨੇ ਵੀ ਸਿੱਖਾਂ ਨੂੰ ਭਾਜੀਆਂ ਪਾਈਆਂ, ਸਿੱਖਾਂ ਨੇ ਉਹ ਭਾਜੀਆਂ ਸਿਰ ਤੇ ਨਹੀਂ ਰੱਖੀਆਂ। ਸਮੇਂ ਦੇ ਨਾਲ ਸਿੱਖਾਂ ਨੇ ਉਹ ਭਾਜੀਆਂ ਮੋੜੀਆਂ। ਸਮਾਂ ਆਏਗਾ ਜਦੋਂ ਤੁਹਾਨੂੰ ਸਿੱਖ ਤੁਹਾਡੇ ਘਰਾਂ ਚੋਂ ਬਾਹਰ ਉਸ ਸਿਧਾਂਤ, ਉਸ ਸੰਵਿਧਾਨ ਨੂੰ ਵੀ ਤੁਸੀਂ ਮੰਨਦੇ ਨਹੀਂ। ਇੱਕ ਅਖੌਤੀ ਸੰਵਿਧਾਨ, ਜਿਸ ਸੰਵਿਧਾਨ ਦੇ ਵਿੱਚ ਸਿੱਖਾਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ ਤੇ ਹਿੰਦੂਆਂ ਦੇ ਲਈ ਅਲੱਗ ਕਾਇਦੇ ਕਾਨੂੰਨ ਹਨ। ਜੇ ਤੁਸੀਂ ਇਤਿਹਾਸ ਤੇ ਨਜ਼ਰ ਮਾਰਦੇ ਜਾਂ ਇਤਿਹਾਸ ਪੜ੍ਹਿਆ ਹੁੰਦਾ ਤੇ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਮੰਦਿਰਾਂ ਦੇ ਵਿੱਚ ਜੋ ਅੱਜ ਟੱਲ ਖੜਕਦੇ ਹਨ, ਇਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ ਕੀਤੀ ਹੋਈ ਕੁਰਬਾਨੀ ਦਾ ਤੁਸੀਂ ਇਹ ਅਹਿਸਾਨ ਕੀਤਾ, ਇਹ ਮੁੱਲ ਮੋੜਿਆ ਕਿ ਤੁਸੀਂ ਅਹਿਸਾਨ ਫਰਾਮੋਸ਼ ਹੋ ਗਏ। ਕਿਉਂਕਿ ਇਸ ਧਰਤੀ ਤੇ ਭਾਈ ਗੁਰਦਾਸ ਨੇ ਕਿਹਾ, ਅਕਿਰਤ ਘਣ ਦਾ ਭਾਰ ਇਹ ਧਰਤੀ ਵੀ ਨਹੀਂ ਚੱਲਦੀ, ਕਿਉਂਕਿ ਭਾਰੀ ਭੋਏ ਅਕਿਰਤ ਘਣ ਮੰਦੀ ਹੂੰ ਮੰਦੇ। ਇੱਕ ਸਮਾਂ ਆਏਗਾ ਜਦੋਂ ਤੁਹਾਨੂੰ ਇਹਦਾ ਅਹਿਸਾਸ ਹੋਏਗਾ ਕਿ ਤੁਸੀਂ ਇਸ ਪੰਥ ਦੇ ਨਾਲ ਜਿਹੜਾ ਵੈਰ ਵਿੱਢਿਆ ਆ, ਤੁਹਾਨੂੰ ਆਪਣੀ ਸਹੀ ਔਕਾਤ ਦੇ ਵਿੱਚ ਇਹ ਸਿੱਖ ਲੈ ਕੇ ਆਉਣਗੇ। ਸਮਾਂ ਕਿਸੇ ਦਾ ਮਿੱਤ ਨਹੀਂ ਹੁੰਦਾ। ਤੁਹਾਡੇ ਤੋਂ ਪਹਿਲਾਂ ਬੜੇ ਬਾਦਸ਼ਾਹ ਆਏ, ਬੜੇ ਔਰੰਗੇ ਆਏ, ਜਿਨ੍ਹਾਂ ਨੂੰ 90 ਸਾਲ ਤੱਕ ਕੋਈ ਹਥਿਆਰ ਨਹੀਂ ਕੱਟ ਸਕਿਆ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਲਿਖ ਕੇ ਜ਼ਫਰਨਾਮਾ ਉਸ ਔਰੰਗੇ ਨੂੰ ਆਪਣੇ ਪਲੰਗ ਤੋਂ ਉੱਠਣ ਦੀ ਹਿੰਮਤ ਹੀ ਨਾ ਰਹੀ, ਕਿਉਂਕਿ ਚੂਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬਰਦਨ ਬਾ ਸ਼ਮਸ਼ੀਰ ਦਸ। ਇਹ ਉਹ ਖਾਲਸਾ ਜਿਹੜਾ ਤੇਗਾ ਚੋਂ ਪੈਦਾ ਹੋਇਆ, ਇਹ ਉਹ ਖਾਲਸਾ
ਜਿਹਨੂੰ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੇ ਤੇਰਾ ਕੀਆ ਮਿੱਠਾ ਲੱਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਇਹ ਧਰੋਕ ਮਾ ਕੇ ਦੱਸ ਦਿੱਤਾ ਕਿ ਤੁਸੀਂ ਕਿਸੇ ਦੇ ਸਕੇ ਨਹੀਂ। ਪਰ ਮੈਂ ਆਪਣੇ ਹਿੰਦੂ ਵੀਰਾਂ ਨੂੰ ਇੱਕ ਬੇਨਤੀ ਕਰਦਾ, ਜਿਸ ਦਿਨ ਇਹ ਹਿੰਦੁਸਤਾਨ ਡਿਕਟੇਟਰਸ਼ਿਪ ਤੇ ਉਤਰੇਗਾ, ਗਰੀਬ ਹਿੰਦੂਆਂ ਨੂੰ ਵੀ ਇਹ ਨਸਤੋਂ ਨਬੂਦ ਕਰ ਦੇਵੇਗਾ। ਇਹ ਕਿਸੇ ਦੇ ਸਕੇ ਨਹੀਂ। ਜਿਸ ਕੌਮ ਦੇ ਵਿੱਚ ਇਹਨਾਂ ਨੇ ਆਪਣੇ ਸੰਵਿਧਾਨ ਨੂੰ ਵੀ ਵੰਡੀਆਂ ਪਾ ਕੇ ਰੱਖਿਆ, ਇਹਨਾਂ ਦਾ ਸੰਵਿਧਾਨ ਕਿਸੇ ਨੀਚ ਜਾਤ ਨੂੰ ਆਪਣੇ ਬਰਾਬਰ ਬਿਠਾਉਣ ਦੀ, ਆਪਣੇ ਬਰਾਬਰ ਸੋਭਤ ਦੇ ਵਿੱਚ ਬੈਠਣ ਦੀ ਸ਼ਕਤੀ ਨਹੀਂ ਰੱਖਦਾ। ਇਹ ਗਰੀਬ ਜਾਤਾਂ ਨੂੰ ਕੁਤਲ ਕੇ ਮਸਲ ਕੇ ਖਤਮ ਕਰ ਦੇਣਾ ਚਾਹੁੰਦੇ ਹਨ ਤੇ ਆਪਣੀ ਉੱਚ ਜਾਤੀ ਦਾ ਹੰਕਾਰ ਲੈ ਕੇ ਇਹ ਹਿੰਦੁਸਤਾਨ ਨੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹਨ। ਪਰ ਅਸੀਂ ਦੱਸ ਦਈਏ, ਜਿੰਨੀ ਦੇਰ ਇਸ ਦੁਨੀਆ ਤੇ ਇੱਕ ਵੀ ਸਿੱਖ ਬਚਦਾ, ਪੂਰੀ ਦੁਨੀਆ ਤੇ ਇੱਕ ਵੀ ਸਿੱਖ ਬਚਿਆ, ਤੁਹਾਡੇ ਇਹ ਜਿਹੜੇ ਨਾਕਾਮ ਮਨਸੂਬੇ ਹੈ ਉਹ ਪੂਰੇ ਨਹੀਂ ਹੋਣ ਦੇਣਗੇ। ਦੁਨੀਆ ਦੇ ਵਿੱਚ ਸਿੱਖਾਂ ਦੀਆਂ ਐਗਜ਼ਾਮਪਲਾਂ ਦਿੱਤੀਆਂ ਜਾਂਦੀਆਂ, ਦੁਨੀਆ ਦੇ ਵਿੱਚ ਸਿੱਖਾਂ ਨੂੰ ਸਿੱਖਾਂ ਦੀਆਂ ਕੁਰਬਾਨੀਆਂ ਕਰਕੇ ਯਾਦ ਕੀਤਾ ਜਾਂਦਾ ਤੇ ਸਿੱਖਾਂ ਨੂੰ ਸਿੱਖਾਂ ਦੇ ਕਿਰਦਾਰਾਂ ਕਰਕੇ ਯਾਦ ਕੀਤਾ ਜਾਂਦਾ। ਤੇ ਜੇ ਭਾਈ ਦੀਪ ਸਿੰਘ ਸਿੱਧੂ ਜੀ ਨੂੰ ਤੁਸੀਂ ਸ਼ਹੀਦ ਕੀਤਾ, ਭਾਈ ਹਰਦੀਪ ਸਿੰਘ ਨਿੱਜਰ ਜਿਹਨੂੰ ਤੁਸੀਂ ਸ਼ਹੀਦ ਕੀਤਾ, ਭਾਈ ਪਰਮਜੀਤ ਸਿੰਘ ਪੰਜਵੜ ਜਿਹਨੂੰ ਤੁਸੀਂ ਸ਼ਹੀਦ ਕੀਤਾ, ਮਤਾ ਸੋਚਿਓ ਕਿ ਇਹ ਲਾਈਨਾਂ ਛੋਟੀਆਂ ਹੋਣੀਆਂ, ਇਹ ਲਾਈਨਾਂ ਵੱਡੀਆਂ ਹੋਣੀਆਂ, ਕਿਉਂਕਿ ਸਾਨੂੰ ਸ਼ਹੀਦਾਂ ਨੇ ਸਾਨੂੰ ਝੰਜੋੜਾ ਦੇ ਕੇ ਦੁਬਾਰਾ ਫਿਰ ਲੜ ਕੇ ਮਰ ਕੇ ਮਿਟਣ ਕਰਕੇ ਇਸ ਦੁਨੀਆ ਤੇ ਆਪਣੇ ਸਿੱਖਾਂ ਦੀ ਗੱਲ, ਆਪਣੇ ਪੰਜਾਬ ਦੀ ਗੱਲ, ਆਪਣੇ ਪੰਥ ਦੀ ਗੱਲ ਇਦਾਂ ਹੀ ਕਰਦੇ ਰਵਾਂਗੇ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਪੈਦਾ ਹੀ ਇਦਾਂ ਕੀਤਾ ਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਇਨ ਗਰੀਬ ਸਿੱਖਣ ਕੋ ਦੂ ਪਾਤਸ਼ਾਹੀ, ਉਹਨੇ ਸਾਨੂੰ ਪਾਤਸ਼ਾਹੀਆਂ ਦਿੱਤੀਆਂ। ਪਰ ਅਸੀਂ ਤੁਹਾਡੇ ਭੁਲੇਖਿਆਂ ਦੇ ਵਿੱਚ ਜੋ 1947 ਵਿੱਚ ਗਲਤੀ ਕੀਤੀ, ਜਦੋਂ ਤੁਸੀਂ ਦਰਬਾਰ ਸਾਹਿਬ ਤੇ ਅਟੈਕ ਕੀਤਾ, ਉਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾ ਵਾਲਿਆਂ ਨੇ ਕੌਮ ਨੂੰ ਨਾਅਰਾ ਦਿੱਤਾ ਸੀ ਕਿ ਜੇ ਇਸ ਹਿੰਦੁਸਤਾਨ ਦੀ ਸਰਕਾਰ ਤੇ ਫੌਜ ਦੇ ਨਾਪਾਕ, ਦੇਖੋ ਤੁਹਾਡੀ ਕਰਤੂਤ, ਤੁਹਾਨੂੰ ਅਸੀਂ ਨਾਪਾਕ ਗਿਣਦੇ ਆ, ਅਸੀਂ ਤੁਹਾਡੀ ਫੌਜ ਨੂੰ ਨਾਪਾਕ ਕਹਿੰਦੇ ਆ। ਸੋ ਉਸ ਨਾਪਾਕ ਫੌਜ ਦੇ ਪੈਰ ਗੁਰੂ ਸਾਹਿਬ ਦੀ ਹਦੂਦ ਅੰਦਰ, ਦਰਬਾਰ ਸਾਹਿਬ ਦੀ ਹਦੂਦ ਅੰਦਰ ਪਏ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਗਈ ਹੈ। ਸੋ ਉਹ ਨੀਂਹ ਨੂੰ ਮਜ਼ਬੂਤ ਕਰਨ ਦੇ ਲਈ ਸਾਡੇ ਸਿਰ, ਸਾਡੀਆਂ ਸ਼ਹਾਦਤਾਂ ਦਿਨ ਬਰ ਦਿਨ ਵਧਣ ਗਈਆਂ, ਇਹ ਕਦੇ ਘਟਣੀਆਂ ਨਹੀਂ। ਸੋ ਆਪਣੇ ਸਿਧਾਂਤ ਨੂੰ, ਆਪਣੇ ਸੰਵਿਧਾਨ ਨੂੰ ਲਾਗੂ ਕਰੋ ਤੇ ਸ਼ਰਮ ਕਰੋ ਜਿਨ੍ਹਾਂ ਨੇ ਤੁਹਾਨੂੰ ਇਸ ਜੋਗੇ ਕੀਤਾ। ਨਹੀਂ ਤਾਂ ਤੁਸੀਂ ਕਦੇ ਵੀ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਆਪਣੀਆਂ ਇੱਜ਼ਤਾਂ ਨਾ ਬਚਾ ਸਕਦੇ, ਜੇ ਸਿੱਖ ਤੁਹਾਡੀਆਂ ਟਕੇ ਟਕੇ ਦੇ ਵਿੱਚ ਦੀਆਂ ਹਿੰਦੂ ਕੁੜੀਆਂ ਨੂੰ ਨਾ ਬਚਾਉਂਦੇ। ਕਿਉਂਕਿ ਸਿੱਖਾਂ ਦੇ ਕੋਲ ਜੋ ਸਿਧਾਂਤ ਹੈ ਉਹ ਹੈ ਸਗਲੀ ਧਰਤੀ ਦੇ ਉੱਤੇ, ਉਹ ਬ੍ਰਹਿਮੰਡ ਦੇ ਵਿੱਚ ਜੋ ਖਾਲਸਾ ਰਾਜ ਦੀ ਅਸੀਂ ਗੱਲ ਕਰਦੇ ਹਾਂ, ਜੋ ਬੇਗਮਪੁਰਾ ਸ਼ਹਿਰ ਕੋ ਨਾਉ, ਅਸੀਂ ਕਿਸੇ ਨੂੰ ਉਹਦੀ ਜਾਤ ਕਰਕੇ ਸਤਿਕਾਰ ਨਹੀਂ ਦਿੰਦੇ, ਅਸੀਂ ਹਰ ਕਿਸੇ ਨੂੰ ਉਸ ਦੇ ਕਿਰਦਾਰ ਕਰਕੇ ਸਤਿਕਾਰ ਦਿੰਦੇ ਹਾਂ। ਸਾਡੇ ਵਿੱਚ ਬਹੁਤ ਹਿੰਦੂ ਲੋਕ ਹਨ ਜਿਨ੍ਹਾਂ ਨੇ ਸਮੇਂ-ਸਮੇਂ ਸਿੱਖਾਂ ਦੇ ਨਾਲ ਬਹੁਤ ਵਧੀਆ ਨੀਤੀ ਅਪਣਾਈ, ਬਹੁਤ ਕੁਰਬਾਨੀਆਂ ਕੀਤੀਆਂ। ਸੋ ਉਹਨਾਂ ਹਿੰਦੂਆਂ ਨਾਲ ਸਾਡਾ ਕੋਈ ਵੈਰ ਨਹੀਂ, ਸਾਡਾ ਵੈਰ ਖਾਲਿਸਤਾਨ ਜਿੰਦਾਬਾਦ, ਰਾਜ ਕਰੇਗਾ ਰਾਜ ਕਰੇਗਾ ਰਾਜ ਕਰੇਗਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੇਵਲ ਤੇ ਕੇਵਲ ਅਤਿਆਚਾਰ ਤੇ ਜਿਹੜੇ ਜਰਵਾਣੇ ਇਸ ਧਰਤੀ ਦੇ ਉੱਤੇ ਵਸਦੇ ਲੋਕਾਂ ਦੇ ਨਾਲ ਧੱਕੇਸ਼ਾਹੀ ਕਰਨਗੇ, ਡਿਕਟੇਟਰ ਬਣਨਗੇ, ਖਾਲਸਾ ਹਮੇਸ਼ਾ ਉਹਨਾਂ ਤੋਂ ਬਦਲੇ ਲਵੇਗਾ। ਜਿੱਦਾਂ ਪਿਛਲੇ ਇਤਿਹਾਸ ਦੇ ਵਿੱਚ, ਈਵਨ ਕਿ ਤੁਸੀਂ ਜਿਹੜਾ ਸਾਡਾ ਮੌਜੂਦਾ ਇਤਿਹਾਸ ਹੈ ਉਹਨੂੰ ਵੀ ਪੜ੍ਹ ਕੇ ਦੇਖਿਓ, ਕਿਉਂਕਿ ਤੁਸੀਂ ਪੁਰਾਤਨ ਇਤਿਹਾਸ ਤਾਂ ਪੜ੍ਹਿਆ ਹੀ ਨਹੀਂ। ਜੇ ਤੁਸੀਂ ਪੜ੍ਹਿਆ ਹੁੰਦਾ ਤੇ ਤੁਸੀਂ ਸਿੱਖਾਂ ਦੇ ਨਾਲ ਇਦਾਂ ਦੇ ਧੋਖੇ ਨਹੀਂ ਕਰਨੇ ਸੀ। ਸਿੱਖਾਂ ਦੇ ਨਾਲ ਕੀਤੀਆਂ ਤੁਹਾਡੀਆਂ ਦੁਸ਼ਵਾਰੀਆਂ ਤੁਹਾਨੂੰ ਇੱਕ ਦਿਨ ਉੱਥੇ ਖੜਾ ਕਰਨਗੀਆਂ ਜਿੱਥੇ ਤੁਹਾਨੂੰ ਮੰਗਿਆ ਭੀਖ ਵੀ ਨਹੀਂ ਮਿਲਣੀ। ਸੋ ਆਓ, ਸਮਾਂ ਬਹੁਤ ਹੋ ਗਿਆ ਤੁਹਾਡੇ। ਇਹ ਹਰ ਸਾਲ ਜਦੋਂ ਵੀ ਸਾਨੂੰ ਮੌਕਾ ਮਿਲਦਾ ਸੀ ਤੁਹਾਨੂੰ ਲਾਹਨਤਾਂ ਪਾਉਣ ਲਈ ਪਹੁੰਚਦੇ ਆ ਤੇ ਪਹੁੰਚਦੇ ਰਵਾਂਗੇ। ਪੂਰੀ ਦੁਨੀਆ ਦੇ ਵਿੱਚ ਸਿੱਖ ਫਾਰ ਜਸਟਿਸ ਲੱਖ ਬੰਦਾ UNO ਦੇ ਵਿੱਚ
ਇਹ ਗੱਲ ਪ੍ਰੂਵ ਕਰਦਾ ਆ ਕਿ ਸਿੱਖ ਕੋਈ ਗਿਣਤੀ ਦੇ 5 7 10 ਸਿੰਘ ਨਹੀਂ ਜਿਹੜੇ ਅੱਜ ਤੱਕ ਤੁਸੀਂ ਲੋਕਾਂ ਨੂੰ ਕਹਿੰਦੇ ਰਹੇ ਕਿ 10 ਖਾਲਿਸਤਾਨੀ ਹਨ। ਇਹ ਹਰ ਸਿੱਖ ਜੋ ਸਿੱਖਾਂ ਦੇ ਘਰੇ ਜਨਮਿਆ ਉਹ ਖਾਲਿਸਤਾਨੀ ਹੈ। ਪਤਾ ਨਹੀਂ ਕਿੰਨੇ ਹਿੰਦੂ ਵੀਰ ਇਸ ਅੰਮ੍ਰਿਤ ਨੂੰ ਛਕ ਕੇ ਸਾਡੇ ਨਾਲ ਸ਼ਹਾਦਤਾਂ ਪ੍ਰਾਪਤ ਕੀਤੀਆਂ। ਸੋ ਸਮਾਂ ਬੜਾ ਬਲਵਾਨ ਹੈ, ਰਹੇ ਵਾਸਤੇ ਘੱਟ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਇਹ ਠਹਿਰਨ ਜਾਂਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਸੋ ਅਜੇ ਵੀ ਸਮਾਂ ਆ, ਆਪਣੀ ਸ਼ਰਮ ਕਰੋ ਔਰ ਆਪਣੇ ਸੰਵਿਧਾਨ ਨੂੰ ਇੰਨਾ ਨੀਚੇ ਨਾ ਲੈ ਕੇ ਆਓ ਕਿ ਹਰ ਬੰਦਾ ਤੁਹਾਡੇ ਸੰਵਿਧਾਨ ਤੇ, ਤੁਹਾਡੇ ਕਾਨੂੰਨ ਤੇ, ਤੁਹਾਡੀਆਂ ਕੋਰਟਾਂ ਤੇ, ਤੁਹਾਡੀਆਂ ਕਚਹਿਰੀਆਂ ਤੇ, ਤੁਹਾਡੇ ਇਨਸਾਫ ਖਾਨਿਆਂ ਤੇ ਉਂਗਲੀਆਂ ਕਰਨ। ਸੋ ਆਓ, ਸਮਾਂ ਫਿਰ ਵੀ ਬਲਵਾਨ ਹੈ, ਆਪਣੇ ਆਪ ਨੂੰ ਉਸ ਗੁਰੂ ਦੇ ਦਰ ਤੇ ਜਾ ਕੇ ਨਤਮਸਤਕ ਹੋ ਕੇ ਮਾਫੀਆਂ ਮੰਗ ਕੇ ਤੁਸੀਂ ਸਿੱਖਾਂ ਦੇ ਨਾਲ ਇਨਸਾਫ ਕਰੋ, ਨਹੀਂ ਤੇ ਆਉਣ ਵਾਲਾ ਸਮਾਂ ਸਿੱਖ ਤੁਹਾਡੇ ਤੋਂ ਇਨਸਾਫ ਆਪ ਲੈਣਗੇ। ਆਓ ਸਾਰੇ। ਇਸ ਤੋਂ ਬਾਅਦ ਭਾਈ ਚਰਨਜੀਤ ਸਿੰਘ ਜੀ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦੁਸਤਾਨ ਦੀ ਹਕੂਮਤ 47 ਤੋਂ ਲੈ ਕੇ ਅੱਜ ਤੱਕ ਜੋ ਸਿੱਖਾਂ ਦੇ ਨਾਲ ਦੂਜੇ ਦਰਜੇ ਦੇ ਸ਼ਹਿਰੀ ਦਾ ਜ਼ੁਲਮ ਕਰ ਰਹੀ ਆ, ਇਹ ਆਪਣਾ ਹੀ ਕਾਨੂੰਨ ਨੂੰ ਨਹੀਂ ਮੰਨਦੇ ਹੈਗੇ। ਉੱਥੇ ਕੋਈ ਡੈਮੋਕ੍ਰੇਸੀ ਨਹੀਂ, ਡਿਕਟੇਟਰਸ਼ਿਪ ਆ। ਜਿਸ ਤਰ੍ਹਾਂ ਤੁਸੀਂ 47 ਤੋਂ ਲੈ ਕੇ ਅੱਜ ਤੱਕ ਦੇਖਦੇ ਆ ਸਿੱਖਾਂ ਨਾਲ ਧੱਕਾ ਹੁੰਦਾ ਆ। ਜੋ ਸਿੱਖ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਂਦੇ ਹਨ, ਜੇ ਅਸੀਂ ਭਾਈ ਜਸਵੰਤ ਸਿੰਘ ਖਾਲੜਾ ਦੀ ਗੱਲ ਕਰੀਏ, ਉਹਨਾਂ ਨੇ ਕਲਮ ਚੱਕੀ ਸੀ, ਕੋਈ ਅੱਤਵਾਦੀ ਨਹੀਂ ਸੀ। ਉਹਨਾਂ ਨੂੰ ਦੱਸਿਆ ਸੀ ਪੰਜਾਬ ਦੀ ਹਕੂਮਤ ਨੂੰ ਤੇ ਸੈਂਟਰ ਦੀ ਹਕੂਮਤ ਨੂੰ, ਤੁਸੀਂ ਸਿੱਖਾਂ ਦੇ ਨਿਆਣੇ ਜੋ ਸਿਰ ਤੇ ਜਿਹਨਾਂ ਦੇ ਪੱਗ ਬੰਨੀ, ਇਹਨਾਂ ਨੂੰ ਚੱਕ ਚੱਕ ਕੇ ਜੋ ਕਿ ਝੂਠੇ ਮੁਕਾਬਲੇ ਬਣਾ ਕੇ ਨਹਿਰਾਂ 'ਚ ਸੱਟ ਦਿੱਤਾ ਤੇ ਮਾਪਿਆਂ ਨੂੰ ਲਾਸ਼ਾਂ ਵੀ ਨਹੀਂ ਮਿਲੀਆਂ। ਤੇ ਆਖਰ ਜਦੋਂ ਉਹ ਸੱਚ ਲੋਕਾਂ ਦੇ ਸਾਹਮਣੇ ਆਇਆ ਤੇ ਹਿੰਦੁਸਤਾਨ ਦੀ ਹਕੂਮਤ ਤੋਂ ਸੱਚ ਉਹ ਜਿਹੜਾ ਆ ਬਰਦਾਸ਼ਤ ਨਹੀਂ ਹੋਇਆ ਤੇ ਖਾਲੜਾ ਸਾਹਿਬ ਨੂੰ ਵੀ ਦਿਨ ਦਿਹਾੜੇ ਘਰੋਂ ਚੱਕ ਕੇ ਤਸੀਹੇ ਦੇ ਕੇ ਟੁਕੜੇ ਟੁਕੜੇ ਕਰਕੇ ਨਹਿਰ 'ਚ ਬਹਾਤਾ, ਸ਼ਹੀਦ ਕਰ ਦਿੱਤਾ। ਤੇ ਉਹਨਾਂ ਨੇ ਸਿਰਫ ਕਲਮ ਚੱਕੀ ਸੀ ਕਿ ਅੱਤਵਾਦੀ ਨਹੀਂ ਸਨ। ਇਸੇ ਤਰ੍ਹਾਂ ਜਥੇਦਾਰ ਗੁਰਦੇਵ ਸਿੰਘ ਕੌਂਕੇ, ਜਿਨ੍ਹਾਂ ਦੀ ਅੱਜ ਤੱਕ ਹਲੇ FIR ਨਹੀਂ ਹੋਈ, ਉਹਨਾਂ ਨੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਸੀ, ਮਾਈਕ ਚੱਕਿਆ ਸੀ। ਉਹ ਕੌਮ ਦੇ ਜਥੇਦਾਰ ਸਨ ਤੇ ਉਹਨਾਂ ਨੂੰ ਵੀ ਚੱਕ ਕੇ ਉਹ ਪੰਥਕ ਸਰਕਾਰ ਨੇ ਹਿੰਦੁਸਤਾਨ ਦੇ ਕਹਿਣੇ ਤੇ ਸ਼ਹੀਦ ਕਰ ਦਿੱਤਾ। ਤੇ ਇਹ ਜਿਹੜੇ ਸਾਡੇ ਸੂਰਵੀਰ ਯੋਧੇ ਆ, ਇਹਨਾਂ ਨੇ ਕਿਸੇ ਨੇ ਕਲਮ ਚੱਕੀ, ਕਿਸੇ ਨੇ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਔਰ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ। ਇਹ ਇਸ ਗੱਲ ਨੂੰ ਵੀ ਉਹ ਜੁਰਮ ਸਮਝਦੇ ਸੀ, ਇਹਨਾਂ ਦੇ ਅੱਤਵਾਦੀ ਦਾ ਸਾਫ਼ ਨਹੀਂ ਬਣਿਆ। ਉਸੇ ਹੀ ਲੜੀ ਦੇ ਵਿੱਚ ਸਾਡੇ ਹੋਰ ਸੂਰਵੀਰ ਯੋਧੇ ਜੋ ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ ਜਦੋਂ ਪੰਜਾਬ ਦੇ ਵਿੱਚ ਏਦਾਂ ਜ਼ੁਲਮ ਹੋ ਰਿਹਾ ਸੀ, ਬੇਅੰਤਾ ਬੁੱਤੜ ਕਰ ਰਿਹਾ ਸੀ ਤੇ ਉਹਨੂੰ ਬਣਦੇ ਕਰਮਾਂ ਦੀ ਸਜ਼ਾ ਦਿੱਤੀ, ਕਿਉਂਕਿ ਡਿਕਟੇਟਰਸ਼ਿਪ ਸੀ, ਕਿ ਕਾਨੂੰਨ ਨਾਂ ਦੀ ਚੀਜ਼ ਹੀ ਨਹੀਂ ਸੀਗੀ। ਘਰ ਘਰ ਚੱਕ ਕੇ ਮੁੰਡੇ ਮਾਰ ਦਿੱਤੇ ਤੇ ਉਹਨਾਂ ਨੇ ਇਹਨੂੰ ਸਜ਼ਾ ਦਿੱਤੀ ਤੇ ਉਹ ਜੇਲ੍ਹਾਂ 'ਚ ਬੈਠੇ। ਅੱਜ ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ, ਪਰ ਬਾਹਰ ਨਹੀਂ ਆ ਰਿਹਾ। ਬਾਹਰ ਕਿਉਂ ਨਹੀਂ ਆ ਰਿਹਾ? ਹਕੂਮਤ ਕਹਿ ਰਹੀ ਆ ਵੀ ਸਾਡੀ ਹੀਨ ਮੰਨ ਲਓ ਤੇ ਬਾਹਰ ਕੱਢ ਦਿੰਦੇ ਆ, ਕਿਉਂਕਿ ਖਾਲਸਾ ਜਾਂ ਬਾਗੀ ਜਾਂ ਬਾਦਸ਼ਾਹ ਇਹ ਨਹੀਂ ਕਿਸੇ ਦੀ ਮੰਨਦਾ। ਇਹ ਤੁਸੀਂ ਦੇਖਦੇ ਆ ਬੱਬਰ ਖਾਲਸਾ ਦੀ ਲਹਿਰ ਚੱਲੀ ਆ ਪੂਰੇ ਵਰਲਡ ਦੇ ਵਿੱਚ, ਤੇ ਉਹਨਾਂ ਨੇ ਇੱਥੋਂ ਜਾ ਕੇ ਵੀ ਜਥੇਦਾਰ ਤਰਵਿੰਦਰ ਸਿੰਘ ਪਰਮਾਰ, ਜੋ ਕਿ ਇੱਥੇ ਸਾਡੇ ਸਿੰਘ ਖੜੇ ਆ, ਸਰਦਾਰ ਸੰਤੋਖ ਸਿੰਘ ਖੇਲਾ, ਇਹਨਾਂ ਦੇ ਨਜ਼ਦੀਕੀ ਸਾਥੀ ਸਨ, ਉਹਨਾਂ ਨੇ ਜਾ ਕੇ ਤੋਂ ਸ਼ਹੀਦੀਆਂ ਦਿੱਤੀਆਂ। ਫਿਰ ਬੰਬੇ ਤੋਂ ਭਾਈ ਸੰਦੀਪ ਸਿੰਘ ਦੀਪ ਸਿੱਧੂ, ਜੋ ਕੋਵਿਡ ਦੁਆਰਾ ਪੰਜਾਬ ਦੇ ਹੱਕਾਂ ਦੀ ਗੱਲ ਲੱਗਾ, ਪੰਜਾਬ ਦੀ ਧਰਤੀ ਤੇ ਆ ਗਿਆ ਸਾਰਾ ਕੁਝ ਛੱਡ ਕੇ, ਔਰ ਉਹ ਸਮਝ ਚੁੱਕਾ ਸੀਗਾ ਵੀ ਸਿੱਖਾਂ ਨੂੰ ਮਾਰ ਮੁਕਾਉਣ ਲਈ ਬੀਜੇਪੀ ਕਿੱਦਾਂ ਤਤਪਰ ਹੋਈ ਆ। ਤੇ ਉਹਨੇ ਲਗਜ਼ਰੀ ਲਾਈਫ ਛੱਡ ਕੇ ਜੇ MP ਜਾਂ ਮੁੱਖ ਮੰਤਰੀ ਵੀ ਬਣਨਾ ਚਾਹੁੰਦਾ ਸੀ, ਉਹ ਬਣ ਸਕਦਾ ਸੀ। ਇੱਕ ਵਰਲਡ ਲੈਵਲ ਦਾ ਵਕੀਲ ਖੜਾ ਛੱਡ ਕੇ ਉਹਦੇ ਅੰਦਰੋਂ ਅਣਖ ਜਾਗ ਗਈ ਵੀ ਭਾਈ ਇਹ ਤਾਂ ਸਾਡੀ ਕੌਮ ਨੂੰ ਮਿਟਾਉਣਾ ਚਾਹੁੰਦੇ ਆ। ਤੇ ਉਸ ਦਾ ਵੀ ਝੂਠਾ ਉਹਨੇ ਕੌਮ ਨੂੰ ਜਾਗਰੂਕ ਕੀਤਾ ਤੇ ਉਸ ਦਾ ਵੀ ਝੂਠਾ ਐਕਸੀਡੈਂਟ ਕਰਾ ਕੇ ਉਹਨੂੰ ਸ਼ਹੀਦ ਕਰ ਦਿੱਤਾ, ਉਹਨੂੰ ਕਤਲ ਕਰ ਦਿੱਤਾ। ਇਹ ਜੋ ਬਾਹਰਲੇ ਮੁਲਕਾਂ 'ਚ ਬੈਠੇ ਜਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਜਥੇਬੰਦੀ ਦੇ ਸਿੰਘ, ਭਾਈ ਅਮਰਪਾਲ ਸਿੰਘ ਜਦੋਂ ਦੁਬਈ ਤੋਂ ਜਾ ਕੇ ਉੱਥੇ ਜਾ ਕੇ ਪ੍ਰਚਾਰ ਕੀਤਾ, ਕੀ ਕੀਤਾ, ਸਿੱਖਾਂ ਦੇ ਪੁੱਤਾਂ ਨੂੰ ਸਿੱਖੀ ਨਾਲ ਜੋੜਿਆ
ਤੇ ਨਾਲ ਦੀ ਨਾਲ ਜੋ ਚਿੱਟੇ ਦਾ ਵਪਾਰ ਹੋ ਰਿਹਾ ਸੀ ਉਹ ਲੀਡਰਾਂ ਦਾ ਜਾਂ ਹਿੰਦੁਸਤਾਨ ਦੀਆਂ ਏਜੰਸੀਆਂ ਦਾ ਘਟਦਾ ਜਾ ਰਿਹਾ ਸੀ। ਜੋ ਮੌਤਾਂ ਹੋ ਰਹੀਆਂ ਸੀ ਉਹ ਬੰਦ ਹੋਈਆਂ ਸੀ ਤੇ ਹਕੂਮਤ ਨੂੰ ਇਹ ਗੱਲ ਜਿਹੜੀ ਆ ਉਹ ਬਰਦਾਸ਼ਤ ਨਹੀਂ ਹੋਈ ਵੀ ਇਹ ਬੰਦਾ ਜਿਹੜਾ ਇੱਕ 28 ਸਾਲ ਦਾ ਨੌਜਵਾਨ ਬਾਹਰੋਂ ਆ ਕੇ ਇਹ ਕਿੰਨੀ ਪਪੂਲਰ ਹੋ ਗਿਆ ਆ ਔਰ ਸਿੱਖਾਂ ਦੇ ਬੱਚਿਆਂ ਨੂੰ ਇਹ ਜਾਗਰੂਕ ਕਰ ਰਿਹਾ ਆ ਅਸੀਂ ਆਜ਼ਾਦੀ ਕਿੱਦਾਂ ਲੜਨੀ ਆ। ਤੇ ਹਕੂਮਤ ਨੇ ਉਹੀ ਕੁਝ ਕੀਤਾ ਜੋ ਸਾਡੇ ਅੱਗੇ ਜੁਝਾਰੂਆਂ ਨੇ ਕੀਤਾ, ਚਾਹੇ ਉਹ ਜਸਵੰਤ ਸਿੰਘ ਖਾਲੜਾ ਹੋਣ, ਚਾਹੇ ਗੁਰਦੇਵ ਸਿੰਘ ਕੌਂਕੇ ਹੋਣ, ਚਾਹੇ ਜਥੇਦਾਰ ਜਗਤਾਰ ਸਿੰਘ ਹਵਾਰਾ ਉਹਨਾਂ ਦੇ ਸਾਥੀ ਹੋਣ, ਤੇ ਚਾਹੇ ਦੀਪ ਸਿੰਘ ਸਿੱਧੂ ਹੋਵੇ ਤੇ ਚਾਹੇ ਅੰਮ੍ਰਿਤਪਾਲ ਹੋਵੇ। ਹਕੂਮਤ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਕਰਦੀ ਵੀ ਜੋ ਸਿੱਖਾਂ ਦੇ ਹੱਕਾਂ ਦੀ ਗੱਲ ਕਰਦਾ ਆ। ਉੱਥੇ ਡਿਕਟੇਟਰਸ਼ਿਪ, ਉੱਥੇ ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ। ਅੱਜ ਜਿਹੜੇ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਸਿੰਘ ਉੱਥੇ ਭੁੱਖ ਹੜਤਾਲ ਰੱਖੀ ਆ, ਉਹਨਾਂ ਤੇ NSA ਲਾਈ ਆ, ਉਹਨਾਂ ਦਾ ਜ਼ੁਲਮ ਕੀ ਸੀਗਾ? ਉਹਨਾਂ ਦਾ ਇੰਨੇ ਜ਼ੁਲਮ ਸੀਗਾ ਵੀ ਸਿੱਖਾਂ ਨੂੰ, ਸਿੱਖੀ ਦੇ ਬੱਚਿਆਂ ਨੂੰ ਸਿੱਖੀ ਸੁਣਾਉਂਦੇ ਸੀਗੇ, ਇਹ ਤੋਂ ਜ਼ਿਆਦਾ ਉਹਨਾਂ ਦਾ ਕੋਈ ਜ਼ੁਲਮ ਨਹੀਂ ਸੀਗਾ। ਤੋਂ ਜਿਹੜੀ ਸਾਡੀ ਪੰਜਾਬ ਸਰਕਾਰ ਵਾ, ਜਿਹੜੇ ਲੋਕਾਂ ਨੇ ਇੱਥੋਂ ਵੀ ਆਮ ਆਦਮੀ ਨੂੰ ਜਿਹੜੇ ਘਰਾਂ 'ਚ ਬਾੜ ਕੇ ਸਨਮਾਨਿਤ ਕਰਦੇ ਆ ਤੇ ਕੁਛ ਸਾਡੇ ਇਹ ਗੁਰੂ ਘਰ ਦੇ ਕਮੇਟੀਆਂ ਦੇ ਵੀ ਬੰਦੇ ਆ ਇਹਨਾਂ ਨੂੰ ਸਨਮਾਨਿਤ ਕਰਦੇ ਇੱਥੇ ਆਇਆ ਨੂੰ। ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਆ ਵੀ ਭਾਈ ਤੁਸੀਂ ਉਹਨਾਂ ਨੂੰ ਪੁੱਛੋ, ਹੁਣ ਉਹ ਸਰਕਾਰ ਦੇ ਵਿੱਚ ਆ ਵੀ ਤੁਸੀਂ ਸਾਡੇ ਗੱਭਰੂ ਨੌਜਵਾਨ ਮੁੰਡੇ ਜਿਹੜੇ ਆ ਆਪਣੇ ਆਪਣੇ ਇਲਾਕਿਆਂ ਦੇ 92 ਤੁਸੀਂ MLA ਆ, ਆਵਾਜ਼ ਕਿਉਂ ਨਹੀਂ ਉਠਾਉਂਦੇ ਉਹਨਾਂ ਬਾਰੇ? ਤੁਹਾਡਾ ਹੱਕ ਬਣਦਾ, ਤੁਸੀਂ ਆਪਣੇ ਇਲਾਕੇ ਦੇ ਜਿਹੜੀ ਆ ਤੁਹਾਡੀ ਲੋਕਾਂ ਨੇ ਵੋਟਾਂ ਪਾਈਆਂ ਪੰਜਾਬ ਦੇ, ਪੰਜਾਬ ਨਾਲ ਖੜਨ ਦਾ ਅੱਜ ਕੋਈ ਨਹੀਂ ਬੋਲ ਰਿਹਾ ਹੈਗਾ। ਸੋ ਸਾਡਾ ਬਾਹਰਲੇ ਸਿੱਖਾਂ ਦਾ ਹਮੇਸ਼ਾ ਇਹੀ ਰਿਹਾ ਆ ਵੀ ਜੋ ਪੰਜਾਬ ਦੇ ਵਿੱਚ ਧਿਰਾਂ ਕੰਮ ਕਰ ਰਹੀਆਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਬਾਸਪਾਲ ਪੰਜਾਬ ਦੇ ਜਾਂ ਹੋਰ ਪੰਥਕ ਧਿਰਾਂ, ਅਸੀਂ ਤਨੋਂ ਮਨੋਂ ਤੁਹਾਨੂੰ ਉਹਨਾਂ ਦਾ ਸਾਥ ਦਿੰਦੇ ਆ। ਜੇ ਰੈਫਰੈਂਡਮ ਦੀ ਗੱਲ ਹੁੰਦੀ ਆ ਦੁਨੀਆ ਭਰ, ਅਸੀਂ ਉਹਦਾ ਵੀ ਸਾਥ ਦਿੰਦੇ ਆ ਔਰ ਸਾਡਾ ਫਰਜ਼ ਬਣਦਾ ਸਾਥ ਦੇਣ ਦਾ, ਆਵਾਜ਼ ਨੂੰ ਬੁਲੰਦ ਰੱਖਣਾ। ਕਿਉਂਕਿ ਇਹ ਜਿਹੜੀ ਆਵਾਜ਼ ਤੁਸੀਂ ਇੱਥੇ ਆ ਕੇ ਇਹਨਾਂ ਦੇ ਹਾਈ ਕਮਿਸ਼ਨ ਸਾਹਮਣੇ ਇਹ ਆਪਾਂ ਬੁਲੰਦ ਕਰਦੇ ਨਾ ਤਾਂ ਜਰੀ ਨਹੀਂ ਜਾਂਦੀ, ਚਾਹੇ ਆਪਾਂ ਗੁਰੂ ਘਰਾਂ ਦੀਆਂ ਸਟੇਜਾਂ 'ਤੇ ਕਰਦੇ ਆ ਉਹ ਵੀ ਨਾ ਤੋਂ ਜਰੀ ਨਹੀਂ ਜਾਂਦੀ। ਅਸੀਂ ਨਗਰ ਕੀਰਤਨ 'ਚ ਖਾਲਸਾ ਦੇ ਝੰਡੇ ਲਾਉਂਦੇ ਨਾ ਤੋਂ ਜਰੀ ਨਹੀਂ ਜਾਂਦੀ ਹੈਗੀ। ਸੋ ਇਹ ਕਹਿੰਦੇ ਆ ਜੀ ਪੰਜਾਬ ਜਾ ਕੇ ਗੱਲ ਕਰੋ, ਤੁਸੀਂ ਵੀ ਉੱਥੇ ਹੀ ਤੁਹਾਨੂੰ ਫੜ ਕੇ ਜੇਲ੍ਹਾਂ 'ਚ ਛੱਡ ਦਈਏ, ਝੂਠੇ ਕੇਸ ਪਾ ਕੇ, ਬਾਅਦ ਤੁਹਾਡੀ ਬਾਤ ਨਾ ਪੁੱਛੇ। ਅੰਮ੍ਰਿਤਪਾਲ ਸਿੰਘ ਗਿਆ ਸੀ, ਦੱਸੋ ਕੀ ਕੀਤਾ ਇਹਨਾਂ ਨੇ? ਕੋਈ ਉਹਨਾਂ ਕਤਲ ਕੀਤਾ ਸੀ, ਕੋਈ ਚੋਰੀ ਕੀਤੀ, ਡਕੈਤੀ ਕੀਤੀ, ਕੌਮ ਦੀ ਗੱਲ ਕੀਤੀ ਸੀ, ਕਿਉਂਕਿ ਉੱਥੇ ਕੋਈ ਕਾਨੂੰਨਾਂ ਦੀ ਨੇਮ ਨਹੀਂ, ਡਿਕਟੇਟਰਸ਼ਿਪ ਆ, ਦੁਨੀਆ ਭਰ ਜਾਣ ਚੁੱਕੀ ਹੋਈ ਆ ਕਿਸ ਤਰ੍ਹਾਂ ਇਹਨਾਂ ਨੇ ਸਿੱਖਾਂ ਦੇ ਕਤਲ ਕੀਤੇ। ਇੰਨੀ ਠੰਡ ਦੇ ਵਿੱਚ ਪਹੁੰਚੇ ਹਨ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਅੱਜ ਅਸੀਂ ਆਪਣੇ ਸਿੱਖ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਸਾਥੀਆਂ ਦੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਤੇ ਅਣਮਨੁੱਖੀ ਤਸ਼ੱਦਦ ਕੀਤਾ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ, ਉਸ ਦੇ ਵਿਰੋਧ ਵਿੱਚ ਆਪਾਂ ਇੱਥੇ ਇਕੱਤਰ ਹੋਏ ਹਾਂ। ਸੋ ਸਾਡਾ ਇੱਥੇ ਇਕੱਤਰ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕੋਈ ਭੀਖ ਜਾਂ ਖੈਰਾਤ ਮੰਗ ਰਹੇ ਹਾਂ ਸਰਕਾਰ ਤੋਂ। ਸੋ ਅਸੀਂ ਆਪਣੀ ਜੁਰਤ ਨਾਲ ਆਪਣੇ ਹੱਕ ਇਨਸਾਫ ਲੈਣ ਲਈ, ਧੌਣ ਤੇ ਗੋਡਾ ਰੱਖਣ ਲਈ ਅਸੀਂ ਇੱਥੇ ਪਹੁੰਚੇ ਹਾਂ। ਇੱਕ ਸਮਾਂ ਹੁੰਦਾ ਸੀ ਜਦੋਂ ਮੁਗਲ ਸਾਡੇ ਤੇ ਜ਼ਬਰ ਜ਼ੁਲਮ ਕਰਦੇ ਸੀ, ਇਹ ਅਸੀਂ ਕਹਿੰਦੇ ਸੀ ਮੰਨੂ ਸਾਡੀ ਦਾਤਰੀ। ਸੋ ਅੱਜ ਅਸੀਂ ਕਹਾਂਗੇ ਹਿੰਦੂ ਤਵੀ ਹੁਕੂਮਤ ਸਾਡੀ ਦਾਤਰੀ। ਅਸੀਂ ਹਿੰਦੂ ਤਵੀ ਹਕੂਮਤ ਦੇ ਸੋਏ, ਜਿਉਂ-ਜਿਉਂ ਹਿੰਦੂ ਤਵੀ ਹਕੂਮਤ ਸਾਨੂੰ ਵੱਢਦੀ, ਅਸੀਂ ਦੂਣ ਸਵਾਏ ਹੋਏ। ਸੋ ਇੱਕ ਸਮਾਂ ਸੀਗਾ ਕਿ ਜਦੋਂ ਦੁਨੀਆ ਤੇ UNO ਵਰਗੀ ਸੰਸਥਾ, ਰਾਸ਼ਟਰੀ ਸੰਯੁਕਤ ਸੰਗਠਨ ਅਜੇ ਨਹੀਂ ਬਣਿਆ ਸੀ। ਉਹ ਸਮਾਂ ਸੀ ਜਦੋਂ ਸਾਡੇ ਗੁਰੂ ਸਾਹਿਬਾਨਾਂ ਦਾ ਬੰਦ ਕੱਟਿਆ ਗਿਆ, ਚਰਖੜੇ ਤੇ ਚੜੇ ਗਏ, ਆਰਿਆਂ ਨਾਲ ਚਲਾਏ ਗਏ। ਤੇ ਉਹ ਸਮਾਂ ਹੁੰਦਾ ਸੀ ਜਦੋਂ ਰਾਜੇ ਦੇ ਹੁਕਮ ਨੂੰ ਕਾਨੂੰਨ ਮੰਨਿਆ ਜਾਂਦਾ ਸੀ ਤੇ ਰਾਜਾ ਜਿਹਨੂੰ ਚਾਹੇ ਜਦੋਂ ਚਾਹੇ ਉਹਦਾ ਕਤਲ ਕਰ ਦੇਵੇ, ਉਹਨੂੰ ਫਾਂਸੀ ਚਾੜ ਦੇਵੇ ਤੇ ਉਹਨੂੰ ਕੋਈ ਪੁੱਛਣ ਵਾਲਾ ਨਹੀਂ ਸੀਗਾ। ਰਾਸ਼ਟਰੀ ਸੰਯੁਕਤ ਸੰਗਠਨ ਸੰਸਥਾ ਜਿਹੜੀ ਆ ਉਹ ਵੀ ਦੁਨੀਆ ਤੇ ਲਾਗੂ ਹੋ ਗਈ, ਉਹਨਾਂ ਦੇ ਕਾਨੂੰਨ। ਤੇ ਅੱਜ ਜ਼ਿਲ੍ਹਿਆਂ ਦੇ ਵਿੱਚ ਵੀ ਹਿਊਮਨ ਰਾਈਟ ਲਈ ਕਿੰਨੀਆਂ ਜਥੇਬੰਦੀਆਂ ਸੰਸਥਾਵਾਂ ਬਣੀਆਂ ਹਨ। ਹੋਣ ਦੇ ਬਾਵਜੂਦ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਰਗਿਆਂ ਦੇ ਉਹਨਾਂ ਦੇ ਸਾਥੀਆਂ ਦੇ ਕਮਰਿਆਂ ਦੇ ਵਿੱਚ ਕੈਮਰੇ ਲਗਾਏ ਜਾਣ, ਉਹਨਾਂ ਦੇ ਬਾਥਰੂਮਾਂ ਦੇ ਵਿੱਚ ਕੈਮਰੇ ਲਗਾਏ ਜਾਣ। ਉਸ ਦਾ ਕਾਰਨ ਸਿਰਫ ਇਹੀ ਹੈ ਕਿ ਜਦੋਂ ਜਿਹੜੀ ਭਾਰਤੀ ਹਕੂਮਤ ਆ ਪਹਿਲਾਂ ਇਹ ਲਾਲਚ ਦਿੰਦੀ ਹੈ, ਨਹੀਂ ਬਸ ਚਾਹੁੰਦੇ, ਫਿਰ ਇਹ ਉਹਨਾਂ ਨੂੰ ਡਰਾਉਂਦੀ ਆ, ਧਮਕਾਉਂਦੀ ਆ। ਲਾਸਟ ਹੁੰਦਾ ਵੀ ਅਸੀਂ ਕਿਸੇ ਤਰੀਕੇ ਨਾਲ ਇਹਨੂੰ ਬਲੈਕਮੇਲ ਕਰੀਏ।
ਸੋ ਬਾਥਰੂਮਾਂ 'ਚ ਕੈਮਰੇ ਫਿੱਟ ਕਰਨ ਦਾ ਮਤਲਬ ਸਿਰਫ ਇੱਕੋ ਹੀ ਆ ਕਿ ਉਹਨਾਂ ਦੀ ਅਸੀਂ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰੀਏ। ਸੋ ਜਿਸ ਦੇ ਵਿਰੋਧ ਵਿੱਚ ਆਪਾਂ ਇਕੱਠੇ ਹੋਏ ਆ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਾਡੇ ਵੀਰ ਭੈਣਾਂ ਬਜ਼ੁਰਗ ਮਾਤਾਵਾਂ ਭਾਈ ਅਮਰਪਾਲ ਸਿੰਘ ਦੇ ਪਰਿਵਾਰ ਅਤੇ ਹੋਰ ਬੰਦੀ ਸਿੰਘ ਜਿਨ੍ਹਾਂ ਨੇ ਉੱਥੇ ਮੋਰਚਾ ਲਾਇਆ, ਅਸੀਂ ਵੀ ਆਪਣੇ ਪਰਿਵਾਰਾਂ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਉਸ ਦੀ ਸਹਿਯੋਗ ਕਰੀਏ ਤਾਂ ਕਿ ਅਸੀਂ ਜਿੰਨੇ ਵੀ ਸਾਡੇ ਸਿੱਖ ਉੱਥੇ ਭੁੱਖ ਹੜਤਾਲ ਤੇ ਬੈਠੇ ਹਨ ਤੇ ਜਿਨ੍ਹਾਂ ਦੇ ਵਿੱਚੋਂ ਭਾਈ ਬਸੰਤ ਸਿੰਘ ਜਿਨ੍ਹਾਂ ਨੇ ਪਾਣੀ ਦਾ ਵੀ ਤਿਆਗ ਕੀਤਾ ਹੋਇਆ ਹੈ, ਸੋ ਅਸੀਂ ਖਾਦਸਾ ਜ਼ਾਹਰ ਕਰਦੇ ਹਾਂ ਕਿ ਹੋ ਸਕਦਾ ਕਿ ਉਹਨਾਂ ਦੀ ਜਾਨ ਜਿਹੜੀ ਆ ਖਤਮ ਹੋ ਜਾਵੇ, ਜਿਹਦੇ ਕਰਕੇ ਅਸੀਂ ਭਾਰਤੀ ਹਕੂਮਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਜੇਕਰ ਸਾਡੇ ਕਿਸੇ ਵੀ ਸਿੱਖ ਤੇ ਉਸ ਦੀ ਜਾਨ ਚਲੀ ਗਈ ਇਸ ਦੀ ਜ਼ਿੰਮੇਵਾਰ ਪੰਜਾਬ ਅਤੇ ਭਾਰਤ ਸਰਕਾਰ ਹੋਵੇਗੀ। ਅੱਜ ਤੁਸੀਂ ਦੇਖੋ ਹਰਿਆਣਾ ਸਰਕਾਰ ਪੰਜਾਬ ਦੇ ਵਿੱਚ ਸਾਡੇ ਕਿਸਾਨਾਂ ਤੇ ਗੋਲੀਆਂ ਚਲਾ ਰਹੀ ਹੈ ਔਰ ਪੰਜਾਬ ਦਾ ਮੁੱਖ ਮੰਤਰੀ ਜਿਸ ਦੇ ਹੱਥਾਂ 'ਚ ਚੂੜੀਆਂ ਤੇ ਮੂੰਹ 'ਚ ਘੁੰਗੜੀਆਂ ਪਾਈਆਂ ਹੋਣ ਉਹ ਇੱਕ ਵਾਰ ਵੀ ਉਹਦੇ ਜ਼ਮਾਨ 'ਚੋਂ ਨਹੀਂ ਨਿਕਲਿਆ ਕਿ ਦੂਸਰੀ ਸਟੇਟ ਦੀ ਜਿਹੜੀ ਪੁਲਿਸ ਆ ਸਾਡੇ ਪੰਜਾਬ ਦੇ ਵਿੱਚ ਐਂਟਰ ਕਿਵੇਂ ਹੋਈ ਆ। ਸੋ ਪੰਜਾਬ ਤੇ ਦਿੱਲੀ ਇਹ ਦੋਵੇਂ ਇਕੱਠੇ ਹਨ ਔਰ ਇਹਨਾਂ ਦੀ ਰਖੇਲ ਬਣ ਕੇ ਉਹ ਵਿਚਰ ਰਿਹਾ ਹੈ ਭਗਵੰਤ ਮਾਨ। ਸੋ ਦੂਸਰੀ ਗੱਲ ਮੈਂ ਦੱਸਣਾ ਚਾਹੁੰਦਾ ਹਾਂ ਜੇਕਰ ਸਿੱਖ ਕੁਰਬਾਨੀਆਂ ਕਰਕੇ ਇਸ ਹਿੰਦੁਸਤਾਨ ਨੂੰ ਆਜ਼ਾਦ ਨਾ ਕਰਵਾਉਂਦੇ ਤਾਂ ਅੱਜ ਅਮਿਤ ਸ਼ਾਹ ਨਰਿੰਦਰ ਮੋਦੀ ਔਰ ਜਿੰਨੇ ਵੀ ਕੌਂਸਲਰ ਆ ਤੇ ਇਹਨਾਂ ਨੇ ਅੱਜ ਧੋਤੀਆਂ ਦੀ ਜਗ੍ਹਾ ਸਲਵਾਰਾਂ ਪਾਈਆਂ ਹੋਣੀਆਂ ਸੀ, ਇਹਨਾਂ ਦੇ ਸਿਰਾਂ ਤੇ ਬੋਦੀਆਂ ਜਗ੍ਹਾ ਇਹਨਾਂ ਨੇ ਗੰਜਾ ਕਢਾਈਆਂ ਹੋਣੀਆਂ ਸੀ ਔਰ ਇਹਨਾਂ ਦੀਆਂ ਧੀਆਂ ਭੈਣਾਂ ਨੇ ਸਾੜੀਆਂ ਦੀ ਜਗ੍ਹਾ ਬੁਰਕਿਆਂ ਵਿੱਚ ਹੋਣਾ ਸੀ ਤੇ ਇਹਨਾਂ ਨੇ ਰਾਮ ਰਾਮ ਕਹਿਣ ਦੀ ਬਜਾਏ ਅੱਲਾ ਅੱਲਾ ਕਰਦੇ ਹੋਣਾ ਸੀਗਾ। ਸੋ ਜਿੰਨੇ ਵੀ ਸਾਡੇ ਵੀਰ ਇੱਥੇ ਪਹੁੰਚੇ ਹਨ ਸੋ ਸਮਾਂ ਬਹੁਤ ਘੱਟ ਹੋਣ ਕਰਕੇ ਮੈਂ ਇੱਥੇ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਸਟ੍ਰੇਲੀਆ, ਨਿਊਜ਼ੀਲੈਂਡ, ਯੂਰਪ ਸਾਰਾ, ਇੰਗਲੈਂਡ ਸਾਰੀਆਂ ਦੁਨੀਆ ਦੀਆਂ ਸੁਪਰ ਪਾਵਰ ਤੁਹਾਡੇ ਨਾਲ ਆ ਕੇ ਖੜੀਆਂ। ਨੇਟੋ ਨੇ ਦੁਬਾਰਾ ਖਾਲਿਸਤਾਨ ਦਾ ਨਕਸ਼ਾ ਰਿਲੀਜ਼ ਕਰ ਦਿੱਤਾ ਹੈ। ਖਾਲਸਾ ਜੀ ਹੁਣ ਸਾਡੇ ਹੱਥ ਵਸ ਹੈ, ਅਸੀਂ ਕੀ ਕਰਨਾ ਹੈ। ਸਾਡਾ ਫਰਜ਼ ਬਣਦਾ ਜਿਸ ਵੀ ਤਰੀਕੇ ਨਾਲ ਕੋਈ ਵੀ ਜਥੇਬੰਦੀ ਖਾਲਿਸਤਾਨ ਦੀ ਮੁਹਿੰਮ ਵਿੱਚ ਆਪਣਾ ਹਿੱਸਾ ਪਾਉਂਦੀ ਹੈ, ਯੋਗਦਾਨ ਪਾਉਂਦੀ ਹੈ, ਅਸੀਂ ਉਹਦਾ ਸਹਿਯੋਗ ਦਈਏ। ਸਾਰੀਆਂ ਜਥੇਬੰਦੀਆਂ ਜੋ ਖਾਲਿਸਤਾਨ ਲਈ ਲੜ ਰਹੀਆਂ ਉਹ ਸਾਡੀਆਂ ਨੇ। ਹਰ ਇੱਕ ਜਥੇਬੰਦੀ ਆਪਣੇ ਤਰੀਕੇ ਨਾਲ ਆਪਣੀ ਸੇਵਾ ਵਿੱਚ ਯੋਗਦਾਨ ਪਾ ਰਹੀ ਆ। ਕਿਸੇ ਦੀਆਂ ਲੱਤਾਂ ਨਾ ਖਿੱਚੋ, ਉਹ ਦਿਨ ਦੂਰ ਨਹੀਂ ਜਦੋਂ ਖਾਲਿਸਤਾਨ ਆਜ਼ਾਦ ਹੋ ਜਾਣਾ। ਖਾਲਸਾ ਜੀ ਇਕਮੁੱਠ ਹੋ ਕੇ ਅੱਜ ਚੱਲ ਰਹੇ ਰੈਫਰੈਂਡਮ ਦੇ ਵਿੱਚ ਆਪਣਾ ਯੋਗਦਾਨ ਪਾਈਏ। ਅਮਰੀਕਾ ਦੇ ਵਿੱਚ 30 ਮਾਰਚ ਨੂੰ ਵੋਟਾਂ ਪੈਣੀਆਂ ਨੇ, ਉੱਥੇ ਆਪਾਂ ਵੱਧ ਤੋਂ ਵੱਧ ਦਸੀਏ ਤੇ ਲੋਕਾਂ ਨੂੰ ਅਵੇਅਰਨੈਸ ਕਰੀਏ, ਆਪਣੇ ਮਿੱਤਰਾਂ ਰਿਸ਼ਤੇਦਾਰਾਂ ਨੂੰ ਦਸੀਏ ਵੀ ਵੱਧ ਤੋਂ ਵੱਧ ਵੋਟਾਂ ਵਿੱਚ ਹਿੱਸਾ ਪਾਓ। ਉਹ ਤੋਂ ਬਾਅਦ ਅਲਬਰਟਾ ਵਿੱਚ, ਉਹ ਤੋਂ ਬਾਅਦ ਕਿਵਕ ਦੇ ਵਿੱਚ ਵੋਟਾਂ ਪੈਣੀਆਂ, ਉੱਥੇ ਕਿਵਕ ਦੇ ਮੌਂਟਰੀਅਲ ਵਿੱਚ ਵੋਟਾਂ ਪੈਣਗੀਆਂ। ਆਪਾਂ ਸਾਰਿਆਂ ਨੇ ਵੱਧ ਚੜ ਕੇ ਉੱਥੇ ਹਿੱਸਾ ਲੈਣਾ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਕਮੁੱਠ ਹੋ ਕੇ ਉਸ ਚੱਲ ਰਹੇ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾਈਏ। ਮੈਂ ਕਹਾਂਗਾ ਕਿ ਇਹਨਾਂ ਨੇ ਕਿੰਨੇ ਸਿੰਘ ਸ਼ਹੀਦ ਕੀਤੇ ਨੇ। ਖਾਲਸਾ ਜੀ ਸਾਡੇ ਸਿੰਘ ਸ਼ਹੀਦ ਕੀਤਿਆਂ ਨਹੀਂ ਮੁੱਕਣੇ। ਅਸੀਂ ਉਹਨਾਂ ਚਿਰ ਤੱਕ ਜੰਗ ਨੂੰ ਜਾਰੀ ਰੱਖਣਾ ਜਿੰਨਾ ਚਿਰ ਤੱਕ ਖਾਲਿਸਤਾਨ ਆਜ਼ਾਦ ਨਹੀਂ ਹੋ ਜਾਂਦਾ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਮੈਂ ਨਾਲ ਦੀ ਨਾਲ ਇੱਕ ਗੱਲ ਹੋਰ ਕਹਿ ਦੇਣੀ ਚਾਹੁੰਦਾ ਕਿ ਰਾਤ ਨੂੰ USM ਮੀਡੀਆ ਜੋ ਚੱਲਦਾ ਹੈ ਨਾ, ਉਹ ਬਹੁਤ ਵਧੀਆ ਜਾਣਕਾਰੀ ਦਿੰਦਾ ਹੈ। ਉਹ ਜ਼ਰੂਰ ਦੇਖਿਆ ਕਰੋ, ਸੁਣਿਆ ਕਰੋ। ਐਵਰੀਡੇ ਜੋ ਵੀ ਅਪਡੇਟ ਹੁੰਦੀ ਆ ਉੱਥੇ ਉਹ ਦੱਸਿਆ ਕਰਦੇ ਨੇ। ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦਿਓ। ਮੈਂ ਭਾਈ ਚਤਰ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ 2 ਮਿੰਟ ਵਾਸਤੇ ਉਹ ਆਉਣ ਤੇ ਉਹ ਤੋਂ ਬਾਅਦ ਆਪਾਂ ਸਮਾਪਤੀ ਵੱਲ ਨੂੰ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਰਾਜ ਚਲੇਗਾ, ਖਾਲਸਾ ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਅਸਲੀ ਕਾਰੇ ਤੇ ਸ਼ਹੀਦ ਕੀਤਾ। ਉਸ ਤੋਂ ਬਾਅਦ ਹੋਰ ਸਿੰਘਾਂ ਨੂੰ ਵੀ ਇਹਨਾਂ ਨੇ ਸ਼ਹੀਦ ਕਰਨ ਦੀ ਕੋਸ਼ਿਸ਼ ਕੀਤੀ ਹੈ ਜੋ ਫੜੇ ਗਏ ਆ। ਤੋ ਇਹ ਦੁਨੀਆ ਭਰ ਦੇ ਵਿੱਚ ਇਸ ਵੇਲੇ ਹਿੰਦੁਸਤਾਨ ਨੰਗਾ ਹੋ ਚੁੱਕਿਆ। ਉਹ ਦਿਨ ਦੂਰ ਨਹੀਂ ਜਦੋਂ ਹਿੰਦੁਸਤਾਨ ਦੇ ਕਈ ਟੁਕੜੇ ਹੋਣੇ ਆ। ਤੋ ਖਾਲਸਾ ਜੀ ਆਪਾਂ ਇਸੇ ਤਰ੍ਹਾਂ ਹੀ ਸਿੰਘਾਂ ਦੀ ਆਵਾਜ਼ ਨੂੰ ਬਾਹਰਲੇ ਮੁਲਕਾਂ 'ਚ ਬੁਲੰਦ ਕਰਦੇ ਰਹਿਣਾ ਤੇ ਏਦਾਂ ਹੀ ਆਪਾਂ ਸਾਥ ਦੇਣਾ ਆ। ਅੱਜ ਜਿੰਨੀਆਂ ਵੀ ਸੰਗਤਾਂ ਵੱਧ ਚੜ ਕੇ ਇੱਥੇ ਆਈਆਂ ਠੰਡ ਦੇ ਵਿੱਚ ਵੀ
ਕਿਉਂਕਿ ਜਜ਼ਬਾ ਹੁੰਦਾ ਆ, ਕੋਈ ਬਿਮਾਰ ਵੀ ਆ ਜਾਂ ਕਿਸੇ ਦੇ ਵੀ ਕੰਮ ਵੀ ਆ, ਪਰ ਜਦੋਂ ਅਸੀਂ ਦੇਖੀਦਾ ਵੀ ਸਾਡੇ ਸਿੰਘ ਭੁੱਖਣ ਪਾਣੇ 25-25 30 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਆ ਜਾਂ ਅੱਜ ਭੁੱਖ ਹੜਤਾਲ ਤੇ ਬੈਠੇ ਆ, ਉਹਨਾਂ ਦੇ ਮਾਪੇ ਸੜਕਾਂ ਤੇ ਰੌਂਦੇ ਆ। ਸੋ ਇਸ ਚੀਜ਼ ਨੂੰ ਦੇਖ ਕੇ ਬੰਦਿਆਂ ਦੇ ਅੰਦਰ ਜਜ਼ਬਾ ਹੁੰਦਾ ਆ ਤੇ ਉਹ ਆਉਂਦੇ ਆ। ਸੋ ਇਹ ਜਜ਼ਬਾ ਹੀ ਸਿੱਖ ਕੌਮ ਨੂੰ ਅੱਜ ਤੱਕ ਦੁਨੀਆ ਦੇ ਨਕਸ਼ੇ ਤੋਂ ਜਿਹਦਾ ਰੱਖਿਆ ਆ, ਔਰ ਦੁਸ਼ਮਣ ਨੂੰ ਇਹ ਜਜ਼ਬਾ ਜਿਹੜਾ ਦੁਸ਼ਮਣ ਸਾਡਾ ਭੰਨ ਨਹੀਂ ਸਕਿਆ। ਖਾਲਿਸਤਾਨ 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 Okay, good, good. ਖਾਲਿਸਤਾਨ ਖਾਲਿਸਤਾਨ Palestine. Whenever we do any demonstrations, everything has to remain on that side. For now, I'm trying to keep people off the road. As you can see, it's very busy. ਖਾਲਿਸਤਾਨ ਬਗੈਰਤਾਂ ਦੇ ਦਰਾਂ ਮੋਰੇ ਆ ਕੇ ਫੇਰ ਗਲਗਲਾਈਏ ਕਿ ਸਾਨੂੰ ਸਾਡੇ ਹੱਕ ਦੇ ਦਿਓ। ਸਾਡੀਆਂ ਸਾਰੀਆਂ ਬਿਮਾਰੀਆਂ ਜਿਹੜੀਆਂ ਪੰਥ ਨੂੰ ਚੁੰਮੜੀਆਂ, ਉਹਦਾ ਇੱਕੋ ਹੀ ਇਲਾਜ ਆ, ਉਹ ਆ ਆਜ਼ਾਦੀ। ਕੌਮੀ ਕਰ ਖਾਲਿਸਤਾਨ ਦੀ ਆਜ਼ਾਦੀ, ਜਿਹਦਾ ਨਾਂ ਅਸੀਂ ਨਹੀਂ ਰੱਖਿਆ ਤੇ ਨਾ ਕੋਈ ਇਹ ਸਮਝੇ ਕਿ ਇਹਦਾ ਨਾਂ ਕੋਈ ਚੇਂਜ ਕਰ ਸਕਦਾ। ਇਹ ਜਿਹੜਾ ਖਾਲਿਸਤਾਨ ਨਾਂ ਹੈ, ਇਹ ਰੱਖਿਆ ਉਹਨਾਂ ਸਿੰਘਾਂ ਨੇ 2 ਲੱਖ ਤੋਂ ਵੱਧ ਜਿਹੜੇ ਸਿੰਘ ਸਿੰਘਣੀਆਂ ਨੇ ਆਪਣੇ ਸਿਰਾਂ ਦੇ ਜਿਹੜੇ ਠੀਕਰੇ ਆ ਇਸ ਗੰਦੀ ਸਰਕਾਰ ਦੇ ਸਿਰ ਤੇ ਭੰਨੇ ਆ। ਇਹ ਜਿਹੜਾ ਨਾਂ ਰੱਖਿਆ ਉਹਨਾਂ ਸ਼ੂਰਵੀਰ ਯੋਧਿਆਂ ਨੇ, ਜਿਨ੍ਹਾਂ ਨੇ ਇਹ ਕਿਹਾ ਸੀ ਕਿ ਖਾਲਸਾ ਜੀ ਅਸੀਂ ਹਿੰਦੁਸਤਾਨ ਦੇ ਨਾਲ ਰਹਿਣਾ ਚਾਹੁੰਦੇ ਆ ਪਰ ਬਰਾਬਰ ਦੇ ਸ਼ਹਿਰੀ ਬਣ ਕੇ। ਜੇ ਸਾਨੂੰ 2 ਨੰਬਰ ਦੇ ਸ਼ਹਿਰੀ ਬਣਾ ਕੇ ਇਹਨਾਂ ਨੇ ਰੱਖਣਾ ਤੇ ਅਸੀਂ 47 ਵਾਲੀ ਗਲਤੀ ਨਹੀਂ ਕਰਦੇ। ਜੇ ਸਾਨੂੰ ਇਹਨਾਂ ਨੇ ਖਾਲਿਸਤਾਨ ਦੇਣਾ ਹੈ ਤਾਂ ਅਸੀਂ ਜ਼ਰੂਰ ਲਵਾਂਗੇ, ਪਰ ਜੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਉੱਤੇ ਇਸ ਗੰਦੀ ਹਕੂਮਤ ਦੇ ਨਾਪਾਕ ਪੈਰ ਪਏ ਤੇ ਖਾਲਸਾ ਜੀ ਖਾਲਿਸਤਾਨ ਦੀ ਨਹੀਂ ਰੱਖੀ ਜਾਏਗੀ ਤੇ ਇਹਨਾਂ ਦੇ ਨਾਪਾਕ ਪੈਰ ਜਿਹੜੇ 1 ਜੂਨ 1984 ਨੂੰ ਪਏ, 3 ਤਰੀਕ ਨੂੰ ਜਦੋਂ ਇਹਨਾਂ ਨੇ ਗੋਲੀ ਖੋਲੀ, 2 ਤਰੀਕ ਨੂੰ, ਤੇ ਸੰਤਾਂ ਦੇ ਇਹ ਆਖਰੀ ਲਫ਼ਜ਼ ਸੀ ਕਿ ਖਾਲਸਾ ਜੀ ਹੁਣ ਇਹਨਾਂ ਦੇ ਨਾਲ ਅਸੀਂ ਨਹੀਂ ਰਹਿ ਸਕਦੇ। ਇਹ ਮਤ ਸਮਝੋ ਕਿ ਅਸੀਂ ਕਿਸੇ ਦੇਸ਼ ਨੂੰ ਤੋੜ ਕੇ ਆਪਣੀ ਆਜ਼ਾਦੀ ਲੈਣਾ ਚਾਹੁੰਦੇ ਆ, ਨਹੀਂ, ਅਸੀਂ ਛਡਾਉਣਾ ਚਾਹੁੰਦੇ ਆ ਉਸ ਮੁਲਕ ਨੂੰ ਜਿਸ ਦੇ ਉੱਤੇ ਇਹਨਾਂ ਨੇ ਬਦਨੀਤੀ ਦੇ ਨਾਲ ਕਬਜ਼ਾ ਕੀਤਾ ਹੋਇਆ। ਸਾਨੂੰ ਮਾਣ ਆ ਉਸ ਪੰਜਾਬ ਤੇ, ਉਹਦੇ ਮਾਲਕ ਇੱਥੇ ਖੜੇ ਆ, ਇਹ ਨਾ ਸਮਝਿਓ ਕਿ ਪ੍ਰੋਟੈਸਟ ਕਰਨ ਆਏ ਆ। ਇਹ ਗਰੀਬ ਲੋਕ ਆ, ਇਹਨਾਂ ਨੂੰ ਪੇਪਰ ਚਾਹੀਦੇ ਨਹੀਂ। ਅਸੀਂ ਉਸ ਪੰਜਾਬ ਦੀ ਵੰਗਾਰ ਲੈ ਕੇ ਆਏ ਆ ਜਿਹਦੀਆਂ ਹੱਦਾਂ ਦਿੱਲੀ ਤੋਂ ਲੈ ਕੇ ਦਰਾਏ ਖੈਬਰ ਤੱਕ ਜਿਹੜੀਆਂ ਪਹੁੰਚੀਆਂ ਹੋਈਆਂ ਸੀ। ਅਸੀਂ ਉਸ ਖਿੱਤੇ ਦੇ ਮਾਲਕ ਆ ਜਿਹਦੀ ਕਰੰਸੀ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਦੇ ਉੱਤੇ ਜਿਹੜਾ ਰਾਜ ਚੱਲ ਰਿਹਾ ਸੀ, ਸਰਕਾਰੇ ਖਾਲਸਾ, ਉਹਦਾ 1 ਰੁਪਈਆ ਅਮਰੀਕਾ ਦੇ 17 ਡਾਲਰਾਂ ਦੇ ਬਰਾਬਰ ਸੀ। ਅਸੀਂ ਉਸ ਸਲਤਨਤ ਦੇ ਮਾਲਕ ਖੜੇ ਆ। ਅਸੀਂ ਇੱਥੇ ਤਾਂ ਖੜੇ ਆ ਕਿਉਂਕਿ ਤੁਹਾਡੇ ਮਕਾਰੀ ਭਰੇ ਵਾਅਦਿਆਂ ਨੇ ਸਾਨੂੰ ਧੋਖਾ ਦਿੱਤਾ ਤੇ ਸਾਡਾ ਜਿਹੜਾ ਹੱਸਦਾ ਵਸਦਾ ਰਾਜ ਹੈ ਉਹਨੂੰ ਖੋ ਕੇ ਸਾਨੂੰ ਘਸਿਆਰੇ ਬਣਾ ਦਿੱਤਾ। ਪਰ ਅਸੀਂ ਜ਼ਿਆਦਾ ਦੇਰ ਤੁਹਾਡੀ ਹੈ ਜਿਹੜੇ ਜ਼ਾਲਮ ਮਨਸੂਬੇ ਨੇ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ। ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਪੰਜਾਬ ਦੇ ਵਿੱਚ, ਲਗਾਤਾਰਤਾ ਦੇ ਨਾਲ ਚੱਲ ਰਹੀ ਹੈ ਹਿੰਦੁਸਤਾਨ ਦੇ ਹੋਰ ਵੱਖ-ਵੱਖ ਸੂਬਿਆਂ ਦੇ ਵਿੱਚ ਲਗਾਤਾਰਤਾ ਦੇ ਨਾਲ ਚੱਲ ਰਹੀ ਹੈ। ਉਹਦੇ ਚੱਲਦਿਆਂ ਜਿਹੜੀ ਇੰਟਰਨੈਸ਼ਨਲ ਹਮਾਇਤ ਸਾਨੂੰ ਮਿਲੀ ਹੈ ਉਹਦੇ ਨਾਲ ਤੇ ਨਾਲ ਜਿਹੜੀ ਯੂਐਨ ਦੇ ਵਿੱਚ ਸਾਡੀ ਗੱਲ ਹੋਣੀ ਸ਼ੁਰੂ ਹੋਈ ਹੈ ਉਹਦੇ ਨਾਲ ਅਸੀਂ ਤੁਹਾਡੇ ਨਾਪਾਕ ਪੈਰ ਜਿਹੜੇ ਆ ਉਸ ਤੁਫਾਏ ਹਸਤੀ ਤੋਂ ਉੱਥੋਂ ਮਿਟਾ ਕੇ ਦਮ ਲਵਾਂਗੇ। ਉਹਦੇ ਲਈ ਕਿਤੇ ਇਹ ਨਾ ਸੋਚਿਓ ਕਿ ਸ਼ਾਂਤਮਈ ਕਰਦਿਆਂ ਨੇ ਇਹ ਪਤਾ ਨਹੀਂ ਅਸੀਂ ਗਾਂਧੀ ਦੇ ਪੁਜਾਰੀ ਬਣਾ ਦੇਣੇ ਆ। ਸ਼ਾਂਤਮਈ ਸਾਡੀ ਉਦੋਂ ਤੱਕ ਹੈ ਜਦੋਂ ਤੱਕ ਇਹ ਸਾਰੇ ਵਰਲਡ ਨੂੰ ਅਸੀਂ ਆਪਣੇ ਨਾਲ ਖੜਾ ਨਹੀਂ ਕਰ ਲੈਂਦੇ। ਤੇ ਜਿੱਦਣ ਸਰਕਾਰਾਂ ਜਿਵੇਂ ਕੈਨੇਡਾ ਦੀ ਸਾਡੇ ਨਾਲ ਖੜੀ ਹੋਈ ਹੈ, ਅਮਰੀਕਾ ਦੀ ਸਰਕਾਰ ਸਾਡੇ ਨਾਲ ਖੜੀ ਹੋਈ ਹੈ, ਯੂਐਨ ਦੀਆਂ ਕੁਝ ਜਥੇਬੰਦੀਆਂ ਯੂਐਨ ਦੇ ਅੰਡਰ ਚੱਲਣ ਵਾਲੀਆਂ ਸਾਡੇ ਨਾਲ ਖੜੀਆਂ ਹੋਈਆਂ, ਜਦੋਂ ਇਸੇ ਤਰ੍ਹਾਂ ਸਾਰਾ ਵਰਲਡ ਭਾਰਤ ਤੋਂ ਬਾਅਦ ਭਾਰਤ ਦੀਆਂ ਦੁਸ਼ਮਣ ਤਾਕਤਾਂ, ਅਸੀਂ ਕੋਈ ਲੋਕੇ ਨਹੀਂ ਕਹਿੰਦੇ, ਤੁਸੀਂ ਸਾਡੇ ਤੇ
ਠੱਪੇ ਲਾਈ ਜਾਓ ISI ਦੇ, ਤੁਸੀਂ ਸਾਡੇ ਤੇ ਠੱਪੇ ਲਾਈ ਜਾਓ ਕਿ ਇਹ ਵਿਦੇਸ਼ੀ ਏਜੰਟ